ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ। ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਹੈ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦਾ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਅਦ ਸਭ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤਾ ਤਾਂ ਵੋਟ ਪਾ ਦਿਓ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਕਿੱਥੇ ਕਮੀ ਰਹੀ ਹੈ? ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦ ਰੀਜ਼ਨ ਵੀ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ, ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ। ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ, ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਉਹਨਾਂ ਲੀਡਰ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਿਆਸਤ ਇੱਕ ਵਾਰ ਪੂਰੀ ਤਰ੍ਹਾਂ ਨਾਲ ਸਰਗਰਮ ਆ। ਚਾਹੇ ਹਜੇ ਵਿਧਾਨ ਸਭਾ ਇਲੈਕਸ਼ਨ ਦਾ ਟਾਈਮ ਜਿਹੜਾ ਥੋੜਾ ਦੂਰ ਹੈ, ਪਰ ਇੱਕ ਵਾਰ ਜਿਹੜੀ ਸਿਆਸਤ ਦੇ ਵਿੱਚ ਪੂਰੀ ਗਰਮੀ ਆ ਚੁੱਕੀ ਹੈ, ਕਿਉਂਕਿ ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਦਿੱਲੀ ਤੋਂ ਚੱਲ ਕੇ ਪੰਜਾਬ ਦੇ ਵਿੱਚ ਆਉਂਦੇ ਆ ਤੇ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਸਿਆਸਤ ਦੇ ਮਾਹੌਲ ਨੂੰ ਪੂਰੀ ਤਰ੍ਹਾਂ ਨਾਲ ਗਰਮ ਕਰ ਦਿੱਤਾ। ਜਦੋਂ ਉਹ 300 ਯੂਨਿਟ ਦੀ ਗੱਲ ਕਰਦੇ ਆ ਕਿ ਹਰ ਇੱਕ ਵਰਗ ਨੂੰ ਪੰਜਾਬ ਦੇ ਵਿੱਚ 300 ਯੂਨਿਟ ਜਿਹੜੀ ਬਿਜਲੀ ਆ ਮੁਫਤ ਦਿੱਤੀ ਜਾਊਗੀ। ਸੋ ਅੱਜ ਇਸੇ ਵਿਸ਼ੇ ਤੇ ਗੱਲ ਕਰਾਂਗੇ, ਪੰਜਾਬ ਦੀ ਸਿਆਸਤ ਤੇ ਗੱਲ ਕਰਾਂਗੇ, ਆਮ ਆਦਮੀ ਪਾਰਟੀ ਵੱਲੋਂ ਕੀਤੀਆਂ ਜਾਣ ਵਾਲੀਆਂ ਚੋਣ ਗਤੀਵਿਧੀਆਂ ਤੇ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਬਲਜਿੰਦਰ ਕੌਰ ਜੀ, ਜੋ ਕਿ ਵਿਧਾਇਕ ਨੇ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਾਰਿਆਂ ਦਾ। ਬਲਜਿੰਦਰ ਕੌਰ ਜੀ, ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਪੰਜਾਬ ਆਉਂਦੇ ਆ, ਇੱਕ ਮੈਂ ਸਮਝਦਾ ਕਿ ਅਚਨਚੇਤ ਇੱਕ ਪ੍ਰੋਗਰਾਮ ਬਣਦਾ ਤੇ ਉਸ ਪ੍ਰੋਗਰਾਮ ਦੌਰਾਨ ਚੰਡੀਗੜ੍ਹ ਆ ਕੇ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਐਲਾਨ ਕਰਕੇ ਵਾਪਸ ਜਾਣਾ, ਇਹ ਇੱਕ ਮਤਲਬ ਇਸ ਚੀਜ਼ ਨੂੰ ਪਹਿਲਾਂ ਪਲਾਨ ਆਊਟ ਕੀਤਾ ਗਿਆ ਸੀ ਜਾਂ ਇੱਕ ਜਲਦੀ ਦੇ ਵਿੱਚ ਲਿਆ ਗਿਆ ਫੈਸਲਾ? ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਕਾਂਗਰਸ ਨੇ ਇਸ ਚੀਜ਼ ਦਾ ਐਲਾਨ ਕਰਨਾ ਸੀ ਤੇ ਉਸ ਤੋਂ ਪਹਿਲਾਂ ਹੀ ਜਿਹੜਾ ਕੇਜਰੀਵਾਲ ਸਾਹਿਬ ਆ ਕੇ ਇਸ ਐਲਾਨ ਨੂੰ ਕਰਕੇ ਚਲੇ ਜਾਂਦੇ ਆ। ਨਹੀਂ, ਵੈਸੇ ਤਾਂ ਦੇਖੋ 4.5 ਸਾਲਾਂ ਤੋਂ ਪੰਜਾਬ ਦੇ ਲੋਕ ਕਾਂਗਰਸ ਨੂੰ ਦੇਖ ਰਹੇ ਸੀਗੇ ਕਿ ਕਾਂਗਰਸ ਸਰਕਾਰ ਨੇ ਬਹੁਤ ਵੱਡੇ ਵਾਅਦੇ ਕੀਤੇ ਸੀਗੇ ਜਦੋਂ ਸਰਕਾਰ ਬਣਾਉਣੀ ਸੀਗੀ, ਤੇ ਜਿੱਥੇ ਵਾਅਦਿਆਂ ਦੀ ਲਿਸਟ ਆਈ ਸੀਗੀ, ਵਾਅਦਿਆਂ ਦੀ ਲਿਸਟ ਦੇ ਵਿੱਚ ਕਰਜ਼ੇ ਮਾਫੀ ਦੀ ਗੱਲ ਹੋਈ, ਕਰ ਨੌਕਰੀ ਦੀ ਗੱਲ ਹੋਈ, ਤੇ ਜਾਂ ਫਿਰ ਜਿਹੜੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਆ
ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਹੋਈ ਤਾਂ ਉਹਦੇ 'ਚ ਇੱਕ ਵਾਅਦਾ ਇਹ ਵੀ ਕੀਤਾ ਸੀਗਾ ਕਿ ਕਾਂਗਰਸ ਦੀ ਸਰਕਾਰ ਬਣਦਿਆਂ ਅਸੀਂ ਮਤਲਬ ਜਿਹੜੇ ਅਕਾਲੀ ਦਲ ਵੇਲੇ ਪ੍ਰਾਈਵੇਟ ਥਰਮਲਾਂ ਦੇ ਨਾਲ ਸਮਝੌਤੇ ਹੋਏ ਨੇ ਸਾਰੇ ਦੇ ਸਾਰੇ ਰਿਵਾਈਜ਼ ਕਰਕੇ ਪੰਜਾਬ ਨੂੰ ਅਸੀਂ ਸਸਤੀ ਬਿਜਲੀ ਦੇਵਾਂਗੇ ਤੇ ਉਹ ਵਾਅਦਾ ਜਿਹੜਾ ਇੱਕ ਪ੍ਰਾਇੋਰਟੀ ਬੇਸਿਸ ਤੇ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ ਤੇ ਪੰਜਾਬ ਦੇ ਲੋਕਾਂ ਨੇ ਇੰਨਾ ਮਾਣ ਦਿੱਤਾ ਕੈਪਟਨ ਸਰਕਾਰ ਨੂੰ ਕਿ ਇਹਨਾਂ ਨੂੰ ਜਿਤਾ ਕੇ ਇਹਨਾਂ ਨੂੰ ਕੁਰਸੀ ਤੇ ਬਿਠਾ ਦਿੱਤਾ। ਪਰ ਅਫਸੋਸ ਇਸ ਗੱਲ ਦਾ ਕਿ 4.5 ਸਾਲ ਬੀਤ ਗਏ। ਕਹਿਣ ਦਾ ਮਤਲਬ ਸੁਨੀਲ ਜਾਖੜ ਜਿਹੜੇ ਉਸ ਵੇਲੇ ਲੀਡਰ ਆਫ ਆਪੋਜੀਸ਼ਨ ਹੋਇਆ ਕਰਦੇ ਸੀਗੇ ਤਾਂ ਲੀਡਰ ਆਫ ਆਪੋਜੀਸ਼ਨ ਹੋਣ ਦੇ ਨਾਂ ਤੇ ਨਾ ਮੈਨੂੰ ਯਾਦ ਆਈ ਰਿਮੈਂਬਰ ਕਿ ਜਦੋਂ ਕਹਿੰਦੇ ਹੁੰਦੇ ਸੀ ਕਿ 3500 ਕਰੋੜ ਦਾ ਘਟਾਲਾ ਹੈਗਾ ਪ੍ਰਾਈਵੇਟ ਥਰਮਲਾਂ ਦੇ ਨਾਲ ਹੋਇਆ। 3500 ਕਰੋੜ ਹੁੰਦਾ ਕਾਂਗਰਸ ਸਰਕਾਰ ਵੇਲੇ ਜਾ ਕੇ ਉਹ 600 ਕਰੋੜ ਦਾ ਹੋ ਗਿਆ। ਮਤਲਬ ਹਾਲੇ ਤੱਕ ਉਹਨੂੰ ਰਿਵਾਈਜ਼ ਕਰਨ ਦੀਆਂ ਗੱਲਾਂ ਉਸ ਕੰਟਰੈਕਟ ਨੂੰ ਰੱਦ ਕਰਨ ਦੀਆਂ ਗੱਲਾਂ ਬਹੁਤ ਕੋਹਾਂ ਦੂਰ ਰਹਿ ਗਈਆਂ ਤੇ ਪੰਜਾਬ ਦੇ ਲੋਕ ਜਿੱਥੇ ਕਰਜ਼ੇ ਤੋਂ ਦੁਖੀ ਪੰਜਾਬ ਦੇ ਲੋਕ ਜਿੱਥੇ ਸਾਡੇ ਕਿਸਾਨ ਲਗਾਤਾਰ ਬਾਰਡਰਾਂ ਤੇ ਬੈਠੇ ਨੇ ਧਰਨੇ ਮੁਜ਼ਾਹਰੇ ਕਰ ਰਹੇ ਨੇ ਬਿਜਲੀ ਦੇ ਬਿੱਲਾਂ ਤੋਂ ਪੰਜਾਬ ਦਾ ਬੱਚਾ ਚਾਹੇ ਉਹ ਕਿਸੇ ਵੀ ਵਰਗ ਨੂੰ ਬਿਲੋਂਗ ਕਰਦਾ ਹੋਵੇ ਉਹ ਇੰਨਾ ਕੁ ਸਤਾਇਆ ਹੋਇਆ ਸੀ ਇਸ ਸਰਕਾਰ ਦਾ ਕਿ ਅਰਵਿੰਦ ਕੇਜਰੀਵਾਲ ਦੇਖ ਰਹੇ ਸੀ ਲਗਾਤਾਰ ਕਿ ਪੰਜਾਬ ਦੇ ਨਾਲ ਕਿਸ ਤਰੀਕੇ ਦੇ ਨਾਲ ਜਿਹੜੀ ਕੈਪਟਨ ਅਮਰਿੰਦਰ ਦੀ ਸਰਕਾਰ ਉਹ ਵਧੀਕੀਆਂ ਕਰ ਰਹੀ ਹੈ ਤੇ ਇੱਕ ਵੱਡਾ ਫੈਸਲਾ ਇਹਨੂੰ ਇਹ ਨਹੀਂ ਕਹਿ ਸਕਦੇ ਕਿ ਅਚਨਚੇਤ ਤਾਂ ਇਹ ਤਾਂ ਪੰਜਾਬ ਦੇ ਲੋਕਾਂ ਦੀ ਮੰਗ ਆ। ਪੰਜਾਬ ਇਹ ਚਾਹੁੰਦਾ ਆ ਕਿ ਸਾਨੂੰ ਸਸਤੀ ਬਿਜਲੀ ਚਾਹੀਦੀ ਆ ਸਾਨੂੰ ਉਹ ਸਰਕਾਰ ਚਾਹੀਦੀ ਹੈ ਜਿਹੜੀ ਸਾਨੂੰ ਬਿਜਲੀ ਦੇ ਬਿੱਲ ਸਾਡੇ ਘੱਟ ਕਰ ਸਕੇ। ਇੱਕ ਹੋਰ ਬੜੀ ਵੱਡੀ ਇੱਥੇ ਗੱਲ ਜਿਹੜਾ ਸਵਾਲ ਜ਼ਿਹਨ ਦੇ ਵਿੱਚ ਆਉਂਦਾ ਕਿ ਕਾਂਗਰਸ ਸਰਕਾਰ ਜਦੋਂ ਲਾਸਟ ਟਾਈਮ ਸੱਤਾ ਦੇ ਵਿੱਚ ਆਉਂਦੀ ਆ ਬੜੇ ਵੱਡੇ ਵਾਅਦੇ ਕੀਤੇ ਗਏ ਸੌਹਾਂ ਵੀ ਖਾਧੀਆਂ ਗਈਆਂ ਹੋਰ ਵੀ ਜਿਹੜੇ ਬਹੁਤ ਸਾਰੇ ਦਿਲ ਲੁਭਾਵੇਂ ਲੋਕਾਂ ਨੂੰ ਆਫਰ ਹੈ ਜਿਹੜੇ ਉਹਨਾਂ ਦੇ ਸਾਹਮਣੇ ਰੱਖੇ ਗਏ। ਸੋ ਕਿਤੇ ਨਾ ਕਿਤੇ ਉਹਨਾਂ ਸਾਰੇ ਆਫਰਸ ਦੇ ਵਿੱਚੋਂ ਬਹੁਤ ਘੱਟ ਲੋਕਾਂ ਨੂੰ ਜਿਹੜਾ ਫਾਇਦਾ ਪਹੁੰਚਿਆ ਇਸ ਪੂਰੀ ਸਰਕਾਰ ਵੇਲੇ। ਹੁਣ 4.5 ਸਾਲ ਬੀਤਣ ਦੇ ਬਾਅਦ ਸਰਕਾਰ ਦੁਬਾਰੇ ਫਿਰ ਉਸੇ ਤਰ੍ਹਾਂ ਦੇ ਆਫਰ ਜਿਹੜੇ ਲੋਕਾਂ ਨੂੰ ਦੇ ਰਹੀ ਆ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ ਆ? ਸੀ ਤੁਸੀਂ ਬਹੁਤ ਜਿਹੜਾ ਸਵਾਲ ਆ ਇਹ ਬਹੁਤ ਸੋਹਣਾ ਕੀਤਾ ਪੁੱਟ ਅਪ ਤੇ ਬਣਦਾ ਵੀ ਆ ਕਿਉਂਕਿ ਪੰਜਾਬ ਕਿਸ ਤਰੀਕੇ ਦੇ ਨਾਲ ਆਮ ਆਦਮੀ ਕਿਉਂਕਿ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਦੁੱਧ ਤੇ ਸੜੇ ਹੋਏ ਆ। ਬਲੀਵ ਕਿਵੇਂ ਕਰੇ ਜੀ ਦੇਖੋ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਬਲੀਵ ਕਰਨਾ ਪਊਗਾ ਕਿਉਂਕਿ ਆਮ ਆਦਮੀ ਪਾਰਟੀ ਜੇ ਅੱਜ ਦਿੱਲੀ ਦੇ ਵਿੱਚ ਐਗਜ਼ਿਸਟ ਕਰ ਰਹੀ ਆ ਦਿੱਲੀ 'ਚ ਸਰਕਾਰ ਆ ਤਾਂ ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਆ ਤਾਂ ਇੱਕ ਗੱਲ ਕਹਿ ਕੇ ਬਣਦੀ ਆ ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ ਇੰਨੀ ਹਿੰਮਤ ਰੱਖਣੀ ਇੰਨਾ ਜਜ਼ਬਾ ਰੱਖਣਾ ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦੇ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਅਦ ਸਭ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤੇ ਤਾਂ ਵੋਟ ਪਾ ਦਿਓ। ਹਮੇਸ਼ਾ ਮਤਲਬ ਇੱਥੇ ਜਿਹੜੇ ਪੰਜਾਬ ਦੇ ਜਿਨ੍ਹਾਂ ਨੇ ਹੁਣ ਤੱਕ ਇੱਥੇ ਰਾਜ ਭਾਗ ਨੂੰ ਸਾਂਭਿਆ ਇੱਕੋ ਗੱਲ ਮੈਂ ਤਾਂ ਸੁਣਦੀ ਆਈ ਹਾਂ ਕੰਨਾਂ 'ਚ ਪੈਂਦੀ ਆਈ ਆ ਕਿ 5 ਸਾਲ ਆਹ ਕੰਮ ਤਾਂ ਹੋਏ ਨਹੀਂ ਆਉਂਦੀ ਵਾਰ ਨੂੰ ਕਰ ਦਿਆਂਗੇ 5 ਸਾਲਾਂ ਨੂੰ ਜੀ। ਸੋ ਆਮ ਆਦਮੀ ਪਾਰਟੀ ਦੀ ਤਾਂ ਉਹ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ ਉਹ ਸਰਕਾਰ ਆ ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹਨੇ ਦਿੱਲੀ 'ਚ ਜੋ ਕਿਹਾ ਉਹ ਕਰਕੇ ਦਿਖਾਇਆ। ਸੋ ਮਤਲਬ ਇੱਕ ਬਹੁਤ ਵੱਡਾ ਵੈਲਿਡ ਪੁਆਇੰਟ ਆ ਕਿ ਪੰਜਾਬ ਕਿਉਂ ਬਲੀਵ ਕਰੇ ਪੰਜਾਬ ਕਿਵੇਂ ਯਕੀਨ ਕਰੂਗਾ। ਪਰ ਜਿਹੜੀ ਸਰਕਾਰ ਤੀਜੀ ਵਾਰੀ ਬਣ ਗਈ ਹੋਵੇ ਆਪਣੇ ਕੰਮਾਂ ਦੇ ਆਧਾਰ ਤੇ ਆਪਣੇ ਕੰਮਾਂ ਦੇ ਬੇਸਿਸ ਤੇ ਜਿਹਨੂੰ ਜਿਸ ਸਰਕਾਰ ਦੇ ਕੰਮਾਂ ਨੂੰ ਦੇਖਣ ਦੇ ਲਈ ਡੈਲੀਗੇਟਸ ਬਾਹਰੋਂ ਆਉਂਦੇ ਹੋਣ ਕਾਫਲਿਆਂ ਦੇ ਕਾਫਲੇ ਤੁਰੇ ਆਉਂਦੇ ਹੋਣ ਕਿ ਅਸੀਂ ਜਾ ਕੇ ਦੇਖੀਏ ਕਿ ਅਰਵਿੰਦ ਕੇਜਰੀਵਾਲ ਦੇ ਸਕੂਲ ਕਿਹੋ ਜਿਹੇ ਨੇ ਅਸੀਂ ਜਾ ਕੇ ਦੇਖੀਏ ਅਰਵਿੰਦ ਕੇਜਰੀਵਾਲ ਦੇ ਦਿੱਲੀ 'ਚ ਜਿਹੜੇ ਮੁਹੱਲਾ ਕਲੀਨਿਕ ਚੱਲਦੇ ਨੇ ਉਹ ਕਿਹੋ ਜਿਹੇ ਨੇ। ਸੋ ਜਦੋਂ ਬਾਹਰੋਂ ਡੈਲੀਗੇਟਸ ਵਰਲਡ ਵਾਈਡ ਰਿਕਾਰਡ ਬੋਲਣ ਲੱਗ ਜਾਂਦੇ ਨੇ ਨਾ ਤਾਂ ਮੈਨੂੰ ਲੱਗਦਾ ਜਿਹੜੀਆਂ ਸ਼ੱਕ ਸ਼ੁਬਿਧਾ ਨੇ ਉਹ ਫਿਰ ਸਾਰੀਆਂ ਜਾ ਕੇ ਖਤਮ ਹੋ ਜਾਂਦੀਆਂ ਨੇ ਤੇ ਮੋਰਓਵਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਨਹੀਂ ਹੈਗੀ ਹਾਲੇ ਤੱਕ। ਮਤਲਬ ਪਿਛਲੀ ਵਾਰੀ ਕੁਝ ਕਮੀਆਂ ਰਹੀਆਂ ਜਿਹਦੇ ਕਰਕੇ ਨਹੀਂ ਬਣ ਸਕੀ ਤੇ ਪੰਜਾਬ ਇੱਕ ਅਲਟਰਨੇਟ ਲੱਭ ਰਿਹਾ ਤੇ ਜੇ ਅਲਟਰਨੇਟ ਕਿਸੇ ਰੂਪ ਦੇ ਵਿੱਚ ਮਿਲ ਰਿਹਾ ਦੈਟ ਇਜ਼ ਓਨਲੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ ਵਿਧਾਨ ਸਭਾ ਦੇ ਵਿੱਚ ਭੇਜਿਆ ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ ਵਿਚਾਰਾਂ ਦਾ ਕਿਤੇ ਮਤਭੇਦ ਹੋਇਆ
ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਇਹ ਕਿੱਥੇ ਕਮੀ ਰਹੀ ਹੈ? ਜੇ ਪਾਰਟੀ 'ਚ ਥੋੜ੍ਹੀਆਂ ਬਹੁਤੀਆਂ ਉਣਤਾਈਆਂ ਰਹੀਆਂ ਨੇ ਜਾਂ ਬਾਰ-ਬਾਰ ਪੁਆਇੰਟ ਆਉਂਦਾ, ਖੁਦ ਮੁਖਤਿਆਰੀ ਦਾ ਪੁਆਇੰਟ ਉੱਠਿਆ, ਵਾਟਐਵਰ, ਹੈ ਨਾ, ਤਾਂ ਉਹ ਸਾਰੀਆਂ ਚੀਜ਼ਾਂ ਇਹ ਨੇ ਕਿ ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ ਸੀ ਜਿਹਦੀ ਉਮਰ ਬਹੁਤ ਛੋਟੀ ਸੀ। ਬੜੀ ਛੋਟੀ ਉਮਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੇ ਮੇਨ ਆਪੋਜੀਸ਼ਨ ਦੇ ਵਿੱਚ ਬਿਠਾਇਆ, ਇੰਨਾ ਕੁ ਮਾਣ ਦਿੱਤਾ ਕਿ ਮੈਂ ਪੰਜਾਬ ਦੇ ਵਾਸੀਆਂ ਦਾ ਬਾਰ-ਬਾਰ ਜਿਹੜਾ ਦਿਲੋਂ ਧੰਨਵਾਦ ਕਰਦੀ ਹਾਂ, ਹੈ ਨਾ। ਪਰ ਉਹਦੇ ਬਾਵਜੂਦ ਕਿ ਕੁਝ ਕਮੀਆਂ ਰਹੀਆਂ ਜਿਹੜੀ ਬਾਰ-ਬਾਰ ਗੱਲ ਨਿਕਲ ਕੇ ਆਉਂਦੀ ਆ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ ਨੇ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦਾ ਰੀਜ਼ਨ ਬੀਇੰਗ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜ੍ਹੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ, ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ ਗਏ। ਇਹਦੇ ਵਿੱਚ ਇੱਕ ਸਵਾਲ, ਫਿਰ ਇਸੇ 'ਚੋਂ ਇੱਕ ਸਵਾਲ ਖੜਾ ਹੁੰਦਾ ਕਿ ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ, ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ, ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ, ਇੱਕ ਵੱਖਰਾ ਜਿਹੜਾ ਬਦਲਾਅ, ਰਾਜਨੀਤਿਕ ਜਿਹੜਾ ਸਿਸਟਮ ਹੈ ਉਹਦੇ ਵਿੱਚ ਬਦਲਾਅ ਆਊਗਾ। ਸੋ ਇਸ ਬਦਲਾਅ ਦੇ ਤਹਿਤ ਜਿਹੜੇ ਲੀਡਰ ਇਹਦੇ ਵਿੱਚ ਐਡ ਆਨ ਕੀਤੇ ਗਏ ਉਹ ਦੂਜੀਆਂ ਪਾਰਟੀਆਂ ਤੋਂ ਆਏ ਹੋਏ ਸੀ, ਚਾਹੇ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ, ਅਮਨ ਅਰੋੜਾ ਦੀ ਆਪਾਂ ਗੱਲ ਕਰ ਲਈਏ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ, ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਆ ਉਹਨਾਂ ਲੀਡਰਾਂ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਇਹਦੇ 'ਚ ਵੀ ਇੱਕ ਬਹੁਤ ਵੱਡਾ ਪੁਆਇੰਟ ਹੈ ਕਿ ਤੁਸੀਂ ਇਹ ਸਵਾਲ ਕੀਤਾ ਕਿ ਦੂਜੀਆਂ ਪਾਰਟੀਆਂ ਤੋਂ ਕਿਉਂ ਲੀਡਰ ਲਏ ਜਾ ਰਹੇ ਆ ਜਾਂ ਦੂਜੀਆਂ ਪਾਰਟੀਆਂ ਤੋਂ ਕਿਉਂ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਰਹੇ ਆ। ਜੀ, ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਜੀ, ਇਹ ਜ਼ਰੂਰੀ ਨਹੀਂ ਹੈ ਕਿ ਉਹ ਸਾਰੇ ਮਾੜੇ ਲੋਕ ਆ ਜਿਹੜੇ ਉਹਨਾਂ ਪਾਰਟੀਆਂ ਨਾਲ ਇਨਵੋਲਵਡ ਨੇ ਜਾਂ ਜਿਹੜੇ ਉਹਨਾਂ ਪਾਰਟੀਆਂ ਦੇ ਵਿੱਚ ਸ਼ਮੂਲੀਅਤ ਕਰਦੇ ਆ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਤਾਂ ਆਮ ਆਦਮੀ ਪਾਰਟੀ ਤਾਂ ਹਮੇਸ਼ਾ ਹੀ ਕਹਿੰਦੀ ਹੈ ਕਿ ਜਿਹੜੇ ਲੋਕ ਪੰਜਾਬ ਨੂੰ ਤਤਪਰ ਹੋ ਕੇ, ਪੰਜਾਬ ਨੂੰ ਸਮਰਪਿਤ ਹੋ ਕੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠੇ ਨੇ, ਜੇ ਉਹ ਆਉਣਾ ਚਾਹੁੰਦੇ ਆ ਤਾਂ ਮੋਸਟ ਵੈਲਕਮ ਆ। ਸੋ ਕਹਿੰਦਾ ਮਤਲਬ ਚੰਗੇ ਲੋਕ ਅੱਜ ਚਾਹੇ ਕੋਈ ਵੀ ਪਾਰਟੀ ਹੋਵੇ ਬੈਠੇ ਆ ਉਹਨਾਂ 'ਚ ਇਹ ਨਹੀਂ ਹੈਗਾ ਕਿ ਉਹ ਸਾਰੇ। ਉਹਨਾਂ ਨੂੰ ਪਰਖਣ ਦਾ ਪੈਮਾਨਾ ਕੀ ਹੋਊਗਾ? ਆਮ ਆਦਮੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਕਿਹੜਾ ਪੈਮਾਨਾ ਹੈ ਜਿਹੜਾ ਦੂਜੀਆਂ ਪਾਰਟੀਆਂ ਤੋਂ ਅਗਰ ਕੋਈ ਆਉਣਾ ਚਾਹੁੰਦਾ ਤਾਂ ਵੀ ਉਹਨਾਂ ਨੂੰ ਚੰਗੇ ਤੇ ਮਾੜੇ ਦੀ ਜਿਹੜੀ ਪਰਖ ਆ ਉਹਦੀ ਕੀਤੀ ਜਾ ਸਕੇ? ਕਿਹਨਾਂ ਪੈਮਾਨਿਆਂ ਤੇ ਉਹਨੂੰ ਪਰਖਿਆ ਜਾਊ? ਪੰਜਾਬ ਨੂੰ ਮੈਂ ਪਹਿਲਾਂ ਹੀ ਗੱਲ ਬੋਲ ਦਿੱਤੀ ਆ ਕਿ ਜੇ ਕੋਈ ਆਪਣੇ ਸੈਲਫ ਇੰਟਰਸਟ ਨੂੰ ਛੱਡ ਕੇ ਪੰਜਾਬ ਨੂੰ ਸਮਰਪਿਤ ਹੋ ਕੇ, ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੋ ਕੇ ਪੰਜਾਬ ਨੂੰ ਇੱਕ ਨਵਾਂ ਪੰਜਾਬ ਬਣਾਉਣ ਦੇ ਲਈ ਆਉਣਾ ਚਾਹੁੰਦਾ ਹੈ ਤਾਂ ਮੋਸਟ ਵੈਲਕਮ ਉਹਦੇ 'ਚ, ਹੈ ਨਾ। ਸੋ ਹੁਣ ਅਗਲੀ ਗੱਲ ਵੱਲ ਵਧਦੇ ਆਪਾਂ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ, ਕਿਸ ਤਰੀਕੇ ਨਾਲ ਜਿਹੜਾ ਇਹਦੀ ਚੋਣ ਕੀਤੀ ਜਾਊਗੀ? ਕੀ ਭਗਵੰਤ ਮਾਨ ਜੀ ਦੇ ਨਾਮ ਦੇ ਉੱਪਰ ਹੀ ਜਿਹੜੀ ਇਹ ਚੋਣ ਹੈ 2022 ਦੀ ਆ ਉਹ ਲੜੀ ਜਾਏਗੀ? ਦੇਖੋ, ਉਹ ਦਿਨ ਅਰਵਿੰਦ ਕੇਜਰੀਵਾਲ ਜੀ ਵਿਸ਼ੇਸ਼ ਤੌਰ ਤੇ ਪੰਜਾਬ ਬੇਸਿਕਲੀ ਅੰਮ੍ਰਿਤਸਰ ਦੀ ਧਰਤੀ ਤੇ ਆਏ ਸੀਗੇ, ਜਿਨ੍ਹਾਂ ਨੇ ਇਹ ਅਨਾਉਂਸਮੈਂਟ ਕੀਤੀ ਕਿ ਪੰਜਾਬ ਦਾ ਚਿਹਰਾ ਮਤਲਬ ਸਿੱਖ ਸਮਾਜ ਦੇ ਵਿੱਚ ਹੋਊਗਾ ਤੇ ਬੜੀ ਜਲਦੀ ਜਿਹੜਾ ਆਮ ਆਦਮੀ ਪਾਰਟੀ ਡਿਸਾਈਡ ਕਰਕੇ ਇਹਨੂੰ ਰੱਖੂਗੀ, ਹੈ ਨਾ। ਤੇ ਬਾਕੀ ਬੈਟਰ ਇਹ ਆ ਕਿ ਜਿਹੜਾ ਇਹ ਸਵਾਲ ਬਣਦਾ ਕਿ ਕੌਣ ਹੋਊਗਾ ਜਾਂ ਪਾਰਟੀ ਕਿੱਥੇ ਵਿਚਾਰ ਚਰਚਾ ਚੱਲ ਰਹੀ ਆ, ਤਾਂ ਮੈਂ ਸਮਝਦੀ ਹਾਂ ਕਿ ਇਹ ਜ਼ਿਆਦਾ ਉੱਥੇ ਜਾ ਕੇ ਬੈਟਰ ਆ ਜਿੱਥੇ ਇਹ ਸਵਾਲ ਜਿਹੜਾ ਆ ਪੋਲੀਟੀਕਲ ਅਫੇਅਰ ਕਮੇਟੀ ਨੂੰ ਕੀਤਾ ਜਾਵੇ, ਤਾਂ ਉਹ ਜ਼ਿਆਦਾ ਵਧੀਆ ਦਾ ਆਨਸਰ ਦੇ ਦਿੰਦੇ। ਨਹੀਂ, ਮੇਰੇ ਪੁੱਛਣ ਦਾ ਕਾਰਨ ਇਹ ਸੀ ਕਿ ਤੁਸੀਂ ਮੀਟਿੰਗਸ ਅਟੈਂਡ ਕਰਦੇ ਹੋ, ਤੁਸੀਂ ਮੀਟਿੰਗਸ ਦੇ ਵਿੱਚ ਜਾਂਦੇ ਰਹਿੰਦੇ ਹੋ, ਤੁਹਾਨੂੰ ਉਨੀ ਕੁ ਜੱਜਮੈਂਟ ਹੋਏਗੀ। ਮੈਂ ਤੁਹਾਨੂੰ ਦੱਸ ਦਿੱਤਾ ਕਿ ਬੜੀ ਜਲਦੀ ਆਮ ਆਦਮੀ ਪਾਰਟੀ ਜਿਹੜੀ ਐਤਕੀ ਇਲੈਕਸ਼ਨ ਕੰਟੈਸਟ ਕਰੂਗੀ ਤਾਂ ਫੇਸ ਦੇਖ ਕੇ ਹੀ ਇਲੈਕਸ਼ਨ ਕੰਟੈਸਟ ਕੀਤੀ ਜਾਊਗੀ।
ਸੋ ਹੁਣ ਆਪਾਂ ਜੇ ਤੁਹਾਡੇ ਹਲਕੇ ਦੀ ਗੱਲ ਕਰ ਲਈਏ, ਜਿਹੜੇ ਵੀ MLAs ਜਿੱਤੇ ਨੇ ਉਹਨਾਂ ਨੂੰ ਸ਼ੋਰ ਹੈਗਾ ਕਿ ਉਹਨਾਂ ਨੂੰ ਉਹਨਾਂ ਦੇ ਹਲਕਿਆਂ ਦੇ ਵਿੱਚੋਂ ਦੁਬਾਰਾ ਫੇਰ ਜਿਹੜੀ ਚੋਣ ਲੜਨ ਵਾਸਤੇ ਜਾਂ ਕੈਂਡੀਡੇਟ ਐਲਾਨਿਆ ਜਾਊਗਾ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹੋਣਗੇ? ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਇਹਦੇ 'ਚ ਕੋਈ ਸ਼ੱਕ ਸ਼ੁਬੇ ਦਾ ਹੈਗੀ ਹੈ, ਠੀਕ ਹੈ ਨਾ। ਸੋ ਇਹ ਤਾਂ ਮਤਲਬ ਪਤਾ ਨਹੀਂ ਤੁਸੀਂ ਮੈਨੂੰ ਕਿਉਂ ਸਵਾਲ ਕਰ ਦਿੱਤਾ। ਨਹੀਂ, ਮੈਂ ਓਵਰਆਲ ਪੰਜਾਬ ਦੀ ਗੱਲ ਕਰ ਰਿਹਾ, ਮੈਂ ਪਰਟੀਕੂਲਰ ਤੁਹਾਡੇ ਹਲਕੇ ਦੀ ਗੱਲ ਨਹੀਂ ਕਰ ਰਿਹਾ, ਮੈਂ ਪੂਰੇ ਪੰਜਾਬ ਦੀ ਗੱਲ ਕਰ ਰਿਹਾ। ਦੇਖੋ, ਇਹਦੇ 'ਚ ਤਾਂ ਫਿਰ ਸਾਰੇ ਬੈਠ ਕੇ ਜਿਹੜੇ ਪਾਰਟੀ ਦੇ ਫੈਸਲੇ ਹੁੰਦੇ ਨੇ, ਵੈਸੇ ਜਿੰਨੇ ਕੁ ਸਾਡੇ MLA ਸਾਥੀ ਰਹੇ ਨੇ ਸਾਰਿਆਂ ਨੇ ਬੜੇ ਪੋਜ਼ਿਟਿਵਲੀ ਤੇ ਬੜੇ ਕੰਸਟਰਕਟਿਵ ਤਰੀਕੇ ਦੇ ਨਾਲ ਪੰਜਾਬ ਦੇ ਹਰ ਮਸਲੇ ਨੂੰ ਵਿਧਾਨ ਸਭਾ ਦੇ ਵਿੱਚ ਪੁੱਟ ਅਪ ਕੀਤਾ ਆ। ਔਰ ਇਸ ਗੱਲ ਦਾ ਮਾਣ ਨਾਲ ਕਹਿ ਸਕਦੇ ਹਾਂ ਕਿ ਜਿੰਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ MLA ਚੁਣ ਕੇ ਭੇਜੇ ਸੀਗੇ ਤਾਂ ਸਾਰੇ ਦੇ ਸਾਰੇ ਸਾਫ਼ ਛਵੀ ਵਾਲੇ ਨੇ। ਔਰ ਕਦੇ ਕਿਸੇ ਨੇ ਝੂਠੇ ਪਰਚਿਆਂ ਦੀ ਰਾਜਨੀਤੀ ਨਹੀਂ ਕੀਤੀ, ਕਦੇ ਕਿਸੇ ਨੇ ਕਿਸੇ ਤੇ ਕੋਈ ਲਾਈਕ ਕਰਪਸ਼ਨ ਦੀ ਕੋਈ ਰਾਜਨੀਤੀ ਨਹੀਂ ਕੀਤੀ। ਪੰਜਾਬ ਦੇ ਹਰ ਉਸ ਏਜੰਡੇ ਨੂੰ ਰਿਕਾਰਡ ਕਾਇਮ ਕਰਦੇ ਹੋਏ ਜਿੰਨੇ ਅੱਜ ਤੱਕ ਦੂਜੀਆਂ ਪਾਰਟੀਆਂ ਨੇ ਸਵਾਲ ਨਹੀਂ ਕੀਤੇ ਹੋਣੇ, ਸਭ ਤੋਂ ਵੱਧ ਸਵਾਲ ਜੇ ਕਿਸੇ ਨੇ ਵਿਧਾਨ ਸਭਾ 'ਚ ਚੱਕਿਆ ਤਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਉਂਦਾ ਹੈ। ਸੋ ਮਤਲਬ ਮੈਨੂੰ ਨਹੀਂ ਲੱਗਦਾ ਕਿ ਇਹ ਸਵਾਲ ਕਿਤੇ ਜਾ ਕੇ ਕਾਊਂਟ ਹੋਊਗਾ, ਕਿਉਂਕਿ ਹਰ MLA ਨੇ ਆਪਣੀ ਬੈਸਟ ਐਫਰਟ ਕਰਕੇ ਆਪਣੇ ਹਲਕੇ ਦੀ ਹਰ ਉਸ ਮਸਲੇ ਨੂੰ ਵਿਧਾਨ ਸਭਾ 'ਚ ਰੱਖਿਆ। ਜਿਹੜੇ MLAs ਹੁਣ ਉਸ ਜਦੋਂ ਖਹਿਰਾ ਦੀ ਮੂਵਮੈਂਟ ਚੱਲਦੀ ਆ, ਖਹਿਰਾ ਸਾਹਿਬ ਨੇ ਇੱਕ ਖੁਦ ਮੁਖਤਿਆਰੀ ਦੀ ਗੱਲ ਕੀਤੀ ਸੀ, ਜਿਹੜੇ MLAs ਉਦੋਂ ਇੱਕ ਵਾਰ ਉਹਨਾਂ ਨਾਲ ਚਲੇ ਗਏ ਸੀ ਹੁਣ ਦੁਬਾਰਾ ਫੇਰ ਉਹਨਾਂ ਨੇ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ ਦੁਬਾਰਾ। ਮੈਂ ਦੇਖੋ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਚਲੋ ਮਿਸਟੇਕਸ ਹੋ ਗਈਆਂ, ਕਈ ਸਾਥੀ ਚਲੇ ਗਏ ਪਰ ਵਾਪਸ ਵੀ ਆ ਗਏ ਉਹ ਨਾਲ ਦੀ ਨਾਲ ਜਦੋਂ ਉਹਨਾਂ ਨੂੰ ਪਤਾ ਲੱਗਿਆ। ਤੇ ਬਾਕੀ ਇਹ ਜਿਹੜਾ ਫੈਸਲੇ ਹੁੰਦੇ ਆ, ਇਹ ਜਿਹੜੀਆਂ ਸਾਡੀਆਂ ਮੀਟਿੰਗਸ ਹੋਣਗੀਆਂ, ਬੈਠਕਸ ਹੋਣਗੀਆਂ, ਕਿਉਂਕਿ ਹਜੇ ਟਾਈਮ ਬਹੁਤ 7 ਮਹੀਨਿਆਂ ਦਾ ਲੰਬਾ ਪਿਆ, ਤਾਂ ਸਾਰੇ ਸਰਵੇਜ਼ ਹੋਣਗੇ, ਸਰਵੇ ਕੰਟੈਸਟ ਕਰਦੇ ਹੋਏ ਇਸ ਸਾਰੀ ਗਤੀਵਿਧੀ ਨੂੰ ਅੱਗੇ ਵਧਾਇਆ ਜਾਊਗਾ। ਅਗਲੇ 2022 ਦੇ ਇਲੈਕਸ਼ਨ ਵਾਸਤੇ ਤੁਹਾਡੇ ਜਿਹੜੇ ਨਿਸ਼ਾਨੇ ਕੀ ਹੋਣਗੇ ਆਪਣੇ ਹਲਕੇ ਵਾਸਤੇ, ਇਸ ਤਾਂ ਜੋ ਤਲਵੰਡੀ ਸਾਬੋ ਦਾ ਜੋ ਪੂਰਾ ਏਰੀਆ ਇਹਦੇ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਮੋਟਿਵ ਹੈ ਤੁਸੀਂ ਲੈ ਕੇ ਚੱਲੋਗੇ? ਆਮ ਆਦਮੀ ਪਾਰਟੀ ਦੇਖੋ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਹੀ ਸਮਰਪਿਤ ਆ ਤੇ ਸਮਰਪਿਤ ਹੋ ਕੇ ਅੱਗੇ ਵਧੂਗੀ। ਤੇ ਜਿੱਥੋਂ ਤੱਕ ਏਜੰਡਿਆਂ ਦੀ ਗੱਲ ਆ ਤਾਂ ਸਭ ਤੋਂ ਜਿਹੜਾ ਅਹਿਮ ਮਸਲਾ ਉਹ ਬਿਜਲੀ ਦਾ ਹੈ ਕਿ ਜਿੱਥੇ ਲੋਕਾਂ ਤੋਂ ਬਿਜਲੀ ਦੇ ਬਿੱਲ ਨਹੀਂ ਭਰੇ ਜਾਂਦੇ। ਔਰ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਕਿ ਚਾਹੇ ਉਹ ਨੌਕਰੀਆਂ ਦੀ ਗੱਲ ਕੀਤੀ ਸੀਗੀ, ਚਾਹੇ ਇਹ ਵਾਅਦਾ ਕੀਤਾ ਸੀਗਾ ਕਿ ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਉਹਨਾਂ ਨੂੰ ਅਸੀਂ ਸਜ਼ਾਵਾਂ ਦੇਵਾਂਗੇ, ਉਹ ਆਪਣੇ ਵਾਅਦਿਆਂ ਤੋਂ ਭੁੱਲ ਗਏ ਨੇ, ਮੁਨਕਰ ਹੋ ਗਏ ਨੇ। ਪਰ ਮੈਂ ਇਹ ਕਹਿ ਸਕਦੀ ਹਾਂ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹ ਨਹੀਂ ਪੂਰੇ ਕੀਤੇ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦਿਆਂ ਜਿਵੇਂ ਅਸੀਂ ਦਿੱਲੀ ਦੇ ਵਿੱਚ ਐਜੂਕੇਸ਼ਨ ਦੀ ਗੱਲ ਕੀਤੀ ਹੈ, ਦਿੱਲੀ ਦੇ ਵਿੱਚ ਅਸੀਂ ਹਸਪੀਟਲਸ ਦੀ ਗੱਲ ਕੀਤੀ ਹੈ, ਮੁਹੱਲਾ ਕਲੀਨਿਕ ਦੀ ਗੱਲ ਕੀਤੀ ਆ, ਤਾਂ ਜਿਹੜੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਇੱਥੇ ਸੌਹਾਂ ਖਾ ਕੇ ਕਹਿੰਦੇ ਸੀ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰ ਦਿਆਂਗੇ, 4 ਹਫ਼ਤਿਆਂ 'ਚ ਅਸੀਂ ਨਸ਼ਾ ਬੰਦ ਕਰ ਦਿਆਂਗੇ, ਅਸੀਂ ਮਾਫ ਕਰਨਾ ਮੈਂ ਇੱਕ ਸ਼ਬਦ ਬੋਲਣਾ ਭੁੱਲ ਗਈ ਸੀਗੀ ਕਿ ਜਿਹੜਾ ਅਕਾਲੀ ਦਲ ਵੇਲੇ ਜਿਹੜੇ ਮਾਫੀਆ ਚੱਲਦੇ ਸੀ, ਜਿਹੜੇ ਕੈਪਟਨ ਸਰਕਾਰ ਵੇਲੇ ਬਿਨ ਮਾਫੀਏ ਚੱਲਦੇ ਨੇ, ਉਹਨਾਂ ਮਾਫੀਆਂ ਨੂੰ ਪੰਜਾਬ 'ਚੋਂ ਪੂਰੀ ਤਰ੍ਹਾਂ ਦੇ ਨਾਲ ਖਤਮ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅੱਗੇ ਲੈ ਕੇ ਆਉਣਾ ਇਹ ਪਹਿਲਾ ਫਰਜ਼ ਰਹੂਗਾ ਕਿ ਬਿਲਕੁਲ ਟਰਾਂਸਪੇਰੈਂਸੀ ਤੇ ਇਮਾਨਦਾਰੀ ਦੇ ਨਾਲ। ਇੱਕ ਬੜੀ ਮਹੱਤਵਪੂਰਨ ਚੀਜ਼ ਹੈ ਕਿ ਪੰਜਾਬ ਦੇ ਵਿੱਚ ਜੇ ਆਪਾਂ ਮਸਲਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਮਸਲੇ ਹੈ ਜਿਹੜੇ ਰਾਜਨੀਤਿਕ ਪੱਖ ਤੋਂ ਹਾਲੇ ਤੱਕ ਵਿਚਾਰੇ ਨਹੀਂ ਜਾ ਰਹੇ ਹੈ। ਜਿਹਦੇ ਵਿੱਚ ਆਪਾਂ ਗੱਲ ਕਰੀਏ ਸਭ ਤੋਂ ਅਹਿਮ ਮਸਲਾ ਹੈ ਪੰਜਾਬ ਦੇ ਪਾਣੀਆਂ ਦਾ ਮਸਲਾ। ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਭਵਾਨੀਗੜ੍ਹ ਕੋਲੇ ਜਿਹੜਾ ਕੈਮੀਕਲ ਵਾਲਾ ਪਾਣੀ ਹੈ ਜਿਹੜਾ ਉਹ ਟਿਊਬਵੈੱਲ ਦੇ ਵਿੱਚੋਂ ਨਿਕਲਦਾ ਆ ਰਿਹਾ। ਪੰਜਾਬ ਦੀ ਧਰਤੀ ਲਗਾਤਾਰ ਬੰਜਰ ਹੋਣ ਦੇ ਕਿਨਾਰੇ ਆ, ਪਾਣੀ ਲਗਾਤਾਰ ਕੱਢਿਆ ਜਾ ਰਿਹਾ, ਕੈਮੀਕਲਸ ਦਰਿਆਵਾਂ ਦੇ ਵਿੱਚ ਸੁੱਟੇ ਜਾ ਰਹੇ ਨੇ, ਨਹਿਰਾਂ ਦਾ ਪਾਣੀ ਗੰਦਲਾ ਹੋ ਰਿਹਾ। ਸੋ ਇਹ ਜਿਹੜੀ ਰਾਜਨੀਤਿਕ ਤੌਰ ਤੇ ਇਹਨਾਂ ਵਿਸ਼ਿਆਂ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ, ਬੇਰੁਜ਼ਗਾਰੀ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ? ਮੈਂ ਇਸ ਗੱਲ ਦਾ ਮੈਂ ਜਵਾਬ ਜਿਹੜਾ ਦੇਣਾ ਚਾਹੁੰਦੀ ਹਾਂ ਕਿ ਮੈਨੂੰ ਪਹਿਲੀ ਗੱਲ ਤਾਂ ਪੂਰਾ ਪੰਜਾਬ ਇਸ ਗੱਲ ਨੂੰ ਜਾਣਦਾ ਕਿ ਜੇ ਪੰਜਾਬ ਦੇ ਪਾਣੀਆਂ ਦਾ ਸੌਦਾ ਕਿਸੇ ਨੇ ਕੀਤਾ ਤਾਂ ਕਿਸੇ ਤੇ ਅੱਖੋਂ ਪਰੋਖੇ ਨਹੀਂ ਹੈਗਾ। ਉਹਦੇ 'ਚ ਕਿਹਦਾ ਯੋਗਦਾਨ ਆ ਉਹਨੂੰ ਕੋਈ ਭੁੱਲ ਨਹੀਂ ਸਕਦਾ। ਕੈਪਟਨ ਅਮਰਿੰਦਰ ਤੋਂ ਲੈ ਕੇ ਬਾਦਲ ਪਰਿਵਾਰ ਤੋਂ ਲੈ ਕੇ ਪੰਜਾਬ ਅੱਜ ਇਸ ਰੁੱਖ ਤੇ ਪਹੁੰਚ ਗਿਆ ਕਿ ਸਾਡਾ ਕਿਸਾਨ, ਸਾਡਾ ਅੰਨਦਾਤਾ ਜਿਹੜਾ ਸਾਨੂੰ 2 ਵੇਲੇ ਰੋਟੀ ਦਿੰਦਾ, ਉਹਨੂੰ ਵੀ ਮਜਬੂਰ ਕਰ ਦਿੱਤਾ ਬਾਰਡਰਾਂ ਤੇ ਬੈਠਣ ਦੇ ਲਈ। ਔਰ ਪੰਜਾਬ ਦਾ ਯੂਥ, ਪੰਜਾਬ ਦੀ ਜਵਾਨੀ ਇਹਨਾਂ ਲੋਕਾਂ ਨੇ ਨਸ਼ੇ ਦੇ ਵਿੱਚ ਬਰਬਾਦ ਕਰ ਦਿੱਤੀ। ਔਰ ਜਦੋਂ ਤੱਕ ਨੌਕਰੀਆਂ ਦੇਣ ਦੀ ਗੱਲ ਆਉਂਦੀ ਸੀਗੀ ਤਾਂ ਇਹ ਪੂਰੇ ਪੰਜਾਬ ਦੇ ਉਸ
ਉਸ ਮੁੰਡੇ ਕੁੜੀਆਂ ਨੂੰ ਭੁੱਲ ਗਏ ਔਰ ਜਿਹੜੇ ਅੱਜ ਲਗਾਤਾਰ ਮੋਤੀ ਮਹਿਲ ਦਾ ਘਰਾਓ ਕਰਦੇ ਹੋਏ ਸਿਰ 'ਚ ਡੰਡੇ ਖਾ ਰਿਹਾ, ਉਹ ਯਾਦ ਨਹੀਂ ਕੈਪਟਨ ਅਮਰਿੰਦਰ ਨੂੰ ਇਹ ਨੌਕਰੀਆਂ ਦੇ ਰਹੇ ਨੇ ਆਪਣੇ ਐਮਐਲਏ ਆਪਣੇ ਐਮਪੀਆਂ ਦੇ ਮੁੰਡੇ ਕੁੜੀਆਂ ਨੂੰ। ਸੋ ਕਹਿਣ ਦਾ ਮਤਲਬ ਕਿ ਅੱਜ ਜੇ ਪੰਜਾਬ ਖੋਖਲਾ ਹੋ ਗਿਆ, ਪੰਜਾਬ 'ਚ ਅੱਜ ਜੇ ਰੱਜ ਕੇ ਮਾਫੀਏ ਚੱਲਦੇ ਨੇ, ਪੰਜਾਬ 'ਚ ਜੇ ਅੱਜ ਰੱਜ ਕੇ ਨਾਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਨੇ, ਪੰਜਾਬ ਅੱਜ ਜੇ ਆਪਣੇ ਲੀਹਾਂ ਤੋਂ ਕਿਸੇ ਨੇ ਲਾ ਕੇ ਰੱਖ ਦਿੱਤਾ ਤਾਂ ਇਹ ਕੋਈ ਹੋਰ ਨਹੀਂ, ਇਹ ਬਾਦਲ ਪਰਿਵਾਰ ਤੋਂ ਲੈ ਕੇ ਕੈਪਟਨ ਅਮਰਿੰਦਰ ਦੀ ਸਰਕਾਰ ਜਿਨ੍ਹਾਂ ਨੇ ਪੰਜਾਬ 'ਚ ਸੱਤਾ ਹੰਢਾਈ ਆ ਤੇ ਪੰਜਾਬ ਨੂੰ ਅੱਜ ਬਿਲਕੁਲ ਮਤਲਬ ਚਾਹੇ ਉਹ ਪਾਣੀ ਦੇ ਲੈਵਲ ਦੀ ਗੱਲ ਕਰੀਏ, ਚਾਹੇ ਅਸੀਂ ਜ਼ਮੀਨ ਦੀ ਗੱਲ ਕਰੀਏ, ਚਾਹੇ ਅਸੀਂ ਕਿਸਾਨ ਦੀ ਗੱਲ ਕਰੀਏ, ਚਾਹੇ ਅਸੀਂ ਮਜ਼ਦੂਰ ਦੀ ਗੱਲ ਕਰੀਏ, ਹਰ ਵਰਗ ਪੰਜਾਬ ਦਾ ਬੱਚਾ ਜਰੋ ਰਿਹਾ। ਤੇ ਕਿਹਦੀ ਵਜ੍ਹਾ ਨਾਲ ਆ? ਇਹਨਾਂ ਦੋਹਾਂ ਪਰਿਵਾਰਾਂ ਦੀ ਵਜ੍ਹਾ ਨਾਲ। ਇਹਨਾਂ ਨੂੰ ਕੋਈ ਪੰਜਾਬ 'ਚ ਮਾਫ ਨਹੀਂ ਕਰੂਗਾ। ਆਪਣੇ ਕੋਲੇ ਜਿਹੜੇ ਹੈਗੇ ਜਿਹੜੇ ਵੀ ਇਹਨਾਂ ਚੀਜ਼ਾਂ ਤੋਂ ਬਚਣ ਲਈ ਜਾਂ ਇਹਨਾਂ ਗੱਲਾਂ ਤੋਂ ਪੰਜਾਬ ਨੂੰ ਬਚਾਉਣ ਲਈ, ਕਿਉਂਕਿ ਮਸਲੇ ਵਿਚਾਰੇ ਜਾ ਰਹੇ ਹੈ, ਮਸਲਿਆਂ ਦੇ ਉੱਪਰ ਗੱਲਾਂ ਕੀਤੀਆਂ ਜਾ ਰਹੀਆਂ ਨੇ, ਰਾਜਨੀਤਿਕ ਤੌਰ ਤੇ ਭਾਸ਼ਣ ਦਿੱਤੇ ਜਾ ਰਹੇ ਨੇ, ਪਰ ਇਹਨਾਂ ਮਸਲਿਆਂ ਨੂੰ ਹੱਲ ਕਰਨ ਵਾਸਤੇ ਕਿਸੇ ਕਿਸਮ ਦਾ ਆਮ ਆਦਮੀ ਪਾਰਟੀ ਕੋਲ ਕੋਈ ਵਾਈਟ ਪੇਪਰ ਹੈ ਜਿਹੜਾ ਇਹਨਾਂ ਪਾਣੀਆਂ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ ਜਾਂ ਨੌਕਰੀਆਂ ਦੇਣ ਵਾਸਤੇ ਤਿਆਰ ਕੀਤਾ ਹੋਵੇ? ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣਦੀ ਆ ਤਾਂ ਮੈਂ ਇੱਕ ਗੱਲ ਠੋਕ ਕੇ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਅਰਵਿੰਦ ਕੇਜਰੀਵਾਲ ਉਹ ਲੀਡਰ ਆ ਬਈ ਜਿਹਨੇ, ਜਿੱਥੋਂ ਤੁਸੀਂ ਵਾਈਟ ਪੇਪਰ ਦੀ ਡਿਮਾਂਡ ਕਰ ਰਹੇ ਹੋ ਨਾ, ਜਿਹੜਾ ਕੋਈ ਪਲਾਨ ਆਊਟ ਅਸੀਂ ਪੰਜਾਬ 'ਚ ਦੇਵਾਂਗੇ ਉਹ ਬਿਨਾਂ ਪ੍ਰੈਕਟੀਕਲ ਐਗਜ਼ਿਸਟੈਂਸ ਤੋਂ ਨਹੀਂ ਦੇਵਾਂਗੇ, ਉਹ ਪ੍ਰੈਕਟੀਕਲੀ ਐਗਜ਼ਿਸਟ ਕਰਦਾ ਹੋਊਗਾ ਤੇ ਉਹ ਇੱਥੇ ਲਾਗੂ ਹੋਊਗਾ। ਮਤਲਬ ਦਿੱਲੀ 'ਚ ਜੇ ਦਿੱਲੀ ਵਰਗੀ ਸਟੇਟ ਦੇ ਵਿੱਚ ਜਿੱਥੇ ਪੀਣ ਨੂੰ ਪਾਣੀ ਹੈ ਨਹੀਂ ਸੀ, ਖਤਮ ਸੀ, ਲੋਕ ਧਿਆਏ ਮਾਰਦੇ ਸੀ, ਭੁੱਖੇ ਮਤਲਬ ਬਿਲਕੁਲ ਪਿਆਸੇ ਸੀਗੇ, ਉੱਥੇ ਅੱਜ ਪਾਣੀ ਕਰ ਦਿੱਤਾ। ਦਿੱਲੀ ਵਰਗੀ ਸਟੇਟ 'ਚ ਅੱਜ 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਕਰੋਨਾ ਦੇ ਦਿਨਾਂ ਦੇ ਵਿੱਚ ਮਾਫ ਕਰਨਾ, ਇਹ ਸਾਡਾ ਰਾਸ਼ਨ ਵੀ ਖਾ ਗਏ, ਆਟਾ ਵੀ ਖਾ ਗਏ, ਇੱਥੇ ਜਿਹੜਾ ਦਿੰਦੇ ਸੀ ਗਰੀਬਾਂ ਨੂੰ, ਉਹਨਾਂ ਨੇ 5-5 ਹਜ਼ਾਰ ਜਿਹੜੇ ਆਟੋ ਚਲਾਉਂਦੇ ਸੀ ਡਰਾਈਵਰ ਸੀਗੇ ਉਹਨਾਂ ਦੀ ਵੀ ਖਾਤੇ ਦੇ ਵਿੱਚ ਪਾਏ। ਤੇ ਮਤਲਬ ਇਹ ਕਿਵੇਂ ਸੋਚ ਸਕਦੇ, ਸੋਚਿਆ ਵੀ ਨਹੀਂ ਜਾ ਸਕਦਾ ਕਿ ਅਰਵਿੰਦ ਕੇਜਰੀਵਾਲ ਜਿੱਥੇ ਸਾਡੇ ਨੈਸ਼ਨਲ ਕਨਵੀਨਰ ਨੇ, ਜਿੱਥੇ ਸਾਡੇ ਸੀਐਮ ਨੇ, ਮੁੱਖ ਮੰਤਰੀ ਨੇ ਦਿੱਲੀ ਦੇ, ਉੱਥੇ ਇੰਨੀ ਕੁ ਮੈਨੇਜਮੈਂਟ, ਇੰਨੀ ਕੁ ਆਫਟਰ ਆਲ ਇੱਕ ਉਹ ਉਸ ਰੈਂਕ ਤੋਂ ਮਤਲਬ ਆਪਣਾ ਰਿਜ਼ਾਈਨ ਦੇ ਕੇ ਪੰਜਾਬ ਲੋਕਾਂ ਦੀ ਸੇਵਾ ਲਈ ਉਤਰ ਕੇ ਆਏ ਨੇ। ਤੇ ਉਹ ਕਿਵੇਂ ਸੋਚ ਸਕਦੇ ਆ ਵੀ ਬਿਨਾਂ ਕੋਈ ਵਾਈਟ ਪੇਪਰ ਦਿੱਤੇ, ਬਿਨਾਂ ਕੋਈ ਪਲਾਨ ਆਊਟ ਦਿੱਤੇ, ਬਿਨਾਂ ਕੋਈ ਪ੍ਰੈਕਟੀਕਲੀ ਜਿਹੜੀ ਚੀਜ਼ ਨਹੀਂ ਐਗਜ਼ਿਸਟ ਕਰੂਗੀ ਪੰਜਾਬ ਦੇ ਲੋਕਾਂ ਦੇ ਨਾਲ? ਮੈਨੂੰ ਲੱਗਦਾ ਉਹ ਲੋਕਾਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ ਇਹ ਚੀਜ਼ਾਂ, ਕਿਉਂਕਿ ਵੈਰੀ ਸੂਨ, ਹਾਲੇ 7 ਮਹੀਨੇ ਪਏ ਨੇ। ਸੋ ਜਿਵੇਂ ਜਿਵੇਂ ਉਹਨਾਂ ਦਾ ਇੱਥੇ ਰਾਊਂਡ ਆਉਂਦਾ ਹੈ, ਜਿਵੇਂ ਜਿਵੇਂ ਪੰਜਾਬ 'ਚ ਆਉਂਦੇ ਆ ਫੇਰੀ ਪਾਉਣ, ਤਾਂ ਵੈਰੀ ਸੂਨ ਸਾਰੀਆਂ ਜਿਹੜੀਆਂ ਕੀ ਪਲਾਨ ਆਊਟਸ ਨੇ ਉਹ ਵੈਰੀ ਸੂਨ ਦੇਣਗੇ। ਆਪਾਂ ਪਾਣੀਆਂ ਦੀ ਗੱਲ ਕਰ ਰਹੇ ਹਾਂ ਨਾ, ਪਾਣੀਆਂ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤਾਂ ਉਦੋਂ ਪੰਜਾਬ ਦੇ ਪਾਣੀਆਂ ਦੇ ਨਾਲ ਹਰਿਆਣੇ ਨੂੰ ਦੇਣ ਵਾਲੇ ਹਿੱਸੇ ਦੀ ਗੱਲ ਆਉਂਦੀ ਆ। ਹਰਿਆਣਾ ਤੋਂ ਬਾਅਦ ਦਿੱਲੀ ਵੀ ਜਿਹੜਾ ਆਪਣਾ ਹੱਕ ਇਹਨਾਂ ਪਾਣੀਆਂ ਦੇ ਉੱਪਰ ਮੰਗਦਾ ਪਿਆ। ਤਾਂ ਫਿਰ ਕੇਜਰੀਵਾਲ ਸਾਹਿਬ ਦੇ ਨਾਲ ਜਿਹੜਾ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਹੈ, ਜਿਹੜਾ ਪੰਜਾਬ ਦੀ ਇਕਾਈ ਆ, ਉਹਦਾ ਪਾਣੀਆਂ ਦੇ ਵਿਸ਼ੇ ਦੇ ਉੱਪਰ ਕਿਸ ਤਰ੍ਹਾਂ ਦਾ ਸਟੈਂਡ ਹੋਊਗਾ, ਕਿਸ ਤਰ੍ਹਾਂ ਦੀ ਉਹਨਾਂ ਦੀ ਉਹ? ਜੋ ਪੰਜਾਬ ਦਾ ਹੱਕ ਹੋਊਗਾ ਉਹ ਪੰਜਾਬ ਨੂੰ ਦਿੱਤਾ ਜਾਊਗਾ। ਪਰ ਕਈ ਵਾਰ ਕੇਜਰੀਵਾਲ ਸਾਹਿਬ ਦਿੱਲੀ ਤੋਂ ਬਿਆਨ ਦੇ ਚੁੱਕੇ ਆ ਕਿ ਦਿੱਲੀ ਨੂੰ ਪਾਣੀ ਜਿਹੜਾ ਉਹਨਾਂ ਦਾ ਹੱਕ ਆ ਜਿਹੜਾ ਬਣਦਾ ਉਹ ਦੇਣਾ ਚਾਹੀਦਾ। ਬੜੀਆਂ ਚੀਜ਼ਾਂ ਜਿਹੜੀਆਂ ਮੈਨੂਪੂਲੇਟ ਹੋ ਕੇ ਆਉਂਦੀਆਂ ਨੇ, ਜਦੋਂ ਜਿਹੜੀਆਂ ਗੱਲਾਂ ਮਤਲਬ ਟਰੈਵਲ ਹੋ ਕੇ ਆਉਂਦੀਆਂ ਨੇ ਉਹਨਾਂ ਦੇ ਬੜਾ ਕੁਝ ਐਡੀਸ਼ਨ ਹੋ ਜਾਂਦਾ ਹੈ। ਤੇ ਜੇ ਪੰਜਾਬ ਲਈ ਆ ਰਹੇ ਨੇ, ਪੰਜਾਬ ਨੂੰ ਜੋ ਕਹਿ ਕੇ ਜਾਣਗੇ ਤਾਂ ਅਰਵਿੰਦ ਕੇਜਰੀਵਾਲ ਉਹੀ ਕਹਿ ਕੇ ਜਾਣਗੇ ਜੋ ਪੰਜਾਬ ਲਈ ਉਹ ਕਰ ਸਕਦੇ ਹੋਣਗੇ। ਪਿੱਛੇ ਜੇ ਬਿਜਲੀ ਦੀ ਅਨਾਉਂਸਮੈਂਟ ਕੀਤੀ ਆ ਕੇ ਕਿ ਬਿਜਲੀ ਦੀ ਗਰੰਟੀ ਕੀਤੀ ਆ, ਉਹ ਇਹ ਵੀ ਕਹਿ ਸਕਦੇ ਸੀਗੇ ਕਿ ਸਾਡੀ ਸਰਕਾਰ ਬਣਦੇ ਆ ਅਸੀਂ ਮਤਲਬ ਨੈਕਸਟ ਹੀ ਅਸੀਂ ਬਿਜਲੀ 24 ਘੰਟੇ ਕਰ ਦਾਂਗੇ। ਇਹ ਕਹਿਣ ਦੀ ਕੀ ਲੋੜ ਸੀਗੀ ਬਈ ਸਾਨੂੰ 24 ਘੰਟੇ ਕਰਨ ਦੇ ਲਈ ਸਾਨੂੰ ਪੰਜਾਬ 'ਚ ਟਾਈਮ ਚਾਹੀਦਾ ਹੋਊਗਾ। ਸੋ ਕਹਿਣ ਦਾ ਮਤਲਬ ਆ ਕਿ ਉਨੀ ਗੱਲ ਹੀ ਕਰਨਗੇ ਉਹ ਜਿੰਨੀ ਕੁ ਉਹ ਲਾਗੂ ਕਰ ਸਕਦੇ ਹੋਏ, ਜਿਹੜੀ ਉਹ ਕਰ ਸਕਦੇ ਹੋਏ। ਔਰ ਮੈਂ ਬਿਲਕੁਲ ਸ਼ੋਰ ਹਾਂ ਅੱਜ ਤੱਕ ਇਹਨਾਂ ਤੋਂ ਹਸਪਤਾਲ ਨਹੀਂ ਬਣੇ, ਚਾਹੇ ਅਕਾਲੀ ਦਲ ਦੀ ਸਰਕਾਰ ਆ ਚਾਹੇ ਕਾਂਗਰਸ ਦੀ, ਅੱਜ ਤੱਕ ਇਹਨਾਂ ਤੋਂ ਸਕੂਲ ਨਹੀਂ ਬਣੇ। ਸਕੂਲ ਦੇ ਡਾਟੇ ਇਦਾਂ ਪੇਸ਼ ਕਰ ਦਿੱਤੇ, ਅੰਕੜਿਆਂ ਦੀ ਸਰਕਾਰ, ਅੰਕੜੇ ਮਤਲਬ ਐਜੂਕੇਸ਼ਨ ਮਿਨਿਸਟਰ ਇੱਕ ਅੰਕੜਿਆਂ ਦੇ ਮਿਨਿਸਟਰ ਬਣ ਕੇ ਰਹਿ ਗਏ। ਤੇ ਆਮ ਆਦਮੀ ਪਾਰਟੀ ਦਿੱਲੀ ਸਰਕਾਰ ਦੀ ਕੀ ਰੀਸੇ ਕਰ ਲੈਣਗੇ ਦੱਸੋ? ਸੋ ਆਮ ਆਦਮੀ ਪਾਰਟੀ ਕਹਿਣ ਦਾ ਮਤਲਬ ਹਰ ਚੀਜ਼ ਨੂੰ ਪ੍ਰੈਕਟੀਕਲ ਐਗਜ਼ਿਸਟੈਂਸ ਵਿੱਚ ਲਾਗੂ ਕਰਕੇ ਜਿਹੜੀ ਇਹ ਲੈ ਕੇ ਆਉਗੀ। ਆਪਾਂ ਬਿਜਲੀ ਦੀ ਗੱਲ ਕੀਤੀ ਹੈ, ਤੁਸੀਂ ਬਿਜਲੀ ਦੇ ਅੰਕੜਿਆਂ ਦੀ ਗੱਲ ਕੀਤੀ ਹੈ, ਬਿਜਲੀ ਦੇਣ ਦੀ। ਇਹਦੇ 'ਚ ਇੱਕ ਬੜਾ ਜਿਹੜਾ ਆਮ ਲੋਕਾਂ ਦੇ ਵਿੱਚ ਇੱਕ ਸਵਾਲ ਉੱਠ ਰਿਹਾ ਕਿ ਸਾਨੂੰ ਮੁਫਤ ਨਾ ਦਿੱਤਾ ਜਾਵੇ,
ਸਾਨੂੰ ਚੀਜ਼ਾਂ ਮੁਫਤ ਨਾ ਦਿੱਤੀਆਂ ਜਾਣ, ਸਾਨੂੰ ਇਸ ਕਾਬਲ ਬਣਾਇਆ ਜਾਵੇ ਕਿ ਅਸੀਂ ਆਪਣੇ ਗੁਜ਼ਾਰੇ ਦੀ ਜਿਹੜੀ ਚੀਜ਼ ਸਾਨੂੰ ਲੋੜ ਆ ਉਸ ਚੀਜ਼ ਨੂੰ ਅਸੀਂ ਖਰੀਦ ਸਕੀਏ, ਅਸੀਂ ਇੰਨੇ ਕੈਪੇਬਲ ਹੋਈਏ। ਮੁਫਤ ਨਹੀਂ ਆ, ਇਹ ਲੋਕਾਂ ਦਾ ਹੀ ਪੈਸਾ, ਲੋਕਾਂ ਦਾ ਹੀ ਪੈਸਾ ਤੇ ਲੋਕਾਂ ਤੇ ਹੀ ਇਹਦੀ ਇਨਵੈਸਟਮੈਂਟ ਹੋਈ। ਮੈਂ ਨਾ ਪਿਛਲੇ ਦਿਨੀ ਜੋ ਸਾਬਕਾ ਚੇਅਰਮੈਨ ਨੇ PSPCL ਦੇ, ਉਹਨਾਂ ਦੀ ਇੰਟਰਵਿਊ ਕੀਤੀ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਕਿਸਾਨਾਂ ਨੂੰ ਬਿਜਲੀ ਮੁਫਤ ਦਿੱਤੀ ਜਾ ਰਹੀ ਆ ਉਹਦਾ ਪੈਸਾ ਪੰਜਾਬ ਸਰਕਾਰ 6000 ਕਰੋੜ ਰੁਪਈਆ ਜਿਹੜੀ ਪੇ ਕਰਦੀ ਆ PSPCL ਨੂੰ। ਮਤਲਬ ਉਹ ਕਿਸੇ ਹੋਰ ਟੈਕਸ 'ਚੋਂ ਪੈਸਾ ਲੈ ਕੇ ਪੰਜਾਬ ਸਰਕਾਰ ਉਸ ਪੈਸੇ ਨੂੰ ਇਕੱਤਰ ਕਰਕੇ ਬਕਾਇਦਾ PSPCL ਨੂੰ ਦਿੰਦੀ ਆ। ਮਤਲਬ ਇੱਧਰਲੇ ਹੱਥ ਨਾਲ ਆਪਾਂ ਮੁਫਤ ਚੀਜ਼ ਦੇ ਰਹੇ ਹਾਂ, ਸਬਸਿਡੀ ਦੇ ਰਹੇ ਹਾਂ, ਤੇ ਦੂਜੇ ਪਾਸੋਂ ਸਾਰੇ ਲੋਕਾਂ ਤੋਂ ਉਹ ਪੈਸਾ ਇਕੱਤਰ ਕੀਤਾ ਜਾ ਰਿਹਾ। ਮੈਂ ਤਾਂ ਤੁਹਾਨੂੰ ਉਹੀ ਤਾਂ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਕਿ ਜਿਹੜੀ ਅਕਾਲੀ ਦਲ ਦੀ ਸਰਕਾਰ ਹੁਣ ਤੱਕ ਪੰਜਾਬ 'ਚ ਰਹੇਗੀ, ਜਿਹੜੀ ਕਾਂਗਰਸ ਦੀ ਰਹੇਗੀ, ਪੰਜਾਬ ਖਤਮ ਹੀ ਇਹਨਾਂ ਦੇ ਪੈਰਾਂ ਤੋਂ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਦਿੱਲੀ ਦੇ ਵਿੱਚ ਜਿਹੜੀਆਂ ਐਗਜ਼ਾਮਪਲਸ ਸੈੱਟ ਕੀਤੀਆਂ ਹੋਈਆਂ ਨੇ ਉਹ ਆਪਣੇ ਆਪ ਦੇ ਵਿੱਚ ਰਿਕਾਰਡ ਉਹਨਾਂ ਨੇ ਕਾਇਮ ਕੀਤਾ ਤੇ ਉਹ ਬੋਲਦੀਆਂ ਨੇ। ਸੋ ਲੈਟਸ ਵੇਟ ਫॉर ਕਿ ਜਿਹੜਾ ਟਾਈਮ ਰਹਿ ਗਿਆ 7 ਮਹੀਨਿਆਂ ਦਾ ਸਾਰਾ ਕੁਝ ਸਾਹਮਣੇ ਆ ਜਾਣਾ। ਹਜੇ ਤਾਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਈ ਤੇ ਆਪਾਂ ਪਹਿਲਾਂ ਹੀ ਜਿਹੜੀਆਂ ਇਹ ਪਲੱਸ ਮਾਈਨਸ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਇਹ ਨਹੀਂ ਕਰ ਸਕਦੇ। ਪਰ ਮੈਂ ਇੱਕ ਗੱਲ ਦਾਅਵੇ ਨਾਲ ਫਿਰ ਮੈਂ ਦੁਬਾਰਾ ਰਿਪੀਟ ਕਰ ਦਿਆਂ ਕਿ ਅੱਜ ਤੱਕ ਇਹਨਾਂ ਤੋਂ ਸਕੂਲ ਇੱਥੇ ਨਹੀਂ ਬਣੇ, ਉੱਥੇ ਸਕੂਲ ਤੁਸੀਂ ਦਿੱਲੀ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਹਸਪੀਟਲ ਇੱਥੇ ਨਹੀਂ ਬਣੇ, ਤੁਸੀਂ ਦਿੱਲੀ ਦੇ ਵਿੱਚ ਹਸਪੀਟਲ ਚੈੱਕ ਕਰ ਸਕਦੇ ਹੋ। 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ ਦਿੱਲੀ ਦੇ ਵਿੱਚ ਜ਼ੀਰੋ ਆਉਂਦਾ ਹੈ। ਉੱਥੇ ਮੈਨੇਜਮੈਂਟ ਜਦੋਂ ਬੋਲਦੀ ਹੈ ਤਾਂ ਵਾਈ ਨਾਟ ਇਨ ਪੰਜਾਬ। ਮੈਨੂੰ ਲੱਗਦਾ ਕਿ ਇਹਨਾਂ ਸਵਾਲਾਂ ਦਾ ਕਾਰਨ ਇਹ ਹੋ ਜਾਂਦਾ ਹੈ ਕਿ ਪੰਜਾਬ ਦੇ ਲੋਕ ਇੱਕ ਵਾਰੀ ਧੋਖਾ ਖਾ ਚੁੱਕੇ ਆ। ਪੰਜਾਬ ਦੇ ਲੋਕਾਂ ਨੇ 5 ਸਾਲ ਉਸ ਚੀਜ਼ ਨੂੰ ਹੰਢਾਇਆ ਕਿ ਉਹਨਾਂ ਨੇ ਇੱਕ ਗਲਤ ਪਾਰਟੀ ਦੀ ਚੋਣ ਕੀਤੀ ਤਾਂ ਉਸ ਤੋਂ ਬਾਅਦ ਉਸ ਚੀਜ਼ ਨੂੰ ਭੁਗਤਿਆ ਵੀ 5 ਸਾਲ ਭੁਗਤੇ, ਕਿਉਂਕਿ ਸਾਡੇ ਕੋਲੇ ਰੀਕਾਲ ਦੀ ਆਪਸ਼ਨ ਨਹੀਂ ਹੈ, ਸਾਡੇ ਕੋਲੇ ਵਾਪਸ ਬੁਲਾਉਣ ਦੀ ਜਿਹੜੀ ਆਪਸ਼ਨ ਹੈ ਉਹ ਹਜੇ ਸੰਵਿਧਾਨਕ ਤੌਰ ਤੇ ਸਾਡੇ ਹੱਥ ਦੇ ਵਿੱਚ ਨਹੀਂ ਹੈ। ਆਖਰੀ ਸਵਾਲ ਤੁਹਾਨੂੰ ਕਰ ਰਿਹਾ, ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ? ਪੰਜਾਬ ਦੇ ਦੇਖੋ ਸਾਰੇ ਮੇਰੇ ਬਜ਼ੁਰਗ, ਮੇਰੇ ਵੀਰ, ਸਾਰੇ ਕਿਸਾਨ, ਮਤਲਬ ਹਰ ਉਸ ਵਰਗ ਦੇ ਲੋਕ ਨੇ ਤੇ ਮੈਂ ਬਤੌਰ ਪੰਜਾਬ ਦੀ ਧੀ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਇਸ ਵਾਰੀ ਦਾ ਮੌਕਾ ਸਾਡੇ ਸਾਰੇ ਕੋਲ ਆ ਕਿ ਡਟ ਕੇ ਆਪਾਂ ਇਕੱਠੇ ਹੋ ਕੇ ਇਕਜੁੱਟ ਆਉਣ ਵਾਲਾ ਜਿਹੜਾ 22 ਦਾ ਸਮਾਂ ਸੰਭਾਲੀਏ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈਏ ਔਰ ਇਹਨਾਂ ਕਰਪਟ ਪਾਰਟੀਆਂ ਨੂੰ, ਕਰਪਟ ਲੀਡਰਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕਰੀਏ। ਸੋ ਇਹ ਸਨ ਪ੍ਰੋਫੈਸਰ ਬਲਜਿੰਦਰ ਕੌਰ ਜੋ ਕਿ ਆਮ ਆਦਮੀ ਪਾਰਟੀ ਤੋਂ ਵਿਧਾਇਕ ਨੇ ਤਲਵੰਡੀ ਸਾਬੋ ਤੋਂ। ਇਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜੋ ਏਜੰਡੇ ਨੇ, ਜਿਨ੍ਹਾਂ ਏਜੰਡਿਆਂ ਦੇ ਉੱਪਰ 2022 ਦੀ ਚੋਣ ਲੜੀ ਜਾਣੀ ਹੈ, ਸਿਸਟਮ ਉਹੀ ਹੋਊਗਾ ਜਿਹੜਾ ਦਿੱਲੀ ਦੇ ਵਿੱਚ ਇਹਨਾਂ ਵੱਲੋਂ ਜੋ ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਜੋ ਇੱਕ ਸੈਟਅਪ ਦਿੱਲੀ ਦੇ ਵਿੱਚ ਦਿੱਤਾ ਗਿਆ ਉਹੀ ਸੈਟਅਪ ਪੰਜਾਬ ਦੇ ਵਿੱਚ ਦੇਣ ਦੀ ਗੱਲ ਇਹਨਾਂ ਵੱਲੋਂ ਕਹੀ ਜਾ ਰਹੀ ਹੈ। ਪਰ ਕੀ ਹੁੰਦਾ ਹੈ, ਕਿਵੇਂ ਹੁੰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਵੋਟ ਦਾ ਅਧਿਕਾਰ ਲੋਕਾਂ ਦੇ ਹੱਥ ਹੈ। ਲੋਕਾਂ ਨੇ ਵੋਟ ਦੇਣੀ ਹੈ, ਕਿਸ ਪਾਰਟੀ ਨੂੰ ਦਿੰਦੇ ਹੈ, ਕਿਸ ਆਧਾਰ ਤੇ ਦਿੰਦੇ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਜੁੜੇ ਰਹੋ ਇੰਡੋਸ TV ਆਸਟ੍ਰੇਲੀਆ ਨਾਲ। ਧੰਨਵਾਦ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ? ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਹੈ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦਾ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਦਲ ਸਾਹਿਬ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤੇ ਤਾਂ ਵੋਟ ਪਾ ਦਿਓ? ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ MLA ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਕਿੱਥੇ ਕਮੀ ਰਹੀ ਹੈ? ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦ ਰੀਜ਼ਨ ਵੀ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ
ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ, ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ। ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ। ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਆ ਉਹਨਾਂ ਲੀਡਰ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਿਆਸਤ ਇੱਕ ਵਾਰ ਪੂਰੀ ਤਰ੍ਹਾਂ ਨਾਲ ਸਰਗਰਮ, ਚਾਹੇ ਹਜੇ ਵਿਧਾਨ ਸਭਾ ਇਲੈਕਸ਼ਨ ਦਾ ਟਾਈਮ ਜਿਹੜਾ ਥੋੜਾ ਦੂਰ ਹੈ, ਪਰ ਇੱਕ ਵਾਰ ਜਿਹੜੀ ਸਿਆਸਤ ਦੇ ਵਿੱਚ ਪੂਰੀ ਗਰਮੀ ਆ ਚੁੱਕੀ ਹੈ। ਕਿਉਂਕਿ ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਦਿੱਲੀ ਤੋਂ ਚੱਲ ਕੇ ਪੰਜਾਬ ਦੇ ਵਿੱਚ ਆਉਂਦੇ ਆ ਤੇ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਸਿਆਸਤ ਦੇ ਮਾਹੌਲ ਨੂੰ ਪੂਰੀ ਤਰ੍ਹਾਂ ਨਾਲ ਗਰਮ ਕਰ ਦਿੱਤਾ, ਜਦੋਂ ਉਹ 300 ਯੂਨਿਟ ਦੀ ਗੱਲ ਕਰਦੇ ਆ ਕਿ ਹਰ ਇੱਕ ਵਰਗ ਨੂੰ ਪੰਜਾਬ ਦੇ ਵਿੱਚ 300 ਯੂਨਿਟ ਜਿਹੜੀ ਬਿਜਲੀ ਆ ਮੁਫਤ ਦਿੱਤੀ ਜਾਊਗੀ। ਸੋ ਅੱਜ ਇਸੇ ਵਿਸ਼ੇ ਤੇ ਗੱਲ ਕਰਾਂਗੇ, ਪੰਜਾਬ ਦੀ ਸਿਆਸਤ ਤੇ ਗੱਲ ਕਰਾਂਗੇ, ਆਮ ਆਦਮੀ ਪਾਰਟੀ ਵੱਲੋਂ ਕੀਤੀਆਂ ਜਾਣ ਵਾਲੀਆਂ ਚੋਣ ਗਤੀਵਿਧੀਆਂ ਤੇ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਬਲਜਿੰਦਰ ਕੌਰ ਜੀ, ਜੋ ਕਿ ਵਿਧਾਇਕ ਨੇ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਾਰਿਆਂ ਦਾ। ਬਲਜਿੰਦਰ ਕੌਰ ਜੀ, ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਪੰਜਾਬ ਆਉਂਦੇ ਆ, ਇੱਕ ਮੈਂ ਸਮਝਦਾ ਕਿ ਅਚਨਚੇਤ ਇੱਕ ਪ੍ਰੋਗਰਾਮ ਬਣਦਾ ਤੇ ਉਸ ਪ੍ਰੋਗਰਾਮ ਦੌਰਾਨ ਚੰਡੀਗੜ੍ਹ ਆ ਕੇ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਐਲਾਨ ਕਰਕੇ ਵਾਪਸ ਜਾਣਾ, ਇਹ ਇੱਕ ਮਤਲਬ ਇਸ ਚੀਜ਼ ਨੂੰ ਪਹਿਲਾਂ ਪਲਾਨ ਆਊਟ ਕੀਤਾ ਗਿਆ ਸੀ ਜਾਂ ਇੱਕ ਜਲਦੀ ਦੇ ਵਿੱਚ ਲਿਆ ਗਿਆ ਫੈਸਲਾ? ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਕਾਂਗਰਸ ਨੇ ਇਸ ਚੀਜ਼ ਦਾ ਐਲਾਨ ਕਰਨਾ ਸੀ ਤੇ ਉਸ ਤੋਂ ਪਹਿਲਾਂ ਹੀ ਜਿਹੜਾ ਕੇਜਰੀਵਾਲ ਸਾਹਿਬ ਆ ਕੇ ਇਸ ਐਲਾਨ ਨੂੰ ਕਰਕੇ ਚਲੇ ਜਾਂਦੇ ਆ। ਨਹੀਂ, ਵੈਸੇ ਤਾਂ ਦੇਖੋ 4.5 ਸਾਲਾਂ ਤੋਂ ਪੰਜਾਬ ਦੇ ਲੋਕ ਕਾਂਗਰਸ ਨੂੰ ਦੇਖ ਰਹੇ ਸੀਗੇ ਕਿ ਕਾਂਗਰਸ ਸਰਕਾਰ ਨੇ ਬਹੁਤ ਵੱਡੇ ਵਾਅਦੇ ਕੀਤੇ ਸੀਗੇ ਜਦੋਂ ਸਰਕਾਰ ਬਣਾਉਣੀ ਸੀਗੀ, ਤੇ ਜਿੱਥੇ ਵਾਅਦਿਆਂ ਦੀ ਲਿਸਟ ਆਈ ਸੀਗੀ, ਵਾਅਦਿਆਂ ਦੀ ਲਿਸਟ ਦੇ ਵਿੱਚ ਕਰਜ਼ੇ ਮਾਫੀ ਦੀ ਗੱਲ ਹੋਈ, ਕਰ ਨੌਕਰੀ ਦੀ ਗੱਲ ਹੋਈ, ਤੇ ਜਾਂ ਫਿਰ ਜਿਹੜੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਆ ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਹੋਈ। ਤਾਂ ਉਹਦੇ 'ਚ ਇੱਕ ਵਾਅਦਾ ਇਹ ਵੀ ਕੀਤਾ ਸੀਗਾ ਕਿ ਕਾਂਗਰਸ ਦੀ ਸਰਕਾਰ ਬਣਦਿਆਂ ਅਸੀਂ ਮਤਲਬ ਜਿਹੜੇ ਅਕਾਲੀ ਦਲ ਵੇਲੇ ਪ੍ਰਾਈਵੇਟ ਥਰਮਲਾਂ ਦੇ ਨਾਲ ਸਮਝੌਤੇ ਹੋਏ ਨੇ ਸਾਰੇ ਦੇ ਸਾਰੇ ਰਿਵਾਈਜ਼ ਕਰਕੇ ਪੰਜਾਬ ਨੂੰ ਅਸੀਂ ਸਸਤੀ ਬਿਜਲੀ ਦੇਵਾਂਗੇ। ਤੇ ਉਹ ਵਾਅਦਾ ਜਿਹੜਾ ਇੱਕ ਪ੍ਰਾਇਓਰਿਟੀ ਬੇਸਿਸ ਤੇ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ, ਤੇ ਪੰਜਾਬ ਦੇ ਲੋਕਾਂ ਨੇ ਇੰਨਾ ਮਾਣ ਦਿੱਤਾ ਕੈਪਟਨ ਸਰਕਾਰ ਨੂੰ ਕਿ ਇਹਨਾਂ ਨੂੰ ਜਿਤਾ ਕੇ ਇਹਨਾਂ ਨੂੰ ਕੁਰਸੀ ਤੇ ਬਿਠਾ ਦਿੱਤਾ। ਪਰ ਅਫਸੋਸ ਇਸ ਗੱਲ ਦਾ ਕਿ 4.5 ਸਾਲ ਬੀਤ ਗਏ। ਕਹਿਣ ਦਾ ਮਤਲਬ ਸੁਨੀਲ ਜਾਖੜ ਜਿਹੜੇ ਉਸ ਵੇਲੇ ਲੀਡਰ ਆਫ ਆਪੋਜੀਸ਼ਨ ਹੋਇਆ ਕਰਦੇ ਸੀਗੇ, ਤਾਂ ਲੀਡਰ ਆਫ ਆਪੋਜੀਸ਼ਨ ਹੋਣ ਦੇ ਨਾਂ ਤੇ ਨਾ ਮੈਨੂੰ ਯਾਦ ਆਈ ਰਿਮੈਂਬਰ ਕਿ ਜਦੋਂ ਕਹਿੰਦੇ ਹੁੰਦੇ ਸੀ ਕਿ 3500 ਕਰੋੜ ਦਾ ਘਟਾਲਾ ਹੈਗਾ ਪ੍ਰਾਈਵੇਟ ਥਰਮਲਾਂ ਦੇ ਨਾਲ ਹੋਇਆ। 3500 ਕਰੋੜ ਹੁੰਦਾ ਕਾਂਗਰਸ ਸਰਕਾਰ ਵੇਲੇ ਜਾ ਕੇ ਉਹ 600 ਕਰੋੜ ਦਾ ਹੋ ਗਿਆ। ਮਤਲਬ ਹਾਲੇ ਤੱਕ ਉਹਨੂੰ ਰਿਵਾਈਜ਼ ਕਰਨ ਦੀਆਂ ਗੱਲਾਂ, ਉਸ ਕੰਟਰੈਕਟ ਨੂੰ ਰੱਦ ਕਰਨ ਦੀਆਂ ਗੱਲਾਂ ਬਹੁਤ ਕੋਹਾਂ ਦੂਰ ਰਹਿ ਗਈਆਂ। ਤੇ ਪੰਜਾਬ ਦੇ ਲੋਕ ਜਿੱਥੇ ਕਰਜ਼ੇ ਤੋਂ ਦੁਖੀ, ਪੰਜਾਬ ਦੇ ਲੋਕ ਜਿੱਥੇ ਸਾਡੇ ਕਿਸਾਨ ਲਗਾਤਾਰ ਬਾਰਡਰਾਂ ਤੇ ਬੈਠੇ ਨੇ, ਧਰਨੇ ਮੁਜ਼ਾਹਰੇ ਕਰ ਰਹੇ ਨੇ, ਬਿਜਲੀ ਦੇ ਬਿੱਲਾਂ ਤੋਂ ਪੰਜਾਬ ਦਾ ਬੱਚਾ ਚਾਹੇ ਉਹ ਕਿਸੇ ਵੀ ਵਰਗ ਨੂੰ ਬਿਲੋਂਗ ਕਰਦਾ ਹੋਵੇ, ਉਹ ਇੰਨਾ ਕੁ ਸਤਾਇਆ ਹੋਇਆ ਸੀ ਇਸ ਸਰਕਾਰ ਦਾ ਕਿ ਅਰਵਿੰਦ ਕੇਜਰੀਵਾਲ ਦੇਖ ਰਹੇ ਸੀ ਲਗਾਤਾਰ ਕਿ ਪੰਜਾਬ ਦੇ ਨਾਲ ਕਿਸ ਤਰੀਕੇ ਦੇ ਨਾਲ ਜਿਹੜੀ ਕੈਪਟਨ ਅਮਰਿੰਦਰ ਦੀ ਸਰਕਾਰ ਉਹ ਵਧੀਕੀਆਂ ਕਰ ਰਹੀ ਹੈ। ਤੇ ਇੱਕ ਵੱਡਾ ਫੈਸਲਾ, ਇਹਨੂੰ ਇਹ ਨਹੀਂ ਕਹਿ ਸਕਦੇ ਕਿ ਅਚਨਚੇਤ, ਤਾਂ ਇਹ ਤਾਂ ਪੰਜਾਬ ਦੇ ਲੋਕਾਂ ਦੀ ਮੰਗ ਆ
ਪੰਜਾਬ ਇਹ ਚਾਹੁੰਦਾ ਆ ਕਿ ਸਾਨੂੰ ਸਸਤੀ ਬਿਜਲੀ ਚਾਹੀਦੀ ਆ, ਸਾਨੂੰ ਉਹ ਸਰਕਾਰ ਚਾਹੀਦੀ ਹੈ ਜਿਹੜੀ ਸਾਨੂੰ ਬਿਜਲੀ ਦੇ ਬਿੱਲ ਸਾਡੇ ਘੱਟ ਕਰ ਸਕੇ। ਇੱਕ ਹੋਰ ਬੜੀ ਵੱਡੀ ਇੱਥੇ ਗੱਲ ਜਿਹੜਾ ਸਵਾਲ ਜ਼ਿਹਨ ਦੇ ਵਿੱਚ ਆਉਂਦਾ ਕਿ ਕਾਂਗਰਸ ਸਰਕਾਰ ਜਦੋਂ ਲਾਸਟ ਟਾਈਮ ਸੱਤਾ ਦੇ ਵਿੱਚ ਆਉਂਦੀ ਆ, ਬੜੇ ਵੱਡੇ ਵਾਅਦੇ ਕੀਤੇ ਗਏ, ਸੌਹਾਂ ਵੀ ਖਾਧੀਆਂ ਗਈਆਂ, ਹੋਰ ਵੀ ਜਿਹੜੇ ਬਹੁਤ ਸਾਰੇ ਦਿਲ ਲੁਭਾਵੇਂ ਲੋਕਾਂ ਨੂੰ ਆਫਰ ਹੈ ਜਿਹੜੇ ਉਹਨਾਂ ਦੇ ਸਾਹਮਣੇ ਰੱਖੇ ਗਏ। ਸੋ ਕਿਤੇ ਨਾ ਕਿਤੇ ਉਹਨਾਂ ਸਾਰੇ ਆਫਰਸ ਦੇ ਵਿੱਚੋਂ ਬਹੁਤ ਘੱਟ ਲੋਕਾਂ ਨੂੰ ਜਿਹੜਾ ਫਾਇਦਾ ਪਹੁੰਚਿਆ ਇਸ ਪੂਰੀ ਸਰਕਾਰ ਵੇਲੇ। ਹੁਣ 4.5 ਸਾਲ ਬੀਤਣ ਦੇ ਬਾਅਦ ਸਰਕਾਰ ਦੁਬਾਰੇ ਫਿਰ ਉਸੇ ਤਰ੍ਹਾਂ ਦੇ ਆਫਰ ਜਿਹੜੇ ਲੋਕਾਂ ਨੂੰ ਦੇ ਰਹੀ ਆ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ ਆ? ਸੀ ਤੁਸੀਂ ਬਹੁਤ ਜਿਹੜਾ ਸਵਾਲ ਆ ਇਹ ਬਹੁਤ ਸੋਹਣਾ ਕੀਤਾ ਪੁੱਟ ਅਪ, ਤੇ ਬਣਦਾ ਵੀ ਆ, ਕਿਉਂਕਿ ਪੰਜਾਬ ਕਿਸ ਤਰੀਕੇ ਦੇ ਨਾਲ ਆਮ ਆਦਮੀ, ਕਿਉਂਕਿ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਦੁੱਧ ਤੇ ਸੜੇ ਹੋਏ ਆ। ਬਲੀਵ ਕਿਵੇਂ ਕਰੇ ਜੀ, ਦੇਖੋ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਬਲੀਵ ਕਰਨਾ ਪਊਗਾ, ਕਿਉਂਕਿ ਆਮ ਆਦਮੀ ਪਾਰਟੀ ਜੇ ਅੱਜ ਦਿੱਲੀ ਦੇ ਵਿੱਚ ਐਗਜ਼ਿਸਟ ਕਰ ਰਹੀ ਆ, ਦਿੱਲੀ 'ਚ ਸਰਕਾਰ ਆ, ਤਾਂ ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਆ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦੇ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਦਲ ਸਾਹਿਬ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤੇ ਤਾਂ ਵੋਟ ਪਾ ਦਿਓ? ਹਮੇਸ਼ਾ ਮਤਲਬ ਇੱਥੇ ਜਿਹੜੇ ਪੰਜਾਬ ਦੇ ਜਿਨ੍ਹਾਂ ਨੇ ਹੁਣ ਤੱਕ ਇੱਥੇ ਰਾਜ ਭਾਗ ਨੂੰ ਸਾਂਭਿਆ, ਇੱਕੋ ਗੱਲ ਮੈਂ ਤਾਂ ਸੁਣਦੀ ਆਈ ਹਾਂ, ਕੰਨਾਂ 'ਚ ਪੈਂਦੀ ਆਈ ਆ ਕਿ 5 ਸਾਲ ਆਹ ਕੰਮ ਤਾਂ ਹੋਏ ਨਹੀਂ, ਆਉਂਦੀ ਵਾਰ ਨੂੰ ਕਰ ਦਿਆਂਗੇ 5 ਸਾਲਾਂ ਨੂੰ ਜੀ। ਸੋ ਆਮ ਆਦਮੀ ਪਾਰਟੀ ਦੀ ਤਾਂ ਉਹ ਲੀਡਰਸ਼ਿਪ ਹੈ, ਆਮ ਆਦਮੀ ਪਾਰਟੀ ਦੀ ਉਹ ਸਰਕਾਰ ਆ, ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹਨੇ ਦਿੱਲੀ 'ਚ ਜੋ ਕਿਹਾ ਉਹ ਕਰਕੇ ਦਿਖਾਇਆ। ਸੋ ਮਤਲਬ ਇੱਕ ਬਹੁਤ ਵੱਡਾ ਵੈਲਿਡ ਪੁਆਇੰਟ ਆ ਕਿ ਪੰਜਾਬ ਕਿਉਂ ਬਲੀਵ ਕਰੇ, ਪੰਜਾਬ ਕਿਵੇਂ ਯਕੀਨ ਕਰੂਗਾ। ਪਰ ਜਿਹੜੀ ਸਰਕਾਰ ਤੀਜੀ ਵਾਰੀ ਬਣ ਗਈ ਹੋਵੇ ਆਪਣੇ ਕੰਮਾਂ ਦੇ ਆਧਾਰ ਤੇ, ਆਪਣੇ ਕੰਮਾਂ ਦੇ ਬੇਸਿਸ ਤੇ, ਜਿਹਨੂੰ ਜਿਸ ਸਰਕਾਰ ਦੇ ਕੰਮਾਂ ਨੂੰ ਦੇਖਣ ਦੇ ਲਈ ਡੈਲੀਗੇਟਸ ਬਾਹਰੋਂ ਆਉਂਦੇ ਹੋਣ, ਕਾਫਲਿਆਂ ਦੇ ਕਾਫਲੇ ਤੁਰੇ ਆਉਂਦੇ ਹੋਣ ਕਿ ਅਸੀਂ ਜਾ ਕੇ ਦੇਖੀਏ ਕਿ ਅਰਵਿੰਦ ਕੇਜਰੀਵਾਲ ਦੇ ਸਕੂਲ ਕਿਹੋ ਜਿਹੇ ਨੇ, ਅਸੀਂ ਜਾ ਕੇ ਦੇਖੀਏ ਅਰਵਿੰਦ ਕੇਜਰੀਵਾਲ ਦੇ ਦਿੱਲੀ 'ਚ ਜਿਹੜੇ ਮੁਹੱਲਾ ਕਲੀਨਿਕ ਚੱਲਦੇ ਨੇ ਉਹ ਕਿਹੋ ਜਿਹੇ ਨੇ। ਸੋ ਜਦੋਂ ਬਾਹਰੋਂ ਡੈਲੀਗੇਟਸ ਵਰਲਡ ਵਾਈਡ ਰਿਕਾਰਡ ਬੋਲਣ ਲੱਗ ਜਾਂਦੇ ਨੇ ਨਾ, ਤਾਂ ਮੈਨੂੰ ਲੱਗਦਾ ਜਿਹੜੀਆਂ ਸ਼ੱਕ ਸ਼ੁਬਿਧਾ ਨੇ ਉਹ ਫਿਰ ਸਾਰੀਆਂ ਜਾ ਕੇ ਖਤਮ ਹੋ ਜਾਂਦੀਆਂ ਨੇ। ਤੇ ਮੋਰਓਵਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਨਹੀਂ ਹੈਗੀ ਹਾਲੇ ਤੱਕ। ਮਤਲਬ ਪਿਛਲੀ ਵਾਰੀ ਕੁਝ ਕਮੀਆਂ ਰਹੀਆਂ ਜਿਹਦੇ ਕਰਕੇ ਨਹੀਂ ਬਣ ਸਕੀ, ਤੇ ਪੰਜਾਬ ਇੱਕ ਅਲਟਰਨੇਟ ਲੱਭ ਰਿਹਾ, ਤੇ ਜੇ ਅਲਟਰਨੇਟ ਕਿਸੇ ਰੂਪ ਦੇ ਵਿੱਚ ਮਿਲ ਰਿਹਾ ਦੈਟ ਇਜ਼ ਓਨਲੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਇਹ ਕਿੱਥੇ ਕਮੀ ਰਹੀ ਹੈ? ਜੇ ਪਾਰਟੀ 'ਚ ਥੋੜ੍ਹੀਆਂ ਬਹੁਤੀਆਂ ਉਣਤਾਈਆਂ ਰਹੀਆਂ ਨੇ ਜਾਂ ਬਾਰ-ਬਾਰ ਪੁਆਇੰਟ ਆਉਂਦਾ, ਖੁਦ ਮੁਖਤਿਆਰੀ ਦਾ ਪੁਆਇੰਟ ਉੱਠਿਆ, ਵਾਟਐਵਰ, ਹੈ ਨਾ, ਤਾਂ ਉਹ ਸਾਰੀਆਂ ਚੀਜ਼ਾਂ ਇਹ ਨੇ ਕਿ ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ ਸੀ ਜਿਹਦੀ ਉਮਰ ਬਹੁਤ ਛੋਟੀ ਸੀ। ਬੜੀ ਛੋਟੀ ਉਮਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੇ ਮੇਨ ਆਪੋਜੀਸ਼ਨ ਦੇ ਵਿੱਚ ਬਿਠਾਇਆ, ਇੰਨਾ ਕੁ ਮਾਣ ਦਿੱਤਾ ਕਿ ਮੈਂ ਪੰਜਾਬ ਦੇ ਵਾਸੀਆਂ ਦਾ ਬਾਰ-ਬਾਰ ਜਿਹੜਾ ਦਿਲੋਂ ਧੰਨਵਾਦ ਕਰਦੀ ਹਾਂ, ਹੈ ਨਾ। ਪਰ ਉਹਦੇ ਬਾਵਜੂਦ ਕਿ ਕੁਝ ਕਮੀਆਂ ਰਹੀਆਂ ਜਿਹੜੀ ਬਾਰ-ਬਾਰ ਗੱਲ ਨਿਕਲ ਕੇ ਆਉਂਦੀ ਆ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ ਨੇ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦਾ ਰੀਜ਼ਨ ਬੀਇੰਗ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜ੍ਹੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ, ਤੇ ਉਹ ਤਾਂ ਆਪਣੇ
ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ ਗਏ। ਇਹਦੇ ਵਿੱਚ ਇੱਕ ਸਵਾਲ ਫਿਰ ਇਸੇ 'ਚੋਂ ਇੱਕ ਸਵਾਲ ਖੜਾ ਹੁੰਦਾ ਕਿ ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ, ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ, ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ, ਇੱਕ ਵੱਖਰਾ ਜਿਹੜਾ ਬਦਲਾਅ, ਰਾਜਨੀਤਿਕ ਜਿਹੜਾ ਸਿਸਟਮ ਹੈ ਉਹਦੇ ਵਿੱਚ ਬਦਲਾਅ ਆਊਗਾ। ਸੋ ਇਸ ਬਦਲਾਅ ਦੇ ਤਹਿਤ ਜਿਹੜੇ ਲੀਡਰ ਇਹਦੇ ਵਿੱਚ ਐਡ ਆਨ ਕੀਤੇ ਗਏ ਉਹ ਦੂਜੀਆਂ ਪਾਰਟੀਆਂ ਤੋਂ ਆਏ ਹੋਏ ਸੀ, ਚਾਹੇ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ, ਅਮਨ ਅਰੋੜਾ ਦੀ ਆਪਾਂ ਗੱਲ ਕਰ ਲਈਏ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਆ ਉਹਨਾਂ ਲੀਡਰਾਂ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਇਹਦੇ 'ਚ ਵੀ ਇੱਕ ਬਹੁਤ ਵੱਡਾ ਪੁਆਇੰਟ ਹੈ ਕਿ ਤੁਸੀਂ ਇਹ ਸਵਾਲ ਕੀਤਾ ਕਿ ਦੂਜੀਆਂ ਪਾਰਟੀਆਂ ਤੋਂ ਕਿਉਂ ਲੀਡਰ ਲਏ ਜਾ ਰਹੇ ਆ ਜਾਂ ਦੂਜੀਆਂ ਪਾਰਟੀਆਂ ਤੋਂ ਕਿਉਂ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਰਹੇ ਆ ਜੀ। ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ ਜੀ। ਇਹ ਜ਼ਰੂਰੀ ਨਹੀਂ ਹੈ ਕਿ ਉਹ ਸਾਰੇ ਮਾੜੇ ਲੋਕ ਆ ਜਿਹੜੇ ਉਹਨਾਂ ਪਾਰਟੀਆਂ ਨਾਲ ਇਨਵੋਲਵਡ ਨੇ ਜਾਂ ਜਿਹੜੇ ਉਹਨਾਂ ਪਾਰਟੀਆਂ ਦੇ ਵਿੱਚ ਸ਼ਮੂਲੀਅਤ ਕਰਦੇ ਆ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਤਾਂ ਆਮ ਆਦਮੀ ਪਾਰਟੀ ਤਾਂ ਹਮੇਸ਼ਾ ਹੀ ਕਹਿੰਦੀ ਹੈ ਕਿ ਜਿਹੜੇ ਲੋਕ ਪੰਜਾਬ ਨੂੰ ਤਤਪਰ ਹੋ ਕੇ, ਪੰਜਾਬ ਨੂੰ ਸਮਰਪਿਤ ਹੋ ਕੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠੇ ਨੇ, ਜੇ ਉਹ ਆਉਣਾ ਚਾਹੁੰਦੇ ਆ ਤਾਂ ਮੋਸਟ ਵੈਲਕਮ ਆ। ਸੋ ਕਹਿੰਦਾ ਮਤਲਬ ਚੰਗੇ ਲੋਕ ਅੱਜ ਚਾਹੇ ਕੋਈ ਵੀ ਪਾਰਟੀ ਹੋਵੇ ਬੈਠੇ ਆ ਉਹਨਾਂ 'ਚ ਇਹ ਨਹੀਂ ਹੈਗਾ ਕਿ ਉਹ ਸਾਰੇ। ਉਹਨਾਂ ਨੂੰ ਪਰਖਣ ਦਾ ਪੈਮਾਨਾ ਕੀ ਹੋਊਗਾ? ਆਮ ਆਦਮੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਕਿਹੜਾ ਪੈਮਾਨਾ ਹੈ ਜਿਹੜਾ ਦੂਜੀਆਂ ਪਾਰਟੀਆਂ ਤੋਂ ਅਗਰ ਕੋਈ ਆਉਣਾ ਚਾਹੁੰਦਾ ਤਾਂ ਵੀ ਉਹਨਾਂ ਨੂੰ ਚੰਗੇ ਤੇ ਮਾੜੇ ਦੀ ਜਿਹੜੀ ਪਰਖ ਆ ਉਹਦੀ ਕੀਤੀ ਜਾ ਸਕੇ? ਕਿਹਨਾਂ ਪੈਮਾਨਿਆਂ ਤੇ ਉਹਨੂੰ ਪਰਖਿਆ ਜਾਊ? ਪੰਜਾਬ ਨੂੰ ਮੈਂ ਪਹਿਲਾਂ ਹੀ ਗੱਲ ਬੋਲ ਦਿੱਤੀ ਆ ਕਿ ਜੇ ਕੋਈ ਆਪਣੇ ਸੈਲਫ ਇੰਟਰਸਟ ਨੂੰ ਛੱਡ ਕੇ ਪੰਜਾਬ ਨੂੰ ਸਮਰਪਿਤ ਹੋ ਕੇ, ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੋ ਕੇ ਪੰਜਾਬ ਨੂੰ ਇੱਕ ਨਵਾਂ ਪੰਜਾਬ ਬਣਾਉਣ ਦੇ ਲਈ ਆਉਣਾ ਚਾਹੁੰਦਾ ਹੈ ਤਾਂ ਮੋਸਟ ਵੈਲਕਮ ਉਹਦੇ 'ਚ, ਹੈ ਨਾ। ਸੋ ਹੁਣ ਅਗਲੀ ਗੱਲ ਵੱਲ ਵਧਦੇ ਆਪਾਂ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ, ਕਿਸ ਤਰੀਕੇ ਨਾਲ ਜਿਹੜਾ ਇਹਦੀ ਚੋਣ ਕੀਤੀ ਜਾਊਗੀ? ਕੀ ਭਗਵੰਤ ਮਾਨ ਜੀ ਦੇ ਨਾਮ ਦੇ ਉੱਪਰ ਹੀ ਜਿਹੜੀ ਇਹ ਚੋਣ ਹੈ 2022 ਦੀ ਆ ਉਹ ਲੜੀ ਜਾਏ? ਦੇਖੋ, ਉਹ ਦਿਨ ਅਰਵਿੰਦ ਕੇਜਰੀਵਾਲ ਜੀ ਵਿਸ਼ੇਸ਼ ਤੌਰ ਤੇ ਪੰਜਾਬ ਬੇਸਿਕਲੀ ਅੰਮ੍ਰਿਤਸਰ ਦੀ ਧਰਤੀ ਤੇ ਆਏ ਸੀਗੇ, ਜਿਨ੍ਹਾਂ ਨੇ ਇਹ ਅਨਾਉਂਸਮੈਂਟ ਕੀਤੀ ਕਿ ਪੰਜਾਬ ਦਾ ਚਿਹਰਾ ਮਤਲਬ ਸਿੱਖ ਸਮਾਜ ਦੇ ਵਿੱਚ ਹੋਊਗਾ ਤੇ ਬੜੀ ਜਲਦੀ ਜਿਹੜਾ ਆਮ ਆਦਮੀ ਪਾਰਟੀ ਡਿਸਾਈਡ ਕਰਕੇ ਇਹਨੂੰ ਰੱਖੂਗੀ, ਹੈ ਨਾ। ਤੇ ਬਾਕੀ ਬੈਟਰ ਇਹ ਆ ਕਿ ਜਿਹੜਾ ਇਹ ਸਵਾਲ ਬਣਦਾ ਕਿ ਕੌਣ ਹੋਊਗਾ ਜਾਂ ਪਾਰਟੀ ਕਿੱਥੇ ਵਿਚਾਰ ਚਰਚਾ ਚੱਲ ਰਹੀ ਆ, ਤਾਂ ਮੈਂ ਸਮਝਦੀ ਹਾਂ ਕਿ ਇਹ ਜ਼ਿਆਦਾ ਉੱਥੇ ਜਾ ਕੇ ਬੈਟਰ ਆ ਜਿੱਥੇ ਇਹ ਸਵਾਲ ਜਿਹੜਾ ਆ ਪੋਲੀਟੀਕਲ ਅਫੇਅਰ ਕਮੇਟੀ ਨੂੰ ਕੀਤਾ ਜਾਵੇ, ਤਾਂ ਉਹ ਜ਼ਿਆਦਾ ਵਧੀਆ ਦਾ ਆਨਸਰ ਦੇ ਦਿੰਦੇ। ਨਹੀਂ, ਮੇਰੇ ਪੁੱਛਣ ਦਾ ਕਾਰਨ ਇਹ ਸੀ ਕਿ ਤੁਸੀਂ ਮੀਟਿੰਗਸ ਅਟੈਂਡ ਕਰਦੇ ਹੋ, ਤੁਸੀਂ ਮੀਟਿੰਗਸ ਦੇ ਵਿੱਚ ਜਾਂਦੇ ਰਹਿੰਦੇ ਹੋ, ਤੁਹਾਨੂੰ ਉਨੀ ਕਿ ਜੱਜਮੈਂਟ ਹੋਏਗੀ। ਮੈਂ ਤੁਹਾਨੂੰ ਦੱਸ ਦਿੱਤਾ ਕਿ ਬੜੀ ਜਲਦੀ ਆਮ ਆਦਮੀ ਪਾਰਟੀ ਜਿਹੜੀ ਐਤਕੀ ਇਲੈਕਸ਼ਨ ਕੰਟੈਸਟ ਕਰੂਗੀ ਤਾਂ ਫੇਸ ਦੇਖ ਕੇ ਹੀ ਇਲੈਕਸ਼ਨ ਕੰਟੈਸਟ ਕੀਤੀ ਜਾਊਗੀ। ਸੋ ਹੁਣ ਆਪਾਂ ਜੇ ਤੁਹਾਡੇ ਹਲਕੇ ਦੀ ਗੱਲ ਕਰ ਲਈਏ, ਜਿਹੜੇ ਵੀ ਐਮਐਲਏਸ ਜਿੱਤੇ ਨੇ ਉਹਨਾਂ ਨੂੰ ਸ਼ੋਰ ਹੈਗਾ ਕਿ ਉਹਨਾਂ ਨੂੰ ਉਹਨਾਂ ਦੇ ਹਲਕਿਆਂ ਦੇ ਵਿੱਚੋਂ ਦੁਬਾਰਾ ਫੇਰ ਜਿਹੜੀ ਚੋਣ ਲੜਨ ਵਾਸਤੇ ਜਾਂ ਕੈਂਡੀਡੇਟ ਐਲਾਨਿਆ ਜਾਊਗਾ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹੋਣਗੇ? ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਇਹਦੇ ਵਿੱਚ ਕੋਈ ਸ਼ੱਕ ਸ਼ੁਬੇ ਦਾ ਹੈਗੀ ਹੈ, ਠੀਕ ਹੈ ਨਾ। ਸੋ ਇਹ ਤਾਂ ਮਤਲਬ ਪਤਾ ਨਹੀਂ ਤੁਸੀਂ ਮੈਨੂੰ ਕਿਉਂ ਸਵਾਲ ਕਰ ਦਿੱਤਾ। ਨਹੀਂ, ਮੈਂ ਓਵਰਆਲ ਪੰਜਾਬ ਦੀ ਗੱਲ ਕਰ ਰਿਹਾ, ਮੈਂ ਪਾਰਟਿਕੂਲਰ ਤੁਹਾਡੇ ਹਲਕੇ ਦੀ ਗੱਲ ਨਹੀਂ ਕਰ ਰਿਹਾ, ਮੈਂ ਪੂਰੇ ਪੰਜਾਬ ਦੀ ਗੱਲ ਕਰ ਰਿਹਾ। ਦੇਖੋ, ਇਹਦੇ ਵਿੱਚ ਤਾਂ ਫਿਰ ਸਾਰੇ ਬੈਠ ਕੇ ਜਿਹੜੇ ਪਾਰਟੀ ਦੇ ਫੈਸਲੇ ਹੁੰਦੇ ਨੇ। ਵੈਸੇ ਜਿੰਨੇ ਕੁ ਸਾਡੇ ਐਮਐਲਏ ਸਾਥੀ ਰਹੇ ਨੇ ਸਾਰਿਆਂ ਨੇ ਬੜੇ ਪੋਜ਼ਿਟਿਵਲੀ ਤੇ ਬੜੇ ਕੰਸਟਰਕਟਿਵ ਤਰੀਕੇ ਦੇ ਨਾਲ ਪੰਜਾਬ ਦੇ ਹਰ ਮਸਲੇ ਨੂੰ ਵਿਧਾਨ ਸਭਾ ਦੇ ਵਿੱਚ ਪੁੱਟ ਅਪ ਕੀਤਾ ਆ। ਔਰ ਇਸ ਗੱਲ ਦਾ ਮਾਣ ਨਾਲ ਕਹਿ ਸਕਦੇ ਹਾਂ ਕਿ ਜਿੰਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਐਮਐਲਏ ਚੁਣ ਕੇ ਭੇਜੇ ਸੀਗੇ ਤਾਂ ਸਾਰੇ ਦੇ ਸਾਰੇ ਸਾਫ਼ ਛਵੀ ਵਾਲੇ ਨੇ। ਔਰ ਕਦੇ ਕਿਸੇ ਨੇ ਝੂਠੇ ਪਰਚਿਆਂ ਦੀ ਰਾਜਨੀਤੀ ਨਹੀਂ ਕੀਤੀ, ਕਦੇ ਕਿਸੇ ਨੇ ਕਿਸੇ ਤੇ ਕੋਈ ਲਾਈਕ
ਕਰਪਸ਼ਨ ਦੀ ਕੋਈ ਰਾਜਨੀਤੀ ਨਹੀਂ ਕੀਤੀ। ਪੰਜਾਬ ਦੇ ਹਰ ਉਸ ਏਜੰਡੇ ਨੂੰ ਰਿਕਾਰਡ ਕਾਇਮ ਕਰਦੇ ਹੋਏ ਜਿੰਨੇ ਅੱਜ ਤੱਕ ਦੂਜੀਆਂ ਪਾਰਟੀਆਂ ਨੇ ਸਵਾਲ ਨਹੀਂ ਕੀਤੇ ਹੋਣੇ, ਸਭ ਤੋਂ ਵੱਧ ਸਵਾਲ ਜੇ ਕਿਸੇ ਨੇ ਵਿਧਾਨ ਸਭਾ 'ਚ ਚੱਕਿਆ ਤਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਉਂਦਾ ਹੈ। ਸੋ ਮਤਲਬ ਮੈਨੂੰ ਨਹੀਂ ਲੱਗਦਾ ਕਿ ਇਹ ਸਵਾਲ ਕਿਤੇ ਜਾ ਕੇ ਕਾਊਂਟ ਹੋਊਗਾ, ਕਿਉਂਕਿ ਹਰ ਐਮਐਲਏ ਨੇ ਆਪਣੀ ਬੈਸਟ ਐਫਰਟ ਕਰਕੇ ਆਪਣੇ ਹਲਕੇ ਦੀ ਹਰ ਉਸ ਮਸਲੇ ਨੂੰ ਵਿਧਾਨ ਸਭਾ 'ਚ ਰੱਖਿਆ। ਜਿਹੜੇ ਐਮਐਲਏਸ ਹੁਣ ਉਸ ਜਦੋਂ ਖਹਿਰਾ ਦੀ ਮੂਵਮੈਂਟ ਚੱਲਦੀ ਆ, ਖਹਿਰਾ ਸਾਹਿਬ ਨੇ ਇੱਕ ਖੁਦ ਮੁਖਤਿਆਰੀ ਦੀ ਗੱਲ ਕੀਤੀ ਸੀ, ਜਿਹੜੇ ਐਮਐਲਏਸ ਉਦੋਂ ਇੱਕ ਵਾਰ ਉਹਨਾਂ ਨਾਲ ਚਲੇ ਗਏ ਸੀ, ਹੁਣ ਦੁਬਾਰਾ ਫੇਰ ਉਹਨਾਂ ਨੇ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ ਦੁਬਾਰਾ। ਮੈਂ ਦੇਖੋ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਚਲੋ ਮਿਸਟੇਕਸ ਹੋ ਗਈਆਂ, ਕਈ ਸਾਥੀ ਚਲੇ ਗਏ ਪਰ ਵਾਪਸ ਵੀ ਆ ਗਏ ਉਹ ਨਾਲ ਦੀ ਨਾਲ ਜਦੋਂ ਉਹਨਾਂ ਨੂੰ ਪਤਾ ਲੱਗਿਆ। ਤੇ ਬਾਕੀ ਇਹ ਜਿਹੜਾ ਫੈਸਲੇ ਹੁੰਦੇ ਆ, ਇਹ ਜਿਹੜੀਆਂ ਸਾਡੀਆਂ ਮੀਟਿੰਗਸ ਹੋਣਗੀਆਂ, ਬੈਠਕਸ ਹੋਣਗੀਆਂ, ਕਿਉਂਕਿ ਹਜੇ ਟਾਈਮ ਬਹੁਤ 7 ਮਹੀਨਿਆਂ ਦਾ ਲੰਬਾ ਪਿਆ, ਤਾਂ ਸਾਰੇ ਸਰਵੇਜ਼ ਹੋਣਗੇ, ਸਰਵੇ ਕੰਟੈਸਟ ਕਰਦੇ ਹੋਏ ਇਸ ਸਾਰੀ ਗਤੀਵਿਧੀ ਨੂੰ ਅੱਗੇ ਵਧਾਇਆ ਜਾਊਗਾ। ਅਗਲੇ 2022 ਦੇ ਇਲੈਕਸ਼ਨ ਵਾਸਤੇ ਤੁਹਾਡੇ ਜਿਹੜੇ ਨਿਸ਼ਾਨੇ ਕੀ ਹੋਣਗੇ ਆਪਣੇ ਹਲਕੇ ਵਾਸਤੇ, ਇਸ ਤਾਂ ਜੋ ਤਲਵੰਡੀ ਸਾਬੋ ਦਾ ਜੋ ਪੂਰਾ ਏਰੀਆ, ਇਹਦੇ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਮੋਟਿਵ ਹੈ ਤੁਸੀਂ ਲੈ ਕੇ ਚੱਲੋਗੇ? ਆਮ ਆਦਮੀ ਪਾਰਟੀ ਦੇਖੋ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਹੀ ਸਮਰਪਿਤ ਆ ਤੇ ਸਮਰਪਿਤ ਹੋ ਕੇ ਅੱਗੇ ਵਧੂਗੀ। ਤੇ ਜਿੱਥੋਂ ਤੱਕ ਏਜੰਡਿਆਂ ਦੀ ਗੱਲ ਆ, ਤਾਂ ਸਭ ਤੋਂ ਜਿਹੜਾ ਅਹਿਮ ਮਸਲਾ ਉਹ ਬਿਜਲੀ ਦਾ ਹੈ ਕਿ ਜਿੱਥੇ ਲੋਕਾਂ ਤੋਂ ਬਿਜਲੀ ਦੇ ਬਿੱਲ ਨਹੀਂ ਭਰੇ ਜਾਂਦੇ, ਔਰ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਕਿ ਚਾਹੇ ਉਹ ਨੌਕਰੀਆਂ ਦੀ ਗੱਲ ਕੀਤੀ ਸੀਗੀ, ਚਾਹੇ ਇਹ ਵਾਅਦਾ ਕੀਤਾ ਸੀਗਾ ਕਿ ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਉਹਨਾਂ ਨੂੰ ਅਸੀਂ ਸਜ਼ਾਵਾਂ ਦੇਵਾਂਗੇ, ਉਹ ਆਪਣੇ ਵਾਅਦਿਆਂ ਤੋਂ ਭੁੱਲ ਗਏ ਨੇ, ਮੁਨਕਰ ਹੋ ਗਏ ਨੇ। ਪਰ ਮੈਂ ਇਹ ਕਹਿ ਸਕਦੀ ਹਾਂ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹ ਨਹੀਂ ਪੂਰੇ ਕੀਤੇ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਆ। ਜਿਵੇਂ ਅਸੀਂ ਦਿੱਲੀ ਦੇ ਵਿੱਚ ਐਜੂਕੇਸ਼ਨ ਦੀ ਗੱਲ ਕੀਤੀ ਹੈ, ਦਿੱਲੀ ਦੇ ਵਿੱਚ ਅਸੀਂ ਹਸਪੀਟਲਸ ਦੀ ਗੱਲ ਕੀਤੀ ਹੈ, ਮੁਹੱਲਾ ਕਲੀਨਿਕ ਦੀ ਗੱਲ ਕੀਤੀ ਆ, ਤਾਂ ਜਿਹੜੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਇੱਥੇ ਸੌਹਾਂ ਖਾ ਕੇ ਕਹਿੰਦੇ ਸੀ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰ ਦਿਆਂਗੇ, 4 ਹਫ਼ਤਿਆਂ 'ਚ ਅਸੀਂ ਨਸ਼ਾ ਬੰਦ ਕਰ ਦਿਆਂਗੇ, ਅਸੀਂ ਮਾਫ ਕਰਨਾ ਮੈਂ ਇੱਕ ਸ਼ਬਦ ਬੋਲਣਾ ਭੁੱਲ ਗਈ ਸੀਗੀ ਕਿ ਜਿਹੜਾ ਅਕਾਲੀ ਦਲ ਵੇਲੇ ਜਿਹੜੇ ਮਾਫੀਆ ਚੱਲਦੇ ਸੀ, ਜਿਹੜੇ ਕੈਪਟਨ ਸਰਕਾਰ ਵੇਲੇ ਇਨ ਬਿਨ ਮਾਫੀਏ ਚੱਲਦੇ ਨੇ, ਉਹਨਾਂ ਮਾਫੀਆਂ ਨੂੰ ਪੰਜਾਬ 'ਚੋਂ ਪੂਰੀ ਤਰ੍ਹਾਂ ਦੇ ਨਾਲ ਖਤਮ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅੱਗੇ ਲੈ ਕੇ ਆਉਣਾ ਇਹ ਪਹਿਲਾ ਫਰਜ਼ ਰਹੂਗਾ ਕਿ ਬਿਲਕੁਲ ਟਰਾਂਸਪੇਰੈਂਸੀ ਤੇ ਇਮਾਨਦਾਰੀ ਦੇ ਨਾਲ। ਇੱਕ ਬੜੀ ਮਹੱਤਵਪੂਰਨ ਚੀਜ਼ ਹੈ ਕਿ ਪੰਜਾਬ ਦੇ ਵਿੱਚ ਜੇ ਆਪਾਂ ਮਸਲਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਮਸਲੇ ਹੈ ਜਿਹੜੇ ਰਾਜਨੀਤਿਕ ਪੱਖ ਤੋਂ ਹਾਲੇ ਤੱਕ ਵਿਚਾਰੇ ਨਹੀਂ ਜਾ ਰਹੇ ਹੈ। ਜਿਹਦੇ ਵਿੱਚ ਆਪਾਂ ਗੱਲ ਕਰੀਏ, ਸਭ ਤੋਂ ਅਹਿਮ ਮਸਲਾ ਹੈ ਪੰਜਾਬ ਦੇ ਪਾਣੀਆਂ ਦਾ ਮਸਲਾ। ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਭਵਾਨੀਗੜ੍ਹ ਕੋਲੇ ਜਿਹੜਾ ਕੈਮੀਕਲ ਵਾਲਾ ਪਾਣੀ ਹੈ ਜਿਹੜਾ ਉਹ ਟਿਊਬਵੈੱਲ ਦੇ ਵਿੱਚੋਂ ਨਿਕਲਦਾ ਆ ਰਿਹਾ। ਪੰਜਾਬ ਦੀ ਧਰਤੀ ਲਗਾਤਾਰ ਬੰਜਰ ਹੋਣ ਦੇ ਕਿਨਾਰੇ ਆ, ਪਾਣੀ ਲਗਾਤਾਰ ਕੱਢਿਆ ਜਾ ਰਿਹਾ, ਕੈਮੀਕਲਸ ਦਰਿਆਵਾਂ ਦੇ ਵਿੱਚ ਸੁੱਟੇ ਜਾ ਰਹੇ ਨੇ, ਨਹਿਰਾਂ ਦਾ ਪਾਣੀ ਗੰਦਲਾ ਹੋ ਰਿਹਾ। ਸੋ ਇਹ ਜਿਹੜੀ ਰਾਜਨੀਤਿਕ ਤੌਰ ਤੇ ਇਹਨਾਂ ਵਿਸ਼ਿਆਂ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ, ਬੇਰੁਜ਼ਗਾਰੀ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ? ਮੈਂ ਇਸ ਗੱਲ ਦਾ ਮੈਂ ਜਵਾਬ ਜਿਹੜਾ ਦੇਣਾ ਚਾਹੁੰਦੀ ਹਾਂ ਕਿ ਮੈਨੂੰ ਪਹਿਲੀ ਗੱਲ ਤਾਂ ਪੂਰਾ ਪੰਜਾਬ ਇਸ ਗੱਲ ਨੂੰ ਜਾਣਦਾ ਕਿ ਜੇ ਪੰਜਾਬ ਦੇ ਪਾਣੀਆਂ ਦਾ ਸੌਦਾ ਕਿਸੇ ਨੇ ਕੀਤਾ ਤਾਂ ਕਿਸੇ ਤੇ ਅੱਖੋਂ ਪਰੋਖੇ ਨਹੀਂ ਹੈਗਾ। ਉਹਦੇ 'ਚ ਕਿਹਦਾ ਯੋਗਦਾਨ ਆ ਉਹਨੂੰ ਕੋਈ ਭੁੱਲ ਨਹੀਂ ਸਕਦਾ। ਕੈਪਟਨ ਅਮਰਿੰਦਰ ਤੋਂ ਲੈ ਕੇ ਬਾਦਲ ਪਰਿਵਾਰ ਤੋਂ ਲੈ ਕੇ ਪੰਜਾਬ ਅੱਜ ਇਸ ਰੁੱਖ ਤੇ ਪਹੁੰਚ ਗਿਆ ਕਿ ਸਾਡਾ ਕਿਸਾਨ, ਸਾਡਾ ਅੰਨਦਾਤਾ ਜਿਹੜਾ ਸਾਨੂੰ 2 ਵੇਲੇ ਰੋਟੀ ਦਿੰਦਾ, ਉਹਨੂੰ ਵੀ ਮਜਬੂਰ ਕਰ ਦਿੱਤਾ ਬਾਰਡਰਾਂ ਤੇ ਬੈਠਣ ਦੇ ਲਈ। ਔਰ ਪੰਜਾਬ ਦਾ ਯੂਥ, ਪੰਜਾਬ ਦੀ ਜਵਾਨੀ ਇਹਨਾਂ ਲੋਕਾਂ ਨੇ ਨਸ਼ੇ ਦੇ ਵਿੱਚ ਬਰਬਾਦ ਕਰ ਦਿੱਤੀ। ਔਰ ਜਦੋਂ ਤੱਕ ਨੌਕਰੀਆਂ ਦੇਣ ਦੀ ਗੱਲ ਆਉਂਦੀ ਸੀਗੀ ਤਾਂ ਇਹ ਪੂਰੇ ਪੰਜਾਬ ਦੇ ਉਸ ਮੁੰਡੇ ਕੁੜੀਆਂ ਨੂੰ ਭੁੱਲ ਗਏ। ਔਰ ਜਿਹੜੇ ਅੱਜ ਲਗਾਤਾਰ ਮੋਤੀ ਮਹਿਲ ਦਾ ਘਰਾਓ ਕਰਦੇ ਹੋਏ ਸਿਰ 'ਚ ਡੰਡੇ ਖਾ ਰਿਹਾ, ਉਹ ਯਾਦ ਨਹੀਂ ਕੈਪਟਨ ਅਮਰਿੰਦਰ ਨੂੰ। ਇਹ ਨੌਕਰੀਆਂ ਦੇ ਰਹੇ ਨੇ ਆਪਣੇ ਐਮਐਲਏ, ਆਪਣੇ ਐਮਪੀਆਂ ਦੇ ਮੁੰਡੇ ਕੁੜੀਆਂ ਨੂੰ। ਸੋ ਕਹਿਣ ਦਾ ਮਤਲਬ ਕਿ ਅੱਜ ਜੇ ਪੰਜਾਬ ਖੋਖਲਾ ਹੋ ਗਿਆ, ਪੰਜਾਬ 'ਚ ਅੱਜ ਜੇ ਰੱਜ ਕੇ ਮਾਫੀਏ ਚੱਲਦੇ ਨੇ, ਪੰਜਾਬ 'ਚ ਜੇ ਅੱਜ ਰੱਜ ਕੇ ਨਾਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਨੇ, ਪੰਜਾਬ ਅੱਜ ਜੇ ਆਪਣੇ ਲੀਹਾਂ ਤੋਂ ਕਿਸੇ ਨੇ ਲਾ ਕੇ ਰੱਖ ਦਿੱਤਾ ਤਾਂ ਇਹ ਕੋਈ ਹੋਰ ਨਹੀਂ, ਇਹ ਬਾਦਲ ਪਰਿਵਾਰ ਤੋਂ ਲੈ ਕੇ ਕੈਪਟਨ ਅਮਰਿੰਦਰ ਦੀ ਸਰਕਾਰ ਜਿਨ੍ਹਾਂ ਨੇ ਪੰਜਾਬ 'ਚ ਸੱਤਾ ਹੰਢਾਈ ਆ ਤੇ ਪੰਜਾਬ ਨੂੰ ਅੱਜ ਬਿਲਕੁਲ ਮਤਲਬ ਚਾਹੇ ਉਹ ਪਾਣੀ ਦੇ ਲੈਵਲ ਦੀ ਗੱਲ ਕਰੀਏ, ਚਾਹੇ ਅਸੀਂ ਜ਼ਮੀਨ ਦੀ ਗੱਲ ਕਰੀਏ, ਚਾਹੇ ਅਸੀਂ ਕਿਸਾਨ ਦੀ ਗੱਲ ਕਰੀਏ, ਚਾਹੇ ਅਸੀਂ ਮਜ਼ਦੂਰ ਦੀ ਗੱਲ ਕਰੀਏ, ਹਰ ਵਰਗ ਪੰਜਾਬ ਦਾ ਬੱਚਾ ਜ਼ਰੂਰ ਰਿਹਾ। ਤੇ ਕਿਹਦੀ ਵਜ੍ਹਾ ਨਾਲ ਆ?
ਇਹਨਾਂ ਦੋਹਾਂ ਪਰਿਵਾਰਾਂ ਦੀ ਵਜ੍ਹਾ ਨਾਲ ਇਹਨਾਂ ਨੂੰ ਕੋਈ ਪੰਜਾਬ 'ਚ ਮਾਫ ਨਹੀਂ ਕਰੂਗਾ। ਆਪਣੇ ਕੋਲੇ ਜਿਹੜੇ ਹੈਗੇ ਜਿਹੜੇ ਵੀ ਇਹਨਾਂ ਚੀਜ਼ਾਂ ਤੋਂ ਬਚਣ ਲਈ ਜਾਂ ਇਹਨਾਂ ਗੱਲਾਂ ਤੋਂ ਪੰਜਾਬ ਨੂੰ ਬਚਾਉਣ ਲਈ, ਕਿਉਂਕਿ ਮਸਲੇ ਵਿਚਾਰੇ ਜਾ ਰਹੇ ਹੈ, ਮਸਲਿਆਂ ਦੇ ਉੱਪਰ ਗੱਲਾਂ ਕੀਤੀਆਂ ਜਾ ਰਹੀਆਂ ਨੇ, ਰਾਜਨੀਤਿਕ ਤੌਰ ਤੇ ਭਾਸ਼ਣ ਦਿੱਤੇ ਜਾ ਰਹੇ ਨੇ, ਪਰ ਇਹਨਾਂ ਮਸਲਿਆਂ ਨੂੰ ਹੱਲ ਕਰਨ ਵਾਸਤੇ ਕਿਸੇ ਕਿਸਮ ਦਾ ਆਮ ਆਦਮੀ ਪਾਰਟੀ ਕੋਲ ਕੋਈ ਵਾਈਟ ਪੇਪਰ ਹੈ ਜਿਹੜਾ ਇਹਨਾਂ ਪਾਣੀਆਂ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਜਾਂ ਨੌਕਰੀਆਂ ਦੇਣ ਵਾਸਤੇ ਤਿਆਰ ਕੀਤਾ ਹੋਵੇ? ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣਦੀ ਆ ਤਾਂ ਮੈਂ ਇੱਕ ਗੱਲ ਠੋਕ ਕੇ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਅਰਵਿੰਦ ਕੇਜਰੀਵਾਲ ਉਹ ਲੀਡਰ ਆ ਬਈ ਜਿਹਨੇ, ਜਿੱਥੋਂ ਤੁਸੀਂ ਵਾਈਟ ਪੇਪਰ ਦੀ ਡਿਮਾਂਡ ਕਰ ਰਹੇ ਹੋ ਨਾ, ਜਿਹੜਾ ਕੋਈ ਪਲਾਨ ਆਊਟ ਅਸੀਂ ਪੰਜਾਬ 'ਚ ਦੇਵਾਂਗੇ ਉਹ ਬਿਨਾਂ ਪ੍ਰੈਕਟੀਕਲ ਐਗਜ਼ਿਸਟੈਂਸ ਤੋਂ ਨਹੀਂ ਦੇਵਾਂਗੇ, ਉਹ ਪ੍ਰੈਕਟੀਕਲੀ ਐਗਜ਼ਿਸਟ ਕਰਦਾ ਹੋਊਗਾ ਤੇ ਉਹ ਇੱਥੇ ਲਾਗੂ ਹੋਊਗਾ। ਮਤਲਬ ਦਿੱਲੀ 'ਚ, ਜੇ ਦਿੱਲੀ ਵਰਗੀ ਸਟੇਟ ਦੇ ਵਿੱਚ ਜਿੱਥੇ ਪੀਣ ਨੂੰ ਪਾਣੀ ਹੈ ਨਹੀਂ ਸੀ ਜੀ, ਖਤਮ ਸੀ, ਲੋਕ ਧਿਆਏ ਮਰਦੇ ਸੀ, ਭੁੱਖੇ ਮਤਲਬ ਬਿਲਕੁਲ ਪਿਆਸੇ ਸੀਗੇ, ਉੱਥੇ ਅੱਜ ਪਾਣੀ ਕਰ ਦਿੱਤਾ। ਦਿੱਲੀ ਵਰਗੀ ਸਟੇਟ 'ਚ ਅੱਜ 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਕਰੋਨਾ ਦੇ ਦਿਨਾਂ ਦੇ ਵਿੱਚ ਮਾਫ ਕਰਨਾ, ਇਹ ਸਾਡਾ ਰਾਸ਼ਨ ਵੀ ਖਾ ਗਏ, ਆਟਾ ਵੀ ਖਾ ਗਏ, ਇੱਥੇ ਜਿਹੜਾ ਦਿੰਦੇ ਸੀ ਗਰੀਬਾਂ ਨੂੰ, ਉਹਨਾਂ ਨੇ 5-5 ਹਜ਼ਾਰ ਜਿਹੜੇ ਆਟੋ ਚਲਾਉਂਦੇ ਸੀ ਡਰਾਈਵਰ ਸੀਗੇ ਉਹਨਾਂ ਦੀ ਵੀ ਖਾਤੇ ਦੇ ਵਿੱਚ ਪਾਏ। ਤੇ ਮਤਲਬ ਇਹ ਕਿਵੇਂ ਸੋਚ ਸਕਦੇ, ਸੋਚਿਆ ਵੀ ਨਹੀਂ ਜਾ ਸਕਦਾ ਕਿ ਅਰਵਿੰਦ ਕੇਜਰੀਵਾਲ ਜਿੱਥੇ ਸਾਡੇ ਨੈਸ਼ਨਲ ਕਨਵੀਨਰ ਨੇ, ਜਿੱਥੇ ਸਾਡੇ CM ਨੇ, ਮੁੱਖ ਮੰਤਰੀ ਨੇ ਦਿੱਲੀ ਦੇ, ਉੱਥੇ ਇੰਨੀ ਕੁ ਮੈਨੇਜਮੈਂਟ, ਇੰਨੀ ਕੁ ਆਫਟਰ ਆਲ ਇੱਕ ਉਹ ਉਸ ਰੈਂਕ ਤੋਂ ਮਤਲਬ ਆਪਣਾ ਰਿਜ਼ਾਈਨ ਦੇ ਕੇ ਪੰਜਾਬ ਲੋਕਾਂ ਦੀ ਸੇਵਾ ਲਈ ਉਤਰ ਕੇ ਆਏ ਨੇ, ਤੇ ਉਹ ਕਿਵੇਂ ਸੋਚ ਸਕਦੇ ਆ ਵੀ ਬਿਨਾਂ ਕੋਈ ਵਾਈਟ ਪੇਪਰ ਦਿੱਤੇ, ਬਿਨਾਂ ਕੋਈ ਪਲਾਨ ਆਊਟ ਦਿੱਤੇ, ਬਿਨਾਂ ਕੋਈ ਪ੍ਰੈਕਟੀਕਲੀ ਜਿਹੜੀ ਚੀਜ਼ ਨਹੀਂ ਐਗਜ਼ਿਸਟ ਕਰੂਗੀ ਪੰਜਾਬ ਦੇ ਲੋਕਾਂ ਦੇ ਨਾਲ। ਮੈਨੂੰ ਲੱਗਦਾ ਉਹ ਲੋਕਾਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ ਇਹ ਚੀਜ਼ਾਂ, ਕਿਉਂਕਿ ਵੈਰੀ ਸੂਨ, ਹਾਲੇ 7 ਮਹੀਨੇ ਪਏ ਨੇ। ਸੋ ਜਿਵੇਂ ਜਿਵੇਂ ਉਹਨਾਂ ਦਾ ਇੱਥੇ ਰਾਊਂਡ ਆਉਂਦਾ ਹੈ, ਜਿਵੇਂ ਜਿਵੇਂ ਪੰਜਾਬ 'ਚ ਆਉਂਦੇ ਆ ਫੇਰੀ ਪਾਉਣ, ਤਾਂ ਵੈਰੀ ਸੂਨ ਸਾਰੀਆਂ ਜਿਹੜੀਆਂ ਕੀ ਪਲਾਨ ਆਊਟਸ ਨੇ ਉਹ ਵੈਰੀ ਸੂਨ ਦੇਣਗੇ। ਆਪਾਂ ਪਾਣੀਆਂ ਦੀ ਗੱਲ ਕਰ ਰਹੇ ਹਾਂ ਨਾ, ਪਾਣੀਆਂ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤਾਂ ਉਦੋਂ ਪੰਜਾਬ ਦੇ ਪਾਣੀਆਂ ਦੇ ਨਾਲ ਨਾਲ ਹਰਿਆਣੇ ਨੂੰ ਦੇਣ ਵਾਲੇ ਹਿੱਸੇ ਦੀ ਗੱਲ ਆਉਂਦੀ ਆ। ਹਰਿਆਣਾ ਤੋਂ ਬਾਅਦ ਦਿੱਲੀ ਵੀ ਜਿਹੜਾ ਆਪਣਾ ਹੱਕ ਇਹਨਾਂ ਪਾਣੀਆਂ ਦੇ ਉੱਪਰ ਮੰਗਦਾ ਪਿਆ, ਤਾਂ ਫਿਰ ਕੇਜਰੀਵਾਲ ਸਾਹਿਬ ਦੇ ਨਾਲ ਜਿਹੜਾ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਹੈ, ਜਿਹੜਾ ਪੰਜਾਬ ਦੀ ਇਕਾਈ ਆ, ਉਹਦਾ ਪਾਣੀਆਂ ਦੇ ਵਿਸ਼ੇ ਦੇ ਉੱਪਰ ਕਿਸ ਤਰ੍ਹਾਂ ਦਾ ਸਟੈਂਡ ਹੋਊਗਾ, ਕਿਸ ਤਰ੍ਹਾਂ ਦੀ ਉਹਨਾਂ ਦੀ ਉਹ ਜੋ ਪੰਜਾਬ ਦਾ ਹੱਕ ਹੋਊਗਾ ਉਹ ਪੰਜਾਬ ਨੂੰ ਦਿੱਤਾ ਜਾਊਗਾ। ਪਰ ਕਈ ਵਾਰ ਕੇਜਰੀਵਾਲ ਸਾਹਿਬ ਦਿੱਲੀ ਤੋਂ ਬਿਆਨ ਦੇ ਚੁੱਕੇ ਆ ਕਿ ਦਿੱਲੀ ਨੂੰ ਪਾਣੀ ਜਿਹੜਾ ਉਹਨਾਂ ਦਾ ਹੱਕ ਆ ਜਿਹੜਾ ਬਣਦਾ ਉਹ ਦੇਣਾ ਚਾਹੀਦਾ। ਬੜੀਆਂ ਚੀਜ਼ਾਂ ਜਿਹੜੀਆਂ ਮੈਨੂਪੂਲੇਟ ਹੋ ਕੇ ਆਉਂਦੀਆਂ ਨੇ, ਜਦੋਂ ਜਿਹੜੀਆਂ ਗੱਲਾਂ ਮਤਲਬ ਟਰੈਵਲ ਹੋ ਕੇ ਆਉਂਦੀਆਂ ਨੇ ਉਹਨਾਂ ਦੇ ਬੜਾ ਕੁਝ ਐਡੀਸ਼ਨ ਹੋ ਜਾਂਦਾ ਹੈ। ਤੇ ਜੇ ਪੰਜਾਬ ਲਈ ਆ ਰਹੇ ਨੇ, ਪੰਜਾਬ ਨੂੰ ਜੋ ਕਹਿ ਕੇ ਜਾਣਗੇ ਤਾਂ ਅਰਵਿੰਦ ਕੇਜਰੀਵਾਲ ਉਹੀ ਕਹਿ ਕੇ ਜਾਣਗੇ ਜੋ ਪੰਜਾਬ ਲਈ ਉਹ ਕਰ ਸਕਦੇ ਹੋਣਗੇ। ਪਿੱਛੇ ਜੇ ਬਿਜਲੀ ਦੀ ਅਨਾਉਂਸਮੈਂਟ ਕੀਤੀ ਆ ਕੇ ਕਿ ਬਿਜਲੀ ਦੀ ਗਰੰਟੀ ਕੀਤੀ ਆ, ਉਹ ਇਹ ਵੀ ਕਹਿ ਸਕਦੇ ਸੀਗੇ ਕਿ ਸਾਡੀ ਸਰਕਾਰ ਬਣਦੇ ਆ ਅਸੀਂ ਮਤਲਬ ਨੈਕਸਟ ਹੀ ਅਸੀਂ ਬਿਜਲੀ 24 ਘੰਟੇ ਕਰ ਦਾਂਗੇ। ਇਹ ਕਹਿਣ ਦੀ ਕੀ ਲੋੜ ਸੀ ਕਿ ਬਈ ਸਾਨੂੰ 24 ਘੰਟੇ ਕਰਨ ਦੇ ਲਈ ਸਾਨੂੰ ਪੰਜਾਬ 'ਚ ਟਾਈਮ ਚਾਹੀਦਾ ਹੋਊਗਾ। ਸੋ ਕਹਿਣ ਦਾ ਮਤਲਬ ਆ ਕਿ ਉਨੀ ਗੱਲ ਹੀ ਕਰਨਗੇ ਉਹ ਜਿੰਨੀ ਕੁ ਉਹ ਲਾਗੂ ਕਰ ਸਕਦੇ ਹੋਏ, ਜਿਹੜੀ ਉਹ ਕਰ ਸਕਦੇ ਹੋਏ। ਔਰ ਮੈਂ ਬਿਲਕੁਲ ਸ਼ੋਰ ਹਾਂ ਅੱਜ ਤੱਕ ਇਹਨਾਂ ਤੋਂ ਹਸਪਤਾਲ ਨਹੀਂ ਬਣੇ, ਚਾਹੇ ਅਕਾਲੀ ਦਲ ਦੀ ਸਰਕਾਰ ਆ ਚਾਹੇ ਕਾਂਗਰਸ ਦੀ, ਅੱਜ ਤੱਕ ਇਹਨਾਂ ਤੋਂ ਸਕੂਲ ਨਹੀਂ ਬਣੇ। ਸਕੂਲ ਦੇ ਡਾਟੇ ਇਦਾਂ ਪੇਸ਼ ਕਰ ਦਿੱਤੇ, ਅੰਕੜਿਆਂ ਦੀ ਸਰਕਾਰ, ਅੰਕੜੇ ਮਤਲਬ ਐਜੂਕੇਸ਼ਨ ਮਿਨਿਸਟਰ ਇੱਕ ਅੰਕੜਿਆਂ ਦੇ ਮਿਨਿਸਟਰ ਬਣ ਕੇ ਰਹਿ ਗਏ। ਤੇ ਆਮ ਆਦਮੀ ਪਾਰਟੀ ਦਿੱਲੀ ਸਰਕਾਰ ਦੀ ਕੀ ਰੀਸੇ ਕਰ ਲੈਣਗੇ ਦੱਸੋ। ਸੋ ਆਮ ਆਦਮੀ ਪਾਰਟੀ ਕਹਿਣ ਦਾ ਮਤਲਬ ਹਰ ਚੀਜ਼ ਨੂੰ ਪ੍ਰੈਕਟੀਕਲ ਐਗਜ਼ਿਸਟੈਂਸ ਵਿੱਚ ਲਾਗੂ ਕਰਕੇ ਜਿਹੜੀ ਲੈ ਕੇ ਆਉਗੀ। ਆਪਾਂ ਬਿਜਲੀ ਦੀ ਗੱਲ ਕੀਤੀ ਹੈ, ਤੁਸੀਂ ਬਿਜਲੀ ਦੇ ਅੰਕੜਿਆਂ ਦੀ ਗੱਲ ਕੀਤੀ ਹੈ, ਬਿਜਲੀ ਦੇਣ ਦੀ, ਇਹਦੇ 'ਚ ਇੱਕ ਬੜਾ ਜਿਹੜਾ ਆਮ ਲੋਕਾਂ ਦੇ ਵਿੱਚ ਇੱਕ ਸਵਾਲ ਉੱਠ ਰਿਹਾ ਕਿ ਸਾਨੂੰ ਮੁਫਤ ਨਾ ਦਿੱਤਾ ਜਾਵੇ, ਸਾਨੂੰ ਚੀਜ਼ਾਂ ਮੁਫਤ ਨਾ ਦਿੱਤੀਆਂ ਜਾਣ, ਸਾਨੂੰ ਇਸ ਕਾਬਲ ਬਣਾਇਆ ਜਾਵੇ ਕਿ ਅਸੀਂ ਆਪਣੇ ਗੁਜ਼ਾਰੇ ਦੀ ਜਿਹੜੀ ਚੀਜ਼ ਸਾਨੂੰ ਲੋੜ ਆ ਉਸ ਚੀਜ਼ ਨੂੰ ਅਸੀਂ ਖਰੀਦ ਸਕੀਏ, ਅਸੀਂ ਇੰਨੇ ਕੈਪੇਬਲ ਹੋਈਏ। ਮੁਫਤ ਨਹੀਂ ਆ, ਇਹ ਲੋਕਾਂ ਦਾ ਹੀ ਪੈਸਾ, ਲੋਕਾਂ ਦਾ ਹੀ ਪੈਸਾ ਤੇ ਲੋਕਾਂ ਤੇ ਹੀ ਇਹਦੀ ਇਨਵੈਸਟਮੈਂਟ ਹੋਈ। ਮੈਂ ਨਾ ਪਿਛਲੇ ਦਿਨੀ ਜੋ ਸਾਬਕਾ ਚੇਅਰਮੈਨ ਨੇ PSPCL ਦੇ, ਉਹਨਾਂ ਦੀ ਇੰਟਰਵਿਊ ਕੀਤੀ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਕਿਸਾਨਾਂ ਨੂੰ ਬਿਜਲੀ ਮੁਫਤ ਦਿੱਤੀ ਜਾ ਰਹੀ ਆ ਉਹਦਾ ਪੈਸਾ ਪੰਜਾਬ ਸਰਕਾਰ 6000 ਕਰੋੜ ਰੁਪਈਆ ਜਿਹੜੀ ਪੇ ਕਰਦੀ ਆ PSPCL ਨੂੰ। ਮਤਲਬ ਉਹ ਕਿਸੇ ਹੋਰ ਟੈਕਸ 'ਚੋਂ ਪੈਸਾ ਲੈ ਕੇ ਪੰਜਾਬ ਸਰਕਾਰ ਉਸ ਪੈਸੇ ਨੂੰ ਇਕੱਤਰ ਕਰਕੇ ਬਕਾਇਦਾ PSPCL ਨੂੰ ਦਿੰਦੀ ਆ। ਮਤਲਬ ਇੱਧਰਲੇ ਹੱਥ ਨਾਲ ਆਪਾਂ ਮੁਫਤ ਚੀਜ਼ ਦੇ ਰਹੇ ਹਾਂ,
ਸਬਸਿਡੀ ਦੇ ਰਹੇ ਹਾਂ ਤੇ ਦੂਜੇ ਪਾਸੋਂ ਸਾਰੇ ਲੋਕਾਂ ਤੋਂ ਉਹ ਪੈਸਾ ਇਕੱਤਰ ਕੀਤਾ ਜਾ ਰਿਹਾ। ਮੈਂ ਤਾਂ ਤੁਹਾਨੂੰ ਉਹੀ ਤਾਂ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਕਿ ਜਿਹੜੀ ਅਕਾਲੀ ਦਲ ਦੀ ਸਰਕਾਰ ਹੁਣ ਤੱਕ ਪੰਜਾਬ 'ਚ ਰਹੇਗੀ, ਜਿਹੜੀ ਕਾਂਗਰਸ ਦੀ ਰਹੇਗੀ, ਪੰਜਾਬ ਖਤਮ ਹੀ ਇਹਨਾਂ ਦੇ ਪੈਰਾਂ ਤੋਂ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਦਿੱਲੀ ਦੇ ਵਿੱਚ ਜਿਹੜੀਆਂ ਐਗਜ਼ਾਮਪਲਸ ਸੈੱਟ ਕੀਤੀਆਂ ਹੋਈਆਂ ਨੇ ਉਹ ਆਪਣੇ ਆਪ ਦੇ ਵਿੱਚ ਰਿਕਾਰਡ ਉਹਨਾਂ ਨੇ ਕਾਇਮ ਕੀਤਾ ਤੇ ਉਹ ਬੋਲਦੀਆਂ ਨੇ। ਸੋ ਲੈਟਸ ਵੇਟ ਫॉर ਕਿ ਜਿਹੜਾ ਟਾਈਮ ਰਹਿ ਗਿਆ 7 ਮਹੀਨਿਆਂ ਦਾ ਸਾਰਾ ਕੁਝ ਸਾਹਮਣੇ ਆ ਜਾਣਾ। ਹਜੇ ਤਾਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਈ ਤੇ ਆਪਾਂ ਪਹਿਲਾਂ ਹੀ ਜਿਹੜੀਆਂ ਇਹ ਪਲੱਸ ਮਾਈਨਸ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਇਹ ਨਹੀਂ ਕਰ ਸਕਦੇ। ਪਰ ਮੈਂ ਇੱਕ ਗੱਲ ਦਾਅਵੇ ਨਾਲ ਫਿਰ ਮੈਂ ਦੁਬਾਰਾ ਰਿਪੀਟ ਕਰ ਦਿਆਂ ਕਿ ਅੱਜ ਤੱਕ ਇਹਨਾਂ ਤੋਂ ਸਕੂਲ ਇੱਥੇ ਨਹੀਂ ਬਣੇ, ਉੱਥੇ ਸਕੂਲ ਤੁਸੀਂ ਦਿੱਲੀ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਹਸਪੀਟਲ ਇੱਥੇ ਨਹੀਂ ਬਣੇ, ਤੁਸੀਂ ਦਿੱਲੀ ਦੇ ਵਿੱਚ ਹਸਪੀਟਲ ਚੈੱਕ ਕਰ ਸਕਦੇ ਹੋ। 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ ਦਿੱਲੀ ਦੇ ਵਿੱਚ ਜ਼ੀਰੋ ਆਉਂਦਾ ਹੈ। ਉੱਥੇ ਮੈਨੇਜਮੈਂਟ ਜਦੋਂ ਬੋਲਦੀ ਹੈ ਤਾਂ ਵਾਈ ਨਾਟ ਇਨ ਪੰਜਾਬ। ਮੈਨੂੰ ਲੱਗਦਾ ਕਿ ਇਹਨਾਂ ਸਵਾਲਾਂ ਦਾ ਕਾਰਨ ਇਹ ਹੋ ਜਾਂਦਾ ਹੈ ਕਿ ਪੰਜਾਬ ਦੇ ਲੋਕ ਇੱਕ ਵਾਰੀ ਧੋਖਾ ਖਾ ਚੁੱਕੇ ਆ। ਪੰਜਾਬ ਦੇ ਲੋਕਾਂ ਨੇ 5 ਸਾਲ ਉਸ ਚੀਜ਼ ਨੂੰ ਹੰਢਾਇਆ ਕਿ ਉਹਨਾਂ ਨੇ ਇੱਕ ਗਲਤ ਪਾਰਟੀ ਦੀ ਚੋਣ ਕੀਤੀ ਤਾਂ ਉਸ ਤੋਂ ਬਾਅਦ ਉਸ ਚੀਜ਼ ਨੂੰ ਭੁਗਤਿਆ ਵੀ 5 ਸਾਲ ਭੁਗਤੇ, ਕਿਉਂਕਿ ਸਾਡੇ ਕੋਲੇ ਰੀਕਾਲ ਦੀ ਆਪਸ਼ਨ ਨਹੀਂ ਹੈ, ਸਾਡੇ ਕੋਲੇ ਵਾਪਸ ਬੁਲਾਉਣ ਦੀ ਜਿਹੜੀ ਆਪਸ਼ਨ ਹੈ ਉਹ ਹਜੇ ਸੰਵਿਧਾਨਕ ਤੌਰ ਤੇ ਸਾਡੇ ਹੱਥ ਦੇ ਵਿੱਚ ਨਹੀਂ ਹੈ। ਆਖਰੀ ਸਵਾਲ ਤੁਹਾਨੂੰ ਕਰ ਰਿਹਾ, ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ? ਪੰਜਾਬ ਦੇ ਦੇਖੋ ਸਾਰੇ ਮੇਰੇ ਬਜ਼ੁਰਗ, ਮੇਰੇ ਵੀਰ, ਸਾਰੇ ਕਿਸਾਨ, ਮਤਲਬ ਹਰ ਉਸ ਵਰਗ ਦੇ ਲੋਕ ਨੇ ਤੇ ਮੈਂ ਬਤੌਰ ਪੰਜਾਬ ਦੀ ਧੀ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਇਸ ਵਾਰੀ ਦਾ ਮੌਕਾ ਸਾਡੇ ਸਾਰੇ ਕੋਲ ਆ ਕਿ ਡਟ ਕੇ ਆਪਾਂ ਇਕੱਠੇ ਹੋ ਕੇ ਇਕਜੁੱਟ ਆਉਣ ਵਾਲਾ ਜਿਹੜਾ 22 ਦਾ ਸਮਾਂ ਸੰਭਾਲੀਏ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈਏ ਔਰ ਇਹਨਾਂ ਕਰਪਟ ਪਾਰਟੀਆਂ ਨੂੰ, ਕਰਪਟ ਲੀਡਰਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕਰੀਏ। ਸੋ ਇਹ ਸਨ ਪ੍ਰੋਫੈਸਰ ਬਲਜਿੰਦਰ ਕੌਰ ਜੋ ਕਿ ਆਮ ਆਦਮੀ ਪਾਰਟੀ ਤੋਂ ਵਿਧਾਇਕ ਨੇ ਤਲਵੰਡੀ ਸਾਬੋ ਤੋਂ। ਇਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜੋ ਏਜੰਡੇ ਨੇ, ਜਿਨ੍ਹਾਂ ਏਜੰਡਿਆਂ ਦੇ ਉੱਪਰ 2022 ਦੀ ਚੋਣ ਲੜੀ ਜਾਣੀ ਹੈ, ਸਿਸਟਮ ਉਹੀ ਹੋਊਗਾ ਜਿਹੜਾ ਦਿੱਲੀ ਦੇ ਵਿੱਚ ਇਹਨਾਂ ਵੱਲੋਂ ਜੋ ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਜੋ ਇੱਕ ਸੈਟਅਪ ਦਿੱਲੀ ਦੇ ਵਿੱਚ ਦਿੱਤਾ ਗਿਆ ਉਹੀ ਸੈਟਅਪ ਪੰਜਾਬ ਦੇ ਵਿੱਚ ਦੇਣ ਦੀ ਗੱਲ ਇਹਨਾਂ ਵੱਲੋਂ ਕਹੀ ਜਾ ਰਹੀ ਹੈ। ਪਰ ਕੀ ਹੁੰਦਾ ਹੈ, ਕਿਵੇਂ ਹੁੰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਵੋਟ ਦਾ ਅਧਿਕਾਰ ਲੋਕਾਂ ਦੇ ਹੱਥ ਹੈ। ਲੋਕਾਂ ਨੇ ਵੋਟ ਦੇਣੀ ਹੈ, ਕਿਸ ਪਾਰਟੀ ਨੂੰ ਦਿੰਦੇ ਹੈ, ਕਿਸ ਆਧਾਰ ਤੇ ਦਿੰਦੇ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਜੁੜੇ ਰਹੋ ਇੰਡੋਸ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ? ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਹੈ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦਾ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਦਲ ਸਾਹਿਬ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤੇ ਤਾਂ ਵੋਟ ਪਾ ਦਿਓ? ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਕਿੱਥੇ ਕਮੀ ਰਹੀ ਹੈ? ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦ ਰੀਜ਼ਨ ਵੀ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ। ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ, ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਉਹਨਾਂ ਲੀਡਰ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਮੈਂ ਇੱਕ ਗੱਲ ਸਮਝਦੀ ਹਾਂ ਜੀ
ਕਿ ਚਾਹੇ ਉਹ ਅਕਾਲੀ ਦਲ ਹੈ ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਿਆਸਤ ਇੱਕ ਵਾਰ ਪੂਰੀ ਤਰ੍ਹਾਂ ਨਾਲ ਸਰਗਰਮ ਆ। ਚਾਹੇ ਹਜੇ ਵਿਧਾਨ ਸਭਾ ਇਲੈਕਸ਼ਨ ਦਾ ਟਾਈਮ ਜਿਹੜਾ ਥੋੜਾ ਦੂਰ ਹੈ, ਪਰ ਇੱਕ ਵਾਰ ਜਿਹੜੀ ਸਿਆਸਤ ਦੇ ਵਿੱਚ ਪੂਰੀ ਗਰਮੀ ਆ ਚੁੱਕੀ ਹੈ, ਕਿਉਂਕਿ ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਦਿੱਲੀ ਤੋਂ ਚੱਲ ਕੇ ਪੰਜਾਬ ਦੇ ਵਿੱਚ ਆਉਂਦੇ ਆ ਤੇ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਸਿਆਸਤ ਦੇ ਮਾਹੌਲ ਨੂੰ ਪੂਰੀ ਤਰ੍ਹਾਂ ਨਾਲ ਗਰਮ ਕਰ ਦਿੱਤਾ। ਜਦੋਂ ਉਹ 300 ਯੂਨਿਟ ਦੀ ਗੱਲ ਕਰਦੇ ਆ ਕਿ ਹਰ ਇੱਕ ਵਰਗ ਨੂੰ ਪੰਜਾਬ ਦੇ ਵਿੱਚ 300 ਯੂਨਿਟ ਜਿਹੜੀ ਬਿਜਲੀ ਆ ਮੁਫਤ ਦਿੱਤੀ ਜਾਊਗੀ। ਸੋ ਅੱਜ ਇਸੇ ਵਿਸ਼ੇ ਤੇ ਗੱਲ ਕਰਾਂਗੇ, ਪੰਜਾਬ ਦੀ ਸਿਆਸਤ ਤੇ ਗੱਲ ਕਰਾਂਗੇ, ਆਮ ਆਦਮੀ ਪਾਰਟੀ ਵੱਲੋਂ ਕੀਤੀਆਂ ਜਾਣ ਵਾਲੀਆਂ ਚੋਣ ਗਤੀਵਿਧੀਆਂ ਤੇ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਬਲਜਿੰਦਰ ਕੌਰ ਜੀ, ਜੋ ਕਿ ਵਿਧਾਇਕ ਨੇ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਾਰਿਆਂ ਦਾ। ਬਲਜਿੰਦਰ ਕੌਰ ਜੀ, ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਪੰਜਾਬ ਆਉਂਦੇ ਆ, ਇੱਕ ਮੈਂ ਸਮਝਦਾ ਕਿ ਅਚਨਚੇਤ ਇੱਕ ਪ੍ਰੋਗਰਾਮ ਬਣਦਾ ਤੇ ਉਸ ਪ੍ਰੋਗਰਾਮ ਦੌਰਾਨ ਚੰਡੀਗੜ੍ਹ ਆ ਕੇ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਐਲਾਨ ਕਰਕੇ ਵਾਪਸ ਜਾਣਾ, ਇਹ ਇੱਕ ਮਤਲਬ ਇਸ ਚੀਜ਼ ਨੂੰ ਪਹਿਲਾਂ ਪਲਾਨ ਆਊਟ ਕੀਤਾ ਗਿਆ ਸੀ ਜਾਂ ਇੱਕ ਜਲਦੀ ਦੇ ਵਿੱਚ ਲਿਆ ਗਿਆ ਫੈਸਲਾ? ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਕਾਂਗਰਸ ਨੇ ਇਸ ਚੀਜ਼ ਦਾ ਐਲਾਨ ਕਰਨਾ ਸੀ ਤੇ ਉਸ ਤੋਂ ਪਹਿਲਾਂ ਹੀ ਜਿਹੜਾ ਕੇਜਰੀਵਾਲ ਸਾਹਿਬ ਆ ਕੇ ਇਸ ਐਲਾਨ ਨੂੰ ਕਰਕੇ ਚਲੇ ਜਾਂਦੇ ਆ। ਨਹੀਂ, ਵੈਸੇ ਤਾਂ ਦੇਖੋ 4.5 ਸਾਲਾਂ ਤੋਂ ਪੰਜਾਬ ਦੇ ਲੋਕ ਕਾਂਗਰਸ ਨੂੰ ਦੇਖ ਰਹੇ ਸੀਗੇ ਕਿ ਕਾਂਗਰਸ ਸਰਕਾਰ ਨੇ ਬਹੁਤ ਵੱਡੇ ਵਾਅਦੇ ਕੀਤੇ ਸੀਗੇ ਜਦੋਂ ਸਰਕਾਰ ਬਣਾਉਣੀ ਸੀਗੀ, ਤੇ ਜਿੱਥੇ ਵਾਅਦਿਆਂ ਦੀ ਲਿਸਟ ਆਈ ਸੀਗੀ, ਵਾਅਦਿਆਂ ਦੀ ਲਿਸਟ ਦੇ ਵਿੱਚ ਕਰਜ਼ੇ ਮਾਫੀ ਦੀ ਗੱਲ ਹੋਈ, ਕਰ ਨੌਕਰੀ ਦੀ ਗੱਲ ਹੋਈ, ਤੇ ਜਾਂ ਫਿਰ ਜਿਹੜੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਆ ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਹੋਈ। ਤਾਂ ਉਹਦੇ 'ਚ ਇੱਕ ਵਾਅਦਾ ਇਹ ਵੀ ਕੀਤਾ ਸੀਗਾ ਕਿ ਕਾਂਗਰਸ ਦੀ ਸਰਕਾਰ ਬਣਦਿਆਂ ਅਸੀਂ ਮਤਲਬ ਜਿਹੜੇ ਅਕਾਲੀ ਦਲ ਵੇਲੇ ਪ੍ਰਾਈਵੇਟ ਥਰਮਲਾਂ ਦੇ ਨਾਲ ਸਮਝੌਤੇ ਹੋਏ ਨੇ ਸਾਰੇ ਦੇ ਸਾਰੇ ਰਿਵਾਈਜ਼ ਕਰਕੇ ਪੰਜਾਬ ਨੂੰ ਅਸੀਂ ਸਸਤੀ ਬਿਜਲੀ ਦੇਵਾਂਗੇ। ਤੇ ਉਹ ਵਾਅਦਾ ਜਿਹੜਾ ਇੱਕ ਪ੍ਰਾਇਓਰਿਟੀ ਬੇਸਿਸ ਤੇ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ, ਤੇ ਪੰਜਾਬ ਦੇ ਲੋਕਾਂ ਨੇ ਇੰਨਾ ਮਾਣ ਦਿੱਤਾ ਕੈਪਟਨ ਸਰਕਾਰ ਨੂੰ ਕਿ ਇਹਨਾਂ ਨੂੰ ਜਿਤਾ ਕੇ ਇਹਨਾਂ ਨੂੰ ਕੁਰਸੀ ਤੇ ਬਿਠਾ ਦਿੱਤਾ। ਪਰ ਅਫਸੋਸ ਇਸ ਗੱਲ ਦਾ ਕਿ 4.5 ਸਾਲ ਬੀਤ ਗਏ। ਕਹਿਣ ਦਾ ਮਤਲਬ ਸੁਨੀਲ ਜਾਖੜ ਜਿਹੜੇ ਉਸ ਵੇਲੇ ਲੀਡਰ ਆਫ ਆਪੋਜੀਸ਼ਨ ਹੋਇਆ ਕਰਦੇ ਸੀਗੇ, ਤਾਂ ਲੀਡਰ ਆਫ ਆਪੋਜੀਸ਼ਨ ਹੋਣ ਦੇ ਨਾਂ ਤੇ ਨਾ ਮੈਨੂੰ ਯਾਦ ਆਈ ਰਿਮੈਂਬਰ ਕਿ ਜਦੋਂ ਕਹਿੰਦੇ ਹੁੰਦੇ ਸੀ ਕਿ 3500 ਕਰੋੜ ਦਾ ਘਟਾਲਾ ਹੈਗਾ ਪ੍ਰਾਈਵੇਟ ਥਰਮਲਾਂ ਦੇ ਨਾਲ ਹੋਇਆ। 3500 ਕਰੋੜ ਹੁੰਦਾ ਕਾਂਗਰਸ ਸਰਕਾਰ ਵੇਲੇ ਜਾ ਕੇ ਉਹ 600 ਕਰੋੜ ਦਾ ਹੋ ਗਿਆ। ਮਤਲਬ ਹਾਲੇ ਤੱਕ ਉਹਨੂੰ ਰਿਵਾਈਜ਼ ਕਰਨ ਦੀਆਂ ਗੱਲਾਂ, ਉਸ ਕੰਟਰੈਕਟ ਨੂੰ ਰੱਦ ਕਰਨ ਦੀਆਂ ਗੱਲਾਂ ਬਹੁਤ ਕੋਹਾਂ ਦੂਰ ਰਹਿ ਗਈਆਂ। ਤੇ ਪੰਜਾਬ ਦੇ ਲੋਕ ਜਿੱਥੇ ਕਰਜ਼ੇ ਤੋਂ ਦੁਖੀ, ਪੰਜਾਬ ਦੇ ਲੋਕ ਜਿੱਥੇ ਸਾਡੇ ਕਿਸਾਨ ਲਗਾਤਾਰ ਬਾਰਡਰਾਂ ਤੇ ਬੈਠੇ ਨੇ, ਧਰਨੇ ਮੁਜ਼ਾਹਰੇ ਕਰ ਰਹੇ ਨੇ, ਬਿਜਲੀ ਦੇ ਬਿੱਲਾਂ ਤੋਂ ਪੰਜਾਬ ਦਾ ਬੱਚਾ ਚਾਹੇ ਉਹ ਕਿਸੇ ਵੀ ਵਰਗ ਨੂੰ ਬਿਲੋਂਗ ਕਰਦਾ ਹੋਵੇ, ਉਹ ਇੰਨਾ ਕੁ ਸਤਾਇਆ ਹੋਇਆ ਸੀ ਇਸ ਸਰਕਾਰ ਦਾ ਕਿ ਅਰਵਿੰਦ ਕੇਜਰੀਵਾਲ ਦੇਖ ਰਹੇ ਸੀ ਲਗਾਤਾਰ ਕਿ ਪੰਜਾਬ ਦੇ ਨਾਲ ਕਿਸ ਤਰੀਕੇ ਦੇ ਨਾਲ ਜਿਹੜੀ ਕੈਪਟਨ ਅਮਰਿੰਦਰ ਦੀ ਸਰਕਾਰ ਉਹ ਵਧੀਕੀਆਂ ਕਰ ਰਹੀ ਹੈ। ਤੇ ਇੱਕ ਵੱਡਾ ਫੈਸਲਾ, ਇਹਨੂੰ ਇਹ ਨਹੀਂ ਕਹਿ ਸਕਦੇ ਕਿ ਅਚਨਚੇਤ, ਤਾਂ ਇਹ ਤਾਂ ਪੰਜਾਬ ਦੇ ਲੋਕਾਂ ਦੀ ਮੰਗ ਆ। ਪੰਜਾਬ ਇਹ ਚਾਹੁੰਦਾ ਆ ਕਿ ਸਾਨੂੰ ਸਸਤੀ ਬਿਜਲੀ ਚਾਹੀਦੀ ਆ, ਸਾਨੂੰ ਉਹ ਸਰਕਾਰ ਚਾਹੀਦੀ ਹੈ ਜਿਹੜੀ ਸਾਨੂੰ ਬਿਜਲੀ ਦੇ ਬਿੱਲ ਸਾਡੇ ਘੱਟ ਕਰ ਸਕੇ। ਇੱਕ ਹੋਰ ਬੜੀ ਵੱਡੀ ਇੱਥੇ ਗੱਲ, ਜਿਹੜਾ ਸਵਾਲ ਜ਼ਿਹਨ ਦੇ ਵਿੱਚ ਆਉਂਦਾ ਕਿ ਕਾਂਗਰਸ ਸਰਕਾਰ ਜਦੋਂ ਲਾਸਟ ਟਾਈਮ ਸੱਤਾ ਦੇ ਵਿੱਚ ਆਉਂਦੀ ਆ, ਬੜੇ ਵੱਡੇ ਵਾਅਦੇ ਕੀਤੇ ਗਏ, ਸੌਹਾਂ ਵੀ ਖਾਧੀਆਂ ਗਈਆਂ, ਹੋਰ ਵੀ ਜਿਹੜੇ ਬਹੁਤ ਸਾਰੇ ਦਿਲ ਲੁਭਾਵੇਂ ਲੋਕਾਂ ਨੂੰ ਆਫਰ ਹੈ ਜਿਹੜੇ ਉਹਨਾਂ ਦੇ ਸਾਹਮਣੇ ਰੱਖੇ ਗਏ। ਸੋ ਕਿਤੇ ਨਾ ਕਿਤੇ ਉਹਨਾਂ ਸਾਰੇ ਆਫਰਸ ਦੇ ਵਿੱਚੋਂ ਬਹੁਤ ਘੱਟ ਲੋਕਾਂ ਨੂੰ ਜਿਹੜਾ ਫਾਇਦਾ ਪਹੁੰਚਿਆ ਇਸ ਪੂਰੀ ਸਰਕਾਰ ਵੇਲੇ। ਹੁਣ 4.5 ਸਾਲ ਬੀਤਣ ਦੇ ਬਾਅਦ ਸਰਕਾਰ ਦੁਬਾਰੇ ਫਿਰ ਉਸੇ ਤਰ੍ਹਾਂ ਦੇ ਆਫਰ ਜਿਹੜੇ ਲੋਕਾਂ ਨੂੰ ਦੇ ਰਹੀ ਆ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ ਆ? ਸੀ ਤੁਸੀਂ ਬਹੁਤ ਜਿਹੜਾ ਸਵਾਲ ਆ ਇਹ ਬਹੁਤ ਸੋਹਣਾ ਕੀਤਾ ਪੁੱਟ ਅਪ, ਤੇ ਬਣਦਾ ਵੀ ਆ, ਕਿਉਂਕਿ ਪੰਜਾਬ ਕਿਸ ਤਰੀਕੇ ਦੇ ਨਾਲ ਆਮ ਆਦਮੀ, ਕਿਉਂਕਿ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਦੁੱਧ ਤੇ ਸੜੇ ਹੋਏ ਆ। ਬਲੀਵ ਕਿਵੇਂ ਕਰੇ ਜੀ,
ਦੇਖੋ, ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਬਿਲੀਵ ਕਰਨਾ ਪਊਗਾ, ਕਿਉਂਕਿ ਆਮ ਆਦਮੀ ਪਾਰਟੀ ਜੇ ਅੱਜ ਦਿੱਲੀ ਦੇ ਵਿੱਚ ਐਗਜ਼ਿਸਟ ਕਰ ਰਹੀ ਆ, ਦਿੱਲੀ 'ਚ ਸਰਕਾਰ ਆ, ਤਾਂ ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਆ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦੇ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਦਲ ਸਾਹਿਬ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤੇ ਤਾਂ ਵੋਟ ਪਾ ਦਿਓ? ਹਮੇਸ਼ਾ ਮਤਲਬ ਇੱਥੇ ਜਿਹੜੇ ਪੰਜਾਬ ਦੇ ਜਿਨ੍ਹਾਂ ਨੇ ਹੁਣ ਤੱਕ ਇੱਥੇ ਰਾਜ ਭਾਗ ਨੂੰ ਸਾਂਭਿਆ, ਇੱਕੋ ਗੱਲ ਮੈਂ ਤਾਂ ਸੁਣਦੀ ਆਈ ਹਾਂ, ਕੰਨਾਂ 'ਚ ਪੈਂਦੀ ਆਈ ਆ ਕਿ 5 ਸਾਲ ਆਹ ਕੰਮ ਤਾਂ ਹੋਏ ਨਹੀਂ, ਆਉਂਦੀ ਵਾਰ ਨੂੰ ਕਰ ਦਿਆਂਗੇ 5 ਸਾਲਾਂ ਨੂੰ ਜੀ। ਸੋ ਆਮ ਆਦਮੀ ਪਾਰਟੀ ਦੀ ਤਾਂ ਉਹ ਲੀਡਰਸ਼ਿਪ ਹੈ, ਆਮ ਆਦਮੀ ਪਾਰਟੀ ਦੀ ਉਹ ਸਰਕਾਰ ਆ, ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹਨੇ ਦਿੱਲੀ 'ਚ ਜੋ ਕਿਹਾ ਉਹ ਕਰਕੇ ਦਿਖਾਇਆ। ਸੋ ਮਤਲਬ ਇੱਕ ਬਹੁਤ ਵੱਡਾ ਵੈਲਿਡ ਪੁਆਇੰਟ ਆ ਕਿ ਪੰਜਾਬ ਕਿਉਂ ਬਲੀਵ ਕਰੇ, ਪੰਜਾਬ ਕਿਵੇਂ ਯਕੀਨ ਕਰੂਗਾ। ਪਰ ਜਿਹੜੀ ਸਰਕਾਰ ਤੀਜੀ ਵਾਰੀ ਬਣ ਗਈ ਹੋਵੇ ਆਪਣੇ ਕੰਮਾਂ ਦੇ ਆਧਾਰ ਤੇ, ਆਪਣੇ ਕੰਮਾਂ ਦੇ ਬੇਸਿਸ ਤੇ, ਜਿਹਨੂੰ ਜਿਸ ਸਰਕਾਰ ਦੇ ਕੰਮਾਂ ਨੂੰ ਦੇਖਣ ਦੇ ਲਈ ਡੈਲੀਗੇਟਸ ਬਾਹਰੋਂ ਆਉਂਦੇ ਹੋਣ, ਕਾਫਲਿਆਂ ਦੇ ਕਾਫਲੇ ਤੁਰੇ ਆਉਂਦੇ ਹੋਣ ਕਿ ਅਸੀਂ ਜਾ ਕੇ ਦੇਖੀਏ ਕਿ ਅਰਵਿੰਦ ਕੇਜਰੀਵਾਲ ਦੇ ਸਕੂਲ ਕਿਹੋ ਜਿਹੇ ਨੇ, ਅਸੀਂ ਜਾ ਕੇ ਦੇਖੀਏ ਅਰਵਿੰਦ ਕੇਜਰੀਵਾਲ ਦੇ ਦਿੱਲੀ 'ਚ ਜਿਹੜੇ ਮੁਹੱਲਾ ਕਲੀਨਿਕ ਚੱਲਦੇ ਨੇ ਉਹ ਕਿਹੋ ਜਿਹੇ ਨੇ। ਸੋ ਜਦੋਂ ਬਾਹਰੋਂ ਡੈਲੀਗੇਟਸ ਵਰਲਡ ਵਾਈਡ ਰਿਕਾਰਡ ਬੋਲਣ ਲੱਗ ਜਾਂਦੇ ਨੇ ਨਾ, ਤਾਂ ਮੈਨੂੰ ਲੱਗਦਾ ਜਿਹੜੀਆਂ ਸ਼ੱਕ ਸ਼ੁਬਿਧਾ ਨੇ ਉਹ ਫਿਰ ਸਾਰੀਆਂ ਜਾ ਕੇ ਖਤਮ ਹੋ ਜਾਂਦੀਆਂ ਨੇ। ਤੇ ਮੋਰਓਵਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਨਹੀਂ ਹੈਗੀ ਹਾਲੇ ਤੱਕ। ਮਤਲਬ ਪਿਛਲੀ ਵਾਰੀ ਕੁਝ ਕਮੀਆਂ ਰਹੀਆਂ ਜਿਹਦੇ ਕਰਕੇ ਨਹੀਂ ਬਣ ਸਕੀ, ਤੇ ਪੰਜਾਬ ਇੱਕ ਅਲਟਰਨੇਟ ਲੱਭ ਰਿਹਾ, ਤੇ ਜੇ ਅਲਟਰਨੇਟ ਕਿਸੇ ਰੂਪ ਦੇ ਵਿੱਚ ਮਿਲ ਰਿਹਾ, ਦੈਟ ਇਜ਼ ਓਨਲੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਇਹ ਕਿੱਥੇ ਕਮੀ ਰਹੀ ਹੈ? ਜੇ ਪਾਰਟੀ 'ਚ ਥੋੜ੍ਹੀਆਂ ਬਹੁਤੀਆਂ ਉਣਤਾਈਆਂ ਰਹੀਆਂ ਨੇ ਜਾਂ ਬਾਰ-ਬਾਰ ਪੁਆਇੰਟ ਆਉਂਦਾ, ਖੁਦ ਮੁਖਤਿਆਰੀ ਦਾ ਪੁਆਇੰਟ ਉੱਠਿਆ, ਵਾਟਐਵਰ, ਹੈ ਨਾ, ਤਾਂ ਉਹ ਸਾਰੀਆਂ ਚੀਜ਼ਾਂ ਇਹ ਨੇ ਕਿ ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ ਸੀ ਜਿਹਦੀ ਉਮਰ ਬਹੁਤ ਛੋਟੀ ਸੀ। ਬੜੀ ਛੋਟੀ ਉਮਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੇ ਮੇਨ ਆਪੋਜੀਸ਼ਨ ਦੇ ਵਿੱਚ ਬਿਠਾਇਆ, ਇੰਨਾ ਕੁ ਮਾਣ ਦਿੱਤਾ ਕਿ ਮੈਂ ਪੰਜਾਬ ਦੇ ਵਾਸੀਆਂ ਦਾ ਬਾਰ-ਬਾਰ ਜਿਹੜਾ ਦਿਲੋਂ ਧੰਨਵਾਦ ਕਰਦੀ ਹਾਂ, ਹੈ ਨਾ। ਪਰ ਉਹਦੇ ਬਾਵਜੂਦ ਕਿ ਕੁਝ ਕਮੀਆਂ ਰਹੀਆਂ ਜਿਹੜੀ ਬਾਰ-ਬਾਰ ਗੱਲ ਨਿਕਲ ਕੇ ਆਉਂਦੀ ਆ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ ਨੇ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦਾ ਰੀਜ਼ਨ ਬੀਇੰਗ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜ੍ਹੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ, ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ ਗਏ। ਇਹਦੇ ਵਿੱਚ ਇੱਕ ਸਵਾਲ, ਫਿਰ ਇਸੇ 'ਚੋਂ ਇੱਕ ਸਵਾਲ ਖੜਾ ਹੁੰਦਾ ਕਿ ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ, ਇੱਕ ਪਾਰਟੀ ਬਣਾਉਂਦੇ ਆ, ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ, ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ, ਇੱਕ ਵੱਖਰਾ ਜਿਹੜਾ ਬਦਲਾਅ, ਰਾਜਨੀਤਿਕ ਜਿਹੜਾ ਸਿਸਟਮ ਆ ਉਹਦੇ ਵਿੱਚ ਬਦਲਾਅ ਆਊਗਾ। ਸੋ ਇਸ ਬਦਲਾਅ ਦੇ ਤਹਿਤ ਜਿਹੜੇ ਲੀਡਰ ਇਹਦੇ ਵਿੱਚ ਐਡ ਆਨ ਕੀਤੇ ਗਏ ਉਹ ਦੂਜੀਆਂ ਪਾਰਟੀਆਂ ਤੋਂ ਆਏ ਹੋਏ ਸੀ, ਚਾਹੇ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ, ਅਮਨ ਅਰੋੜਾ ਦੀ ਆਪਾਂ ਗੱਲ ਕਰ ਲਈਏ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਆ ਉਹਨਾਂ ਲੀਡਰਾਂ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਇਹਦੇ 'ਚ ਵੀ ਇੱਕ ਬਹੁਤ ਵੱਡਾ ਪੁਆਇੰਟ ਹੈ ਕਿ ਤੁਸੀਂ ਇਹ ਸਵਾਲ ਕੀਤਾ ਕਿ ਦੂਜੀਆਂ ਪਾਰਟੀਆਂ ਤੋਂ ਕਿਉਂ ਲੀਡਰ ਲਏ ਜਾ ਰਹੇ ਆ ਜਾਂ ਦੂਜੀਆਂ ਪਾਰਟੀਆਂ ਤੋਂ ਕਿਉਂ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਰਹੇ ਆ। ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਆ, ਤਾਂ
ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ ਜੀ। ਇਹ ਜ਼ਰੂਰੀ ਨਹੀਂ ਹੈ ਕਿ ਉਹ ਸਾਰੇ ਮਾੜੇ ਲੋਕ ਆ ਜਿਹੜੇ ਉਹਨਾਂ ਪਾਰਟੀਆਂ ਨਾਲ ਇਨਵੋਲਵਡ ਨੇ, ਇਹ ਜਿਹੜੇ ਉਹਨਾਂ ਪਾਰਟੀਆਂ ਦੇ ਵਿੱਚ ਸ਼ਮੂਲੀਅਤ ਕਰਦੇ ਆ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਤਾਂ ਆਮ ਆਦਮੀ ਪਾਰਟੀ ਤਾਂ ਹਮੇਸ਼ਾ ਹੀ ਕਹਿੰਦੀ ਹੈ ਕਿ ਜਿਹੜੇ ਲੋਕ ਪੰਜਾਬ ਨੂੰ ਤਤਪਰ ਹੋ ਕੇ, ਪੰਜਾਬ ਨੂੰ ਸਮਰਪਿਤ ਹੋ ਕੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠੇ ਨੇ, ਜੇ ਉਹ ਆਉਣਾ ਚਾਹੁੰਦੇ ਆ ਤਾਂ ਮੋਸਟ ਵੈਲਕਮ ਆ। ਸੋ ਕਹਿੰਦਾ ਮਤਲਬ ਚੰਗੇ ਲੋਕ ਅੱਜ ਚਾਹੇ ਕੋਈ ਵੀ ਪਾਰਟੀ ਹੋਵੇ ਬੈਠੇ ਆ ਉਹਨਾਂ 'ਚ ਇਹ ਨਹੀਂ ਹੈਗਾ ਕਿ ਉਹ ਸਾਰੇ। ਉਹਨਾਂ ਨੂੰ ਪਰਖਣ ਦਾ ਪੈਮਾਨਾ ਕੀ ਹੋਊਗਾ? ਆਮ ਆਦਮੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਕਿਹੜਾ ਪੈਮਾਨਾ ਹੈ ਜਿਹੜਾ ਦੂਜੀਆਂ ਪਾਰਟੀਆਂ ਤੋਂ ਅਗਰ ਕੋਈ ਆਉਣਾ ਚਾਹੁੰਦਾ ਤਾਂ ਵੀ ਉਹਨਾਂ ਨੂੰ ਚੰਗੇ ਤੇ ਮਾੜੇ ਦੀ ਜਿਹੜੀ ਪਰਖ ਆ ਉਹਦੀ ਕੀਤੀ ਜਾ ਸਕੇ? ਕੀ ਕਿਹਨਾਂ ਪੈਮਾਨਿਆਂ ਤੇ ਉਹਨਾਂ ਨੂੰ ਪਰਖਿਆ ਜਾਊ? ਪੰਜਾਬ ਨੂੰ ਮੈਂ ਪਹਿਲਾਂ ਹੀ ਗੱਲ ਬੋਲ ਦਿੱਤੀ ਆ ਕਿ ਜੇ ਕੋਈ ਆਪਣੇ ਸੈਲਫ ਇੰਟਰਸਟ ਨੂੰ ਛੱਡ ਕੇ ਪੰਜਾਬ ਨੂੰ ਸਮਰਪਿਤ ਹੋ ਕੇ, ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੋ ਕੇ ਪੰਜਾਬ ਨੂੰ ਇੱਕ ਨਵਾਂ ਪੰਜਾਬ ਬਣਾਉਣ ਦੇ ਲਈ ਆਉਣਾ ਚਾਹੁੰਦਾ ਹੈ ਤਾਂ ਮੋਸਟ ਵੈਲਕਮ ਉਹਦੇ 'ਚ, ਹੈ ਨਾ। ਸੋ ਹੁਣ ਅਗਲੀ ਗੱਲ ਵੱਲ ਵਧਦੇ ਆਪਾਂ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ, ਕਿਸ ਤਰੀਕੇ ਨਾਲ ਜਿਹੜਾ ਇਹਦੀ ਚੋਣ ਕੀਤੀ ਜਾਊਗੀ? ਕੀ ਭਗਵੰਤ ਮਾਨ ਜੀ ਦੇ ਨਾਮ ਦੇ ਉੱਪਰ ਹੀ ਜਿਹੜੀ ਇਹ ਚੋਣ ਹੈ 2022 ਦੀ ਆ ਉਹ ਲੜੀ ਜਾਏ? ਦੇਖੋ, ਉਹ ਦਿਨ ਅਰਵਿੰਦ ਕੇਜਰੀਵਾਲ ਜੀ ਵਿਸ਼ੇਸ਼ ਤੌਰ ਤੇ ਪੰਜਾਬ ਬੇਸਿਕਲੀ ਅੰਮ੍ਰਿਤਸਰ ਦੀ ਧਰਤੀ ਤੇ ਆਏ ਸੀਗੇ, ਜਿਨ੍ਹਾਂ ਨੇ ਇਹ ਅਨਾਉਂਸਮੈਂਟ ਕੀਤੀ ਕਿ ਪੰਜਾਬ ਦਾ ਚਿਹਰਾ ਮਤਲਬ ਸਿੱਖ ਸਮਾਜ ਦੇ ਵਿੱਚ ਹੋਊਗਾ ਤੇ ਬੜੀ ਜਲਦੀ ਜਿਹੜਾ ਆਮ ਆਦਮੀ ਪਾਰਟੀ ਡਿਸਾਈਡ ਕਰਕੇ ਇਹਨੂੰ ਰੱਖੂਗੀ, ਹੈ ਨਾ। ਤੇ ਬਾਕੀ ਬੈਟਰ ਇਹ ਆ ਕਿ ਜਿਹੜਾ ਇਹ ਸਵਾਲ ਬਣਦਾ ਕਿ ਕੌਣ ਹੋਊਗਾ ਜਾਂ ਪਾਰਟੀ ਕਿੱਥੇ ਵਿਚਾਰ ਚਰਚਾ ਚੱਲ ਰਹੀ ਹੈ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਜ਼ਿਆਦਾ ਉੱਥੇ ਜਾ ਕੇ ਬੈਟਰ ਆ ਜਿੱਥੇ ਇਹ ਸਵਾਲ ਜਿਹੜਾ ਆ ਪੋਲੀਟੀਕਲ ਅਫੇਅਰ ਕਮੇਟੀ ਨੂੰ ਕੀਤਾ ਜਾਵੇ, ਤਾਂ ਉਹ ਜ਼ਿਆਦਾ ਵਧੀਆ ਦਾ ਆਨਸਰ ਦੇ। ਨਹੀਂ, ਮੇਰੇ ਪੁੱਛਣ ਦਾ ਕਾਰਨ ਇਹ ਸੀ ਕਿ ਤੁਸੀਂ ਮੀਟਿੰਗਸ ਅਟੈਂਡ ਕਰਦੇ ਹੋ, ਤੁਸੀਂ ਮੀਟਿੰਗਸ ਦੇ ਵਿੱਚ ਜਾਂਦੇ ਰਹਿੰਦੇ ਹੋ, ਤੁਹਾਨੂੰ ਉਨੀ ਕਿ ਜੱਜਮੈਂਟ ਹੋਏਗੀ। ਮੈਂ ਤੁਹਾਨੂੰ ਦੱਸ ਦਿੱਤਾ ਕਿ ਬੜੀ ਜਲਦੀ ਆਮ ਆਦਮੀ ਪਾਰਟੀ ਜਿਹੜੀ ਐਤਕੀ ਇਲੈਕਸ਼ਨ ਕੰਟੈਸਟ ਕਰੂਗੀ ਤਾਂ ਫੇਸ ਦੇਖ ਕੇ ਹੀ ਇਲੈਕਸ਼ਨ ਕੰਟੈਸਟ ਕੀਤੀ ਜਾਊਗੀ। ਸੋ ਹੁਣ ਆਪਾਂ ਜੇ ਤੁਹਾਡੇ ਹਲਕੇ ਦੀ ਗੱਲ ਕਰ ਲਈਏ, ਜਿਹੜੇ ਵੀ ਐਮਐਲਏਸ ਜਿੱਤੇ ਨੇ ਉਹਨਾਂ ਨੂੰ ਸ਼ੋਰ ਹੈਗਾ ਕਿ ਉਹਨਾਂ ਨੂੰ ਉਹਨਾਂ ਦੇ ਹਲਕਿਆਂ ਦੇ ਵਿੱਚੋਂ ਦੁਬਾਰਾ ਫੇਰ ਜਿਹੜੀ ਚੋਣ ਲੜਨ ਵਾਸਤੇ ਜਾਂ ਕੈਂਡੀਡੇਟ ਐਲਾਨਿਆ ਜਾਊਗਾ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹੋਣਗੇ? ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਇਹਦੇ ਵਿੱਚ ਕੋਈ ਸ਼ੱਕ ਸ਼ੁਬੇ ਦਾ ਹੈਗੀ ਹੈ, ਠੀਕ ਹੈ ਨਾ। ਸੋ ਇਹ ਤਾਂ ਮਤਲਬ ਪਤਾ ਨਹੀਂ ਤੁਸੀਂ ਮੈਨੂੰ ਕਿਉਂ ਸਵਾਲ ਕਰ ਦਿੱਤਾ। ਨਹੀਂ, ਮੈਂ ਓਵਰਆਲ ਪੰਜਾਬ ਦੀ ਗੱਲ ਕਰ ਰਿਹਾ, ਮੈਂ ਪਾਰਟਿਕੂਲਰ ਤੁਹਾਡੇ ਹਲਕੇ ਦੀ ਗੱਲ ਨਹੀਂ ਕਰ ਰਿਹਾ, ਮੈਂ ਪੂਰੇ ਪੰਜਾਬ ਦੀ ਗੱਲ ਕਰ ਰਿਹਾ। ਦੇਖੋ, ਇਹਦੇ 'ਚ ਤਾਂ ਫਿਰ ਸਾਰੇ ਬੈਠ ਕੇ ਜਿਹੜੇ ਪਾਰਟੀ ਦੇ ਫੈਸਲੇ ਹੁੰਦੇ ਨੇ, ਵੈਸੇ ਜਿੰਨੇ ਕੁ ਸਾਡੇ ਐਮਐਲਏ ਸਾਥੀ ਰਹੇ ਨੇ ਸਾਰਿਆਂ ਨੇ ਬੜੇ ਪੋਜ਼ਿਟਿਵਲੀ ਤੇ ਬੜੇ ਕੰਸਟਰਕਟਿਵ ਤਰੀਕੇ ਦੇ ਨਾਲ ਪੰਜਾਬ ਦੇ ਹਰ ਮਸਲੇ ਨੂੰ ਵਿਧਾਨ ਸਭਾ ਦੇ ਵਿੱਚ ਪੁੱਟ ਅਪ ਕੀਤਾ ਆ। ਔਰ ਇਸ ਗੱਲ ਦਾ ਮਾਣ ਨਾਲ ਕਹਿ ਸਕਦੇ ਹਾਂ ਕਿ ਜਿੰਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਐਮਐਲਏ ਚੁਣ ਕੇ ਭੇਜੇ ਸੀਗੇ ਤਾਂ ਸਾਰੇ ਦੇ ਸਾਰੇ ਸਾਫ਼ ਛਵੀ ਵਾਲੇ ਨੇ, ਔਰ ਕਦੇ ਕਿਸੇ ਨੇ ਝੂਠੇ ਪਰਚਿਆਂ ਦੀ ਰਾਜਨੀਤੀ ਨਹੀਂ ਕੀਤੀ, ਕਦੇ ਕਿਸੇ ਨੇ ਕਿਸੇ ਤੇ ਕੋਈ ਲਾਈਕ ਕਰਪਸ਼ਨ ਦੀ ਕੋਈ ਰਾਜਨੀਤੀ ਨਹੀਂ ਕੀਤੀ। ਪੰਜਾਬ ਦੇ ਹਰ ਉਸ ਏਜੰਡੇ ਨੂੰ ਰਿਕਾਰਡ ਕਾਇਮ ਕਰਦੇ ਹੋਏ ਜਿੰਨੇ ਅੱਜ ਤੱਕ ਦੂਜੀਆਂ ਪਾਰਟੀਆਂ ਨੇ ਸਵਾਲ ਨਹੀਂ ਕੀਤੇ ਹੋਣੇ, ਸਭ ਤੋਂ ਵੱਧ ਸਵਾਲ ਜੇ ਕਿਸੇ ਨੇ ਵਿਧਾਨ ਸਭਾ 'ਚ ਚੱਕਿਆ ਤਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਉਂਦਾ ਹੈ। ਸੋ ਮਤਲਬ ਮੈਨੂੰ ਨਹੀਂ ਲੱਗਦਾ ਕਿ ਇਹ ਸਵਾਲ ਕਿਤੇ ਜਾ ਕੇ ਕਾਊਂਟ ਹੋਊਗਾ, ਕਿਉਂਕਿ ਹਰ ਐਮਐਲਏ ਨੇ ਆਪਣੀ ਬੈਸਟ ਐਫਰਟ ਕਰਕੇ ਆਪਣੇ ਹਲਕੇ ਦੀ ਹਰ ਉਸ ਮਸਲੇ ਨੂੰ ਵਿਧਾਨ ਸਭਾ 'ਚ ਰੱਖਿਆ। ਜਿਹੜੇ ਐਮਐਲਏਸ ਹੁਣ ਉਸ ਜਦੋਂ ਖੈਰਾ ਦੀ ਮੂਵਮੈਂਟ ਚੱਲਦੀ ਆ, ਖੈਰਾ ਸਾਹਿਬ ਨੇ ਇੱਕ ਖੁਦ ਮੁਖਤਿਆਰੀ ਦੀ ਗੱਲ ਕੀਤੀ ਸੀ, ਜਿਹੜੇ ਐਮਐਲਏਸ ਉਦੋਂ ਇੱਕ ਵਾਰ ਉਹਨਾਂ ਨਾਲ ਚਲੇ ਗਏ ਸੀ ਹੁਣ ਦੁਬਾਰਾ ਫੇਰ ਉਹਨਾਂ ਨੇ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ ਦੁਬਾਰਾ। ਮੈਂ ਦੇਖੋ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਚਲੋ ਮਿਸਟੇਕਸ ਹੋ ਗਈਆਂ, ਕਈ ਸਾਥੀ ਚਲੇ ਗਏ ਪਰ ਵਾਪਸ ਵੀ ਆ ਗਏ ਉਹ ਨਾਲ ਦੀ ਨਾਲ ਜਦੋਂ ਉਹਨਾਂ ਨੂੰ ਪਤਾ ਲੱਗਿਆ। ਤੇ ਬਾਕੀ ਇਹ ਜਿਹੜਾ ਫੈਸਲੇ ਹੁੰਦੇ ਆ, ਇਹ ਜਿਹੜੀਆਂ ਸਾਡੀਆਂ ਮੀਟਿੰਗਸ ਹੋਣਗੀਆਂ, ਬੈਠਕਸ ਹੋਣਗੀਆਂ, ਕਿਉਂਕਿ ਹਜੇ ਟਾਈਮ ਬਹੁਤ 7 ਮਹੀਨਿਆਂ ਦਾ ਲੰਬਾ ਪਿਆ, ਤਾਂ ਸਾਰੇ ਸਰਵੇਜ਼ ਹੋਣਗੇ, ਸਰਵੇ ਕੰਟੈਸਟ ਕਰਦੇ ਹੋਏ ਇਸ ਸਾਰੀ ਗਤੀਵਿਧੀ ਨੂੰ ਅੱਗੇ ਵਧਾਇਆ ਜਾਊਗਾ। ਅਗਲੇ 2022 ਦੇ ਇਲੈਕਸ਼ਨ ਵਾਸਤੇ ਤੁਹਾਡੇ ਜਿਹੜੇ ਨਿਸ਼ਾਨੇ ਕੀ ਹੋਣਗੇ ਆਪਣੇ ਹਲਕੇ ਵਾਸਤੇ, ਇਸ ਤਾਂ ਜੋ ਤਲਵੰਡੀ ਸਾਬੋ ਦਾ ਜੋ ਪੂਰਾ ਏਰੀਆ ਇਹਦੇ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਮੋਟਿਵ ਹੈ ਤੁਸੀਂ ਲੈ ਕੇ ਚੱਲੋਗੇ? ਆਮ ਆਦਮੀ ਪਾਰਟੀ ਦੇਖੋ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਹੀ ਸਮਰਪਿਤ ਆ ਤੇ ਸਮਰਪਿਤ ਹੋ ਕੇ ਅੱਗੇ ਵਧੂਗੀ। ਤੇ ਜਿੱਥੋਂ ਤੱਕ ਏਜੰਡਿਆਂ ਦੀ ਗੱਲ ਆ ਤਾਂ ਸਭ ਤੋਂ ਜਿਹੜਾ ਅਹਿਮ ਮਸਲਾ ਉਹ ਬਿਜਲੀ ਦਾ ਹੈ ਕਿ ਜਿੱਥੇ ਲੋਕਾਂ ਤੋਂ ਬਿਜਲੀ ਦੇ ਬਿੱਲ ਨਹੀਂ ਭਰੇ ਜਾਂਦੇ, ਔਰ
ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਕਿ ਚਾਹੇ ਉਹ ਨੌਕਰੀਆਂ ਦੀ ਗੱਲ ਕੀਤੀ ਸੀਗੀ, ਚਾਹੇ ਇਹ ਵਾਅਦਾ ਕੀਤਾ ਸੀਗਾ ਕਿ ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਹੈ ਉਹਨਾਂ ਨੂੰ ਅਸੀਂ ਸਜ਼ਾਵਾਂ ਦੇਵਾਂਗੇ, ਉਹ ਆਪਣੇ ਵਾਅਦਿਆਂ ਤੋਂ ਭੁੱਲ ਗਏ ਨੇ, ਮੁਨਕਰ ਹੋ ਗਏ ਨੇ। ਪਰ ਮੈਂ ਇਹ ਕਹਿ ਸਕਦੀ ਹਾਂ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹ ਨਹੀਂ ਪੂਰੇ ਕੀਤੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦਿਆਂ, ਜਿਵੇਂ ਅਸੀਂ ਦਿੱਲੀ ਦੇ ਵਿੱਚ ਐਜੂਕੇਸ਼ਨ ਦੀ ਗੱਲ ਕੀਤੀ ਹੈ, ਦਿੱਲੀ ਦੇ ਵਿੱਚ ਅਸੀਂ ਹਸਪੀਟਲਸ ਦੀ ਗੱਲ ਕੀਤੀ ਹੈ, ਮੁਹੱਲਾ ਕਲੀਨਿਕ ਦੀ ਗੱਲ ਕੀਤੀ ਆ, ਤਾਂ ਜਿਹੜੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਇੱਥੇ ਸੌਹਾਂ ਖਾ ਕੇ ਕਹਿੰਦੇ ਸੀ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰ ਦਿਆਂਗੇ, 4 ਹਫ਼ਤਿਆਂ 'ਚ ਅਸੀਂ ਨਸ਼ਾ ਬੰਦ ਕਰ ਦਿਆਂਗੇ, ਅਸੀਂ ਮਾਫ ਕਰਨਾ ਮੈਂ ਇੱਕ ਸ਼ਬਦ ਬੋਲਣਾ ਭੁੱਲ ਗਈ ਸੀਗੀ ਕਿ ਜਿਹੜਾ ਅਕਾਲੀ ਦਲ ਵੇਲੇ ਜਿਹੜੇ ਮਾਫੀਆ ਚੱਲਦੇ ਸੀ, ਜਿਹੜੇ ਕੈਪਟਨ ਸਰਕਾਰ ਵੇਲੇ ਬਿਨ ਮਾਫੀਏ ਚੱਲਦੇ ਨੇ, ਉਹਨਾਂ ਮਾਫੀਆਂ ਨੂੰ ਪੰਜਾਬ 'ਚੋਂ ਪੂਰੀ ਤਰ੍ਹਾਂ ਦੇ ਨਾਲ ਖਤਮ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅੱਗੇ ਲੈ ਕੇ ਆਉਣਾ ਇਹ ਪਹਿਲਾ ਫਰਜ਼ ਰਹੂਗਾ ਕਿ ਬਿਲਕੁਲ ਟਰਾਂਸਪੇਰੈਂਸੀ ਤੇ ਇਮਾਨਦਾਰੀ ਦੇ ਨਾਲ। ਇੱਕ ਬੜੀ ਮਹੱਤਵਪੂਰਨ ਚੀਜ਼ ਹੈ ਕਿ ਪੰਜਾਬ ਦੇ ਵਿੱਚ ਜੇ ਆਪਾਂ ਮਸਲਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਮਸਲੇ ਹੈ ਜਿਹੜੇ ਰਾਜਨੀਤਿਕ ਪੱਖ ਤੋਂ ਹਾਲੇ ਤੱਕ ਵਿਚਾਰੇ ਨਹੀਂ ਜਾ ਰਹੇ ਹੈ। ਜਿਹਦੇ ਵਿੱਚ ਆਪਾਂ ਗੱਲ ਕਰੀਏ ਸਭ ਤੋਂ ਅਹਿਮ ਮਸਲਾ ਹੈ ਪੰਜਾਬ ਦੇ ਪਾਣੀਆਂ ਦਾ ਮਸਲਾ। ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਭਵਾਨੀਗੜ੍ਹ ਕੋਲੇ ਜਿਹੜਾ ਕੈਮੀਕਲ ਵਾਲਾ ਪਾਣੀ ਹੈ ਜਿਹੜਾ ਉਹ ਟਿਊਬਵੈੱਲ ਦੇ ਵਿੱਚੋਂ ਨਿਕਲਦਾ ਆ ਰਿਹਾ। ਪੰਜਾਬ ਦੀ ਧਰਤੀ ਲਗਾਤਾਰ ਬੰਜਰ ਹੋਣ ਦੇ ਕਿਨਾਰੇ ਆ, ਪਾਣੀ ਲਗਾਤਾਰ ਕੱਢਿਆ ਜਾ ਰਿਹਾ, ਕੈਮੀਕਲਸ ਦਰਿਆਵਾਂ ਦੇ ਵਿੱਚ ਸੁੱਟੇ ਜਾ ਰਹੇ ਨੇ, ਨਹਿਰਾਂ ਦਾ ਪਾਣੀ ਗੰਦਲਾ ਹੋ ਰਿਹਾ। ਸੋ ਇਹ ਜਿਹੜੀ ਰਾਜਨੀਤਿਕ ਤੌਰ ਤੇ ਇਹਨਾਂ ਵਿਸ਼ਿਆਂ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ, ਬੇਰੁਜ਼ਗਾਰੀ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ? ਮੈਂ ਇਸ ਗੱਲ ਦਾ ਮੈਂ ਜਵਾਬ ਜਿਹੜਾ ਦੇਣਾ ਚਾਹੁੰਦੀ ਹਾਂ ਕਿ ਮੈਨੂੰ ਪਹਿਲੀ ਗੱਲ ਤਾਂ ਪੂਰਾ ਪੰਜਾਬ ਇਸ ਗੱਲ ਨੂੰ ਜਾਣਦਾ ਕਿ ਜੇ ਪੰਜਾਬ ਦੇ ਪਾਣੀਆਂ ਦਾ ਸੌਦਾ ਕਿਸੇ ਨੇ ਕੀਤਾ ਤਾਂ ਕਿਸੇ ਤੇ ਅੱਖੋਂ ਪਰੋਖੇ ਨਹੀਂ ਹੈਗਾ। ਉਹਦੇ 'ਚ ਕਿਹਦਾ ਯੋਗਦਾਨ ਆ ਉਹਨੂੰ ਕੋਈ ਭੁੱਲ ਨਹੀਂ ਸਕਦਾ। ਕੈਪਟਨ ਅਮਰਿੰਦਰ ਤੋਂ ਲੈ ਕੇ ਬਾਦਲ ਪਰਿਵਾਰ ਤੋਂ ਲੈ ਕੇ ਪੰਜਾਬ ਅੱਜ ਇਸ ਰੁੱਖ ਤੇ ਪਹੁੰਚ ਗਿਆ ਕਿ ਸਾਡਾ ਕਿਸਾਨ, ਸਾਡਾ ਅੰਨਦਾਤਾ ਜਿਹੜਾ ਸਾਨੂੰ 2 ਵੇਲੇ ਰੋਟੀ ਦਿੰਦਾ, ਉਹਨੂੰ ਵੀ ਮਜਬੂਰ ਕਰ ਦਿੱਤਾ ਬਾਰਡਰਾਂ ਤੇ ਬੈਠਣ ਦੇ ਲਈ। ਔਰ ਪੰਜਾਬ ਦਾ ਯੂਥ, ਪੰਜਾਬ ਦੀ ਜਵਾਨੀ ਇਹਨਾਂ ਲੋਕਾਂ ਨੇ ਨਸ਼ੇ ਦੇ ਵਿੱਚ ਬਰਬਾਦ ਕਰ ਦਿੱਤੀ। ਔਰ ਜਦੋਂ ਤੱਕ ਨੌਕਰੀਆਂ ਦੇਣ ਦੀ ਗੱਲ ਆਉਂਦੀ ਸੀਗੀ ਤਾਂ ਇਹ ਪੂਰੇ ਪੰਜਾਬ ਦੇ ਉਸ ਮੁੰਡੇ ਕੁੜੀਆਂ ਨੂੰ ਭੁੱਲ ਗਏ। ਔਰ ਜਿਹੜੇ ਅੱਜ ਲਗਾਤਾਰ ਮੋਤੀ ਮਹਿਲ ਦਾ ਘਰਾਓ ਕਰਦੇ ਹੋਏ ਸਿਰ 'ਚ ਡੰਡੇ ਖਾ ਰਿਹਾ, ਉਹ ਯਾਦ ਨਹੀਂ ਕੈਪਟਨ ਅਮਰਿੰਦਰ ਨੂੰ। ਇਹ ਨੌਕਰੀਆਂ ਦੇ ਰਹੇ ਨੇ ਆਪਣੇ ਐਮਐਲਏ, ਆਪਣੇ ਐਮਪੀਆਂ ਦੇ ਮੁੰਡੇ ਕੁੜੀਆਂ ਨੂੰ। ਸੋ ਕਹਿਣ ਦਾ ਮਤਲਬ ਕਿ ਅੱਜ ਜੇ ਪੰਜਾਬ ਖੋਖਲਾ ਹੋ ਗਿਆ, ਪੰਜਾਬ 'ਚ ਅੱਜ ਜੇ ਰੱਜ ਕੇ ਮਾਫੀਏ ਚੱਲਦੇ ਨੇ, ਪੰਜਾਬ 'ਚ ਜੇ ਅੱਜ ਰੱਜ ਕੇ ਨਾਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਨੇ, ਪੰਜਾਬ ਅੱਜ ਜੇ ਆਪਣੇ ਲੀਹਾਂ ਤੋਂ ਕਿਸੇ ਨੇ ਲਾ ਕੇ ਰੱਖ ਦਿੱਤਾ ਤਾਂ ਇਹ ਕੋਈ ਹੋਰ ਨਹੀਂ, ਇਹ ਬਾਦਲ ਪਰਿਵਾਰ ਤੋਂ ਲੈ ਕੇ ਕੈਪਟਨ ਅਮਰਿੰਦਰ ਦੀ ਸਰਕਾਰ ਜਿਨ੍ਹਾਂ ਨੇ ਪੰਜਾਬ 'ਚ ਸੱਤਾ ਹੰਢਾਈ ਆ ਤੇ ਪੰਜਾਬ ਨੂੰ ਅੱਜ ਬਿਲਕੁਲ ਮਤਲਬ ਚਾਹੇ ਉਹ ਪਾਣੀ ਦੇ ਲੈਵਲ ਦੀ ਗੱਲ ਕਰੀਏ, ਚਾਹੇ ਅਸੀਂ ਜ਼ਮੀਨ ਦੀ ਗੱਲ ਕਰੀਏ, ਚਾਹੇ ਅਸੀਂ ਕਿਸਾਨ ਦੀ ਗੱਲ ਕਰੀਏ, ਚਾਹੇ ਅਸੀਂ ਮਜ਼ਦੂਰ ਦੀ ਗੱਲ ਕਰੀਏ, ਹਰ ਵਰਗ ਪੰਜਾਬ ਦਾ ਬੱਚਾ ਜਰੋ ਰਿਹਾ। ਤਾਂ ਕਿਹਦੀ ਵਜ੍ਹਾ ਨਾਲ? ਇਹਨਾਂ ਦੋਹਾਂ ਪਰਿਵਾਰਾਂ ਦੀ ਵਜ੍ਹਾ ਨਾਲ। ਇਹਨਾਂ ਨੂੰ ਕੋਈ ਪੰਜਾਬ 'ਚ ਮਾਫ ਨਹੀਂ ਕਰੂਗਾ। ਆਪਣੇ ਕੋਲੇ ਜਿਹੜੇ ਇਹਨਾਂ ਚੀਜ਼ਾਂ ਤੋਂ ਬਚਣ ਲਈ ਜਾਂ ਇਹਨਾਂ ਗੱਲਾਂ ਤੋਂ ਪੰਜਾਬ ਨੂੰ ਬਚਾਉਣ ਲਈ, ਕਿਉਂਕਿ ਮਸਲੇ ਵਿਚਾਰੇ ਜਾ ਰਹੇ ਹੈ, ਮਸਲਿਆਂ ਦੇ ਉੱਪਰ ਗੱਲਾਂ ਕੀਤੀਆਂ ਜਾ ਰਹੀਆਂ ਨੇ, ਰਾਜਨੀਤਿਕ ਤੌਰ ਤੇ ਭਾਸ਼ਣ ਦਿੱਤੇ ਜਾ ਰਹੇ ਨੇ, ਪਰ ਇਹਨਾਂ ਮਸਲਿਆਂ ਨੂੰ ਹੱਲ ਕਰਨ ਵਾਸਤੇ ਕਿਸੇ ਕਿਸਮ ਦਾ ਆਮ ਆਦਮੀ ਪਾਰਟੀ ਕੋਲ ਕੋਈ ਵਾਈਟ ਪੇਪਰ ਹੈ ਜਿਹੜਾ ਇਹਨਾਂ ਪਾਣੀਆਂ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ ਜਾਂ ਨੌਕਰੀਆਂ ਦੇਣ ਵਾਸਤੇ ਤਿਆਰ ਕੀਤਾ ਹੋਵੇ? ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣਦੀ ਆ ਤਾਂ ਮੈਂ ਇੱਕ ਗੱਲ ਠੋਕ ਕੇ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਅਰਵਿੰਦ ਕੇਜਰੀਵਾਲ ਉਹ ਲੀਡਰ ਆ ਬਈ ਜਿਹਨੇ, ਜਿੱਥੋਂ ਤੁਸੀਂ ਵਾਈਟ ਪੇਪਰ ਦੀ ਡਿਮਾਂਡ ਕਰ ਰਹੇ ਹੋ ਨਾ, ਜਿਹੜਾ ਕੋਈ ਪਲਾਨ ਆਊਟ ਅਸੀਂ ਪੰਜਾਬ 'ਚ ਦੇਵਾਂਗੇ ਉਹ ਬਿਨਾਂ ਪ੍ਰੈਕਟੀਕਲ ਐਗਜ਼ਿਸਟੈਂਸ ਤੋਂ ਨਹੀਂ ਦੇਵਾਂਗੇ। ਉਹ ਪ੍ਰੈਕਟੀਕਲੀ ਐਗਜ਼ਿਸਟ ਕਰਦਾ ਹੋਊਗਾ ਤੇ ਉਹ ਇੱਥੇ ਲਾਗੂ ਹੋਊਗਾ। ਮਤਲਬ ਦਿੱਲੀ 'ਚ ਜੇ ਦਿੱਲੀ ਵਰਗੀ ਸਟੇਟ ਦੇ ਵਿੱਚ ਜਿੱਥੇ ਪੀਣ ਨੂੰ ਪਾਣੀ ਹੈ ਨਹੀਂ ਸੀ, ਖਤਮ ਸੀ, ਲੋਕ ਧਿਆਏ ਮਰਦੇ ਸੀ, ਭੁੱਖੇ ਮਤਲਬ ਬਿਲਕੁਲ ਪਿਆਸੇ ਸੀਗੇ, ਉੱਥੇ ਅੱਜ ਪਾਣੀ ਕਰ ਦਿੱਤਾ। ਦਿੱਲੀ ਵਰਗੀ ਸਟੇਟ 'ਚ ਅੱਜ 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ 0 ਆਉਂਦਾ। ਕਰੋਨਾ ਦੇ ਦਿਨਾਂ ਦੇ ਵਿੱਚ ਮਾਫ ਕਰਨਾ, ਇਹ ਸਾਡਾ ਰਾਸ਼ਨ ਵੀ ਖਾ ਗਏ, ਆਟਾ ਵੀ ਖਾ ਗਏ। ਇੱਥੇ ਜਿਹੜਾ ਦਿੰਦੇ ਸੀ ਗਰੀਬਾਂ ਨੂੰ, ਉਹਨਾਂ ਨੇ 5-5 ਹਜ਼ਾਰ ਜਿਹੜੇ ਆਟੋ ਚਲਾਉਂਦੇ ਸੀ ਡਰਾਈਵਰ ਸੀਗੇ ਉਹਨਾਂ ਦੀ ਵੀ ਖਾਤੇ ਦੇ ਵਿੱਚ ਪਾਏ। ਤੇ ਮਤਲਬ ਇਹ ਕਿਵੇਂ ਸੋਚ ਸਕਦੇ, ਸੋਚਿਆ ਵੀ ਨਹੀਂ ਜਾ ਸਕਦਾ ਕਿ ਅਰਵਿੰਦ ਕੇਜਰੀਵਾਲ ਜਿੱਥੇ ਸਾਡੇ ਨੈਸ਼ਨਲ ਕਨਵੀਨਰ ਨੇ, ਜਿੱਥੇ ਸਾਡੇ
ਸੀਐਮ ਨੇ, ਮੁੱਖ ਮੰਤਰੀ ਨੇ ਦਿੱਲੀ ਦੇ, ਉੱਥੇ ਇੰਨੀ ਕੁ ਮੈਨੇਜਮੈਂਟ, ਇੰਨੀ ਕੁ ਆਫਟਰ ਆਲ ਇੱਕ ਉਹ ਉਸ ਰੈਂਕ ਤੋਂ ਮਤਲਬ ਆਪਣਾ ਰਿਜ਼ਾਈਨ ਦੇ ਕੇ ਪੰਜਾਬ ਲੋਕਾਂ ਦੀ ਸੇਵਾ ਲਈ ਉਤਰ ਕੇ ਆਏ ਨੇ। ਤੇ ਉਹ ਕਿਵੇਂ ਸੋਚ ਸਕਦੇ ਆ ਵੀ ਬਿਨਾਂ ਕੋਈ ਵਾਈਟ ਪੇਪਰ ਦਿੱਤੇ, ਬਿਨਾਂ ਕੋਈ ਪਲਾਨ ਆਊਟ ਦਿੱਤੇ, ਬਿਨਾਂ ਕੋਈ ਪ੍ਰੈਕਟੀਕਲੀ ਜਿਹੜੀ ਚੀਜ਼ ਨਹੀਂ ਐਗਜ਼ਿਸਟ ਕਰੂਗੀ ਪੰਜਾਬ ਦੇ ਲੋਕਾਂ ਦੇ ਨਾਲ। ਮੈਨੂੰ ਲੱਗਦਾ ਉਹ ਲੋਕਾਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ ਇਹ ਚੀਜ਼ਾਂ, ਕਿਉਂਕਿ ਵੈਰੀ ਸੂਨ, ਹਾਲੇ 7 ਮਹੀਨੇ ਪਏ ਨੇ। ਸੋ ਜਿਵੇਂ ਜਿਵੇਂ ਉਹਨਾਂ ਦਾ ਇੱਥੇ ਰਾਊਂਡ ਆਉਂਦਾ ਹੈ, ਜਿਵੇਂ ਜਿਵੇਂ ਪੰਜਾਬ 'ਚ ਆਉਂਦੇ ਆ ਫੇਰੀ ਪਾਉਣ, ਤਾਂ ਵੈਰੀ ਸੂਨ ਸਾਰੀਆਂ ਜਿਹੜੀਆਂ ਕੀ ਪਲਾਨ ਆਊਟਸ ਨੇ ਉਹ ਵੈਰੀ ਸੂਨ ਦੇਣਗੇ। ਆਪਾਂ ਪਾਣੀਆਂ ਦੀ ਗੱਲ ਕਰ ਰਹੇ ਹਾਂ ਨਾ, ਪਾਣੀਆਂ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤਾਂ ਉਦੋਂ ਪੰਜਾਬ ਦੇ ਪਾਣੀਆਂ ਦੇ ਨਾਲ ਨਾਲ ਹਰਿਆਣੇ ਨੂੰ ਦੇਣ ਵਾਲੇ ਹਿੱਸੇ ਦੀ ਗੱਲ ਆਉਂਦੀ ਆ। ਹਰਿਆਣਾ ਤੋਂ ਬਾਅਦ ਦਿੱਲੀ ਵੀ ਜਿਹੜਾ ਆਪਣਾ ਹੱਕ ਇਹਨਾਂ ਪਾਣੀਆਂ ਦੇ ਉੱਪਰ ਮੰਗਦਾ ਪਿਆ। ਤਾਂ ਫਿਰ ਕੇਜਰੀਵਾਲ ਸਾਹਿਬ ਦੇ ਨਾਲ ਜਿਹੜਾ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਹੈ, ਜਿਹੜਾ ਪੰਜਾਬ ਦੀ ਇਕਾਈ ਆ, ਉਹਦਾ ਪਾਣੀਆਂ ਦੇ ਵਿਸ਼ੇ ਦੇ ਉੱਪਰ ਕਿਸ ਤਰ੍ਹਾਂ ਦਾ ਸਟੈਂਡ ਹੋਊਗਾ, ਕਿਸ ਤਰ੍ਹਾਂ ਦੀ ਉਹਨਾਂ ਦੀ ਉਹ ਜੋ ਪੰਜਾਬ ਦਾ ਹੱਕ ਹੋਊਗਾ ਉਹ ਪੰਜਾਬ ਨੂੰ ਦਿੱਤਾ ਜਾਊਗਾ। ਪਰ ਕਈ ਵਾਰ ਕੇਜਰੀਵਾਲ ਸਾਹਿਬ ਦਿੱਲੀ ਤੋਂ ਬਿਆਨ ਦੇ ਚੁੱਕੇ ਆ ਕਿ ਦਿੱਲੀ ਨੂੰ ਪਾਣੀ ਜਿਹੜਾ ਉਹਨਾਂ ਦਾ ਹੱਕ ਆ ਜਿਹੜਾ ਬਣਦਾ ਉਹ ਦੇਣਾ ਚਾਹੀਦਾ। ਬੜੀਆਂ ਚੀਜ਼ਾਂ ਜਿਹੜੀਆਂ ਮੈਨੂਪੂਲੇਟ ਹੋ ਕੇ ਆਉਂਦੀਆਂ ਨੇ, ਜਦੋਂ ਜਿਹੜੀਆਂ ਗੱਲਾਂ ਮਤਲਬ ਟਰੈਵਲ ਹੋ ਕੇ ਆਉਂਦੀਆਂ ਨੇ, ਉਹਨਾਂ ਦੇ ਬੜਾ ਕੁਝ ਐਡੀਸ਼ਨ ਹੋ ਜਾਂਦਾ ਹੈ। ਤੇ ਜੇ ਪੰਜਾਬ ਲਈ ਆ ਰਹੇ ਨੇ, ਪੰਜਾਬ ਨੂੰ ਜੋ ਕਹਿ ਕੇ ਜਾਣਗੇ ਅਰਵਿੰਦ ਕੇਜਰੀਵਾਲ, ਉਹੀ ਕਹਿ ਕੇ ਜਾਣਗੇ ਜੋ ਪੰਜਾਬ ਲਈ ਉਹ ਕਰ ਸਕਦੇ ਹੋਣਗੇ। ਪਿੱਛੇ ਜੇ ਬਿਜਲੀ ਦੀ ਅਨਾਉਂਸਮੈਂਟ ਕੀਤੀ ਆ ਕੇ ਕਿ ਬਿਜਲੀ ਦੀ ਗਰੰਟੀ ਕੀਤੀ ਆ, ਉਹ ਇਹ ਵੀ ਕਹਿ ਸਕਦੇ ਸੀਗੇ ਕਿ ਸਾਡੀ ਸਰਕਾਰ ਬਣਦੇ ਆ ਅਸੀਂ ਮਤਲਬ ਨੈਕਸਟ ਹੀ ਅਸੀਂ ਬਿਜਲੀ 24 ਘੰਟੇ ਕਰ ਦਾਂਗੇ। ਇਹ ਕਹਿਣ ਦੀ ਕੀ ਲੋੜ ਸੀਗੀ ਬਈ ਸਾਨੂੰ 24 ਘੰਟੇ ਕਰਨ ਦੇ ਲਈ ਸਾਨੂੰ ਪੰਜਾਬ 'ਚ ਟਾਈਮ ਚਾਹੀਦਾ ਹੋਊਗਾ। ਸੋ ਕਹਿਣ ਦਾ ਮਤਲਬ ਆ ਕਿ ਉਨੀ ਗੱਲ ਹੀ ਕਰਨਗੇ ਉਹ ਜਿੰਨੀ ਕੁ ਉਹ ਲਾਗੂ ਕਰ ਸਕਦੇ ਹੋਏ, ਜਿਹੜੀ ਉਹ ਕਰ ਸਕਦੇ ਹੋਏ। ਔਰ ਮੈਂ ਬਿਲਕੁਲ ਸ਼ੋਰ ਹਾਂ ਅੱਜ ਤੱਕ ਇਹਨਾਂ ਤੋਂ ਹਸਪਤਾਲ ਨਹੀਂ ਬਣੇ, ਚਾਹੇ ਅਕਾਲੀ ਦਲ ਦੀ ਸਰਕਾਰ ਆ ਚਾਹੇ ਕਾਂਗਰਸ ਦੀ। ਅੱਜ ਤੱਕ ਇਹਨਾਂ ਤੋਂ ਸਕੂਲ ਨਹੀਂ ਬਣੇ। ਸਕੂਲ ਦੇ ਡਾਟੇ ਇਦਾਂ ਪੇਸ਼ ਕਰ ਦਿੱਤੇ, ਅੰਕੜਿਆਂ ਦੀ ਸਰਕਾਰ, ਅੰਕੜੇ ਮਤਲਬ ਐਜੂਕੇਸ਼ਨ ਮਿਨਿਸਟਰ ਇੱਕ ਅੰਕੜਿਆਂ ਦੇ ਮਿਨਿਸਟਰ ਬਣ ਕੇ ਰਹਿ ਗਏ। ਤੇ ਆਮ ਆਦਮੀ ਪਾਰਟੀ ਦਿੱਲੀ ਸਰਕਾਰ ਦੀ ਕੀ ਰੀਸੇ ਕਰ ਲੈਣਗੇ ਦੱਸੋ। ਸੋ ਆਮ ਆਦਮੀ ਪਾਰਟੀ ਕਹਿਣ ਦਾ ਮਤਲਬ ਹਰ ਚੀਜ਼ ਨੂੰ ਪ੍ਰੈਕਟੀਕਲ ਐਗਜ਼ਿਸਟੈਂਸ ਵਿੱਚ ਲਾਗੂ ਕਰਕੇ ਜਿਹੜੀ ਲੈ ਕੇ ਆਊਗੀ। ਆਪਾਂ ਬਿਜਲੀ ਦੀ ਗੱਲ ਕੀਤੀ ਹੈ, ਤੁਸੀਂ ਬਿਜਲੀ ਦੇ ਅੰਕੜਿਆਂ ਦੀ ਗੱਲ ਕੀਤੀ ਹੈ, ਬਿਜਲੀ ਦੇਣ ਦੀ। ਇਹਦੇ 'ਚ ਇੱਕ ਬੜਾ ਜਿਹੜਾ ਆਮ ਲੋਕਾਂ ਦੇ ਵਿੱਚ ਇੱਕ ਸਵਾਲ ਉੱਠ ਰਿਹਾ ਕਿ ਸਾਨੂੰ ਮੁਫਤ ਨਾ ਦਿੱਤਾ ਜਾਵੇ, ਸਾਨੂੰ ਚੀਜ਼ਾਂ ਮੁਫਤ ਨਾ ਦਿੱਤੀਆਂ ਜਾਣ, ਸਾਨੂੰ ਇਸ ਕਾਬਲ ਬਣਾਇਆ ਜਾਵੇ ਕਿ ਅਸੀਂ ਆਪਣੇ ਗੁਜ਼ਾਰੇ ਦੀ ਜਿਹੜੀ ਚੀਜ਼ ਸਾਨੂੰ ਲੋੜ ਆ ਉਸ ਚੀਜ਼ ਨੂੰ ਅਸੀਂ ਖਰੀਦ ਸਕੀਏ, ਅਸੀਂ ਇੰਨੇ ਕੈਪੇਬਲ ਹੋਈਏ। ਮੁਫਤ ਨਹੀਂ ਆ, ਇਹ ਲੋਕਾਂ ਦਾ ਹੀ ਪੈਸਾ, ਲੋਕਾਂ ਦਾ ਹੀ ਪੈਸਾ ਤੇ ਲੋਕਾਂ ਤੇ ਹੀ ਇਹਦੀ ਇਨਵੈਸਟਮੈਂਟ ਹੋਈ। ਮੈਂ ਨਾ ਪਿਛਲੇ ਦਿਨੀ ਜੋ ਸਾਬਕਾ ਚੇਅਰਮੈਨ ਨੇ PSPCL ਦੇ, ਉਹਨਾਂ ਦੀ ਇੰਟਰਵਿਊ ਕੀਤੀ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਕਿਸਾਨਾਂ ਨੂੰ ਬਿਜਲੀ ਮੁਫਤ ਦਿੱਤੀ ਜਾ ਰਹੀ ਆ ਉਹਦਾ ਪੈਸਾ ਪੰਜਾਬ ਸਰਕਾਰ 6000 ਕਰੋੜ ਰੁਪਈਆ ਜਿਹੜੀ ਪੇ ਕਰਦੀ ਆ PSPCL ਨੂੰ। ਮਤਲਬ ਉਹ ਕਿਸੇ ਹੋਰ ਟੈਕਸ 'ਚੋਂ ਪੈਸਾ ਲੈ ਕੇ ਪੰਜਾਬ ਸਰਕਾਰ ਉਸ ਪੈਸੇ ਨੂੰ ਇਕੱਤਰ ਕਰਕੇ ਬਕਾਇਦਾ PSPCL ਨੂੰ ਦਿੰਦੀ ਆ। ਮਤਲਬ ਇੱਧਰਲੇ ਹੱਥ ਨਾਲ ਆਪਾਂ ਮੁਫਤ ਚੀਜ਼ ਦੇ ਰਹੇ ਹਾਂ, ਸਬਸਿਡੀ ਦੇ ਰਹੇ ਹਾਂ, ਤੇ ਦੂਜੇ ਪਾਸੋਂ ਸਾਰੇ ਲੋਕਾਂ ਤੋਂ ਉਹ ਪੈਸਾ ਇਕੱਤਰ ਕੀਤਾ ਜਾ ਰਿਹਾ। ਮੈਂ ਤਾਂ ਤੁਹਾਨੂੰ ਉਹੀ ਤਾਂ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਕਿ ਜਿਹੜੀ ਅਕਾਲੀ ਦਲ ਦੀ ਸਰਕਾਰ ਹੁਣ ਤੱਕ ਪੰਜਾਬ 'ਚ ਰਹੇਗੀ, ਜਿਹੜੀ ਕਾਂਗਰਸ ਦੀ ਰਹੇਗੀ, ਪੰਜਾਬ ਖਤਮ ਹੀ ਇਹਨਾਂ ਦੇ ਪੈਰਾਂ ਤੋਂ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਦਿੱਲੀ ਦੇ ਵਿੱਚ ਜਿਹੜੀਆਂ ਐਗਜ਼ਾਮਪਲਸ ਸੈੱਟ ਕੀਤੀਆਂ ਹੋਈਆਂ ਨੇ ਉਹ ਆਪਣੇ ਆਪ ਦੇ ਵਿੱਚ ਰਿਕਾਰਡ ਉਹਨਾਂ ਨੇ ਕਾਇਮ ਕੀਤਾ ਤੇ ਉਹ ਬੋਲਦੀਆਂ ਨੇ। ਸੋ ਲੈਟਸ ਵੇਟ ਫॉर ਕਿ ਜਿਹੜਾ ਟਾਈਮ ਰਹਿ ਗਿਆ 7 ਮਹੀਨਿਆਂ ਦਾ, ਸਾਰਾ ਕੁਝ ਸਾਹਮਣੇ ਆ ਜਾਣਾ। ਹਜੇ ਤਾਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਈ ਤੇ ਆਪਾਂ ਪਹਿਲਾਂ ਹੀ ਜਿਹੜੀਆਂ ਇਹ ਪਲੱਸ ਮਾਈਨਸ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਇਹ ਨਹੀਂ ਕਰ ਸਕਦੇ। ਪਰ ਮੈਂ ਇੱਕ ਗੱਲ ਦਾਅਵੇ ਨਾਲ ਫਿਰ ਮੈਂ ਦੁਬਾਰਾ ਰਿਪੀਟ ਕਰ ਦਿਆਂ ਕਿ ਅੱਜ ਤੱਕ ਇਹਨਾਂ ਤੋਂ ਸਕੂਲ ਇੱਥੇ ਨਹੀਂ ਬਣੇ, ਉੱਥੇ ਸਕੂਲ ਤੁਸੀਂ ਦਿੱਲੀ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਹਸਪੀਟਲ ਇੱਥੇ ਨਹੀਂ ਬਣੇ, ਤੁਸੀਂ ਦਿੱਲੀ ਦੇ ਵਿੱਚ ਹਸਪੀਟਲ ਚੈੱਕ ਕਰ ਸਕਦੇ ਹੋ। 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ ਦਿੱਲੀ ਦੇ ਵਿੱਚ ਜ਼ੀਰੋ ਆਉਂਦਾ ਹੈ। ਉੱਥੇ ਮੈਨੇਜਮੈਂਟ ਜਦੋਂ ਬੋਲਦੀ ਹੈ ਤਾਂ ਵਾਈ ਨਾਟ ਇਨ ਪੰਜਾਬ। ਮੈਨੂੰ ਲੱਗਦਾ ਕਿ ਇਹਨਾਂ ਸਵਾਲਾਂ ਦਾ ਕਾਰਨ ਇਹ ਹੋ ਜਾਂਦਾ ਹੈ ਕਿ ਪੰਜਾਬ ਦੇ ਲੋਕ ਇੱਕ ਵਾਰੀ ਧੋਖਾ ਖਾ ਚੁੱਕੇ ਆ। ਪੰਜਾਬ ਦੇ ਲੋਕਾਂ ਨੇ 5 ਸਾਲ ਉਸ ਚੀਜ਼ ਨੂੰ ਹੰਢਾਇਆ ਕਿ ਉਹਨਾਂ ਨੇ ਇੱਕ ਗਲਤ ਪਾਰਟੀ ਦੀ ਚੋਣ ਕੀਤੀ ਤਾਂ ਉਸ ਤੋਂ ਬਾਅਦ ਉਸ ਚੀਜ਼ ਨੂੰ ਭੁਗਤਿਆ ਵੀ 5 ਸਾਲ ਭੁਗਤੇ, ਕਿਉਂਕਿ ਸਾਡੇ ਕੋਲੇ ਰੀਕਾਲ ਦੀ ਆਪਸ਼ਨ ਨਹੀਂ ਹੈ, ਸਾਡੇ ਕੋਲੇ ਵਾਪਸ ਬੁਲਾਉਣ ਦੀ ਜਿਹੜੀ ਆਪਸ਼ਨ ਹੈ ਉਹ ਹਜੇ ਸੰਵਿਧਾਨਕ ਤੌਰ ਤੇ ਸਾਡੇ ਹੱਥ ਦੇ ਵਿੱਚ ਨਹੀਂ ਹੈ। ਆਖਰੀ ਸਵਾਲ ਤੁਹਾਨੂੰ ਕਰ ਰਿਹਾ, ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ? ਪੰਜਾਬ ਦੇ ਦੇਖੋ ਸਾਰੇ ਮੇਰੇ ਬਜ਼ੁਰਗ, ਮੇਰੇ ਵੀਰ, ਸਾਰੇ ਕਿਸਾਨ, ਮਤਲਬ ਹਰ ਉਸ ਵਰਗ ਦੇ ਲੋਕ ਨੇ ਤੇ ਮੈਂ
ਬਤੌਰ ਪੰਜਾਬ ਦੀ ਧੀ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਇਸ ਵਾਰੀ ਦਾ ਮੌਕਾ ਸਾਡੇ ਸਾਰੇ ਕੋਲ ਆ ਕਿ ਡਟ ਕੇ ਆਪਾਂ ਇਕੱਠੇ ਹੋ ਕੇ ਇਕਜੁੱਟ ਆਉਣ ਵਾਲਾ ਜਿਹੜਾ 22 ਦਾ ਸਮਾਂ ਸੰਭਾਲੀਏ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈਏ ਔਰ ਇਹਨਾਂ ਕਰਪਟ ਪਾਰਟੀਆਂ ਨੂੰ, ਕਰਪਟ ਲੀਡਰਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕਰੀਏ। ਸੋ ਇਹ ਸਨ ਪ੍ਰੋਫੈਸਰ ਬਲਜਿੰਦਰ ਕੌਰ ਜੋ ਕਿ ਆਮ ਆਦਮੀ ਪਾਰਟੀ ਤੋਂ ਵਿਧਾਇਕ ਨੇ ਤਲਵੰਡੀ ਸਾਬੋ ਤੋਂ। ਇਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜੋ ਏਜੰਡੇ ਨੇ, ਜਿਨ੍ਹਾਂ ਏਜੰਡਿਆਂ ਦੇ ਉੱਪਰ 2022 ਦੀ ਚੋਣ ਲੜੀ ਜਾਣੀ ਹੈ, ਸਿਸਟਮ ਉਹੀ ਹੋਊਗਾ ਜਿਹੜਾ ਦਿੱਲੀ ਦੇ ਵਿੱਚ ਇਹਨਾਂ ਵੱਲੋਂ ਜੋ ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਜੋ ਇੱਕ ਸੈਟਅਪ ਦਿੱਲੀ ਦੇ ਵਿੱਚ ਦਿੱਤਾ ਗਿਆ, ਉਹੀ ਸੈਟਅਪ ਪੰਜਾਬ ਦੇ ਵਿੱਚ ਦੇਣ ਦੀ ਗੱਲ ਇਹਨਾਂ ਵੱਲੋਂ ਕਹੀ ਜਾ ਰਹੀ ਹੈ। ਪਰ ਕੀ ਹੁੰਦਾ ਹੈ, ਕਿਵੇਂ ਹੁੰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਵੋਟ ਦਾ ਅਧਿਕਾਰ ਲੋਕਾਂ ਦੇ ਹੱਥ ਹੈ। ਲੋਕਾਂ ਨੇ ਵੋਟ ਦੇਣੀ ਹੈ, ਕਿਸ ਪਾਰਟੀ ਨੂੰ ਦਿੰਦੇ ਹੈ, ਕਿਸ ਆਧਾਰ ਤੇ ਦਿੰਦੇ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਜੁੜੇ ਰਹੋ ਇੰਡੋਸ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ। ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਹੈ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦਾ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਦਲ ਸਾਹਿਬ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤੇ ਤਾਂ ਵੋਟ ਪਾ ਦਿਓ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਕਿੱਥੇ ਕਮੀ ਰਹੀ ਹੈ? ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦ ਰੀਜ਼ਨ ਵੀ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ, ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ। ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ, ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਉਹਨਾਂ ਲੀਡਰ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਿਆਸਤ ਇੱਕ ਵਾਰ ਪੂਰੀ ਤਰ੍ਹਾਂ ਨਾਲ ਸਰਗਰਮ ਆ। ਚਾਹੇ ਹਜੇ ਵਿਧਾਨ ਸਭਾ ਇਲੈਕਸ਼ਨ ਦਾ ਟਾਈਮ ਜਿਹੜਾ ਥੋੜਾ ਦੂਰ ਹੈ, ਪਰ ਇੱਕ ਵਾਰ ਜਿਹੜੀ ਸਿਆਸਤ ਦੇ ਵਿੱਚ ਪੂਰੀ ਗਰਮੀ ਆ ਚੁੱਕੀ ਹੈ, ਕਿਉਂਕਿ ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਦਿੱਲੀ ਤੋਂ ਚੱਲ ਕੇ ਪੰਜਾਬ ਦੇ ਵਿੱਚ ਆਉਂਦੇ ਆ ਤੇ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਸਿਆਸਤ ਦੇ ਮਾਹੌਲ ਨੂੰ ਪੂਰੀ ਤਰ੍ਹਾਂ ਨਾਲ ਗਰਮ ਕਰ ਦਿੱਤਾ। ਜਦੋਂ ਉਹ 300 ਯੂਨਿਟ ਦੀ ਗੱਲ ਕਰਦੇ ਆ ਕਿ ਹਰ ਇੱਕ ਵਰਗ ਨੂੰ ਪੰਜਾਬ ਦੇ ਵਿੱਚ 300 ਯੂਨਿਟ ਜਿਹੜੀ ਬਿਜਲੀ ਆ ਮੁਫਤ ਦਿੱਤੀ ਜਾਊਗੀ। ਸੋ ਅੱਜ ਇਸੇ ਵਿਸ਼ੇ ਤੇ ਗੱਲ ਕਰਾਂਗੇ, ਪੰਜਾਬ ਦੀ ਸਿਆਸਤ ਤੇ ਗੱਲ ਕਰਾਂਗੇ, ਆਮ ਆਦਮੀ ਪਾਰਟੀ ਵੱਲੋਂ ਕੀਤੀਆਂ ਜਾਣ ਵਾਲੀਆਂ ਚੋਣ ਗਤੀਵਿਧੀਆਂ ਤੇ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਬਲਜਿੰਦਰ ਕੌਰ ਜੀ ਜੋ ਕਿ ਵਿਧਾਇਕ ਨੇ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਾਰਿਆਂ ਦਾ।
ਬਲਜਿੰਦਰ ਕੌਰ ਜੀ, ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਪੰਜਾਬ ਆਉਂਦੇ ਆ, ਇੱਕ ਮੈਂ ਸਮਝਦਾ ਕਿ ਅਚਨਚੇਤ ਇੱਕ ਪ੍ਰੋਗਰਾਮ ਬਣਦਾ ਤੇ ਉਸ ਪ੍ਰੋਗਰਾਮ ਦੌਰਾਨ ਚੰਡੀਗੜ੍ਹ ਆ ਕੇ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਐਲਾਨ ਕਰਕੇ ਵਾਪਸ ਜਾਣਾ, ਇਹ ਇੱਕ ਮਤਲਬ ਇਸ ਚੀਜ਼ ਨੂੰ ਪਹਿਲਾਂ ਪਲਾਨ ਆਊਟ ਕੀਤਾ ਗਿਆ ਸੀ ਜਾਂ ਇੱਕ ਜਲਦੀ ਦੇ ਵਿੱਚ ਲਿਆ ਗਿਆ ਫੈਸਲਾ? ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਕਾਂਗਰਸ ਨੇ ਇਸ ਚੀਜ਼ ਦਾ ਐਲਾਨ ਕਰਨਾ ਸੀ ਤੇ ਉਸ ਤੋਂ ਪਹਿਲਾਂ ਹੀ ਜਿਹੜਾ ਕੇਜਰੀਵਾਲ ਸਾਹਿਬ ਆ ਕੇ ਇਸ ਐਲਾਨ ਨੂੰ ਕਰਕੇ ਚਲੇ ਜਾਂਦੇ ਆ। ਨਹੀਂ, ਵੈਸੇ ਤਾਂ ਦੇਖੋ 4.5 ਸਾਲਾਂ ਤੋਂ ਪੰਜਾਬ ਦੇ ਲੋਕ ਕਾਂਗਰਸ ਨੂੰ ਦੇਖ ਰਹੇ ਸੀਗੇ ਕਿ ਕਾਂਗਰਸ ਸਰਕਾਰ ਨੇ ਬਹੁਤ ਵੱਡੇ ਵਾਅਦੇ ਕੀਤੇ ਸੀ ਕਿ ਜਦੋਂ ਸਰਕਾਰ ਬਣਾਉਣੀ ਸੀਗੀ ਤੇ ਜਿੱਥੇ ਵਾਅਦਿਆਂ ਦੀ ਲਿਸਟ ਆਈ ਸੀਗੀ, ਵਾਅਦਿਆਂ ਦੀ ਲਿਸਟ ਦੇ ਵਿੱਚ ਕਰਜ਼ੇ ਮਾਫੀ ਦੀ ਗੱਲ ਹੋਈ, ਘਰ ਨੌਕਰੀ ਦੀ ਗੱਲ ਹੋਈ ਤੇ ਜਾਂ ਫਿਰ ਜਿਹੜੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਆ ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਹੋਈ। ਤਾਂ ਉਹਦੇ 'ਚ ਇੱਕ ਵਾਅਦਾ ਇਹ ਵੀ ਕੀਤਾ ਸੀਗਾ ਕਿ ਕਾਂਗਰਸ ਦੀ ਸਰਕਾਰ ਬਣਦਿਆਂ ਅਸੀਂ ਮਤਲਬ ਜਿਹੜੇ ਅਕਾਲੀ ਦਲ ਵੇਲੇ ਪ੍ਰਾਈਵੇਟ ਥਰਮਲਾਂ ਦੇ ਨਾਲ ਸਮਝੌਤੇ ਹੋਏ ਨੇ ਸਾਰੇ ਦੇ ਸਾਰੇ ਰਿਵਾਈਜ਼ ਕਰਕੇ ਪੰਜਾਬ ਨੂੰ ਅਸੀਂ ਸਸਤੀ ਬਿਜਲੀ ਦੇਵਾਂਗੇ। ਤੇ ਉਹ ਵਾਅਦਾ ਜਿਹੜਾ ਇੱਕ ਪ੍ਰਾਇਓਰਿਟੀ ਬੇਸਿਸ ਤੇ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ, ਤੇ ਪੰਜਾਬ ਦੇ ਲੋਕਾਂ ਨੇ ਇੰਨਾ ਮਾਣ ਦਿੱਤਾ ਕੈਪਟਨ ਸਰਕਾਰ ਨੂੰ ਕਿ ਇਹਨਾਂ ਨੂੰ ਜਿਤਾ ਕੇ ਇਹਨਾਂ ਨੂੰ ਕੁਰਸੀ ਤੇ ਬਿਠਾ ਦਿੱਤਾ। ਪਰ ਅਫਸੋਸ ਇਸ ਗੱਲ ਦਾ ਕਿ 4.5 ਸਾਲ ਬੀਤ ਗਏ। ਕਹਿਣ ਦਾ ਮਤਲਬ ਸੁਨੀਲ ਜਾਖੜ ਜਿਹੜੇ ਉਸ ਵੇਲੇ ਲੀਡਰ ਆਫ ਆਪੋਜੀਸ਼ਨ ਹੋਇਆ ਕਰਦੇ ਸੀਗੇ, ਤਾਂ ਲੀਡਰ ਆਫ ਆਪੋਜੀਸ਼ਨ ਹੋਣ ਦੇ ਨਾਂ ਤੇ ਨਾ ਮੈਨੂੰ ਯਾਦ ਆਈ ਰਿਮੈਂਬਰ ਕਿ ਜਦੋਂ ਕਹਿੰਦੇ ਹੁੰਦੇ ਸੀ ਕਿ 3500 ਕਰੋੜ ਦਾ ਘਟਾਲਾ ਹੈਗਾ ਪ੍ਰਾਈਵੇਟ ਥਰਮਲਾਂ ਦੇ ਨਾਲ ਹੋਇਆ। 3500 ਕਰੋੜ ਹੁੰਦਾ ਕਾਂਗਰਸ ਸਰਕਾਰ ਵੇਲੇ ਜਾ ਕੇ ਉਹ 600 ਕਰੋੜ ਦਾ ਹੋ ਗਿਆ। ਮਤਲਬ ਹਾਲੇ ਤੱਕ ਉਹਨੂੰ ਰਿਵਾਈਜ਼ ਕਰਨ ਦੀਆਂ ਗੱਲਾਂ, ਉਸ ਕੰਟਰੈਕਟ ਨੂੰ ਰੱਦ ਕਰਨ ਦੀਆਂ ਗੱਲਾਂ ਬਹੁਤ ਕੋਹਾਂ ਦੂਰ ਰਹਿ ਗਈਆਂ। ਤੇ ਪੰਜਾਬ ਦੇ ਲੋਕ ਜਿੱਥੇ ਕਰਜ਼ੇ ਤੋਂ ਦੁਖੀ, ਪੰਜਾਬ ਦੇ ਲੋਕ ਜਿੱਥੇ ਸਾਡੇ ਕਿਸਾਨ ਲਗਾਤਾਰ ਬਾਰਡਰਾਂ ਤੇ ਬੈਠੇ ਨੇ, ਧਰਨੇ ਮੁਜ਼ਾਹਰੇ ਕਰ ਰਹੇ ਨੇ, ਬਿਜਲੀ ਦੇ ਬਿੱਲਾਂ ਤੋਂ ਪੰਜਾਬ ਦਾ ਬੱਚਾ ਚਾਹੇ ਉਹ ਕਿਸੇ ਵੀ ਵਰਗ ਨੂੰ ਬਿਲੋਂਗ ਕਰਦਾ ਹੋਵੇ, ਉਹ ਇੰਨਾ ਕੁ ਸਤਾਇਆ ਹੋਇਆ ਸੀ ਇਸ ਸਰਕਾਰ ਦਾ ਕਿ ਅਰਵਿੰਦ ਕੇਜਰੀਵਾਲ ਦੇਖ ਰਹੇ ਸੀ ਲਗਾਤਾਰ ਕਿ ਪੰਜਾਬ ਦੇ ਨਾਲ ਕਿਸ ਤਰੀਕੇ ਦੇ ਨਾਲ ਜਿਹੜੀ ਕੈਪਟਨ ਅਮਰਿੰਦਰ ਦੀ ਸਰਕਾਰ ਉਹ ਵਧੀਕੀਆਂ ਕਰ ਰਹੀ ਹੈ। ਤੇ ਇੱਕ ਵੱਡਾ ਫੈਸਲਾ, ਇਹਨੂੰ ਇਹ ਨਹੀਂ ਕਹਿ ਸਕਦੇ ਕਿ ਅਚਨਚੇਤ, ਤਾਂ ਇਹ ਤਾਂ ਪੰਜਾਬ ਦੇ ਲੋਕਾਂ ਦੀ ਮੰਗ ਆ। ਪੰਜਾਬ ਇਹ ਚਾਹੁੰਦਾ ਆ ਕਿ ਸਾਨੂੰ ਸਸਤੀ ਬਿਜਲੀ ਚਾਹੀਦੀ ਆ, ਸਾਨੂੰ ਉਹ ਸਰਕਾਰ ਚਾਹੀਦੀ ਹੈ ਜਿਹੜੀ ਸਾਨੂੰ ਬਿਜਲੀ ਦੇ ਬਿੱਲ ਸਾਡੇ ਘੱਟ ਕਰ ਸਕੇ। ਇੱਕ ਹੋਰ ਬੜੀ ਵੱਡੀ ਇੱਥੇ ਗੱਲ, ਜਿਹੜਾ ਸਵਾਲ ਜ਼ਿਹਨ ਦੇ ਵਿੱਚ ਆਉਂਦਾ ਕਿ ਕਾਂਗਰਸ ਸਰਕਾਰ ਜਦੋਂ ਲਾਸਟ ਟਾਈਮ ਸੱਤਾ ਦੇ ਵਿੱਚ ਆਉਂਦੀ ਆ, ਬੜੇ ਵੱਡੇ ਵਾਅਦੇ ਕੀਤੇ ਗਏ, ਸੌਹਾਂ ਵੀ ਖਾਧੀਆਂ ਗਈਆਂ, ਹੋਰ ਵੀ ਜਿਹੜੇ ਬਹੁਤ ਸਾਰੇ ਦਿਲ ਲੁਭਾਵੇਂ ਲੋਕਾਂ ਨੂੰ ਆਫਰ ਹੈ ਜਿਹੜੇ ਉਹਨਾਂ ਦੇ ਸਾਹਮਣੇ ਰੱਖੇ ਗਏ। ਸੋ ਕਿਤੇ ਨਾ ਕਿਤੇ ਉਹਨਾਂ ਸਾਰੇ ਆਫਰਸ ਦੇ ਵਿੱਚੋਂ ਬਹੁਤ ਘੱਟ ਲੋਕਾਂ ਨੂੰ ਜਿਹੜਾ ਫਾਇਦਾ ਪਹੁੰਚਿਆ ਇਸ ਪੂਰੀ ਸਰਕਾਰ ਵੇਲੇ। ਹੁਣ 4.5 ਸਾਲ ਬੀਤਣ ਦੇ ਬਾਅਦ ਸਰਕਾਰ ਦੁਬਾਰੇ ਫਿਰ ਉਸੇ ਤਰ੍ਹਾਂ ਦੇ ਆਫਰ ਜਿਹੜੇ ਲੋਕਾਂ ਨੂੰ ਦੇ ਰਹੀ ਆ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ ਆ? ਸੀ ਤੁਸੀਂ ਬਹੁਤ ਜਿਹੜਾ ਸਵਾਲ ਆ ਇਹ ਬਹੁਤ ਸੋਹਣਾ ਕੀਤਾ ਪੁੱਟ ਅਪ, ਤੇ ਬਣਦਾ ਵੀ ਆ ਕਿਉਂਕਿ ਪੰਜਾਬ ਕਿਸ ਤਰੀਕੇ ਦੇ ਨਾਲ ਆਮ ਆਦਮੀ, ਕਿਉਂਕਿ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਦੁੱਧ ਤੇ ਸੜੇ ਹੋਏ ਆ। ਬਲੀਵ ਕਿਵੇਂ ਕਰੇ ਜੀ? ਦੇਖੋ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਬਲੀਵ ਕਰਨਾ ਪਊਗਾ ਕਿਉਂਕਿ ਆਮ ਆਦਮੀ ਪਾਰਟੀ ਜੇ ਅੱਜ ਦਿੱਲੀ ਦੇ ਵਿੱਚ ਐਗਜ਼ਿਸਟ ਕਰ ਰਹੀ ਆ, ਦਿੱਲੀ 'ਚ ਸਰਕਾਰ ਆ, ਤਾਂ ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਆ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦੇ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਦਲ ਸਾਹਿਬ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤੇ ਤਾਂ ਵੋਟ ਪਾ ਦਿਓ? ਹਮੇਸ਼ਾ ਮਤਲਬ ਇੱਥੇ ਜਿਹੜੇ ਪੰਜਾਬ ਦੇ ਜਿਨ੍ਹਾਂ ਨੇ ਹੁਣ ਤੱਕ ਇੱਥੇ ਰਾਜ ਭਾਗ ਨੂੰ ਸਾਂਭਿਆ, ਇੱਕੋ ਗੱਲ ਮੈਂ ਤਾਂ ਸੁਣਦੀ ਆਈ ਹਾਂ, ਕੰਨਾਂ 'ਚ ਪੈਂਦੀ ਆਈ ਆ ਕਿ 5 ਸਾਲ ਆਹ ਕੰਮ ਤਾਂ ਹੋਏ ਨਹੀਂ, ਆਉਂਦੀ ਵਾਰ ਨੂੰ ਕਰ ਦਿਆਂਗੇ 5 ਸਾਲਾਂ ਨੂੰ ਜੀ। ਸੋ ਆਮ ਆਦਮੀ ਪਾਰਟੀ ਦੀ ਤਾਂ ਉਹ ਲੀਡਰਸ਼ਿਪ ਹੈ, ਆਮ ਆਦਮੀ ਪਾਰਟੀ ਦੀ ਉਹ ਸਰਕਾਰ ਆ, ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹਨੇ ਦਿੱਲੀ 'ਚ ਜੋ ਕਿਹਾ ਉਹ ਕਰਕੇ ਦਿਖਾਇਆ। ਸੋ ਮਤਲਬ ਇੱਕ ਬਹੁਤ ਵੱਡਾ ਵੈਲਿਡ ਪੁਆਇੰਟ ਆ ਕਿ ਪੰਜਾਬ ਕਿਉਂ ਬਲੀਵ ਕਰੇ, ਪੰਜਾਬ ਕਿਵੇਂ ਯਕੀਨ ਕਰੂਗਾ। ਪਰ ਜਿਹੜੀ ਸਰਕਾਰ ਤੀਜੀ ਵਾਰੀ ਬਣ ਗਈ ਹੋਵੇ
ਆਪਣੇ ਕੰਮਾਂ ਦੇ ਆਧਾਰ ਤੇ, ਆਪਣੇ ਕੰਮਾਂ ਦੇ ਬੇਸਿਸ ਤੇ, ਜਿਸ ਸਰਕਾਰ ਦੇ ਕੰਮਾਂ ਨੂੰ ਦੇਖਣ ਦੇ ਲਈ ਡੈਲੀਗੇਟਸ ਬਾਹਰੋਂ ਆਉਂਦੇ ਹੋਣ, ਕਾਫਲਿਆਂ ਦੇ ਕਾਫਲੇ ਤੁਰੇ ਆਉਂਦੇ ਹੋਣ ਕਿ ਅਸੀਂ ਜਾ ਕੇ ਦੇਖੀਏ ਕਿ ਅਰਵਿੰਦ ਕੇਜਰੀਵਾਲ ਦੇ ਸਕੂਲ ਕਿਹੋ ਜਿਹੇ ਨੇ, ਅਸੀਂ ਜਾ ਕੇ ਦੇਖੀਏ ਅਰਵਿੰਦ ਕੇਜਰੀਵਾਲ ਦੇ ਦਿੱਲੀ 'ਚ ਜਿਹੜੇ ਮੁਹੱਲਾ ਕਲੀਨਿਕ ਚੱਲਦੇ ਨੇ ਉਹ ਕਿਹੋ ਜਿਹੇ ਨੇ। ਸੋ ਜਦੋਂ ਬਾਹਰੋਂ ਡੈਲੀਗੇਟਸ ਵਰਲਡ ਵਾਈਡ ਰਿਕਾਰਡ ਬੋਲਣ ਲੱਗ ਜਾਂਦੇ ਨੇ ਨਾ, ਤਾਂ ਮੈਨੂੰ ਲੱਗਦਾ ਜਿਹੜੀਆਂ ਸ਼ੱਕ ਸ਼ੁਬਿਧਾ ਨੇ ਉਹ ਫਿਰ ਸਾਰੀਆਂ ਜਾ ਕੇ ਖਤਮ ਹੋ ਜਾਂਦੀਆਂ ਨੇ। ਤੇ ਮੋਰਓਵਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਨਹੀਂ ਹੈਗੀ ਹਾਲੇ ਤੱਕ। ਮਤਲਬ ਪਿਛਲੀ ਵਾਰੀ ਕੁਝ ਕਮੀਆਂ ਰਹੀਆਂ ਜਿਹਦੇ ਕਰਕੇ ਨਹੀਂ ਬਣ ਸਕੀ, ਤੇ ਪੰਜਾਬ ਇੱਕ ਅਲਟਰਨੇਟ ਲੱਭ ਰਿਹਾ, ਤੇ ਜੇ ਅਲਟਰਨੇਟ ਕਿਸੇ ਰੂਪ ਦੇ ਵਿੱਚ ਮਿਲ ਰਿਹਾ, ਦੈਟ ਇਜ਼ ਓਨਲੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਇਹ ਕਿੱਥੇ ਕਮੀ ਰਹੀ ਹੈ? ਜੇ ਪਾਰਟੀ 'ਚ ਥੋੜ੍ਹੀਆਂ ਬਹੁਤੀਆਂ ਉਣਤਾਈਆਂ ਰਹੀਆਂ ਨੇ, ਜਾਂ ਬਾਰ-ਬਾਰ ਪੁਆਇੰਟ ਆਉਂਦਾ, ਖੁਦ ਮੁਖਤਿਆਰੀ ਦਾ ਪੁਆਇੰਟ ਉੱਠਿਆ, ਵਾਟਐਵਰ, ਹੈ ਨਾ, ਤਾਂ ਉਹ ਸਾਰੀਆਂ ਚੀਜ਼ਾਂ ਇਹ ਨੇ ਕਿ ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ ਸੀ ਜਿਹਦੀ ਉਮਰ ਬਹੁਤ ਛੋਟੀ ਸੀ। ਬੜੀ ਛੋਟੀ ਉਮਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੇ ਮੇਨ ਆਪੋਜੀਸ਼ਨ ਦੇ ਵਿੱਚ ਬਿਠਾਇਆ, ਇੰਨਾ ਕੁ ਮਾਣ ਦਿੱਤਾ ਕਿ ਮੈਂ ਪੰਜਾਬ ਦੇ ਵਾਸੀਆਂ ਦਾ ਬਾਰ-ਬਾਰ ਜਿਹੜਾ ਦਿਲੋਂ ਧੰਨਵਾਦ ਕਰਦੀ ਹਾਂ, ਹੈ ਨਾ। ਪਰ ਉਹਦੇ ਬਾਵਜੂਦ ਕਿ ਕੁਝ ਕਮੀਆਂ ਰਹੀਆਂ ਜਿਹੜੀ ਬਾਰ-ਬਾਰ ਗੱਲ ਨਿਕਲ ਕੇ ਆਉਂਦੀ ਆ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ ਨੇ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦ ਰੀਜ਼ਨ ਬੀਇੰਗ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜ੍ਹੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ, ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ ਗਏ। ਇਹਦੇ ਵਿੱਚ ਇੱਕ ਸਵਾਲ, ਫਿਰ ਇਸੇ 'ਚੋਂ ਇੱਕ ਸਵਾਲ ਖੜਾ ਹੁੰਦਾ ਕਿ ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ, ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ, ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ, ਇੱਕ ਵੱਖਰਾ ਜਿਹੜਾ ਬਦਲਾਅ, ਰਾਜਨੀਤਿਕ ਜਿਹੜਾ ਸਿਸਟਮ ਆ ਉਹਦੇ ਵਿੱਚ ਬਦਲਾਅ ਆਊਗਾ। ਸੋ ਇਸ ਬਦਲਾਅ ਦੇ ਤਹਿਤ ਜਿਹੜੇ ਲੀਡਰ ਇਹਦੇ ਵਿੱਚ ਐਡ ਆਨ ਕੀਤੇ ਗਏ ਉਹ ਦੂਜੀਆਂ ਪਾਰਟੀਆਂ ਤੋਂ ਆਏ ਹੋਏ ਸੀ, ਚਾਹੇ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ, ਅਮਨ ਅਰੋੜਾ ਦੀ ਆਪਾਂ ਗੱਲ ਕਰ ਲਈਏ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਆ ਉਹਨਾਂ ਲੀਡਰਾਂ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਇਹਦੇ 'ਚ ਵੀ ਇੱਕ ਬਹੁਤ ਵੱਡਾ ਪੁਆਇੰਟ ਹੈ ਕਿ ਤੁਸੀਂ ਇਹ ਸਵਾਲ ਕੀਤਾ ਕਿ ਦੂਜੀਆਂ ਪਾਰਟੀਆਂ ਤੋਂ ਕਿਉਂ ਲੀਡਰ ਲਏ ਜਾ ਰਹੇ ਆ, ਜਾਂ ਦੂਜੀਆਂ ਪਾਰਟੀਆਂ ਤੋਂ ਕਿਉਂ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਰਹੇ ਆ। ਜੀ, ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਜੀ, ਇਹ ਜ਼ਰੂਰੀ ਨਹੀਂ ਹੈ ਕਿ ਉਹ ਸਾਰੇ ਮਾੜੇ ਲੋਕ ਆ ਜਿਹੜੇ ਉਹਨਾਂ ਪਾਰਟੀਆਂ ਨਾਲ ਇਨਵੋਲਵਡ ਨੇ, ਇਹ ਜਿਹੜੇ ਉਹਨਾਂ ਪਾਰਟੀਆਂ ਦੇ ਵਿੱਚ ਸ਼ਮੂਲੀਅਤ ਕਰਦੇ ਆ, ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਤਾਂ ਆਮ ਆਦਮੀ ਪਾਰਟੀ ਤਾਂ ਹਮੇਸ਼ਾ ਹੀ ਕਹਿੰਦੀ ਹੈ ਕਿ ਜਿਹੜੇ ਲੋਕ ਪੰਜਾਬ ਨੂੰ ਤਤਪਰ ਹੋ ਕੇ, ਪੰਜਾਬ ਨੂੰ ਸਮਰਪਿਤ ਹੋ ਕੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠੇ ਨੇ, ਜੇ ਉਹ ਆਉਣਾ ਚਾਹੁੰਦੇ ਆ ਤਾਂ ਮੋਸਟ ਵੈਲਕਮ ਆ। ਸੋ ਕਹਿੰਦਾ ਮਤਲਬ ਚੰਗੇ ਲੋਕ ਅੱਜ ਚਾਹੇ ਕੋਈ ਵੀ ਪਾਰਟੀ ਹੋਵੇ ਬੈਠੇ ਆ ਉਹਨਾਂ 'ਚ ਇਹ ਨਹੀਂ ਹੈਗਾ ਕਿ ਉਹ ਸਾਰੇ। ਉਹਨਾਂ ਨੂੰ ਪਰਖਣ ਦਾ ਪੈਮਾਨਾ ਕੀ ਹੋਊਗਾ? ਆਮ ਆਦਮੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਕਿਹੜਾ ਪੈਮਾਨਾ ਹੈ ਜਿਹੜਾ ਦੂਜੀਆਂ ਪਾਰਟੀਆਂ ਤੋਂ ਅਗਰ ਕੋਈ ਆਉਣਾ ਚਾਹੁੰਦਾ ਤਾਂ ਵੀ ਉਹਨਾਂ ਨੂੰ ਚੰਗੇ ਤੇ ਮਾੜੇ ਦੀ ਜਿਹੜੀ ਪਰਖ ਆ ਉਹਦੀ ਕੀਤੀ ਜਾ ਸਕੇ? ਕਿਹਨਾਂ ਪੈਮਾਨਿਆਂ ਤੇ ਉਹਨਾਂ ਨੂੰ ਪਰਖਿਆ ਜਾਊ? ਪੰਜਾਬ ਨੂੰ ਮੈਂ ਪਹਿਲਾਂ ਹੀ ਗੱਲ ਬੋਲ ਦਿੱਤੀ ਆ ਕਿ ਜੇ ਕੋਈ ਆਪਣੇ ਸੈਲਫ ਇੰਟਰਸਟ ਨੂੰ ਛੱਡ ਕੇ ਪੰਜਾਬ ਨੂੰ ਸਮਰਪਿਤ ਹੋ ਕੇ, ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੋ ਕੇ ਪੰਜਾਬ ਨੂੰ ਇੱਕ ਨਵਾਂ ਪੰਜਾਬ ਬਣਾਉਣ ਦੇ ਲਈ ਆਉਣਾ ਚਾਹੁੰਦਾ ਹੈ ਤਾਂ ਮੋਸਟ ਵੈਲਕਮ ਉਹਦੇ 'ਚ, ਹੈ ਨਾ।
ਸੋ ਹੁਣ ਅਗਲੀ ਗੱਲ ਵੱਲ ਵਧਦੇ ਹਾਂ ਆਪਾਂ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ, ਕਿਸ ਤਰੀਕੇ ਨਾਲ ਜਿਹੜਾ ਇਹਦੀ ਚੋਣ ਕੀਤੀ ਜਾਊਗੀ, ਕੀ ਭਗਵੰਤ ਮਾਨ ਜੀ ਦੇ ਨਾਮ ਦੇ ਉੱਪਰ ਹੀ ਜਿਹੜੀ ਇਹ ਚੋਣ ਹੈ 2022 ਦੀ ਆ ਉਹ ਲੜੀ ਜਾਏ? ਦੇਖੋ ਉਹ ਦਿਨ ਅਰਵਿੰਦ ਕੇਜਰੀਵਾਲ ਜੀ ਵਿਸ਼ੇਸ਼ ਤੌਰ ਤੇ ਪੰਜਾਬ ਬੇਸਿਕਲੀ ਅੰਮ੍ਰਿਤਸਰ ਦੀ ਧਰਤੀ ਤੇ ਆਏ ਸੀਗੇ, ਜਿਨ੍ਹਾਂ ਨੇ ਇਹ ਅਨਾਉਂਸਮੈਂਟ ਕੀਤੀ ਕਿ ਪੰਜਾਬ ਦਾ ਚਿਹਰਾ ਮਤਲਬ ਸਿੱਖ ਸਮਾਜ ਦੇ ਵਿੱਚ ਹੋਊਗਾ ਤੇ ਬੜੀ ਜਲਦੀ ਜਿਹੜਾ ਆਮ ਆਦਮੀ ਪਾਰਟੀ ਡਿਸਾਈਡ ਕਰਕੇ ਇਹਨੂੰ ਰੱਖੂਗੀ, ਹੈ ਨਾ। ਤੇ ਬਾਕੀ ਬੈਟਰ ਇਹ ਆ ਕਿ ਜਿਹੜਾ ਇਹ ਸਵਾਲ ਬਣਦਾ ਕਿ ਕੌਣ ਹੋਊਗਾ ਜਾਂ ਪਾਰਟੀ ਕਿੱਥੇ ਵਿਚਾਰ ਚਰਚਾ ਚੱਲ ਰਹੀ ਆ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਜ਼ਿਆਦਾ ਉੱਥੇ ਜਾ ਕੇ ਬੈਟਰ ਆ ਜਿੱਥੇ ਇਹ ਸਵਾਲ ਜਿਹੜਾ ਆ ਪੋਲੀਟੀਕਲ ਅਫੇਅਰ ਕਮੇਟੀ ਨੂੰ ਕੀਤਾ ਜਾਵੇ, ਤਾਂ ਉਹ ਜ਼ਿਆਦਾ ਵਧੀਆ ਦਾ ਆਨਸਰ ਦੇ। ਨਹੀਂ, ਮੇਰੇ ਪੁੱਛਣ ਦਾ ਕਾਰਨ ਇਹ ਸੀ ਕਿ ਤੁਸੀਂ ਮੀਟਿੰਗਸ ਅਟੈਂਡ ਕਰਦੇ ਹੋ, ਤੁਸੀਂ ਮੀਟਿੰਗਸ ਦੇ ਵਿੱਚ ਜਾਂਦੇ ਰਹਿੰਦੇ ਹੋ, ਤੁਹਾਨੂੰ ਉਨੀ ਕਿ ਜੱਜਮੈਂਟ ਹੋਏਗੀ। ਮੈਂ ਤੁਹਾਨੂੰ ਦੱਸ ਦਿੱਤਾ ਕਿ ਬੜੀ ਜਲਦੀ ਆਮ ਆਦਮੀ ਪਾਰਟੀ ਜਿਹੜੀ ਐਤਕੀ ਇਲੈਕਸ਼ਨ ਕੰਟੈਸਟ ਕਰੂਗੀ ਤਾਂ ਫੇਸ ਦੇਖ ਕੇ ਹੀ ਇਲੈਕਸ਼ਨ ਕੰਟੈਸਟ ਕੀਤੀ ਜਾਊਗੀ। ਸੋ ਹੁਣ ਆਪਾਂ ਜੇ ਤੁਹਾਡੇ ਹਲਕੇ ਦੀ ਗੱਲ ਕਰ ਲਈਏ, ਜਿਹੜੇ ਵੀ ਐਮਐਲਏਸ ਜਿੱਤੇ ਨੇ ਉਹਨਾਂ ਨੂੰ ਸ਼ੋਰ ਹੈਗਾ ਕਿ ਉਹਨਾਂ ਨੂੰ ਉਹਨਾਂ ਦੇ ਹਲਕਿਆਂ ਦੇ ਵਿੱਚੋਂ ਦੁਬਾਰਾ ਫੇਰ ਜਿਹੜੀ ਚੋਣ ਲੜਨ ਵਾਸਤੇ ਜਾਂ ਕੈਂਡੀਡੇਟ ਐਲਾਨਿਆ ਜਾਊਗਾ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹੋਣਗੇ? ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਇਹਦੇ ਵਿੱਚ ਕੋਈ ਸ਼ੱਕ ਸ਼ੁਬੇ ਦਾ ਹੈਗੀ ਹੈ, ਠੀਕ ਹੈ ਨਾ। ਸੋ ਇਹ ਤਾਂ ਮਤਲਬ ਪਤਾ ਨਹੀਂ ਤੁਸੀਂ ਮੈਨੂੰ ਕਿਉਂ ਸਵਾਲ ਕਰ ਦਿੱਤਾ। ਨਹੀਂ, ਮੈਂ ਓਵਰਆਲ ਪੰਜਾਬ ਦੀ ਗੱਲ ਕਰ ਰਿਹਾ, ਮੈਂ ਪਾਰਟਿਕੂਲਰ ਤੁਹਾਡੇ ਹਲਕੇ ਦੀ ਗੱਲ ਨਹੀਂ ਕਰ ਰਿਹਾ, ਮੈਂ ਪੂਰੇ ਪੰਜਾਬ ਦੀ ਗੱਲ ਕਰ ਰਿਹਾ। ਦੇਖੋ ਇਹਦੇ ਵਿੱਚ ਤਾਂ ਫਿਰ ਸਾਰੇ ਬੈਠ ਕੇ ਜਿਹੜੇ ਪਾਰਟੀ ਦੇ ਫੈਸਲੇ ਹੁੰਦੇ ਨੇ, ਵੈਸੇ ਜਿੰਨੇ ਕੁ ਸਾਡੇ ਐਮਐਲਏ ਸਾਥੀ ਰਹੇ ਨੇ ਸਾਰਿਆਂ ਨੇ ਬੜੇ ਪੋਜ਼ਿਟਿਵਲੀ ਤੇ ਬੜੇ ਕੰਸਟਰਕਟਿਵ ਤਰੀਕੇ ਦੇ ਨਾਲ ਪੰਜਾਬ ਦੇ ਹਰ ਮਸਲੇ ਨੂੰ ਵਿਧਾਨ ਸਭਾ ਦੇ ਵਿੱਚ ਪੁੱਟ ਅਪ ਕੀਤਾ ਆ, ਔਰ ਇਸ ਗੱਲ ਦਾ ਮਾਣ ਨਾਲ ਕਹਿ ਸਕਦੇ ਹਾਂ ਕਿ ਜਿੰਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਐਮਐਲਏ ਚੁਣ ਕੇ ਭੇਜੇ ਸੀਗੇ ਤਾਂ ਸਾਰੇ ਦੇ ਸਾਰੇ ਸਾਫ਼ ਛਵੀ ਵਾਲੇ ਨੇ, ਔਰ ਕਦੇ ਕਿਸੇ ਨੇ ਝੂਠੇ ਪਰਚਿਆਂ ਦੀ ਰਾਜਨੀਤੀ ਨਹੀਂ ਕੀਤੀ, ਕਦੇ ਕਿਸੇ ਨੇ ਕਿਸੇ ਤੇ ਕੋਈ ਲਾਈਕ ਕਰਪਸ਼ਨ ਦੀ ਕੋਈ ਰਾਜਨੀਤੀ ਨਹੀਂ ਕੀਤੀ। ਪੰਜਾਬ ਦੇ ਹਰ ਉਸ ਏਜੰਡੇ ਨੂੰ ਰਿਕਾਰਡ ਕਾਇਮ ਕਰਦੇ ਹੋਏ ਜਿੰਨੇ ਅੱਜ ਤੱਕ ਦੂਜੀਆਂ ਪਾਰਟੀਆਂ ਨੇ ਸਵਾਲ ਨਹੀਂ ਕੀਤੇ ਹੋਣੇ, ਸਭ ਤੋਂ ਵੱਧ ਸਵਾਲ ਜੇ ਕਿਸੇ ਨੇ ਵਿਧਾਨ ਸਭਾ 'ਚ ਚੱਕਿਆ ਤਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਉਂਦਾ ਹੈ। ਸੋ ਮਤਲਬ ਮੈਨੂੰ ਨਹੀਂ ਲੱਗਦਾ ਕਿ ਇਹ ਸਵਾਲ ਕਿਤੇ ਜਾ ਕੇ ਕਾਊਂਟ ਹੋਊਗਾ, ਕਿਉਂਕਿ ਹਰ ਐਮਐਲਏ ਨੇ ਆਪਣੀ ਬੈਸਟ ਐਫਰਟ ਕਰਕੇ ਆਪਣੇ ਹਲਕੇ ਦੀ ਹਰ ਉਸ ਮਸਲੇ ਨੂੰ ਵਿਧਾਨ ਸਭਾ 'ਚ ਰੱਖਿਆ। ਜਿਹੜੇ ਐਮਐਲਏਸ ਹੁਣ ਉਸ ਜਦੋਂ ਖਹਿਰਾ ਦੀ ਮੂਵਮੈਂਟ ਚੱਲਦੀ ਆ, ਖਹਿਰਾ ਸਾਹਿਬ ਨੇ ਇੱਕ ਖੁਦ ਮੁਖਤਿਆਰੀ ਦੀ ਗੱਲ ਕੀਤੀ ਸੀ, ਜਿਹੜੇ ਐਮਐਲਏਸ ਉਦੋਂ ਇੱਕ ਵਾਰ ਉਹਨਾਂ ਨਾਲ ਚਲੇ ਗਏ ਸੀ ਹੁਣ ਦੁਬਾਰਾ ਫੇਰ ਉਹਨਾਂ ਨੇ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ ਦੁਬਾਰਾ। ਮੈਂ ਦੇਖੋ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਚਲੋ ਮਿਸਟੇਕਸ ਹੋ ਗਈਆਂ, ਕਈ ਸਾਥੀ ਚਲੇ ਗਏ ਪਰ ਵਾਪਸ ਵੀ ਆ ਗਏ ਉਹ ਨਾਲ ਦੀ ਨਾਲ ਜਦੋਂ ਉਹਨਾਂ ਨੂੰ ਪਤਾ ਲੱਗਿਆ। ਤੇ ਬਾਕੀ ਇਹ ਜਿਹੜਾ ਫੈਸਲੇ ਹੁੰਦੇ ਆ, ਇਹ ਜਿਹੜੀਆਂ ਸਾਡੀਆਂ ਮੀਟਿੰਗਸ ਹੋਣਗੀਆਂ, ਬੈਠਕਸ ਹੋਣਗੀਆਂ, ਕਿਉਂਕਿ ਹਜੇ ਟਾਈਮ ਬਹੁਤ 7 ਮਹੀਨਿਆਂ ਦਾ ਲੰਬਾ ਪਿਆ, ਤਾਂ ਸਾਰੇ ਸਰਵੇਜ਼ ਹੋਣਗੇ, ਸਰਵੇ ਕੰਟੈਸਟ ਕਰਦੇ ਹੋਏ ਇਸ ਸਾਰੀ ਗਤੀਵਿਧੀ ਨੂੰ ਅੱਗੇ ਵਧਾਇਆ ਜਾਊਗਾ। ਅਗਲੇ 2022 ਦੇ ਇਲੈਕਸ਼ਨ ਵਾਸਤੇ ਤੁਹਾਡੇ ਜਿਹੜੇ ਨਿਸ਼ਾਨੇ ਕੀ ਹੋਣਗੇ ਆਪਣੇ ਹਲਕੇ ਵਾਸਤੇ, ਇਸ ਤਾਂ ਜੋ ਤਲਵੰਡੀ ਸਾਬੋ ਦਾ ਜੋ ਪੂਰਾ ਏਰੀਆ ਇਹਦੇ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਮੋਟਿਵ ਹੈ ਤੁਸੀਂ ਲੈ ਕੇ ਚੱਲੋਗੇ? ਆਮ ਆਦਮੀ ਪਾਰਟੀ ਦੇਖੋ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਹੀ ਸਮਰਪਿਤ ਆ ਤੇ ਸਮਰਪਿਤ ਹੋ ਕੇ ਅੱਗੇ ਵਧੂਗੀ। ਤੇ ਜਿੱਥੋਂ ਤੱਕ ਏਜੰਡਿਆਂ ਦੀ ਗੱਲ ਆ ਤਾਂ ਸਭ ਤੋਂ ਜਿਹੜਾ ਅਹਿਮ ਮਸਲਾ ਉਹ ਬਿਜਲੀ ਦਾ ਹੈ ਕਿ ਜਿੱਥੇ ਲੋਕਾਂ ਤੋਂ ਬਿਜਲੀ ਦੇ ਬਿੱਲ ਨਹੀਂ ਭਰੇ ਜਾਂਦੇ, ਔਰ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਕਿ ਚਾਹੇ ਉਹ ਨੌਕਰੀਆਂ ਦੀ ਗੱਲ ਕੀਤੀ ਸੀਗੀ, ਚਾਹੇ ਇਹ ਵਾਅਦਾ ਕੀਤਾ ਸੀਗਾ ਕਿ ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਹੈ ਉਹਨਾਂ ਨੂੰ ਅਸੀਂ ਸਜ਼ਾਵਾਂ ਦੇਵਾਂਗੇ, ਉਹ ਆਪਣੇ ਵਾਅਦਿਆਂ ਤੋਂ ਭੁੱਲ ਗਏ ਨੇ, ਮੁਨਕਰ ਹੋ ਗਏ ਨੇ। ਪਰ ਮੈਂ ਇਹ ਕਹਿ ਸਕਦੀ ਹਾਂ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹ ਨਹੀਂ ਪੂਰੇ ਕੀਤੇ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਆ, ਜਿਵੇਂ ਅਸੀਂ ਦਿੱਲੀ ਦੇ ਵਿੱਚ ਐਜੂਕੇਸ਼ਨ ਦੀ ਗੱਲ ਕੀਤੀ ਹੈ, ਦਿੱਲੀ ਦੇ ਵਿੱਚ ਅਸੀਂ ਹਸਪੀਟਲਸ ਦੀ ਗੱਲ ਕੀਤੀ ਹੈ, ਮੁਹੱਲਾ ਕਲੀਨਿਕ ਦੀ ਗੱਲ ਕੀਤੀ ਆ, ਤਾਂ ਜਿਹੜੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਇੱਥੇ ਸੌਹਾਂ ਖਾ ਕੇ ਕਹਿੰਦੇ ਸੀ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰ ਦਿਆਂਗੇ, 4 ਹਫ਼ਤਿਆਂ 'ਚ ਅਸੀਂ ਨਸ਼ਾ ਬੰਦ ਕਰ ਦਿਆਂਗੇ, ਅਸੀਂ ਮਾਫ ਕਰਨਾ ਮੈਂ ਇੱਕ ਸ਼ਬਦ ਬੋਲਣਾ ਭੁੱਲ ਗਈ ਸੀਗੀ ਕਿ ਜਿਹੜਾ ਅਕਾਲੀ ਦਲ ਵੇਲੇ ਜਿਹੜੇ ਮਾਫੀਆ ਚੱਲਦੇ ਸੀ, ਜਿਹੜੇ ਕੈਪਟਨ ਸਰਕਾਰ ਵੇਲੇ ਇਨ ਮਾਫੀਏ ਚੱਲਦੇ ਨੇ, ਉਹਨਾਂ ਮਾਫੀਆਂ ਨੂੰ ਪੰਜਾਬ 'ਚੋਂ ਪੂਰੀ ਤਰ੍ਹਾਂ ਦੇ ਨਾਲ ਖਤਮ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅੱਗੇ ਲੈ ਕੇ ਆਉਣਾ ਇਹ ਪਹਿਲਾ ਫਰਜ਼ ਰਹੂਗਾ ਕਿ ਬਿਲਕੁਲ ਟਰਾਂਸਪੇਰੈਂਸੀ ਤੇ ਇਮਾਨਦਾਰੀ ਦੇ ਨਾਲ। ਇੱਕ ਬੜੀ ਮਹੱਤਵਪੂਰਨ ਚੀਜ਼ ਹੈ ਕਿ ਪੰਜਾਬ ਦੇ ਵਿੱਚ ਜੇ ਆਪਾਂ ਮਸਲਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਮਸਲੇ ਹੈ ਜਿਹੜੇ ਰਾਜਨੀਤਿਕ ਪੱਖ ਤੋਂ ਹਾਲੇ ਤੱਕ ਵਿਚਾਰੇ ਨਹੀਂ ਜਾ ਰਹੇ ਹੈ,
ਜਿਹਦੇ ਵਿੱਚ ਆਪਾਂ ਗੱਲ ਕਰੀਏ ਸਭ ਤੋਂ ਅਹਿਮ ਮਸਲਾ ਹੈ ਪੰਜਾਬ ਦੇ ਪਾਣੀਆਂ ਦਾ ਮਸਲਾ। ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਭਵਾਨੀਗੜ੍ਹ ਕੋਲੇ ਜਿਹੜਾ ਕੈਮੀਕਲ ਵਾਲਾ ਪਾਣੀ ਹੈ ਜਿਹੜਾ ਉਹ ਟਿਊਬਵੈੱਲ ਦੇ ਵਿੱਚੋਂ ਨਿਕਲਦਾ ਆ ਰਿਹਾ। ਪੰਜਾਬ ਦੀ ਧਰਤੀ ਲਗਾਤਾਰ ਬੰਜਰ ਹੋਣ ਦੇ ਕਿਨਾਰੇ ਆ, ਪਾਣੀ ਲਗਾਤਾਰ ਕੱਢਿਆ ਜਾ ਰਿਹਾ, ਕੈਮੀਕਲਸ ਦਰਿਆਵਾਂ ਦੇ ਵਿੱਚ ਸੁੱਟੇ ਜਾ ਰਹੇ ਨੇ, ਨਹਿਰਾਂ ਦਾ ਪਾਣੀ ਗੰਦਲਾ ਹੋ ਰਿਹਾ। ਸੋ ਇਹ ਜਿਹੜੀ ਰਾਜਨੀਤਿਕ ਤੌਰ ਤੇ ਇਹਨਾਂ ਵਿਸ਼ਿਆਂ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ, ਬੇਰੁਜ਼ਗਾਰੀ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ? ਮੈਂ ਇਸ ਗੱਲ ਦਾ ਮੈਂ ਜਵਾਬ ਜਿਹੜਾ ਦੇਣਾ ਚਾਹੁੰਦੀ ਹਾਂ ਕਿ ਮੈਨੂੰ ਪਹਿਲੀ ਗੱਲ ਤਾਂ ਪੂਰਾ ਪੰਜਾਬ ਇਸ ਗੱਲ ਨੂੰ ਜਾਣਦਾ ਕਿ ਜੇ ਪੰਜਾਬ ਦੇ ਪਾਣੀਆਂ ਦਾ ਸੌਦਾ ਕਿਸੇ ਨੇ ਕੀਤਾ ਤਾਂ ਕਿਸੇ ਤੇ ਅੱਖੋਂ ਪਰੋਖੇ ਨਹੀਂ ਹੈਗਾ। ਉਹਦੇ ਚ ਕਿਹਦਾ ਯੋਗਦਾਨ ਆ ਉਹਨੂੰ ਕੋਈ ਭੁੱਲ ਨਹੀਂ ਸਕਦਾ। ਕੈਪਟਨ ਅਮਰਿੰਦਰ ਤੋਂ ਲੈ ਕੇ ਬਾਦਲ ਪਰਿਵਾਰ ਤੋਂ ਲੈ ਕੇ ਪੰਜਾਬ ਅੱਜ ਇਸ ਰੁੱਖ ਤੇ ਪਹੁੰਚ ਗਿਆ ਕਿ ਸਾਡਾ ਕਿਸਾਨ, ਸਾਡਾ ਅੰਨਦਾਤਾ ਜਿਹੜਾ ਸਾਨੂੰ 2 ਵੇਲੇ ਰੋਟੀ ਦਿੰਦਾ, ਉਹਨੂੰ ਵੀ ਮਜਬੂਰ ਕਰ ਦਿੱਤਾ ਬਾਰਡਰਾਂ ਤੇ ਬੈਠਣ ਦੇ ਲਈ। ਔਰ ਪੰਜਾਬ ਦਾ ਯੂਥ, ਪੰਜਾਬ ਦੀ ਜਵਾਨੀ ਇਹਨਾਂ ਲੋਕਾਂ ਨੇ ਨਸ਼ੇ ਦੇ ਵਿੱਚ ਬਰਬਾਦ ਕਰ ਦਿੱਤੀ। ਔਰ ਜਦੋਂ ਤੱਕ ਨੌਕਰੀਆਂ ਦੇਣ ਦੀ ਗੱਲ ਆਉਂਦੀ ਸੀਗੀ ਤਾਂ ਇਹ ਪੂਰੇ ਪੰਜਾਬ ਦੇ ਉਸ ਮੁੰਡੇ ਕੁੜੀਆਂ ਨੂੰ ਭੁੱਲ ਗਏ। ਔਰ ਜਿਹੜੇ ਅੱਜ ਲਗਾਤਾਰ ਮੋਤੀ ਮਹਿਲ ਦਾ ਘਰਾਓ ਕਰਦੇ ਹੋਏ ਸਿਰ 'ਚ ਡੰਡੇ ਖਾ ਰਹੇ, ਉਹ ਯਾਦ ਨਹੀਂ ਕੈਪਟਨ ਅਮਰਿੰਦਰ ਨੂੰ। ਇਹ ਨੌਕਰੀਆਂ ਦੇ ਰਹੇ ਨੇ ਆਪਣੇ ਐਮਐਲਏ, ਆਪਣੇ ਐਮਪੀਆਂ ਦੇ ਮੁੰਡੇ ਕੁੜੀਆਂ ਨੂੰ। ਸੋ ਕਹਿਣ ਦਾ ਮਤਲਬ ਕਿ ਅੱਜ ਜੇ ਪੰਜਾਬ ਖੋਖਲਾ ਹੋ ਗਿਆ, ਪੰਜਾਬ 'ਚ ਅੱਜ ਜੇ ਰੱਜ ਕੇ ਮਾਫੀਏ ਚੱਲਦੇ ਨੇ, ਪੰਜਾਬ 'ਚ ਜੇ ਅੱਜ ਰੱਜ ਕੇ ਨਾਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਨੇ, ਪੰਜਾਬ ਅੱਜ ਜੇ ਆਪਣੇ ਲੀਹਾਂ ਤੋਂ ਕਿਸੇ ਨੇ ਲਾ ਕੇ ਰੱਖ ਦਿੱਤਾ ਤਾਂ ਇਹ ਕੋਈ ਹੋਰ ਨਹੀਂ, ਇਹ ਬਾਦਲ ਪਰਿਵਾਰ ਤੋਂ ਲੈ ਕੇ ਕੈਪਟਨ ਅਮਰਿੰਦਰ ਦੀ ਸਰਕਾਰ ਜਿਨ੍ਹਾਂ ਨੇ ਪੰਜਾਬ 'ਚ ਸੱਤਾ ਹੰਢਾਈ ਆ। ਤੇ ਪੰਜਾਬ ਨੂੰ ਅੱਜ ਬਿਲਕੁਲ ਮਤਲਬ ਚਾਹੇ ਉਹ ਪਾਣੀ ਦੇ ਲੈਵਲ ਦੀ ਗੱਲ ਕਰੀਏ, ਚਾਹੇ ਅਸੀਂ ਜ਼ਮੀਨ ਦੀ ਗੱਲ ਕਰੀਏ, ਚਾਹੇ ਅਸੀਂ ਕਿਸਾਨ ਦੀ ਗੱਲ ਕਰੀਏ, ਚਾਹੇ ਅਸੀਂ ਮਜ਼ਦੂਰ ਦੀ ਗੱਲ ਕਰੀਏ, ਹਰ ਵਰਗ ਪੰਜਾਬ ਦਾ ਬੱਚਾ ਜਰੋ ਰਿਹਾ। ਤਾਂ ਕਿਹਦੀ ਵਜ੍ਹਾ ਨਾਲ ਆ? ਇਹਨਾਂ ਦੋਹਾਂ ਪਰਿਵਾਰਾਂ ਦੀ ਵਜ੍ਹਾ ਨਾਲ। ਇਹਨਾਂ ਨੂੰ ਕੋਈ ਪੰਜਾਬ 'ਚ ਮਾਫ ਨਹੀਂ ਕਰੂਗਾ। ਆਪਣੇ ਕੋਲੇ ਜਿਹੜੇ ਇਹਨਾਂ ਚੀਜ਼ਾਂ ਤੋਂ ਬਚਣ ਲਈ ਜਾਂ ਇਹਨਾਂ ਗੱਲਾਂ ਤੋਂ ਪੰਜਾਬ ਨੂੰ ਬਚਾਉਣ ਲਈ, ਕਿਉਂਕਿ ਮਸਲੇ ਵਿਚਾਰੇ ਜਾ ਰਹੇ ਹੈ, ਮਸਲਿਆਂ ਦੇ ਉੱਪਰ ਗੱਲਾਂ ਕੀਤੀਆਂ ਜਾ ਰਹੀਆਂ ਨੇ, ਰਾਜਨੀਤਿਕ ਤੌਰ ਤੇ ਭਾਸ਼ਣ ਦਿੱਤੇ ਜਾ ਰਹੇ ਨੇ, ਪਰ ਇਹਨਾਂ ਮਸਲਿਆਂ ਨੂੰ ਹੱਲ ਕਰਨ ਵਾਸਤੇ ਕਿਸੇ ਕਿਸਮ ਦਾ ਆਮ ਆਦਮੀ ਪਾਰਟੀ ਕੋਲ ਕੋਈ ਵਾਈਟ ਪੇਪਰ ਹੈ ਜਿਹੜਾ ਇਹਨਾਂ ਪਾਣੀਆਂ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਜਾਂ ਨੌਕਰੀਆਂ ਦੇਣ ਵਾਸਤੇ ਤਿਆਰ ਕੀਤਾ ਹੋਵੇ? ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣਦੀ ਆ ਤਾਂ ਮੈਂ ਇੱਕ ਗੱਲ ਠੋਕ ਕੇ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਅਰਵਿੰਦ ਕੇਜਰੀਵਾਲ ਉਹ ਲੀਡਰ ਆ ਬਈ ਜਿਹਨੇ, ਜਿੱਥੋਂ ਤੁਸੀਂ ਵਾਈਟ ਪੇਪਰ ਦੀ ਡਿਮਾਂਡ ਕਰ ਰਹੇ ਹੋ ਨਾ, ਜਿਹੜਾ ਕੋਈ ਪਲਾਨ ਆਊਟ ਅਸੀਂ ਪੰਜਾਬ 'ਚ ਦੇਵਾਂਗੇ ਉਹ ਬਿਨਾਂ ਪ੍ਰੈਕਟੀਕਲ ਐਗਜ਼ਿਸਟੈਂਸ ਤੋਂ ਨਹੀਂ ਦੇਵਾਂਗੇ। ਉਹ ਪ੍ਰੈਕਟੀਕਲ ਐਗਜ਼ਿਸਟ ਕਰਦਾ ਹੋਊਗਾ ਤੇ ਉਹ ਇੱਥੇ ਲਾਗੂ ਹੋਊਗਾ। ਮਤਲਬ ਦਿੱਲੀ 'ਚ ਜੇ ਦਿੱਲੀ ਵਰਗੀ ਸਟੇਟ ਦੇ ਵਿੱਚ ਜਿੱਥੇ ਪੀਣ ਨੂੰ ਪਾਣੀ ਹੈ ਨਹੀਂ ਸੀ, ਖਤਮ ਸੀ, ਲੋਕ ਧਿਆਏ ਮਰਦੇ ਸੀ, ਭੁੱਖੇ ਮਤਲਬ ਬਿਲਕੁਲ ਪਿਆਸੇ ਸੀਗੇ, ਉੱਥੇ ਅੱਜ ਪਾਣੀ ਕਰ ਦਿੱਤਾ। ਦਿੱਲੀ ਵਰਗੀ ਸਟੇਟ 'ਚ ਅੱਜ 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ 0 ਆਉਂਦਾ। ਕਰੋਨਾ ਦੇ ਦਿਨਾਂ ਦੇ ਵਿੱਚ ਮਾਫ ਕਰਨਾ, ਇਹ ਸਾਡਾ ਰਾਸ਼ਨ ਵੀ ਖਾ ਗਏ, ਆਟਾ ਵੀ ਖਾ ਗਏ। ਇੱਥੇ ਜਿਹੜਾ ਦਿੰਦੇ ਸੀ ਗਰੀਬਾਂ ਨੂੰ, ਉਹਨਾਂ ਨੇ 5-5 ਹਜ਼ਾਰ ਜਿਹੜੇ ਆਟੋ ਚਲਾਉਂਦੇ ਸੀ ਡਰਾਈਵਰ ਸੀਗੇ ਉਹਨਾਂ ਦੀ ਵੀ ਖਾਤੇ ਦੇ ਵਿੱਚ ਪਾਏ। ਤੇ ਮਤਲਬ ਇਹ ਕਿਵੇਂ ਸੋਚ ਸਕਦੇ, ਸੋਚਿਆ ਵੀ ਨਹੀਂ ਜਾ ਸਕਦਾ ਕਿ ਅਰਵਿੰਦ ਕੇਜਰੀਵਾਲ ਜਿੱਥੇ ਸਾਡੇ ਨੈਸ਼ਨਲ ਕਨਵੀਨਰ ਨੇ, ਜਿੱਥੇ ਸਾਡੇ CM ਨੇ, ਮੁੱਖ ਮੰਤਰੀ ਨੇ ਦਿੱਲੀ ਦੇ, ਉੱਥੇ ਇੰਨੀ ਕੁ ਮੈਨੇਜਮੈਂਟ, ਇੰਨੀ ਕੁ ਆਫਟਰ ਆਲ ਇੱਕ ਉਹ ਉਸ ਰੈਂਕ ਤੋਂ ਮਤਲਬ ਆਪਣਾ ਰਿਜ਼ਾਈਨ ਦੇ ਕੇ ਪੰਜਾਬ ਲੋਕਾਂ ਦੀ ਸੇਵਾ ਲਈ ਉਤਰ ਕੇ ਆਏ ਨੇ। ਤੇ ਉਹ ਕਿਵੇਂ ਸੋਚ ਸਕਦੇ ਆ ਵੀ ਬਿਨਾਂ ਕੋਈ ਵਾਈਟ ਪੇਪਰ ਦਿੱਤੇ, ਬਿਨਾਂ ਕੋਈ ਪਲਾਨ ਆਊਟ ਦਿੱਤੇ, ਬਿਨਾਂ ਕੋਈ ਪ੍ਰੈਕਟੀਕਲੀ ਜਿਹੜੀ ਚੀਜ਼ ਨਹੀਂ ਐਗਜ਼ਿਸਟ ਕਰੂਗੀ ਪੰਜਾਬ ਦੇ ਲੋਕਾਂ ਦੇ ਨਾਲ? ਮੈਨੂੰ ਲੱਗਦਾ ਉਹ ਲੋਕਾਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ ਇਹ ਚੀਜ਼ਾਂ, ਕਿਉਂਕਿ ਵੈਰੀ ਸੂਨ, ਹਾਲੇ 7 ਮਹੀਨੇ ਪਏ ਨੇ। ਸੋ ਜਿਵੇਂ ਉਹਨਾਂ ਦਾ ਇੱਥੇ ਰਾਊਂਡ ਆਉਂਦਾ ਹੈ, ਜਿਵੇਂ ਪੰਜਾਬ 'ਚ ਆਉਂਦੇ ਆ ਫੇਰੀ ਪਾਉਣ, ਤਾਂ ਵੈਰੀ ਸੂਨ ਸਾਰੀਆਂ ਜਿਹੜੀਆਂ ਕੀ ਪਲਾਨ ਆਊਟਸ ਨੇ ਉਹ ਵੈਰੀ ਸੂਨ ਦੇਣਗੇ। ਆਪਾਂ ਪਾਣੀਆਂ ਦੀ ਗੱਲ ਕਰ ਰਹੇ ਹਾਂ ਨਾ, ਪਾਣੀਆਂ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤਾਂ ਉਦੋਂ ਪੰਜਾਬ ਦੇ ਪਾਣੀਆਂ ਦੇ ਨਾਲ ਹਰਿਆਣੇ ਨੂੰ ਦੇਣ ਵਾਲੇ ਹਿੱਸੇ ਦੀ ਗੱਲ ਆਉਂਦੀ ਆ। ਹਰਿਆਣਾ ਤੋਂ ਬਾਅਦ ਦਿੱਲੀ ਵੀ ਜਿਹੜਾ ਆਪਣਾ ਹੱਕ ਇਹਨਾਂ ਪਾਣੀਆਂ ਦੇ ਉੱਪਰ ਮੰਗਦਾ ਪਿਆ। ਤਾਂ ਫਿਰ ਕੇਜਰੀਵਾਲ ਸਾਹਿਬ ਦੇ ਨਾਲ ਜਿਹੜਾ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਹੈ, ਜਿਹੜਾ ਪੰਜਾਬ ਦੀ ਇਕਾਈ ਆ, ਉਹਦਾ ਪਾਣੀਆਂ ਦੇ ਵਿਸ਼ੇ ਦੇ ਉੱਪਰ ਕਿਸ ਤਰ੍ਹਾਂ ਦਾ ਸਟੈਂਡ ਹੋਊਗਾ, ਕਿਸ ਤਰ੍ਹਾਂ ਦੀ ਉਹਨਾਂ ਦੀ ਉਹ ਜੋ ਪੰਜਾਬ ਦਾ ਹੱਕ ਹੋਊਗਾ ਉਹ ਪੰਜਾਬ ਨੂੰ ਦਿੱਤਾ ਜਾਊਗਾ। ਪਰ ਕਈ ਵਾਰ ਕੇਜਰੀਵਾਲ ਸਾਹਿਬ ਦਿੱਲੀ ਤੋਂ ਬਿਆਨ ਦੇ ਚੁੱਕੇ ਆ ਕਿ ਦਿੱਲੀ ਨੂੰ ਪਾਣੀ ਜਿਹੜਾ ਉਹਨਾਂ ਦਾ ਹੱਕ ਆ ਜਿਹੜਾ ਬਣਦਾ ਉਹ ਦੇਣਾ ਚਾਹੀਦਾ। ਬੜੀਆਂ ਚੀਜ਼ਾਂ ਜਿਹੜੀਆਂ ਮੈਨੂਪੂਲੇਟ ਹੋ ਕੇ ਆਉਂਦੀਆਂ ਨੇ, ਜਦੋਂ ਜਿਹੜੀਆਂ ਗੱਲਾਂ ਮਤਲਬ ਟਰੈਵਲ ਹੋ ਕੇ ਆਉਂਦੀਆਂ ਨੇ ਉਹਨਾਂ ਦੇ ਬੜਾ ਕੁਝ ਐਡੀਸ਼ਨ ਹੋ ਜਾਂਦਾ ਹੈ। ਤੇ ਜੇ ਪੰਜਾਬ ਲਈ ਆ ਰਹੇ ਨੇ, ਪੰਜਾਬ ਨੂੰ ਜੋ ਕਹਿ ਕੇ ਜਾਣਗੇ
ਅਰਵਿੰਦ ਕੇਜਰੀਵਾਲ ਉਹੀ ਕਹਿ ਕੇ ਜਾਣਗੇ ਜੋ ਪੰਜਾਬ ਲਈ ਉਹ ਕਰ ਸਕਦੇ ਹੋਣਗੇ। ਪਿੱਛੇ ਜੇ ਬਿਜਲੀ ਦੀ ਅਨਾਉਂਸਮੈਂਟ ਕੀਤੀ ਆ ਕੇ ਕਿ ਬਿਜਲੀ ਦੀ ਗਰੰਟੀ ਕੀਤੀ ਆ, ਉਹ ਇਹ ਵੀ ਕਹਿ ਸਕਦੇ ਸੀਗੇ ਕਿ ਸਾਡੀ ਸਰਕਾਰ ਬਣਦੇ ਆ ਅਸੀਂ ਮਤਲਬ ਨੈਕਸਟ ਹੀ ਅਸੀਂ ਬਿਜਲੀ 24 ਘੰਟੇ ਕਰ ਦਾਂਗੇ। ਇਹ ਕਹਿਣ ਦੀ ਕੀ ਲੋੜ ਸੀ ਕਿ ਬਈ ਸਾਨੂੰ 24 ਘੰਟੇ ਕਰਨ ਦੇ ਲਈ ਸਾਨੂੰ ਪੰਜਾਬ 'ਚ ਟਾਈਮ ਚਾਹੀਦਾ ਹੋਊਗਾ। ਸੋ ਕਹਿਣ ਦਾ ਮਤਲਬ ਆ ਕਿ ਉਨੀ ਗੱਲ ਹੀ ਕਰਨਗੇ ਉਹ ਜਿੰਨੀ ਕੁ ਉਹ ਲਾਗੂ ਕਰ ਸਕਦੇ ਹੋਏ, ਜਿਹੜੀ ਉਹ ਕਰ ਸਕਦੇ ਹੋਏ। ਔਰ ਮੈਂ ਬਿਲਕੁਲ ਸ਼ੋਰ ਹਾਂ ਅੱਜ ਤੱਕ ਇਹਨਾਂ ਤੋਂ ਹਸਪਤਾਲ ਨਹੀਂ ਬਣੇ, ਚਾਹੇ ਅਕਾਲੀ ਦਲ ਦੀ ਸਰਕਾਰ ਆ ਚਾਹੇ ਕਾਂਗਰਸ ਦੀ। ਅੱਜ ਤੱਕ ਇਹਨਾਂ ਤੋਂ ਸਕੂਲ ਨਹੀਂ ਬਣੇ, ਸਕੂਲ ਦੇ ਡਾਟੇ ਇਦਾਂ ਪੇਸ਼ ਕਰ ਦਿੱਤੇ, ਅੰਕੜਿਆਂ ਦੀ ਸਰਕਾਰ, ਅੰਕੜੇ ਮਤਲਬ ਐਜੂਕੇਸ਼ਨ ਮਿਨਿਸਟਰ ਇੱਕ ਅੰਕੜਿਆਂ ਦੇ ਮਿਨਿਸਟਰ ਬਣ ਕੇ ਰਹਿ ਗਏ। ਤੇ ਆਮ ਆਦਮੀ ਪਾਰਟੀ ਦਿੱਲੀ ਸਰਕਾਰ ਦੀ ਕੀ ਰੀਸੇ ਕਰ ਲੈਣਗੇ ਦੱਸੋ। ਸੋ ਆਮ ਆਦਮੀ ਪਾਰਟੀ ਕਹਿਣ ਦਾ ਮਤਲਬ ਹਰ ਚੀਜ਼ ਨੂੰ ਪ੍ਰੈਕਟੀਕਲ ਐਗਜ਼ਿਸਟੈਂਸ ਵਿੱਚ ਲਾਗੂ ਕਰਕੇ ਜਿਹੜੀ ਲੈ ਕੇ ਆਉਗੀ। ਆਪਾਂ ਬਿਜਲੀ ਦੀ ਗੱਲ ਕੀਤੀ ਹੈ, ਤੁਸੀਂ ਬਿਜਲੀ ਦੇ ਅੰਕੜਿਆਂ ਦੀ ਗੱਲ ਕੀਤੀ ਹੈ, ਬਿਜਲੀ ਦੇਣ ਦੀ। ਇਹਦੇ 'ਚ ਇੱਕ ਬੜਾ ਜਿਹੜਾ ਆਮ ਲੋਕਾਂ ਦੇ ਵਿੱਚ ਇੱਕ ਸਵਾਲ ਉੱਠ ਰਿਹਾ ਕਿ ਸਾਨੂੰ ਮੁਫਤ ਨਾ ਦਿੱਤਾ ਜਾਵੇ, ਸਾਨੂੰ ਚੀਜ਼ਾਂ ਮੁਫਤ ਨਾ ਦਿੱਤੀਆਂ ਜਾਣ, ਸਾਨੂੰ ਇਸ ਕਾਬਲ ਬਣਾਇਆ ਜਾਵੇ ਕਿ ਅਸੀਂ ਆਪਣੇ ਗੁਜ਼ਾਰੇ ਦੀ ਜਿਹੜੀ ਚੀਜ਼ ਸਾਨੂੰ ਲੋੜ ਆ ਉਸ ਚੀਜ਼ ਨੂੰ ਅਸੀਂ ਖਰੀਦ ਸਕੀਏ, ਅਸੀਂ ਇੰਨੇ ਕੈਪੇਬਲ ਹੋਈਏ। ਮੁਫਤ ਨਹੀਂ ਆ, ਇਹ ਲੋਕਾਂ ਦਾ ਹੀ ਪੈਸਾ, ਲੋਕਾਂ ਦਾ ਹੀ ਪੈਸਾ ਤੇ ਲੋਕਾਂ ਤੇ ਹੀ ਇਹਦੀ ਇਨਵੈਸਟਮੈਂਟ ਹੋਈ। ਮੈਂ ਨਾ ਪਿਛਲੇ ਦਿਨੀ ਜੋ ਸਾਬਕਾ ਚੇਅਰਮੈਨ ਨੇ PSPCL ਦੇ, ਉਹਨਾਂ ਦੀ ਇੰਟਰਵਿਊ ਕੀਤੀ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਕਿਸਾਨਾਂ ਨੂੰ ਬਿਜਲੀ ਮੁਫਤ ਦਿੱਤੀ ਜਾ ਰਹੀ ਆ ਉਹਦਾ ਪੈਸਾ ਪੰਜਾਬ ਸਰਕਾਰ 6000 ਕਰੋੜ ਰੁਪਈਆ ਜਿਹੜੀ ਪੇ ਕਰਦੀ ਆ PSPCL ਨੂੰ। ਮਤਲਬ ਉਹ ਕਿਸੇ ਹੋਰ ਟੈਕਸ 'ਚੋਂ ਪੈਸਾ ਲੈ ਕੇ ਪੰਜਾਬ ਸਰਕਾਰ ਉਸ ਪੈਸੇ ਨੂੰ ਇਕੱਤਰ ਕਰਕੇ ਬਕਾਇਦਾ PSPCL ਨੂੰ ਦਿੰਦੀ ਆ। ਮਤਲਬ ਇੱਧਰਲੇ ਹੱਥ ਨਾਲ ਆਪਾਂ ਮੁਫਤ ਚੀਜ਼ ਦੇ ਰਹੇ ਹਾਂ, ਸਬਸਿਡੀ ਦੇ ਰਹੇ ਹਾਂ, ਤੇ ਦੂਜੇ ਪਾਸੋਂ ਸਾਰੇ ਲੋਕਾਂ ਤੋਂ ਉਹ ਪੈਸਾ ਇਕੱਤਰ ਕੀਤਾ ਜਾ ਰਿਹਾ। ਮੈਂ ਤਾਂ ਤੁਹਾਨੂੰ ਉਹੀ ਤਾਂ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਕਿ ਜਿਹੜੀ ਅਕਾਲੀ ਦਲ ਦੀ ਸਰਕਾਰ ਹੁਣ ਤੱਕ ਪੰਜਾਬ 'ਚ ਰਹੇਗੀ, ਜਿਹੜੀ ਕਾਂਗਰਸ ਦੀ ਰਹੇਗੀ, ਪੰਜਾਬ ਖਤਮ ਹੀ ਇਹਨਾਂ ਦੇ ਪੈਰਾਂ ਤੋਂ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਦਿੱਲੀ ਦੇ ਵਿੱਚ ਜਿਹੜੀਆਂ ਐਗਜ਼ਾਮਪਲਸ ਸੈੱਟ ਕੀਤੀਆਂ ਹੋਈਆਂ ਨੇ ਉਹ ਆਪਣੇ ਆਪ ਦੇ ਵਿੱਚ ਰਿਕਾਰਡ ਉਹਨਾਂ ਨੇ ਕਾਇਮ ਕੀਤਾ ਤੇ ਉਹ ਬੋਲਦੀਆਂ ਨੇ। ਸੋ ਲੈਟਸ ਵੇਟ ਫॉर ਕਿ ਜਿਹੜਾ ਟਾਈਮ ਰਹਿ ਗਿਆ 7 ਮਹੀਨਿਆਂ ਦਾ ਸਾਰਾ ਕੁਝ ਸਾਹਮਣੇ ਆ ਜਾਣਾ। ਹਜੇ ਤਾਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਈ ਤੇ ਆਪਾਂ ਪਹਿਲਾਂ ਹੀ ਜਿਹੜੀਆਂ ਇਹ ਪਲੱਸ ਮਾਈਨਸ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਇਹ ਨਹੀਂ ਕਰ ਸਕਦੇ। ਪਰ ਮੈਂ ਇੱਕ ਗੱਲ ਦਾਅਵੇ ਨਾਲ ਫਿਰ ਮੈਂ ਦੁਬਾਰਾ ਰਿਪੀਟ ਕਰ ਦਿਆਂ ਕਿ ਅੱਜ ਤੱਕ ਇਹਨਾਂ ਤੋਂ ਸਕੂਲ ਇੱਥੇ ਨਹੀਂ ਬਣੇ, ਉੱਥੇ ਸਕੂਲ ਤੁਸੀਂ ਦਿੱਲੀ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਹਸਪੀਟਲ ਇੱਥੇ ਨਹੀਂ ਬਣੇ, ਤੁਸੀਂ ਦਿੱਲੀ ਦੇ ਵਿੱਚ ਹਸਪੀਟਲ ਚੈੱਕ ਕਰ ਸਕਦੇ ਹੋ। 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ ਦਿੱਲੀ ਦੇ ਵਿੱਚ ਜ਼ੀਰੋ ਆਉਂਦਾ ਹੈ। ਉੱਥੇ ਮੈਨੇਜਮੈਂਟ ਜਦੋਂ ਬੋਲਦੀ ਹੈ ਤਾਂ ਵਾਈ ਨਾਟ ਇਨ ਪੰਜਾਬ। ਮੈਨੂੰ ਲੱਗਦਾ ਕਿ ਇਹਨਾਂ ਸਵਾਲਾਂ ਦਾ ਕਾਰਨ ਇਹ ਹੋ ਜਾਂਦਾ ਹੈ ਕਿ ਪੰਜਾਬ ਦੇ ਲੋਕ ਇੱਕ ਵਾਰੀ ਧੋਖਾ ਖਾ ਚੁੱਕੇ ਆ। ਪੰਜਾਬ ਦੇ ਲੋਕਾਂ ਨੇ 5 ਸਾਲ ਉਸ ਚੀਜ਼ ਨੂੰ ਹੰਢਾਇਆ ਕਿ ਉਹਨਾਂ ਨੇ ਇੱਕ ਗਲਤ ਪਾਰਟੀ ਦੀ ਚੋਣ ਕੀਤੀ ਤਾਂ ਉਸ ਤੋਂ ਬਾਅਦ ਉਸ ਚੀਜ਼ ਨੂੰ ਭੁਗਤਿਆ ਵੀ 5 ਸਾਲ ਭੁਗਤੇ, ਕਿਉਂਕਿ ਸਾਡੇ ਕੋਲੇ ਰੀਕਾਲ ਦੀ ਆਪਸ਼ਨ ਨਹੀਂ ਹੈ, ਸਾਡੇ ਕੋਲੇ ਵਾਪਸ ਬੁਲਾਉਣ ਦੀ ਜਿਹੜੀ ਆਪਸ਼ਨ ਹੈ ਉਹ ਹਜੇ ਸੰਵਿਧਾਨਕ ਤੌਰ ਤੇ ਸਾਡੇ ਹੱਥ ਦੇ ਵਿੱਚ ਨਹੀਂ ਹੈ। ਆਖਰੀ ਸਵਾਲ ਤੁਹਾਨੂੰ ਕਰ ਰਿਹਾ, ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ? ਪੰਜਾਬ ਦੇ ਦੇਖੋ ਸਾਰੇ ਮੇਰੇ ਬਜ਼ੁਰਗ, ਮੇਰੇ ਵੀਰ, ਸਾਰੇ ਕਿਸਾਨ, ਮਤਲਬ ਹਰ ਉਸ ਵਰਗ ਦੇ ਲੋਕ ਨੇ ਤੇ ਮੈਂ ਬਤੌਰ ਪੰਜਾਬ ਦੀ ਧੀ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਇਸ ਵਾਰੀ ਦਾ ਮੌਕਾ ਸਾਡੇ ਸਾਰੇ ਕੋਲ ਆ ਕਿ ਡਟ ਕੇ ਆਪਾਂ ਇਕੱਠੇ ਹੋ ਕੇ ਇਕਜੁੱਟ ਆਉਣ ਵਾਲਾ ਜਿਹੜਾ 22 ਦਾ ਸਮਾਂ ਸੰਭਾਲੀਏ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈਏ ਔਰ ਇਹਨਾਂ ਕਰਪਟ ਪਾਰਟੀਆਂ ਨੂੰ, ਕਰਪਟ ਲੀਡਰਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕਰੀਏ। ਸੋ ਇਹ ਸਨ ਪ੍ਰੋਫੈਸਰ ਬਲਜਿੰਦਰ ਕੌਰ ਜੋ ਕਿ ਆਮ ਆਦਮੀ ਪਾਰਟੀ ਤੋਂ ਵਿਧਾਇਕ ਨੇ ਤਲਵੰਡੀ ਸਾਬੋ ਤੋਂ। ਇਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜੋ ਏਜੰਡੇ ਨੇ, ਜਿਨ੍ਹਾਂ ਏਜੰਡਿਆਂ ਦੇ ਉੱਪਰ 2022 ਦੀ ਚੋਣ ਲੜੀ ਜਾਣੀ ਹੈ, ਸਿਸਟਮ ਉਹੀ ਹੋਊਗਾ ਜਿਹੜਾ ਦਿੱਲੀ ਦੇ ਵਿੱਚ ਇਹਨਾਂ ਵੱਲੋਂ ਜੋ ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਜੋ ਇੱਕ ਸੈਟਅਪ ਦਿੱਲੀ ਦੇ ਵਿੱਚ ਦਿੱਤਾ ਗਿਆ ਉਹੀ ਸੈਟਅਪ ਪੰਜਾਬ ਦੇ ਵਿੱਚ ਦੇਣ ਦੀ ਗੱਲ ਇਹਨਾਂ ਵੱਲੋਂ ਕਹੀ ਜਾ ਰਹੀ ਹੈ। ਪਰ ਕੀ ਹੁੰਦਾ ਹੈ, ਕਿਵੇਂ ਹੁੰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਵੋਟ ਦਾ ਅਧਿਕਾਰ ਲੋਕਾਂ ਦੇ ਹੱਥ ਹੈ। ਲੋਕਾਂ ਨੇ ਵੋਟ ਦੇਣੀ ਹੈ, ਕਿਸ ਪਾਰਟੀ ਨੂੰ ਦਿੰਦੇ ਹੈ, ਕਿਸ ਆਧਾਰ ਤੇ ਦਿੰਦੇ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਜੁੜੇ ਰਹੋ ਇੰਡੋਸ TV ਆਸਟ੍ਰੇਲੀਆ ਨਾਲ। ਧੰਨਵਾਦ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ? ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਹੈ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ।
ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦਾ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਦਲ ਸਾਹਿਬ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤਾ ਤਾਂ ਵੋਟ ਪਾ ਦਿਓ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਕਿੱਥੇ ਕਮੀ ਰਹੀ ਹੈ? ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦ ਰੀਜ਼ਨ ਵੀ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ, ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ। ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ, ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ, ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਆ ਉਹਨਾਂ ਲੀਡਰ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਿਆਸਤ ਇੱਕ ਵਾਰ ਪੂਰੀ ਤਰ੍ਹਾਂ ਨਾਲ ਸਰਗਰਮ ਆ। ਚਾਹੇ ਹਜੇ ਵਿਧਾਨ ਸਭਾ ਇਲੈਕਸ਼ਨ ਦਾ ਟਾਈਮ ਜਿਹੜਾ ਥੋੜਾ ਦੂਰ ਹੈ, ਪਰ ਇੱਕ ਵਾਰ ਜਿਹੜੀ ਸਿਆਸਤ ਦੇ ਵਿੱਚ ਪੂਰੀ ਗਰਮੀ ਆ ਚੁੱਕੀ ਹੈ, ਕਿਉਂਕਿ ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਦਿੱਲੀ ਤੋਂ ਚੱਲ ਕੇ ਪੰਜਾਬ ਦੇ ਵਿੱਚ ਆਉਂਦੇ ਆ ਤੇ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਸਿਆਸਤ ਦੇ ਮਾਹੌਲ ਨੂੰ ਪੂਰੀ ਤਰ੍ਹਾਂ ਨਾਲ ਗਰਮ ਕਰ ਦਿੱਤਾ। ਜਦੋਂ ਉਹ 300 ਯੂਨਿਟ ਦੀ ਗੱਲ ਕਰਦੇ ਆ ਕਿ ਹਰ ਇੱਕ ਵਰਗ ਨੂੰ ਪੰਜਾਬ ਦੇ ਵਿੱਚ 300 ਯੂਨਿਟ ਜਿਹੜੀ ਬਿਜਲੀ ਆ ਮੁਫਤ ਦਿੱਤੀ ਜਾਊਗੀ। ਸੋ ਅੱਜ ਇਸੇ ਵਿਸ਼ੇ ਤੇ ਗੱਲ ਕਰਾਂਗੇ, ਪੰਜਾਬ ਦੀ ਸਿਆਸਤ ਤੇ ਗੱਲ ਕਰਾਂਗੇ, ਆਮ ਆਦਮੀ ਪਾਰਟੀ ਵੱਲੋਂ ਕੀਤੀਆਂ ਜਾਣ ਵਾਲੀਆਂ ਚੋਣ ਗਤੀਵਿਧੀਆਂ ਤੇ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਬਲਜਿੰਦਰ ਕੌਰ ਜੀ, ਜੋ ਕਿ ਵਿਧਾਇਕ ਨੇ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਾਰਿਆਂ ਦਾ। ਬਲਜਿੰਦਰ ਕੌਰ ਜੀ, ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਪੰਜਾਬ ਆਉਂਦੇ ਆ, ਇੱਕ ਮੈਂ ਸਮਝਦਾ ਕਿ ਅਚਨਚੇਤ ਇੱਕ ਪ੍ਰੋਗਰਾਮ ਬਣਦਾ ਤੇ ਉਸ ਪ੍ਰੋਗਰਾਮ ਦੌਰਾਨ ਚੰਡੀਗੜ੍ਹ ਆ ਕੇ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਐਲਾਨ ਕਰਕੇ ਵਾਪਸ ਜਾਣਾ, ਇਹ ਇੱਕ ਮਤਲਬ ਇਸ ਚੀਜ਼ ਨੂੰ ਪਹਿਲਾਂ ਪਲਾਨ ਆਊਟ ਕੀਤਾ ਗਿਆ ਸੀ ਜਾਂ ਇੱਕ ਜਲਦੀ ਦੇ ਵਿੱਚ ਲਿਆ ਗਿਆ ਫੈਸਲਾ? ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਕਾਂਗਰਸ ਨੇ ਇਸ ਚੀਜ਼ ਦਾ ਐਲਾਨ ਕਰਨਾ ਸੀ ਤੇ ਉਸ ਤੋਂ ਪਹਿਲਾਂ ਹੀ ਜਿਹੜਾ ਕੇਜਰੀਵਾਲ ਸਾਹਿਬ ਆ ਕੇ ਇਸ ਐਲਾਨ ਨੂੰ ਕਰਕੇ ਚਲੇ ਜਾਂਦੇ ਆ। ਨਹੀਂ, ਵੈਸੇ ਤਾਂ ਦੇਖੋ 4.5 ਸਾਲਾਂ ਤੋਂ ਪੰਜਾਬ ਦੇ ਲੋਕ ਕਾਂਗਰਸ ਨੂੰ ਦੇਖ ਰਹੇ ਸੀਗੇ ਕਿ ਕਾਂਗਰਸ ਸਰਕਾਰ ਨੇ ਬਹੁਤ ਵੱਡੇ ਵਾਅਦੇ ਕੀਤੇ ਸੀਗੇ ਜਦੋਂ ਸਰਕਾਰ ਬਣਾਉਣੀ ਸੀਗੀ, ਤੇ ਜਿੱਥੇ ਵਾਅਦਿਆਂ ਦੀ ਲਿਸਟ ਆਈ ਸੀਗੀ, ਵਾਅਦਿਆਂ ਦੀ ਲਿਸਟ ਦੇ ਵਿੱਚ ਕਰਜ਼ੇ ਮਾਫੀ ਦੀ ਗੱਲ ਹੋਈ, ਘਰ ਨੌਕਰੀ ਦੀ ਗੱਲ ਹੋਈ, ਤੇ ਜਾਂ ਫਿਰ ਜਿਹੜੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਆ ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਹੋਈ। ਤਾਂ ਉਹਦੇ 'ਚ ਇੱਕ ਵਾਅਦਾ ਇਹ ਵੀ ਕੀਤਾ ਸੀਗਾ ਕਿ ਕਾਂਗਰਸ ਦੀ ਸਰਕਾਰ ਬਣਦਿਆਂ ਅਸੀਂ ਮਤਲਬ ਜਿਹੜੇ ਅਕਾਲੀ ਦਲ ਵੇਲੇ ਪ੍ਰਾਈਵੇਟ ਥਰਮਲਾਂ ਦੇ ਨਾਲ ਸਮਝੌਤੇ ਹੋਏ ਨੇ ਸਾਰੇ ਦੇ ਸਾਰੇ ਰਿਵਾਈਜ਼ ਕਰਕੇ ਪੰਜਾਬ ਨੂੰ ਅਸੀਂ ਸਸਤੀ ਬਿਜਲੀ ਦੇਵਾਂਗੇ। ਤੇ ਉਹ ਵਾਅਦਾ ਜਿਹੜਾ ਇੱਕ
ਪ੍ਰਾਇੋਰਟੀ ਬੇਸਿਸ ਤੇ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ, ਤੇ ਪੰਜਾਬ ਦੇ ਲੋਕਾਂ ਨੇ ਇੰਨਾ ਮਾਣ ਦਿੱਤਾ ਕੈਪਟਨ ਸਰਕਾਰ ਨੂੰ ਕਿ ਇਹਨਾਂ ਨੂੰ ਜਿਤਾ ਕੇ ਇਹਨਾਂ ਨੂੰ ਕੁਰਸੀ ਤੇ ਬਿਠਾ ਦਿੱਤਾ। ਪਰ ਅਫਸੋਸ ਇਸ ਗੱਲ ਦਾ ਕਿ 4.5 ਸਾਲ ਬੀਤ ਗਏ। ਕਹਿਣ ਦਾ ਮਤਲਬ ਸੁਨੀਲ ਜਾਖੜ ਜਿਹੜੇ ਉਸ ਵੇਲੇ ਲੀਡਰ ਆਫ ਆਪੋਜੀਸ਼ਨ ਹੋਇਆ ਕਰਦੇ ਸੀਗੇ, ਤਾਂ ਲੀਡਰ ਆਫ ਆਪੋਜੀਸ਼ਨ ਹੋਣ ਦੇ ਨਾਂ ਤੇ ਨਾ ਮੈਨੂੰ ਯਾਦ ਆਈ ਰਿਮੈਂਬਰ ਕਿ ਜਦੋਂ ਕਹਿੰਦੇ ਹੁੰਦੇ ਸੀ ਕਿ 3500 ਕਰੋੜ ਦਾ ਘਟਾਲਾ ਹੈਗਾ ਪ੍ਰਾਈਵੇਟ ਥਰਮਲਾਂ ਦੇ ਨਾਲ ਹੋਇਆ। 3500 ਕਰੋੜ ਹੁੰਦਾ ਕਾਂਗਰਸ ਸਰਕਾਰ ਵੇਲੇ ਜਾ ਕੇ ਉਹ 600 ਕਰੋੜ ਦਾ ਹੋ ਗਿਆ। ਮਤਲਬ ਹਾਲੇ ਤੱਕ ਉਹਨੂੰ ਰਿਵਾਈਜ਼ ਕਰਨ ਦੀਆਂ ਗੱਲਾਂ, ਉਸ ਕੰਟਰੈਕਟ ਨੂੰ ਰੱਦ ਕਰਨ ਦੀਆਂ ਗੱਲਾਂ ਬਹੁਤ ਕੋਹਾਂ ਦੂਰ ਰਹਿ ਗਈਆਂ। ਤੇ ਪੰਜਾਬ ਦੇ ਲੋਕ ਜਿੱਥੇ ਕਰਜ਼ੇ ਤੋਂ ਦੁਖੀ, ਪੰਜਾਬ ਦੇ ਲੋਕ ਜਿੱਥੇ ਸਾਡੇ ਕਿਸਾਨ ਲਗਾਤਾਰ ਬਾਰਡਰਾਂ ਤੇ ਬੈਠੇ ਨੇ, ਧਰਨੇ ਮੁਜ਼ਾਹਰੇ ਕਰ ਰਹੇ ਨੇ, ਬਿਜਲੀ ਦੇ ਬਿੱਲਾਂ ਤੋਂ ਪੰਜਾਬ ਦਾ ਬੱਚਾ ਚਾਹੇ ਉਹ ਕਿਸੇ ਵੀ ਵਰਗ ਨੂੰ ਬਿਲੋਂਗ ਕਰਦਾ ਹੋਵੇ, ਉਹ ਇੰਨਾ ਕੁ ਸਤਾਇਆ ਹੋਇਆ ਸੀ ਇਸ ਸਰਕਾਰ ਦਾ ਕਿ ਅਰਵਿੰਦ ਕੇਜਰੀਵਾਲ ਦੇਖ ਰਹੇ ਸੀ ਲਗਾਤਾਰ ਕਿ ਪੰਜਾਬ ਦੇ ਨਾਲ ਕਿਸ ਤਰੀਕੇ ਦੇ ਨਾਲ ਜਿਹੜੀ ਕੈਪਟਨ ਅਮਰਿੰਦਰ ਦੀ ਸਰਕਾਰ ਉਹ ਵਧੀਕੀਆਂ ਕਰ ਰਹੀ ਹੈ। ਤੇ ਇੱਕ ਵੱਡਾ ਫੈਸਲਾ, ਇਹਨੂੰ ਇਹ ਨਹੀਂ ਕਹਿ ਸਕਦੇ ਕਿ ਅਚਨਚੇਤ, ਤਾਂ ਇਹ ਤਾਂ ਪੰਜਾਬ ਦੇ ਲੋਕਾਂ ਦੀ ਮੰਗ ਆ। ਪੰਜਾਬ ਇਹ ਚਾਹੁੰਦਾ ਆ ਕਿ ਸਾਨੂੰ ਸਸਤੀ ਬਿਜਲੀ ਚਾਹੀਦੀ ਆ, ਸਾਨੂੰ ਉਹ ਸਰਕਾਰ ਚਾਹੀਦੀ ਹੈ ਜਿਹੜੀ ਸਾਨੂੰ ਬਿਜਲੀ ਦੇ ਬਿੱਲ ਸਾਡੇ ਘੱਟ ਕਰ ਸਕੇ। ਇੱਕ ਹੋਰ ਬੜੀ ਵੱਡੀ ਇੱਥੇ ਗੱਲ, ਜਿਹੜਾ ਸਵਾਲ ਜ਼ਿਹਨ ਦੇ ਵਿੱਚ ਆਉਂਦਾ ਕਿ ਕਾਂਗਰਸ ਸਰਕਾਰ ਜਦੋਂ ਲਾਸਟ ਟਾਈਮ ਸੱਤਾ ਦੇ ਵਿੱਚ ਆਉਂਦੀ ਆ, ਬੜੇ ਵੱਡੇ ਵਾਅਦੇ ਕੀਤੇ ਗਏ, ਸੌਹਾਂ ਵੀ ਖਾਧੀਆਂ ਗਈਆਂ, ਹੋਰ ਵੀ ਜਿਹੜੇ ਬਹੁਤ ਸਾਰੇ ਦਿਲ ਲੁਭਾਵੇਂ ਲੋਕਾਂ ਨੂੰ ਆਫਰ ਹੈ ਜਿਹੜੇ ਉਹਨਾਂ ਦੇ ਸਾਹਮਣੇ ਰੱਖੇ ਗਏ। ਸੋ ਕਿਤੇ ਨਾ ਕਿਤੇ ਉਹਨਾਂ ਸਾਰੇ ਆਫਰਸ ਦੇ ਵਿੱਚੋਂ ਬਹੁਤ ਘੱਟ ਲੋਕਾਂ ਨੂੰ ਜਿਹੜਾ ਫਾਇਦਾ ਪਹੁੰਚਿਆ ਇਸ ਪੂਰੀ ਸਰਕਾਰ ਵੇਲੇ। ਹੁਣ 4.5 ਸਾਲ ਬੀਤਣ ਦੇ ਬਾਅਦ ਸਰਕਾਰ ਦੁਬਾਰੇ ਫਿਰ ਉਸੇ ਤਰ੍ਹਾਂ ਦੇ ਆਫਰ ਜਿਹੜੇ ਲੋਕਾਂ ਨੂੰ ਦੇ ਰਹੀ ਆ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ ਆ? ਸੀ ਤੁਸੀਂ ਬਹੁਤ ਜਿਹੜਾ ਸਵਾਲ ਆ ਇਹ ਬਹੁਤ ਸੋਹਣਾ ਕੀਤਾ ਪੁੱਟ ਅਪ, ਤੇ ਬਣਦਾ ਵੀ ਆ, ਕਿਉਂਕਿ ਪੰਜਾਬ ਕਿਸ ਤਰੀਕੇ ਦੇ ਨਾਲ ਆਮ ਆਦਮੀ, ਕਿਉਂਕਿ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਦੁੱਧ ਤੇ ਸੜੇ ਹੋਏ ਆ। ਬਲੀਵ ਕਿਵੇਂ ਕਰੇ ਜੀ? ਦੇਖੋ, ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਬਲੀਵ ਕਰਨਾ ਪਊਗਾ ਕਿਉਂਕਿ ਆਮ ਆਦਮੀ ਪਾਰਟੀ ਜੇ ਅੱਜ ਦਿੱਲੀ ਦੇ ਵਿੱਚ ਐਗਜ਼ਿਸਟ ਕਰ ਰਹੀ ਆ, ਦਿੱਲੀ 'ਚ ਸਰਕਾਰ ਆ, ਤਾਂ ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਆ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦੇ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਦਲ ਸਾਹਿਬ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤੇ ਤਾਂ ਵੋਟ ਪਾ ਦਿਓ? ਹਮੇਸ਼ਾ ਮਤਲਬ ਇੱਥੇ ਜਿਹੜੇ ਪੰਜਾਬ ਦੇ ਜਿਨ੍ਹਾਂ ਨੇ ਹੁਣ ਤੱਕ ਇੱਥੇ ਰਾਜ ਭਾਗ ਨੂੰ ਸਾਂਭਿਆ, ਇੱਕੋ ਗੱਲ ਮੈਂ ਤਾਂ ਸੁਣਦੀ ਆਈ ਹਾਂ, ਕੰਨਾਂ 'ਚ ਪੈਂਦੀ ਆਈ ਆ ਕਿ 5 ਸਾਲ ਆਹ ਕੰਮ ਤਾਂ ਹੋਏ ਨਹੀਂ, ਆਉਂਦੀ ਵਾਰ ਨੂੰ ਕਰ ਦਿਆਂਗੇ 5 ਸਾਲਾਂ ਨੂੰ ਜੀ। ਸੋ ਆਮ ਆਦਮੀ ਪਾਰਟੀ ਦੀ ਤਾਂ ਉਹ ਲੀਡਰਸ਼ਿਪ ਹੈ, ਆਮ ਆਦਮੀ ਪਾਰਟੀ ਦੀ ਉਹ ਸਰਕਾਰ ਆ, ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹਨੇ ਦਿੱਲੀ 'ਚ ਜੋ ਕਿਹਾ ਉਹ ਕਰਕੇ ਦਿਖਾਇਆ। ਸੋ ਮਤਲਬ ਇੱਕ ਬਹੁਤ ਵੱਡਾ ਵੈਲਿਡ ਪੁਆਇੰਟ ਆ ਕਿ ਪੰਜਾਬ ਕਿਉਂ ਬਲੀਵ ਕਰੇ, ਪੰਜਾਬ ਕਿਵੇਂ ਯਕੀਨ ਕਰੂਗਾ। ਪਰ ਜਿਹੜੀ ਸਰਕਾਰ ਤੀਜੀ ਵਾਰੀ ਬਣ ਗਈ ਹੋਵੇ ਆਪਣੇ ਕੰਮਾਂ ਦੇ ਆਧਾਰ ਤੇ, ਆਪਣੇ ਕੰਮਾਂ ਦੇ ਬੇਸਿਸ ਤੇ, ਜਿਹਨੂੰ ਜਿਸ ਸਰਕਾਰ ਦੇ ਕੰਮਾਂ ਨੂੰ ਦੇਖਣ ਦੇ ਲਈ ਡੈਲੀਗੇਟਸ ਬਾਹਰੋਂ ਆਉਂਦੇ ਹੋਣ, ਕਾਫਲਿਆਂ ਦੇ ਕਾਫਲੇ ਤੁਰੇ ਆਉਂਦੇ ਹੋਣ ਕਿ ਅਸੀਂ ਜਾ ਕੇ ਦੇਖੀਏ ਕਿ ਅਰਵਿੰਦ ਕੇਜਰੀਵਾਲ ਦੇ ਸਕੂਲ ਕਿਹੋ ਜਿਹੇ ਨੇ, ਅਸੀਂ ਜਾ ਕੇ ਦੇਖੀਏ ਅਰਵਿੰਦ ਕੇਜਰੀਵਾਲ ਦੇ ਦਿੱਲੀ 'ਚ ਜਿਹੜੇ ਮੁਹੱਲਾ ਕਲੀਨਿਕ ਚੱਲਦੇ ਨੇ ਉਹ ਕਿਹੋ ਜਿਹੇ ਨੇ। ਸੋ ਜਦੋਂ ਬਾਹਰੋਂ ਡੈਲੀਗੇਟਸ ਵਰਲਡ ਵਾਈਡ ਰਿਕਾਰਡ ਬੋਲਣ ਲੱਗ ਜਾਂਦੇ ਨੇ ਨਾ, ਤਾਂ ਮੈਨੂੰ ਲੱਗਦਾ ਜਿਹੜੀਆਂ ਸ਼ੱਕ ਸ਼ੁਬਿਧਾ ਨੇ ਉਹ ਫਿਰ ਸਾਰੀਆਂ ਜਾ ਕੇ ਖਤਮ ਹੋ ਜਾਂਦੀਆਂ ਨੇ। ਤੇ ਮੋਰਓਵਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਨਹੀਂ ਹੈਗੀ ਹਾਲੇ ਤੱਕ। ਮਤਲਬ ਪਿਛਲੀ ਵਾਰੀ ਕੁਝ ਕਮੀਆਂ ਰਹੀਆਂ ਜਿਹਦੇ ਕਰਕੇ ਨਹੀਂ ਬਣ ਸਕੀ, ਤੇ ਪੰਜਾਬ ਇੱਕ ਅਲਟਰਨੇਟ ਲੱਭ ਰਿਹਾ, ਤੇ ਜੇ ਅਲਟਰਨੇਟ ਕਿਸੇ ਰੂਪ ਦੇ ਵਿੱਚ ਮਿਲ ਰਿਹਾ, ਦੈਟ ਇਜ਼ ਓਨਲੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਇਹ ਕਿੱਥੇ ਕਮੀ ਰਹੀ ਹੈ? ਜੇ ਪਾਰਟੀ 'ਚ ਥੋੜ੍ਹੀਆਂ ਬਹੁਤੀਆਂ ਉਣਤਾਈਆਂ ਰਹੀਆਂ ਨੇ ਜਾਂ ਬਾਰ-ਬਾਰ ਪੁਆਇੰਟ ਆਉਂਦਾ, ਖੁਦ ਮੁਖਤਿਆਰੀ ਦਾ ਪੁਆਇੰਟ ਉੱਠਿਆ, ਵਾਟ ਐਵਰ, ਹੈ ਨਾ, ਤਾਂ
ਦੇਖੋ ਸਾਰੀਆਂ ਚੀਜ਼ਾਂ ਇਹ ਨੇ ਕਿ ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ ਸੀ ਜਿਹਦੀ ਉਮਰ ਬਹੁਤ ਛੋਟੀ ਸੀ। ਬੜੀ ਛੋਟੀ ਉਮਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੇ ਮੇਨ ਆਪੋਜੀਸ਼ਨ ਦੇ ਵਿੱਚ ਬਿਠਾਇਆ, ਇੰਨਾ ਕੁ ਮਾਣ ਦਿੱਤਾ ਕਿ ਮੈਂ ਪੰਜਾਬ ਦੇ ਵਾਸੀਆਂ ਦਾ ਬਾਰ-ਬਾਰ ਜਿਹੜਾ ਦਿਲੋਂ ਧੰਨਵਾਦ ਕਰਦੀ ਹਾਂ, ਹੈ ਨਾ। ਪਰ ਉਹਦੇ ਬਾਵਜੂਦ ਕਿ ਕੁਝ ਕਮੀਆਂ ਰਹੀਆਂ ਜਿਹੜੀ ਬਾਰ-ਬਾਰ ਗੱਲ ਨਿਕਲ ਕੇ ਆਉਂਦੀ ਆ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ ਨੇ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦਾ ਰੀਜ਼ਨ ਬੀਇੰਗ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜ੍ਹੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ। ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ ਗਏ। ਇਹਦੇ ਵਿੱਚ ਇੱਕ ਸਵਾਲ, ਫਿਰ ਇਸੇ 'ਚੋਂ ਇੱਕ ਸਵਾਲ ਖੜਾ ਹੁੰਦਾ ਕਿ ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ, ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ। ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ, ਇੱਕ ਵੱਖਰਾ ਜਿਹੜਾ ਬਦਲਾਅ, ਰਾਜਨੀਤਿਕ ਜਿਹੜਾ ਸਿਸਟਮ ਆ ਉਹਦੇ ਵਿੱਚ ਬਦਲਾਅ ਆਊਗਾ। ਸੋ ਇਸ ਬਦਲਾਅ ਦੇ ਤਹਿਤ ਜਿਹੜੇ ਲੀਡਰ ਇਹਦੇ ਵਿੱਚ ਐਡ ਆਨ ਕੀਤੇ ਗਏ ਉਹ ਦੂਜੀਆਂ ਪਾਰਟੀਆਂ ਤੋਂ ਆਏ ਹੋਏ ਸੀ, ਚਾਹੇ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ, ਅਮਨ ਅਰੋੜਾ ਦੀ ਆਪਾਂ ਗੱਲ ਕਰ ਲਈਏ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਆ ਉਹਨਾਂ ਲੀਡਰਾਂ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਇਹਦੇ 'ਚ ਵੀ ਇੱਕ ਬਹੁਤ ਵੱਡਾ ਪੁਆਇੰਟ ਹੈ ਕਿ ਤੁਸੀਂ ਇਹ ਸਵਾਲ ਕੀਤਾ ਕਿ ਦੂਜੀਆਂ ਪਾਰਟੀਆਂ ਤੋਂ ਕਿਉਂ ਲੀਡਰ ਲਏ ਜਾ ਰਹੇ ਆ, ਜਾਂ ਦੂਜੀਆਂ ਪਾਰਟੀਆਂ ਤੋਂ ਕਿਉਂ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਰਹੇ ਆ। ਜੀ, ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਜੀ, ਇਹ ਜ਼ਰੂਰੀ ਨਹੀਂ ਹੈ ਕਿ ਉਹ ਸਾਰੇ ਮਾੜੇ ਲੋਕ ਆ ਜਿਹੜੇ ਉਹਨਾਂ ਪਾਰਟੀਆਂ ਨਾਲ ਇਨਵੋਲਵਡ ਨੇ, ਜਾਂ ਜਿਹੜੇ ਉਹਨਾਂ ਪਾਰਟੀਆਂ ਦੇ ਵਿੱਚ ਸ਼ਮੂਲੀਅਤ ਕਰਦੇ ਆ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਤਾਂ ਆਮ ਆਦਮੀ ਪਾਰਟੀ ਤਾਂ ਹਮੇਸ਼ਾ ਹੀ ਕਹਿੰਦੀ ਹੈ ਕਿ ਜਿਹੜੇ ਲੋਕ ਪੰਜਾਬ ਨੂੰ ਤਤਪਰ ਹੋ ਕੇ, ਪੰਜਾਬ ਨੂੰ ਸਮਰਪਿਤ ਹੋ ਕੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠੇ ਨੇ, ਜੇ ਉਹ ਆਉਣਾ ਚਾਹੁੰਦੇ ਆ ਤਾਂ ਮੋਸਟ ਵੈਲਕਮ ਆ। ਸੋ ਕਹਿੰਦਾ ਮਤਲਬ ਚੰਗੇ ਲੋਕ ਅੱਜ ਚਾਹੇ ਕੋਈ ਵੀ ਪਾਰਟੀ ਹੋਵੇ ਬੈਠੇ ਆ ਉਹਨਾਂ 'ਚ ਇਹ ਨਹੀਂ ਹੈਗਾ ਕਿ ਉਹ ਸਾਰੇ। ਉਹਨਾਂ ਨੂੰ ਪਰਖਣ ਦਾ ਪੈਮਾਨਾ ਕੀ ਹੋਊਗਾ? ਆਮ ਆਦਮੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਕਿਹੜਾ ਪੈਮਾਨਾ ਹੈ ਜਿਹੜਾ ਦੂਜੀਆਂ ਪਾਰਟੀਆਂ ਤੋਂ ਅਗਰ ਕੋਈ ਆਉਣਾ ਚਾਹੁੰਦਾ ਤਾਂ ਵੀ ਉਹਨਾਂ ਨੂੰ ਚੰਗੇ ਤੇ ਮਾੜੇ ਦੀ ਜਿਹੜੀ ਪਰਖ ਆ ਉਹਦੀ ਕੀਤੀ ਜਾ ਸਕੇ? ਕਿਹਨਾਂ ਪੈਮਾਨਿਆਂ ਤੇ ਉਹਨੂੰ ਪਰਖਿਆ ਜਾਊ? ਪੰਜਾਬ ਨੂੰ ਮੈਂ ਪਹਿਲਾਂ ਹੀ ਗੱਲ ਬੋਲ ਦਿੱਤੀ ਆ ਕਿ ਜੇ ਕੋਈ ਆਪਣੇ ਸੈਲਫ ਇੰਟਰਸਟ ਨੂੰ ਛੱਡ ਕੇ ਪੰਜਾਬ ਨੂੰ ਸਮਰਪਿਤ ਹੋ ਕੇ, ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੋ ਕੇ ਪੰਜਾਬ ਨੂੰ ਇੱਕ ਨਵਾਂ ਪੰਜਾਬ ਬਣਾਉਣ ਦੇ ਲਈ ਆਉਣਾ ਚਾਹੁੰਦਾ ਹੈ ਤਾਂ ਮੋਸਟ ਵੈਲਕਮ ਉਹਦੇ 'ਚ, ਹੈ ਨਾ। ਸੋ ਹੁਣ ਅਗਲੀ ਗੱਲ ਵੱਲ ਵਧਦੇ ਆਪਾਂ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ, ਕਿਸ ਤਰੀਕੇ ਨਾਲ ਜਿਹੜਾ ਇਹਦੀ ਚੋਣ ਕੀਤੀ ਜਾਊਗੀ? ਕੀ ਭਗਵੰਤ ਮਾਨ ਜੀ ਦੇ ਨਾਮ ਦੇ ਉੱਪਰ ਹੀ ਜਿਹੜੀ ਇਹ ਚੋਣ ਹੈ 2022 ਦੀ ਆ ਉਹ ਲੜੀ ਜਾਏ? ਦੇਖੋ, ਉਹ ਦਿਨ ਅਰਵਿੰਦ ਕੇਜਰੀਵਾਲ ਜੀ ਵਿਸ਼ੇਸ਼ ਤੌਰ ਤੇ ਪੰਜਾਬ, ਬੇਸਿਕਲੀ ਅੰਮ੍ਰਿਤਸਰ ਦੀ ਧਰਤੀ ਤੇ ਆਏ ਸੀਗੇ, ਜਿਨ੍ਹਾਂ ਨੇ ਇਹ ਅਨਾਉਂਸਮੈਂਟ ਕੀਤੀ ਕਿ ਪੰਜਾਬ ਦਾ ਚਿਹਰਾ ਮਤਲਬ ਸਿੱਖ ਸਮਾਜ ਦੇ ਵਿੱਚ ਹੋਊਗਾ ਤੇ ਬੜੀ ਜਲਦੀ ਜਿਹੜਾ ਆਮ ਆਦਮੀ ਪਾਰਟੀ ਡਿਸਾਈਡ ਕਰਕੇ ਇਹਨੂੰ ਰੱਖੂਗੀ, ਹੈ ਨਾ। ਤੇ ਬਾਕੀ ਬੈਟਰ ਇਹ ਆ ਕਿ ਜਿਹੜਾ ਇਹ ਸਵਾਲ ਬਣਦਾ ਕਿ ਕੌਣ ਹੋਊਗਾ ਜਾਂ ਪਾਰਟੀ ਕਿੱਥੇ ਵਿਚਾਰ ਚਰਚਾ ਚੱਲ ਰਹੀ ਆ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਜ਼ਿਆਦਾ ਉੱਥੇ ਜਾ ਕੇ ਬੈਟਰ ਆ ਜਿੱਥੇ ਇਹ ਸਵਾਲ ਜਿਹੜਾ ਆ ਪੋਲੀਟੀਕਲ ਅਫੇਅਰ ਕਮੇਟੀ ਨੂੰ ਕੀਤਾ ਜਾਵੇ, ਤਾਂ ਉਹ ਜ਼ਿਆਦਾ ਵਧੀਆ ਦਾ ਆਨਸਰ ਦੇ। ਨਹੀਂ, ਮੇਰੇ ਪੁੱਛਣ ਦਾ ਕਾਰਨ ਇਹ ਸੀ ਕਿ ਤੁਸੀਂ ਮੀਟਿੰਗਸ ਅਟੈਂਡ ਕਰਦੇ ਹੋ, ਤੁਸੀਂ ਮੀਟਿੰਗਸ ਦੇ ਵਿੱਚ ਜਾਂਦੇ ਰਹਿੰਦੇ ਹੋ, ਤੁਹਾਨੂੰ ਉਨੀ ਕਿ ਜੱਜਮੈਂਟ ਹੋਏਗੀ। ਮੈਂ ਤੁਹਾਨੂੰ ਦੱਸ ਦਿੱਤਾ ਕਿ ਬੜੀ ਜਲਦੀ ਆਮ ਆਦਮੀ ਪਾਰਟੀ ਜਿਹੜੀ ਐਤਕੀ ਇਲੈਕਸ਼ਨ ਕੰਟੈਸਟ ਕਰੂਗੀ ਤਾਂ ਫੇਸ ਦੇ ਕੇ ਹੀ ਇਲੈਕਸ਼ਨ ਕੰਟੈਸਟ ਕੀਤੀ ਜਾਊਗੀ। ਸੋ ਹੁਣ ਆਪਾਂ ਜੇ ਤੁਹਾਡੇ ਹਲਕੇ ਦੀ ਗੱਲ ਕਰ ਲਈਏ, ਜਿਹੜੇ ਵੀ ਐਮਐਲਏਸ ਜਿੱਤੇ ਨੇ ਉਹਨਾਂ ਨੂੰ ਸ਼ੋਰ ਹੈਗਾ ਕਿ ਉਹਨਾਂ ਨੂੰ ਉਹਨਾਂ ਦੇ ਹਲਕਿਆਂ ਦੇ ਵਿੱਚੋਂ ਦੁਬਾਰਾ ਫੇਰ ਜਿਹੜੀ ਚੋਣ ਲੜਨ ਵਾਸਤੇ ਜਾਂ ਕੈਂਡੀਡੇਟ ਐਲਾਨਿਆ ਜਾਊਗਾ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹੋਣਗੇ? ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਇਹਦੇ ਵਿੱਚ ਕੋਈ ਸ਼ੱਕ ਸ਼ੁਬੇ ਦਾ ਹੈਗੀ ਹੈ, ਠੀਕ ਹੈ ਨਾ। ਸੋ ਇਹ ਤਾਂ
ਮਤਲਬ ਪਤਾ ਨਹੀਂ ਤੁਸੀਂ ਮੈਨੂੰ ਕਿਉਂ ਸਵਾਲ ਕਰ ਦਿੱਤਾ। ਨਹੀਂ, ਮੈਂ ਓਵਰਆਲ ਪੰਜਾਬ ਦੀ ਗੱਲ ਕਰ ਰਿਹਾ, ਮੈਂ ਪਾਰਟਿਕੂਲਰ ਤੁਹਾਡੇ ਹਲਕੇ ਦੀ ਗੱਲ ਨਹੀਂ ਕਰ ਰਿਹਾ, ਮੈਂ ਪੂਰੇ ਪੰਜਾਬ ਦੀ ਗੱਲ ਕਰ ਰਿਹਾ। ਦੇਖੋ ਇਹਦੇ 'ਚ ਤਾਂ ਫਿਰ ਸਾਰੇ ਬੈਠ ਕੇ ਜਿਹੜੇ ਪਾਰਟੀ ਦੇ ਫੈਸਲੇ ਹੁੰਦੇ ਨੇ, ਵੈਸੇ ਜਿੰਨੇ ਕੁ ਸਾਡੇ ਐਮਐਲਏ ਸਾਥੀ ਰਹੇ ਨੇ ਸਾਰਿਆਂ ਨੇ ਬੜੇ ਪੋਜ਼ਿਟਿਵਲੀ ਤੇ ਬੜੇ ਕੰਸਟਰਕਟਿਵ ਤਰੀਕੇ ਦੇ ਨਾਲ ਪੰਜਾਬ ਦੇ ਹਰ ਮਸਲੇ ਨੂੰ ਵਿਧਾਨ ਸਭਾ ਦੇ ਵਿੱਚ ਪੁੱਟ ਅਪ ਕੀਤਾ ਆ। ਔਰ ਇਸ ਗੱਲ ਦਾ ਮਾਣ ਨਾਲ ਕਹਿ ਸਕਦੇ ਹਾਂ ਕਿ ਜਿੰਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਐਮਐਲਏ ਚੁਣ ਕੇ ਭੇਜੇ ਸੀਗੇ ਤਾਂ ਸਾਰੇ ਦੇ ਸਾਰੇ ਸਾਫ਼ ਛਵੀ ਵਾਲੇ ਨੇ। ਔਰ ਕਦੇ ਕਿਸੇ ਨੇ ਝੂਠੇ ਪਰਚਿਆਂ ਦੀ ਰਾਜਨੀਤੀ ਨਹੀਂ ਕੀਤੀ, ਕਦੇ ਕਿਸੇ ਨੇ ਕਿਸੇ ਤੇ ਕੋਈ ਲਾਈਕ ਕਰਪਸ਼ਨ ਦੀ ਕੋਈ ਰਾਜਨੀਤੀ ਨਹੀਂ ਕੀਤੀ। ਪੰਜਾਬ ਦੇ ਹਰ ਉਸ ਏਜੰਡੇ ਨੂੰ ਰਿਕਾਰਡ ਕਾਇਮ ਕਰਦੇ ਹੋਏ ਜਿੰਨੇ ਅੱਜ ਤੱਕ ਦੂਜੀਆਂ ਪਾਰਟੀਆਂ ਨੇ ਸਵਾਲ ਨਹੀਂ ਕੀਤੇ ਹੋਣੇ, ਸਭ ਤੋਂ ਵੱਧ ਸਵਾਲ ਜੇ ਕਿਸੇ ਨੇ ਵਿਧਾਨ ਸਭਾ 'ਚ ਚੱਕਿਆ ਤਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਉਂਦਾ ਹੈ। ਸੋ ਮਤਲਬ ਮੈਨੂੰ ਨਹੀਂ ਲੱਗਦਾ ਕਿ ਇਹ ਸਵਾਲ ਕਿਤੇ ਜਾ ਕੇ ਕਾਊਂਟ ਹੋਊਗਾ, ਕਿਉਂਕਿ ਹਰ ਐਮਐਲਏ ਨੇ ਆਪਣੀ ਬੈਸਟ ਐਫਰਟ ਕਰਕੇ ਆਪਣੇ ਹਲਕੇ ਦੀ ਹਰ ਉਸ ਮਸਲੇ ਨੂੰ ਵਿਧਾਨ ਸਭਾ 'ਚ ਰੱਖਿਆ। ਜਿਹੜੇ ਐਮਐਲਏਸ ਹੁਣ ਉਸ ਜਦੋਂ ਖਹਿਰਾ ਦੀ ਮੂਵਮੈਂਟ ਚੱਲਦੀ ਹੈ, ਖਹਿਰਾ ਸਾਹਿਬ ਨੇ ਇੱਕ ਖੁਦ ਮੁਖਤਿਆਰੀ ਦੀ ਗੱਲ ਕੀਤੀ ਸੀ, ਜਿਹੜੇ ਐਮਐਲਏਸ ਉਦੋਂ ਇੱਕ ਵਾਰ ਉਹਨਾਂ ਨਾਲ ਚਲੇ ਗਏ ਸੀ, ਹੁਣ ਦੁਬਾਰਾ ਫੇਰ ਉਹਨਾਂ ਨੇ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ ਦੁਬਾਰਾ। ਮੈਂ ਦੇਖੋ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਚਲੋ ਮਿਸਟੇਕਸ ਹੋ ਗਈਆਂ, ਕਈ ਸਾਥੀ ਚਲੇ ਗਏ ਪਰ ਵਾਪਸ ਵੀ ਆ ਗਏ ਉਹ ਨਾਲ ਦੀ ਨਾਲ ਜਦੋਂ ਉਹਨਾਂ ਨੂੰ ਪਤਾ ਲੱਗਿਆ। ਤੇ ਬਾਕੀ ਇਹ ਜਿਹੜਾ ਫੈਸਲੇ ਹੁੰਦੇ ਆ, ਇਹ ਜਿਹੜੀਆਂ ਸਾਡੀਆਂ ਮੀਟਿੰਗਸ ਹੋਣਗੀਆਂ, ਬੈਠਕਸ ਹੋਣਗੀਆਂ, ਕਿਉਂਕਿ ਹਜੇ ਟਾਈਮ ਬਹੁਤ 7 ਮਹੀਨਿਆਂ ਦਾ ਲੰਬਾ ਪਿਆ, ਤਾਂ ਸਾਰੇ ਸਰਵੇਜ਼ ਹੋਣਗੇ, ਸਰਵੇ ਕੰਟੈਸਟ ਕਰਦੇ ਹੋਏ ਇਸ ਸਾਰੀ ਗਤੀਵਿਧੀ ਨੂੰ ਅੱਗੇ ਵਧਾਇਆ ਜਾਊਗਾ। ਅਗਲੇ 2022 ਦੇ ਇਲੈਕਸ਼ਨ ਵਾਸਤੇ ਤੁਹਾਡੇ ਜਿਹੜੇ ਨਿਸ਼ਾਨੇ ਕੀ ਹੋਣਗੇ ਆਪਣੇ ਹਲਕੇ ਵਾਸਤੇ, ਇਸ ਜੋ ਤਲਵੰਡੀ ਸਾਬੋ ਦਾ ਜੋ ਪੂਰਾ ਏਰੀਆ, ਇਹਦੇ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਮੋਟਿਵ ਹੈ ਤੁਸੀਂ ਲੈ ਕੇ ਚੱਲੋਗੇ? ਆਮ ਆਦਮੀ ਪਾਰਟੀ ਦੇਖੋ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਹੀ ਸਮਰਪਿਤ ਆ ਤੇ ਸਮਰਪਿਤ ਹੋ ਕੇ ਅੱਗੇ ਵਧੂਗੀ। ਤੇ ਜਿੱਥੋਂ ਤੱਕ ਏਜੰਡਿਆਂ ਦੀ ਗੱਲ ਆ ਤਾਂ ਸਭ ਤੋਂ ਜਿਹੜਾ ਅਹਿਮ ਮਸਲਾ ਉਹ ਬਿਜਲੀ ਦਾ ਹੈ ਕਿ ਜਿੱਥੇ ਲੋਕਾਂ ਤੋਂ ਬਿਜਲੀ ਦੇ ਬਿੱਲ ਨਹੀਂ ਭਰੇ ਜਾਂਦੇ। ਔਰ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਕਿ ਚਾਹੇ ਉਹ ਨੌਕਰੀਆਂ ਦੀ ਗੱਲ ਕੀਤੀ ਸੀਗੀ, ਚਾਹੇ ਇਹ ਵਾਅਦਾ ਕੀਤਾ ਸੀਗਾ ਕਿ ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਹੈ ਉਹਨਾਂ ਨੂੰ ਅਸੀਂ ਸਜ਼ਾਵਾਂ ਦੇਵਾਂਗੇ, ਉਹ ਆਪਣੇ ਵਾਅਦਿਆਂ ਤੋਂ ਭੁੱਲ ਗਏ ਨੇ, ਮੁਨਕਰ ਹੋ ਗਏ ਨੇ। ਪਰ ਮੈਂ ਇਹ ਕਹਿ ਸਕਦੀ ਹਾਂ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹ ਨਹੀਂ ਪੂਰੇ ਕੀਤੇ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦਿਆਂ, ਜਿਵੇਂ ਅਸੀਂ ਦਿੱਲੀ ਦੇ ਵਿੱਚ ਐਜੂਕੇਸ਼ਨ ਦੀ ਗੱਲ ਕੀਤੀ ਹੈ, ਦਿੱਲੀ ਦੇ ਵਿੱਚ ਅਸੀਂ ਹਸਪੀਟਲਸ ਦੀ ਗੱਲ ਕੀਤੀ ਹੈ, ਮੁਹੱਲਾ ਕਲੀਨਿਕ ਦੀ ਗੱਲ ਕੀਤੀ ਆ, ਤਾਂ ਜਿਹੜੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਇੱਥੇ ਸੌਹਾਂ ਖਾ ਕੇ ਕਹਿੰਦੇ ਸੀ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰ ਦਿਆਂਗੇ, 4 ਹਫ਼ਤਿਆਂ 'ਚ ਅਸੀਂ ਨਸ਼ਾ ਬੰਦ ਕਰ ਦਿਆਂਗੇ, ਅਸੀਂ ਮਾਫ ਕਰਨਾ ਮੈਂ ਇੱਕ ਸ਼ਬਦ ਬੋਲਣਾ ਭੁੱਲ ਗਈ ਸੀਗੀ ਕਿ ਜਿਹੜਾ ਅਕਾਲੀ ਦਲ ਵੇਲੇ ਜਿਹੜੇ ਮਾਫੀਆ ਚੱਲਦੇ ਸੀ, ਜਿਹੜੇ ਕੈਪਟਨ ਸਰਕਾਰ ਵੇਲੇ ਇਨ ਮਾਫੀਏ ਚੱਲਦੇ ਨੇ, ਉਹਨਾਂ ਮਾਫੀਆਂ ਨੂੰ ਪੰਜਾਬ 'ਚੋਂ ਪੂਰੀ ਤਰ੍ਹਾਂ ਦੇ ਨਾਲ ਖਤਮ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅੱਗੇ ਲੈ ਕੇ ਆਉਣਾ ਇਹ ਪਹਿਲਾ ਫਰਜ਼ ਰਹੂਗਾ ਕਿ ਬਿਲਕੁਲ ਟਰਾਂਸਪੇਰੈਂਸੀ ਤੇ ਇਮਾਨਦਾਰੀ ਦੇ ਨਾਲ। ਇੱਕ ਬੜੀ ਮਹੱਤਵਪੂਰਨ ਚੀਜ਼ ਹੈ ਕਿ ਪੰਜਾਬ ਦੇ ਵਿੱਚ ਜੇ ਆਪਾਂ ਮਸਲਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਮਸਲੇ ਹੈ ਜਿਹੜੇ ਰਾਜਨੀਤਿਕ ਪੱਖ ਤੋਂ ਹਾਲੇ ਤੱਕ ਵਿਚਾਰੇ ਨਹੀਂ ਜਾ ਰਹੇ ਹੈ। ਜਿਹਦੇ ਵਿੱਚ ਆਪਾਂ ਗੱਲ ਕਰੀਏ ਸਭ ਤੋਂ ਅਹਿਮ ਮਸਲਾ ਹੈ ਪੰਜਾਬ ਦੇ ਪਾਣੀਆਂ ਦਾ ਮਸਲਾ। ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਭਵਾਨੀਗੜ੍ਹ ਕੋਲੇ ਜਿਹੜਾ ਕੈਮੀਕਲ ਵਾਲਾ ਪਾਣੀ ਹੈ ਜਿਹੜਾ ਉਹ ਟਿਊਬਵੈੱਲ ਦੇ ਵਿੱਚੋਂ ਨਿਕਲਦਾ ਆ ਰਿਹਾ। ਪੰਜਾਬ ਦੀ ਧਰਤੀ ਲਗਾਤਾਰ ਬੰਜਰ ਹੋਣ ਦੇ ਕਿਨਾਰੇ ਆ, ਪਾਣੀ ਲਗਾਤਾਰ ਕੱਢਿਆ ਜਾ ਰਿਹਾ, ਕੈਮੀਕਲਸ ਦਰਿਆਵਾਂ ਦੇ ਵਿੱਚ ਸੁੱਟੇ ਜਾ ਰਹੇ ਨੇ, ਨਹਿਰਾਂ ਦਾ ਪਾਣੀ ਗੰਦਲਾ ਹੋ ਰਿਹਾ। ਸੋ ਇਹ ਜਿਹੜੀ ਰਾਜਨੀਤਿਕ ਤੌਰ ਤੇ ਇਹਨਾਂ ਵਿਸ਼ਿਆਂ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ, ਬੇਰੁਜ਼ਗਾਰੀ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ? ਮੈਂ ਇਸ ਗੱਲ ਦਾ ਮੈਂ ਜਵਾਬ ਜਿਹੜਾ ਦੇਣਾ ਚਾਹੁੰਦੀ ਹਾਂ ਕਿ ਮੈਨੂੰ ਪਹਿਲੀ ਗੱਲ ਤਾਂ ਪੂਰਾ ਪੰਜਾਬ ਇਸ ਗੱਲ ਨੂੰ ਜਾਣਦਾ ਕਿ ਜੇ ਪੰਜਾਬ ਦੇ ਪਾਣੀਆਂ ਦਾ ਸੌਦਾ ਕਿਸੇ ਨੇ ਕੀਤਾ ਤਾਂ ਕਿਸੇ ਤੇ ਅੱਖੋਂ ਪਰੋਖੇ ਨਹੀਂ ਹੈਗਾ। ਉਹਦੇ 'ਚ ਕਿਹਦਾ ਯੋਗਦਾਨ ਆ ਉਹਨੂੰ ਕੋਈ ਭੁੱਲ ਨਹੀਂ ਸਕਦਾ। ਕੈਪਟਨ ਅਮਰਿੰਦਰ ਤੋਂ ਲੈ ਕੇ ਬਾਦਲ ਪਰਿਵਾਰ ਤੋਂ ਲੈ ਕੇ ਪੰਜਾਬ ਅੱਜ ਇਸ ਰੁੱਖ ਤੇ ਪਹੁੰਚ ਗਿਆ ਕਿ ਸਾਡਾ ਕਿਸਾਨ, ਸਾਡਾ ਅੰਨਦਾਤਾ ਜਿਹੜਾ ਸਾਨੂੰ 2 ਵੇਲੇ ਰੋਟੀ ਦਿੰਦਾ, ਉਹਨੂੰ ਵੀ ਮਜਬੂਰ ਕਰ ਦਿੱਤਾ ਬਾਰਡਰਾਂ ਤੇ ਬੈਠਣ ਦੇ ਲਈ। ਔਰ ਪੰਜਾਬ ਦਾ ਯੂਥ, ਪੰਜਾਬ ਦੀ ਜਵਾਨੀ ਇਹਨਾਂ ਲੋਕਾਂ ਨੇ ਨਸ਼ੇ ਦੇ ਵਿੱਚ ਬਰਬਾਦ ਕਰ ਦਿੱਤੀ। ਔਰ ਜਦੋਂ ਤੱਕ ਨੌਕਰੀਆਂ ਦੇਣ ਦੀ ਗੱਲ ਆਉਂਦੀ ਸੀਗੀ ਤਾਂ ਇਹ ਪੂਰੇ ਪੰਜਾਬ ਦੇ ਉਸ ਮੁੰਡੇ ਕੁੜੀਆਂ ਨੂੰ ਭੁੱਲ ਗਏ
ਔਰ ਜਿਹੜੇ ਅੱਜ ਲਗਾਤਾਰ ਮੋਤੀ ਮਹਿਲ ਦਾ ਘਰਾਓ ਕਰਦੇ ਹੋਏ ਸਿਰ 'ਚ ਡੰਡੇ ਖਾ ਰਿਹਾ, ਉਹ ਯਾਦ ਨਹੀਂ ਕੈਪਟਨ ਅਮਰਿੰਦਰ ਨੂੰ। ਇਹ ਨੌਕਰੀਆਂ ਦੇ ਰਹੇ ਨੇ ਆਪਣੇ ਐਮਐਲਏ, ਆਪਣੇ ਐਮਪੀਆਂ ਦੇ ਮੁੰਡੇ ਕੁੜੀਆਂ ਨੂੰ। ਸੋ ਕਹਿਣ ਦਾ ਮਤਲਬ ਕਿ ਅੱਜ ਜੇ ਪੰਜਾਬ ਖੋਖਲਾ ਹੋ ਗਿਆ, ਪੰਜਾਬ 'ਚ ਅੱਜ ਜੇ ਰੱਜ ਕੇ ਮਾਫੀਏ ਚੱਲਦੇ ਨੇ, ਪੰਜਾਬ 'ਚ ਜੇ ਅੱਜ ਰੱਜ ਕੇ ਨਾਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਨੇ, ਪੰਜਾਬ ਅੱਜ ਜੇ ਆਪਣੇ ਲੀਹਾਂ ਤੋਂ ਕਿਸੇ ਨੇ ਲਾ ਕੇ ਰੱਖ ਦਿੱਤਾ, ਤਾਂ ਇਹ ਕੋਈ ਹੋਰ ਨਹੀਂ, ਇਹ ਬਾਦਲ ਪਰਿਵਾਰ ਤੋਂ ਲੈ ਕੇ ਕੈਪਟਨ ਅਮਰਿੰਦਰ ਦੀ ਸਰਕਾਰ ਜਿਨ੍ਹਾਂ ਨੇ ਪੰਜਾਬ 'ਚ ਸੱਤਾ ਹੰਢਾਈ ਆ। ਤੇ ਪੰਜਾਬ ਨੂੰ ਅੱਜ ਬਿਲਕੁਲ ਮਤਲਬ ਚਾਹੇ ਉਹ ਪਾਣੀ ਦੇ ਲੈਵਲ ਦੀ ਗੱਲ ਕਰੀਏ, ਚਾਹੇ ਅਸੀਂ ਜ਼ਮੀਨ ਦੀ ਗੱਲ ਕਰੀਏ, ਚਾਹੇ ਅਸੀਂ ਕਿਸਾਨ ਦੀ ਗੱਲ ਕਰੀਏ, ਚਾਹੇ ਅਸੀਂ ਮਜ਼ਦੂਰ ਦੀ ਗੱਲ ਕਰੀਏ, ਹਰ ਵਰਗ ਪੰਜਾਬ ਦਾ ਬੱਚਾ ਜ਼ਰੂਰ ਰਿਹਾ। ਤੇ ਕਿਹਦੀ ਵਜ੍ਹਾ ਨਾਲ ਆ? ਇਹਨਾਂ ਦੋਹਾਂ ਪਰਿਵਾਰਾਂ ਦੀ ਵਜ੍ਹਾ ਨਾਲ। ਇਹਨਾਂ ਨੂੰ ਕੋਈ ਪੰਜਾਬ 'ਚ ਮਾਫ ਨਹੀਂ ਕਰੂਗਾ। ਆਪਣੇ ਕੋਲੇ ਜਿਹੜੇ ਹੈਗੇ ਜਿਹੜੇ ਇਹਨਾਂ ਚੀਜ਼ਾਂ ਤੋਂ ਬਚਣ ਲਈ ਜਾਂ ਇਹਨਾਂ ਗੱਲਾਂ ਤੋਂ ਪੰਜਾਬ ਨੂੰ ਬਚਾਉਣ ਲਈ, ਕਿਉਂਕਿ ਮਸਲੇ ਵਿਚਾਰੇ ਜਾ ਰਹੇ ਹੈ, ਮਸਲਿਆਂ ਦੇ ਉੱਪਰ ਗੱਲਾਂ ਕੀਤੀਆਂ ਜਾ ਰਹੀਆਂ ਨੇ, ਰਾਜਨੀਤਿਕ ਤੌਰ ਤੇ ਭਾਸ਼ਣ ਦਿੱਤੇ ਜਾ ਰਹੇ ਨੇ, ਪਰ ਇਹਨਾਂ ਮਸਲਿਆਂ ਨੂੰ ਹੱਲ ਕਰਨ ਵਾਸਤੇ ਕਿਸੇ ਕਿਸਮ ਦਾ ਆਮ ਆਦਮੀ ਪਾਰਟੀ ਕੋਲ ਕੋਈ ਵਾਈਟ ਪੇਪਰ ਹੈ ਜਿਹੜਾ ਇਹਨਾਂ ਪਾਣੀਆਂ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਜਾਂ ਨੌਕਰੀਆਂ ਦੇਣ ਵਾਸਤੇ ਤਿਆਰ ਕੀਤਾ ਹੋਵੇ? ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣਦੀ ਆ ਤਾਂ ਮੈਂ ਇੱਕ ਗੱਲ ਠੋਕ ਕੇ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਅਰਵਿੰਦ ਕੇਜਰੀਵਾਲ ਉਹ ਲੀਡਰ ਆ ਬਈ ਜਿਹਨੇ, ਜਿੱਥੋਂ ਤੁਸੀਂ ਵਾਈਟ ਪੇਪਰ ਦੀ ਡਿਮਾਂਡ ਕਰ ਰਹੇ ਹੋ ਨਾ, ਜਿਹੜਾ ਕੋਈ ਪਲਾਨ ਆਊਟ ਅਸੀਂ ਪੰਜਾਬ 'ਚ ਦੇਵਾਂਗੇ ਉਹ ਬਿਨਾਂ ਪ੍ਰੈਕਟੀਕਲ ਐਗਜ਼ਿਸਟੈਂਸ ਤੋਂ ਨਹੀਂ ਦੇਵਾਂਗੇ। ਉਹ ਪ੍ਰੈਕਟੀਕਲ ਐਗਜ਼ਿਸਟ ਕਰਦਾ ਹੋਊਗਾ ਤੇ ਉਹ ਇੱਥੇ ਲਾਗੂ ਹੋਊਗਾ। ਮਤਲਬ ਦਿੱਲੀ 'ਚ ਜੇ ਦਿੱਲੀ ਵਰਗੀ ਸਟੇਟ ਦੇ ਵਿੱਚ ਜਿੱਥੇ ਪੀਣ ਨੂੰ ਪਾਣੀ ਹੈ ਨਹੀਂ ਸੀ, ਖਤਮ ਸੀ, ਲੋਕ ਧਿਆਏ ਮਰਦੇ ਸੀ, ਭੁੱਖੇ ਮਤਲਬ ਬਿਲਕੁਲ ਪਿਆਸੇ ਸੀਗੇ, ਉੱਥੇ ਅੱਜ ਪਾਣੀ ਕਰ ਦਿੱਤਾ। ਦਿੱਲੀ ਵਰਗੀ ਸਟੇਟ 'ਚ ਅੱਜ 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਕਰੋਨਾ ਦੇ ਦਿਨਾਂ ਦੇ ਵਿੱਚ ਮਾਫ ਕਰਨਾ, ਇਹ ਸਾਡਾ ਰਾਸ਼ਨ ਵੀ ਖਾ ਗਏ, ਆਟਾ ਵੀ ਖਾ ਗਏ। ਇੱਥੇ ਜਿਹੜਾ ਦਿੰਦੇ ਸੀ ਗਰੀਬਾਂ ਨੂੰ, ਉਹਨਾਂ ਨੇ 5-5 ਹਜ਼ਾਰ ਜਿਹੜੇ ਆਟੋ ਚਲਾਉਂਦੇ ਸੀ ਡਰਾਈਵਰ ਸੀਗੇ, ਉਹਨਾਂ ਦੀ ਵੀ ਖਾਤੇ ਦੇ ਵਿੱਚ ਪਾਏ। ਤੇ ਮਤਲਬ ਇਹ ਕਿਵੇਂ ਸੋਚ ਸਕਦੇ, ਸੋਚਿਆ ਵੀ ਨਹੀਂ ਜਾ ਸਕਦਾ ਕਿ ਅਰਵਿੰਦ ਕੇਜਰੀਵਾਲ ਜਿੱਥੇ ਸਾਡੇ ਨੈਸ਼ਨਲ ਕਨਵੀਨਰ ਨੇ, ਜਿੱਥੇ ਸਾਡੇ CM ਨੇ, ਮੁੱਖ ਮੰਤਰੀ ਨੇ ਦਿੱਲੀ ਦੇ, ਉੱਥੇ ਇੰਨੀ ਕੁ ਮੈਨੇਜਮੈਂਟ, ਇੰਨੀ ਕੁ ਆਫਟਰ ਆਲ ਇੱਕ ਉਹ ਉਸ ਰੈਂਕ ਤੋਂ ਮਤਲਬ ਆਪਣਾ ਰਿਜ਼ਾਈਨ ਦੇ ਕੇ ਪੰਜਾਬ ਲੋਕਾਂ ਦੀ ਸੇਵਾ ਲਈ ਉਤਰ ਕੇ ਆਏ ਨੇ। ਤੇ ਉਹ ਕਿਵੇਂ ਸੋਚ ਸਕਦੇ ਆ ਵੀ ਬਿਨਾਂ ਕੋਈ ਵਾਈਟ ਪੇਪਰ ਦਿੱਤੇ, ਬਿਨਾਂ ਕੋਈ ਪਲਾਨ ਆਊਟ ਦਿੱਤੇ, ਬਿਨਾਂ ਕੋਈ ਪ੍ਰੈਕਟੀਕਲੀ ਜਿਹੜੀ ਚੀਜ਼ ਨਹੀਂ ਐਗਜ਼ਿਸਟ ਕਰੂਗੀ ਪੰਜਾਬ ਦੇ ਲੋਕਾਂ ਦੇ ਨਾਲ। ਮੈਨੂੰ ਲੱਗਦਾ ਉਹ ਲੋਕਾਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ ਇਹ ਚੀਜ਼ਾਂ, ਕਿਉਂਕਿ ਵੈਰੀ ਸੂਨ, ਹਾਲੇ 7 ਮਹੀਨੇ ਪਏ ਨੇ। ਸੋ ਜਿਵੇਂ ਉਹਨਾਂ ਦਾ ਇੱਥੇ ਰਾਊਂਡ ਆਉਂਦਾ ਹੈ, ਜਿਵੇਂ ਪੰਜਾਬ 'ਚ ਆਉਂਦੇ ਆ ਫੇਰੀ ਪਾਉਣ, ਤਾਂ ਵੈਰੀ ਸੂਨ ਸਾਰੀਆਂ ਜਿਹੜੀਆਂ ਕੀ ਪਲਾਨ ਆਊਟਸ ਨੇ ਉਹ ਵੈਰੀ ਸੂਨ ਦੇਣਗੇ। ਆਪਾਂ ਪਾਣੀਆਂ ਦੀ ਗੱਲ ਕਰ ਰਹੇ ਹਾਂ ਨਾ, ਪਾਣੀਆਂ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤਾਂ ਉਦੋਂ ਪੰਜਾਬ ਦੇ ਪਾਣੀਆਂ ਦੇ ਨਾਲ ਹਰਿਆਣੇ ਨੂੰ ਦੇਣ ਵਾਲੇ ਹਿੱਸੇ ਦੀ ਗੱਲ ਆਉਂਦੀ ਆ। ਹਰਿਆਣਾ ਤੋਂ ਬਾਅਦ ਦਿੱਲੀ ਵੀ ਜਿਹੜਾ ਆਪਣਾ ਹੱਕ ਇਹਨਾਂ ਪਾਣੀਆਂ ਦੇ ਉੱਪਰ ਮੰਗਦਾ ਪਿਆ। ਤਾਂ ਫਿਰ ਕੇਜਰੀਵਾਲ ਸਾਹਿਬ ਦੇ ਨਾਲ ਜਿਹੜਾ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਹੈ, ਜਿਹੜਾ ਪੰਜਾਬ ਦੀ ਇਕਾਈ ਆ, ਉਹਦਾ ਪਾਣੀਆਂ ਦੇ ਵਿਸ਼ੇ ਦੇ ਉੱਪਰ ਕਿਸ ਤਰ੍ਹਾਂ ਦਾ ਸਟੈਂਡ ਹੋਊਗਾ, ਕਿਸ ਤਰ੍ਹਾਂ ਦੀ ਉਹਨਾਂ ਦੀ ਉਹ ਜੋ ਪੰਜਾਬ ਦਾ ਹੱਕ ਹੋਊਗਾ ਉਹ ਪੰਜਾਬ ਨੂੰ ਦਿੱਤਾ ਜਾਊਗਾ। ਪਰ ਕਈ ਵਾਰ ਕੇਜਰੀਵਾਲ ਸਾਹਿਬ ਦਿੱਲੀ ਤੋਂ ਬਿਆਨ ਦੇ ਚੁੱਕੇ ਆ ਕਿ ਦਿੱਲੀ ਨੂੰ ਪਾਣੀ ਜਿਹੜਾ ਉਹਨਾਂ ਦਾ ਹੱਕ ਆ ਜਿਹੜਾ ਬਣਦਾ ਉਹ ਦੇਣਾ ਚਾਹੀਦਾ। ਬੜੀਆਂ ਚੀਜ਼ਾਂ ਜਿਹੜੀਆਂ ਮੈਨੂਪੂਲੇਟ ਹੋ ਕੇ ਆਉਂਦੀਆਂ ਨੇ, ਜਦੋਂ ਜਿਹੜੀਆਂ ਗੱਲਾਂ ਮਤਲਬ ਟਰੈਵਲ ਹੋ ਕੇ ਆਉਂਦੀਆਂ ਨੇ, ਉਹਨਾਂ ਦੇ ਬੜਾ ਕੁਝ ਐਡੀਸ਼ਨ ਹੋ ਜਾਂਦਾ ਹੈ। ਤੇ ਜੇ ਪੰਜਾਬ ਲਈ ਆ ਰਹੇ ਨੇ, ਪੰਜਾਬ ਨੂੰ ਜੋ ਕਹਿ ਕੇ ਜਾਣਗੇ ਤਾਂ ਅਰਵਿੰਦ ਕੇਜਰੀਵਾਲ ਉਹੀ ਕਹਿ ਕੇ ਜਾਣਗੇ ਜੋ ਪੰਜਾਬ ਲਈ ਉਹ ਕਰ ਸਕਦੇ ਹੋਣਗੇ। ਪਿੱਛੇ ਜੇ ਬਿਜਲੀ ਦੀ ਅਨਾਉਂਸਮੈਂਟ ਕੀਤੀ ਆ ਕੇ ਕਿ ਬਿਜਲੀ ਦੀ ਗਰੰਟੀ ਕੀਤੀ ਆ, ਉਹ ਇਹ ਵੀ ਕਹਿ ਸਕਦੇ ਸੀਗੇ ਕਿ ਸਾਡੀ ਸਰਕਾਰ ਬਣਦੇ ਆ ਅਸੀਂ ਮਤਲਬ ਨੈਕਸਟ ਹੀ ਅਸੀਂ ਬਿਜਲੀ 24 ਘੰਟੇ ਕਰ ਦਾਂਗੇ। ਇਹ ਕਹਿਣ ਦੀ ਕੀ ਲੋੜ ਸੀਗੀ ਬਈ ਸਾਨੂੰ 24 ਘੰਟੇ ਕਰਨ ਦੇ ਲਈ ਸਾਨੂੰ ਪੰਜਾਬ 'ਚ ਟਾਈਮ ਚਾਹੀਦਾ ਹੋਊਗਾ। ਸੋ ਕਹਿਣ ਦਾ ਮਤਲਬ ਆ ਕਿ ਉਨੀ ਗੱਲ ਹੀ ਕਰਨਗੇ ਉਹ ਜਿੰਨੀ ਕੁ ਉਹ ਲਾਗੂ ਕਰ ਸਕਦੇ ਹੋਏ, ਜਿਹੜੀ ਉਹ ਕਰ ਸਕਦੇ ਹੋਏ। ਔਰ ਮੈਂ ਬਿਲਕੁਲ ਸ਼ੋਰ ਹਾਂ ਅੱਜ ਤੱਕ ਇਹਨਾਂ ਤੋਂ ਹਸਪਤਾਲ ਨਹੀਂ ਬਣੇ, ਚਾਹੇ ਅਕਾਲੀ ਦਲ ਦੀ ਸਰਕਾਰ ਆ ਚਾਹੇ ਕਾਂਗਰਸ ਦੀ। ਅੱਜ ਤੱਕ ਇਹਨਾਂ ਤੋਂ ਸਕੂਲ ਨਹੀਂ ਬਣੇ, ਸਕੂਲ ਦੇ ਡਾਟੇ ਇਦਾਂ ਪੇਸ਼ ਕਰ ਦਿੱਤੇ, ਅੰਕੜਿਆਂ ਦੀ ਸਰਕਾਰ, ਅੰਕੜੇ ਮਤਲਬ ਐਜੂਕੇਸ਼ਨ ਮਿਨਿਸਟਰ ਇੱਕ ਅੰਕੜਿਆਂ ਦੇ ਮਿਨਿਸਟਰ ਬਣ ਕੇ ਰਹਿ ਗਏ। ਤੇ ਆਮ ਆਦਮੀ ਪਾਰਟੀ ਦਿੱਲੀ ਸਰਕਾਰ ਦੀ ਕੀ ਰੀਸੇ ਕਰ ਲੈਣਗੇ ਦੱਸੋ। ਸੋ ਆਮ ਆਦਮੀ ਪਾਰਟੀ ਕਹਿਣ ਦਾ ਮਤਲਬ ਹਰ ਚੀਜ਼ ਨੂੰ ਪ੍ਰੈਕਟੀਕਲ ਐਗਜ਼ਿਸਟੈਂਸ ਵਿੱਚ ਲਾਗੂ ਕਰਕੇ ਜਿਹੜੀ ਲੈ ਕੇ ਆਉਗੀ। ਆਪਾਂ ਬਿਜਲੀ ਦੀ ਗੱਲ ਕੀਤੀ ਹੈ, ਤੁਸੀਂ ਬਿਜਲੀ ਦੇ ਅੰਕੜਿਆਂ ਦੀ ਗੱਲ ਕੀਤੀ ਹੈ, ਬਿਜਲੀ ਦੇਣ ਦੀ। ਇਹਦੇ 'ਚ ਇੱਕ ਬੜਾ ਜਿਹੜਾ ਆਮ ਲੋਕਾਂ ਦੇ ਵਿੱਚ ਇੱਕ ਸਵਾਲ ਉੱਠ ਰਿਹਾ ਕਿ ਸਾਨੂੰ ਮੁਫਤ ਨਾ ਦਿੱਤਾ ਜਾਵੇ, ਸਾਨੂੰ ਚੀਜ਼ਾਂ ਮੁਫਤ ਨਾ ਦਿੱਤੀਆਂ ਜਾਣ, ਸਾਨੂੰ ਇਸ ਕਾਬਲ ਬਣਾਇਆ ਜਾਵੇ ਕਿ ਅਸੀਂ ਆਪਣੇ ਗੁਜ਼ਾਰੇ ਦੀ ਜਿਹੜੀ ਚੀਜ਼ ਸਾਨੂੰ ਲੋੜ ਆ
ਉਸ ਚੀਜ਼ ਨੂੰ ਅਸੀਂ ਖਰੀਦ ਸਕੀਏ, ਅਸੀਂ ਇੰਨੇ ਕੈਪੇਬਲ ਹੋਈਏ। ਮੁਫਤ ਨਹੀਂ ਆ, ਇਹ ਲੋਕਾਂ ਦਾ ਹੀ ਪੈਸਾ, ਲੋਕਾਂ ਦਾ ਹੀ ਪੈਸਾ ਤੇ ਲੋਕਾਂ ਤੇ ਹੀ ਇਹਦੀ ਇਨਵੈਸਟਮੈਂਟ ਹੋਈ। ਮੈਂ ਨਾ ਪਿਛਲੇ ਦਿਨੀ ਜੋ ਸਾਬਕਾ ਚੇਅਰਮੈਨ ਨੇ PSPCL ਦੇ, ਉਹਨਾਂ ਦੀ ਇੰਟਰਵਿਊ ਕੀਤੀ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਕਿਸਾਨਾਂ ਨੂੰ ਬਿਜਲੀ ਮੁਫਤ ਦਿੱਤੀ ਜਾ ਰਹੀ ਆ ਉਹਦਾ ਪੈਸਾ ਪੰਜਾਬ ਸਰਕਾਰ 6000 ਕਰੋੜ ਰੁਪਈਆ ਜਿਹੜੀ ਪੇ ਕਰਦੀ ਆ PSPCL ਨੂੰ। ਮਤਲਬ ਉਹ ਕਿਸੇ ਹੋਰ ਟੈਕਸ 'ਚੋਂ ਪੈਸਾ ਲੈ ਕੇ ਪੰਜਾਬ ਸਰਕਾਰ ਉਸ ਪੈਸੇ ਨੂੰ ਇਕੱਤਰ ਕਰਕੇ ਬਕਾਇਦਾ PSPCL ਨੂੰ ਦਿੰਦੀ ਆ। ਮਤਲਬ ਇਧਰਲੇ ਹੱਥ ਨਾਲ ਆਪਾਂ ਮੁਫਤ ਚੀਜ਼ ਦੇ ਰਹੇ ਹਾਂ, ਸਬਸਿਡੀ ਦੇ ਰਹੇ ਹਾਂ, ਤੇ ਦੂਜੇ ਪਾਸੋਂ ਸਾਰੇ ਲੋਕਾਂ ਤੋਂ ਉਹ ਪੈਸਾ ਇਕੱਤਰ ਕੀਤਾ ਜਾ ਰਿਹਾ। ਮੈਂ ਤਾਂ ਤੁਹਾਨੂੰ ਉਹੀ ਤਾਂ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਕਿ ਜਿਹੜੀ ਅਕਾਲੀ ਦਲ ਦੀ ਸਰਕਾਰ ਹੁਣ ਤੱਕ ਪੰਜਾਬ 'ਚ ਰਹੇਗੀ, ਜਿਹੜੀ ਕਾਂਗਰਸ ਦੀ ਰਹੇਗੀ, ਪੰਜਾਬ ਖਤਮ ਹੀ ਇਹਨਾਂ ਦੇ ਪੈਰਾਂ ਤੋਂ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਦਿੱਲੀ ਦੇ ਵਿੱਚ ਜਿਹੜੀਆਂ ਐਗਜ਼ਾਮਪਲਸ ਸੈੱਟ ਕੀਤੀਆਂ ਹੋਈਆਂ ਨੇ ਉਹ ਆਪਣੇ ਆਪ ਦੇ ਵਿੱਚ ਰਿਕਾਰਡ ਉਹਨਾਂ ਨੇ ਕਾਇਮ ਕੀਤਾ ਤੇ ਉਹ ਬੋਲਦੀਆਂ ਨੇ। ਸੋ ਲੈਟਸ ਵੇਟ ਫॉर ਕਿ ਜਿਹੜਾ ਟਾਈਮ ਰਹਿ ਗਿਆ 7 ਮਹੀਨਿਆਂ ਦਾ ਸਾਰਾ ਕੁਝ ਸਾਹਮਣੇ ਆ ਜਾਣਾ। ਹਜੇ ਤਾਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਈ ਤੇ ਆਪਾਂ ਪਹਿਲਾਂ ਹੀ ਜਿਹੜੀਆਂ ਇਹ ਪਲੱਸ ਮਾਈਨਸ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਇਹ ਨਹੀਂ ਕਰ ਸਕਦੇ। ਪਰ ਮੈਂ ਇੱਕ ਗੱਲ ਦਾਅਵੇ ਨਾਲ ਫਿਰ ਮੈਂ ਦੁਬਾਰਾ ਰਿਪੀਟ ਕਰਦੇ ਹਾਂ ਕਿ ਅੱਜ ਤੱਕ ਇਹਨਾਂ ਤੋਂ ਸਕੂਲ ਇੱਥੇ ਨਹੀਂ ਬਣੇ, ਉੱਥੇ ਸਕੂਲ ਤੁਸੀਂ ਦਿੱਲੀ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਹਸਪੀਟਲ ਇੱਥੇ ਨਹੀਂ ਬਣੇ, ਤੁਸੀਂ ਦਿੱਲੀ ਦੇ ਵਿੱਚ ਹਸਪੀਟਲ ਚੈੱਕ ਕਰ ਸਕਦੇ ਹੋ। 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ ਦਿੱਲੀ ਦੇ ਵਿੱਚ ਜ਼ੀਰੋ ਆਉਂਦਾ ਹੈ। ਉੱਥੇ ਮੈਨੇਜਮੈਂਟ ਜਦੋਂ ਬੋਲਦੀ ਹੈ ਤਾਂ ਵਾਈ ਨਾਟ ਇਨ ਪੰਜਾਬ। ਮੈਨੂੰ ਲੱਗਦਾ ਕਿ ਇਹਨਾਂ ਸਵਾਲਾਂ ਦਾ ਕਾਰਨ ਇਹ ਹੋ ਜਾਂਦਾ ਹੈ ਕਿ ਪੰਜਾਬ ਦੇ ਲੋਕ ਇੱਕ ਵਾਰੀ ਧੋਖਾ ਖਾ ਚੁੱਕੇ ਆ। ਪੰਜਾਬ ਦੇ ਲੋਕਾਂ ਨੇ 5 ਸਾਲ ਉਸ ਚੀਜ਼ ਨੂੰ ਹੰਢਾਇਆ ਕਿ ਉਹਨਾਂ ਨੇ ਇੱਕ ਗਲਤ ਪਾਰਟੀ ਦੀ ਚੋਣ ਕੀਤੀ ਤਾਂ ਉਸ ਤੋਂ ਬਾਅਦ ਉਸ ਚੀਜ਼ ਨੂੰ ਭੁਗਤਿਆ ਵੀ 5 ਸਾਲ ਭੁਗਤੇ, ਕਿਉਂਕਿ ਸਾਡੇ ਕੋਲੇ ਰੀਕਾਲ ਦੀ ਆਪਸ਼ਨ ਨਹੀਂ ਹੈ, ਸਾਡੇ ਕੋਲੇ ਵਾਪਸ ਬੁਲਾਉਣ ਦੀ ਜਿਹੜੀ ਆਪਸ਼ਨ ਹੈ ਉਹ ਹਜੇ ਸੰਵਿਧਾਨਕ ਤੌਰ ਤੇ ਸਾਡੇ ਹੱਥ ਦੇ ਵਿੱਚ ਨਹੀਂ ਹੈ। ਆਖਰੀ ਸਵਾਲ ਤੁਹਾਨੂੰ ਕਰ ਰਿਹਾ, ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ? ਪੰਜਾਬ ਦੇ ਦੇਖੋ ਸਾਰੇ ਮੇਰੇ ਬਜ਼ੁਰਗ, ਮੇਰੇ ਵੀਰ, ਸਾਰੇ ਕਿਸਾਨ, ਮਤਲਬ ਹਰ ਉਸ ਵਰਗ ਦੇ ਲੋਕ ਨੇ ਤੇ ਮੈਂ ਬਤੌਰ ਪੰਜਾਬ ਦੀ ਧੀ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਇਸ ਵਾਰੀ ਦਾ ਮੌਕਾ ਸਾਡੇ ਸਾਰੇ ਕੋਲ ਆ ਕਿ ਡਟ ਕੇ ਆਪਾਂ ਇਕੱਠੇ ਹੋ ਕੇ ਇਕਜੁੱਟ ਆਉਣ ਵਾਲਾ ਜਿਹੜਾ 22 ਦਾ ਸਮਾਂ ਸੰਭਾਲੀਏ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈਏ ਔਰ ਇਹਨਾਂ ਕਰਪਟ ਪਾਰਟੀਆਂ ਨੂੰ, ਕਰਪਟ ਲੀਡਰਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕਰੀਏ। ਸੋ ਇਹ ਸਨ ਪ੍ਰੋਫੈਸਰ ਬਲਜਿੰਦਰ ਕੌਰ ਜੋ ਕਿ ਆਮ ਆਦਮੀ ਪਾਰਟੀ ਤੋਂ ਵਿਧਾਇਕ ਨੇ ਤਲਵੰਡੀ ਸਾਬੋ ਤੋਂ। ਇਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜੋ ਏਜੰਡੇ ਨੇ, ਜਿਨ੍ਹਾਂ ਏਜੰਡਿਆਂ ਦੇ ਉੱਪਰ 2022 ਦੀ ਚੋਣ ਲੜੀ ਜਾਣੀ ਹੈ, ਸਿਸਟਮ ਉਹੀ ਹੋਊਗਾ ਜਿਹੜਾ ਦਿੱਲੀ ਦੇ ਵਿੱਚ ਇਹਨਾਂ ਵੱਲੋਂ ਜੋ ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਜੋ ਇੱਕ ਸੈਟਅਪ ਦਿੱਲੀ ਦੇ ਵਿੱਚ ਦਿੱਤਾ ਗਿਆ ਉਹੀ ਸੈਟਅਪ ਪੰਜਾਬ ਦੇ ਵਿੱਚ ਦੇਣ ਦੀ ਗੱਲ ਇਹਨਾਂ ਵੱਲੋਂ ਕਹੀ ਜਾ ਰਹੀ ਹੈ। ਪਰ ਕੀ ਹੁੰਦਾ ਹੈ, ਕਿਵੇਂ ਹੁੰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਵੋਟ ਦਾ ਅਧਿਕਾਰ ਲੋਕਾਂ ਦੇ ਹੱਥ ਹੈ। ਲੋਕਾਂ ਨੇ ਵੋਟ ਦੇਣੀ ਹੈ, ਕਿਸ ਪਾਰਟੀ ਨੂੰ ਦਿੰਦੇ ਹੈ, ਕਿਸ ਆਧਾਰ ਤੇ ਦਿੰਦੇ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਜੁੜੇ ਰਹੋ ਇੰਡੋਸ TV ਆਸਟ੍ਰੇਲੀਆ ਨਾਲ। ਧੰਨਵਾਦ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ? ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਹੈ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦਾ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਅਦ ਸਭ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤਾ ਤਾਂ ਵੋਟ ਪਾ ਦਿਓ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ MLA ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਕਿੱਥੇ ਕਮੀ ਰਹੀ ਹੈ? ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦ ਰੀਜ਼ਨ ਵੀ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ ਤੇ ਉਹ ਤਾਂ ਆਪਣੇ
ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ। ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ। ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਉਹਨਾਂ ਲੀਡਰ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਿਆਸਤ ਇੱਕ ਵਾਰ ਪੂਰੀ ਤਰ੍ਹਾਂ ਨਾਲ ਸਰਗਰਮ ਆ। ਚਾਹੇ ਹਜੇ ਵਿਧਾਨ ਸਭਾ ਇਲੈਕਸ਼ਨ ਦਾ ਟਾਈਮ ਜਿਹੜਾ ਥੋੜਾ ਦੂਰ ਹੈ, ਪਰ ਇੱਕ ਵਾਰ ਜਿਹੜੀ ਸਿਆਸਤ ਦੇ ਵਿੱਚ ਪੂਰੀ ਗਰਮੀ ਆ ਚੁੱਕੀ ਹੈ। ਕਿਉਂਕਿ ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਦਿੱਲੀ ਤੋਂ ਚੱਲ ਕੇ ਪੰਜਾਬ ਦੇ ਵਿੱਚ ਆਉਂਦੇ ਆ ਤੇ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਸਿਆਸਤ ਦੇ ਮਾਹੌਲ ਨੂੰ ਪੂਰੀ ਤਰ੍ਹਾਂ ਨਾਲ ਗਰਮ ਕਰ ਦਿੱਤਾ। ਜਦੋਂ ਉਹ 300 ਯੂਨਿਟ ਦੀ ਗੱਲ ਕਰਦੇ ਆ ਕਿ ਹਰ ਇੱਕ ਵਰਗ ਨੂੰ ਪੰਜਾਬ ਦੇ ਵਿੱਚ 300 ਯੂਨਿਟ ਜਿਹੜੀ ਬਿਜਲੀ ਆ ਮੁਫਤ ਦਿੱਤੀ ਜਾਊਗੀ। ਸੋ ਅੱਜ ਇਸੇ ਵਿਸ਼ੇ ਤੇ ਗੱਲ ਕਰਾਂਗੇ, ਪੰਜਾਬ ਦੀ ਸਿਆਸਤ ਤੇ ਗੱਲ ਕਰਾਂਗੇ, ਆਮ ਆਦਮੀ ਪਾਰਟੀ ਵੱਲੋਂ ਕੀਤੀਆਂ ਜਾਣ ਵਾਲੀਆਂ ਚੋਣ ਗਤੀਵਿਧੀਆਂ ਤੇ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਬਲਜਿੰਦਰ ਕੌਰ ਜੀ, ਜੋ ਕਿ ਵਿਧਾਇਕ ਨੇ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਾਰਿਆਂ ਦਾ। ਬਲਜਿੰਦਰ ਕੌਰ ਜੀ, ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਪੰਜਾਬ ਆਉਂਦੇ ਆ, ਇੱਕ ਮੈਂ ਸਮਝਦਾ ਕਿ ਅਚਨਚੇਤ ਇੱਕ ਪ੍ਰੋਗਰਾਮ ਬਣਦਾ ਤੇ ਉਸ ਪ੍ਰੋਗਰਾਮ ਦੌਰਾਨ ਚੰਡੀਗੜ੍ਹ ਆ ਕੇ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਐਲਾਨ ਕਰਕੇ ਵਾਪਸ ਜਾਣਾ, ਇਹ ਇੱਕ ਮਤਲਬ ਇਸ ਚੀਜ਼ ਨੂੰ ਪਹਿਲਾਂ ਪਲਾਨ ਆਊਟ ਕੀਤਾ ਗਿਆ ਸੀ ਜਾਂ ਇੱਕ ਜਲਦੀ ਦੇ ਵਿੱਚ ਲਿਆ ਗਿਆ ਫੈਸਲਾ? ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਕਾਂਗਰਸ ਨੇ ਇਸ ਚੀਜ਼ ਦਾ ਐਲਾਨ ਕਰਨਾ ਸੀ ਤੇ ਉਸ ਤੋਂ ਪਹਿਲਾਂ ਹੀ ਜਿਹੜਾ ਕੇਜਰੀਵਾਲ ਸਾਹਿਬ ਆ ਕੇ ਇਸ ਐਲਾਨ ਨੂੰ ਕਰਕੇ ਚਲੇ ਜਾਂਦੇ ਆ। ਨਹੀਂ, ਵੈਸੇ ਤਾਂ ਦੇਖੋ 4.5 ਸਾਲਾਂ ਤੋਂ ਪੰਜਾਬ ਦੇ ਲੋਕ ਕਾਂਗਰਸ ਨੂੰ ਦੇਖ ਰਹੇ ਸੀਗੇ ਕਿ ਕਾਂਗਰਸ ਸਰਕਾਰ ਨੇ ਬਹੁਤ ਵੱਡੇ ਵਾਅਦੇ ਕੀਤੇ ਸੀਗੇ ਜਦੋਂ ਸਰਕਾਰ ਬਣਾਉਣੀ ਸੀਗੀ, ਤੇ ਜਿੱਥੇ ਵਾਅਦਿਆਂ ਦੀ ਲਿਸਟ ਆਈ ਸੀਗੀ, ਵਾਅਦਿਆਂ ਦੀ ਲਿਸਟ ਦੇ ਵਿੱਚ ਕਰਜ਼ੇ ਮਾਫੀ ਦੀ ਗੱਲ ਹੋਈ, ਘਰ ਨੌਕਰੀ ਦੀ ਗੱਲ ਹੋਈ, ਤੇ ਜਾਂ ਫਿਰ ਜਿਹੜੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਆ ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਹੋਈ। ਤਾਂ ਉਹਦੇ 'ਚ ਇੱਕ ਵਾਅਦਾ ਇਹ ਵੀ ਕੀਤਾ ਸੀਗਾ ਕਿ ਕਾਂਗਰਸ ਦੀ ਸਰਕਾਰ ਬਣਦਿਆਂ ਅਸੀਂ ਮਤਲਬ ਜਿਹੜੇ ਅਕਾਲੀ ਦਲ ਵੇਲੇ ਪ੍ਰਾਈਵੇਟ ਥਰਮਲਾਂ ਦੇ ਨਾਲ ਸਮਝੌਤੇ ਹੋਏ ਨੇ ਸਾਰੇ ਦੇ ਸਾਰੇ ਰਿਵਾਈਜ਼ ਕਰਕੇ ਪੰਜਾਬ ਨੂੰ ਅਸੀਂ ਸਸਤੀ ਬਿਜਲੀ ਦੇਵਾਂਗੇ। ਤੇ ਉਹ ਵਾਅਦਾ ਜਿਹੜਾ ਇੱਕ ਪ੍ਰਾਇਓਰਿਟੀ ਬੇਸਿਸ ਤੇ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ, ਤੇ ਪੰਜਾਬ ਦੇ ਲੋਕਾਂ ਨੇ ਇੰਨਾ ਮਾਣ ਦਿੱਤਾ ਕੈਪਟਨ ਸਰਕਾਰ ਨੂੰ ਕਿ ਇਹਨਾਂ ਨੂੰ ਜਿਤਾ ਕੇ ਇਹਨਾਂ ਨੂੰ ਕੁਰਸੀ ਤੇ ਬਿਠਾ ਦਿੱਤਾ। ਪਰ ਅਫਸੋਸ ਇਸ ਗੱਲ ਦਾ ਕਿ 4.5 ਸਾਲ ਬੀਤ ਗਏ। ਕਹਿਣ ਦਾ ਮਤਲਬ ਸੁਨੀਲ ਜਾਖੜ ਜਿਹੜੇ ਉਸ ਵੇਲੇ ਲੀਡਰ ਆਫ ਆਪੋਜੀਸ਼ਨ ਹੋਇਆ ਕਰਦੇ ਸੀਗੇ, ਤਾਂ ਲੀਡਰ ਆਫ ਆਪੋਜੀਸ਼ਨ ਹੋਣ ਦੇ ਨਾਂ ਤੇ ਨਾ ਮੈਨੂੰ ਯਾਦ ਆਈ ਰਿਮੈਂਬਰ ਕਿ ਜਦੋਂ ਕਹਿੰਦੇ ਹੁੰਦੇ ਸੀ ਕਿ 3500 ਕਰੋੜ ਦਾ ਘਟਾਲਾ ਹੈਗਾ ਪ੍ਰਾਈਵੇਟ ਥਰਮਲਾਂ ਦੇ ਨਾਲ ਹੋਇਆ। 3500 ਕਰੋੜ ਹੁੰਦਾ ਕਾਂਗਰਸ ਸਰਕਾਰ ਵੇਲੇ ਜਾ ਕੇ ਉਹ 600 ਕਰੋੜ ਦਾ ਹੋ ਗਿਆ। ਮਤਲਬ ਹਾਲੇ ਤੱਕ ਉਹਨੂੰ ਰਿਵਾਈਜ਼ ਕਰਨ ਦੀਆਂ ਗੱਲਾਂ, ਉਸ ਕੰਟਰੈਕਟ ਨੂੰ ਰੱਦ ਕਰਨ ਦੀਆਂ ਗੱਲਾਂ ਬਹੁਤ ਕੋਹਾਂ ਦੂਰ ਰਹਿ ਗਈਆਂ। ਤੇ ਪੰਜਾਬ ਦੇ ਲੋਕ ਜਿੱਥੇ ਕਰਜ਼ੇ ਤੋਂ ਦੁਖੀ, ਪੰਜਾਬ ਦੇ ਲੋਕ ਜਿੱਥੇ ਸਾਡੇ ਕਿਸਾਨ ਲਗਾਤਾਰ ਬਾਰਡਰਾਂ ਤੇ ਬੈਠੇ ਨੇ, ਧਰਨੇ ਮੁਜ਼ਾਹਰੇ ਕਰ ਰਹੇ ਨੇ, ਬਿਜਲੀ ਦੇ ਬਿੱਲਾਂ ਤੋਂ ਪੰਜਾਬ ਦਾ ਬੱਚਾ ਚਾਹੇ ਉਹ ਕਿਸੇ ਵੀ ਵਰਗ ਨੂੰ ਬਿਲੋਂਗ ਕਰਦਾ ਹੋਵੇ, ਉਹ ਇੰਨਾ ਕੁ ਸਤਾਇਆ ਹੋਇਆ ਸੀ ਇਸ ਸਰਕਾਰ ਦਾ ਕਿ ਅਰਵਿੰਦ ਕੇਜਰੀਵਾਲ ਦੇਖ ਰਹੇ ਸੀ ਲਗਾਤਾਰ ਕਿ ਪੰਜਾਬ ਦੇ ਨਾਲ ਕਿਸ ਤਰੀਕੇ ਦੇ ਨਾਲ ਜਿਹੜੀ ਕੈਪਟਨ ਅਮਰਿੰਦਰ ਦੀ ਸਰਕਾਰ ਉਹ ਵਧੀਕੀਆਂ ਕਰ ਰਹੀ ਹੈ। ਤੇ ਇੱਕ ਵੱਡਾ ਫੈਸਲਾ, ਇਹਨੂੰ ਇਹ ਨਹੀਂ ਕਹਿ ਸਕਦੇ ਕਿ ਅਚਨਚੇਤ, ਤਾਂ ਇਹ ਤਾਂ ਪੰਜਾਬ ਦੇ ਲੋਕਾਂ ਦੀ ਮੰਗ ਆ। ਪੰਜਾਬ ਇਹ ਚਾਹੁੰਦਾ ਆ ਕਿ ਸਾਨੂੰ ਸਸਤੀ ਬਿਜਲੀ ਚਾਹੀਦੀ ਆ, ਸਾਨੂੰ ਉਹ ਸਰਕਾਰ ਚਾਹੀਦੀ ਹੈ ਜਿਹੜੀ ਸਾਨੂੰ ਬਿਜਲੀ ਦੇ ਬਿੱਲ ਸਾਡੇ ਘੱਟ ਕਰ ਸਕੇ। ਇੱਕ ਹੋਰ ਬੜੀ ਵੱਡੀ ਇੱਥੇ ਗੱਲ, ਜਿਹੜਾ ਸਵਾਲ ਜ਼ਿਹਨ ਦੇ ਵਿੱਚ ਆਉਂਦਾ ਕਿ ਕਾਂਗਰਸ ਸਰਕਾਰ ਜਦੋਂ ਲਾਸਟ ਟਾਈਮ ਸੱਤਾ ਦੇ ਵਿੱਚ ਆਉਂਦੀ ਆ,
बड़े ਵੱਡੇ ਵੱਡੇ वादे किए गए, सौहां भी खाधियां गईयां, होर भी ਜਿਹੜੇ बहुत सारे दिल लुभावे लोगों ਨੂੰ ऑफर है ਜਿਹੜੇ ਉਹਨਾਂ ਦੇ ਸਾਹਮਣੇ ਰੱਖੇ ਗਏ। सो ਕਿਤੇ ਨਾ ਕਿਤੇ ਉਹਨਾਂ ਸਾਰੇ ਆਫਰਸ ਦੇ ਵਿੱਚੋਂ बहुत घट लोगों ਨੂੰ ਜਿਹੜਾ फायदा पहुंचा इस पूरी सरकार वेले। हुण 4.5 साल बीतण ਦੇ बाद सरकार दोबारे फिर उस तरह के ऑफर ਜਿਹੜੇ लोगों ਨੂੰ दे रही आ। आम आदमी पार्टी के उपर ਜਿਹੜੇ लोग किस तरह विश्वास कर सकते हैं ਜਿਹੜੇ कि पहला ही कांग्रेस तो धोखा खा चुके हैं? सी तुसी बहुत ਜਿਹੜਾ सवाल आ ਇਹ बहुत सोहना कीता पुट अप ते बनदा भी आ, क्योंकि पंजाब किस तरीके दे नाल आम आदमी, क्योंकि मैं समझदा कि पंजाब दे लोग दुੱਧ ते सड़े होए आ। बलीव किवें करे जी? देखो पंजाब दे लोगों ਨੂੰ ਇਸ ਗੱਲ ਤੇ ਬਲੀਵ ਕਰਨਾ ਪਊਗਾ, ਕਿਉਂਕਿ ਆਮ ਆਦਮੀ ਪਾਰਟੀ ਜੇ ਅੱਜ ਦਿੱਲੀ ਦੇ ਵਿੱਚ ਐਗਜ਼ਿਸਟ ਕਰ ਰਹੀ ਆ, ਦਿੱਲੀ 'ਚ ਸਰਕਾਰ ਆ, ਤਾਂ ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਆ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦੇ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਦਲ ਸਾਹਿਬ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤੇ ਤਾਂ ਵੋਟ ਪਾ ਦਿਓ? ਹਮੇਸ਼ਾ ਮਤਲਬ ਇੱਥੇ ਜਿਹੜੇ ਪੰਜਾਬ ਦੇ ਜਿਨ੍ਹਾਂ ਨੇ ਹੁਣ ਤੱਕ ਇੱਥੇ ਰਾਜ ਭਾਗ ਨੂੰ ਸਾਂਭਿਆ, ਇੱਕੋ ਗੱਲ ਮੈਂ ਤਾਂ ਸੁਣਦੀ ਆਈ ਹਾਂ, ਕੰਨਾਂ 'ਚ ਪੈਂਦੀ ਆਈ ਆ ਕਿ 5 ਸਾਲ ਆਹ ਕੰਮ ਤਾਂ ਹੋਏ ਨਹੀਂ, ਆਉਂਦੀ ਵਾਰ ਨੂੰ ਕਰ ਦਿਆਂਗੇ 5 ਸਾਲਾਂ ਨੂੰ ਜੀ। ਸੋ ਆਮ ਆਦਮੀ ਪਾਰਟੀ ਦੀ ਤਾਂ ਉਹ ਲੀਡਰਸ਼ਿਪ ਹੈ, ਆਮ ਆਦਮੀ ਪਾਰਟੀ ਦੀ ਉਹ ਸਰਕਾਰ ਆ, ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹਨੇ ਦਿੱਲੀ 'ਚ ਜੋ ਕਿਹਾ ਉਹ ਕਰਕੇ ਦਿਖਾਇਆ। ਸੋ ਮਤਲਬ ਇੱਕ ਬਹੁਤ ਵੱਡਾ ਵੈਲਿਡ ਪੁਆਇੰਟ ਆ ਕਿ ਪੰਜਾਬ ਕਿਉਂ ਬਲੀਵ ਕਰੇ, ਪੰਜਾਬ ਕਿਵੇਂ ਯਕੀਨ ਕਰੂਗਾ। ਪਰ ਜਿਹੜੀ ਸਰਕਾਰ ਤੀਜੀ ਵਾਰੀ ਬਣ ਗਈ ਹੋਵੇ ਆਪਣੇ ਕੰਮਾਂ ਦੇ ਆਧਾਰ ਤੇ, ਆਪਣੇ ਕੰਮਾਂ ਦੇ ਬੇਸਿਸ ਤੇ, ਜਿਹਨੂੰ ਜਿਸ ਸਰਕਾਰ ਦੇ ਕੰਮਾਂ ਨੂੰ ਦੇਖਣ ਦੇ ਲਈ ਡੈਲੀਗੇਟਸ ਬਾਹਰੋਂ ਆਉਂਦੇ ਹੋਣ, ਕਾਫਲਿਆਂ ਦੇ ਕਾਫਲੇ ਤੁਰੇ ਆਉਂਦੇ ਹੋਣ ਕਿ ਅਸੀਂ ਜਾ ਕੇ ਦੇਖੀਏ ਕਿ ਅਰਵਿੰਦ ਕੇਜਰੀਵਾਲ ਦੇ ਸਕੂਲ ਕਿਹੋ ਜਿਹੇ ਨੇ, ਅਸੀਂ ਜਾ ਕੇ ਦੇਖੀਏ ਅਰਵਿੰਦ ਕੇਜਰੀਵਾਲ ਦੇ ਦਿੱਲੀ 'ਚ ਜਿਹੜੇ ਮੁਹੱਲਾ ਕਲੀਨਿਕ ਚੱਲਦੇ ਨੇ ਉਹ ਕਿਹੋ ਜਿਹੇ ਨੇ। ਸੋ ਜਦੋਂ ਬਾਹਰੋਂ ਡੈਲੀਗੇਟਸ ਵਰਲਡ ਵਾਈਡ ਰਿਕਾਰਡ ਬੋਲਣ ਲੱਗ ਜਾਂਦੇ ਨੇ ਨਾ, ਤਾਂ ਮੈਨੂੰ ਲੱਗਦਾ ਜਿਹੜੀਆਂ ਸ਼ੱਕ ਸ਼ੁਬਿਧਾ ਨੇ ਉਹ ਫਿਰ ਸਾਰੀਆਂ ਜਾ ਕੇ ਖਤਮ ਹੋ ਜਾਂਦੀਆਂ ਨੇ। ਤੇ ਮੋਰਓਵਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਨਹੀਂ ਹੈਗੀ ਹਾਲੇ ਤੱਕ। ਮਤਲਬ ਪਿਛਲੀ ਵਾਰੀ ਕੁਝ ਕਮੀਆਂ ਰਹੀਆਂ ਜਿਹਦੇ ਕਰਕੇ ਨਹੀਂ ਬਣ ਸਕੀ, ਤੇ ਪੰਜਾਬ ਇੱਕ ਅਲਟਰਨੇਟ ਲੱਭ ਰਿਹਾ, ਤੇ ਜੇ ਅਲਟਰਨੇਟ ਕਿਸੇ ਰੂਪ ਦੇ ਵਿੱਚ ਮਿਲ ਰਿਹਾ ਦੈਟ ਇਜ਼ ਓਨਲੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, खुद मुख्तियारी की गल चली, एक धड़ा वखरा होया, वखरा हो के उन्हें अपनी जिहड़ी अलग सोच नाल सारा पंजाब दे विच काम करना शुरू किया। ये गलती कित्थे समझदे हो, ये कित्थे कमी रही है? जे पार्टी च थोड़ियां बहुतियां उणताइयां रहीआं ने या बार बार पॉइंट आउंदा खुद मुख्तियारी दा पॉइंट उठिया वटएवर है ना, तो सारियां चीज़ां ये ने कि आम आदमी पार्टी एक नवीं पार्टी सी ਜਿਹਦੀ ਉਮਰ ਬਹੁਤ ਛੋਟੀ ਸੀ। ਬੜੀ ਛੋਟੀ ਉਮਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੇ ਮੇਨ ਆਪੋਜੀਸ਼ਨ ਦੇ ਵਿੱਚ ਬਿਠਾਇਆ, ਇੰਨਾ ਕੁ ਮਾਣ ਦਿੱਤਾ ਕਿ ਮੈਂ ਪੰਜਾਬ ਦੇ ਵਾਸੀਆਂ ਦਾ ਬਾਰ-ਬਾਰ ਜਿਹੜਾ ਦਿਲੋਂ ਧੰਨਵਾਦ ਕਰਦੀ ਹਾਂ, ਹੈ ਨਾ। ਪਰ ਉਹਦੇ ਬਾਵਜੂਦ ਕਿ ਕੁਝ ਕਮੀਆਂ ਰਹੀਆਂ ਜਿਹੜੀ ਬਾਰ-ਬਾਰ ਗੱਲ ਨਿਕਲ ਕੇ ਆਉਂਦੀ ਆ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ ਨੇ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦ ਰੀਜ਼ਨ ਬੀਇੰਗ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜ੍ਹੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ, ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ ਗਏ। ਇਹਦੇ ਵਿੱਚ ਇੱਕ ਸਵਾਲ ਫਿਰ ਇਸੇ ਚੋਂ ਇੱਕ ਸਵਾਲ ਖੜਾ ਹੁੰਦਾ ਕਿ ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ, ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ, ਤੇ ਇੱਕ ਰੈਵੋਲੂਸ਼ਨ
ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ, ਇੱਕ ਵੱਖਰਾ ਜਿਹੜਾ ਬਦਲਾਅ ਰਾਜਨੀਤਿਕ ਜਿਹੜਾ ਸਿਸਟਮ ਆ ਉਹਦੇ ਵਿੱਚ ਬਦਲਾਅ ਆਊਗਾ। ਸੋ ਇਸ ਬਦਲਾਅ ਦੇ ਤਹਿਤ ਜਿਹੜੇ ਲੀਡਰ ਇਹਦੇ ਵਿੱਚ ਐਡ ਆਨ ਕੀਤੇ ਗਏ ਉਹ ਦੂਜੀਆਂ ਪਾਰਟੀਆਂ ਤੋਂ ਆਏ ਹੋਏ ਸੀ, ਚਾਹੇ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ, ਅਮਨ ਅਰੋੜਾ ਦੀ ਆਪਾਂ ਗੱਲ ਕਰ ਲਈਏ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਆ ਉਹਨਾਂ ਲੀਡਰਾਂ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਇਹਦੇ 'ਚ ਵੀ ਇੱਕ ਬਹੁਤ ਵੱਡਾ ਪੁਆਇੰਟ ਹੈ ਕਿ ਤੁਸੀਂ ਇਹ ਸਵਾਲ ਕੀਤਾ ਕਿ ਦੂਜੀਆਂ ਪਾਰਟੀਆਂ ਤੋਂ ਕਿਉਂ ਲੀਡਰ ਲਏ ਜਾ ਰਹੇ ਆ ਜਾਂ ਦੂਜੀਆਂ ਪਾਰਟੀਆਂ ਤੋਂ ਕਿਉਂ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਰਹੇ ਆ। ਜੀ, ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਜੀ, ਇਹ ਜ਼ਰੂਰੀ ਨਹੀਂ ਹੈ ਕਿ ਉਹ ਸਾਰੇ ਮਾੜੇ ਲੋਕ ਆ ਜਿਹੜੇ ਉਹਨਾਂ ਪਾਰਟੀਆਂ ਨਾਲ ਇਨਵੋਲਵਡ ਨੇ ਜਾਂ ਜਿਹੜੇ ਉਹਨਾਂ ਪਾਰਟੀਆਂ ਦੇ ਵਿੱਚ ਸ਼ਮੂਲੀਅਤ ਕਰਦੇ ਆ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਤਾਂ ਆਮ ਆਦਮੀ ਪਾਰਟੀ ਤਾਂ ਹਮੇਸ਼ਾ ਹੀ ਕਹਿੰਦੀ ਹੈ ਕਿ ਜਿਹੜੇ ਲੋਕ ਪੰਜਾਬ ਨੂੰ ਤਤਪਰ ਹੋ ਕੇ, ਪੰਜਾਬ ਨੂੰ ਸਮਰਪਿਤ ਹੋ ਕੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠੇ ਨੇ, ਜੇ ਉਹ ਆਉਣਾ ਚਾਹੁੰਦੇ ਆ ਤਾਂ ਮੋਸਟ ਵੈਲਕਮ ਆ। ਸੋ ਕਹਿੰਦਾ ਮਤਲਬ ਚੰਗੇ ਲੋਕ ਅੱਜ ਚਾਹੇ ਕੋਈ ਵੀ ਪਾਰਟੀ ਹੋਵੇ ਬੈਠੇ ਆ ਉਹਨਾਂ 'ਚ ਇਹ ਨਹੀਂ ਹੈਗਾ ਕਿ ਉਹ ਸਾਰੇ। ਉਹਨਾਂ ਨੂੰ ਪਰਖਣ ਦਾ ਪੈਮਾਨਾ ਕੀ ਹੋਊਗਾ? ਆਮ ਆਦਮੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਕਿਹੜਾ ਪੈਮਾਨਾ ਹੈ ਜਿਹੜਾ ਦੂਜੀਆਂ ਪਾਰਟੀਆਂ ਤੋਂ ਅਗਰ ਕੋਈ ਆਉਣਾ ਚਾਹੁੰਦਾ ਤਾਂ ਵੀ ਉਹਨਾਂ ਨੂੰ ਚੰਗੇ ਤੇ ਮਾੜੇ ਦੀ ਜਿਹੜੀ ਪਰਖ ਆ ਉਹਦੀ ਕੀਤੀ ਜਾ ਸਕੇ? ਕਿਹੜਾ ਪੈਮਾਨਾ ਤੇ ਉਹਨੂੰ ਪਰਖਿਆ ਜਾਊ? ਪੰਜਾਬ ਨੂੰ ਮੈਂ ਪਹਿਲਾਂ ਹੀ ਗੱਲ ਬੋਲ ਦਿੱਤੀ ਆ ਕਿ ਜੇ ਕੋਈ ਆਪਣੇ ਸੈਲਫ ਇੰਟਰਸਟ ਨੂੰ ਛੱਡ ਕੇ ਪੰਜਾਬ ਨੂੰ ਸਮਰਪਿਤ ਹੋ ਕੇ, ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੋ ਕੇ ਪੰਜਾਬ ਨੂੰ ਇੱਕ ਨਵਾਂ ਪੰਜਾਬ ਬਣਾਉਣ ਦੇ ਲਈ ਆਉਣਾ ਚਾਹੁੰਦਾ ਹੈ ਤਾਂ ਮੋਸਟ ਵੈਲਕਮ ਉਹਦੇ 'ਚ, ਹੈ ਨਾ। ਸੋ ਹੁਣ ਅਗਲੀ ਗੱਲ ਵੱਲ ਵਧਦੇ ਆਪਾਂ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ, ਕਿਸ ਤਰੀਕੇ ਨਾਲ ਜਿਹੜਾ ਇਹਦੀ ਚੋਣ ਕੀਤੀ ਜਾਊਗੀ? ਕੀ ਭਗਵੰਤ ਮਾਨ ਜੀ ਦੇ ਨਾਮ ਦੇ ਉੱਪਰ ਹੀ ਜਿਹੜੀ ਇਹ ਚੋਣ ਹੈ 2022 ਦੀ ਆ ਉਹ ਲੜੀ ਜਾਏ? ਦੇਖੋ, ਉਹ ਦਿਨ ਅਰਵਿੰਦ ਕੇਜਰੀਵਾਲ ਜੀ ਵਿਸ਼ੇਸ਼ ਤੌਰ ਤੇ ਪੰਜਾਬ ਬੇਸਿਕਲੀ ਅੰਮ੍ਰਿਤਸਰ ਦੀ ਧਰਤੀ ਤੇ ਆਏ ਸੀਗੇ, ਜਿਨ੍ਹਾਂ ਨੇ ਇਹ ਅਨਾਉਂਸਮੈਂਟ ਕੀਤੀ ਕਿ ਪੰਜਾਬ ਦਾ ਚਿਹਰਾ ਮਤਲਬ ਸਿੱਖ ਸਮਾਜ ਦੇ ਵਿੱਚ ਹੋਊਗਾ ਤੇ ਬੜੀ ਜਲਦੀ ਜਿਹੜਾ ਆਮ ਆਦਮੀ ਪਾਰਟੀ ਡਿਸਾਈਡ ਕਰਕੇ ਇਹਨੂੰ ਰੱਖੂਗੀ, ਹੈ ਨਾ। ਤੇ ਬਾਕੀ ਬੈਟਰ ਇਹ ਆ ਕਿ ਜਿਹੜਾ ਇਹ ਸਵਾਲ ਬਣਦਾ ਕਿ ਕੌਣ ਹੋਊਗਾ ਜਾਂ ਪਾਰਟੀ ਕਿੱਥੇ ਵਿਚਾਰ ਚਰਚਾ ਚੱਲ ਰਹੀ ਆ, ਤਾਂ ਮੈਂ ਸਮਝਦੀ ਹਾਂ ਕਿ ਇਹ ਜ਼ਿਆਦਾ ਉੱਥੇ ਜਾ ਕੇ ਬੈਟਰ ਆ ਜਿੱਥੇ ਇਹ ਸਵਾਲ ਜਿਹੜਾ ਆ ਪੋਲੀਟੀਕਲ ਅਫੇਅਰ ਕਮੇਟੀ ਨੂੰ ਕੀਤਾ ਜਾਵੇ, ਤਾਂ ਉਹ ਜ਼ਿਆਦਾ ਵਧੀਆ ਦਾ ਆਨਸਰ ਦੇ। ਨਹੀਂ, ਮੇਰੇ ਪੁੱਛਣ ਦਾ ਕਾਰਨ ਇਹ ਸੀ ਕਿ ਤੁਸੀਂ ਮੀਟਿੰਗਸ ਅਟੈਂਡ ਕਰਦੇ ਹੋ, ਤੁਸੀਂ ਮੀਟਿੰਗਸ ਦੇ ਵਿੱਚ ਜਾਂਦੇ ਰਹਿੰਦੇ ਹੋ, ਤੁਹਾਨੂੰ ਉਨੀ ਕਿ ਜੱਜਮੈਂਟ ਹੋਏਗੀ। ਮੈਂ ਤੁਹਾਨੂੰ ਦੱਸ ਦਿੱਤਾ ਕਿ ਬੜੀ ਜਲਦੀ ਆਮ ਆਦਮੀ ਪਾਰਟੀ ਜਿਹੜੀ ਐਤਕੀ ਇਲੈਕਸ਼ਨ ਕੰਟੈਸਟ ਕਰੂਗੀ ਤਾਂ ਫੇਸ ਦੇਖ ਕੇ ਹੀ ਇਲੈਕਸ਼ਨ ਕੰਟੈਸਟ ਕੀਤੀ ਜਾਊਗੀ। ਸੋ ਹੁਣ ਆਪਾਂ ਜੇ ਤੁਹਾਡੇ ਹਲਕੇ ਦੀ ਗੱਲ ਕਰ ਲਈਏ, ਜਿਹੜੇ ਵੀ ਐਮਐਲਏਸ ਜਿੱਤੇ ਨੇ ਉਹਨਾਂ ਨੂੰ ਸ਼ੋਰ ਹੈਗਾ ਕਿ ਉਹਨਾਂ ਨੂੰ ਉਹਨਾਂ ਦੇ ਹਲਕਿਆਂ ਦੇ ਵਿੱਚੋਂ ਦੁਬਾਰਾ ਫੇਰ ਜਿਹੜੀ ਚੋਣ ਲੜਨ ਵਾਸਤੇ ਜਾਂ ਕੈਂਡੀਡੇਟ ਐਲਾਨਿਆ ਜਾਊਗਾ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹੋਣਗੇ? ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਇਹਦੇ ਵਿੱਚ ਕੋਈ ਸ਼ੱਕ ਸ਼ੁਬੇ ਦਾ ਹੈਗੀ ਹੈ, ਠੀਕ ਹੈ ਨਾ। ਸੋ ਇਹ ਤਾਂ ਮਤਲਬ ਪਤਾ ਨਹੀਂ ਤੁਸੀਂ ਮੈਨੂੰ ਕਿਉਂ ਸਵਾਲ ਕਰ ਦਿੱਤਾ। ਨਹੀਂ, ਮੈਂ ਓਵਰਆਲ ਪੰਜਾਬ ਦੀ ਗੱਲ ਕਰ ਰਿਹਾ, ਮੈਂ ਪਾਰਟਿਕੂਲਰ ਤੁਹਾਡੇ ਹਲਕੇ ਦੀ ਗੱਲ ਨਹੀਂ ਕਰ ਰਿਹਾ, ਮੈਂ ਪੂਰੇ ਪੰਜਾਬ ਦੀ ਗੱਲ ਕਰ ਰਿਹਾ। ਦੇਖੋ, ਇਹਦੇ 'ਚ ਤਾਂ ਫਿਰ ਸਾਰੇ ਬੈਠ ਕੇ ਜਿਹੜੇ ਪਾਰਟੀ ਦੇ ਫੈਸਲੇ ਹੁੰਦੇ ਨੇ। ਵੈਸੇ ਜਿੰਨੇ ਕੁ ਸਾਡੇ ਐਮਐਲਏ ਸਾਥੀ ਰਹੇ ਨੇ ਸਾਰਿਆਂ ਨੇ ਬੜੇ ਪੋਜ਼ਿਟਿਵਲੀ ਤੇ ਬੜੇ ਕੰਸਟਰਕਟਿਵ ਤਰੀਕੇ ਦੇ ਨਾਲ ਪੰਜਾਬ ਦੇ ਹਰ ਮਸਲੇ ਨੂੰ ਵਿਧਾਨ ਸਭਾ ਦੇ ਵਿੱਚ ਪੁੱਟ ਅਪ ਕੀਤਾ ਆ। ਔਰ ਇਸ ਗੱਲ ਦਾ ਮਾਣ ਨਾਲ ਕਹਿ ਸਕਦੇ ਹਾਂ ਕਿ ਜਿੰਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਐਮਐਲਏ ਚੁਣ ਕੇ ਭੇਜੇ ਸੀਗੇ ਤਾਂ ਸਾਰੇ ਦੇ ਸਾਰੇ ਸਾਫ਼ ਛਵੀ ਵਾਲੇ ਨੇ। ਔਰ ਕਦੇ ਕਿਸੇ ਨੇ ਝੂਠੇ ਪਰਚਿਆਂ ਦੀ ਰਾਜਨੀਤੀ ਨਹੀਂ ਕੀਤੀ, ਕਦੇ ਕਿਸੇ ਨੇ ਕਿਸੇ ਤੇ ਕੋਈ ਲਾਈਕ ਕਰਪਸ਼ਨ ਦੀ ਕੋਈ ਰਾਜਨੀਤੀ ਨਹੀਂ ਕੀਤੀ। ਪੰਜਾਬ ਦੇ ਹਰ ਉਸ ਏਜੰਡੇ ਨੂੰ ਰਿਕਾਰਡ ਕਾਇਮ ਕਰਦੇ ਹੋਏ ਜਿੰਨੇ ਅੱਜ ਤੱਕ ਦੂਜੀਆਂ ਪਾਰਟੀਆਂ ਨੇ ਸਵਾਲ ਨਹੀਂ ਕੀਤੇ ਹੋਣੇ, ਸਭ ਤੋਂ ਵੱਧ ਸਵਾਲ ਜੇ ਕਿਸੇ ਨੇ ਵਿਧਾਨ ਸਭਾ 'ਚ ਚੱਕਿਆ ਤਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਉਂਦਾ ਹੈ। ਸੋ ਮਤਲਬ ਮੈਨੂੰ ਨਹੀਂ ਲੱਗਦਾ ਕਿ ਇਹ ਸਵਾਲ ਕਿਤੇ ਜਾ ਕੇ ਕਾਊਂਟ ਹੋਊਗਾ, ਕਿਉਂਕਿ ਹਰ ਐਮਐਲਏ ਨੇ ਆਪਣੀ ਬੈਸਟ ਐਫਰਟ ਕਰਕੇ ਆਪਣੇ ਹਲਕੇ ਦੀ ਹਰ ਉਸ ਮਸਲੇ ਨੂੰ ਵਿਧਾਨ ਸਭਾ 'ਚ ਰੱਖਿਆ। ਜਿਹੜੇ ਐਮਐਲਏਸ ਹੁਣ ਉਸ ਜਦੋਂ ਖਹਿਰਾ ਦੀ ਮੂਵਮੈਂਟ ਚੱਲਦੀ ਆ, ਖਹਿਰਾ ਸਾਹਿਬ ਨੇ ਇੱਕ ਖੁਦ ਮੁਖਤਿਆਰੀ ਦੀ ਗੱਲ ਕੀਤੀ ਸੀ, ਜਿਹੜੇ ਐਮਐਲਏਸ ਉਦੋਂ ਇੱਕ ਵਾਰ ਉਹਨਾਂ ਨਾਲ ਚਲੇ ਗਏ ਸੀ ਹੁਣ ਦੁਬਾਰਾ ਫੇਰ
ਉਹਨਾਂ ਨੇ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ ਦੁਬਾਰਾ। ਮੈਂ ਦੇਖੋ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਚਲੋ ਮਿਸਟੇਕਸ ਹੋ ਗਈਆਂ, ਕਈ ਸਾਥੀ ਚਲੇ ਗਏ ਪਰ ਵਾਪਸ ਵੀ ਆ ਗਏ ਉਹ ਨਾਲ ਦੀ ਨਾਲ ਜਦੋਂ ਉਹਨਾਂ ਨੂੰ ਪਤਾ ਲੱਗਿਆ। ਤੇ ਬਾਕੀ ਇਹ ਜਿਹੜਾ ਫੈਸਲੇ ਹੁੰਦੇ ਆ, ਇਹ ਜਿਹੜੀਆਂ ਸਾਡੀਆਂ ਮੀਟਿੰਗਸ ਹੋਣਗੀਆਂ, ਬੈਠਕਸ ਹੋਣਗੀਆਂ, ਕਿਉਂਕਿ ਹਜੇ ਟਾਈਮ ਬਹੁਤ 7 ਮਹੀਨਿਆਂ ਦਾ ਲੰਬਾ ਪਿਆ, ਤਾਂ ਸਾਰੇ ਸਰਵੇਜ਼ ਹੋਣਗੇ, ਸਰਵੇ ਕੰਟੈਸਟ ਕਰਦੇ ਹੋਏ ਇਸ ਸਾਰੀ ਗਤੀਵਿਧੀ ਨੂੰ ਅੱਗੇ ਵਧਾਇਆ ਜਾਊਗਾ। ਅਗਲੇ 2022 ਦੇ ਇਲੈਕਸ਼ਨ ਵਾਸਤੇ ਤੁਹਾਡੇ ਜਿਹੜੇ ਨਿਸ਼ਾਨੇ ਕੀ ਹੋਣਗੇ ਆਪਣੇ ਹਲਕੇ ਵਾਸਤੇ, ਇਸ ਜੋ ਤਲਵੰਡੀ ਸਾਬੋ ਦਾ ਜੋ ਪੂਰਾ ਏਰੀਆ, ਇਹਦੇ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਮੋਟਿਵ ਹੈ ਤੁਸੀਂ ਲੈ ਕੇ ਚੱਲੋਗੇ? ਆਮ ਆਦਮੀ ਪਾਰਟੀ ਦੇਖੋ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਹੀ ਸਮਰਪਿਤ ਆ ਤੇ ਸਮਰਪਿਤ ਹੋ ਕੇ ਅੱਗੇ ਵਧੂਗੀ। ਤੇ ਜਿੱਥੋਂ ਤੱਕ ਏਜੰਡਿਆਂ ਦੀ ਗੱਲ ਆ, ਤਾਂ ਸਭ ਤੋਂ ਜਿਹੜਾ ਅਹਿਮ ਮਸਲਾ ਉਹ ਬਿਜਲੀ ਦਾ ਹੈ ਕਿ ਜਿੱਥੇ ਲੋਕਾਂ ਤੋਂ ਬਿਜਲੀ ਦੇ ਬਿੱਲ ਨਹੀਂ ਭਰੇ ਜਾਂਦੇ। ਔਰ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਕਿ ਚਾਹੇ ਉਹ ਨੌਕਰੀਆਂ ਦੀ ਗੱਲ ਕੀਤੀ ਸੀਗੀ, ਚਾਹੇ ਇਹ ਵਾਅਦਾ ਕੀਤਾ ਸੀਗਾ ਕਿ ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਹੈ ਉਹਨਾਂ ਨੂੰ ਅਸੀਂ ਸਜ਼ਾਵਾਂ ਦੇਵਾਂਗੇ, ਉਹ ਆਪਣੇ ਵਾਅਦਿਆਂ ਤੋਂ ਭੁੱਲ ਗਏ ਨੇ, ਮੁਨਕਰ ਹੋ ਗਏ ਨੇ। ਪਰ ਮੈਂ ਇਹ ਕਹਿ ਸਕਦੀ ਹਾਂ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹ ਨਹੀਂ ਪੂਰੇ ਕੀਤੇ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਆ। ਜਿਵੇਂ ਅਸੀਂ ਦਿੱਲੀ ਦੇ ਵਿੱਚ ਐਜੂਕੇਸ਼ਨ ਦੀ ਗੱਲ ਕੀਤੀ ਹੈ, ਦਿੱਲੀ ਦੇ ਵਿੱਚ ਅਸੀਂ ਹਸਪੀਟਲਸ ਦੀ ਗੱਲ ਕੀਤੀ ਹੈ, ਮੁਹੱਲਾ ਕਲੀਨਿਕ ਦੀ ਗੱਲ ਕੀਤੀ ਆ, ਤਾਂ ਜਿਹੜੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਇੱਥੇ ਸੌਹਾਂ ਖਾ ਕੇ ਕਹਿੰਦੇ ਸੀ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰ ਦਿਆਂਗੇ, 4 ਹਫ਼ਤਿਆਂ 'ਚ ਅਸੀਂ ਨਸ਼ਾ ਬੰਦ ਕਰ ਦਿਆਂਗੇ, ਅਸੀਂ ਮਾਫ ਕਰਨਾ ਮੈਂ ਇੱਕ ਸ਼ਬਦ ਬੋਲਣਾ ਭੁੱਲ ਗਈ ਸੀਗੀ ਕਿ ਜਿਹੜਾ ਅਕਾਲੀ ਦਲ ਵੇਲੇ ਜਿਹੜੇ ਮਾਫੀਆ ਚੱਲਦੇ ਸੀ, ਜਿਹੜੇ ਕੈਪਟਨ ਸਰਕਾਰ ਵੇਲੇ ਇਨ ਮਾਫੀਏ ਚੱਲਦੇ ਨੇ, ਉਹਨਾਂ ਮਾਫੀਆਂ ਨੂੰ ਪੰਜਾਬ 'ਚੋਂ ਪੂਰੀ ਤਰ੍ਹਾਂ ਦੇ ਨਾਲ ਖਤਮ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅੱਗੇ ਲੈ ਕੇ ਆਉਣਾ ਇਹ ਪਹਿਲਾ ਫਰਜ਼ ਰਹੂਗਾ ਕਿ ਬਿਲਕੁਲ ਟਰਾਂਸਪੇਰੈਂਸੀ ਤੇ ਇਮਾਨਦਾਰੀ ਦੇ ਨਾਲ। ਇੱਕ ਬੜੀ ਮਹੱਤਵਪੂਰਨ ਚੀਜ਼ ਹੈ ਕਿ ਪੰਜਾਬ ਦੇ ਵਿੱਚ ਜੇ ਆਪਾਂ ਮਸਲਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਮਸਲੇ ਹੈ ਜਿਹੜੇ ਰਾਜਨੀਤਿਕ ਪੱਖ ਤੋਂ ਹਾਲੇ ਤੱਕ ਵਿਚਾਰੇ ਨਹੀਂ ਜਾ ਰਹੇ ਹੈ। ਜਿਹਦੇ ਵਿੱਚ ਆਪਾਂ ਗੱਲ ਕਰੀਏ ਸਭ ਤੋਂ ਅਹਿਮ ਮਸਲਾ ਹੈ ਪੰਜਾਬ ਦੇ ਪਾਣੀਆਂ ਦਾ ਮਸਲਾ। ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਭਵਾਨੀਗੜ੍ਹ ਕੋਲੇ ਜਿਹੜਾ ਕੈਮੀਕਲ ਵਾਲਾ ਪਾਣੀ ਹੈ ਜਿਹੜਾ ਉਹ ਟਿਊਬਵੈੱਲ ਦੇ ਵਿੱਚੋਂ ਨਿਕਲਦਾ ਆ ਰਿਹਾ। ਪੰਜਾਬ ਦੀ ਧਰਤੀ ਲਗਾਤਾਰ ਬੰਜਰ ਹੋਣ ਦੇ ਕਿਨਾਰੇ ਆ, ਪਾਣੀ ਲਗਾਤਾਰ ਕੱਢਿਆ ਜਾ ਰਿਹਾ, ਕੈਮੀਕਲਸ ਦਰਿਆਵਾਂ ਦੇ ਵਿੱਚ ਸੁੱਟੇ ਜਾ ਰਹੇ ਨੇ, ਨਹਿਰਾਂ ਦਾ ਪਾਣੀ ਗੰਦਲਾ ਹੋ ਰਿਹਾ। ਸੋ ਇਹ ਜਿਹੜੀ ਰਾਜਨੀਤਿਕ ਤੌਰ ਤੇ ਇਹਨਾਂ ਵਿਸ਼ਿਆਂ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ, ਬੇਰੁਜ਼ਗਾਰੀ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ? ਮੈਂ ਇਸ ਗੱਲ ਦਾ ਮੈਂ ਜਵਾਬ ਜਿਹੜਾ ਦੇਣਾ ਚਾਹੁੰਦੀ ਹਾਂ ਕਿ ਮੈਨੂੰ ਪਹਿਲੀ ਗੱਲ ਤਾਂ ਪੂਰਾ ਪੰਜਾਬ ਇਸ ਗੱਲ ਨੂੰ ਜਾਣਦਾ ਕਿ ਜੇ ਪੰਜਾਬ ਦੇ ਪਾਣੀਆਂ ਦਾ ਸੌਦਾ ਕਿਸੇ ਨੇ ਕੀਤਾ ਤਾਂ ਕਿਸੇ ਤੇ ਅੱਖੋਂ ਪਰੋਖੇ ਨਹੀਂ ਹੈਗਾ। ਉਹਦੇ 'ਚ ਕਿਹਦਾ ਯੋਗਦਾਨ ਆ ਉਹਨੂੰ ਕੋਈ ਭੁੱਲ ਨਹੀਂ ਸਕਦਾ। ਕੈਪਟਨ ਅਮਰਿੰਦਰ ਤੋਂ ਲੈ ਕੇ ਬਾਦਲ ਪਰਿਵਾਰ ਤੋਂ ਲੈ ਕੇ ਪੰਜਾਬ ਅੱਜ ਇਸ ਰੁੱਖ ਤੇ ਪਹੁੰਚ ਗਿਆ ਕਿ ਸਾਡਾ ਕਿਸਾਨ, ਸਾਡਾ ਅੰਨਦਾਤਾ ਜਿਹੜਾ ਸਾਨੂੰ 2 ਵੇਲੇ ਰੋਟੀ ਦਿੰਦਾ, ਉਹਨੂੰ ਵੀ ਮਜਬੂਰ ਕਰ ਦਿੱਤਾ ਬਾਰਡਰਾਂ ਤੇ ਬੈਠਣ ਦੇ ਲਈ। ਔਰ ਪੰਜਾਬ ਦਾ ਯੂਥ, ਪੰਜਾਬ ਦੀ ਜਵਾਨੀ ਇਹਨਾਂ ਲੋਕਾਂ ਨੇ ਨਸ਼ੇ ਦੇ ਵਿੱਚ ਬਰਬਾਦ ਕਰ ਦਿੱਤੀ। ਔਰ ਜਦੋਂ ਤੱਕ ਨੌਕਰੀਆਂ ਦੇਣ ਦੀ ਗੱਲ ਆਉਂਦੀ ਸੀਗੀ ਤਾਂ ਇਹ ਪੂਰੇ ਪੰਜਾਬ ਦੇ ਉਸ ਮੁੰਡੇ ਕੁੜੀਆਂ ਨੂੰ ਭੁੱਲ ਗਏ। ਔਰ ਜਿਹੜੇ ਅੱਜ ਲਗਾਤਾਰ ਮੋਤੀ ਮਹਿਲ ਦਾ ਘਰਾਓ ਕਰਦੇ ਹੋਏ ਸਿਰ 'ਚ ਡੰਡੇ ਖਾ ਰਹੇ, ਉਹ ਯਾਦ ਨਹੀਂ ਕੈਪਟਨ ਅਮਰਿੰਦਰ ਨੂੰ। ਇਹ ਨੌਕਰੀਆਂ ਦੇ ਰਹੇ ਨੇ ਆਪਣੇ ਐਮਐਲਏ, ਆਪਣੇ ਐਮਪੀਆਂ ਦੇ ਮੁੰਡੇ ਕੁੜੀਆਂ ਨੂੰ। ਸੋ ਕਹਿਣ ਦਾ ਮਤਲਬ ਕਿ ਅੱਜ ਜੇ ਪੰਜਾਬ ਖੋਖਲਾ ਹੋ ਗਿਆ, ਪੰਜਾਬ 'ਚ ਅੱਜ ਜੇ ਰੱਜ ਕੇ ਮਾਫੀਏ ਚੱਲਦੇ ਨੇ, ਪੰਜਾਬ 'ਚ ਜੇ ਅੱਜ ਰੱਜ ਕੇ ਨਾਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਨੇ, ਪੰਜਾਬ ਅੱਜ ਜੇ ਆਪਣੇ ਲੀਹਾਂ ਤੋਂ ਕਿਸੇ ਨੇ ਲਾ ਕੇ ਰੱਖ ਦਿੱਤਾ ਤਾਂ ਇਹ ਕੋਈ ਹੋਰ ਨਹੀਂ, ਇਹ ਬਾਦਲ ਪਰਿਵਾਰ ਤੋਂ ਲੈ ਕੇ ਕੈਪਟਨ ਅਮਰਿੰਦਰ ਦੀ ਸਰਕਾਰ ਜਿਨ੍ਹਾਂ ਨੇ ਪੰਜਾਬ 'ਚ ਸੱਤਾ ਹੰਢਾਈ ਆ ਤੇ ਪੰਜਾਬ ਨੂੰ ਅੱਜ ਬਿਲਕੁਲ ਮਤਲਬ ਚਾਹੇ ਉਹ ਪਾਣੀ ਦੇ ਲੈਵਲ ਦੀ ਗੱਲ ਕਰੀਏ, ਚਾਹੇ ਅਸੀਂ ਜ਼ਮੀਨ ਦੀ ਗੱਲ ਕਰੀਏ, ਚਾਹੇ ਅਸੀਂ ਕਿਸਾਨ ਦੀ ਗੱਲ ਕਰੀਏ, ਚਾਹੇ ਅਸੀਂ ਮਜ਼ਦੂਰ ਦੀ ਗੱਲ ਕਰੀਏ, ਹਰ ਵਰਗ ਪੰਜਾਬ ਦਾ ਬੱਚਾ ਜਰੋ ਰਿਹਾ। ਤਾਂ ਕਿਹਦੀ ਵਜ੍ਹਾ ਨਾਲ ਆ? ਇਹਨਾਂ ਦੋਹਾਂ ਪਰਿਵਾਰਾਂ ਦੀ ਵਜ੍ਹਾ ਨਾਲ। ਇਹਨਾਂ ਨੂੰ ਕੋਈ ਪੰਜਾਬ 'ਚ ਮਾਫ ਨਹੀਂ ਕਰੂਗਾ। ਆਪਣੇ ਕੋਲੇ ਜਿਹੜੇ ਇਹਨਾਂ ਚੀਜ਼ਾਂ ਤੋਂ ਬਚਣ ਲਈ ਜਾਂ ਇਹਨਾਂ ਗੱਲਾਂ ਤੋਂ ਪੰਜਾਬ ਨੂੰ ਬਚਾਉਣ ਲਈ, ਕਿਉਂਕਿ ਮਸਲੇ ਵਿਚਾਰੇ ਜਾ ਰਹੇ ਹੈ, ਮਸਲਿਆਂ ਦੇ ਉੱਪਰ ਗੱਲਾਂ ਕੀਤੀਆਂ ਜਾ ਰਹੀਆਂ ਨੇ, ਰਾਜਨੀਤਿਕ ਤੌਰ ਤੇ ਭਾਸ਼ਣ ਦਿੱਤੇ ਜਾ ਰਹੇ ਨੇ, ਪਰ ਇਹਨਾਂ ਮਸਲਿਆਂ ਨੂੰ ਹੱਲ ਕਰਨ ਵਾਸਤੇ ਕਿਸੇ ਕਿਸਮ ਦਾ ਆਮ ਆਦਮੀ ਪਾਰਟੀ ਕੋਲ ਕੋਈ ਵਾਈਟ ਪੇਪਰ ਹੈ ਜਿਹੜਾ ਇਹਨਾਂ ਪਾਣੀਆਂ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਜਾਂ ਨੌਕਰੀਆਂ ਦੇਣ ਵਾਸਤੇ ਤਿਆਰ ਕੀਤਾ ਹੋਵੇ? ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣਦੀ ਆ ਤਾਂ ਮੈਂ ਇੱਕ ਗੱਲ ਠੋਕ ਕੇ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਅਰਵਿੰਦ ਕੇਜਰੀਵਾਲ ਉਹ ਲੀਡਰ ਆ ਬਈ ਜਿਹਨੇ, ਜਿੱਥੋਂ ਤੁਸੀਂ ਵਾਈਟ ਪੇਪਰ ਦੀ ਡਿਮਾਂਡ ਕਰ ਰਹੇ ਹੋ ਨਾ,
ਜਿਹੜਾ ਕੋਈ ਪਲਾਨ ਆਊਟ ਅਸੀਂ ਪੰਜਾਬ 'ਚ ਦੇਵਾਂਗੇ ਉਹ ਬਿਨਾਂ ਪ੍ਰੈਕਟੀਕਲ ਐਗਜ਼ਿਸਟੈਂਸ ਤੋਂ ਨਹੀਂ ਦੇਵਾਂਗੇ। ਉਹ ਪ੍ਰੈਕਟੀਕਲ ਐਗਜ਼ਿਸਟ ਕਰਦਾ ਹੋਊਗਾ ਤੇ ਉਹ ਇੱਥੇ ਲਾਗੂ ਹੋਊਗਾ। ਮਤਲਬ ਦਿੱਲੀ 'ਚ ਜੇ ਦਿੱਲੀ ਵਰਗੀ ਸਟੇਟ ਦੇ ਵਿੱਚ ਜਿੱਥੇ ਪੀਣ ਨੂੰ ਪਾਣੀ ਹੈ ਨਹੀਂ ਸੀ, ਖਤਮ ਸੀ, ਲੋਕ ਧਿਆਏ ਮਰਦੇ ਸੀ, ਭੁੱਖੇ ਮਤਲਬ ਬਿਲਕੁਲ ਪਿਆਸੇ ਸੀਗੇ, ਉੱਥੇ ਅੱਜ ਪਾਣੀ ਕਰ ਦਿੱਤਾ। ਦਿੱਲੀ ਵਰਗੀ ਸਟੇਟ 'ਚ ਅੱਜ 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਕਰੋਨਾ ਦੇ ਦਿਨਾਂ ਦੇ ਵਿੱਚ ਮਾਫ ਕਰਨਾ, ਇਹ ਸਾਡਾ ਰਾਸ਼ਨ ਵੀ ਖਾ ਗਏ, ਆਟਾ ਵੀ ਖਾ ਗਏ। ਇੱਥੇ ਜਿਹੜਾ ਦਿੰਦੇ ਸੀ ਗਰੀਬਾਂ ਨੂੰ, ਉਹਨਾਂ ਨੇ 5-5 ਹਜ਼ਾਰ ਜਿਹੜੇ ਆਟੋ ਚਲਾਉਂਦੇ ਸੀ ਡਰਾਈਵਰ ਸੀਗੇ ਉਹਨਾਂ ਦੀ ਵੀ ਖਾਤੇ ਦੇ ਵਿੱਚ ਪਾਏ। ਤੇ ਮਤਲਬ ਇਹ ਕਿਵੇਂ ਸੋਚ ਸਕਦੇ, ਸੋਚਿਆ ਵੀ ਨਹੀਂ ਜਾ ਸਕਦਾ ਕਿ ਅਰਵਿੰਦ ਕੇਜਰੀਵਾਲ ਜਿੱਥੇ ਸਾਡੇ ਨੈਸ਼ਨਲ ਕਨਵੀਨਰ ਨੇ, ਜਿੱਥੇ ਸਾਡੇ CM ਨੇ, ਮੁੱਖ ਮੰਤਰੀ ਨੇ ਦਿੱਲੀ ਦੇ, ਉੱਥੇ ਇੰਨੀ ਕੁ ਮੈਨੇਜਮੈਂਟ, ਇੰਨੀ ਕੁ ਆਫਟਰ ਆਲ ਇੱਕ ਉਹ ਉਸ ਰੈਂਕ ਤੋਂ ਮਤਲਬ ਆਪਣਾ ਰਿਜ਼ਾਈਨ ਦੇ ਕੇ ਪੰਜਾਬ ਲੋਕਾਂ ਦੀ ਸੇਵਾ ਲਈ ਉਤਰ ਕੇ ਆਏ ਨੇ। ਤੇ ਉਹ ਕਿਵੇਂ ਸੋਚ ਸਕਦੇ ਆ ਵੀ ਬਿਨਾਂ ਕੋਈ ਵਾਈਟ ਪੇਪਰ ਦਿੱਤੇ, ਬਿਨਾਂ ਕੋਈ ਪਲਾਨ ਆਊਟ ਦਿੱਤੇ, ਬਿਨਾਂ ਕੋਈ ਪ੍ਰੈਕਟੀਕਲੀ ਜਿਹੜੀ ਚੀਜ਼ ਨਹੀਂ ਐਗਜ਼ਿਸਟ ਕਰੂਗੀ ਪੰਜਾਬ ਦੇ ਲੋਕਾਂ ਦੇ ਨਾਲ। ਮੈਨੂੰ ਲੱਗਦਾ ਉਹ ਲੋਕਾਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ ਇਹ ਚੀਜ਼ਾਂ, ਕਿਉਂਕਿ ਵੈਰੀ ਸੂਨ, ਹਾਲੇ 7 ਮਹੀਨੇ ਪਏ ਨੇ। ਸੋ ਜਿਵੇਂ ਜਿਵੇਂ ਉਹਨਾਂ ਦਾ ਇੱਥੇ ਰਾਊਂਡ ਆਉਂਦਾ ਹੈ, ਜਿਵੇਂ ਜਿਵੇਂ ਪੰਜਾਬ 'ਚ ਆਉਂਦੇ ਆ ਫੇਰੀ ਪਾਉਣ, ਤਾਂ ਵੈਰੀ ਸੂਨ ਸਾਰੀਆਂ ਜਿਹੜੀਆਂ ਕੀ ਪਲਾਨ ਆਊਟਸ ਨੇ ਉਹ ਵੈਰੀ ਸੂਨ ਦੇਣਗੇ। ਆਪਾਂ ਪਾਣੀਆਂ ਦੀ ਗੱਲ ਕਰ ਰਹੇ ਹਾਂ ਨਾ, ਪਾਣੀਆਂ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤਾਂ ਉਦੋਂ ਪੰਜਾਬ ਦੇ ਪਾਣੀਆਂ ਦੇ ਨਾਲ ਹਰਿਆਣੇ ਨੂੰ ਦੇਣ ਵਾਲੇ ਹਿੱਸੇ ਦੀ ਗੱਲ ਆਉਂਦੀ ਆ। ਹਰਿਆਣੇ ਤੋਂ ਬਾਅਦ ਦਿੱਲੀ ਵੀ ਜਿਹੜਾ ਆਪਣਾ ਹੱਕ ਇਹਨਾਂ ਪਾਣੀਆਂ ਦੇ ਉੱਪਰ ਮੰਗਦਾ ਪਿਆ। ਤਾਂ ਫਿਰ ਕੇਜਰੀਵਾਲ ਸਾਹਿਬ ਦੇ ਨਾਲ ਜਿਹੜਾ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਹੈ, ਜਿਹੜਾ ਪੰਜਾਬ ਦੀ ਇਕਾਈ ਆ, ਉਹਦਾ ਪਾਣੀਆਂ ਦੇ ਵਿਸ਼ੇ ਦੇ ਉੱਪਰ ਕਿਸ ਤਰ੍ਹਾਂ ਦਾ ਸਟੈਂਡ ਹੋਊਗਾ, ਕਿਸ ਤਰ੍ਹਾਂ ਦੀ ਉਹਨਾਂ ਦੀ ਉਹ ਜੋ ਪੰਜਾਬ ਦਾ ਹੱਕ ਹੋਊਗਾ ਉਹ ਪੰਜਾਬ ਨੂੰ ਦਿੱਤਾ ਜਾਊਗਾ। ਪਰ ਕਈ ਵਾਰ ਕੇਜਰੀਵਾਲ ਸਾਹਿਬ ਦਿੱਲੀ ਤੋਂ ਬਿਆਨ ਦੇ ਚੁੱਕੇ ਆ ਕਿ ਦਿੱਲੀ ਨੂੰ ਪਾਣੀ ਜਿਹੜਾ ਉਹਨਾਂ ਦਾ ਹੱਕ ਆ, ਜਿਹੜਾ ਬਣਦਾ, ਉਹ ਦੇਣਾ ਚਾਹੀਦਾ। ਬੜੀਆਂ ਚੀਜ਼ਾਂ ਜਿਹੜੀਆਂ ਮੈਨੂਪੂਲੇਟ ਹੋ ਕੇ ਆਉਂਦੀਆਂ ਨੇ, ਜਦੋਂ ਜਿਹੜੀਆਂ ਗੱਲਾਂ ਮਤਲਬ ਟਰੈਵਲ ਹੋ ਕੇ ਆਉਂਦੀਆਂ ਨੇ, ਉਹਨਾਂ ਦੇ ਬੜਾ ਕੁਝ ਐਡੀਸ਼ਨ ਹੋ ਜਾਂਦਾ ਹੈ। ਤੇ ਜੇ ਪੰਜਾਬ ਲਈ ਆ ਰਹੇ ਨੇ, ਪੰਜਾਬ ਨੂੰ ਜੋ ਕਹਿ ਕੇ ਜਾਣਗੇ ਤਾਂ ਅਰਵਿੰਦ ਕੇਜਰੀਵਾਲ ਉਹੀ ਕਹਿ ਕੇ ਜਾਣਗੇ ਜੋ ਪੰਜਾਬ ਲਈ ਉਹ ਕਰ ਸਕਦੇ ਹੋਣਗੇ। ਪਿੱਛੇ ਜੇ ਬਿਜਲੀ ਦੀ ਅਨਾਉਂਸਮੈਂਟ ਕੀਤੀ ਆ ਕੇ ਕਿ ਬਿਜਲੀ ਦੀ ਗਰੰਟੀ ਕੀਤੀ ਆ, ਉਹ ਇਹ ਵੀ ਕਹਿ ਸਕਦੇ ਸੀਗੇ ਕਿ ਸਾਡੀ ਸਰਕਾਰ ਬਣਦੇ ਆ ਅਸੀਂ ਮਤਲਬ ਨੈਕਸਟ ਹੀ ਅਸੀਂ ਬਿਜਲੀ 24 ਘੰਟੇ ਕਰ ਦਾਂਗੇ। ਇਹ ਕਹਿਣ ਦੀ ਕੀ ਲੋੜ ਸੀਗੀ ਬਈ ਸਾਨੂੰ 24 ਘੰਟੇ ਕਰਨ ਦੇ ਲਈ ਸਾਨੂੰ ਪੰਜਾਬ 'ਚ ਟਾਈਮ ਚਾਹੀਦਾ ਹੋਊਗਾ। ਸੋ ਕਹਿਣ ਦਾ ਮਤਲਬ ਆ ਕਿ ਉਨੀ ਗੱਲ ਹੀ ਕਰਨਗੇ ਉਹ ਜਿੰਨੀ ਕੁ ਉਹ ਲਾਗੂ ਕਰ ਸਕਦੇ ਹੋਏ, ਜਿਹੜੀ ਉਹ ਕਰ ਸਕਦੇ ਹੋਏ। ਔਰ ਮੈਂ ਬਿਲਕੁਲ ਸ਼ੋਰ ਹਾਂ ਅੱਜ ਤੱਕ ਇਹਨਾਂ ਤੋਂ ਹਸਪਤਾਲ ਨਹੀਂ ਬਣੇ, ਚਾਹੇ ਅਕਾਲੀ ਦਲ ਦੀ ਸਰਕਾਰ ਆ ਚਾਹੇ ਕਾਂਗਰਸ ਦੀ। ਅੱਜ ਤੱਕ ਇਹਨਾਂ ਤੋਂ ਸਕੂਲ ਨਹੀਂ ਬਣੇ, ਸਕੂਲ ਦੇ ਡਾਟੇ ਇਦਾਂ ਪੇਸ਼ ਕਰ ਦਿੱਤੇ, ਅੰਕੜਿਆਂ ਦੀ ਸਰਕਾਰ, ਅੰਕੜੇ ਮਤਲਬ ਐਜੂਕੇਸ਼ਨ ਮਿਨਿਸਟਰ ਇੱਕ ਅੰਕੜਿਆਂ ਦੇ ਮਿਨਿਸਟਰ ਬਣ ਕੇ ਰਹਿ ਗਏ। ਤੇ ਆਮ ਆਦਮੀ ਪਾਰਟੀ ਦਿੱਲੀ ਸਰਕਾਰ ਦੀ ਕੀ ਰੀਸੇ ਕਰ ਲੈਣਗੇ ਦੱਸੋ। ਸੋ ਆਮ ਆਦਮੀ ਪਾਰਟੀ ਕਹਿਣ ਦਾ ਮਤਲਬ ਹਰ ਚੀਜ਼ ਨੂੰ ਪ੍ਰੈਕਟੀਕਲ ਐਗਜ਼ਿਸਟੈਂਸ ਵਿੱਚ ਲਾਗੂ ਕਰਕੇ ਜਿਹੜੀ ਲੈ ਕੇ ਆਉਗੀ। ਆਪਾਂ ਬਿਜਲੀ ਦੀ ਗੱਲ ਕੀਤੀ ਹੈ, ਤੁਸੀਂ ਬਿਜਲੀ ਦੇ ਅੰਕੜਿਆਂ ਦੀ ਗੱਲ ਕੀਤੀ ਹੈ, ਬਿਜਲੀ ਦੇਣ ਦੀ। ਇਹਦੇ 'ਚ ਇੱਕ ਬੜਾ ਜਿਹੜਾ ਆਮ ਲੋਕਾਂ ਦੇ ਵਿੱਚ ਇੱਕ ਸਵਾਲ ਉੱਠ ਰਿਹਾ ਕਿ ਸਾਨੂੰ ਮੁਫਤ ਨਾ ਦਿੱਤਾ ਜਾਵੇ, ਸਾਨੂੰ ਚੀਜ਼ਾਂ ਮੁਫਤ ਨਾ ਦਿੱਤੀਆਂ ਜਾਣ, ਸਾਨੂੰ ਇਸ ਕਾਬਲ ਬਣਾਇਆ ਜਾਵੇ ਕਿ ਅਸੀਂ ਆਪਣੇ ਗੁਜ਼ਾਰੇ ਦੀ ਜਿਹੜੀ ਚੀਜ਼ ਸਾਨੂੰ ਲੋੜ ਆ ਉਸ ਚੀਜ਼ ਨੂੰ ਅਸੀਂ ਖਰੀਦ ਸਕੀਏ, ਅਸੀਂ ਇੰਨੇ ਕੈਪੇਬਲ ਹੋਈਏ। ਮੁਫਤ ਨਹੀਂ ਆ, ਇਹ ਲੋਕਾਂ ਦਾ ਹੀ ਪੈਸਾ, ਲੋਕਾਂ ਦਾ ਹੀ ਪੈਸਾ ਤੇ ਲੋਕਾਂ ਤੇ ਹੀ ਇਹਦੀ ਇਨਵੈਸਟਮੈਂਟ ਹੋਈ। ਮੈਂ ਨਾ ਪਿਛਲੇ ਦਿਨੀ ਜੋ ਸਾਬਕਾ ਚੇਅਰਮੈਨ ਨੇ PSPCL ਦੇ, ਉਹਨਾਂ ਦੀ ਇੰਟਰਵਿਊ ਕੀਤੀ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਕਿਸਾਨਾਂ ਨੂੰ ਬਿਜਲੀ ਮੁਫਤ ਦਿੱਤੀ ਜਾ ਰਹੀ ਆ ਉਹਦਾ ਪੈਸਾ ਪੰਜਾਬ ਸਰਕਾਰ 6000 ਕਰੋੜ ਰੁਪਈਆ ਜਿਹੜੀ ਪੇ ਕਰਦੀ ਆ PSPCL ਨੂੰ। ਮਤਲਬ ਉਹ ਕਿਸੇ ਹੋਰ ਟੈਕਸ 'ਚੋਂ ਪੈਸਾ ਲੈ ਕੇ ਪੰਜਾਬ ਸਰਕਾਰ ਉਸ ਪੈਸੇ ਨੂੰ ਇਕੱਤਰ ਕਰਕੇ ਬਕਾਇਦਾ PSPCL ਨੂੰ ਦਿੰਦੀ ਆ। ਮਤਲਬ ਇੱਧਰਲੇ ਹੱਥ ਨਾਲ ਆਪਾਂ ਮੁਫਤ ਚੀਜ਼ ਦੇ ਰਹੇ ਹਾਂ, ਸਬਸਿਡੀ ਦੇ ਰਹੇ ਹਾਂ, ਤੇ ਦੂਜੇ ਪਾਸੋਂ ਸਾਰੇ ਲੋਕਾਂ ਤੋਂ ਉਹ ਪੈਸਾ ਇਕੱਤਰ ਕੀਤਾ ਜਾ ਰਿਹਾ। ਮੈਂ ਤਾਂ ਤੁਹਾਨੂੰ ਉਹੀ ਤਾਂ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਕਿ ਜਿਹੜੀ ਅਕਾਲੀ ਦਲ ਦੀ ਸਰਕਾਰ ਹੁਣ ਤੱਕ ਪੰਜਾਬ 'ਚ ਰਹੇਗੀ, ਜਿਹੜੀ ਕਾਂਗਰਸ ਦੀ ਰਹੇਗੀ, ਪੰਜਾਬ ਖਤਮ ਹੀ ਇਹਨਾਂ ਦੇ ਪੈਰਾਂ ਤੋਂ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਦਿੱਲੀ ਦੇ ਵਿੱਚ ਜਿਹੜੀਆਂ ਐਗਜ਼ਾਮਪਲਸ ਸੈੱਟ ਕੀਤੀਆਂ ਹੋਈਆਂ ਨੇ ਉਹ ਆਪਣੇ ਆਪ ਦੇ ਵਿੱਚ ਰਿਕਾਰਡ ਉਹਨਾਂ ਨੇ ਕਾਇਮ ਕੀਤਾ ਤੇ ਉਹ ਬੋਲਦੀਆਂ ਨੇ। ਸੋ ਲੈਟਸ ਵੇਟ ਫॉर ਕਿ ਜਿਹੜਾ ਟਾਈਮ ਰਹਿ ਗਿਆ 7 ਮਹੀਨਿਆਂ ਦਾ ਸਾਰਾ ਕੁਝ ਸਾਹਮਣੇ ਆ ਜਾਣਾ। ਹਜੇ ਤਾਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਈ ਤੇ ਆਪਾਂ ਪਹਿਲਾਂ ਹੀ ਜਿਹੜੀਆਂ ਇਹ ਪਲੱਸ ਮਾਈਨਸ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਇਹ ਨਹੀਂ ਕਰ ਸਕਦੇ। ਪਰ ਮੈਂ ਇੱਕ ਗੱਲ ਦਾਅਵੇ ਨਾਲ ਫਿਰ ਮੈਂ ਦੁਬਾਰਾ ਰਿਪੀਟ ਕਰਦੇ ਹਾਂ ਕਿ ਅੱਜ ਤੱਕ ਇਹਨਾਂ ਤੋਂ ਸਕੂਲ ਇੱਥੇ ਨਹੀਂ ਬਣੇ, ਉੱਥੇ ਸਕੂਲ ਤੁਸੀਂ ਦਿੱਲੀ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਹਸਪੀਟਲ ਇੱਥੇ ਨਹੀਂ ਬਣੇ, ਤੁਸੀਂ ਦਿੱਲੀ ਦੇ ਵਿੱਚ ਹਸਪੀਟਲ ਚੈੱਕ ਕਰ ਸਕਦੇ ਹੋ। 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ ਦਿੱਲੀ ਦੇ ਵਿੱਚ ਜ਼ੀਰੋ ਆਉਂਦਾ ਹੈ। ਉੱਥੇ ਮੈਨੇਜਮੈਂਟ ਜਦੋਂ ਬੋਲਦੀ ਹੈ ਤਾਂ ਵਾਈ ਨਾਟ ਇਨ ਪੰਜਾਬ।
ਮੈਨੂੰ ਲੱਗਦਾ ਕਿ ਇਹਨਾਂ ਸਵਾਲਾਂ ਦਾ ਕਾਰਨ ਇਹ ਹੋ ਜਾਂਦਾ ਹੈ ਕਿ ਪੰਜਾਬ ਦੇ ਲੋਕ ਇੱਕ ਵਾਰੀ ਧੋਖਾ ਖਾ ਚੁੱਕੇ ਆ। ਪੰਜਾਬ ਦੇ ਲੋਕਾਂ ਨੇ 5 ਸਾਲ ਉਸ ਚੀਜ਼ ਨੂੰ ਹੰਢਾਇਆ ਕਿ ਉਹਨਾਂ ਨੇ ਇੱਕ ਗਲਤ ਪਾਰਟੀ ਦੀ ਚੋਣ ਕੀਤੀ, ਤਾਂ ਉਸ ਤੋਂ ਬਾਅਦ ਉਸ ਚੀਜ਼ ਨੂੰ ਭੁਗਤਿਆ ਵੀ 5 ਸਾਲ ਭੁਗਤੇ, ਕਿਉਂਕਿ ਸਾਡੇ ਕੋਲੇ ਰੀਕਾਲ ਦੀ ਆਪਸ਼ਨ ਨਹੀਂ ਹੈ, ਸਾਡੇ ਕੋਲੇ ਵਾਪਸ ਬੁਲਾਉਣ ਦੀ ਜਿਹੜੀ ਆਪਸ਼ਨ ਹੈ ਉਹ ਹਜੇ ਸੰਵਿਧਾਨਕ ਤੌਰ ਤੇ ਸਾਡੇ ਹੱਥ ਦੇ ਵਿੱਚ ਨਹੀਂ ਹੈ। ਆਖਰੀ ਸਵਾਲ ਤੁਹਾਨੂੰ ਕਰ ਰਿਹਾ, ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ? ਪੰਜਾਬ ਦੇ ਦੇਖੋ ਸਾਰੇ ਮੇਰੇ ਬਜ਼ੁਰਗ, ਮੇਰੇ ਵੀਰ, ਸਾਰੇ ਕਿਸਾਨ, ਮਤਲਬ ਹਰ ਉਸ ਵਰਗ ਦੇ ਲੋਕ ਨੇ, ਤੇ ਮੈਂ ਬਤੌਰ ਪੰਜਾਬ ਦੀ ਧੀ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਇਸ ਵਾਰੀ ਦਾ ਮੌਕਾ ਸਾਡੇ ਸਾਰੇ ਕੋਲ ਆ ਕਿ ਡਟ ਕੇ ਆਪਾਂ ਇਕੱਠੇ ਹੋ ਕੇ ਇਕਜੁੱਟ ਆਉਣ ਵਾਲਾ ਜਿਹੜਾ 22 ਦਾ ਸਮਾਂ ਸੰਭਾਲੀਏ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈਏ ਔਰ ਇਹਨਾਂ ਕਰਪਟ ਪਾਰਟੀਆਂ ਨੂੰ, ਕਰਪਟ ਲੀਡਰਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕਰੀਏ। ਸੋ ਇਹ ਸਨ ਪ੍ਰੋਫੈਸਰ ਬਲਜਿੰਦਰ ਕੌਰ, ਜੋ ਕਿ ਆਮ ਆਦਮੀ ਪਾਰਟੀ ਤੋਂ ਵਿਧਾਇਕ ਨੇ ਤਲਵੰਡੀ ਸਾਬੋ ਤੋਂ। ਇਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜੋ ਏਜੰਡੇ ਨੇ, ਜਿਨ੍ਹਾਂ ਏਜੰਡਿਆਂ ਦੇ ਉੱਪਰ 2022 ਦੀ ਚੋਣ ਲੜੀ ਜਾਣੀ ਹੈ, ਸਿਸਟਮ ਉਹੀ ਹੋਊਗਾ ਜਿਹੜਾ ਦਿੱਲੀ ਦੇ ਵਿੱਚ ਇਹਨਾਂ ਵੱਲੋਂ ਜੋ ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਜੋ ਇੱਕ ਸੈਟਅਪ ਦਿੱਲੀ ਦੇ ਵਿੱਚ ਦਿੱਤਾ ਗਿਆ, ਉਹੀ ਸੈਟਅਪ ਪੰਜਾਬ ਦੇ ਵਿੱਚ ਦੇਣ ਦੀ ਗੱਲ ਇਹਨਾਂ ਵੱਲੋਂ ਕਹੀ ਜਾ ਰਹੀ ਹੈ। ਪਰ ਕੀ ਹੁੰਦਾ ਹੈ, ਕਿਵੇਂ ਹੁੰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਵੋਟ ਦਾ ਅਧਿਕਾਰ ਲੋਕਾਂ ਦੇ ਹੱਥ ਹੈ। ਲੋਕਾਂ ਨੇ ਵੋਟ ਦੇਣੀ ਹੈ, ਕਿਸ ਪਾਰਟੀ ਨੂੰ ਦਿੰਦੇ ਹੈ, ਕਿਸ ਆਧਾਰ ਤੇ ਦਿੰਦੇ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਜੁੜੇ ਰਹੋ ਇੰਡੋਸ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ? ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਹੈ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦਾ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਦਲ ਸਾਹਿਬ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤਾ ਤਾਂ ਵੋਟ ਪਾ ਦਿਓ? ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਕਿੱਥੇ ਕਮੀ ਰਹੀ ਹੈ? ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦ ਰੀਜ਼ਨ ਵੀ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ, ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ। ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ, ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ, ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਉਹਨਾਂ ਲੀਡਰ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਿਆਸਤ ਇੱਕ ਵਾਰ ਪੂਰੀ ਤਰ੍ਹਾਂ ਨਾਲ ਸਰਗਰਮ, ਚਾਹੇ ਹਜੇ ਵਿਧਾਨ ਸਭਾ ਇਲੈਕਸ਼ਨ ਦਾ ਟਾਈਮ ਜਿਹੜਾ ਥੋੜਾ ਦੂਰ ਹੈ, ਪਰ ਇੱਕ ਵਾਰ ਜਿਹੜੀ ਸਿਆਸਤ ਦੇ ਵਿੱਚ ਪੂਰੀ ਗਰਮੀ ਆ ਚੁੱਕੀ ਹੈ, ਕਿਉਂਕਿ ਜਿਸ ਤਰੀਕੇ ਨਾਲ
ਕੇਜਰੀਵਾਲ ਸਾਹਿਬ ਦਿੱਲੀ ਤੋਂ ਚੱਲ ਕੇ ਪੰਜਾਬ ਦੇ ਵਿੱਚ ਆਉਂਦੇ ਆ ਤੇ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਸਿਆਸਤ ਦੇ ਮਾਹੌਲ ਨੂੰ ਪੂਰੀ ਤਰ੍ਹਾਂ ਨਾਲ ਗਰਮ ਕਰ ਦਿੱਤਾ ਜਦੋਂ ਉਹ 300 ਯੂਨਿਟ ਦੀ ਗੱਲ ਕਰਦੇ ਆ ਕਿ ਹਰ ਇੱਕ ਵਰਗ ਨੂੰ ਪੰਜਾਬ ਦੇ ਵਿੱਚ 300 ਯੂਨਿਟ ਜਿਹੜੀ ਬਿਜਲੀ ਆ ਮੁਫਤ ਦਿੱਤੀ ਜਾਊਗੀ। ਸੋ ਅੱਜ ਇਸੇ ਵਿਸ਼ੇ ਤੇ ਗੱਲ ਕਰਾਂਗੇ, ਪੰਜਾਬ ਦੀ ਸਿਆਸਤ ਤੇ ਗੱਲ ਕਰਾਂਗੇ, ਆਮ ਆਦਮੀ ਪਾਰਟੀ ਵੱਲੋਂ ਕੀਤੀਆਂ ਜਾਣ ਵਾਲੀਆਂ ਚੋਣ ਗਤੀਵਿਧੀਆਂ ਤੇ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਬਲਜਿੰਦਰ ਕੌਰ ਜੀ ਜੋ ਕਿ ਵਿਧਾਇਕ ਨੇ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਾਰਿਆਂ ਦਾ। ਬਲਜਿੰਦਰ ਕੌਰ ਜੀ, ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਪੰਜਾਬ ਆਉਂਦੇ ਆ, ਇੱਕ ਮੈਂ ਸਮਝਦਾ ਕਿ ਅਚਨਚੇਤ ਇੱਕ ਪ੍ਰੋਗਰਾਮ ਬਣਦਾ ਹੈ ਤੇ ਉਸ ਪ੍ਰੋਗਰਾਮ ਦੌਰਾਨ ਚੰਡੀਗੜ੍ਹ ਆ ਕੇ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਐਲਾਨ ਕਰਕੇ ਵਾਪਸ ਜਾਣਾ, ਇਹ ਇੱਕ ਮਤਲਬ ਇਸ ਚੀਜ਼ ਨੂੰ ਪਹਿਲਾਂ ਪਲਾਨ ਆਊਟ ਕੀਤਾ ਗਿਆ ਸੀ ਜਾਂ ਇੱਕ ਜਲਦੀ ਦੇ ਵਿੱਚ ਲਿਆ ਗਿਆ ਫੈਸਲਾ? ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਕਾਂਗਰਸ ਨੇ ਇਸ ਚੀਜ਼ ਦਾ ਐਲਾਨ ਕਰਨਾ ਸੀ ਤੇ ਉਸ ਤੋਂ ਪਹਿਲਾਂ ਹੀ ਜਿਹੜਾ ਕੇਜਰੀਵਾਲ ਸਾਹਿਬ ਆ ਕੇ ਇਸ ਐਲਾਨ ਨੂੰ ਕਰਕੇ ਚਲੇ ਜਾਂਦੇ ਆ। ਨਹੀਂ, ਵੈਸੇ ਤਾਂ ਦੇਖੋ 4.5 ਸਾਲਾਂ ਤੋਂ ਪੰਜਾਬ ਦੇ ਲੋਕ ਕਾਂਗਰਸ ਨੂੰ ਦੇਖ ਰਹੇ ਸੀਗੇ ਕਿ ਕਾਂਗਰਸ ਸਰਕਾਰ ਨੇ ਬਹੁਤ ਵੱਡੇ ਵਾਅਦੇ ਕੀਤੇ ਸੀ ਕਿ ਜਦੋਂ ਸਰਕਾਰ ਬਣਾਉਣੀ ਸੀਗੀ ਤੇ ਜਿੱਥੇ ਵਾਅਦਿਆਂ ਦੀ ਲਿਸਟ ਆਈ ਸੀਗੀ, ਵਾਅਦਿਆਂ ਦੀ ਲਿਸਟ ਦੇ ਵਿੱਚ ਕਰਜ਼ੇ ਮਾਫੀ ਦੀ ਗੱਲ ਹੋਈ, ਘਰ ਨੌਕਰੀ ਦੀ ਗੱਲ ਹੋਈ ਤੇ ਜਾਂ ਫਿਰ ਜਿਹੜੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਆ ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਹੋਈ। ਤਾਂ ਉਹਦੇ 'ਚ ਇੱਕ ਵਾਅਦਾ ਇਹ ਵੀ ਕੀਤਾ ਸੀਗਾ ਕਿ ਕਾਂਗਰਸ ਦੀ ਸਰਕਾਰ ਬਣਦਿਆਂ ਅਸੀਂ ਮਤਲਬ ਜਿਹੜੇ ਅਕਾਲੀ ਦਲ ਵੇਲੇ ਪ੍ਰਾਈਵੇਟ ਥਰਮਲਾਂ ਦੇ ਨਾਲ ਸਮਝੌਤੇ ਹੋਏ ਨੇ ਸਾਰੇ ਦੇ ਸਾਰੇ ਰਿਵਾਈਜ਼ ਕਰਕੇ ਪੰਜਾਬ ਨੂੰ ਅਸੀਂ ਸਸਤੀ ਬਿਜਲੀ ਦੇਵਾਂਗੇ। ਤੇ ਉਹ ਵਾਅਦਾ ਜਿਹੜਾ ਇੱਕ ਪ੍ਰਾਇਓਰਿਟੀ ਬੇਸਿਸ ਤੇ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ, ਤੇ ਪੰਜਾਬ ਦੇ ਲੋਕਾਂ ਨੇ ਇੰਨਾ ਮਾਣ ਦਿੱਤਾ ਕੈਪਟਨ ਸਰਕਾਰ ਨੂੰ ਕਿ ਇਹਨਾਂ ਨੂੰ ਜਿਤਾ ਕੇ ਇਹਨਾਂ ਨੂੰ ਕੁਰਸੀ ਤੇ ਬਿਠਾ ਦਿੱਤਾ। ਪਰ ਅਫਸੋਸ ਇਸ ਗੱਲ ਦਾ ਕਿ 4.5 ਸਾਲ ਬੀਤ ਗਏ। ਕਹਿਣ ਦਾ ਮਤਲਬ ਸੁਨੀਲ ਜਾਖੜ ਜਿਹੜੇ ਉਸ ਵੇਲੇ ਲੀਡਰ ਆਫ ਆਪੋਜੀਸ਼ਨ ਹੋਇਆ ਕਰਦੇ ਸੀਗੇ, ਤਾਂ ਲੀਡਰ ਆਫ ਆਪੋਜੀਸ਼ਨ ਹੋਣ ਦੇ ਨਾਂ ਤੇ ਨਾ ਮੈਨੂੰ ਯਾਦ ਆਈ ਰਿਮੈਂਬਰ ਕਿ ਜਦੋਂ ਕਹਿੰਦੇ ਹੁੰਦੇ ਸੀ ਕਿ 3500 ਕਰੋੜ ਦਾ ਘਟਾਲਾ ਹੈਗਾ ਪ੍ਰਾਈਵੇਟ ਥਰਮਲਾਂ ਦੇ ਨਾਲ ਹੋਇਆ। 3500 ਕਰੋੜ ਹੁੰਦਾ ਕਾਂਗਰਸ ਸਰਕਾਰ ਵੇਲੇ ਜਾ ਕੇ ਉਹ 600 ਕਰੋੜ ਦਾ ਹੋ ਗਿਆ। ਮਤਲਬ ਹਾਲੇ ਤੱਕ ਉਹਨੂੰ ਰਿਵਾਈਜ਼ ਕਰਨ ਦੀਆਂ ਗੱਲਾਂ, ਉਸ ਕੰਟਰੈਕਟ ਨੂੰ ਰੱਦ ਕਰਨ ਦੀਆਂ ਗੱਲਾਂ ਬਹੁਤ ਕੋਹਾਂ ਦੂਰ ਰਹਿ ਗਈਆਂ। ਤੇ ਪੰਜਾਬ ਦੇ ਲੋਕ ਜਿੱਥੇ ਕਰਜ਼ੇ ਤੋਂ ਦੁਖੀ, ਪੰਜਾਬ ਦੇ ਲੋਕ ਜਿੱਥੇ ਸਾਡੇ ਕਿਸਾਨ ਲਗਾਤਾਰ ਬਾਰਡਰਾਂ ਤੇ ਬੈਠੇ ਨੇ, ਧਰਨੇ ਮੁਜ਼ਾਹਰੇ ਕਰ ਰਹੇ ਨੇ, ਬਿਜਲੀ ਦੇ ਬਿੱਲਾਂ ਤੋਂ ਪੰਜਾਬ ਦਾ ਬੱਚਾ ਚਾਹੇ ਉਹ ਕਿਸੇ ਵੀ ਵਰਗ ਨੂੰ ਬਿਲੋਂਗ ਕਰਦਾ ਹੋਵੇ, ਉਹ ਇੰਨਾ ਕੁ ਸਤਾਇਆ ਹੋਇਆ ਸੀ ਇਸ ਸਰਕਾਰ ਦਾ ਕਿ ਅਰਵਿੰਦ ਕੇਜਰੀਵਾਲ ਦੇਖ ਰਹੇ ਸੀ ਲਗਾਤਾਰ ਕਿ ਪੰਜਾਬ ਦੇ ਨਾਲ ਕਿਸ ਤਰੀਕੇ ਦੇ ਨਾਲ ਜਿਹੜੀ ਕੈਪਟਨ ਅਮਰਿੰਦਰ ਦੀ ਸਰਕਾਰ ਉਹ ਵਧੀਕੀਆਂ ਕਰ ਰਹੀ ਹੈ। ਤੇ ਇੱਕ ਵੱਡਾ ਫੈਸਲਾ, ਇਹਨੂੰ ਇਹ ਨਹੀਂ ਕਹਿ ਸਕਦੇ ਕਿ ਅਚਨਚੇਤ, ਤਾਂ ਇਹ ਤਾਂ ਪੰਜਾਬ ਦੇ ਲੋਕਾਂ ਦੀ ਮੰਗ ਆ। ਪੰਜਾਬ ਇਹ ਚਾਹੁੰਦਾ ਆ ਕਿ ਸਾਨੂੰ ਸਸਤੀ ਬਿਜਲੀ ਚਾਹੀਦੀ ਆ, ਸਾਨੂੰ ਉਹ ਸਰਕਾਰ ਚਾਹੀਦੀ ਹੈ ਜਿਹੜੀ ਸਾਨੂੰ ਬਿਜਲੀ ਦੇ ਬਿੱਲ ਸਾਡੇ ਘੱਟ ਕਰ ਸਕੇ। ਇੱਕ ਹੋਰ ਬੜੀ ਵੱਡੀ ਇੱਥੇ ਗੱਲ, ਜਿਹੜਾ ਸਵਾਲ ਜ਼ਿਹਨ ਦੇ ਵਿੱਚ ਆਉਂਦਾ ਕਿ ਕਾਂਗਰਸ ਸਰਕਾਰ ਜਦੋਂ ਲਾਸਟ ਟਾਈਮ ਸੱਤਾ ਦੇ ਵਿੱਚ ਆਉਂਦੀ ਆ, ਬੜੇ ਵੱਡੇ ਵਾਅਦੇ ਕੀਤੇ ਗਏ, ਸੌਹਾਂ ਵੀ ਖਾਧੀਆਂ ਗਈਆਂ, ਹੋਰ ਵੀ ਜਿਹੜੇ ਬਹੁਤ ਸਾਰੇ ਦਿਲ ਲੁਭਾਵੇਂ ਲੋਕਾਂ ਨੂੰ ਆਫਰ ਹੈ ਜਿਹੜੇ ਉਹਨਾਂ ਦੇ ਸਾਹਮਣੇ ਰੱਖੇ ਗਏ। ਸੋ ਕਿਤੇ ਨਾ ਕਿਤੇ ਉਹਨਾਂ ਸਾਰੇ ਆਫਰਸ ਦੇ ਵਿੱਚੋਂ ਬਹੁਤ ਘੱਟ ਲੋਕਾਂ ਨੂੰ ਜਿਹੜਾ ਫਾਇਦਾ ਪਹੁੰਚਿਆ ਇਸ ਪੂਰੀ ਸਰਕਾਰ ਵੇਲੇ। ਹੁਣ 4.5 ਸਾਲ ਬੀਤਣ ਦੇ ਬਾਅਦ ਸਰਕਾਰ ਦੁਬਾਰੇ ਫਿਰ ਉਸੇ ਤਰ੍ਹਾਂ ਦੇ ਆਫਰ ਜਿਹੜੇ ਲੋਕਾਂ ਨੂੰ ਦੇ ਰਹੀ ਆ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ ਆ? ਸੀ ਤੁਸੀਂ ਬਹੁਤ ਜਿਹੜਾ ਸਵਾਲ ਆ ਇਹ ਬਹੁਤ ਸੋਹਣਾ ਕੀਤਾ ਪੁੱਟ ਅਪ, ਤੇ ਬਣਦਾ ਵੀ ਆ ਕਿਉਂਕਿ ਪੰਜਾਬ ਕਿਸ ਤਰੀਕੇ ਦੇ ਨਾਲ ਆਮ ਆਦਮੀ, ਕਿਉਂਕਿ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਦੁੱਧ ਤੇ ਸੜੇ ਹੋਏ ਆ। ਬਲੀਵ ਕਿਵੇਂ ਕਰੇ ਜੀ? ਦੇਖੋ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਬਲੀਵ ਕਰਨਾ ਪਊਗਾ ਕਿਉਂਕਿ ਆਮ ਆਦਮੀ ਪਾਰਟੀ ਜੇ ਅੱਜ ਦਿੱਲੀ ਦੇ ਵਿੱਚ ਐਗਜ਼ਿਸਟ ਕਰ ਰਹੀ ਆ, ਦਿੱਲੀ 'ਚ ਸਰਕਾਰ ਆ, ਤਾਂ ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਆ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦੇ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਦਲ ਸਾਹਿਬ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤਾ ਤਾਂ ਵੋਟ ਪਾ ਦਿਓ? ਹਮੇਸ਼ਾ ਮਤਲਬ ਇੱਥੇ ਜਿਹੜੇ ਪੰਜਾਬ ਦੇ ਜਿਨ੍ਹਾਂ ਨੇ ਹੁਣ ਤੱਕ ਇੱਥੇ ਰਾਜ ਭਾਗ ਨੂੰ ਸਾਂਭਿਆ, ਇੱਕੋ ਗੱਲ ਮੈਂ ਤਾਂ ਸੁਣਦੀ ਆਈ ਹਾਂ, ਕੰਨਾਂ 'ਚ ਪੈਂਦੀ ਆਈ ਆ ਕਿ 5 ਸਾਲ ਆਹ ਕੰਮ ਤਾਂ ਹੋਏ ਨਹੀਂ, ਆਉਂਦੀ ਵਾਰ ਨੂੰ ਕਰ ਦਿਆਂਗੇ 5 ਸਾਲਾਂ ਨੂੰ ਜੀ।
ਸੋ ਆਮ ਆਦਮੀ ਪਾਰਟੀ ਦੀ ਤਾਂ ਉਹ ਲੀਡਰਸ਼ਿਪ ਹੈ, ਆਮ ਆਦਮੀ ਪਾਰਟੀ ਦੀ ਉਹ ਸਰਕਾਰ ਆ, ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹਨੇ ਦਿੱਲੀ 'ਚ ਜੋ ਕਿਹਾ ਉਹ ਕਰਕੇ ਦਿਖਾਇਆ। ਸੋ ਮਤਲਬ ਇੱਕ ਬਹੁਤ ਵੱਡਾ ਵੈਲਿਡ ਪੁਆਇੰਟ ਆ ਕਿ ਪੰਜਾਬ ਕਿਉਂ ਬਲੀਵ ਕਰੇ, ਪੰਜਾਬ ਕਿਵੇਂ ਯਕੀਨ ਕਰੂਗਾ। ਪਰ ਜਿਹੜੀ ਸਰਕਾਰ ਤੀਜੀ ਵਾਰੀ ਬਣ ਗਈ ਹੋਵੇ ਆਪਣੇ ਕੰਮਾਂ ਦੇ ਆਧਾਰ ਤੇ, ਆਪਣੇ ਕੰਮਾਂ ਦੇ ਬੇਸਿਸ ਤੇ, ਜਿਹਨੂੰ ਜਿਸ ਸਰਕਾਰ ਦੇ ਕੰਮਾਂ ਨੂੰ ਦੇਖਣ ਦੇ ਲਈ ਡੈਲੀਗੇਟਸ ਬਾਹਰੋਂ ਆਉਂਦੇ ਹੋਣ, ਕਾਫਲਿਆਂ ਦੇ ਕਾਫਲੇ ਤੁਰੇ ਆਉਂਦੇ ਹੋਣ ਕਿ ਅਸੀਂ ਜਾ ਕੇ ਦੇਖੀਏ ਕਿ ਅਰਵਿੰਦ ਕੇਜਰੀਵਾਲ ਦੇ ਸਕੂਲ ਕਿਹੋ ਜਿਹੇ ਨੇ, ਅਸੀਂ ਜਾ ਕੇ ਦੇਖੀਏ ਅਰਵਿੰਦ ਕੇਜਰੀਵਾਲ ਦੇ ਦਿੱਲੀ 'ਚ ਜਿਹੜੇ ਮੁਹੱਲਾ ਕਲੀਨਿਕ ਚੱਲਦੇ ਨੇ ਉਹ ਕਿਹੋ ਜਿਹੇ ਨੇ। ਸੋ ਜਦੋਂ ਬਾਹਰੋਂ ਡੈਲੀਗੇਟਸ ਵਰਲਡ ਵਾਈਡ ਰਿਕਾਰਡ ਬੋਲਣ ਲੱਗ ਜਾਂਦੇ ਨੇ ਨਾ, ਤਾਂ ਮੈਨੂੰ ਲੱਗਦਾ ਜਿਹੜੀਆਂ ਸ਼ੱਕ ਸ਼ੁਬਿਧਾ ਨੇ ਉਹ ਫਿਰ ਸਾਰੀਆਂ ਜਾ ਕੇ ਖਤਮ ਹੋ ਜਾਂਦੀਆਂ ਨੇ। ਤੇ ਮੋਰਓਵਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਨਹੀਂ ਹੈਗੀ ਹਾਲੇ ਤੱਕ। ਮਤਲਬ ਪਿਛਲੀ ਵਾਰੀ ਕੁਝ ਕਮੀਆਂ ਰਹੀਆਂ ਜਿਹਦੇ ਕਰਕੇ ਨਹੀਂ ਬਣ ਸਕੀ, ਤੇ ਪੰਜਾਬ ਇੱਕ ਅਲਟਰਨੇਟ ਲੱਭ ਰਿਹਾ, ਤੇ ਜੇ ਅਲਟਰਨੇਟ ਕਿਸੇ ਰੂਪ ਦੇ ਵਿੱਚ ਮਿਲ ਰਿਹਾ ਦੈਟ ਇਜ਼ ਓਨਲੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਇਹ ਕਿੱਥੇ ਕਮੀ ਰਹੀ ਹੈ? ਜੇ ਪਾਰਟੀ 'ਚ ਥੋੜ੍ਹੀਆਂ ਬਹੁਤੀਆਂ ਉਣਤਾਈਆਂ ਰਹੀਆਂ ਨੇ ਜਾਂ ਬਾਰ-ਬਾਰ ਪੁਆਇੰਟ ਆਉਂਦਾ, ਖੁਦ ਮੁਖਤਿਆਰੀ ਦਾ ਪੁਆਇੰਟ ਉੱਠਿਆ, ਵਾਟਐਵਰ, ਹੈ ਨਾ, ਤਾਂ ਉਹ ਸਾਰੀਆਂ ਚੀਜ਼ਾਂ ਇਹ ਨੇ ਕਿ ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ ਸੀ ਜਿਹਦੀ ਉਮਰ ਬਹੁਤ ਛੋਟੀ ਸੀ। ਬੜੀ ਛੋਟੀ ਉਮਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੇ ਮੇਨ ਆਪੋਜੀਸ਼ਨ ਦੇ ਵਿੱਚ ਬਿਠਾਇਆ, ਇੰਨਾ ਕੁ ਮਾਣ ਦਿੱਤਾ ਕਿ ਮੈਂ ਪੰਜਾਬ ਦੇ ਵਾਸੀਆਂ ਦਾ ਬਾਰ-ਬਾਰ ਜਿਹੜਾ ਦਿਲੋਂ ਧੰਨਵਾਦ ਕਰਦੀ ਹਾਂ, ਹੈ ਨਾ। ਪਰ ਉਹਦੇ ਬਾਵਜੂਦ ਕਿ ਕੁਝ ਕਮੀਆਂ ਰਹੀਆਂ ਜਿਹੜੀ ਬਾਰ-ਬਾਰ ਗੱਲ ਨਿਕਲ ਕੇ ਆਉਂਦੀ ਆ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ ਨੇ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦ ਰੀਜ਼ਨ ਬੀਇੰਗ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜ੍ਹੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ, ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ ਗਏ। ਇਹਦੇ ਵਿੱਚ ਇੱਕ ਸਵਾਲ, ਫਿਰ ਇਸੇ 'ਚੋਂ ਇੱਕ ਸਵਾਲ ਖੜਾ ਹੁੰਦਾ ਕਿ ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ, ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ, ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ, ਇੱਕ ਵੱਖਰਾ ਜਿਹੜਾ ਬਦਲਾਅ, ਰਾਜਨੀਤਿਕ ਜਿਹੜਾ ਸਿਸਟਮ ਆ ਉਹਦੇ ਵਿੱਚ ਬਦਲਾਅ ਆਊਗਾ। ਸੋ ਇਸ ਬਦਲਾਅ ਦੇ ਤਹਿਤ ਜਿਹੜੇ ਲੀਡਰ ਇਹਦੇ ਵਿੱਚ ਐਡ ਆਨ ਕੀਤੇ ਗਏ ਉਹ ਦੂਜੀਆਂ ਪਾਰਟੀਆਂ ਤੋਂ ਆਏ ਹੋਏ ਸੀ, ਚਾਹੇ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ, ਅਮਨ ਅਰੋੜਾ ਦੀ ਆਪਾਂ ਗੱਲ ਕਰ ਲਈਏ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਆ ਉਹਨਾਂ ਲੀਡਰਾਂ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਇਹਦੇ 'ਚ ਵੀ ਇੱਕ ਬਹੁਤ ਵੱਡਾ ਪੁਆਇੰਟ ਹੈ ਕਿ ਤੁਸੀਂ ਇਹ ਸਵਾਲ ਕੀਤਾ ਕਿ ਦੂਜੀਆਂ ਪਾਰਟੀਆਂ ਤੋਂ ਕਿਉਂ ਲੀਡਰ ਲਏ ਜਾ ਰਹੇ ਆ ਜਾਂ ਦੂਜੀਆਂ ਪਾਰਟੀਆਂ ਤੋਂ ਕਿਉਂ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਰਹੇ ਆ। ਜੀ, ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਜੀ, ਇਹ ਜ਼ਰੂਰੀ ਨਹੀਂ ਹੈ ਕਿ ਉਹ ਸਾਰੇ ਮਾੜੇ ਲੋਕ ਆ ਜਿਹੜੇ ਉਹਨਾਂ ਪਾਰਟੀਆਂ ਨਾਲ ਇਨਵੋਲਵਡ ਨੇ ਜਾਂ ਜਿਹੜੇ ਉਹਨਾਂ ਪਾਰਟੀਆਂ ਦੇ ਵਿੱਚ ਸ਼ਮੂਲੀਅਤ ਕਰਦੇ ਆ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਤਾਂ ਆਮ ਆਦਮੀ ਪਾਰਟੀ ਤਾਂ ਹਮੇਸ਼ਾ ਹੀ ਕਹਿੰਦੀ ਹੈ ਕਿ ਜਿਹੜੇ ਲੋਕ ਪੰਜਾਬ ਨੂੰ ਤਤਪਰ ਹੋ ਕੇ, ਪੰਜਾਬ ਨੂੰ ਸਮਰਪਿਤ ਹੋ ਕੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠੇ ਨੇ, ਜੇ ਉਹ ਆਉਣਾ ਚਾਹੁੰਦੇ ਆ ਤਾਂ ਮੋਸਟ ਵੈਲਕਮ ਆ। ਸੋ ਕਹਿੰਦਾ ਮਤਲਬ ਚੰਗੇ ਲੋਕ ਅੱਜ ਚਾਹੇ ਕੋਈ ਵੀ ਪਾਰਟੀ ਹੋਵੇ ਬੈਠੇ ਆ ਉਹਨਾਂ 'ਚ ਇਹ ਨਹੀਂ ਹੈਗਾ ਕਿ ਉਹ ਸਾਰੇ। ਉਹਨਾਂ ਨੂੰ ਪਰਖਣ ਦਾ ਪੈਮਾਨਾ ਕੀ ਹੋਊਗਾ?
ਆਮ ਆਦਮੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਕਿਹੜਾ ਪੈਮਾਨਾ ਹੈ ਜਿਹੜਾ ਦੂਜੀਆਂ ਪਾਰਟੀਆਂ ਤੋਂ ਅਗਰ ਕੋਈ ਆਉਣਾ ਚਾਹੁੰਦਾ ਤਾਂ ਵੀ ਉਹਨਾਂ ਨੂੰ ਚੰਗੇ ਤੇ ਮਾੜੇ ਦੀ ਜਿਹੜੀ ਪਰਖ ਆ ਉਹਦੀ ਕੀਤੀ ਜਾ ਸਕੇ? ਕੀ ਕਿਹਨਾਂ ਪੈਮਾਨਿਆਂ ਤੇ ਉਹਨਾਂ ਨੂੰ ਪਰਖਿਆ ਜਾਊ? ਪੰਜਾਬ ਨੂੰ ਮੈਂ ਪਹਿਲਾਂ ਹੀ ਗੱਲ ਬੋਲ ਦਿੱਤੀ ਆ ਕਿ ਜੇ ਕੋਈ ਆਪਣੇ ਸੈਲਫ ਇੰਟਰਸਟ ਨੂੰ ਛੱਡ ਕੇ ਪੰਜਾਬ ਨੂੰ ਸਮਰਪਿਤ ਹੋ ਕੇ, ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੋ ਕੇ ਪੰਜਾਬ ਨੂੰ ਇੱਕ ਨਵਾਂ ਪੰਜਾਬ ਬਣਾਉਣ ਦੇ ਲਈ ਆਉਣਾ ਚਾਹੁੰਦਾ ਹੈ ਤਾਂ ਮੋਸਟ ਵੈਲਕਮ ਉਹਦੇ 'ਚ, ਹੈ ਨਾ। ਸੋ ਹੁਣ ਅਗਲੀ ਗੱਲ ਵੱਲ ਵਧਦੇ ਆਪਾਂ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ, ਕਿਸ ਤਰੀਕੇ ਨਾਲ ਜਿਹੜਾ ਇਹਦੀ ਚੋਣ ਕੀਤੀ ਜਾਊਗੀ? ਕੀ ਭਗਵੰਤ ਮਾਨ ਜੀ ਦੇ ਨਾਮ ਦੇ ਉੱਪਰ ਹੀ ਜਿਹੜੀ ਇਹ ਚੋਣ ਹੈ 2022 ਦੀ ਆ ਉਹ ਲੜੀ ਜਾਏ? ਦੇਖੋ, ਉਹ ਦਿਨ ਅਰਵਿੰਦ ਕੇਜਰੀਵਾਲ ਜੀ ਵਿਸ਼ੇਸ਼ ਤੌਰ ਤੇ ਪੰਜਾਬ ਬੇਸਿਕਲੀ ਅੰਮ੍ਰਿਤਸਰ ਦੀ ਧਰਤੀ ਤੇ ਆਏ ਸੀਗੇ, ਜਿਨ੍ਹਾਂ ਨੇ ਇਹ ਅਨਾਉਂਸਮੈਂਟ ਕੀਤੀ ਕਿ ਪੰਜਾਬ ਦਾ ਚਿਹਰਾ ਮਤਲਬ ਸਿੱਖ ਸਮਾਜ ਦੇ ਵਿੱਚ ਹੋਊਗਾ ਤੇ ਬੜੀ ਜਲਦੀ ਜਿਹੜਾ ਆਮ ਆਦਮੀ ਪਾਰਟੀ ਡਿਸਾਈਡ ਕਰਕੇ ਇਹਨੂੰ ਰੱਖੂਗੀ, ਹੈ ਨਾ। ਤੇ ਬਾਕੀ ਬੈਟਰ ਇਹ ਆ ਕਿ ਜਿਹੜਾ ਇਹ ਸਵਾਲ ਬਣਦਾ ਕਿ ਕੌਣ ਹੋਊਗਾ ਜਾਂ ਪਾਰਟੀ ਕਿੱਥੇ ਵਿਚਾਰ ਚਰਚਾ ਚੱਲ ਰਹੀ ਆ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਜ਼ਿਆਦਾ ਉੱਥੇ ਜਾ ਕੇ ਬੈਟਰ ਆ ਜਿੱਥੇ ਇਹ ਸਵਾਲ ਜਿਹੜਾ ਆ ਪੋਲੀਟੀਕਲ ਅਫੇਅਰ ਕਮੇਟੀ ਨੂੰ ਕੀਤਾ ਜਾਵੇ ਤਾਂ ਉਹ ਜ਼ਿਆਦਾ ਵਧੀਆ ਦਾ ਆਨਸਰ ਦੇ। ਨਹੀਂ, ਮੇਰੇ ਪੁੱਛਣ ਦਾ ਕਾਰਨ ਇਹ ਸੀ ਕਿ ਤੁਸੀਂ ਇਹ ਮੀਟਿੰਗਸ ਅਟੈਂਡ ਕਰਦੇ ਹੋ, ਤੁਸੀਂ ਮੀਟਿੰਗਸ ਦੇ ਵਿੱਚ ਜਾਂਦੇ ਰਹਿੰਦੇ ਹੋ, ਤੁਹਾਨੂੰ ਉਨੀ ਕਿ ਜੱਜਮੈਂਟ ਹੋਏਗੀ। ਮੈਂ ਤੁਹਾਨੂੰ ਦੱਸ ਦਿੱਤਾ ਕਿ ਬੜੀ ਜਲਦੀ ਆਮ ਆਦਮੀ ਪਾਰਟੀ ਜਿਹੜੀ ਐਤਕੀ ਇਲੈਕਸ਼ਨ ਕੰਟੈਸਟ ਕਰੂਗੀ ਤਾਂ ਫੇਸ ਦੇ ਕੇ ਹੀ ਇਲੈਕਸ਼ਨ ਕੰਟੈਸਟ ਕੀਤੀ ਜਾਊਗੀ। ਸੋ ਹੁਣ ਆਪਾਂ ਜੇ ਤੁਹਾਡੇ ਹਲਕੇ ਦੀ ਗੱਲ ਕਰ ਲਈਏ, ਜਿਹੜੇ ਵੀ ਐਮਐਲਏਸ ਜਿੱਤੇ ਨੇ ਉਹਨਾਂ ਨੂੰ ਸ਼ੋਰ ਹੈਗਾ ਕਿ ਉਹਨਾਂ ਨੂੰ ਉਹਨਾਂ ਦੇ ਹਲਕਿਆਂ ਦੇ ਵਿੱਚੋਂ ਦੁਬਾਰਾ ਫੇਰ ਜਿਹੜੀ ਚੋਣ ਲੜਨ ਵਾਸਤੇ ਜਾਂ ਕੈਂਡੀਡੇਟ ਐਲਾਨਿਆ ਜਾਊਗਾ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹੋਣਗੇ? ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਇਹਦੇ ਵਿੱਚ ਕੋਈ ਸ਼ੱਕ ਸ਼ੁਬੇ ਦਾ ਹੈਗੀ ਹੈ, ਠੀਕ ਹੈ ਨਾ। ਸੋ ਇਹ ਤਾਂ ਮਤਲਬ ਪਤਾ ਨਹੀਂ ਤੁਸੀਂ ਮੈਨੂੰ ਕਿਉਂ ਸਵਾਲ ਕਰ ਦਿੱਤਾ। ਨਹੀਂ, ਮੈਂ ਓਵਰਆਲ ਪੰਜਾਬ ਦੀ ਗੱਲ ਕਰ ਰਿਹਾ, ਮੈਂ ਪਾਰਟਿਕੂਲਰ ਤੁਹਾਡੇ ਹਲਕੇ ਦੀ ਗੱਲ ਨਹੀਂ ਕਰ ਰਿਹਾ, ਮੈਂ ਪੂਰੇ ਪੰਜਾਬ ਦੀ ਗੱਲ ਕਰ ਰਿਹਾ। ਦੇਖੋ, ਇਹਦੇ 'ਚ ਤਾਂ ਫਿਰ ਸਾਰੇ ਬੈਠ ਕੇ ਜਿਹੜੇ ਪਾਰਟੀ ਦੇ ਫੈਸਲੇ ਹੁੰਦੇ ਨੇ, ਵੈਸੇ ਜਿੰਨੇ ਕੁ ਸਾਡੇ ਐਮਐਲਏ ਸਾਥੀ ਰਹੇ ਨੇ ਸਾਰਿਆਂ ਨੇ ਬੜੇ ਪੋਜ਼ਿਟਿਵਲੀ ਤੇ ਬੜੇ ਕੰਸਟਰਕਟਿਵ ਤਰੀਕੇ ਦੇ ਨਾਲ ਪੰਜਾਬ ਦੇ ਹਰ ਮਸਲੇ ਨੂੰ ਵਿਧਾਨ ਸਭਾ ਦੇ ਵਿੱਚ ਪੁੱਟ ਅਪ ਕੀਤਾ ਆ। ਔਰ ਇਸ ਗੱਲ ਦਾ ਮਾਣ ਨਾਲ ਕਹਿ ਸਕਦੇ ਹਾਂ ਕਿ ਜਿੰਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਐਮਐਲਏ ਚੁਣ ਕੇ ਭੇਜੇ ਸੀਗੇ ਤਾਂ ਸਾਰੇ ਦੇ ਸਾਰੇ ਸਾਫ਼ ਛਵੀ ਵਾਲੇ ਨੇ। ਔਰ ਕਦੇ ਕਿਸੇ ਨੇ ਝੂਠੇ ਪਰਚਿਆਂ ਦੀ ਰਾਜਨੀਤੀ ਨਹੀਂ ਕੀਤੀ, ਕਦੇ ਕਿਸੇ ਨੇ ਕਿਸੇ ਤੇ ਕੋਈ ਲਾਈਕ ਕਰਪਸ਼ਨ ਦੀ ਕੋਈ ਰਾਜਨੀਤੀ ਨਹੀਂ ਕੀਤੀ। ਪੰਜਾਬ ਦੇ ਹਰ ਉਸ ਏਜੰਡੇ ਨੂੰ ਰਿਕਾਰਡ ਕਾਇਮ ਕਰਦੇ ਹੋਏ ਜਿੰਨੇ ਅੱਜ ਤੱਕ ਦੂਜੀਆਂ ਪਾਰਟੀਆਂ ਨੇ ਸਵਾਲ ਨਹੀਂ ਕੀਤੇ ਹੋਣੇ, ਸਭ ਤੋਂ ਵੱਧ ਸਵਾਲ ਜੇ ਕਿਸੇ ਨੇ ਵਿਧਾਨ ਸਭਾ 'ਚ ਚੱਕਿਆ ਤਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਉਂਦਾ ਹੈ। ਸੋ ਮਤਲਬ ਮੈਨੂੰ ਨਹੀਂ ਲੱਗਦਾ ਕਿ ਇਹ ਸਵਾਲ ਕਿਤੇ ਜਾ ਕੇ ਕਾਊਂਟ ਹੋਊਗਾ, ਕਿਉਂਕਿ ਹਰ ਐਮਐਲਏ ਨੇ ਆਪਣੀ ਬੈਸਟ ਐਫਰਟ ਕਰਕੇ ਆਪਣੇ ਹਲਕੇ ਦੀ ਹਰ ਉਸ ਮਸਲੇ ਨੂੰ ਵਿਧਾਨ ਸਭਾ 'ਚ ਰੱਖਿਆ। ਜਿਹੜੇ ਐਮਐਲਏਸ ਹੁਣ ਉਸ ਜਦੋਂ ਖਹਿਰਾ ਦੀ ਮੂਵਮੈਂਟ ਚੱਲਦੀ ਆ, ਖਹਿਰਾ ਸਾਹਿਬ ਨੇ ਇੱਕ ਖੁਦ ਮੁਖਤਿਆਰੀ ਦੀ ਗੱਲ ਕੀਤੀ ਸੀ, ਜਿਹੜੇ ਐਮਐਲਏਸ ਉਦੋਂ ਇੱਕ ਵਾਰ ਉਹਨਾਂ ਨਾਲ ਚਲੇ ਗਏ ਸੀ, ਹੁਣ ਦੁਬਾਰਾ ਫੇਰ ਉਹਨਾਂ ਨੇ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ ਦੁਬਾਰਾ। ਮੈਂ ਦੇਖੋ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਚਲੋ ਮਿਸਟੇਕਸ ਹੋ ਗਈਆਂ, ਕਈ ਸਾਥੀ ਚਲੇ ਗਏ ਪਰ ਵਾਪਸ ਵੀ ਆ ਗਏ ਉਹ ਨਾਲ ਦੀ ਨਾਲ ਜਦੋਂ ਉਹਨਾਂ ਨੂੰ ਪਤਾ ਲੱਗਿਆ। ਤੇ ਬਾਕੀ ਇਹ ਜਿਹੜਾ ਫੈਸਲੇ ਹੁੰਦੇ ਆ, ਇਹ ਜਿਹੜੀਆਂ ਸਾਡੀਆਂ ਮੀਟਿੰਗਸ ਹੋਣਗੀਆਂ, ਬੈਠਕਸ ਹੋਣਗੀਆਂ, ਕਿਉਂਕਿ ਹਜੇ ਟਾਈਮ ਬਹੁਤ 7 ਮਹੀਨਿਆਂ ਦਾ ਲੰਬਾ ਪਿਆ, ਤਾਂ ਸਾਰੇ ਸਰਵੇਜ਼ ਹੋਣਗੇ, ਸਰਵੇ ਕੰਟੈਸਟ ਕਰਦੇ ਹੋਏ ਇਸ ਸਾਰੀ ਗਤੀਵਿਧੀ ਨੂੰ ਅੱਗੇ ਵਧਾਇਆ ਜਾਊਗਾ। ਅਗਲੇ 2022 ਦੇ ਇਲੈਕਸ਼ਨ ਵਾਸਤੇ ਤੁਹਾਡੇ ਜਿਹੜੇ ਨਿਸ਼ਾਨੇ ਕੀ ਹੋਣਗੇ ਆਪਣੇ ਹਲਕੇ ਵਾਸਤੇ, ਇਸ ਜੋ ਤਲਵੰਡੀ ਸਾਬੋ ਦਾ ਜੋ ਪੂਰਾ ਏਰੀਆ ਇਹਦੇ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਮੋਟਿਵ ਹੈ ਤੁਸੀਂ ਲੈ ਕੇ ਚੱਲੋਗੇ? ਆਮ ਆਦਮੀ ਪਾਰਟੀ ਦੇਖੋ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਹੀ ਸਮਰਪਿਤ ਆ ਤੇ ਸਮਰਪਿਤ ਹੋ ਕੇ ਅੱਗੇ ਵਧੂਗੀ। ਤੇ ਜਿੱਥੋਂ ਤੱਕ ਏਜੰਡਿਆਂ ਦੀ ਗੱਲ ਆ ਤਾਂ ਸਭ ਤੋਂ ਜਿਹੜਾ ਅਹਿਮ ਮਸਲਾ ਉਹ ਬਿਜਲੀ ਦਾ ਹੈ ਕਿ ਜਿੱਥੇ ਲੋਕਾਂ ਤੋਂ ਬਿਜਲੀ ਦੇ ਬਿੱਲ ਨਹੀਂ ਭਰੇ ਜਾਂਦੇ। ਔਰ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਕਿ ਚਾਹੇ ਉਹ ਨੌਕਰੀਆਂ ਦੀ ਗੱਲ ਕੀਤੀ ਸੀਗੀ, ਚਾਹੇ ਇਹ ਵਾਅਦਾ ਕੀਤਾ ਸੀਗਾ ਕਿ ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਹੈ ਉਹਨਾਂ ਨੂੰ ਅਸੀਂ ਸਜ਼ਾਵਾਂ ਦੇਵਾਂਗੇ, ਉਹ ਆਪਣੇ ਵਾਅਦਿਆਂ ਤੋਂ ਭੁੱਲ ਗਏ ਨੇ, ਮੁਨਕਰ ਹੋ ਗਏ ਨੇ। ਪਰ ਮੈਂ ਇਹ ਕਹਿ ਸਕਦੀ ਹਾਂ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹ ਨਹੀਂ ਪੂਰੇ ਕੀਤੇ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦਿਆਂ ਜਿਵੇਂ ਅਸੀਂ ਦਿੱਲੀ ਦੇ ਵਿੱਚ ਐਜੂਕੇਸ਼ਨ ਦੀ ਗੱਲ ਕੀਤੀ ਹੈ, ਦਿੱਲੀ ਦੇ ਵਿੱਚ ਅਸੀਂ ਹਸਪੀਟਲਸ ਦੀ ਗੱਲ ਕੀਤੀ ਹੈ, ਮੁਹੱਲਾ ਕਲੀਨਿਕ ਦੀ ਗੱਲ ਕੀਤੀ ਆ, ਤਾਂ ਜਿਹੜੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਇੱਥੇ ਸੌਹਾਂ ਖਾ ਕੇ ਕਹਿੰਦੇ ਸੀ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰ ਦਿਆਂਗੇ, 4 ਹਫ਼ਤਿਆਂ 'ਚ ਅਸੀਂ ਨਸ਼ਾ ਬੰਦ ਕਰ ਦਿਆਂਗੇ, ਅਸੀਂ
ਮਾਫ ਕਰਨਾ, ਮੈਂ ਇੱਕ ਸ਼ਬਦ ਬੋਲਣਾ ਭੁੱਲ ਗਈ ਸੀਗੀ ਕਿ ਜਿਹੜਾ ਅਕਾਲੀ ਦਲ ਵੇਲੇ ਜਿਹੜੇ ਮਾਫੀਆ ਚੱਲਦੇ ਸੀ, ਜਿਹੜੇ ਕੈਪਟਨ ਸਰਕਾਰ ਵੇਲੇ ਇਨ-ਬਿਨ ਮਾਫੀਏ ਚੱਲਦੇ ਨੇ, ਉਹਨਾਂ ਮਾਫੀਆਂ ਨੂੰ ਪੰਜਾਬ 'ਚੋਂ ਪੂਰੀ ਤਰ੍ਹਾਂ ਦੇ ਨਾਲ ਖਤਮ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅੱਗੇ ਲੈ ਕੇ ਆਉਣਾ ਇਹ ਪਹਿਲਾ ਫਰਜ਼ ਰਹੂਗਾ ਕਿ ਬਿਲਕੁਲ ਟਰਾਂਸਪੇਰੈਂਸੀ ਤੇ ਇਮਾਨਦਾਰੀ ਦੇ ਨਾਲ। ਇੱਕ ਬੜੀ ਮਹੱਤਵਪੂਰਨ ਚੀਜ਼ ਹੈ ਕਿ ਪੰਜਾਬ ਦੇ ਵਿੱਚ ਜੇ ਆਪਾਂ ਮਸਲਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਮਸਲੇ ਹੈ ਜਿਹੜੇ ਰਾਜਨੀਤਿਕ ਪੱਖ ਤੋਂ ਹਾਲੇ ਤੱਕ ਵਿਚਾਰੇ ਨਹੀਂ ਜਾ ਰਹੇ ਹੈ। ਜਿਹਦੇ ਵਿੱਚ ਆਪਾਂ ਗੱਲ ਕਰੀਏ, ਸਭ ਤੋਂ ਅਹਿਮ ਮਸਲਾ ਹੈ ਪੰਜਾਬ ਦੇ ਪਾਣੀਆਂ ਦਾ ਮਸਲਾ। ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਭਵਾਨੀਗੜ੍ਹ ਕੋਲੇ ਜਿਹੜਾ ਕੈਮੀਕਲ ਵਾਲਾ ਪਾਣੀ ਹੈ ਜਿਹੜਾ ਉਹ ਟਿਊਬਵੈੱਲ ਦੇ ਵਿੱਚੋਂ ਨਿਕਲਦਾ ਆ ਰਿਹਾ। ਪੰਜਾਬ ਦੀ ਧਰਤੀ ਲਗਾਤਾਰ ਬੰਜਰ ਹੋਣ ਦੇ ਕਿਨਾਰੇ ਆ, ਪਾਣੀ ਲਗਾਤਾਰ ਕੱਢਿਆ ਜਾ ਰਿਹਾ, ਕੈਮੀਕਲਸ ਦਰਿਆਵਾਂ ਦੇ ਵਿੱਚ ਸੁੱਟੇ ਜਾ ਰਹੇ ਨੇ, ਨਹਿਰਾਂ ਦਾ ਪਾਣੀ ਗੰਦਲਾ ਹੋ ਰਿਹਾ। ਸੋ ਇਹ ਜਿਹੜੀ ਰਾਜਨੀਤਿਕ ਤੌਰ ਤੇ ਇਹਨਾਂ ਵਿਸ਼ਿਆਂ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ, ਬੇਰੁਜ਼ਗਾਰੀ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ? ਮੈਂ ਇਸ ਗੱਲ ਦਾ ਮੈਂ ਜਵਾਬ ਜਿਹੜਾ ਦੇਣਾ ਚਾਹੁੰਦੀ ਹਾਂ ਕਿ ਮੈਨੂੰ ਪਹਿਲੀ ਗੱਲ ਤਾਂ ਪੂਰਾ ਪੰਜਾਬ ਇਸ ਗੱਲ ਨੂੰ ਜਾਣਦਾ ਕਿ ਜੇ ਪੰਜਾਬ ਦੇ ਪਾਣੀਆਂ ਦਾ ਸੌਦਾ ਕਿਸੇ ਨੇ ਕੀਤਾ ਤਾਂ ਕਿਸੇ ਤੇ ਅੱਖੋਂ ਪਰੋਖੇ ਨਹੀਂ ਹੈਗਾ। ਉਹਦੇ 'ਚ ਕਿਹਦਾ ਯੋਗਦਾਨ ਆ ਉਹਨੂੰ ਕੋਈ ਭੁੱਲ ਨਹੀਂ ਸਕਦਾ। ਕੈਪਟਨ ਅਮਰਿੰਦਰ ਤੋਂ ਲੈ ਕੇ ਬਾਦਲ ਪਰਿਵਾਰ ਤੋਂ ਲੈ ਕੇ ਪੰਜਾਬ ਅੱਜ ਇਸ ਰੁੱਖ ਤੇ ਪਹੁੰਚ ਗਿਆ ਕਿ ਸਾਡਾ ਕਿਸਾਨ, ਸਾਡਾ ਅੰਨਦਾਤਾ ਜਿਹੜਾ ਸਾਨੂੰ 2 ਵੇਲੇ ਰੋਟੀ ਦਿੰਦਾ, ਉਹਨੂੰ ਵੀ ਮਜਬੂਰ ਕਰ ਦਿੱਤਾ ਬਾਰਡਰਾਂ ਤੇ ਬੈਠਣ ਦੇ ਲਈ। ਔਰ ਪੰਜਾਬ ਦਾ ਯੂਥ, ਪੰਜਾਬ ਦੀ ਜਵਾਨੀ ਇਹਨਾਂ ਲੋਕਾਂ ਨੇ ਨਸ਼ੇ ਦੇ ਵਿੱਚ ਬਰਬਾਦ ਕਰ ਦਿੱਤੀ। ਔਰ ਜਦੋਂ ਤੱਕ ਨੌਕਰੀਆਂ ਦੇਣ ਦੀ ਗੱਲ ਆਉਂਦੀ ਸੀਗੀ ਤਾਂ ਇਹ ਪੂਰੇ ਪੰਜਾਬ ਦੇ ਉਸ ਮੁੰਡੇ ਕੁੜੀਆਂ ਨੂੰ ਭੁੱਲ ਗਏ। ਔਰ ਜਿਹੜੇ ਅੱਜ ਲਗਾਤਾਰ ਮੋਤੀ ਮਹਿਲ ਦਾ ਘਰਾਓ ਕਰਦੇ ਹੋਏ ਸਿਰ 'ਚ ਡੰਡੇ ਖਾ ਰਹੇ, ਉਹ ਯਾਦ ਨਹੀਂ ਕੈਪਟਨ ਅਮਰਿੰਦਰ ਨੂੰ। ਇਹ ਨੌਕਰੀਆਂ ਦੇ ਰਹੇ ਨੇ ਆਪਣੇ ਐਮਐਲਏ, ਆਪਣੇ ਐਮਪੀਆਂ ਦੇ ਮੁੰਡੇ ਕੁੜੀਆਂ ਨੂੰ। ਸੋ ਕਹਿਣ ਦਾ ਮਤਲਬ ਕਿ ਅੱਜ ਜੇ ਪੰਜਾਬ ਖੋਖਲਾ ਹੋ ਗਿਆ, ਪੰਜਾਬ 'ਚ ਅੱਜ ਜੇ ਰੱਜ ਕੇ ਮਾਫੀਏ ਚੱਲਦੇ ਨੇ, ਪੰਜਾਬ 'ਚ ਜੇ ਅੱਜ ਰੱਜ ਕੇ ਨਾਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਨੇ, ਪੰਜਾਬ ਅੱਜ ਜੇ ਆਪਣੇ ਲੀਹਾਂ ਤੋਂ ਕਿਸੇ ਨੇ ਲਾ ਕੇ ਰੱਖ ਦਿੱਤਾ ਤਾਂ ਇਹ ਕੋਈ ਹੋਰ ਨਹੀਂ, ਇਹ ਬਾਦਲ ਪਰਿਵਾਰ ਤੋਂ ਲੈ ਕੇ ਕੈਪਟਨ ਅਮਰਿੰਦਰ ਦੀ ਸਰਕਾਰ ਜਿਨ੍ਹਾਂ ਨੇ ਪੰਜਾਬ 'ਚ ਸੱਤਾ ਹੰਢਾਈ ਆ ਤੇ ਪੰਜਾਬ ਨੂੰ ਅੱਜ ਬਿਲਕੁਲ ਮਤਲਬ ਚਾਹੇ ਉਹ ਪਾਣੀ ਦੇ ਲੈਵਲ ਦੀ ਗੱਲ ਕਰੀਏ, ਚਾਹੇ ਅਸੀਂ ਜ਼ਮੀਨ ਦੀ ਗੱਲ ਕਰੀਏ, ਚਾਹੇ ਅਸੀਂ ਕਿਸਾਨ ਦੀ ਗੱਲ ਕਰੀਏ, ਚਾਹੇ ਅਸੀਂ ਮਜ਼ਦੂਰ ਦੀ ਗੱਲ ਕਰੀਏ, ਹਰ ਵਰਗ ਪੰਜਾਬ ਦਾ ਬੱਚਾ ਜਰੋ ਰਿਹਾ। ਤੇ ਕਿਹਦੀ ਵਜ੍ਹਾ ਨਾਲ ਆ? ਇਹਨਾਂ ਦੋਹਾਂ ਪਰਿਵਾਰਾਂ ਦੀ ਵਜ੍ਹਾ ਨਾਲ। ਇਹਨਾਂ ਨੂੰ ਕੋਈ ਪੰਜਾਬ 'ਚ ਮਾਫ ਨਹੀਂ ਕਰੂਗਾ। ਆਪਣੇ ਕੋਲੇ ਜਿਹੜੇ ਇਹਨਾਂ ਚੀਜ਼ਾਂ ਤੋਂ ਬਚਣ ਲਈ ਜਾਂ ਇਹਨਾਂ ਗੱਲਾਂ ਤੋਂ ਪੰਜਾਬ ਨੂੰ ਬਚਾਉਣ ਲਈ, ਕਿਉਂਕਿ ਮਸਲੇ ਵਿਚਾਰੇ ਜਾ ਰਹੇ ਹੈ, ਮਸਲਿਆਂ ਦੇ ਉੱਪਰ ਗੱਲਾਂ ਕੀਤੀਆਂ ਜਾ ਰਹੀਆਂ ਨੇ, ਰਾਜਨੀਤਿਕ ਤੌਰ ਤੇ ਭਾਸ਼ਣ ਦਿੱਤੇ ਜਾ ਰਹੇ ਨੇ, ਪਰ ਇਹਨਾਂ ਮਸਲਿਆਂ ਨੂੰ ਹੱਲ ਕਰਨ ਵਾਸਤੇ ਕਿਸੇ ਕਿਸਮ ਦਾ ਆਮ ਆਦਮੀ ਪਾਰਟੀ ਕੋਲ ਕੋਈ ਵਾਈਟ ਪੇਪਰ ਹੈ ਜਿਹੜਾ ਇਹਨਾਂ ਪਾਣੀਆਂ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਜਾਂ ਨੌਕਰੀਆਂ ਦੇਣ ਵਾਸਤੇ ਤਿਆਰ ਕੀਤਾ ਹੋਵੇ? ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣਦੀ ਆ ਤਾਂ ਮੈਂ ਇੱਕ ਗੱਲ ਠੋਕ ਕੇ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਅਰਵਿੰਦ ਕੇਜਰੀਵਾਲ ਉਹ ਲੀਡਰ ਆ ਬਈ ਜਿਹਨੇ, ਜਿੱਥੋਂ ਤੁਸੀਂ ਵਾਈਟ ਪੇਪਰ ਦੀ ਡਿਮਾਂਡ ਕਰ ਰਹੇ ਹੋ ਨਾ, ਜਿਹੜਾ ਕੋਈ ਪਲਾਨ ਆਊਟ ਅਸੀਂ ਪੰਜਾਬ 'ਚ ਦੇਵਾਂਗੇ ਉਹ ਬਿਨਾਂ ਪ੍ਰੈਕਟੀਕਲ ਐਗਜ਼ਿਸਟੈਂਸ ਤੋਂ ਨਹੀਂ ਦੇਵਾਂਗੇ। ਉਹ ਪ੍ਰੈਕਟੀਕਲ ਐਗਜ਼ਿਸਟ ਕਰਦਾ ਹੋਊਗਾ ਤੇ ਉਹ ਇੱਥੇ ਲਾਗੂ ਹੋਊਗਾ। ਮਤਲਬ ਦਿੱਲੀ 'ਚ ਜੇ ਦਿੱਲੀ ਵਰਗੀ ਸਟੇਟ ਦੇ ਵਿੱਚ ਜਿੱਥੇ ਪੀਣ ਨੂੰ ਪਾਣੀ ਹੈ ਨਹੀਂ ਸੀ, ਖਤਮ ਸੀ, ਲੋਕ ਧਿਆਏ ਮਰਦੇ ਸੀ, ਭੁੱਖੇ ਮਤਲਬ ਬਿਲਕੁਲ ਪਿਆਸੇ ਸੀਗੇ, ਉੱਥੇ ਅੱਜ ਪਾਣੀ ਕਰ ਦਿੱਤਾ। ਦਿੱਲੀ ਵਰਗੀ ਸਟੇਟ 'ਚ ਅੱਜ 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ 0 ਆਉਂਦਾ। ਕਰੋਨਾ ਦੇ ਦਿਨਾਂ ਦੇ ਵਿੱਚ ਮਾਫ ਕਰਨਾ, ਇਹ ਸਾਡਾ ਰਾਸ਼ਨ ਵੀ ਖਾ ਗਏ, ਆਟਾ ਵੀ ਖਾ ਗਏ। ਇੱਥੇ ਜਿਹੜਾ ਦਿੰਦੇ ਸੀ ਗਰੀਬਾਂ ਨੂੰ, ਉਹਨਾਂ ਨੇ 5-5 ਹਜ਼ਾਰ ਜਿਹੜੇ ਆਟੋ ਚਲਾਉਂਦੇ ਸੀ ਡਰਾਈਵਰ ਸੀਗੇ ਉਹਨਾਂ ਦੀ ਵੀ ਖਾਤੇ ਦੇ ਵਿੱਚ ਪਾਏ। ਤੇ ਮਤਲਬ ਇਹ ਕਿਵੇਂ ਸੋਚ ਸਕਦੇ, ਸੋਚਿਆ ਵੀ ਨਹੀਂ ਜਾ ਸਕਦਾ ਕਿ ਅਰਵਿੰਦ ਕੇਜਰੀਵਾਲ ਜਿੱਥੇ ਸਾਡੇ ਨੈਸ਼ਨਲ ਕਨਵੀਨਰ ਨੇ, ਜਿੱਥੇ ਸਾਡੇ CM ਨੇ, ਮੁੱਖ ਮੰਤਰੀ ਨੇ ਦਿੱਲੀ ਦੇ, ਉੱਥੇ ਇੰਨੀ ਕੁ ਮੈਨੇਜਮੈਂਟ, ਇੰਨੀ ਕੁ ਆਫਟਰ ਆਲ ਇੱਕ ਉਹ ਉਸ ਰੈਂਕ ਤੋਂ ਮਤਲਬ ਆਪਣਾ ਰਿਜ਼ਾਈਨ ਦੇ ਕੇ ਪੰਜਾਬ ਲੋਕਾਂ ਦੀ ਸੇਵਾ ਲਈ ਉਤਰ ਕੇ ਆਏ ਨੇ। ਤੇ ਉਹ ਕਿਵੇਂ ਸੋਚ ਸਕਦੇ ਆ ਵੀ ਬਿਨਾਂ ਕੋਈ ਵਾਈਟ ਪੇਪਰ ਦਿੱਤੇ, ਬਿਨਾਂ ਕੋਈ ਪਲਾਨ ਆਊਟ ਦਿੱਤੇ, ਬਿਨਾਂ ਕੋਈ ਪ੍ਰੈਕਟੀਕਲੀ ਜਿਹੜੀ ਚੀਜ਼ ਨਹੀਂ ਐਗਜ਼ਿਸਟ ਕਰੂਗੀ ਪੰਜਾਬ ਦੇ ਲੋਕਾਂ ਦੇ ਨਾਲ। ਮੈਨੂੰ ਲੱਗਦਾ ਉਹ ਲੋਕਾਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ ਇਹ ਚੀਜ਼ਾਂ, ਕਿਉਂਕਿ ਵੈਰੀ ਸੂਨ, ਹਾਲੇ 7 ਮਹੀਨੇ ਪਏ ਨੇ। ਸੋ ਜਿਵੇਂ ਉਹਨਾਂ ਦਾ ਇੱਥੇ ਰਾਊਂਡ ਆਉਂਦਾ ਹੈ, ਜਿਵੇਂ ਪੰਜਾਬ 'ਚ ਆਉਂਦੇ ਆ ਫੇਰੀ ਪਾਉਣ, ਤਾਂ ਵੈਰੀ ਸੂਨ ਸਾਰੀਆਂ ਜਿਹੜੀਆਂ
ਕੀ ਪਲਾਨ ਆਊਟਸ ਨੇ ਉਹ ਵੈਰੀ ਸੂਨ ਦੇਣਗੇ ਸਾਨੂੰ। ਆਪਾਂ ਪਾਣੀਆਂ ਦੀ ਗੱਲ ਕਰ ਰਹੇ ਹਾਂ ਨਾ, ਪਾਣੀਆਂ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤਾਂ ਉਦੋਂ ਪੰਜਾਬ ਦੇ ਪਾਣੀਆਂ ਦੇ ਨਾਲ ਨਾਲ ਹਰਿਆਣੇ ਨੂੰ ਦੇਣ ਵਾਲੇ ਹਿੱਸੇ ਦੀ ਗੱਲ ਆਉਂਦੀ ਆ। ਹਰਿਆਣਾ ਤੋਂ ਬਾਅਦ ਦਿੱਲੀ ਵੀ ਜਿਹੜਾ ਆਪਣਾ ਹੱਕ ਇਹਨਾਂ ਪਾਣੀਆਂ ਦੇ ਉੱਪਰ ਮੰਗਦਾ ਪਿਆ। ਤਾਂ ਫਿਰ ਕੇਜਰੀਵਾਲ ਸਾਹਿਬ ਦੇ ਨਾਲ ਜਿਹੜਾ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਹੈ, ਜਿਹੜਾ ਪੰਜਾਬ ਦੀ ਇਕਾਈ ਆ, ਉਹਦਾ ਪਾਣੀਆਂ ਦੇ ਵਿਸ਼ੇ ਦੇ ਉੱਪਰ ਕਿਸ ਤਰ੍ਹਾਂ ਦਾ ਸਟੈਂਡ ਹੋਊਗਾ, ਕਿਸ ਤਰ੍ਹਾਂ ਦੀ ਉਹਨਾਂ ਦੀ ਉਹ ਜੋ ਪੰਜਾਬ ਦਾ ਹੱਕ ਹੋਊਗਾ ਉਹ ਪੰਜਾਬ ਨੂੰ ਦਿੱਤਾ ਜਾਊਗਾ। ਪਰ ਕਈ ਵਾਰ ਕੇਜਰੀਵਾਲ ਸਾਹਿਬ ਦਿੱਲੀ ਤੋਂ ਬਿਆਨ ਦੇ ਚੁੱਕੇ ਆ ਕਿ ਦਿੱਲੀ ਨੂੰ ਪਾਣੀ ਜਿਹੜਾ ਉਹਨਾਂ ਦਾ ਹੱਕ ਜਿਹੜਾ ਬਣਦਾ ਉਹ ਦੇਣਾ ਚਾਹੀਦਾ। ਬੜੀਆਂ ਚੀਜ਼ਾਂ ਜਿਹੜੀਆਂ ਮੈਨੂਪੂਲੇਟ ਹੋ ਕੇ ਆਉਂਦੀਆਂ ਨੇ, ਜਦੋਂ ਜਿਹੜੀਆਂ ਗੱਲਾਂ ਮਤਲਬ ਟਰੈਵਲ ਹੋ ਕੇ ਆਉਂਦੀਆਂ ਨੇ ਉਹਨਾਂ ਦੇ ਬੜਾ ਕੁਝ ਐਡੀਸ਼ਨ ਹੋ ਜਾਂਦਾ ਹੈ। ਤੇ ਜੇ ਪੰਜਾਬ ਲਈ ਆ ਰਹੇ ਨੇ, ਪੰਜਾਬ ਨੂੰ ਜੋ ਕਹਿ ਕੇ ਜਾਣਗੇ ਤਾਂ ਅਰਵਿੰਦ ਕੇਜਰੀਵਾਲ ਉਹੀ ਕਹਿ ਕੇ ਜਾਣਗੇ ਜੋ ਪੰਜਾਬ ਲਈ ਉਹ ਕਰ ਸਕਦੇ ਹੋਣਗੇ। ਪਿੱਛੇ ਜੇ ਬਿਜਲੀ ਦੀ ਅਨਾਉਂਸਮੈਂਟ ਕੀਤੀ ਆ ਕੇ ਕਿ ਬਿਜਲੀ ਦੀ ਗਰੰਟੀ ਕੀਤੀ ਆ, ਉਹ ਇਹ ਵੀ ਕਹਿ ਸਕਦੇ ਸੀਗੇ ਕਿ ਸਾਡੀ ਸਰਕਾਰ ਬਣਦੇ ਆ ਅਸੀਂ ਮਤਲਬ ਨੈਕਸਟ ਹੀ ਅਸੀਂ ਬਿਜਲੀ 24 ਘੰਟੇ ਕਰ ਦਾਂਗੇ। ਇਹ ਕਹਿਣ ਦੀ ਕੀ ਲੋੜ ਸੀਗੀ ਬਈ ਸਾਨੂੰ 24 ਘੰਟੇ ਕਰਨ ਦੇ ਲਈ ਸਾਨੂੰ ਪੰਜਾਬ 'ਚ ਟਾਈਮ ਚਾਹੀਦਾ ਹੋਊਗਾ। ਸੋ ਕਹਿਣ ਦਾ ਮਤਲਬ ਆ ਕਿ ਉਨੀ ਗੱਲ ਹੀ ਕਰਨਗੇ ਉਹ ਜਿੰਨੀ ਕੁ ਉਹ ਲਾਗੂ ਕਰ ਸਕਦੇ ਹੋਏ, ਜਿਹੜੀ ਉਹ ਕਰ ਸਕਦੇ ਹੋਏ। ਔਰ ਮੈਂ ਬਿਲਕੁਲ ਸ਼ੋਰ ਹਾਂ ਅੱਜ ਤੱਕ ਇਹਨਾਂ ਤੋਂ ਹਸਪਤਾਲ ਨਹੀਂ ਬਣੇ, ਚਾਹੇ ਅਕਾਲੀ ਦਲ ਦੀ ਸਰਕਾਰ ਆ ਚਾਹੇ ਕਾਂਗਰਸ ਦੀ। ਅੱਜ ਤੱਕ ਇਹਨਾਂ ਤੋਂ ਸਕੂਲ ਨਹੀਂ ਬਣੇ, ਸਕੂਲ ਦੇ ਡਾਟੇ ਇਦਾਂ ਪੇਸ਼ ਕਰ ਦਿੱਤੇ, ਅੰਕੜਿਆਂ ਦੀ ਸਰਕਾਰ, ਅੰਕੜੇ ਮਤਲਬ ਐਜੂਕੇਸ਼ਨ ਮਿਨਿਸਟਰ ਇੱਕ ਅੰਕੜਿਆਂ ਦੇ ਮਿਨਿਸਟਰ ਬਣ ਕੇ ਰਹਿ ਗਏ। ਤੇ ਆਮ ਆਦਮੀ ਪਾਰਟੀ ਦਿੱਲੀ ਸਰਕਾਰ ਦੀ ਕੀ ਰੀਸੇ ਕਰ ਲੈਣਗੇ ਦੱਸੋ। ਸੋ ਆਮ ਆਦਮੀ ਪਾਰਟੀ ਕਹਿਣ ਦਾ ਮਤਲਬ ਹਰ ਚੀਜ਼ ਨੂੰ ਪ੍ਰੈਕਟੀਕਲ ਐਗਜ਼ਿਸਟੈਂਸ ਵਿੱਚ ਲਾਗੂ ਕਰਕੇ ਜਿਹੜੀ ਲੈ ਕੇ ਆਉਗੀ। ਆਪਾਂ ਬਿਜਲੀ ਦੀ ਗੱਲ ਕੀਤੀ ਹੈ, ਤੁਸੀਂ ਬਿਜਲੀ ਦੇ ਅੰਕੜਿਆਂ ਦੀ ਗੱਲ ਕੀਤੀ ਹੈ, ਬਿਜਲੀ ਦੇਣ ਦੀ। ਇਹਦੇ 'ਚ ਇੱਕ ਬੜਾ ਜਿਹੜਾ ਆਮ ਲੋਕਾਂ ਦੇ ਵਿੱਚ ਇੱਕ ਸਵਾਲ ਉੱਠ ਰਿਹਾ ਕਿ ਸਾਨੂੰ ਮੁਫਤ ਨਾ ਦਿੱਤਾ ਜਾਵੇ, ਸਾਨੂੰ ਚੀਜ਼ਾਂ ਮੁਫਤ ਨਾ ਦਿੱਤੀਆਂ ਜਾਣ, ਸਾਨੂੰ ਇਸ ਕਾਬਲ ਬਣਾਇਆ ਜਾਵੇ ਕਿ ਅਸੀਂ ਆਪਣੇ ਗੁਜ਼ਾਰੇ ਦੀ ਜਿਹੜੀ ਚੀਜ਼ ਸਾਨੂੰ ਲੋੜ ਆ ਉਸ ਚੀਜ਼ ਨੂੰ ਅਸੀਂ ਖਰੀਦ ਸਕੀਏ, ਅਸੀਂ ਇੰਨੇ ਕੈਪੇਬਲ ਹੋਈਏ। ਮੁਫਤ ਨਹੀਂ ਆ, ਇਹ ਲੋਕਾਂ ਦਾ ਹੀ ਪੈਸਾ, ਲੋਕਾਂ ਦਾ ਹੀ ਪੈਸਾ ਤੇ ਲੋਕਾਂ ਤੇ ਹੀ ਇਹਦੀ ਇਨਵੈਸਟਮੈਂਟ ਹੋਈ। ਮੈਂ ਨਾ ਪਿਛਲੇ ਦਿਨੀ ਜੋ ਸਾਬਕਾ ਚੇਅਰਮੈਨ ਨੇ PSPCL ਦੇ, ਉਹਨਾਂ ਦੀ ਇੰਟਰਵਿਊ ਕੀਤੀ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਕਿਸਾਨਾਂ ਨੂੰ ਬਿਜਲੀ ਮੁਫਤ ਦਿੱਤੀ ਜਾ ਰਹੀ ਆ ਉਹਦਾ ਪੈਸਾ ਪੰਜਾਬ ਸਰਕਾਰ 6000 ਕਰੋੜ ਰੁਪਈਆ ਜਿਹੜੀ ਪੇ ਕਰਦੀ ਆ PSPCL ਨੂੰ। ਮਤਲਬ ਉਹ ਕਿਸੇ ਹੋਰ ਟੈਕਸ 'ਚੋਂ ਪੈਸਾ ਲੈ ਕੇ ਪੰਜਾਬ ਸਰਕਾਰ ਉਸ ਪੈਸੇ ਨੂੰ ਇਕੱਤਰ ਕਰਕੇ ਬਕਾਇਦਾ PSPCL ਨੂੰ ਦਿੰਦੀ ਆ। ਮਤਲਬ ਇੱਧਰਲੇ ਹੱਥ ਨਾਲ ਆਪਾਂ ਮੁਫਤ ਚੀਜ਼ ਦੇ ਰਹੇ ਹਾਂ, ਸਬਸਿਡੀ ਦੇ ਰਹੇ ਹਾਂ, ਤੇ ਦੂਜੇ ਪਾਸੋਂ ਸਾਰੇ ਲੋਕਾਂ ਤੋਂ ਉਹ ਪੈਸਾ ਇਕੱਤਰ ਕੀਤਾ ਜਾ ਰਿਹਾ। ਮੈਂ ਤਾਂ ਤੁਹਾਨੂੰ ਉਹੀ ਤਾਂ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਕਿ ਜਿਹੜੀ ਅਕਾਲੀ ਦਲ ਦੀ ਸਰਕਾਰ ਹੁਣ ਤੱਕ ਪੰਜਾਬ 'ਚ ਰਹੇਗੀ, ਜਿਹੜੀ ਕਾਂਗਰਸ ਦੀ ਰਹੇਗੀ, ਪੰਜਾਬ ਖਤਮ ਹੀ ਇਹਨਾਂ ਦੇ ਪੈਰਾਂ ਤੋਂ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਦਿੱਲੀ ਦੇ ਵਿੱਚ ਜਿਹੜੀਆਂ ਐਗਜ਼ਾਮਪਲਸ ਸੈੱਟ ਕੀਤੀਆਂ ਹੋਈਆਂ ਨੇ ਉਹ ਆਪਣੇ ਆਪ ਦੇ ਵਿੱਚ ਰਿਕਾਰਡ ਉਹਨਾਂ ਨੇ ਕਾਇਮ ਕੀਤਾ ਤੇ ਉਹ ਬੋਲਦੀਆਂ ਨੇ। ਸੋ ਲੈਟਸ ਵੇਟ ਫॉर ਕਿ ਜਿਹੜਾ ਟਾਈਮ ਰਹਿ ਗਿਆ 7 ਮਹੀਨਿਆਂ ਦਾ ਸਾਰਾ ਕੁਝ ਸਾਹਮਣੇ ਆ ਜਾਣਾ। ਹਜੇ ਤਾਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਈ ਤੇ ਆਪਾਂ ਪਹਿਲਾਂ ਹੀ ਜਿਹੜੀਆਂ ਇਹ ਪਲੱਸ ਮਾਈਨਸ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਇਹ ਨਹੀਂ ਕਰ ਸਕਦੇ। ਪਰ ਮੈਂ ਇੱਕ ਗੱਲ ਦਾਅਵੇ ਨਾਲ ਫਿਰ ਮੈਂ ਦੁਬਾਰਾ ਰਿਪੀਟ ਕਰਦੇ ਹਾਂ ਕਿ ਅੱਜ ਤੱਕ ਇਹਨਾਂ ਤੋਂ ਸਕੂਲ ਇੱਥੇ ਨਹੀਂ ਬਣੇ, ਉੱਥੇ ਸਕੂਲ ਤੁਸੀਂ ਦਿੱਲੀ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਹਸਪੀਟਲ ਇੱਥੇ ਨਹੀਂ ਬਣੇ, ਤੁਸੀਂ ਦਿੱਲੀ ਦੇ ਵਿੱਚ ਹਸਪੀਟਲ ਚੈੱਕ ਕਰ ਸਕਦੇ ਹੋ। 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ ਦਿੱਲੀ ਦੇ ਵਿੱਚ ਜ਼ੀਰੋ ਆਉਂਦਾ ਹੈ। ਉੱਥੇ ਮੈਨੇਜਮੈਂਟ ਜਦੋਂ ਬੋਲਦੀ ਹੈ ਤਾਂ ਵਾਈ ਨਾਟ ਇਨ ਪੰਜਾਬ। ਮੈਨੂੰ ਲੱਗਦਾ ਕਿ ਇਹਨਾਂ ਸਵਾਲਾਂ ਦਾ ਕਾਰਨ ਇਹ ਹੋ ਜਾਂਦਾ ਹੈ ਕਿ ਪੰਜਾਬ ਦੇ ਲੋਕ ਇੱਕ ਵਾਰੀ ਧੋਖਾ ਖਾ ਚੁੱਕੇ ਆ। ਪੰਜਾਬ ਦੇ ਲੋਕਾਂ ਨੇ 5 ਸਾਲ ਉਸ ਚੀਜ਼ ਨੂੰ ਹੰਢਾਇਆ ਕਿ ਉਹਨਾਂ ਨੇ ਇੱਕ ਗਲਤ ਪਾਰਟੀ ਦੀ ਚੋਣ ਕੀਤੀ ਤਾਂ ਉਸ ਤੋਂ ਬਾਅਦ ਉਸ ਚੀਜ਼ ਨੂੰ ਭੁਗਤਿਆ ਵੀ 5 ਸਾਲ ਭੁਗਤੇ, ਕਿਉਂਕਿ ਸਾਡੇ ਕੋਲੇ ਰੀਕਾਲ ਦੀ ਆਪਸ਼ਨ ਨਹੀਂ ਹੈ, ਸਾਡੇ ਕੋਲੇ ਵਾਪਸ ਬੁਲਾਉਣ ਦੀ ਜਿਹੜੀ ਆਪਸ਼ਨ ਹੈ ਉਹ ਹਜੇ ਸੰਵਿਧਾਨਕ ਤੌਰ ਤੇ ਸਾਡੇ ਹੱਥ ਦੇ ਵਿੱਚ ਨਹੀਂ ਹੈ। ਆਖਰੀ ਸਵਾਲ ਤੁਹਾਨੂੰ ਕਰ ਰਿਹਾ, ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ? ਪੰਜਾਬ ਦੇ ਦੇਖੋ ਸਾਰੇ ਮੇਰੇ ਬਜ਼ੁਰਗ, ਮੇਰੇ ਵੀਰ, ਸਾਰੇ ਕਿਸਾਨ, ਮਤਲਬ ਹਰ ਉਸ ਵਰਗ ਦੇ ਲੋਕ ਨੇ ਤੇ ਮੈਂ ਬਤੌਰ ਪੰਜਾਬ ਦੀ ਧੀ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਇਸ ਵਾਰੀ ਦਾ ਮੌਕਾ ਸਾਡੇ ਸਾਰੇ ਕੋਲ ਆ ਕਿ ਡਟ ਕੇ ਆਪਾਂ ਇਕੱਠੇ ਹੋ ਕੇ ਇਕਜੁੱਟ ਆਉਣ ਵਾਲਾ ਜਿਹੜਾ 22 ਦਾ ਸਮਾਂ ਸੰਭਾਲੀਏ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈਏ ਔਰ ਇਹਨਾਂ ਕਰਪਟ ਪਾਰਟੀਆਂ ਨੂੰ, ਕਰਪਟ ਲੀਡਰਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕਰੀਏ। ਸੋ ਇਹ ਸਨ ਪ੍ਰੋਫੈਸਰ ਬਲਜਿੰਦਰ ਕੌਰ ਜੋ ਕਿ ਆਮ ਆਦਮੀ ਪਾਰਟੀ ਤੋਂ ਵਿਧਾਇਕ ਨੇ ਤਲਵੰਡੀ ਸਾਬੋ ਤੋਂ। ਇਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜੋ ਏਜੰਡੇ ਨੇ, ਜਿਨ੍ਹਾਂ ਏਜੰਡਿਆਂ ਦੇ ਉੱਪਰ 2022 ਦੀ ਚੋਣ ਲੜੀ ਜਾਣੀ ਹੈ, ਸਿਸਟਮ ਉਹੀ ਹੋਊਗਾ ਜਿਹੜਾ ਦਿੱਲੀ ਦੇ ਵਿੱਚ ਇਹਨਾਂ ਵੱਲੋਂ ਜੋ ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਜੋ ਇੱਕ ਸੈਟਅਪ ਦਿੱਲੀ ਦੇ ਵਿੱਚ ਦਿੱਤਾ ਗਿਆ ਉਹੀ ਸੈਟਅਪ ਪੰਜਾਬ ਦੇ ਵਿੱਚ ਦੇਣ ਦੀ ਗੱਲ ਇਹਨਾਂ ਵੱਲੋਂ ਕਹੀ ਜਾ ਰਹੀ ਹੈ।
ਪਰ ਕੀ ਹੁੰਦਾ ਹੈ, ਕਿਵੇਂ ਹੁੰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ, क्योंकि वोट का अधिकार लोगों के हत्थ है, लोगों ने वोट देनी है, किस पार्टी नूं दिंदे है, किस आधार पर दिंदे है, ये देखने वाली गल होएगी। जुड़े रहो इंडोस टीवी आस्ट्रेलिया नाल। धन्यवाद। आम आदमी पार्टी के उपर जिहड़े लोग किस तरह विश्वास कर सकते हैं जिहड़े कि पहलां ही कांग्रेस तो धोखा खा चुके। ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਹੈ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦਾ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਅਦ ਸਭ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤਾ ਤਾਂ ਵੋਟ ਪਾ ਦਿਓ। आम आदमी पार्टी नूं पहली वारी जिहड़ा पंजाब दे विचों बड़ा वड्डा मान सत्कार मिलिया, जिहड़े कैंडीडेट खड़े होए उन्हां नूं जिताया, विधान सभा दे विच भेजिया, तुसीं भी उन्हां दे विचों एक सी। ते इह कमियां जिहड़ियां कित्थे रहियां कि जिताए होए MLA आपस दे विच प्रॉपर तरीके नाल कोआर्ਡੀਨੇਟ नहीं कर सके, उन्हां दी आपसी सहमति नहीं बन सकी, विचारां दा किते मतभेद होया, खुद मुख्तियारी की गल चली, एक धड़ा वखरा होया, वखरा हो के उन्हें अपनी जी अलग सोच नाल सारा पंजाब दे विच काम करना शुरू किया। ये गलती कित्थे समझ लो, कित्थे कमी रही है? ये कमियां हर किसी पार्टी दे विच पर वो उजागर नहीं होंदियां इन्नियां। द रीजन भी कि आम आदमी पार्टी नूं लोग दिलों प्यार करते हैं, दिलों सत्कार करते हैं, दिलों अपनियां भावनावां दे नाल आम आदमी पार्टी नूं पंजाब दे लोकां ने सिरजिया है। पंजाब के लोगों ने इत्थों तक बांह फड़ के मेन ओपोजिशन च बड़े थोड़े टाइम च बिठाया, जिहड़ा अपने आप दे विच इतिहास आ। ते बाकी जिहड़े लोग खुद मुख्तियारियां की गल करते सी, मैनूं लगदा वो आम आदमी पार्टी लिए शायद बने ही नहीं सी, ते वो तां अपने सैल्फ सेंटर्ड पीपल सीगे जिहड़े आए ते जिहड़े अपने मतलब लिए चले। आम आदमी पार्टी जो होंद दे विच आउंदी है, एक अंदोलन दे विचों अन्ना हज़ारे का अंदोलन है, उहदे विचों ये सारी मूवमेंट खड़ी हुंदी है। अरविंद केजरीवाल अपने आप को स्टैंड करते, एक पार्टी बनाउंदे आ, पंजाब दे विच भी उहदा जिहड़ा सिस्टम शुरू हुंदा ते एक रेवोल्यूशन, पोलीटिकल रेवोल्यूशन की गल की जाती सी कि पोलीटिकल जिहड़ा एक चेंज लैके आएगी पार्टी। सो ये किते ना किते तुहानूं नहीं लगदा कि जिहड़ा वो बदलाव की गल सी दूजियां पार्टियां चों इन्हां लोकां नूं लैणा जां जिहड़े होर लीडर भी हुण भी लए जा रहे हैं उन्हां लीडर नूं लैणा, ये किते ना किते जायज़ नहीं है? मैं एक गल समझदी हां जी कि चाहे वो अकाली दल है चाहे वो कांग्रेस है, तो ਜ਼ਰੂਰੀ नहीं कि उन्हां पार्टियां दे विच जिहड़े लोग बैठे ने वो सारे ही करप्ट ने। तो बहुत चंगे ईमानदार छवि वाले लोग भी उन्हां पार्टियां दे विच एग्जिस्ट कर रहे हैं। ठीक है, उन्होंने प्लेटफॉर्म नहीं मिलिया, उन्होंने पार्टी नहीं मिली, उन्होंने नहीं सिस्टम मिलिया, तो उन्हां पार्टियां दे नाल लगातार घोल मथोल हुंदे मतलब इत्थों तक पहुँच गए ने। सत श्री अकाल जी, तुसी देख रहे हो इंडोस टीवी आस्ट्रेलिया ते मैं हाँ गुरइकबाल सिंह। पंजाब की सियासत की गल करिए तो पंजाब की सियासत एक बार पूरी तरह नाल सरगर्म, चाहे हजे विधान सभा इलैक्शन का टाइम जिहड़ा थोड़ा दूर है, पर एक बार जिहड़ी सियासत दे विच पूरी गर्मी आ चुकी है। क्योंकि जिस तरीके नाल केजरीवाल साहब दिल्ली तो चल के पंजाब दे विच आउंदे आ ते पंजाब दे विच आके उन्होंने सियासत के माहौल नूं पूरी तरह नाल गर्म कर दिता। जदों वो 300 यूनिट की गल करते हैं कि हर एक वर्ग नूं पंजाब दे विच 300 यूनिट जिहड़ी बिजली आ मुफ्त दित्ती जाऊगी। सो अज इसे विषय ते गल करांगे, पंजाब की सियासत ते गल करांगे, आम आदमी पार्टी वालों कीतियां जाण वालियां चोण गतिविधियां ते गल करांगे। साडे नाल मौजूद ने प्रोफैसर बलजिंदर कौर जी जो कि विधायक ने तलवंडी साबो तो आम आदमी पार्टी के, उन्हों का स्वागत करते हैं। स्वागत है जी तुहाडा इंडोस टीवी आस्ट्रेलिया। थैंक यू सर। बलजिंदर कौर जी, जिस तरीके नाल केजरीवाल साहब पंजाब आउंदे आ, एक मैं समझदा कि अचनचेत एक प्रोग्राम बनता है, तो उस प्रोग्राम दौरान चंडीगढ़ आके एक प्रैस कॉन्फ्रेंस करके एक वड्डा ऐलान करके वापस जाना, ये एक मतलब इस चीज़ नूं पहला प्लैन आउट किया गया सी जां एक जल्दी दे विच लिया गया फैसला? क्योंकि ये भी कहा जा रहा है कि कांग्रेस ने इस चीज़ का ऐलान करना सी ते उस तो पहला ही जिहड़ा केजरीवाल साहब आके इस ऐलान नूं करके चले जाते हैं। नहीं, वैसे तो देखो 4.5 सालों तो पंजाब के लोग कांग्रेस नूं देख रहे थे कि कांग्रेस
ਸਰਕਾਰ ਨੇ ਬਹੁਤ ਵੱਡੇ ਵਾਅਦੇ ਕੀਤੇ ਸੀ ਕਿ ਜਦੋਂ ਸਰਕਾਰ ਬਣਾਉਣੀ ਸੀਗੀ, ਤੇ ਜਿੱਥੇ ਵਾਅਦਿਆਂ ਦੀ ਲਿਸਟ ਆਈ ਸੀਗੀ, ਵਾਅਦਿਆਂ ਦੀ ਲਿਸਟ ਦੇ ਵਿੱਚ ਕਰਜ਼ੇ ਮਾਫੀ ਦੀ ਗੱਲ ਹੋਈ, ਘਰ ਨੌਕਰੀ ਦੀ ਗੱਲ ਹੋਈ, ਤੇ ਜਾਂ ਫਿਰ ਜਿਹੜੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਆ ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਹੋਈ। ਤਾਂ ਉਹਦੇ 'ਚ ਇੱਕ ਵਾਅਦਾ ਇਹ ਵੀ ਕੀਤਾ ਸੀਗਾ ਕਿ ਕਾਂਗਰਸ ਦੀ ਸਰਕਾਰ ਬਣਦਿਆਂ ਅਸੀਂ ਮਤਲਬ ਜਿਹੜੇ ਅਕਾਲੀ ਦਲ ਵੇਲੇ ਪ੍ਰਾਈਵੇਟ ਥਰਮਲਾਂ ਦੇ ਨਾਲ ਸਮਝੌਤੇ ਹੋਏ ਨੇ ਸਾਰੇ ਦੇ ਸਾਰੇ ਰਿਵਾਈਜ਼ ਕਰਕੇ ਪੰਜਾਬ ਨੂੰ ਅਸੀਂ ਸਸਤੀ ਬਿਜਲੀ ਦੇਵਾਂਗੇ। ਤੇ ਉਹ ਵਾਅਦਾ ਜਿਹੜਾ ਇੱਕ ਪ੍ਰਾਇੋਰਟੀ ਬੇਸਿਸ ਤੇ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ, ਤੇ ਪੰਜਾਬ ਦੇ ਲੋਕਾਂ ਨੇ ਇੰਨਾ ਮਾਣ ਦਿੱਤਾ ਕੈਪਟਨ ਸਰਕਾਰ ਨੂੰ ਕਿ ਇਹਨਾਂ ਨੂੰ ਜਿਤਾ ਕੇ ਇਹਨਾਂ ਨੂੰ ਕੁਰਸੀ ਤੇ ਬਿਠਾ ਦਿੱਤਾ। ਪਰ ਅਫਸੋਸ ਇਸ ਗੱਲ ਦਾ ਕਿ 4.5 ਸਾਲ ਬੀਤ ਗਏ। ਕਹਿਣ ਦਾ ਮਤਲਬ ਸੁਨੀਲ ਜਾਖੜ ਜਿਹੜੇ ਉਸ ਵੇਲੇ ਲੀਡਰ ਆਫ ਆਪੋਜੀਸ਼ਨ ਹੋਇਆ ਕਰਦੇ ਸੀਗੇ, ਤਾਂ ਲੀਡਰ ਆਫ ਆਪੋਜੀਸ਼ਨ ਹੋਣ ਦੇ ਨਾਂ ਤੇ ਨਾ ਮੈਨੂੰ ਯਾਦ ਆਈ ਰਿਮੈਂਬਰ ਕਿ ਜਦੋਂ ਕਹਿੰਦੇ ਹੁੰਦੇ ਸੀ ਕਿ 3500 ਕਰੋੜ ਦਾ ਘਟਾਲਾ ਹੈਗਾ ਪ੍ਰਾਈਵੇਟ ਥਰਮਲਾਂ ਦੇ ਨਾਲ ਹੋਇਆ। 3500 ਕਰੋੜ ਹੁੰਦਾ ਕਾਂਗਰਸ ਸਰਕਾਰ ਵੇਲੇ ਜਾ ਕੇ ਉਹ 600 ਕਰੋੜ ਦਾ ਹੋ ਗਿਆ। ਮਤਲਬ ਹਾਲੇ ਤੱਕ ਉਹਨੂੰ ਰਿਵਾਈਜ਼ ਕਰਨ ਦੀਆਂ ਗੱਲਾਂ, ਉਸ ਕੰਟਰੈਕਟ ਨੂੰ ਰੱਦ ਕਰਨ ਦੀਆਂ ਗੱਲਾਂ ਬਹੁਤ ਕੋਹਾਂ ਦੂਰ ਰਹਿ ਗਈਆਂ। ਤੇ ਪੰਜਾਬ ਦੇ ਲੋਕ ਜਿੱਥੇ ਕਰਜ਼ੇ ਤੋਂ ਦੁਖੀ, ਪੰਜਾਬ ਦੇ ਲੋਕ ਜਿੱਥੇ ਸਾਡੇ ਕਿਸਾਨ ਲਗਾਤਾਰ ਬਾਰਡਰਾਂ ਤੇ ਬੈਠੇ ਨੇ, ਧਰਨੇ ਮੁਜ਼ਾਹਰੇ ਕਰ ਰਹੇ ਨੇ, ਬਿਜਲੀ ਦੇ ਬਿੱਲਾਂ ਤੋਂ ਪੰਜਾਬ ਦਾ ਬੱਚਾ ਚਾਹੇ ਉਹ ਕਿਸੇ ਵੀ ਵਰਗ ਨੂੰ ਬਿਲੋਂਗ ਕਰਦਾ ਹੋਵੇ, ਉਹ ਇੰਨਾ ਕੁ ਸਤਾਇਆ ਹੋਇਆ ਸੀ ਇਸ ਸਰਕਾਰ ਦਾ ਕਿ ਅਰਵਿੰਦ ਕੇਜਰੀਵਾਲ ਦੇਖ ਰਹੇ ਸੀ ਲਗਾਤਾਰ ਕਿ ਪੰਜਾਬ ਦੇ ਨਾਲ ਕਿਸ ਤਰੀਕੇ ਦੇ ਨਾਲ ਜਿਹੜੀ ਕੈਪਟਨ ਅਮਰਿੰਦਰ ਦੀ ਸਰਕਾਰ ਉਹ ਵਧੀਕੀਆਂ ਕਰ ਰਹੀ ਹੈ। ਤੇ ਇੱਕ ਵੱਡਾ ਫੈਸਲਾ, ਇਹਨੂੰ ਇਹ ਨਹੀਂ ਕਹਿ ਸਕਦੇ ਕਿ ਅਚਨਚੇਤ, ਤਾਂ ਇਹ ਤਾਂ ਪੰਜਾਬ ਦੇ ਲੋਕਾਂ ਦੀ ਮੰਗ ਆ। ਪੰਜਾਬ ਇਹ ਚਾਹੁੰਦਾ ਆ ਕਿ ਸਾਨੂੰ ਸਸਤੀ ਬਿਜਲੀ ਚਾਹੀਦੀ ਆ, ਸਾਨੂੰ ਉਹ ਸਰਕਾਰ ਚਾਹੀਦੀ ਹੈ ਜਿਹੜੀ ਸਾਨੂੰ ਬਿਜਲੀ ਦੇ ਬਿੱਲ ਸਾਡੇ ਘੱਟ ਕਰ ਸਕੇ। ਇੱਕ ਹੋਰ ਬੜੀ ਵੱਡੀ ਇੱਥੇ ਗੱਲ, ਜਿਹੜਾ ਸਵਾਲ ਜ਼ਿਹਨ ਦੇ ਵਿੱਚ ਆਉਂਦਾ ਕਿ ਕਾਂਗਰਸ ਸਰਕਾਰ ਜਦੋਂ ਲਾਸਟ ਟਾਈਮ ਸੱਤਾ ਦੇ ਵਿੱਚ ਆਉਂਦੀ ਆ, ਬੜੇ ਵੱਡੇ ਵਾਅਦੇ ਕੀਤੇ ਗਏ, ਸੌਹਾਂ ਵੀ ਖਾਧੀਆਂ ਗਈਆਂ, ਹੋਰ ਵੀ ਜਿਹੜੇ ਬਹੁਤ ਸਾਰੇ ਦਿਲ ਲੁਭਾਵੇਂ ਲੋਕਾਂ ਨੂੰ ਆਫਰ ਹੈ ਜਿਹੜੇ ਉਹਨਾਂ ਦੇ ਸਾਹਮਣੇ ਰੱਖੇ ਗਏ। ਸੋ ਕਿਤੇ ਨਾ ਕਿਤੇ ਉਹਨਾਂ ਸਾਰੇ ਆਫਰਸ ਦੇ ਵਿੱਚੋਂ ਬਹੁਤ ਘੱਟ ਲੋਕਾਂ ਨੂੰ ਜਿਹੜਾ ਫਾਇਦਾ ਪਹੁੰਚਿਆ ਇਸ ਪੂਰੀ ਸਰਕਾਰ ਵੇਲੇ। ਹੁਣ 4.5 ਸਾਲ ਬੀਤਣ ਦੇ ਬਾਅਦ ਸਰਕਾਰ ਦੁਬਾਰੇ ਫਿਰ ਉਸੇ ਤਰ੍ਹਾਂ ਦੇ ਆਫਰ ਜਿਹੜੇ ਲੋਕਾਂ ਨੂੰ ਦੇ ਰਹੀ ਆ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ ਆ? ਸੀ ਤੁਸੀਂ ਬਹੁਤ ਜਿਹੜਾ ਸਵਾਲ ਆ ਇਹ ਬਹੁਤ ਸੋਹਣਾ ਕੀਤਾ ਪੁੱਟ ਅਪ, ਤੇ ਬਣਦਾ ਵੀ ਆ, ਕਿਉਂਕਿ ਪੰਜਾਬ ਕਿਸ ਤਰੀਕੇ ਦੇ ਨਾਲ ਆਮ ਆਦਮੀ, ਕਿਉਂਕਿ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਦੁੱਧ ਤੇ ਸੜੇ ਹੋਏ ਆ। ਬਲੀਵ ਕਿਵੇਂ ਕਰੇ ਜੀ? ਦੇਖੋ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਬਲੀਵ ਕਰਨਾ ਪਊਗਾ ਕਿਉਂਕਿ ਆਮ ਆਦਮੀ ਪਾਰਟੀ ਜੇ ਅੱਜ ਦਿੱਲੀ ਦੇ ਵਿੱਚ ਐਗਜ਼ਿਸਟ ਕਰ ਰਹੀ ਆ, ਦਿੱਲੀ 'ਚ ਸਰਕਾਰ ਆ, ਤਾਂ ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਆ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦੇ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਦਲ ਸਾਹਿਬ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤੇ ਤਾਂ ਵੋਟ ਪਾ ਦਿਓ? ਹਮੇਸ਼ਾ ਮਤਲਬ ਇੱਥੇ ਜਿਹੜੇ ਪੰਜਾਬ ਦੇ ਜਿਨ੍ਹਾਂ ਨੇ ਹੁਣ ਤੱਕ ਇੱਥੇ ਰਾਜ ਭਾਗ ਨੂੰ ਸਾਂਭਿਆ, ਇੱਕੋ ਗੱਲ ਮੈਂ ਤਾਂ ਸੁਣਦੀ ਆਈ ਹਾਂ, ਕੰਨਾਂ 'ਚ ਪੈਂਦੀ ਆਈ ਆ ਕਿ 5 ਸਾਲ ਆਹ ਕੰਮ ਤਾਂ ਹੋਏ ਨਹੀਂ, ਆਉਂਦੀ ਵਾਰ ਨੂੰ ਕਰ ਦਿਆਂਗੇ 5 ਸਾਲਾਂ ਨੂੰ ਜੀ। ਸੋ ਆਮ ਆਦਮੀ ਪਾਰਟੀ ਦੀ ਤਾਂ ਉਹ ਲੀਡਰਸ਼ਿਪ ਹੈ, ਆਮ ਆਦਮੀ ਪਾਰਟੀ ਦੀ ਉਹ ਸਰਕਾਰ ਆ, ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹਨੇ ਦਿੱਲੀ 'ਚ ਜੋ ਕਿਹਾ ਉਹ ਕਰਕੇ ਦਿਖਾਇਆ। ਸੋ ਮਤਲਬ ਇੱਕ ਬਹੁਤ ਵੱਡਾ ਵੈਲਿਡ ਪੁਆਇੰਟ ਆ ਕਿ ਪੰਜਾਬ ਕਿਉਂ ਬਲੀਵ ਕਰੇ, ਪੰਜਾਬ ਕਿਵੇਂ ਯਕੀਨ ਕਰੂਗਾ। ਪਰ ਜਿਹੜੀ ਸਰਕਾਰ ਤੀਜੀ ਵਾਰੀ ਬਣ ਗਈ ਹੋਵੇ ਆਪਣੇ ਕੰਮਾਂ ਦੇ ਆਧਾਰ ਤੇ, ਆਪਣੇ ਕੰਮਾਂ ਦੇ ਬੇਸਿਸ ਤੇ, ਜਿਹਨੂੰ ਜਿਸ ਸਰਕਾਰ ਦੇ ਕੰਮਾਂ ਨੂੰ ਦੇਖਣ ਦੇ ਲਈ ਡੈਲੀਗੇਟਸ ਬਾਹਰੋਂ ਆਉਂਦੇ ਹੋਣ, ਕਾਫਲਿਆਂ ਦੇ ਕਾਫਲੇ ਤੁਰੇ ਆਉਂਦੇ ਹੋਣ ਕਿ ਅਸੀਂ ਜਾ ਕੇ ਦੇਖੀਏ ਕਿ ਅਰਵਿੰਦ ਕੇਜਰੀਵਾਲ ਦੇ ਸਕੂਲ ਕਿਹੋ ਜਿਹੇ ਨੇ, ਅਸੀਂ ਜਾ ਕੇ ਦੇਖੀਏ ਅਰਵਿੰਦ ਕੇਜਰੀਵਾਲ ਦੇ ਦਿੱਲੀ 'ਚ ਜਿਹੜੇ ਮੁਹੱਲਾ ਕਲੀਨਿਕ ਚੱਲਦੇ ਨੇ ਉਹ ਕਿਹੋ ਜਿਹੇ ਨੇ। ਸੋ ਜਦੋਂ ਬਾਹਰੋਂ ਡੈਲੀਗੇਟਸ ਵਰਲਡ ਵਾਈਡ ਰਿਕਾਰਡ ਬੋਲਣ ਲੱਗ ਜਾਂਦੇ ਨੇ ਨਾ, ਤਾਂ ਮੈਨੂੰ ਲੱਗਦਾ ਜਿਹੜੀਆਂ ਸ਼ੱਕ ਸ਼ੁਬਿਧਾ ਨੇ ਉਹ ਫਿਰ ਸਾਰੀਆਂ ਜਾ ਕੇ ਖਤਮ ਹੋ ਜਾਂਦੀਆਂ ਨੇ। ਤੇ ਮੋਰਓਵਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਨਹੀਂ ਹੈਗੀ ਹਾਲੇ ਤੱਕ। ਮਤਲਬ ਪਿਛਲੀ ਵਾਰੀ ਕੁਝ ਕਮੀਆਂ ਰਹੀਆਂ ਜਿਹਦੇ ਕਰਕੇ ਨਹੀਂ ਬਣ ਸਕੀ, ਤੇ ਪੰਜਾਬ ਇੱਕ ਅਲਟਰਨੇਟ ਲੱਭ ਰਿਹਾ, ਤੇ ਜੇ ਅਲਟਰਨੇਟ ਕਿਸੇ ਰੂਪ ਦੇ ਵਿੱਚ ਮਿਲ ਰਿਹਾ ਦੈਟ ਇਜ਼ ਓਨਲੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ।
ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਇਹ ਕਿੱਥੇ ਕਮੀ ਰਹੀ ਹੈ? ਜੇ ਪਾਰਟੀ 'ਚ ਥੋੜ੍ਹੀਆਂ ਬਹੁਤੀਆਂ ਉਣਤਾਈਆਂ ਰਹੀਆਂ ਨੇ ਜਾਂ ਬਾਰ-ਬਾਰ ਪੁਆਇੰਟ ਆਉਂਦਾ, ਖੁਦ ਮੁਖਤਿਆਰੀ ਦਾ ਪੁਆਇੰਟ ਉੱਠਿਆ, ਵਾਟਐਵਰ, ਹੈ ਨਾ, ਤਾਂ ਉਹ ਸਾਰੀਆਂ ਚੀਜ਼ਾਂ ਇਹ ਨੇ ਕਿ ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ ਸੀ ਜਿਹਦੀ ਉਮਰ ਬਹੁਤ ਛੋਟੀ ਸੀ। ਬੜੀ ਛੋਟੀ ਉਮਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੇ ਮੇਨ ਆਪੋਜੀਸ਼ਨ ਦੇ ਵਿੱਚ ਬਿਠਾਇਆ, ਇੰਨਾ ਕੁ ਮਾਣ ਦਿੱਤਾ ਕਿ ਮੈਂ ਪੰਜਾਬ ਦੇ ਵਾਸੀਆਂ ਦਾ ਬਾਰ-ਬਾਰ ਜਿਹੜਾ ਦਿਲੋਂ ਧੰਨਵਾਦ ਕਰਦੀ ਹਾਂ, ਹੈ ਨਾ। ਪਰ ਉਹਦੇ ਬਾਵਜੂਦ ਕਿ ਕੁਝ ਕਮੀਆਂ ਰਹੀਆਂ ਜਿਹੜੀ ਬਾਰ-ਬਾਰ ਗੱਲ ਨਿਕਲ ਕੇ ਆਉਂਦੀ ਆ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ ਨੇ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦਾ ਰੀਜ਼ਨ ਬੀਇੰਗ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜ੍ਹੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ, ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ ਗਏ। ਇਹਦੇ ਵਿੱਚ ਇੱਕ ਸਵਾਲ, ਫਿਰ ਇਸੇ 'ਚੋਂ ਇੱਕ ਸਵਾਲ ਖੜਾ ਹੁੰਦਾ ਕਿ ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ, ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ, ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ, ਇੱਕ ਵੱਖਰਾ ਜਿਹੜਾ ਬਦਲਾਅ, ਰਾਜਨੀਤਿਕ ਜਿਹੜਾ ਸਿਸਟਮ ਆ ਉਹਦੇ ਵਿੱਚ ਬਦਲਾਅ ਆਊਗਾ। ਸੋ ਇਸ ਬਦਲਾਅ ਦੇ ਤਹਿਤ ਜਿਹੜੇ ਲੀਡਰ ਇਹਦੇ ਵਿੱਚ ਐਡ ਆਨ ਕੀਤੇ ਗਏ ਉਹ ਦੂਜੀਆਂ ਪਾਰਟੀਆਂ ਤੋਂ ਆਏ ਹੋਏ ਸੀ, ਚਾਹੇ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ, ਅਮਨ ਅਰੋੜਾ ਦੀ ਆਪਾਂ ਗੱਲ ਕਰ ਲਈਏ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਆ ਉਹਨਾਂ ਲੀਡਰਾਂ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਇਹਦੇ 'ਚ ਵੀ ਇੱਕ ਬਹੁਤ ਵੱਡਾ ਪੁਆਇੰਟ ਹੈ ਕਿ ਤੁਸੀਂ ਇਹ ਸਵਾਲ ਕੀਤਾ ਕਿ ਦੂਜੀਆਂ ਪਾਰਟੀਆਂ ਤੋਂ ਕਿਉਂ ਲੀਡਰ ਲਏ ਜਾ ਰਹੇ ਆ ਜਾਂ ਦੂਜੀਆਂ ਪਾਰਟੀਆਂ ਤੋਂ ਕਿਉਂ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਰਹੇ ਆ। ਜੀ, ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਜੀ, ਇਹ ਜ਼ਰੂਰੀ ਨਹੀਂ ਹੈ ਕਿ ਉਹ ਸਾਰੇ ਮਾੜੇ ਲੋਕ ਆ ਜਿਹੜੇ ਉਹਨਾਂ ਪਾਰਟੀਆਂ ਨਾਲ ਇਨਵੋਲਵਡ ਨੇ ਜਾਂ ਜਿਹੜੇ ਉਹਨਾਂ ਪਾਰਟੀਆਂ ਦੇ ਵਿੱਚ ਸ਼ਮੂਲੀਅਤ ਕਰਦੇ ਆ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਤਾਂ ਆਮ ਆਦਮੀ ਪਾਰਟੀ ਤਾਂ ਹਮੇਸ਼ਾ ਹੀ ਕਹਿੰਦੀ ਹੈ ਕਿ ਜਿਹੜੇ ਲੋਕ ਪੰਜਾਬ ਨੂੰ ਤਤਪਰ ਹੋ ਕੇ, ਪੰਜਾਬ ਨੂੰ ਸਮਰਪਿਤ ਹੋ ਕੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠੇ ਨੇ, ਜੇ ਉਹ ਆਉਣਾ ਚਾਹੁੰਦੇ ਆ ਤਾਂ ਮੋਸਟ ਵੈਲਕਮ ਆ। ਸੋ ਕਹਿੰਦਾ ਮਤਲਬ ਚੰਗੇ ਲੋਕ ਅੱਜ ਚਾਹੇ ਕੋਈ ਵੀ ਪਾਰਟੀ ਹੋਵੇ ਬੈਠੇ ਆ ਉਹਨਾਂ 'ਚ ਇਹ ਨਹੀਂ ਹੈਗਾ ਕਿ ਉਹ ਸਾਰੇ। ਉਹਨਾਂ ਨੂੰ ਪਰਖਣ ਦਾ ਪੈਮਾਨਾ ਕੀ ਹੋਊਗਾ? ਆਮ ਆਦਮੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਕਿਹੜਾ ਪੈਮਾਨਾ ਹੈ ਜਿਹੜਾ ਦੂਜੀਆਂ ਪਾਰਟੀਆਂ ਤੋਂ ਅਗਰ ਕੋਈ ਆਉਣਾ ਚਾਹੁੰਦਾ ਤਾਂ ਵੀ ਉਹਨਾਂ ਨੂੰ ਚੰਗੇ ਤੇ ਮਾੜੇ ਦੀ ਜਿਹੜੀ ਪਰਖ ਆ ਉਹਦੀ ਕੀਤੀ ਜਾ ਸਕੇ? ਕਿਹੜਾ ਪੈਮਾਨਿਆਂ ਤੇ ਉਹਨੂੰ ਪਰਖਿਆ ਜਾਊ? ਪੰਜਾਬ ਨੂੰ ਮੈਂ ਪਹਿਲਾਂ ਹੀ ਗੱਲ ਬੋਲ ਦਿੱਤੀ ਆ ਕਿ ਜੇ ਕੋਈ ਆਪਣੇ ਸੈਲਫ ਇੰਟਰਸਟ ਨੂੰ ਛੱਡ ਕੇ ਪੰਜਾਬ ਨੂੰ ਸਮਰਪਿਤ ਹੋ ਕੇ, ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੋ ਕੇ ਪੰਜਾਬ ਨੂੰ ਇੱਕ ਨਵਾਂ ਪੰਜਾਬ ਬਣਾਉਣ ਦੇ ਲਈ ਆਉਣਾ ਚਾਹੁੰਦਾ ਹੈ ਤਾਂ ਮੋਸਟ ਵੈਲਕਮ ਉਹਦੇ 'ਚ, ਹੈ ਨਾ। ਸੋ ਹੁਣ ਅਗਲੀ ਗੱਲ ਵੱਲ ਵਧਦੇ ਆਪਾਂ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ, ਕਿਸ ਤਰੀਕੇ ਨਾਲ ਜਿਹੜਾ ਇਹਦੀ ਚੋਣ ਕੀਤੀ ਜਾਊਗੀ? ਕੀ ਭਗਵੰਤ ਮਾਨ ਜੀ ਦੇ ਨਾਮ ਦੇ ਉੱਪਰ ਹੀ ਜਿਹੜੀ ਇਹ ਚੋਣ ਹੈ 2022 ਦੀ ਆ ਉਹ ਲੜੀ ਜਾਏ? ਦੇਖੋ, ਉਹ ਦਿਨ ਅਰਵਿੰਦ ਕੇਜਰੀਵਾਲ ਜੀ ਵਿਸ਼ੇਸ਼ ਤੌਰ ਤੇ ਪੰਜਾਬ ਬੇਸਿਕਲੀ ਅੰਮ੍ਰਿਤਸਰ ਦੀ ਧਰਤੀ ਤੇ ਆਏ ਸੀਗੇ, ਜਿਨ੍ਹਾਂ ਨੇ ਇਹ ਅਨਾਉਂਸਮੈਂਟ ਕੀਤੀ ਕਿ ਪੰਜਾਬ ਦਾ ਚਿਹਰਾ ਮਤਲਬ ਸਿੱਖ ਸਮਾਜ ਦੇ ਵਿੱਚ ਹੋਊਗਾ ਤੇ ਬੜੀ ਜਲਦੀ ਜਿਹੜਾ ਆਮ ਆਦਮੀ ਪਾਰਟੀ ਡਿਸਾਈਡ ਕਰਕੇ ਇਹਨੂੰ ਰੱਖੂਗੀ, ਹੈ ਨਾ। ਤੇ ਬਾਕੀ ਬੈਟਰ ਇਹ ਆ ਕਿ ਜਿਹੜਾ ਇਹ ਸਵਾਲ ਬਣਦਾ ਕਿ ਕੌਣ ਹੋਊਗਾ ਜਾਂ ਪਾਰਟੀ ਕਿੱਥੇ ਵਿਚਾਰ ਚਰਚਾ ਚੱਲ ਰਹੀ ਆ, ਤਾਂ ਮੈਂ ਸਮਝਦੀ ਹਾਂ ਕਿ ਇਹ ਜ਼ਿਆਦਾ ਉੱਥੇ ਜਾ ਕੇ ਬੈਟਰ ਆ ਜਿੱਥੇ ਇਹ ਸਵਾਲ ਜਿਹੜਾ ਆ ਪੋਲੀਟੀਕਲ ਅਫੇਅਰ ਕਮੇਟੀ ਨੂੰ ਕੀਤਾ ਜਾਵੇ, ਤਾਂ ਉਹ ਜ਼ਿਆਦਾ ਵਧੀਆ ਦਾ ਆਨਸਰ ਦੇ। ਨਹੀਂ, ਮੇਰੇ ਪੁੱਛਣ ਦਾ ਕਾਰਨ ਇਹ ਸੀ ਕਿ ਤੁਸੀਂ ਇਹ ਮੀਟਿੰਗਸ ਅਟੈਂਡ ਕਰਦੇ ਹੋ, ਤੁਸੀਂ ਮੀਟਿੰਗਸ ਦੇ ਵਿੱਚ ਜਾਂਦੇ ਰਹਿੰਦੇ ਹੋ,
ਤੁਹਾਨੂੰ ਉਨੀ ਕਿ ਜੱਜਮੈਂਟ ਹੋਏਗੀ। ਮੈਂ ਤੁਹਾਨੂੰ ਦੱਸ ਦਿੱਤਾ ਕਿ ਬੜੀ ਜਲਦੀ ਆਮ ਆਦਮੀ ਪਾਰਟੀ ਜਿਹੜੀ ਐਤਕੀ ਇਲੈਕਸ਼ਨ ਕੰਟੈਸਟ ਕਰੂਗੀ ਤਾਂ ਫੇਸ ਦੇ ਕੇ ਹੀ ਇਲੈਕਸ਼ਨ ਕੰਟੈਸਟ ਕੀਤੀ ਜਾਊਗੀ। ਸੋ ਹੁਣ ਆਪਾਂ ਜੇ ਤੁਹਾਡੇ ਹਲਕੇ ਦੀ ਗੱਲ ਕਰ ਲਈਏ, ਜਿਹੜੇ ਵੀ ਐਮਐਲਏਸ ਜਿੱਤੇ ਨੇ ਉਹਨਾਂ ਨੂੰ ਸ਼ੋਰ ਹੈਗਾ ਕਿ ਉਹਨਾਂ ਨੂੰ ਉਹਨਾਂ ਦੇ ਹਲਕਿਆਂ ਦੇ ਵਿੱਚੋਂ ਦੁਬਾਰਾ ਫੇਰ ਜਿਹੜੀ ਚੋਣ ਲੜਨ ਵਾਸਤੇ ਜਾਂ ਕੈਂਡੀਡੇਟ ਐਲਾਨਿਆ ਜਾਊਗਾ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹੋਣਗੇ? ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਇਹਦੇ ਵਿੱਚ ਕੋਈ ਸ਼ੱਕ ਸ਼ੁਬੇ ਦਾ ਹੈਗੀ ਹੈ। ਠੀਕ ਹੈ ਨਾ, ਸੋ ਇਹ ਤਾਂ ਮਤਲਬ ਪਤਾ ਨਹੀਂ ਤੁਸੀਂ ਮੈਨੂੰ ਕਿਉਂ ਸਵਾਲ ਕਰ ਦਿੱਤਾ। ਨਹੀਂ, ਮੈਂ ਓਵਰਆਲ ਪੰਜਾਬ ਦੀ ਗੱਲ ਕਰ ਰਿਹਾ, ਮੈਂ ਪਾਰਟਿਕੂਲਰ ਤੁਹਾਡੇ ਹਲਕੇ ਦੀ ਗੱਲ ਨਹੀਂ ਕਰ ਰਿਹਾ, ਮੈਂ ਪੂਰੇ ਪੰਜਾਬ ਦੀ ਗੱਲ ਕਰ ਰਿਹਾ। ਦੇਖੋ, ਇਹਦੇ 'ਚ ਤਾਂ ਫਿਰ ਸਾਰੇ ਬੈਠ ਕੇ ਜਿਹੜੇ ਪਾਰਟੀ ਦੇ ਫੈਸਲੇ ਹੁੰਦੇ ਨੇ, ਵੈਸੇ ਜਿੰਨੇ ਕੁ ਸਾਡੇ ਐਮਐਲਏ ਸਾਥੀ ਰਹੇ ਨੇ ਸਾਰਿਆਂ ਨੇ ਬੜੇ ਪੋਜ਼ਿਟਿਵਲੀ ਤੇ ਬੜੇ ਕੰਸਟਰਕਟਿਵ ਤਰੀਕੇ ਦੇ ਨਾਲ ਪੰਜਾਬ ਦੇ ਹਰ ਮਸਲੇ ਨੂੰ ਵਿਧਾਨ ਸਭਾ ਦੇ ਵਿੱਚ ਪੁੱਟ ਅਪ ਕੀਤਾ ਆ। ਔਰ ਇਸ ਗੱਲ ਦਾ ਮਾਣ ਨਾਲ ਕਹਿ ਸਕਦੇ ਹਾਂ ਕਿ ਜਿੰਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਐਮਐਲਏ ਚੁਣ ਕੇ ਭੇਜੇ ਸੀਗੇ ਤਾਂ ਸਾਰੇ ਦੇ ਸਾਰੇ ਸਾਫ਼ ਛਵੀ ਵਾਲੇ ਨੇ। ਔਰ ਕਦੇ ਕਿਸੇ ਨੇ ਝੂਠੇ ਪਰਚਿਆਂ ਦੀ ਰਾਜਨੀਤੀ ਨਹੀਂ ਕੀਤੀ, ਕਦੇ ਕਿਸੇ ਨੇ ਕਿਸੇ ਤੇ ਕੋਈ ਲਾਈਕ ਕਰਪਸ਼ਨ ਦੀ ਕੋਈ ਰਾਜਨੀਤੀ ਨਹੀਂ ਕੀਤੀ। ਪੰਜਾਬ ਦੇ ਹਰ ਉਸ ਏਜੰਡੇ ਨੂੰ ਰਿਕਾਰਡ ਕਾਇਮ ਕਰਦੇ ਹੋਏ ਜਿੰਨੇ ਅੱਜ ਤੱਕ ਦੂਜੀਆਂ ਪਾਰਟੀਆਂ ਨੇ ਸਵਾਲ ਨਹੀਂ ਕੀਤੇ ਹੋਣੇ, ਸਭ ਤੋਂ ਵੱਧ ਸਵਾਲ ਜੇ ਕਿਸੇ ਨੇ ਵਿਧਾਨ ਸਭਾ 'ਚ ਚੱਕਿਆ ਤਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਉਂਦਾ ਹੈ। ਸੋ ਮਤਲਬ ਮੈਨੂੰ ਨਹੀਂ ਲੱਗਦਾ ਕਿ ਇਹ ਸਵਾਲ ਕਿਤੇ ਜਾ ਕੇ ਕਾਊਂਟ ਹੋਊਗਾ, ਕਿਉਂਕਿ ਹਰ ਐਮਐਲਏ ਨੇ ਆਪਣੀ ਬੈਸਟ ਐਫਰਟ ਕਰਕੇ ਆਪਣੇ ਹਲਕੇ ਦੀ ਹਰ ਉਸ ਮਸਲੇ ਨੂੰ ਵਿਧਾਨ ਸਭਾ 'ਚ ਰੱਖਿਆ। ਜਿਹੜੇ ਐਮਐਲਏਸ ਹੁਣ ਉਸ ਜਦੋਂ ਖਹਿਰਾ ਦੀ ਮੂਵਮੈਂਟ ਚੱਲਦੀ ਆ, ਖਹਿਰਾ ਸਾਹਿਬ ਨੇ ਇੱਕ ਖੁਦ ਮੁਖਤਿਆਰੀ ਦੀ ਗੱਲ ਕੀਤੀ ਸੀ, ਜਿਹੜੇ ਐਮਐਲਏਸ ਉਦੋਂ ਇੱਕ ਵਾਰ ਉਹਨਾਂ ਨਾਲ ਚਲੇ ਗਏ ਸੀ, ਹੁਣ ਦੁਬਾਰਾ ਫੇਰ ਉਹਨਾਂ ਨੇ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ ਦੁਬਾਰਾ। ਮੈਂ ਦੇਖੋ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਚਲੋ ਮਿਸਟੇਕਸ ਹੋ ਗਈਆਂ, ਕਈ ਸਾਥੀ ਚਲੇ ਗਏ ਪਰ ਵਾਪਸ ਵੀ ਆ ਗਏ ਉਹ ਨਾਲ ਦੀ ਨਾਲ ਜਦੋਂ ਉਹਨਾਂ ਨੂੰ ਪਤਾ ਲੱਗਿਆ। ਤੇ ਬਾਕੀ ਇਹ ਜਿਹੜਾ ਫੈਸਲੇ ਹੁੰਦੇ ਆ, ਇਹ ਜਿਹੜੀਆਂ ਸਾਡੀਆਂ ਮੀਟਿੰਗਸ ਹੋਣਗੀਆਂ, ਬੈਠਕਸ ਹੋਣਗੀਆਂ, ਕਿਉਂਕਿ ਹਜੇ ਟਾਈਮ ਬਹੁਤ 7 ਮਹੀਨਿਆਂ ਦਾ ਲੰਬਾ ਪਿਆ, ਤਾਂ ਸਾਰੇ ਸਰਵੇਜ਼ ਹੋਣਗੇ, ਸਰਵੇ ਕੰਟੈਸਟ ਕਰਦੇ ਹੋਏ ਇਸ ਸਾਰੀ ਗਤੀਵਿਧੀ ਨੂੰ ਅੱਗੇ ਵਧਾਇਆ ਜਾਊਗਾ। ਅਗਲੇ 2022 ਦੇ ਇਲੈਕਸ਼ਨ ਵਾਸਤੇ ਤੁਹਾਡੇ ਜਿਹੜੇ ਨਿਸ਼ਾਨੇ ਕੀ ਹੋਣਗੇ ਆਪਣੇ ਹਲਕੇ ਵਾਸਤੇ, ਇਸ ਜੋ ਤਲਵੰਡੀ ਸਾਬੋ ਦਾ ਜੋ ਪੂਰਾ ਏਰੀਆ ਇਹਦੇ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਮੋਟਿਵ ਹੈ ਤੁਸੀਂ ਲੈ ਕੇ ਚੱਲੋਗੇ? ਆਮ ਆਦਮੀ ਪਾਰਟੀ ਦੇਖੋ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਹੀ ਸਮਰਪਿਤ ਆ ਤੇ ਸਮਰਪਿਤ ਹੋ ਕੇ ਅੱਗੇ ਵਧੂਗੀ। ਤੇ ਜਿੱਥੋਂ ਤੱਕ ਏਜੰਡਿਆਂ ਦੀ ਗੱਲ ਆ ਤਾਂ ਸਭ ਤੋਂ ਜਿਹੜਾ ਅਹਿਮ ਮਸਲਾ ਉਹ ਬਿਜਲੀ ਦਾ ਹੈ ਕਿ ਜਿੱਥੇ ਲੋਕਾਂ ਤੋਂ ਬਿਜਲੀ ਦੇ ਬਿੱਲ ਨਹੀਂ ਭਰੇ ਜਾਂਦੇ। ਔਰ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਕਿ ਚਾਹੇ ਉਹ ਨੌਕਰੀਆਂ ਦੀ ਗੱਲ ਕੀਤੀ ਸੀਗੀ, ਚਾਹੇ ਇਹ ਵਾਅਦਾ ਕੀਤਾ ਸੀਗਾ ਕਿ ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਹੈ ਉਹਨਾਂ ਨੂੰ ਅਸੀਂ ਸਜ਼ਾਵਾਂ ਦੇਵਾਂਗੇ, ਉਹ ਆਪਣੇ ਵਾਅਦਿਆਂ ਤੋਂ ਭੁੱਲ ਗਏ ਨੇ, ਮੁਨਕਰ ਹੋ ਗਏ ਨੇ। ਪਰ ਮੈਂ ਇਹ ਕਹਿ ਸਕਦੀ ਹਾਂ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹ ਨਹੀਂ ਪੂਰੇ ਕੀਤੇ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਆ। ਜਿਵੇਂ ਅਸੀਂ ਦਿੱਲੀ ਦੇ ਵਿੱਚ ਐਜੂਕੇਸ਼ਨ ਦੀ ਗੱਲ ਕੀਤੀ ਹੈ, ਦਿੱਲੀ ਦੇ ਵਿੱਚ ਅਸੀਂ ਹਸਪੀਟਲਸ ਦੀ ਗੱਲ ਕੀਤੀ ਹੈ, ਮੁਹੱਲਾ ਕਲੀਨਿਕ ਦੀ ਗੱਲ ਕੀਤੀ ਆ, ਤਾਂ ਜਿਹੜੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਇੱਥੇ ਸੌਹਾਂ ਖਾ ਕੇ ਕਹਿੰਦੇ ਸੀ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰ ਦਿਆਂਗੇ, 4 ਹਫ਼ਤਿਆਂ 'ਚ ਅਸੀਂ ਨਸ਼ਾ ਬੰਦ ਕਰ ਦਿਆਂਗੇ, ਅਸੀਂ ਮਾਫ ਕਰਨਾ ਮੈਂ ਇੱਕ ਸ਼ਬਦ ਬੋਲਣਾ ਭੁੱਲ ਗਈ ਸੀਗੀ ਕਿ ਜਿਹੜਾ ਅਕਾਲੀ ਦਲ ਵੇਲੇ ਜਿਹੜੇ ਮਾਫੀਆ ਚੱਲਦੇ ਸੀ, ਜਿਹੜੇ ਕੈਪਟਨ ਸਰਕਾਰ ਵੇਲੇ ਇਨ ਬਿਨ ਮਾਫੀਏ ਚੱਲਦੇ ਨੇ, ਉਹਨਾਂ ਮਾਫੀਆਂ ਨੂੰ ਪੰਜਾਬ 'ਚੋਂ ਪੂਰੀ ਤਰ੍ਹਾਂ ਦੇ ਨਾਲ ਖਤਮ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅੱਗੇ ਲੈ ਕੇ ਆਉਣਾ ਇਹ ਪਹਿਲਾ ਫਰਜ਼ ਰਹੂਗਾ ਕਿ ਬਿਲਕੁਲ ਟਰਾਂਸਪੇਰੈਂਸੀ ਤੇ ਇਮਾਨਦਾਰੀ ਦੇ ਨਾਲ। ਇੱਕ ਬੜੀ ਮਹੱਤਵਪੂਰਨ ਚੀਜ਼ ਹੈ ਕਿ ਪੰਜਾਬ ਦੇ ਵਿੱਚ ਜੇ ਆਪਾਂ ਮਸਲਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਮਸਲੇ ਹੈ ਜਿਹੜੇ ਰਾਜਨੀਤਿਕ ਪੱਖ ਤੋਂ ਹਾਲੇ ਤੱਕ ਵਿਚਾਰੇ ਨਹੀਂ ਜਾ ਰਹੇ ਹੈ। ਜਿਹਦੇ ਵਿੱਚ ਆਪਾਂ ਗੱਲ ਕਰੀਏ ਸਭ ਤੋਂ ਅਹਿਮ ਮਸਲਾ ਹੈ ਪੰਜਾਬ ਦੇ ਪਾਣੀਆਂ ਦਾ ਮਸਲਾ। ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਭਵਾਨੀਗੜ੍ਹ ਕੋਲੇ ਜਿਹੜਾ ਕੈਮੀਕਲ ਵਾਲਾ ਪਾਣੀ ਹੈ ਜਿਹੜਾ ਉਹ ਟਿਊਬਵੈੱਲ ਦੇ ਵਿੱਚੋਂ ਨਿਕਲਦਾ ਆ ਰਿਹਾ। ਪੰਜਾਬ ਦੀ ਧਰਤੀ ਲਗਾਤਾਰ ਬੰਜਰ ਹੋਣ ਦੇ ਕਿਨਾਰੇ ਆ, ਪਾਣੀ ਲਗਾਤਾਰ ਕੱਢਿਆ ਜਾ ਰਿਹਾ, ਕੈਮੀਕਲਸ ਦਰਿਆਵਾਂ ਦੇ ਵਿੱਚ ਸੁੱਟੇ ਜਾ ਰਹੇ ਨੇ, ਨਹਿਰਾਂ ਦਾ ਪਾਣੀ ਗੰਦਲਾ ਹੋ ਰਿਹਾ। ਸੋ ਇਹ ਜਿਹੜੀ ਰਾਜਨੀਤਿਕ ਤੌਰ ਤੇ ਇਹਨਾਂ ਵਿਸ਼ਿਆਂ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ, ਬੇਰੁਜ਼ਗਾਰੀ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ? ਮੈਂ ਇਸ ਗੱਲ ਦਾ ਮੈਂ ਜਵਾਬ ਜਿਹੜਾ ਦੇਣਾ ਚਾਹੁੰਦੀ ਹਾਂ ਕਿ ਮੈਨੂੰ ਪਹਿਲੀ ਗੱਲ ਤਾਂ ਪੂਰਾ ਪੰਜਾਬ ਇਸ ਗੱਲ ਨੂੰ ਜਾਣਦਾ ਕਿ ਜੇ ਪੰਜਾਬ ਦੇ ਪਾਣੀਆਂ ਦਾ ਸੌਦਾ ਕਿਸੇ ਨੇ ਕੀਤਾ ਤਾਂ ਕਿਸੇ ਤੇ ਅੱਖੋਂ ਪਰੋਖੇ ਨਹੀਂ ਹੈਗਾ। ਉਹਦੇ 'ਚ ਕਿਹਦਾ ਯੋਗਦਾਨ ਆ ਉਹਨੂੰ ਕੋਈ ਭੁੱਲ ਨਹੀਂ ਸਕਦਾ। ਕੈਪਟਨ ਅਮਰਿੰਦਰ ਤੋਂ ਲੈ ਕੇ ਬਾਦਲ ਪਰਿਵਾਰ ਤੋਂ ਲੈ ਕੇ ਪੰਜਾਬ ਅੱਜ ਇਸ
ਰੁੱਖ ਤੇ ਪਹੁੰਚ ਗਿਆ ਕਿ ਸਾਡਾ ਕਿਸਾਨ, ਸਾਡਾ ਅੰਨਦਾਤਾ ਜਿਹੜਾ ਸਾਨੂੰ 2 ਵੇਲੇ ਰੋਟੀ ਦਿੰਦਾ, ਉਹਨੂੰ ਵੀ ਮਜਬੂਰ ਕਰ ਦਿੱਤਾ ਬਾਰਡਰਾਂ ਤੇ ਬੈਠਣ ਦੇ ਲਈ। ਔਰ ਪੰਜਾਬ ਦਾ ਯੂਥ, ਪੰਜਾਬ ਦੀ ਜਵਾਨੀ ਇਹਨਾਂ ਲੋਕਾਂ ਨੇ ਨਸ਼ੇ ਦੇ ਵਿੱਚ ਬਰਬਾਦ ਕਰ ਦਿੱਤੀ। ਔਰ ਜਦੋਂ ਤੱਕ ਨੌਕਰੀਆਂ ਦੇਣ ਦੀ ਗੱਲ ਆਉਂਦੀ ਸੀਗੀ ਤਾਂ ਇਹ ਪੂਰੇ ਪੰਜਾਬ ਦੇ ਉਸ ਮੁੰਡੇ ਕੁੜੀਆਂ ਨੂੰ ਭੁੱਲ ਗਏ। ਔਰ ਜਿਹੜੇ ਅੱਜ ਲਗਾਤਾਰ ਮੋਤੀ ਮਹਿਲ ਦਾ ਘਰਾਓ ਕਰਦੇ ਹੋਏ ਸਿਰ 'ਚ ਡੰਡੇ ਖਾ ਰਹੇ, ਉਹ ਯਾਦ ਨਹੀਂ ਕੈਪਟਨ ਅਮਰਿੰਦਰ ਨੂੰ ਇਹ ਨੌਕਰੀਆਂ ਦੇ ਰਹੇ ਨੇ ਆਪਣੇ MLA, ਆਪਣੇ MPਆਂ ਦੇ ਮੁੰਡੇ ਕੁੜੀਆਂ ਨੂੰ। ਸੋ ਕਹਿਣ ਦਾ ਮਤਲਬ ਕਿ ਅੱਜ ਜੇ ਪੰਜਾਬ ਖੋਖਲਾ ਹੋ ਗਿਆ, ਪੰਜਾਬ 'ਚ ਅੱਜ ਜੇ ਰੱਜ ਕੇ ਮਾਫੀਏ ਚੱਲਦੇ ਨੇ, ਪੰਜਾਬ 'ਚ ਜੇ ਅੱਜ ਰੱਜ ਕੇ ਨਾਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਨੇ, ਪੰਜਾਬ ਅੱਜ ਜੇ ਆਪਣੇ ਲੀਹਾਂ ਤੋਂ ਕਿਸੇ ਨੇ ਲਾ ਕੇ ਰੱਖ ਦਿੱਤਾ ਤਾਂ ਇਹ ਕੋਈ ਹੋਰ ਨਹੀਂ, ਇਹ ਬਾਦਲ ਪਰਿਵਾਰ ਤੋਂ ਲੈ ਕੇ ਕੈਪਟਨ ਅਮਰਿੰਦਰ ਦੀ ਸਰਕਾਰ ਜਿਨ੍ਹਾਂ ਨੇ ਪੰਜਾਬ 'ਚ ਸੱਤਾ ਹੰਢਾਈ ਆ। ਤੇ ਪੰਜਾਬ ਨੂੰ ਅੱਜ ਬਿਲਕੁਲ ਮਤਲਬ ਚਾਹੇ ਉਹ ਪਾਣੀ ਦੇ ਲੈਵਲ ਦੀ ਗੱਲ ਕਰੀਏ, ਚਾਹੇ ਅਸੀਂ ਜ਼ਮੀਨ ਦੀ ਗੱਲ ਕਰੀਏ, ਚਾਹੇ ਅਸੀਂ ਕਿਸਾਨ ਦੀ ਗੱਲ ਕਰੀਏ, ਚਾਹੇ ਅਸੀਂ ਮਜ਼ਦੂਰ ਦੀ ਗੱਲ ਕਰੀਏ, ਹਰ ਵਰਗ ਪੰਜਾਬ ਦਾ ਬੱਚਾ ਜ਼ਰੂਰ ਰਿਹਾ। ਤੇ ਕਿਹਦੀ ਵਜ੍ਹਾ ਨਾਲ ਆ? ਇਹਨਾਂ ਦੋਹਾਂ ਪਰਿਵਾਰਾਂ ਦੀ ਵਜ੍ਹਾ ਨਾਲ। ਇਹਨਾਂ ਨੂੰ ਕੋਈ ਪੰਜਾਬ 'ਚ ਮਾਫ ਨਹੀਂ ਕਰੂਗਾ। ਆਪਣੇ ਕੋਲੇ ਜਿਹੜੇ ਹੈਗੇ ਵੀ ਇਹਨਾਂ ਚੀਜ਼ਾਂ ਤੋਂ ਬਚਣ ਲਈ ਜਾਂ ਇਹਨਾਂ ਗੱਲਾਂ ਤੋਂ ਪੰਜਾਬ ਨੂੰ ਬਚਾਉਣ ਲਈ, ਕਿਉਂਕਿ ਮਸਲੇ ਵਿਚਾਰੇ ਜਾ ਰਹੇ ਹੈ, ਮਸਲਿਆਂ ਦੇ ਉੱਪਰ ਗੱਲਾਂ ਕੀਤੀਆਂ ਜਾ ਰਹੀਆਂ ਨੇ, ਰਾਜਨੀਤਿਕ ਤੌਰ ਤੇ ਭਾਸ਼ਣ ਦਿੱਤੇ ਜਾ ਰਹੇ ਨੇ, ਪਰ ਇਹਨਾਂ ਮਸਲਿਆਂ ਨੂੰ ਹੱਲ ਕਰਨ ਵਾਸਤੇ ਕਿਸੇ ਕਿਸਮ ਦਾ ਆਮ ਆਦਮੀ ਪਾਰਟੀ ਕੋਲ ਕੋਈ ਵਾਈਟ ਪੇਪਰ ਹੈ ਜਿਹੜਾ ਇਹਨਾਂ ਪਾਣੀਆਂ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਜਾਂ ਨੌਕਰੀਆਂ ਦੇਣ ਵਾਸਤੇ ਤਿਆਰ ਕੀਤਾ ਹੋਵੇ? ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣਦੀ ਆ ਤਾਂ ਮੈਂ ਇੱਕ ਗੱਲ ਠੋਕ ਕੇ ਦਾਅਵੇ ਨਾਲ ਕਹਿ ਸਕਦੀ ਕਿ ਅਰਵਿੰਦ ਕੇਜਰੀਵਾਲ ਉਹ ਲੀਡਰ ਆ ਬਈ ਜਿਹਨੇ, ਜਿੱਥੋਂ ਤੁਸੀਂ ਵਾਈਟ ਪੇਪਰ ਦੀ ਡਿਮਾਂਡ ਕਰ ਰਹੇ ਹੋ ਨਾ, ਜਿਹੜਾ ਕੋਈ ਪਲਾਨ ਆਊਟ ਅਸੀਂ ਪੰਜਾਬ 'ਚ ਦੇਵਾਂਗੇ ਉਹ ਬਿਨਾਂ ਪ੍ਰੈਕਟੀਕਲ ਐਗਜ਼ਿਸਟੈਂਸ ਤੋਂ ਨਹੀਂ ਦੇਵਾਂਗੇ। ਉਹ ਪ੍ਰੈਕਟੀਕਲ ਐਗਜ਼ਿਸਟ ਕਰਦਾ ਹੋਊਗਾ ਤੇ ਉਹ ਇੱਥੇ ਲਾਗੂ ਹੋਊਗਾ। ਮਤਲਬ ਦਿੱਲੀ 'ਚ ਜੇ ਦਿੱਲੀ ਵਰਗੀ ਸਟੇਟ ਦੇ ਵਿੱਚ ਜਿੱਥੇ ਪੀਣ ਨੂੰ ਪਾਣੀ ਹੈ ਨਹੀਂ ਸੀ, ਖਤਮ ਸੀ, ਲੋਕ ਧਿਆਏ ਮਰਦੇ ਸੀ, ਭੁੱਖੇ ਮਤਲਬ ਬਿਲਕੁਲ ਪਿਆਸੇ ਸੀਗੇ, ਉੱਥੇ ਅੱਜ ਪਾਣੀ ਕਰ ਦਿੱਤਾ। ਦਿੱਲੀ ਵਰਗੀ ਸਟੇਟ 'ਚ ਅੱਜ 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ 0 ਆਉਂਦਾ। ਕਰੋਨਾ ਦੇ ਦਿਨਾਂ ਦੇ ਵਿੱਚ ਮਾਫ ਕਰਨਾ, ਇਹ ਸਾਡਾ ਰਾਸ਼ਨ ਵੀ ਖਾ ਗਏ, ਆਟਾ ਵੀ ਖਾ ਗਏ, ਇੱਥੇ ਜਿਹੜਾ ਦਿੰਦੇ ਸੀ ਗਰੀਬਾਂ ਨੂੰ, ਉਹਨਾਂ ਨੇ 5-5 ਹਜ਼ਾਰ ਜਿਹੜੇ ਆਟੋ ਚਲਾਉਂਦੇ ਸੀ ਡਰਾਈਵਰ ਸੀਗੇ ਉਹਨਾਂ ਦੀ ਵੀ ਖਾਤੇ ਦੇ ਵਿੱਚ ਪਾਏ। ਤੇ ਮਤਲਬ ਇਹ ਕਿਵੇਂ ਸੋਚ ਸਕਦੇ, ਸੋਚਿਆ ਵੀ ਨਹੀਂ ਜਾ ਸਕਦਾ ਕਿ ਅਰਵਿੰਦ ਕੇਜਰੀਵਾਲ ਜਿੱਥੇ ਸਾਡੇ ਨੈਸ਼ਨਲ ਕਨਵੀਨਰ ਨੇ, ਜਿੱਥੇ ਸਾਡੇ CM ਨੇ, ਮੁੱਖ ਮੰਤਰੀ ਨੇ ਦਿੱਲੀ ਦੇ, ਉੱਥੇ ਇੰਨੀ ਕੁ ਮੈਨੇਜਮੈਂਟ, ਇੰਨੀ ਕੁ ਆਫਟਰ ਆਲ ਇੱਕ ਉਹ ਉਸ ਰੈਂਕ ਤੋਂ ਮਤਲਬ ਆਪਣਾ ਰਿਜ਼ਾਈਨ ਦੇ ਕੇ ਪੰਜਾਬ ਲੋਕਾਂ ਦੀ ਸੇਵਾ ਲਈ ਉਤਰ ਕੇ ਆਏ ਨੇ। ਤੇ ਉਹ ਕਿਵੇਂ ਸੋਚ ਸਕਦੇ ਆ ਵੀ ਬਿਨਾਂ ਕੋਈ ਵਾਈਟ ਪੇਪਰ ਦਿੱਤੇ, ਬਿਨਾਂ ਕੋਈ ਪਲਾਨ ਆਊਟ ਦਿੱਤੇ, ਬਿਨਾਂ ਕੋਈ ਪ੍ਰੈਕਟੀਕਲੀ ਜਿਹੜੀ ਚੀਜ਼ ਨਹੀਂ ਐਗਜ਼ਿਸਟ ਕਰੂਗੀ ਪੰਜਾਬ ਦੇ ਲੋਕਾਂ ਦੇ ਨਾਲ। ਮੈਨੂੰ ਲੱਗਦਾ ਉਹ ਲੋਕਾਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ ਇਹ ਚੀਜ਼ਾਂ, ਕਿਉਂਕਿ ਵੈਰੀ ਸੂਨ, ਹਾਲੇ 7 ਮਹੀਨੇ ਪਏ ਨੇ। ਸੋ ਜਿਵੇਂ ਉਹਨਾਂ ਦਾ ਇੱਥੇ ਰਾਊਂਡ ਆਉਂਦਾ ਹੈ, ਜਿਵੇਂ ਪੰਜਾਬ 'ਚ ਆਉਂਦੇ ਆ ਫੇਰੀ ਪਾਉਣ, ਤਾਂ ਵੈਰੀ ਸੂਨ ਸਾਰੀਆਂ ਜਿਹੜੀਆਂ ਕੀ ਪਲਾਨ ਆਊਟਸ ਨੇ ਉਹ ਵੈਰੀ ਸੂਨ ਦੇਣਗੇ। ਆਪਾਂ ਪਾਣੀਆਂ ਦੀ ਗੱਲ ਕਰ ਰਹੇ ਹਾਂ ਨਾ, ਪਾਣੀਆਂ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤਾਂ ਉਦੋਂ ਪੰਜਾਬ ਦੇ ਪਾਣੀਆਂ ਦੇ ਨਾਲ ਹਰਿਆਣੇ ਨੂੰ ਦੇਣ ਵਾਲੇ ਹਿੱਸੇ ਦੀ ਗੱਲ ਆਉਂਦੀ ਆ। ਹਰਿਆਣਾ ਤੋਂ ਬਾਅਦ ਦਿੱਲੀ ਵੀ ਜਿਹੜਾ ਆਪਣਾ ਹੱਕ ਇਹਨਾਂ ਪਾਣੀਆਂ ਦੇ ਉੱਪਰ ਮੰਗਦਾ ਪਿਆ। ਤਾਂ ਫਿਰ ਕੇਜਰੀਵਾਲ ਸਾਹਿਬ ਦੇ ਨਾਲ ਜਿਹੜਾ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਹੈ, ਜਿਹੜਾ ਪੰਜਾਬ ਦੀ ਇਕਾਈ ਆ, ਉਹਦਾ ਪਾਣੀਆਂ ਦੇ ਵਿਸ਼ੇ ਦੇ ਉੱਪਰ ਕਿਸ ਤਰ੍ਹਾਂ ਦਾ ਸਟੈਂਡ ਹੋਊਗਾ, ਕਿਸ ਤਰ੍ਹਾਂ ਦੀ ਉਹਨਾਂ ਦੀ ਉਹ ਜੋ ਪੰਜਾਬ ਦਾ ਹੱਕ ਹੋਊਗਾ ਉਹ ਪੰਜਾਬ ਨੂੰ ਦਿੱਤਾ ਜਾਊਗਾ। ਪਰ ਕਈ ਵਾਰ ਕੇਜਰੀਵਾਲ ਸਾਹਿਬ ਦਿੱਲੀ ਤੋਂ ਬਿਆਨ ਦੇ ਚੁੱਕੇ ਆ ਕਿ ਦਿੱਲੀ ਨੂੰ ਪਾਣੀ ਜਿਹੜਾ ਉਹਨਾਂ ਦਾ ਹੱਕ ਜਿਹੜਾ ਬਣਦਾ ਉਹ ਦੇਣਾ ਚਾਹੀਦਾ। ਬੜੀਆਂ ਚੀਜ਼ਾਂ ਜਿਹੜੀਆਂ ਮੈਨੂਪਲੇਟ ਹੋ ਕੇ ਆਉਂਦੀਆਂ ਨੇ, ਜਦੋਂ ਜਿਹੜੀਆਂ ਗੱਲਾਂ ਮਤਲਬ ਟਰੈਵਲ ਹੋ ਕੇ ਆਉਂਦੀਆਂ ਨੇ, ਉਹਨਾਂ ਦੇ ਬੜਾ ਕੁਝ ਐਡੀਸ਼ਨ ਹੋ ਜਾਂਦਾ ਹੈ। ਤੇ ਜੇ ਪੰਜਾਬ ਲਈ ਆ ਰਹੇ ਨੇ, ਪੰਜਾਬ ਨੂੰ ਜੋ ਕਹਿ ਕੇ ਜਾਣਗੇ ਤਾਂ ਅਰਵਿੰਦ ਕੇਜਰੀਵਾਲ ਉਹੀ ਕਹਿ ਕੇ ਜਾਣਗੇ ਜੋ ਪੰਜਾਬ ਲਈ ਉਹ ਕਰ ਸਕਦੇ ਹੋਣਗੇ। ਪਿੱਛੇ ਜੇ ਬਿਜਲੀ ਦੀ ਅਨਾਉਂਸਮੈਂਟ ਕੀਤੀ ਆ ਕੇ ਕਿ ਬਿਜਲੀ ਦੀ ਗਰੰਟੀ ਕੀਤੀ ਆ, ਉਹ ਇਹ ਵੀ ਕਹਿ ਸਕਦੇ ਸੀਗੇ ਕਿ ਸਾਡੀ ਸਰਕਾਰ ਬਣਦੇ ਆ ਅਸੀਂ ਮਤਲਬ ਨੈਕਸਟ ਹੀ ਅਸੀਂ ਬਿਜਲੀ 24 ਘੰਟੇ ਕਰ ਦਾਂਗੇ। ਇਹ ਕਹਿਣ ਦੀ ਕੀ ਲੋੜ ਸੀਗੀ ਬਈ ਸਾਨੂੰ 24 ਘੰਟੇ ਕਰਨ ਦੇ ਲਈ ਸਾਨੂੰ ਪੰਜਾਬ 'ਚ ਟਾਈਮ ਚਾਹੀਦਾ ਹੋਊਗਾ। ਸੋ ਕਹਿਣ ਦਾ ਮਤਲਬ ਆ ਕਿ ਉਨੀ ਗੱਲ ਹੀ ਕਰਨਗੇ ਉਹ ਜਿੰਨੀ ਕੁ ਉਹ ਲਾਗੂ ਕਰ ਸਕਦੇ ਹੋਏ, ਜਿਹੜੀ ਉਹ ਕਰ ਸਕਦੇ ਹੋਏ। ਔਰ ਮੈਂ ਬਿਲਕੁਲ ਸ਼ੋਰ ਹਾਂ ਅੱਜ ਤੱਕ ਇਹਨਾਂ ਤੋਂ ਹਸਪਤਾਲ ਨਹੀਂ ਬਣੇ, ਚਾਹੇ ਅਕਾਲੀ ਦਲ ਦੀ ਸਰਕਾਰ ਆ ਚਾਹੇ ਕਾਂਗਰਸ ਦੀ। ਅੱਜ ਤੱਕ ਇਹਨਾਂ ਤੋਂ ਸਕੂਲ ਨਹੀਂ ਬਣੇ, ਸਕੂਲ ਦੇ ਡਾਟੇ ਇਦਾਂ ਪੇਸ਼ ਕਰ ਦਿੱਤੇ, ਅੰਕੜਿਆਂ ਦੀ ਸਰਕਾਰ, ਅੰਕੜੇ ਮਤਲਬ ਐਜੂਕੇਸ਼ਨ ਮਿਨਿਸਟਰ ਇੱਕ ਅੰਕੜਿਆਂ ਦੇ ਮਿਨਿਸਟਰ ਬਣ ਕੇ ਰਹਿ ਗਏ।
ਤੇ ਆਮ ਆਦਮੀ ਪਾਰਟੀ ਦਿੱਲੀ ਸਰਕਾਰ ਦੀ ਕੀ ਰੀਸੇ ਕਰ ਲੈਣਗੇ ਦੱਸੋ। ਸੋ ਆਮ ਆਦਮੀ ਪਾਰਟੀ ਕਹਿਣ ਦਾ ਮਤਲਬ ਹਰ ਚੀਜ਼ ਨੂੰ ਪ੍ਰੈਕਟੀਕਲ ਐਗਜ਼ਿਸਟੈਂਸ ਵਿੱਚ ਲਾਗੂ ਕਰਕੇ ਜਿਹੜੀ ਲੈ ਕੇ ਆਊਗੀ। ਆਪਾਂ ਬਿਜਲੀ ਦੀ ਗੱਲ ਕੀਤੀ ਹੈ, ਤੁਸੀਂ ਬਿਜਲੀ ਦੇ ਅੰਕੜਿਆਂ ਦੀ ਗੱਲ ਕੀਤੀ ਹੈ, ਬਿਜਲੀ ਦੇਣ ਦੀ। ਇਹਦੇ 'ਚ ਇੱਕ ਬੜਾ ਜਿਹੜਾ ਆਮ ਲੋਕਾਂ ਦੇ ਵਿੱਚ ਇੱਕ ਸਵਾਲ ਉੱਠ ਰਿਹਾ ਕਿ ਸਾਨੂੰ ਮੁਫਤ ਨਾ ਦਿੱਤਾ ਜਾਵੇ, ਸਾਨੂੰ ਚੀਜ਼ਾਂ ਮੁਫਤ ਨਾ ਦਿੱਤੀਆਂ ਜਾਣ, ਸਾਨੂੰ ਇਸ ਕਾਬਲ ਬਣਾਇਆ ਜਾਵੇ ਕਿ ਅਸੀਂ ਆਪਣੇ ਗੁਜ਼ਾਰੇ ਦੀ ਜਿਹੜੀ ਚੀਜ਼ ਸਾਨੂੰ ਲੋੜ ਆ ਉਸ ਚੀਜ਼ ਨੂੰ ਅਸੀਂ ਖਰੀਦ ਸਕੀਏ, ਅਸੀਂ ਇੰਨੇ ਕੈਪੇਬਲ ਹੋਈਏ। ਮੁਫਤ ਨਹੀਂ ਆ, ਇਹ ਲੋਕਾਂ ਦਾ ਹੀ ਪੈਸਾ, ਲੋਕਾਂ ਦਾ ਹੀ ਪੈਸਾ ਤੇ ਲੋਕਾਂ ਤੇ ਹੀ ਇਹਦੀ ਇਨਵੈਸਟਮੈਂਟ ਹੋਈ। ਮੈਂ ਨਾ ਪਿਛਲੇ ਦਿਨੀ ਜੋ ਸਾਬਕਾ ਚੇਅਰਮੈਨ ਨੇ PSPCL ਦੇ, ਉਹਨਾਂ ਦੀ ਇੰਟਰਵਿਊ ਕੀਤੀ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਕਿਸਾਨਾਂ ਨੂੰ ਬਿਜਲੀ ਮੁਫਤ ਦਿੱਤੀ ਜਾ ਰਹੀ ਆ ਉਹਦਾ ਪੈਸਾ ਪੰਜਾਬ ਸਰਕਾਰ 6000 ਕਰੋੜ ਰੁਪਈਆ ਜਿਹੜੀ ਪੇ ਕਰਦੀ ਆ PSPCL ਨੂੰ। ਮਤਲਬ ਉਹ ਕਿਸੇ ਹੋਰ ਟੈਕਸ 'ਚੋਂ ਪੈਸਾ ਲੈ ਕੇ ਪੰਜਾਬ ਸਰਕਾਰ ਉਸ ਪੈਸੇ ਨੂੰ ਇਕੱਤਰ ਕਰਕੇ ਬਕਾਇਦਾ PSPCL ਨੂੰ ਦਿੰਦੀ ਆ। ਮਤਲਬ ਇੱਧਰਲੇ ਹੱਥ ਨਾਲ ਆਪਾਂ ਮੁਫਤ ਚੀਜ਼ ਦੇ ਰਹੇ ਹਾਂ, ਸਬਸਿਡੀ ਦੇ ਰਹੇ ਹਾਂ, ਤੇ ਦੂਜੇ ਪਾਸੋਂ ਸਾਰੇ ਲੋਕਾਂ ਤੋਂ ਉਹ ਪੈਸਾ ਇਕੱਤਰ ਕੀਤਾ ਜਾ ਰਿਹਾ। ਮੈਂ ਤਾਂ ਤੁਹਾਨੂੰ ਉਹੀ ਤਾਂ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਕਿ ਜਿਹੜੀ ਅਕਾਲੀ ਦਲ ਦੀ ਸਰਕਾਰ ਹੁਣ ਤੱਕ ਪੰਜਾਬ 'ਚ ਰਹੇਗੀ, ਜਿਹੜੀ ਕਾਂਗਰਸ ਦੀ ਰਹੇਗੀ, ਪੰਜਾਬ ਖਤਮ ਹੀ ਇਹਨਾਂ ਦੇ ਪੈਰਾਂ ਤੋਂ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਦਿੱਲੀ ਦੇ ਵਿੱਚ ਜਿਹੜੀਆਂ ਐਗਜ਼ਾਮਪਲਸ ਸੈੱਟ ਕੀਤੀਆਂ ਹੋਈਆਂ ਨੇ ਉਹ ਆਪਣੇ ਆਪ ਦੇ ਵਿੱਚ ਰਿਕਾਰਡ ਉਹਨਾਂ ਨੇ ਕਾਇਮ ਕੀਤਾ ਤੇ ਉਹ ਬੋਲਦੀਆਂ ਨੇ। ਸੋ ਲੈਟਸ ਵੇਟ ਫॉर ਜਿਹੜਾ ਟਾਈਮ ਰਹਿ ਗਿਆ 7 ਮਹੀਨਿਆਂ ਦਾ, ਸਾਰਾ ਕੁਝ ਸਾਹਮਣੇ ਆ ਜਾਣਾ। ਹਜੇ ਤਾਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਈ ਤੇ ਆਪਾਂ ਪਹਿਲਾਂ ਹੀ ਜਿਹੜੀਆਂ ਇਹ ਪਲੱਸ ਮਾਈਨਸ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਇਹ ਨਹੀਂ ਕਰ ਸਕਦੇ। ਪਰ ਮੈਂ ਇੱਕ ਗੱਲ ਦਾਅਵੇ ਨਾਲ ਫਿਰ ਮੈਂ ਦੁਬਾਰਾ ਰਿਪੀਟ ਕਰਦੇ ਹਾਂ ਕਿ ਅੱਜ ਤੱਕ ਇਹਨਾਂ ਤੋਂ ਸਕੂਲ ਇੱਥੇ ਨਹੀਂ ਬਣੇ, ਉੱਥੇ ਸਕੂਲ ਤੁਸੀਂ ਦਿੱਲੀ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਹਸਪੀਟਲ ਇੱਥੇ ਨਹੀਂ ਬਣੇ, ਤੁਸੀਂ ਦਿੱਲੀ ਦੇ ਵਿੱਚ ਹਸਪੀਟਲ ਚੈੱਕ ਕਰ ਸਕਦੇ ਹੋ। 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ ਦਿੱਲੀ ਦੇ ਵਿੱਚ ਜ਼ੀਰੋ ਆਉਂਦਾ ਹੈ। ਉੱਥੇ ਮੈਨੇਜਮੈਂਟ ਜਦੋਂ ਬੋਲਦੀ ਹੈ ਤਾਂ ਵਾਈ ਨਾਟ ਇਨ ਪੰਜਾਬ। ਮੈਨੂੰ ਲੱਗਦਾ ਕਿ ਇਹਨਾਂ ਸਵਾਲਾਂ ਦਾ ਕਾਰਨ ਇਹ ਹੋ ਜਾਂਦਾ ਹੈ ਕਿ ਪੰਜਾਬ ਦੇ ਲੋਕ ਇੱਕ ਵਾਰੀ ਧੋਖਾ ਖਾ ਚੁੱਕੇ ਆ। ਪੰਜਾਬ ਦੇ ਲੋਕਾਂ ਨੇ 5 ਸਾਲ ਉਸ ਚੀਜ਼ ਨੂੰ ਹੰਢਾਇਆ ਕਿ ਉਹਨਾਂ ਨੇ ਇੱਕ ਗਲਤ ਪਾਰਟੀ ਦੀ ਚੋਣ ਕੀਤੀ ਤਾਂ ਉਸ ਤੋਂ ਬਾਅਦ ਉਸ ਚੀਜ਼ ਨੂੰ ਭੁਗਤਿਆ ਵੀ 5 ਸਾਲ ਭੁਗਤੇ, ਕਿਉਂਕਿ ਸਾਡੇ ਕੋਲੇ ਰੀਕਾਲ ਦੀ ਆਪਸ਼ਨ ਨਹੀਂ ਹੈ, ਸਾਡੇ ਕੋਲੇ ਵਾਪਸ ਬੁਲਾਉਣ ਦੀ ਜਿਹੜੀ ਆਪਸ਼ਨ ਹੈ ਉਹ ਹਜੇ ਸੰਵਿਧਾਨਕ ਤੌਰ ਤੇ ਸਾਡੇ ਹੱਥ ਦੇ ਵਿੱਚ ਨਹੀਂ ਹੈ। ਆਖਰੀ ਸਵਾਲ ਤੁਹਾਨੂੰ ਕਰ ਰਿਹਾ, ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ? ਪੰਜਾਬ ਦੇ ਦੇਖੋ ਸਾਰੇ ਮੇਰੇ ਬਜ਼ੁਰਗ, ਮੇਰੇ ਵੀਰ, ਸਾਰੇ ਕਿਸਾਨ, ਮਤਲਬ ਹਰ ਉਸ ਵਰਗ ਦੇ ਲੋਕ ਨੇ ਤੇ ਮੈਂ ਬਤੌਰ ਪੰਜਾਬ ਦੀ ਧੀ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਇਸ ਵਾਰੀ ਦਾ ਮੌਕਾ ਸਾਡੇ ਸਾਰੇ ਕੋਲ ਆ ਕਿ ਡਟ ਕੇ ਆਪਾਂ ਇਕੱਠੇ ਹੋ ਕੇ ਇਕਜੁੱਟ ਆਉਣ ਵਾਲਾ ਜਿਹੜਾ 22 ਦਾ ਸਮਾਂ ਸੰਭਾਲੀਏ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈਏ ਔਰ ਇਹਨਾਂ ਕਰਪਟ ਪਾਰਟੀਆਂ ਨੂੰ, ਕਰਪਟ ਲੀਡਰਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕਰੀਏ। ਸੋ ਇਹ ਸਨ ਪ੍ਰੋਫੈਸਰ ਬਲਜਿੰਦਰ ਕੌਰ ਜੋ ਕਿ ਆਮ ਆਦਮੀ ਪਾਰਟੀ ਤੋਂ ਵਿਧਾਇਕ ਨੇ ਤਲਵੰਡੀ ਸਾਬੋ ਤੋਂ। ਇਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜੋ ਏਜੰਡੇ ਨੇ, ਜਿਨ੍ਹਾਂ ਏਜੰਡਿਆਂ ਦੇ ਉੱਪਰ 2022 ਦੀ ਚੋਣ ਲੜੀ ਜਾਣੀ ਹੈ, ਸਿਸਟਮ ਉਹੀ ਹੋਊਗਾ ਜਿਹੜਾ ਦਿੱਲੀ ਦੇ ਵਿੱਚ ਇਹਨਾਂ ਵੱਲੋਂ ਜੋ ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਜੋ ਇੱਕ ਸੈਟਅਪ ਦਿੱਲੀ ਦੇ ਵਿੱਚ ਦਿੱਤਾ ਗਿਆ ਉਹੀ ਸੈਟਅਪ ਪੰਜਾਬ ਦੇ ਵਿੱਚ ਦੇਣ ਦੀ ਗੱਲ ਇਹਨਾਂ ਵੱਲੋਂ ਕਹੀ ਜਾ ਰਹੀ ਹੈ। ਪਰ ਕੀ ਹੁੰਦਾ ਹੈ, ਕਿਵੇਂ ਹੁੰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਵੋਟ ਦਾ ਅਧਿਕਾਰ ਲੋਕਾਂ ਦੇ ਹੱਥ ਹੈ। ਲੋਕਾਂ ਨੇ ਵੋਟ ਦੇਣੀ ਹੈ, ਕਿਸ ਪਾਰਟੀ ਨੂੰ ਦਿੰਦੇ ਹੈ, ਕਿਸ ਆਧਾਰ ਤੇ ਦਿੰਦੇ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਜੁੜੇ ਰਹੋ ਇੰਡੋਸ TV ਆਸਟ੍ਰੇਲੀਆ ਨਾਲ। ਧੰਨਵਾਦ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ? ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਹੈ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦਾ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਦਲ ਸਾਹਿਬ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤਾ ਤਾਂ ਵੋਟ ਪਾ ਦਿਓ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ MLA ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਕਿੱਥੇ ਕਮੀ ਰਹੀ ਹੈ? ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ, ਪਰ
ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦ ਰੀਜ਼ਨ ਵੀ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ, ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ। ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ। ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਉਹਨਾਂ ਲੀਡਰਾਂ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਿਆਸਤ ਇੱਕ ਵਾਰ ਪੂਰੀ ਤਰ੍ਹਾਂ ਨਾਲ ਸਰਗਰਮ ਆ। ਚਾਹੇ ਹਜੇ ਵਿਧਾਨ ਸਭਾ ਇਲੈਕਸ਼ਨ ਦਾ ਟਾਈਮ ਜਿਹੜਾ ਥੋੜਾ ਦੂਰ ਹੈ, ਪਰ ਇੱਕ ਵਾਰ ਜਿਹੜੀ ਸਿਆਸਤ ਦੇ ਵਿੱਚ ਪੂਰੀ ਗਰਮੀ ਆ ਚੁੱਕੀ ਹੈ, ਕਿਉਂਕਿ ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਦਿੱਲੀ ਤੋਂ ਚੱਲ ਕੇ ਪੰਜਾਬ ਦੇ ਵਿੱਚ ਆਉਂਦੇ ਆ ਤੇ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਸਿਆਸਤ ਦੇ ਮਾਹੌਲ ਨੂੰ ਪੂਰੀ ਤਰ੍ਹਾਂ ਨਾਲ ਗਰਮ ਕਰ ਦਿੱਤਾ। ਜਦੋਂ ਉਹ 300 ਯੂਨਿਟ ਦੀ ਗੱਲ ਕਰਦੇ ਆ ਕਿ ਹਰ ਇੱਕ ਵਰਗ ਨੂੰ ਪੰਜਾਬ ਦੇ ਵਿੱਚ 300 ਯੂਨਿਟ ਜਿਹੜੀ ਬਿਜਲੀ ਆ ਮੁਫਤ ਦਿੱਤੀ ਜਾਊਗੀ। ਸੋ ਅੱਜ ਇਸੇ ਵਿਸ਼ੇ ਤੇ ਗੱਲ ਕਰਾਂਗੇ, ਪੰਜਾਬ ਦੀ ਸਿਆਸਤ ਤੇ ਗੱਲ ਕਰਾਂਗੇ, ਆਮ ਆਦਮੀ ਪਾਰਟੀ ਵੱਲੋਂ ਕੀਤੀਆਂ ਜਾਣ ਵਾਲੀਆਂ ਚੋਣ ਗਤੀਵਿਧੀਆਂ ਤੇ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਬਲਜਿੰਦਰ ਕੌਰ ਜੀ, ਜੋ ਕਿ ਵਿਧਾਇਕ ਨੇ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਾਰਿਆਂ ਦਾ। ਬਲਜਿੰਦਰ ਕੌਰ ਜੀ, ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਪੰਜਾਬ ਆਉਂਦੇ ਆ, ਇੱਕ ਮੈਂ ਸਮਝਦਾ ਕਿ ਅਚਨਚੇਤ ਇੱਕ ਪ੍ਰੋਗਰਾਮ ਬਣਦਾ ਹੈ ਤੇ ਉਸ ਪ੍ਰੋਗਰਾਮ ਦੌਰਾਨ ਚੰਡੀਗੜ੍ਹ ਆ ਕੇ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਐਲਾਨ ਕਰਕੇ ਵਾਪਸ ਜਾਣਾ, ਇਹ ਇੱਕ ਮਤਲਬ ਇਸ ਚੀਜ਼ ਨੂੰ ਪਹਿਲਾਂ ਪਲਾਨ ਆਊਟ ਕੀਤਾ ਗਿਆ ਸੀ ਜਾਂ ਇੱਕ ਜਲਦੀ ਦੇ ਵਿੱਚ ਲਿਆ ਗਿਆ ਫੈਸਲਾ? ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਕਾਂਗਰਸ ਨੇ ਇਸ ਚੀਜ਼ ਦਾ ਐਲਾਨ ਕਰਨਾ ਸੀ ਤੇ ਉਸ ਤੋਂ ਪਹਿਲਾਂ ਹੀ ਜਿਹੜਾ ਕੇਜਰੀਵਾਲ ਸਾਹਿਬ ਆ ਕੇ ਇਸ ਐਲਾਨ ਨੂੰ ਕਰਕੇ ਚਲੇ ਜਾਂਦੇ ਆ। ਨਹੀਂ, ਵੈਸੇ ਤਾਂ ਦੇਖੋ 4.5 ਸਾਲਾਂ ਤੋਂ ਪੰਜਾਬ ਦੇ ਲੋਕ ਕਾਂਗਰਸ ਨੂੰ ਦੇਖ ਰਹੇ ਸੀਗੇ ਕਿ ਕਾਂਗਰਸ ਸਰਕਾਰ ਨੇ ਬਹੁਤ ਵੱਡੇ ਵਾਅਦੇ ਕੀਤੇ ਸੀਗੇ ਜਦੋਂ ਸਰਕਾਰ ਬਣਾਉਣੀ ਸੀਗੀ, ਤੇ ਜਿੱਥੇ ਵਾਅਦਿਆਂ ਦੀ ਲਿਸਟ ਆਈ ਸੀਗੀ, ਵਾਅਦਿਆਂ ਦੀ ਲਿਸਟ ਦੇ ਵਿੱਚ ਕਰਜ਼ੇ ਮਾਫੀ ਦੀ ਗੱਲ ਹੋਈ, ਕਰ ਨੌਕਰੀ ਦੀ ਗੱਲ ਹੋਈ, ਤੇ ਜਾਂ ਫਿਰ ਜਿਹੜੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਆ ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਹੋਈ। ਤਾਂ ਉਹਦੇ 'ਚ ਇੱਕ ਵਾਅਦਾ ਇਹ ਵੀ ਕੀਤਾ ਸੀਗਾ ਕਿ ਕਾਂਗਰਸ ਦੀ ਸਰਕਾਰ ਬਣਦਿਆਂ ਅਸੀਂ ਮਤਲਬ ਜਿਹੜੇ ਅਕਾਲੀ ਦਲ ਵੇਲੇ ਪ੍ਰਾਈਵੇਟ ਥਰਮਲਾਂ ਦੇ ਨਾਲ ਸਮਝੌਤੇ ਹੋਏ ਨੇ ਸਾਰੇ ਦੇ ਸਾਰੇ ਰਿਵਾਈਜ਼ ਕਰਕੇ ਪੰਜਾਬ ਨੂੰ ਅਸੀਂ ਸਸਤੀ ਬਿਜਲੀ ਦੇਵਾਂਗੇ। ਤੇ ਉਹ ਵਾਅਦਾ ਜਿਹੜਾ ਇੱਕ ਪ੍ਰਾਇਓਰਿਟੀ ਬੇਸਿਸ ਤੇ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ, ਤੇ ਪੰਜਾਬ ਦੇ ਲੋਕਾਂ ਨੇ ਇੰਨਾ ਮਾਣ ਦਿੱਤਾ ਕੈਪਟਨ ਸਰਕਾਰ ਨੂੰ ਕਿ ਇਹਨਾਂ ਨੂੰ ਜਿਤਾ ਕੇ ਇਹਨਾਂ ਨੂੰ ਕੁਰਸੀ ਤੇ ਬਿਠਾ ਦਿੱਤਾ। ਪਰ ਅਫਸੋਸ ਇਸ ਗੱਲ ਦਾ ਕਿ 4.5 ਸਾਲ ਬੀਤ ਗਏ। ਕਹਿਣ ਦਾ ਮਤਲਬ ਸੁਨੀਲ ਜਾਖੜ ਜਿਹੜੇ ਉਸ ਵੇਲੇ ਲੀਡਰ ਆਫ ਆਪੋਜੀਸ਼ਨ ਹੋਇਆ ਕਰਦੇ ਸੀਗੇ, ਤਾਂ ਲੀਡਰ ਆਫ ਆਪੋਜੀਸ਼ਨ ਹੋਣ ਦੇ ਨਾਂ ਤੇ ਨਾ ਮੈਨੂੰ ਯਾਦ ਆਈ ਰਿਮੈਂਬਰ ਕਿ ਜਦੋਂ ਕਹਿੰਦੇ ਹੁੰਦੇ ਸੀ ਕਿ 3500 ਕਰੋੜ ਦਾ ਘਟਾਲਾ ਹੈਗਾ ਪ੍ਰਾਈਵੇਟ ਥਰਮਲਾਂ ਦੇ ਨਾਲ ਹੋਇਆ। 3500 ਕਰੋੜ ਹੁੰਦਾ ਕਾਂਗਰਸ ਸਰਕਾਰ ਵੇਲੇ ਜਾ ਕੇ ਉਹ 600 ਕਰੋੜ ਦਾ ਹੋ ਗਿਆ। ਮਤਲਬ ਹਾਲੇ ਤੱਕ ਉਹਨੂੰ ਰਿਵਾਈਜ਼ ਕਰਨ ਦੀਆਂ ਗੱਲਾਂ, ਉਸ ਕੰਟਰੈਕਟ ਨੂੰ ਰੱਦ ਕਰਨ ਦੀਆਂ ਗੱਲਾਂ ਬਹੁਤ ਕੋਹਾਂ ਦੂਰ ਰਹਿ ਗਈਆਂ। ਤੇ ਪੰਜਾਬ ਦੇ ਲੋਕ ਜਿੱਥੇ ਕਰਜ਼ੇ ਤੋਂ ਦੁਖੀ, ਪੰਜਾਬ ਦੇ ਲੋਕ ਜਿੱਥੇ ਸਾਡੇ ਕਿਸਾਨ ਲਗਾਤਾਰ ਬਾਰਡਰਾਂ ਤੇ ਬੈਠੇ ਨੇ, ਧਰਨੇ ਮੁਜ਼ਾਹਰੇ ਕਰ ਰਹੇ ਨੇ, ਬਿਜਲੀ ਦੇ ਬਿੱਲਾਂ ਤੋਂ ਪੰਜਾਬ ਦਾ ਬੱਚਾ ਚਾਹੇ ਉਹ ਕਿਸੇ ਵੀ ਵਰਗ ਨੂੰ ਬਿਲੋਂਗ ਕਰਦਾ ਹੋਵੇ, ਉਹ ਇੰਨਾ ਕੁ ਸਤਾਇਆ ਹੋਇਆ ਸੀ ਇਸ ਸਰਕਾਰ ਦਾ
ਕਿ ਅਰਵਿੰਦ ਕੇਜਰੀਵਾਲ ਦੇਖ ਰਹੇ ਸੀ ਲਗਾਤਾਰ ਕਿ ਪੰਜਾਬ ਦੇ ਨਾਲ ਕਿਸ ਤਰੀਕੇ ਦੇ ਨਾਲ ਜਿਹੜੀ ਕੈਪਟਨ ਅਮਰਿੰਦਰ ਦੀ ਸਰਕਾਰ ਉਹ ਵਧੀਕੀਆਂ ਕਰ ਰਹੀ ਹੈ। ਤੇ ਇੱਕ ਵੱਡਾ ਫੈਸਲਾ, ਇਹਨੂੰ ਇਹ ਨਹੀਂ ਕਹਿ ਸਕਦੇ ਕਿ ਅਚਨਚੇਤ, ਤਾਂ ਇਹ ਤਾਂ ਪੰਜਾਬ ਦੇ ਲੋਕਾਂ ਦੀ ਮੰਗ ਆ। ਪੰਜਾਬ ਇਹ ਚਾਹੁੰਦਾ ਆ ਕਿ ਸਾਨੂੰ ਸਸਤੀ ਬਿਜਲੀ ਚਾਹੀਦੀ ਆ, ਸਾਨੂੰ ਉਹ ਸਰਕਾਰ ਚਾਹੀਦੀ ਹੈ ਜਿਹੜੀ ਸਾਨੂੰ ਬਿਜਲੀ ਦੇ ਬਿੱਲ ਸਾਡੇ ਘੱਟ ਕਰ ਸਕੇ। ਇੱਕ ਹੋਰ ਬੜੀ ਵੱਡੀ ਇੱਥੇ ਗੱਲ, ਜਿਹੜਾ ਸਵਾਲ ਜ਼ਿਹਨ ਦੇ ਵਿੱਚ ਆਉਂਦਾ ਕਿ ਕਾਂਗਰਸ ਸਰਕਾਰ ਜਦੋਂ ਲਾਸਟ ਟਾਈਮ ਸੱਤਾ ਦੇ ਵਿੱਚ ਆਉਂਦੀ ਆ, ਬੜੇ ਵੱਡੇ ਵਾਅਦੇ ਕੀਤੇ ਗਏ, ਸੌਹਾਂ ਵੀ ਖਾਧੀਆਂ ਗਈਆਂ, ਹੋਰ ਵੀ ਜਿਹੜੇ ਬਹੁਤ ਸਾਰੇ ਦਿਲ ਲੁਭਾਵੇਂ ਲੋਕਾਂ ਨੂੰ ਆਫਰ ਹੈ ਜਿਹੜੇ ਉਹਨਾਂ ਦੇ ਸਾਹਮਣੇ ਰੱਖੇ ਗਏ। ਸੋ ਕਿਤੇ ਨਾ ਕਿਤੇ ਉਹਨਾਂ ਸਾਰੇ ਆਫਰਸ ਦੇ ਵਿੱਚੋਂ ਬਹੁਤ ਘੱਟ ਲੋਕਾਂ ਨੂੰ ਜਿਹੜਾ ਫਾਇਦਾ ਪਹੁੰਚਿਆ ਇਸ ਪੂਰੀ ਸਰਕਾਰ ਵੇਲੇ। ਹੁਣ 4.5 ਸਾਲ ਬੀਤਣ ਦੇ ਬਾਅਦ ਸਰਕਾਰ ਦੁਬਾਰੇ ਫਿਰ ਉਸੇ ਤਰ੍ਹਾਂ ਦੇ ਆਫਰ ਜਿਹੜੇ ਲੋਕਾਂ ਨੂੰ ਦੇ ਰਹੀ ਆ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ ਆ? ਸੀ ਤੁਸੀਂ ਬਹੁਤ ਜਿਹੜਾ ਸਵਾਲ ਆ ਇਹ ਬਹੁਤ ਸੋਹਣਾ ਕੀਤਾ ਪੁੱਟ ਅਪ, ਤੇ ਬਣਦਾ ਵੀ ਆ, ਕਿਉਂਕਿ ਪੰਜਾਬ ਕਿਸ ਤਰੀਕੇ ਦੇ ਨਾਲ ਆਮ ਆਦਮੀ, ਕਿਉਂਕਿ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਦੁੱਧ ਤੇ ਸੜੇ ਹੋਏ ਆ। ਬਲੀਵ ਕਿਵੇਂ ਕਰੇ ਜੀ? ਦੇਖੋ, ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਬਲੀਵ ਕਰਨਾ ਪਊਗਾ, ਕਿਉਂਕਿ ਆਮ ਆਦਮੀ ਪਾਰਟੀ ਜੇ ਅੱਜ ਦਿੱਲੀ ਦੇ ਵਿੱਚ ਐਗਜ਼ਿਸਟ ਕਰ ਰਹੀ ਆ, ਦਿੱਲੀ 'ਚ ਸਰਕਾਰ ਆ, ਤਾਂ ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਆ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦੇ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਦਲ ਸਾਹਿਬ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤੇ ਤਾਂ ਵੋਟ ਪਾ ਦਿਓ? ਹਮੇਸ਼ਾ ਮਤਲਬ ਇੱਥੇ ਜਿਹੜੇ ਪੰਜਾਬ ਦੇ ਜਿਨ੍ਹਾਂ ਨੇ ਹੁਣ ਤੱਕ ਇੱਥੇ ਰਾਜ ਭਾਗ ਨੂੰ ਸਾਂਭਿਆ, ਇੱਕੋ ਗੱਲ ਮੈਂ ਤਾਂ ਸੁਣਦੀ ਆਈ ਹਾਂ, ਕੰਨਾਂ 'ਚ ਪੈਂਦੀ ਆਈ ਆ ਕਿ 5 ਸਾਲ ਆਹ ਕੰਮ ਤਾਂ ਹੋਈ ਨਹੀਂ, ਆਉਂਦੀ ਵਾਰ ਨੂੰ ਕਰ ਦਿਆਂਗੇ 5 ਸਾਲਾਂ ਨੂੰ ਜੀ। ਸੋ ਆਮ ਆਦਮੀ ਪਾਰਟੀ ਦੀ ਤਾਂ ਉਹ ਲੀਡਰਸ਼ਿਪ ਹੈ, ਆਮ ਆਦਮੀ ਪਾਰਟੀ ਦੀ ਉਹ ਸਰਕਾਰ ਆ, ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹਨੇ ਦਿੱਲੀ 'ਚ ਜੋ ਕਿਹਾ ਉਹ ਕਰਕੇ ਦਿਖਾਇਆ। ਸੋ ਮਤਲਬ ਇੱਕ ਬਹੁਤ ਵੱਡਾ ਵੈਲਿਡ ਪੁਆਇੰਟ ਆ ਕਿ ਪੰਜਾਬ ਕਿਉਂ ਬਲੀਵ ਕਰੇ, ਪੰਜਾਬ ਕਿਵੇਂ ਯਕੀਨ ਕਰੂਗਾ। ਪਰ ਜਿਹੜੀ ਸਰਕਾਰ ਤੀਜੀ ਵਾਰੀ ਬਣ ਗਈ ਹੋਵੇ ਆਪਣੇ ਕੰਮਾਂ ਦੇ ਆਧਾਰ ਤੇ, ਆਪਣੇ ਕੰਮਾਂ ਦੇ ਬੇਸਿਸ ਤੇ, ਜਿਹਨੂੰ ਜਿਸ ਸਰਕਾਰ ਦੇ ਕੰਮਾਂ ਨੂੰ ਦੇਖਣ ਦੇ ਲਈ ਡੈਲੀਗੇਟਸ ਬਾਹਰੋਂ ਆਉਂਦੇ ਹੋਣ, ਕਾਫਲਿਆਂ ਦੇ ਕਾਫਲੇ ਤੁਰੇ ਆਉਂਦੇ ਹੋਣ ਕਿ ਅਸੀਂ ਜਾ ਕੇ ਦੇਖੀਏ ਕਿ ਅਰਵਿੰਦ ਕੇਜਰੀਵਾਲ ਦੇ ਸਕੂਲ ਕਿਹੋ ਜਿਹੇ ਨੇ, ਅਸੀਂ ਜਾ ਕੇ ਦੇਖੀਏ ਅਰਵਿੰਦ ਕੇਜਰੀਵਾਲ ਦੇ ਦਿੱਲੀ 'ਚ ਜਿਹੜੇ ਮੁਹੱਲਾ ਕਲੀਨਿਕ ਚੱਲਦੇ ਨੇ ਉਹ ਕਿਹੋ ਜਿਹੇ ਨੇ। ਸੋ ਜਦੋਂ ਬਾਹਰੋਂ ਡੈਲੀਗੇਟਸ ਵਰਲਡ ਵਾਈਡ ਰਿਕਾਰਡ ਬੋਲਣ ਲੱਗ ਜਾਂਦੇ ਨੇ ਨਾ, ਤਾਂ ਮੈਨੂੰ ਲੱਗਦਾ ਜਿਹੜੀਆਂ ਸ਼ੱਕ ਸ਼ੁਬਿਧਾ ਨੇ ਉਹ ਫਿਰ ਸਾਰੀਆਂ ਜਾ ਕੇ ਖਤਮ ਹੋ ਜਾਂਦੀਆਂ ਨੇ। ਤੇ ਮੋਰਓਵਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਨਹੀਂ ਹੈਗੀ ਹਾਲੇ ਤੱਕ। ਮਤਲਬ ਪਿਛਲੀ ਵਾਰੀ ਕੁਝ ਕਮੀਆਂ ਰਹੀਆਂ ਜਿਹਦੇ ਕਰਕੇ ਨਹੀਂ ਬਣ ਸਕੀ, ਤੇ ਪੰਜਾਬ ਇੱਕ ਅਲਟਰਨੇਟ ਲੱਭ ਰਿਹਾ, ਤੇ ਜੇ ਅਲਟਰਨੇਟ ਕਿਸੇ ਰੂਪ ਦੇ ਵਿੱਚ ਮਿਲ ਰਿਹਾ, ਦੈਟ ਇਜ਼ ਓਨਲੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਇਹ ਕਿੱਥੇ ਕਮੀ ਰਹੀ ਹੈ? ਜੇ ਪਾਰਟੀ 'ਚ ਥੋੜ੍ਹੀਆਂ ਬਹੁਤੀਆਂ ਉਣਤਾਈਆਂ ਰਹੀਆਂ ਨੇ ਜਾਂ ਬਾਰ-ਬਾਰ ਪੁਆਇੰਟ ਆਉਂਦਾ, ਖੁਦ ਮੁਖਤਿਆਰੀ ਦਾ ਪੁਆਇੰਟ ਉੱਠਿਆ, ਵਾਟਐਵਰ, ਹੈ ਨਾ, ਤਾਂ ਉਹ ਸਾਰੀਆਂ ਚੀਜ਼ਾਂ ਇਹ ਨੇ ਕਿ ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ ਸੀ ਜਿਹਦੀ ਉਮਰ ਬਹੁਤ ਛੋਟੀ ਸੀ। ਬੜੀ ਛੋਟੀ ਉਮਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੇ ਮੇਨ ਆਪੋਜੀਸ਼ਨ ਦੇ ਵਿੱਚ ਬਿਠਾਇਆ, ਇੰਨਾ ਕੁ ਮਾਣ ਦਿੱਤਾ ਕਿ ਮੈਂ ਪੰਜਾਬ ਦੇ ਵਾਸੀਆਂ ਦਾ ਬਾਰ-ਬਾਰ ਜਿਹੜਾ ਦਿਲੋਂ ਧੰਨਵਾਦ ਕਰਦੀ ਹਾਂ, ਹੈ ਨਾ। ਪਰ ਉਹਦੇ ਬਾਵਜੂਦ ਕਿ ਕੁਝ ਕਮੀਆਂ ਰਹੀਆਂ ਜਿਹੜੀ ਬਾਰ-ਬਾਰ ਗੱਲ ਨਿਕਲ ਕੇ ਆਉਂਦੀ ਆ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ ਨੇ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦ ਰੀਜ਼ਨ ਬੀਇੰਗ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜ੍ਹੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ, ਤੇ ਉਹ ਤਾਂ ਆਪਣੇ
ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ ਗਏ। ਇਹਦੇ ਵਿੱਚ ਇੱਕ ਸਵਾਲ ਫਿਰ ਇਸੇ ਚੋਂ ਇੱਕ ਸਵਾਲ ਖੜਾ ਹੁੰਦਾ ਕਿ ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ, ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ, ਇੱਕ ਵੱਖਰਾ ਜਿਹੜਾ ਬਦਲਾਅ, ਰਾਜਨੀਤਿਕ ਜਿਹੜਾ ਸਿਸਟਮ ਆ ਉਹਦੇ ਵਿੱਚ ਬਦਲਾਅ ਆਊਗਾ। ਸੋ ਇਸ ਬਦਲਾਅ ਦੇ ਤਹਿਤ ਜਿਹੜੇ ਲੀਡਰ ਇਹਦੇ ਵਿੱਚ ਐਡ ਆਨ ਕੀਤੇ ਗਏ ਉਹ ਦੂਜੀਆਂ ਪਾਰਟੀਆਂ ਤੋਂ ਆਏ ਹੋਏ ਸੀ, ਚਾਹੇ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ, ਅਮਨ ਅਰੋੜਾ ਦੀ ਆਪਾਂ ਗੱਲ ਕਰ ਲਈਏ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਆ ਉਹਨਾਂ ਲੀਡਰਾਂ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਇਹਦੇ 'ਚ ਵੀ ਇੱਕ ਬਹੁਤ ਵੱਡਾ ਪੁਆਇੰਟ ਹੈ ਕਿ ਤੁਸੀਂ ਇਹ ਸਵਾਲ ਕੀਤਾ ਕਿ ਦੂਜੀਆਂ ਪਾਰਟੀਆਂ ਤੋਂ ਕਿਉਂ ਲੀਡਰ ਲਏ ਜਾ ਰਹੇ ਆ ਜਾਂ ਦੂਜੀਆਂ ਪਾਰਟੀਆਂ ਤੋਂ ਕਿਉਂ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਰਹੇ ਆ। ਜੀ, ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਜੀ, ਇਹ ਜ਼ਰੂਰੀ ਨਹੀਂ ਹੈ ਕਿ ਉਹ ਸਾਰੇ ਮਾੜੇ ਲੋਕ ਆ ਜਿਹੜੇ ਉਹਨਾਂ ਪਾਰਟੀਆਂ ਨਾਲ ਇਨਵੋਲਵਡ ਨੇ ਜਾਂ ਜਿਹੜੇ ਉਹਨਾਂ ਪਾਰਟੀਆਂ ਦੇ ਵਿੱਚ ਸ਼ਮੂਲੀਅਤ ਕਰਦੇ ਆ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਤਾਂ ਆਮ ਆਦਮੀ ਪਾਰਟੀ ਤਾਂ ਹਮੇਸ਼ਾ ਹੀ ਕਹਿੰਦੀ ਹੈ ਕਿ ਜਿਹੜੇ ਲੋਕ ਪੰਜਾਬ ਨੂੰ ਤਤਪਰ ਹੋ ਕੇ, ਪੰਜਾਬ ਨੂੰ ਸਮਰਪਿਤ ਹੋ ਕੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠੇ ਨੇ, ਜੇ ਉਹ ਆਉਣਾ ਚਾਹੁੰਦੇ ਆ ਤਾਂ ਮੋਸਟ ਵੈਲਕਮ ਆ। ਸੋ ਕਹਿੰਦਾ ਮਤਲਬ ਚੰਗੇ ਲੋਕ ਅੱਜ ਚਾਹੇ ਕੋਈ ਵੀ ਪਾਰਟੀ ਹੋਵੇ ਬੈਠੇ ਆ ਉਹਨਾਂ 'ਚ ਇਹ ਨਹੀਂ ਹੈਗਾ ਕਿ ਉਹ ਸਾਰੇ। ਉਹਨਾਂ ਨੂੰ ਪਰਖਣ ਦਾ ਪੈਮਾਨਾ ਕੀ ਹੋਊਗਾ? ਆਮ ਆਦਮੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਕਿਹੜਾ ਪੈਮਾਨਾ ਹੈ ਜਿਹੜਾ ਦੂਜੀਆਂ ਪਾਰਟੀਆਂ ਤੋਂ ਅਗਰ ਕੋਈ ਆਉਣਾ ਚਾਹੁੰਦਾ ਤਾਂ ਵੀ ਉਹਨਾਂ ਨੂੰ ਚੰਗੇ ਤੇ ਮਾੜੇ ਦੀ ਜਿਹੜੀ ਪਰਖ ਆ ਉਹਦੀ ਕੀਤੀ ਜਾ ਸਕੇ? ਕਿਹੜਾ ਪੈਮਾਨਿਆਂ ਤੇ ਉਹਨੂੰ ਪਰਖਿਆ ਜਾਊ? ਪੰਜਾਬ ਨੂੰ ਮੈਂ ਪਹਿਲਾਂ ਹੀ ਗੱਲ ਬੋਲ ਦਿੱਤੀ ਆ ਕਿ ਜੇ ਕੋਈ ਆਪਣੇ ਸੈਲਫ ਇੰਟਰਸਟ ਨੂੰ ਛੱਡ ਕੇ ਪੰਜਾਬ ਨੂੰ ਸਮਰਪਿਤ ਹੋ ਕੇ, ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੋ ਕੇ ਪੰਜਾਬ ਨੂੰ ਇੱਕ ਨਵਾਂ ਪੰਜਾਬ ਬਣਾਉਣ ਦੇ ਲਈ ਆਉਣਾ ਚਾਹੁੰਦਾ ਹੈ ਤਾਂ ਮੋਸਟ ਵੈਲਕਮ ਉਹਦੇ 'ਚ, ਹੈ ਨਾ। ਸੋ ਹੁਣ ਅਗਲੀ ਗੱਲ ਵੱਲ ਵਧਦੇ ਆਪਾਂ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ, ਕਿਸ ਤਰੀਕੇ ਨਾਲ ਜਿਹੜਾ ਇਹਦੀ ਚੋਣ ਕੀਤੀ ਜਾਊਗੀ? ਕੀ ਭਗਵੰਤ ਮਾਨ ਜੀ ਦੇ ਨਾਮ ਦੇ ਉੱਪਰ ਹੀ ਜਿਹੜੀ ਇਹ ਚੋਣ ਹੈ 2022 ਦੀ ਆ ਉਹ ਲੜੀ ਜਾਏ? ਦੇਖੋ, ਉਹ ਦਿਨ ਅਰਵਿੰਦ ਕੇਜਰੀਵਾਲ ਜੀ ਵਿਸ਼ੇਸ਼ ਤੌਰ ਤੇ ਪੰਜਾਬ ਬੇਸਿਕਲੀ ਅੰਮ੍ਰਿਤਸਰ ਦੀ ਧਰਤੀ ਤੇ ਆਏ ਸੀਗੇ, ਜਿਨ੍ਹਾਂ ਨੇ ਇਹ ਅਨਾਉਂਸਮੈਂਟ ਕੀਤੀ ਕਿ ਪੰਜਾਬ ਦਾ ਚਿਹਰਾ ਮਤਲਬ ਸਿੱਖ ਸਮਾਜ ਦੇ ਵਿੱਚ ਹੋਊਗਾ ਤੇ ਬੜੀ ਜਲਦੀ ਜਿਹੜਾ ਆਮ ਆਦਮੀ ਪਾਰਟੀ ਡਿਸਾਈਡ ਕਰਕੇ ਇਹਨੂੰ ਰੱਖੂਗੀ, ਹੈ ਨਾ। ਤੇ ਬਾਕੀ ਬੈਟਰ ਇਹ ਆ ਕਿ ਜਿਹੜਾ ਇਹ ਸਵਾਲ ਬਣਦਾ ਕਿ ਕੌਣ ਹੋਊਗਾ ਜਾਂ ਪਾਰਟੀ ਕਿੱਥੇ ਵਿਚਾਰ ਚਰਚਾ ਚੱਲ ਰਹੀ ਆ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਜ਼ਿਆਦਾ ਉੱਥੇ ਜਾ ਕੇ ਬੈਟਰ ਆ ਜਿੱਥੇ ਇਹ ਸਵਾਲ ਜਿਹੜਾ ਆ ਪੋਲੀਟੀਕਲ ਅਫੇਅਰ ਕਮੇਟੀ ਨੂੰ ਕੀਤਾ ਜਾਵੇ ਤਾਂ ਉਹ ਜ਼ਿਆਦਾ ਵਧੀਆ ਦਾ ਆਨਸਰ ਦੇ। ਨਹੀਂ, ਮੇਰੇ ਪੁੱਛਣ ਦਾ ਕਾਰਨ ਇਹ ਸੀ ਕਿ ਤੁਸੀਂ ਇਹ ਮੀਟਿੰਗਸ ਅਟੈਂਡ ਕਰਦੇ ਹੋ, ਤੁਸੀਂ ਮੀਟਿੰਗਸ ਦੇ ਵਿੱਚ ਜਾਂਦੇ ਰਹਿੰਦੇ ਹੋ, ਤੁਹਾਨੂੰ ਉਨੀ ਕਿ ਜੱਜਮੈਂਟ ਹੋਏਗੀ। ਮੈਂ ਤੁਹਾਨੂੰ ਦੱਸ ਦਿੱਤਾ ਕਿ ਬੜੀ ਜਲਦੀ ਆਮ ਆਦਮੀ ਪਾਰਟੀ ਜਿਹੜੀ ਐਤਕੀ ਇਲੈਕਸ਼ਨ ਕੰਟੈਸਟ ਕਰੂਗੀ ਤਾਂ ਫੇਸ ਦੇ ਕੇ ਹੀ ਇਲੈਕਸ਼ਨ ਕੰਟੈਸਟ ਕੀਤੀ ਜਾਊਗੀ। ਸੋ ਹੁਣ ਆਪਾਂ ਜੇ ਤੁਹਾਡੇ ਹਲਕੇ ਦੀ ਗੱਲ ਕਰ ਲਈਏ, ਜਿਹੜੇ ਵੀ ਐਮਐਲਏਸ ਜਿੱਤੇ ਨੇ ਉਹਨਾਂ ਨੂੰ ਸ਼ੋਰ ਹੈਗਾ ਕਿ ਉਹਨਾਂ ਨੂੰ ਉਹਨਾਂ ਦੇ ਹਲਕਿਆਂ ਦੇ ਵਿੱਚੋਂ ਦੁਬਾਰਾ ਫੇਰ ਜਿਹੜੀ ਚੋਣ ਲੜਨ ਵਾਸਤੇ ਜਾਂ ਕੈਂਡੀਡੇਟ ਐਲਾਨਿਆ ਜਾਊਗਾ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹੋਣਗੇ? ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਇਹਦੇ ਵਿੱਚ ਕੋਈ ਸ਼ੱਕ ਸ਼ੁਬੇ ਦਾ ਹੈਗੀ ਹੈ, ਠੀਕ ਹੈ ਨਾ। ਸੋ ਇਹ ਤਾਂ ਮਤਲਬ ਪਤਾ ਨਹੀਂ ਤੁਸੀਂ ਮੈਨੂੰ ਕਿਉਂ ਸਵਾਲ ਕਰ ਦਿੱਤਾ। ਨਹੀਂ, ਮੈਂ ਓਵਰਆਲ ਪੰਜਾਬ ਦੀ ਗੱਲ ਕਰ ਰਿਹਾ, ਮੈਂ ਪਾਰਟਿਕੂਲਰ ਤੁਹਾਡੇ ਹਲਕੇ ਦੀ ਗੱਲ ਨਹੀਂ ਕਰ ਰਿਹਾ, ਮੈਂ ਪੂਰੇ ਪੰਜਾਬ ਦੀ ਗੱਲ ਕਰ ਰਿਹਾ। ਦੇਖੋ, ਇਹਦੇ 'ਚ ਤਾਂ ਫਿਰ ਸਾਰੇ ਬੈਠ ਕੇ ਜਿਹੜੇ ਪਾਰਟੀ ਦੇ ਫੈਸਲੇ ਹੁੰਦੇ ਨੇ। ਵੈਸੇ ਜਿੰਨੇ ਕਿ ਸਾਡੇ ਐਮਐਲਏ ਸਾਥੀ ਰਹੇ ਨੇ ਸਾਰਿਆਂ ਨੇ ਬੜੇ ਪੋਜ਼ਿਟਿਵਲੀ ਤੇ ਬੜੇ ਕੰਸਟਰਕਟਿਵ ਤਰੀਕੇ ਦੇ ਨਾਲ ਪੰਜਾਬ ਦੇ ਹਰ ਮਸਲੇ ਨੂੰ ਵਿਧਾਨ ਸਭਾ ਦੇ ਵਿੱਚ ਪੁੱਟ ਅਪ ਕੀਤਾ ਆ। ਔਰ ਇਸ ਗੱਲ ਦਾ ਮਾਣ ਨਾਲ ਕਹਿ ਸਕਦੇ ਹਾਂ ਕਿ ਜਿੰਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਐਮਐਲਏ ਚੁਣ ਕੇ ਭੇਜੇ ਸੀਗੇ ਤਾਂ ਸਾਰੇ ਦੇ ਸਾਰੇ ਸਾਫ਼ ਛਵੀ ਵਾਲੇ ਨੇ। ਔਰ ਕਦੇ ਕਿਸੇ ਨੇ ਝੂਠੇ ਪਰਚਿਆਂ ਦੀ ਰਾਜਨੀਤੀ ਨਹੀਂ ਕੀਤੀ, ਕਦੇ ਕਿਸੇ ਨੇ ਕਿਸੇ ਤੇ ਕੋਈ ਲਾਈਕ
ਕਰਪਸ਼ਨ ਦੀ ਕੋਈ ਰਾਜਨੀਤੀ ਨਹੀਂ ਕੀਤੀ। ਪੰਜਾਬ ਦੇ ਹਰ ਉਸ ਏਜੰਡੇ ਨੂੰ ਰਿਕਾਰਡ ਕਾਇਮ ਕਰਦੇ ਹੋਏ ਜਿੰਨੇ ਅੱਜ ਤੱਕ ਦੂਜੀਆਂ ਪਾਰਟੀਆਂ ਨੇ ਸਵਾਲ ਨਹੀਂ ਕੀਤੇ ਹੋਣੇ, ਸਭ ਤੋਂ ਵੱਧ ਸਵਾਲ ਜੇ ਕਿਸੇ ਨੇ ਵਿਧਾਨ ਸਭਾ 'ਚ ਚੱਕਿਆ ਤਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਉਂਦਾ ਹੈ। ਸੋ ਮਤਲਬ ਮੈਨੂੰ ਨਹੀਂ ਲੱਗਦਾ ਕਿ ਇਹ ਸਵਾਲ ਕਿਤੇ ਜਾ ਕੇ ਕਾਊਂਟ ਹੋਊਗਾ, ਕਿਉਂਕਿ ਹਰ ਐਮਐਲਏ ਨੇ ਆਪਣੀ ਬੈਸਟ ਐਫਰਟ ਕਰਕੇ ਆਪਣੇ ਹਲਕੇ ਦੀ ਹਰ ਉਸ ਮਸਲੇ ਨੂੰ ਵਿਧਾਨ ਸਭਾ 'ਚ ਰੱਖਿਆ। ਜਿਹੜੇ ਐਮਐਲਏਸ ਹੁਣ ਉਸ ਜਦੋਂ ਖਹਿਰਾ ਦੀ ਮੂਵਮੈਂਟ ਚੱਲਦੀ ਆ, ਖਹਿਰਾ ਸਾਹਿਬ ਨੇ ਇੱਕ ਖੁਦ ਮੁਖਤਿਆਰੀ ਦੀ ਗੱਲ ਕੀਤੀ ਸੀ, ਜਿਹੜੇ ਐਮਐਲਏਸ ਉਦੋਂ ਇੱਕ ਵਾਰ ਉਹਨਾਂ ਨਾਲ ਚਲੇ ਗਏ ਸੀ, ਹੁਣ ਦੁਬਾਰਾ ਫੇਰ ਉਹਨਾਂ ਨੇ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ ਦੁਬਾਰਾ। ਮੈਂ ਦੇਖੋ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਚਲੋ ਮਿਸਟੇਕਸ ਹੋ ਗਈਆਂ, ਕਈ ਸਾਥੀ ਚਲੇ ਗਏ ਪਰ ਵਾਪਸ ਵੀ ਆ ਗਏ ਉਹ ਨਾਲ ਦੀ ਨਾਲ ਜਦੋਂ ਉਹਨਾਂ ਨੂੰ ਪਤਾ ਲੱਗਿਆ। ਤੇ ਬਾਕੀ ਇਹ ਜਿਹੜਾ ਫੈਸਲੇ ਹੁੰਦੇ ਆ, ਇਹ ਜਿਹੜੀਆਂ ਸਾਡੀਆਂ ਮੀਟਿੰਗਸ ਹੋਣਗੀਆਂ, ਬੈਠਕਸ ਹੋਣਗੀਆਂ, ਕਿਉਂਕਿ ਹਜੇ ਟਾਈਮ ਬਹੁਤ 7 ਮਹੀਨਿਆਂ ਦਾ ਲੰਬਾ ਪਿਆ, ਤਾਂ ਸਾਰੇ ਸਰਵੇਜ਼ ਹੋਣਗੇ, ਸਰਵੇ ਕੰਟੈਸਟ ਕਰਦੇ ਹੋਏ ਇਸ ਸਾਰੀ ਗਤੀਵਿਧੀ ਨੂੰ ਅੱਗੇ ਵਧਾਇਆ ਜਾਊਗਾ। ਅਗਲੇ 2022 ਦੇ ਇਲੈਕਸ਼ਨ ਵਾਸਤੇ ਤੁਹਾਡੇ ਜਿਹੜੇ ਨਿਸ਼ਾਨੇ ਕੀ ਹੋਣਗੇ ਆਪਣੇ ਹਲਕੇ ਵਾਸਤੇ, ਇਸ ਜੋ ਤਲਵੰਡੀ ਸਾਬੋ ਦਾ ਜੋ ਪੂਰਾ ਏਰੀਆ, ਇਹਦੇ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਮੋਟਿਵ ਹੈ ਤੁਸੀਂ ਲੈ ਕੇ ਚੱਲੋਗੇ? ਆਮ ਆਦਮੀ ਪਾਰਟੀ ਦੇਖੋ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਹੀ ਸਮਰਪਿਤ ਆ ਤੇ ਸਮਰਪਿਤ ਹੋ ਕੇ ਅੱਗੇ ਵਧੂਗੀ। ਤੇ ਜਿੱਥੋਂ ਤੱਕ ਏਜੰਡਿਆਂ ਦੀ ਗੱਲ ਆ, ਤਾਂ ਸਭ ਤੋਂ ਜਿਹੜਾ ਅਹਿਮ ਮਸਲਾ ਉਹ ਬਿਜਲੀ ਦਾ ਹੈ ਕਿ ਜਿੱਥੇ ਲੋਕਾਂ ਤੋਂ ਬਿਜਲੀ ਦੇ ਬਿੱਲ ਨਹੀਂ ਭਰੇ ਜਾਂਦੇ, ਔਰ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਕਿ ਚਾਹੇ ਉਹ ਨੌਕਰੀਆਂ ਦੀ ਗੱਲ ਕੀਤੀ ਸੀਗੀ, ਚਾਹੇ ਇਹ ਵਾਅਦਾ ਕੀਤਾ ਸੀਗਾ ਕਿ ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਹੈ ਉਹਨਾਂ ਨੂੰ ਅਸੀਂ ਸਜ਼ਾਵਾਂ ਦੇਵਾਂਗੇ, ਉਹ ਆਪਣੇ ਵਾਅਦਿਆਂ ਤੋਂ ਭੁੱਲ ਗਏ ਨੇ, ਮੁਨਕਰ ਹੋ ਗਏ ਨੇ। ਪਰ ਮੈਂ ਇਹ ਕਹਿ ਸਕਦੀ ਹਾਂ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹ ਨਹੀਂ ਪੂਰੇ ਕੀਤੇ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਆ। ਜਿਵੇਂ ਅਸੀਂ ਦਿੱਲੀ ਦੇ ਵਿੱਚ ਐਜੂਕੇਸ਼ਨ ਦੀ ਗੱਲ ਕੀਤੀ ਹੈ, ਦਿੱਲੀ ਦੇ ਵਿੱਚ ਅਸੀਂ ਹਸਪੀਟਲਸ ਦੀ ਗੱਲ ਕੀਤੀ ਹੈ, ਮੁਹੱਲਾ ਕਲੀਨਿਕ ਦੀ ਗੱਲ ਕੀਤੀ ਆ, ਤਾਂ ਜਿਹੜੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਇੱਥੇ ਸੌਹਾਂ ਖਾ ਕੇ ਕਹਿੰਦੇ ਸੀ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰ ਦਿਆਂਗੇ, 4 ਹਫ਼ਤਿਆਂ 'ਚ ਅਸੀਂ ਨਸ਼ਾ ਬੰਦ ਕਰ ਦਿਆਂਗੇ, ਅਸੀਂ ਮਾਫ ਕਰਨਾ ਮੈਂ ਇੱਕ ਸ਼ਬਦ ਬੋਲਣਾ ਭੁੱਲ ਗਈ ਸੀਗੀ ਕਿ ਜਿਹੜਾ ਅਕਾਲੀ ਦਲ ਵੇਲੇ ਜਿਹੜੇ ਮਾਫੀਆ ਚੱਲਦੇ ਸੀ, ਜਿਹੜੇ ਕੈਪਟਨ ਸਰਕਾਰ ਵੇਲੇ ਇਨ ਬਿਨ ਮਾਫੀਏ ਚੱਲਦੇ ਨੇ, ਉਹਨਾਂ ਮਾਫੀਆਂ ਨੂੰ ਪੰਜਾਬ 'ਚੋਂ ਪੂਰੀ ਤਰ੍ਹਾਂ ਦੇ ਨਾਲ ਖਤਮ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅੱਗੇ ਲੈ ਕੇ ਆਉਣਾ ਇਹ ਪਹਿਲਾ ਫਰਜ਼ ਰਹੂਗਾ ਕਿ ਬਿਲਕੁਲ ਟਰਾਂਸਪੇਰੈਂਸੀ ਤੇ ਇਮਾਨਦਾਰੀ ਦੇ ਨਾਲ। ਇੱਕ ਬੜੀ ਮਹੱਤਵਪੂਰਨ ਚੀਜ਼ ਹੈ ਕਿ ਪੰਜਾਬ ਦੇ ਵਿੱਚ ਜੇ ਆਪਾਂ ਮਸਲਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਮਸਲੇ ਹੈ ਜਿਹੜੇ ਰਾਜਨੀਤਿਕ ਪੱਖ ਤੋਂ ਹਾਲੇ ਤੱਕ ਵਿਚਾਰੇ ਨਹੀਂ ਜਾ ਰਹੇ ਹੈ। ਜਿਹਦੇ ਵਿੱਚ ਆਪਾਂ ਗੱਲ ਕਰੀਏ ਸਭ ਤੋਂ ਅਹਿਮ ਮਸਲਾ ਹੈ ਪੰਜਾਬ ਦੇ ਪਾਣੀਆਂ ਦਾ ਮਸਲਾ। ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਭਵਾਨੀਗੜ੍ਹ ਕੋਲੇ ਜਿਹੜਾ ਕੈਮੀਕਲ ਵਾਲਾ ਪਾਣੀ ਹੈ ਜਿਹੜਾ ਉਹ ਟਿਊਬਵੈੱਲ ਦੇ ਵਿੱਚੋਂ ਨਿਕਲਦਾ ਆ ਰਿਹਾ। ਪੰਜਾਬ ਦੀ ਧਰਤੀ ਲਗਾਤਾਰ ਬੰਜਰ ਹੋਣ ਦੇ ਕਿਨਾਰੇ ਆ, ਪਾਣੀ ਲਗਾਤਾਰ ਕੱਢਿਆ ਜਾ ਰਿਹਾ, ਕੈਮੀਕਲਸ ਦਰਿਆਵਾਂ ਦੇ ਵਿੱਚ ਸੁੱਟੇ ਜਾ ਰਹੇ ਨੇ, ਨਹਿਰਾਂ ਦਾ ਪਾਣੀ ਗੰਦਲਾ ਹੋ ਰਿਹਾ। ਸੋ ਇਹ ਜਿਹੜੀ ਰਾਜਨੀਤਿਕ ਤੌਰ ਤੇ ਇਹਨਾਂ ਵਿਸ਼ਿਆਂ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ, ਬੇਰੁਜ਼ਗਾਰੀ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ? ਮੈਂ ਇਸ ਗੱਲ ਦਾ ਮੈਂ ਜਵਾਬ ਜਿਹੜਾ ਦੇਣਾ ਚਾਹੁੰਦੀ ਹਾਂ ਕਿ ਮੈਨੂੰ ਪਹਿਲੀ ਗੱਲ ਤਾਂ ਪੂਰਾ ਪੰਜਾਬ ਇਸ ਗੱਲ ਨੂੰ ਜਾਣਦਾ ਕਿ ਜੇ ਪੰਜਾਬ ਦੇ ਪਾਣੀਆਂ ਦਾ ਸੌਦਾ ਕਿਸੇ ਨੇ ਕੀਤਾ ਤਾਂ ਕਿਸੇ ਤੇ ਅੱਖੋਂ ਪਰੋਖੇ ਨਹੀਂ ਹੈਗਾ। ਉਹਦੇ 'ਚ ਕਿਹਦਾ ਯੋਗਦਾਨ ਆ ਉਹਨੂੰ ਕੋਈ ਭੁੱਲ ਨਹੀਂ ਸਕਦਾ। ਕੈਪਟਨ ਅਮਰਿੰਦਰ ਤੋਂ ਲੈ ਕੇ ਬਾਦਲ ਪਰਿਵਾਰ ਤੋਂ ਲੈ ਕੇ ਪੰਜਾਬ ਅੱਜ ਇਸ ਰੁੱਖ ਤੇ ਪਹੁੰਚ ਗਿਆ ਕਿ ਸਾਡਾ ਕਿਸਾਨ, ਸਾਡਾ ਅੰਨਦਾਤਾ ਜਿਹੜਾ ਸਾਨੂੰ 2 ਵੇਲੇ ਰੋਟੀ ਦਿੰਦਾ, ਉਹਨੂੰ ਵੀ ਮਜਬੂਰ ਕਰ ਦਿੱਤਾ ਬਾਰਡਰਾਂ ਤੇ ਬੈਠਣ ਦੇ ਲਈ। ਔਰ ਪੰਜਾਬ ਦਾ ਯੂਥ, ਪੰਜਾਬ ਦੀ ਜਵਾਨੀ ਇਹਨਾਂ ਲੋਕਾਂ ਨੇ ਨਸ਼ੇ ਦੇ ਵਿੱਚ ਬਰਬਾਦ ਕਰ ਦਿੱਤੀ। ਔਰ ਜਦੋਂ ਤੱਕ ਨੌਕਰੀਆਂ ਦੇਣ ਦੀ ਗੱਲ ਆਉਂਦੀ ਸੀਗੀ ਤਾਂ ਇਹ ਪੂਰੇ ਪੰਜਾਬ ਦੇ ਉਸ ਮੁੰਡੇ ਕੁੜੀਆਂ ਨੂੰ ਭੁੱਲ ਗਏ। ਔਰ ਜਿਹੜੇ ਅੱਜ ਲਗਾਤਾਰ ਮੋਤੀ ਮਹਿਲ ਦਾ ਘਰਾਓ ਕਰਦੇ ਹੋਏ ਸਿਰ 'ਚ ਡੰਡੇ ਖਾ ਰਿਹਾ, ਉਹ ਯਾਦ ਨਹੀਂ ਕੈਪਟਨ ਅਮਰਿੰਦਰ ਨੂੰ। ਇਹ ਨੌਕਰੀਆਂ ਦੇ ਰਹੇ ਨੇ ਆਪਣੇ ਐਮਐਲਏ, ਆਪਣੇ ਐਮਪੀਆਂ ਦੇ ਮੁੰਡੇ ਕੁੜੀਆਂ ਨੂੰ। ਸੋ ਕਹਿਣ ਦਾ ਮਤਲਬ ਕਿ ਅੱਜ ਜੇ ਪੰਜਾਬ ਖੋਖਲਾ ਹੋ ਗਿਆ, ਪੰਜਾਬ 'ਚ ਅੱਜ ਜੇ ਰੱਜ ਕੇ ਮਾਫੀਏ ਚੱਲਦੇ ਨੇ, ਪੰਜਾਬ 'ਚ ਜੇ ਅੱਜ ਰੱਜ ਕੇ ਨਾਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਨੇ, ਪੰਜਾਬ ਅੱਜ ਜੇ ਆਪਣੇ ਲੀਹਾਂ ਤੋਂ ਕਿਸੇ ਨੇ ਲਾ ਕੇ ਰੱਖ ਦਿੱਤਾ ਤਾਂ ਇਹ ਕੋਈ ਹੋਰ ਨਹੀਂ, ਇਹ ਬਾਦਲ ਪਰਿਵਾਰ ਤੋਂ ਲੈ ਕੇ ਕੈਪਟਨ ਅਮਰਿੰਦਰ ਦੀ ਸਰਕਾਰ ਜਿਨ੍ਹਾਂ ਨੇ ਪੰਜਾਬ 'ਚ ਸੱਤਾ ਹੰਢਾਈ ਆ। ਤੇ ਪੰਜਾਬ ਨੂੰ ਅੱਜ ਬਿਲਕੁਲ ਮਤਲਬ ਚਾਹੇ ਉਹ ਪਾਣੀ ਦੇ ਲੈਵਲ ਦੀ ਗੱਲ ਕਰੀਏ, ਚਾਹੇ ਅਸੀਂ ਜ਼ਮੀਨ ਦੀ ਗੱਲ ਕਰੀਏ, ਚਾਹੇ ਅਸੀਂ ਕਿਸਾਨ ਦੀ ਗੱਲ ਕਰੀਏ, ਚਾਹੇ ਅਸੀਂ ਮਜ਼ਦੂਰ ਦੀ ਗੱਲ ਕਰੀਏ, ਹਰ ਵਰਗ ਪੰਜਾਬ ਦਾ ਬੱਚਾ ਜਰੋ ਰਿਹਾ। ਤਾਂ ਕਿਹਦੀ ਵਜ੍ਹਾ ਨਾਲ ਆ?
ਇਹਨਾਂ ਦੋਹਾਂ ਪਰਿਵਾਰਾਂ ਦੀ ਵਜ੍ਹਾ ਨਾਲ ਇਹਨਾਂ ਨੂੰ ਕੋਈ ਪੰਜਾਬ 'ਚ ਮਾਫ ਨਹੀਂ ਕਰੂ। ਹਾਂ, ਆਪਣੇ ਕੋਲੇ ਜਿਹੜੇ ਵੀ ਇਹਨਾਂ ਚੀਜ਼ਾਂ ਤੋਂ ਬਚਣ ਲਈ ਜਾਂ ਇਹਨਾਂ ਗੱਲਾਂ ਤੋਂ ਪੰਜਾਬ ਨੂੰ ਬਚਾਉਣ ਲਈ, ਕਿਉਂਕਿ ਮਸਲੇ ਵਿਚਾਰੇ ਜਾ ਰਹੇ ਹੈ, ਮਸਲਿਆਂ ਦੇ ਉੱਪਰ ਗੱਲਾਂ ਕੀਤੀਆਂ ਜਾ ਰਹੀਆਂ ਨੇ, ਰਾਜਨੀਤਿਕ ਤੌਰ ਤੇ ਭਾਸ਼ਣ ਦਿੱਤੇ ਜਾ ਰਹੇ ਨੇ, ਪਰ ਇਹਨਾਂ ਮਸਲਿਆਂ ਨੂੰ ਹੱਲ ਕਰਨ ਵਾਸਤੇ ਕਿਸੇ ਕਿਸਮ ਦਾ ਆਮ ਆਦਮੀ ਪਾਰਟੀ ਕੋਲ ਕੋਈ ਵਾਈਟ ਪੇਪਰ ਹੈ ਜਿਹੜਾ ਇਹਨਾਂ ਪਾਣੀਆਂ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਜਾਂ ਨੌਕਰੀਆਂ ਦੇਣ ਵਾਸਤੇ ਤਿਆਰ ਕੀਤਾ ਹੋਵੇ? ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣਦੀ ਆ ਤਾਂ ਮੈਂ ਇੱਕ ਗੱਲ ਠੋਕ ਕੇ ਦਾਅਵੇ ਨਾਲ ਕਹਿ ਸਕਦੀ ਕਿ ਅਰਵਿੰਦ ਕੇਜਰੀਵਾਲ ਉਹ ਲੀਡਰ ਆ ਬਈ ਜਿਹਨੇ, ਜਿੱਥੋਂ ਤੁਸੀਂ ਵਾਈਟ ਪੇਪਰ ਦੀ ਡਿਮਾਂਡ ਕਰ ਰਹੇ ਹੋ ਨਾ, ਜਿਹੜਾ ਕੋਈ ਪਲਾਨ ਆਊਟ ਅਸੀਂ ਪੰਜਾਬ 'ਚ ਦੇਵਾਂਗੇ ਉਹ ਬਿਨਾਂ ਪ੍ਰੈਕਟੀਕਲ ਐਗਜ਼ਿਸਟੈਂਸ ਤੋਂ ਨਹੀਂ ਦੇਵਾਂਗੇ। ਉਹ ਪ੍ਰੈਕਟੀਕਲ ਐਗਜ਼ਿਸਟ ਕਰਦਾ ਹੋਊਗਾ ਤੇ ਉਹ ਇੱਥੇ ਲਾਗੂ ਹੋਊਗਾ। ਮਤਲਬ ਦਿੱਲੀ 'ਚ, ਜੇ ਦਿੱਲੀ ਵਰਗੀ ਸਟੇਟ ਦੇ ਵਿੱਚ ਜਿੱਥੇ ਪੀਣ ਨੂੰ ਪਾਣੀ ਹੈ ਨਹੀਂ ਸੀ, ਖਤਮ ਸੀ, ਲੋਕ ਧਿਆਏ ਮਰਦੇ ਸੀ, ਭੁੱਖੇ, ਮਤਲਬ ਬਿਲਕੁਲ ਪਿਆਸੇ ਸੀਗੇ, ਉੱਥੇ ਅੱਜ ਪਾਣੀ ਕਰ ਦਿੱਤਾ। ਦਿੱਲੀ ਵਰਗੀ ਸਟੇਟ 'ਚ ਅੱਜ 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਕਰੋਨਾ ਦੇ ਦਿਨਾਂ ਦੇ ਵਿੱਚ ਮਾਫ ਕਰਨਾ, ਇਹ ਸਾਡਾ ਰਾਸ਼ਨ ਵੀ ਖਾ ਗਏ, ਆਟਾ ਵੀ ਖਾ ਗਏ, ਇੱਥੇ ਜਿਹੜਾ ਦਿੰਦੇ ਸੀ ਗਰੀਬਾਂ ਨੂੰ, ਉਹਨਾਂ ਨੇ 5-5 ਹਜ਼ਾਰ ਜਿਹੜੇ ਆਟੋ ਚਲਾਉਂਦੇ ਸੀ ਡਰਾਈਵਰ ਸੀਗੇ ਉਹਨਾਂ ਦੀ ਵੀ ਖਾਤੇ ਦੇ ਵਿੱਚ ਪਾਏ। ਤੇ ਮਤਲਬ ਇਹ ਕਿਵੇਂ ਸੋਚ ਸਕਦੇ, ਸੋਚਿਆ ਵੀ ਨਹੀਂ ਜਾ ਸਕਦਾ ਕਿ ਅਰਵਿੰਦ ਕੇਜਰੀਵਾਲ ਜਿੱਥੇ ਸਾਡੇ ਨੈਸ਼ਨਲ ਕਨਵੀਨਰ ਨੇ, ਜਿੱਥੇ ਸਾਡੇ CM ਨੇ, ਮੁੱਖ ਮੰਤਰੀ ਨੇ ਦਿੱਲੀ ਦੇ, ਉੱਥੇ ਇੰਨੀ ਕੁ ਮੈਨੇਜਮੈਂਟ, ਇੰਨੀ ਕੁ ਆਫਟਰ ਆਲ ਇੱਕ ਉਹ ਉਸ ਰੈਂਕ ਤੋਂ ਮਤਲਬ ਆਪਣਾ ਰਿਜ਼ਾਈਨ ਦੇ ਕੇ ਪੰਜਾਬ ਲੋਕਾਂ ਦੀ ਸੇਵਾ ਲਈ ਉਤਰ ਕੇ ਆਏ ਨੇ, ਤੇ ਉਹ ਕਿਵੇਂ ਸੋਚ ਸਕਦੇ ਆ ਵੀ ਬਿਨਾਂ ਕੋਈ ਵਾਈਟ ਪੇਪਰ ਦਿੱਤੇ, ਬਿਨਾਂ ਕੋਈ ਪਲਾਨ ਆਊਟ ਦਿੱਤੇ, ਬਿਨਾਂ ਕੋਈ ਪ੍ਰੈਕਟੀਕਲੀ ਜਿਹੜੀ ਚੀਜ਼ ਨਹੀਂ ਐਗਜ਼ਿਸਟ ਕਰੂਗੀ ਪੰਜਾਬ ਦੇ ਲੋਕਾਂ ਦੇ ਨਾਲ। ਮੈਨੂੰ ਲੱਗਦਾ ਉਹ ਲੋਕਾਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ ਇਹ ਚੀਜ਼ਾਂ, ਕਿਉਂਕਿ ਵੈਰੀ ਸੂਨ, ਹਾਲੇ 7 ਮਹੀਨੇ ਪਏ ਨੇ। ਸੋ ਜਿਵੇਂ ਜਿਵੇਂ ਉਹਨਾਂ ਦਾ ਇੱਥੇ ਰਾਊਂਡ ਆਉਂਦਾ ਹੈ, ਜਿਵੇਂ ਜਿਵੇਂ ਪੰਜਾਬ 'ਚ ਆਉਂਦੇ ਆ ਫੇਰੀ ਪਾਉਣ, ਤਾਂ ਵੈਰੀ ਸੂਨ ਸਾਰੀਆਂ ਜਿਹੜੀਆਂ ਕੀ ਪਲਾਨ ਆਊਟਸ ਨੇ ਉਹ ਵੈਰੀ ਸੂਨ ਦੇਣਗੇ। ਆਪਾਂ ਪਾਣੀਆਂ ਦੀ ਗੱਲ ਕਰ ਰਹੇ ਹਾਂ ਨਾ, ਪਾਣੀਆਂ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤਾਂ ਉਦੋਂ ਪੰਜਾਬ ਦੇ ਪਾਣੀਆਂ ਦੇ ਨਾਲ ਹਰਿਆਣੇ ਨੂੰ ਦੇਣ ਵਾਲੇ ਹਿੱਸੇ ਦੀ ਗੱਲ ਆਉਂਦੀ ਆ। ਹਰਿਆਣਾ ਤੋਂ ਬਾਅਦ ਦਿੱਲੀ ਵੀ ਜਿਹੜਾ ਆਪਣਾ ਹੱਕ ਇਹਨਾਂ ਪਾਣੀਆਂ ਦੇ ਉੱਪਰ ਮੰਗਦਾ ਪਿਆ, ਤਾਂ ਫਿਰ ਕੇਜਰੀਵਾਲ ਸਾਹਿਬ ਦੇ ਨਾਲ ਜਿਹੜਾ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਹੈ, ਜਿਹੜਾ ਪੰਜਾਬ ਦੀ ਇਕਾਈ ਆ, ਉਹਦਾ ਪਾਣੀਆਂ ਦੇ ਵਿਸ਼ੇ ਦੇ ਉੱਪਰ ਕਿਸ ਤਰ੍ਹਾਂ ਦਾ ਸਟੈਂਡ ਹੋਊਗਾ, ਕਿਸ ਤਰ੍ਹਾਂ ਦੀ ਉਹਨਾਂ ਦੀ ਉਹ, ਜੋ ਪੰਜਾਬ ਦਾ ਹੱਕ ਹੋਊਗਾ ਉਹ ਪੰਜਾਬ ਨੂੰ ਦਿੱਤਾ ਜਾਊਗਾ। ਪਰ ਕਈ ਵਾਰ ਕੇਜਰੀਵਾਲ ਸਾਹਿਬ ਦਿੱਲੀ ਤੋਂ ਬਿਆਨ ਦੇ ਚੁੱਕੇ ਆ ਕਿ ਦਿੱਲੀ ਨੂੰ ਪਾਣੀ ਜਿਹੜਾ ਉਹਨਾਂ ਦਾ ਹੱਕ ਜਿਹੜਾ ਬਣਦਾ ਉਹ ਦੇਣਾ ਚਾਹੀਦਾ। ਬੜੀਆਂ ਚੀਜ਼ਾਂ ਜਿਹੜੀਆਂ ਮੈਨੂਪੂਲੇਟ ਹੋ ਕੇ ਆਉਂਦੀਆਂ ਨੇ, ਜਦੋਂ ਜਿਹੜੀਆਂ ਗੱਲਾਂ ਮਤਲਬ ਟਰੈਵਲ ਹੋ ਕੇ ਆਉਂਦੀਆਂ ਨੇ, ਉਹਨਾਂ ਦੇ ਬੜਾ ਕੁਝ ਐਡੀਸ਼ਨ ਹੋ ਜਾਂਦਾ ਹੈ। ਤੇ ਜੇ ਪੰਜਾਬ ਲਈ ਆ ਰਹੇ ਨੇ, ਪੰਜਾਬ ਨੂੰ ਜੋ ਕਹਿ ਕੇ ਜਾਣਗੇ ਤਾਂ ਅਰਵਿੰਦ ਕੇਜਰੀਵਾਲ ਉਹੀ ਕਹਿ ਕੇ ਜਾਣਗੇ ਜੋ ਪੰਜਾਬ ਲਈ ਉਹ ਕਰ ਸਕਦੇ ਹੋਣਗੇ। ਪਿੱਛੇ ਜੇ ਬਿਜਲੀ ਦੀ ਅਨਾਉਂਸਮੈਂਟ ਕੀਤੀ ਆ ਕੇ ਕਿ ਬਿਜਲੀ ਦੀ ਗਰੰਟੀ ਕੀਤੀ ਆ, ਉਹ ਇਹ ਵੀ ਕਹਿ ਸਕਦੇ ਸੀਗੇ ਕਿ ਸਾਡੀ ਸਰਕਾਰ ਬਣਦੇ ਆ ਅਸੀਂ ਮਤਲਬ ਨੈਕਸਟ ਹੀ ਅਸੀਂ ਬਿਜਲੀ 24 ਘੰਟੇ ਕਰ ਦਾਂਗੇ। ਇਹ ਕਹਿਣ ਦੀ ਕੀ ਲੋੜ ਸੀਗੀ ਬਈ ਸਾਨੂੰ 24 ਘੰਟੇ ਕਰਨ ਦੇ ਲਈ ਸਾਨੂੰ ਪੰਜਾਬ 'ਚ ਟਾਈਮ ਚਾਹੀਦਾ ਹੋਊਗਾ। ਸੋ ਕਹਿਣ ਦਾ ਮਤਲਬ ਆ ਕਿ ਉਨੀ ਗੱਲ ਹੀ ਕਰਨਗੇ ਉਹ ਜਿੰਨੀ ਕੁ ਉਹ ਲਾਗੂ ਕਰ ਸਕਦੇ ਹੋਏ, ਜਿਹੜੀ ਉਹ ਕਰ ਸਕਦੇ ਹੋਏ। ਔਰ ਮੈਂ ਬਿਲਕੁਲ ਸ਼ੋਰ ਹਾਂ ਅੱਜ ਤੱਕ ਇਹਨਾਂ ਤੋਂ ਹਸਪਤਾਲ ਨਹੀਂ ਬਣੇ, ਚਾਹੇ ਅਕਾਲੀ ਦਲ ਦੀ ਸਰਕਾਰ ਆ ਚਾਹੇ ਕਾਂਗਰਸ ਦੀ, ਅੱਜ ਤੱਕ ਇਹਨਾਂ ਤੋਂ ਸਕੂਲ ਨਹੀਂ ਬਣੇ। ਸਕੂਲ ਦੇ ਡਾਟੇ ਇਦਾਂ ਪੇਸ਼ ਕਰ ਦਿੱਤੇ, ਅੰਕੜਿਆਂ ਦੀ ਸਰਕਾਰ, ਅੰਕੜੇ ਮਤਲਬ ਐਜੂਕੇਸ਼ਨ ਮਿਨਿਸਟਰ ਇੱਕ ਅੰਕੜਿਆਂ ਦੇ ਮਿਨਿਸਟਰ ਬਣ ਕੇ ਰਹਿ ਗਏ। ਤੇ ਆਮ ਆਦਮੀ ਪਾਰਟੀ ਦਿੱਲੀ ਸਰਕਾਰ ਦੀ ਕੀ ਰੀਸੇ ਕਰ ਲੈਣਗੇ ਦੱਸੋ। ਸੋ ਆਮ ਆਦਮੀ ਪਾਰਟੀ ਕਹਿੰਦਾ ਮਤਲਬ ਹਰ ਚੀਜ਼ ਨੂੰ ਪ੍ਰੈਕਟੀਕਲ ਐਗਜ਼ਿਸਟੈਂਸ ਵਿੱਚ ਲਾਗੂ ਕਰਕੇ ਜਿਹੜੀ ਲੈ ਕੇ ਆਉਗੀ। ਆਪਾਂ ਬਿਜਲੀ ਦੀ ਗੱਲ ਕੀਤੀ ਹੈ, ਤੁਸੀਂ ਬਿਜਲੀ ਦੇ ਅੰਕੜਿਆਂ ਦੀ ਗੱਲ ਕੀਤੀ ਹੈ, ਬਿਜਲੀ ਦੇਣ ਦੀ, ਇਹਦੇ 'ਚ ਇੱਕ ਬੜਾ ਜਿਹੜਾ ਆਮ ਲੋਕਾਂ ਦੇ ਵਿੱਚ ਇੱਕ ਸਵਾਲ ਉੱਠ ਰਿਹਾ ਕਿ ਸਾਨੂੰ ਮੁਫਤ ਨਾ ਦਿੱਤਾ ਜਾਵੇ, ਸਾਨੂੰ ਚੀਜ਼ਾਂ ਮੁਫਤ ਨਾ ਦਿੱਤੀਆਂ ਜਾਣ, ਸਾਨੂੰ ਇਸ ਕਾਬਲ ਬਣਾਇਆ ਜਾਵੇ ਕਿ ਅਸੀਂ ਆਪਣੇ ਗੁਜ਼ਾਰੇ ਦੀ ਜਿਹੜੀ ਚੀਜ਼ ਸਾਨੂੰ ਲੋੜ ਆ ਉਸ ਚੀਜ਼ ਨੂੰ ਅਸੀਂ ਖਰੀਦ ਸਕੀਏ, ਅਸੀਂ ਇੰਨੇ ਕੈਪੇਬਲ ਹੋਈਏ। ਮੁਫਤ ਨਹੀਂ ਆ, ਇਹ ਲੋਕਾਂ ਦਾ ਹੀ ਪੈਸਾ, ਲੋਕਾਂ ਦਾ ਹੀ ਪੈਸਾ ਤੇ ਲੋਕਾਂ ਤੇ ਹੀ ਇਹਦੀ ਇਨਵੈਸਟਮੈਂਟ ਹੋਈ। ਮੈਂ ਨਾ ਪਿਛਲੇ ਦਿਨੀ ਜੋ ਸਾਬਕਾ ਚੇਅਰਮੈਨ ਨੇ PSPCL ਦੇ, ਉਹਨਾਂ ਦੀ ਇੰਟਰਵਿਊ ਕੀਤੀ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਕਿਸਾਨਾਂ ਨੂੰ ਬਿਜਲੀ ਮੁਫਤ ਦਿੱਤੀ ਜਾ ਰਹੀ ਆ ਉਹਦਾ ਪੈਸਾ ਪੰਜਾਬ ਸਰਕਾਰ 6000 ਕਰੋੜ ਰੁਪਈਆ ਜਿਹੜੀ ਪੇ ਕਰਦੀ ਆ PSPCL ਨੂੰ। ਮਤਲਬ ਉਹ ਕਿਸੇ ਹੋਰ ਟੈਕਸ 'ਚੋਂ ਪੈਸਾ ਲੈ ਕੇ ਪੰਜਾਬ ਸਰਕਾਰ ਉਸ ਪੈਸੇ ਨੂੰ ਇਕੱਤਰ ਕਰਕੇ ਬਕਾਇਦਾ PSPCL ਨੂੰ ਦਿੰਦੀ ਆ। ਮਤਲਬ ਇੱਧਰਲੇ ਹੱਥ ਨਾਲ ਆਪਾਂ ਮੁਫਤ ਚੀਜ਼ ਦੇ ਰਹੇ ਹਾਂ
ਸਬਸਿਡੀ ਦੇ ਰਹੇ ਹਾਂ ਤੇ ਦੂਜੇ ਪਾਸੋਂ ਸਾਰੇ ਲੋਕਾਂ ਤੋਂ ਉਹ ਪੈਸਾ ਇਕੱਤਰ ਕੀਤਾ ਜਾ ਰਿਹਾ। ਮੈਂ ਤਾਂ ਤੁਹਾਨੂੰ ਉਹੀ ਤਾਂ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਕਿ ਜਿਹੜੀ ਅਕਾਲੀ ਦਲ ਦੀ ਸਰਕਾਰ ਹੁਣ ਤੱਕ ਪੰਜਾਬ 'ਚ ਰਹੇਗੀ, ਜਿਹੜੀ ਕਾਂਗਰਸ ਦੀ ਰਹੇਗੀ, ਪੰਜਾਬ ਖਤਮ ਹੀ ਇਹਨਾਂ ਦੇ ਪੈਰਾਂ ਤੋਂ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਦਿੱਲੀ ਦੇ ਵਿੱਚ ਜਿਹੜੀਆਂ ਐਗਜ਼ਾਮਪਲਸ ਸੈੱਟ ਕੀਤੀਆਂ ਹੋਈਆਂ ਨੇ ਉਹ ਆਪਣੇ ਆਪ ਦੇ ਵਿੱਚ ਰਿਕਾਰਡ ਉਹਨਾਂ ਨੇ ਕਾਇਮ ਕੀਤਾ ਤੇ ਉਹ ਬੋਲਦੀਆਂ ਨੇ। ਸੋ ਲੈਟਸ ਵੇਟ ਫॉर ਕਿ ਜਿਹੜਾ ਟਾਈਮ ਰਹਿ ਗਿਆ 7 ਮਹੀਨਿਆਂ ਦਾ ਸਾਰਾ ਕੁਝ ਸਾਹਮਣੇ ਆ ਜਾਣਾ। ਹਜੇ ਤਾਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਈ ਤੇ ਆਪਾਂ ਪਹਿਲਾਂ ਹੀ ਜਿਹੜੀਆਂ ਇਹ ਪਲੱਸ ਮਾਈਨਸ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਇਹ ਨਹੀਂ ਕਰ ਸਕਦੇ। ਪਰ ਮੈਂ ਇੱਕ ਗੱਲ ਦਾਅਵੇ ਨਾਲ ਫਿਰ ਮੈਂ ਦੁਬਾਰਾ ਰਿਪੀਟ ਕਰ ਦਿਆਂ ਕਿ ਅੱਜ ਤੱਕ ਇਹਨਾਂ ਤੋਂ ਸਕੂਲ ਇੱਥੇ ਨਹੀਂ ਬਣੇ, ਉੱਥੇ ਸਕੂਲ ਤੁਸੀਂ ਦਿੱਲੀ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਹਸਪੀਟਲ ਇੱਥੇ ਨਹੀਂ ਬਣੇ, ਤੁਸੀਂ ਦਿੱਲੀ ਦੇ ਵਿੱਚ ਹਸਪੀਟਲ ਚੈੱਕ ਕਰ ਸਕਦੇ ਹੋ। 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ ਦਿੱਲੀ ਦੇ ਵਿੱਚ ਜ਼ੀਰੋ ਆਉਂਦਾ ਹੈ। ਉੱਥੇ ਮੈਨੇਜਮੈਂਟ ਜਦੋਂ ਬੋਲਦੀ ਹੈ ਤਾਂ ਵਾਈ ਨਾਟ ਇਨ ਪੰਜਾਬ। ਮੈਨੂੰ ਲੱਗਦਾ ਕਿ ਇਹਨਾਂ ਸਵਾਲਾਂ ਦਾ ਕਾਰਨ ਇਹ ਹੋ ਜਾਂਦਾ ਹੈ ਕਿ ਪੰਜਾਬ ਦੇ ਲੋਕ ਇੱਕ ਵਾਰੀ ਧੋਖਾ ਖਾ ਚੁੱਕੇ ਆ। ਪੰਜਾਬ ਦੇ ਲੋਕਾਂ ਨੇ 5 ਸਾਲ ਉਸ ਚੀਜ਼ ਨੂੰ ਹੰਢਾਇਆ ਕਿ ਉਹਨਾਂ ਨੇ ਇੱਕ ਗਲਤ ਪਾਰਟੀ ਦੀ ਚੋਣ ਕੀਤੀ ਤਾਂ ਉਸ ਤੋਂ ਬਾਅਦ ਉਸ ਚੀਜ਼ ਨੂੰ ਭੁਗਤਿਆ ਵੀ 5 ਸਾਲ ਭੁਗਤੇ, ਕਿਉਂਕਿ ਸਾਡੇ ਕੋਲੇ ਰੀਕਾਲ ਦੀ ਆਪਸ਼ਨ ਨਹੀਂ ਹੈ, ਸਾਡੇ ਕੋਲੇ ਵਾਪਸ ਬੁਲਾਉਣ ਦੀ ਜਿਹੜੀ ਆਪਸ਼ਨ ਹੈ ਉਹ ਹਜੇ ਸੰਵਿਧਾਨਕ ਤੌਰ ਤੇ ਸਾਡੇ ਹੱਥ ਦੇ ਵਿੱਚ ਨਹੀਂ ਹੈ। ਆਖਰੀ ਸਵਾਲ ਤੁਹਾਨੂੰ ਕਰ ਰਿਹਾ, ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ? ਪੰਜਾਬ ਦੇ ਦੇਖੋ ਸਾਰੇ ਮੇਰੇ ਬਜ਼ੁਰਗ, ਮੇਰੇ ਵੀਰ, ਸਾਰੇ ਕਿਸਾਨ, ਮਤਲਬ ਹਰ ਉਸ ਵਰਗ ਦੇ ਲੋਕ ਨੇ ਤੇ ਮੈਂ ਬਤੌਰ ਪੰਜਾਬ ਦੀ ਧੀ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਇਸ ਵਾਰੀ ਦਾ ਮੌਕਾ ਸਾਡੇ ਸਾਰੇ ਕੋਲ ਆ ਕਿ ਡਟ ਕੇ ਆਪਾਂ ਇਕੱਠੇ ਹੋ ਕੇ ਇਕਜੁੱਟ ਆਉਣ ਵਾਲਾ ਜਿਹੜਾ 22 ਦਾ ਸਮਾਂ ਸੰਭਾਲੀਏ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈਏ ਔਰ ਇਹਨਾਂ ਕਰਪਟ ਪਾਰਟੀਆਂ ਨੂੰ, ਕਰਪਟ ਲੀਡਰਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕਰੀਏ। ਸੋ ਇਹ ਸਨ ਪ੍ਰੋਫੈਸਰ ਬਲਜਿੰਦਰ ਕੌਰ ਜੋ ਕਿ ਆਮ ਆਦਮੀ ਪਾਰਟੀ ਤੋਂ ਵਿਧਾਇਕ ਨੇ ਤਲਵੰਡੀ ਸਾਬੋ ਤੋਂ। ਇਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜੋ ਏਜੰਡੇ ਨੇ, ਜਿਨ੍ਹਾਂ ਏਜੰਡਿਆਂ ਦੇ ਉੱਪਰ 2022 ਦੀ ਚੋਣ ਲੜੀ ਜਾਣੀ ਹੈ, ਸਿਸਟਮ ਉਹੀ ਹੋਊਗਾ ਜਿਹੜਾ ਦਿੱਲੀ ਦੇ ਵਿੱਚ ਇਹਨਾਂ ਵੱਲੋਂ ਜੋ ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਜੋ ਇੱਕ ਸੈਟਅਪ ਦਿੱਲੀ ਦੇ ਵਿੱਚ ਦਿੱਤਾ ਗਿਆ ਉਹੀ ਸੈਟਅਪ ਪੰਜਾਬ ਦੇ ਵਿੱਚ ਦੇਣ ਦੀ ਗੱਲ ਇਹਨਾਂ ਵੱਲੋਂ ਕਹੀ ਜਾ ਰਹੀ ਹੈ। ਪਰ ਕੀ ਹੁੰਦਾ ਹੈ, ਕਿਵੇਂ ਹੁੰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਵੋਟ ਦਾ ਅਧਿਕਾਰ ਲੋਕਾਂ ਦੇ ਹੱਥ ਹੈ। ਲੋਕਾਂ ਨੇ ਵੋਟ ਦੇਣੀ ਹੈ, ਕਿਸ ਪਾਰਟੀ ਨੂੰ ਦਿੰਦੇ ਹੈ, ਕਿਸ ਆਧਾਰ ਤੇ ਦਿੰਦੇ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਜੁੜੇ ਰਹੋ ਇੰਡੋਸ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ? ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਹੈ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦਾ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਅਦ ਸਭ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤਾ ਤਾਂ ਵੋਟ ਪਾ ਦਿਓ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਕਿੱਥੇ ਕਮੀ ਰਹੀ ਹੈ? ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦ ਰੀਜ਼ਨ ਵੀ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ। ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ। ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਉਹਨਾਂ ਲੀਡਰ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਮੈਂ ਇੱਕ ਗੱਲ ਸਮਝਦੀ ਹਾਂ ਜੀ,
ਕਿ ਚਾਹੇ ਉਹ ਅਕਾਲੀ ਦਲ ਹੈ ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਿਆਸਤ ਇੱਕ ਵਾਰ ਪੂਰੀ ਤਰ੍ਹਾਂ ਨਾਲ ਸਰਗਰਮ ਆ। ਚਾਹੇ ਹਜੇ ਵਿਧਾਨ ਸਭਾ ਇਲੈਕਸ਼ਨ ਦਾ ਟਾਈਮ ਜਿਹੜਾ ਥੋੜਾ ਦੂਰ ਹੈ, ਪਰ ਇੱਕ ਵਾਰ ਜਿਹੜੀ ਸਿਆਸਤ ਦੇ ਵਿੱਚ ਪੂਰੀ ਗਰਮੀ ਆ ਚੁੱਕੀ ਹੈ, ਕਿਉਂਕਿ ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਦਿੱਲੀ ਤੋਂ ਚੱਲ ਕੇ ਪੰਜਾਬ ਦੇ ਵਿੱਚ ਆਉਂਦੇ ਆ ਤੇ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਸਿਆਸਤ ਦੇ ਮਾਹੌਲ ਨੂੰ ਪੂਰੀ ਤਰ੍ਹਾਂ ਨਾਲ ਗਰਮ ਕਰ ਦਿੱਤਾ। ਜਦੋਂ ਉਹ 300 ਯੂਨਿਟ ਦੀ ਗੱਲ ਕਰਦੇ ਆ ਕਿ ਹਰ ਇੱਕ ਵਰਗ ਨੂੰ ਪੰਜਾਬ ਦੇ ਵਿੱਚ 300 ਯੂਨਿਟ ਜਿਹੜੀ ਬਿਜਲੀ ਆ ਮੁਫਤ ਦਿੱਤੀ ਜਾਊਗੀ। ਸੋ ਅੱਜ ਇਸੇ ਵਿਸ਼ੇ ਤੇ ਗੱਲ ਕਰਾਂਗੇ, ਪੰਜਾਬ ਦੀ ਸਿਆਸਤ ਤੇ ਗੱਲ ਕਰਾਂਗੇ, ਆਮ ਆਦਮੀ ਪਾਰਟੀ ਵੱਲੋਂ ਕੀਤੀਆਂ ਜਾਣ ਵਾਲੀਆਂ ਚੋਣ ਗਤੀਵਿਧੀਆਂ ਤੇ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਬਲਜਿੰਦਰ ਕੌਰ ਜੀ, ਜੋ ਕਿ ਵਿਧਾਇਕ ਨੇ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਇੰਡੋਜ਼ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਾਰਿਆਂ ਦਾ। ਬਲਜਿੰਦਰ ਕੌਰ ਜੀ, ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਪੰਜਾਬ ਆਉਂਦੇ ਆ, ਇੱਕ ਮੈਂ ਸਮਝਦਾ ਕਿ ਅਚਨਚੇਤ ਇੱਕ ਪ੍ਰੋਗਰਾਮ ਬਣਦਾ ਹੈ ਤੇ ਉਸ ਪ੍ਰੋਗਰਾਮ ਦੌਰਾਨ ਚੰਡੀਗੜ੍ਹ ਆ ਕੇ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਐਲਾਨ ਕਰਕੇ ਵਾਪਸ ਜਾਣਾ, ਇਹ ਇੱਕ ਮਤਲਬ ਇਸ ਚੀਜ਼ ਨੂੰ ਪਹਿਲਾਂ ਪਲਾਨ ਆਊਟ ਕੀਤਾ ਗਿਆ ਸੀ ਜਾਂ ਇੱਕ ਜਲਦੀ ਦੇ ਵਿੱਚ ਲਿਆ ਗਿਆ ਫੈਸਲਾ? ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਕਾਂਗਰਸ ਨੇ ਇਸ ਚੀਜ਼ ਦਾ ਐਲਾਨ ਕਰਨਾ ਸੀ ਤੇ ਉਸ ਤੋਂ ਪਹਿਲਾਂ ਹੀ ਜਿਹੜਾ ਕੇਜਰੀਵਾਲ ਸਾਹਿਬ ਆ ਕੇ ਇਸ ਐਲਾਨ ਨੂੰ ਕਰਕੇ ਚਲੇ ਜਾਂਦੇ ਆ। ਨਹੀਂ, ਵੈਸੇ ਤਾਂ ਦੇਖੋ 4.5 ਸਾਲਾਂ ਤੋਂ ਪੰਜਾਬ ਦੇ ਲੋਕ ਕਾਂਗਰਸ ਨੂੰ ਦੇਖ ਰਹੇ ਸੀਗੇ ਕਿ ਕਾਂਗਰਸ ਸਰਕਾਰ ਨੇ ਬਹੁਤ ਵੱਡੇ ਵਾਅਦੇ ਕੀਤੇ ਸੀਗੇ ਜਦੋਂ ਸਰਕਾਰ ਬਣਾਉਣੀ ਸੀਗੀ, ਤੇ ਜਿੱਥੇ ਵਾਅਦਿਆਂ ਦੀ ਲਿਸਟ ਆਈ ਸੀਗੀ, ਵਾਅਦਿਆਂ ਦੀ ਲਿਸਟ ਦੇ ਵਿੱਚ ਕਰਜ਼ੇ ਮਾਫੀ ਦੀ ਗੱਲ ਹੋਈ, ਕਰ ਨੌਕਰੀ ਦੀ ਗੱਲ ਹੋਈ, ਤੇ ਜਾਂ ਫਿਰ ਜਿਹੜੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਆ ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਹੋਈ। ਤਾਂ ਉਹਦੇ 'ਚ ਇੱਕ ਵਾਅਦਾ ਇਹ ਵੀ ਕੀਤਾ ਸੀਗਾ ਕਿ ਕਾਂਗਰਸ ਦੀ ਸਰਕਾਰ ਬਣਦਿਆਂ ਅਸੀਂ ਮਤਲਬ ਜਿਹੜੇ ਅਕਾਲੀ ਦਲ ਵੇਲੇ ਪ੍ਰਾਈਵੇਟ ਥਰਮਲਾਂ ਦੇ ਨਾਲ ਸਮਝੌਤੇ ਹੋਏ ਨੇ ਸਾਰੇ ਦੇ ਸਾਰੇ ਰਿਵਾਈਜ਼ ਕਰਕੇ ਪੰਜਾਬ ਨੂੰ ਅਸੀਂ ਸਸਤੀ ਬਿਜਲੀ ਦੇਵਾਂਗੇ। ਤੇ ਉਹ ਵਾਅਦਾ ਜਿਹੜਾ ਇੱਕ ਪ੍ਰਾਇਓਰਿਟੀ ਬੇਸਿਸ ਤੇ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ, ਤੇ ਪੰਜਾਬ ਦੇ ਲੋਕਾਂ ਨੇ ਇੰਨਾ ਮਾਣ ਦਿੱਤਾ ਕੈਪਟਨ ਸਰਕਾਰ ਨੂੰ ਕਿ ਇਹਨਾਂ ਨੂੰ ਜਿਤਾ ਕੇ ਇਹਨਾਂ ਨੂੰ ਕੁਰਸੀ ਤੇ ਬਿਠਾ ਦਿੱਤਾ। ਪਰ ਅਫਸੋਸ ਇਸ ਗੱਲ ਦਾ ਕਿ 4.5 ਸਾਲ ਬੀਤ ਗਏ। ਕਹਿਣ ਦਾ ਮਤਲਬ ਸੁਨੀਲ ਜਾਖੜ ਜਿਹੜੇ ਉਸ ਵੇਲੇ ਲੀਡਰ ਆਫ ਆਪੋਜੀਸ਼ਨ ਹੋਇਆ ਕਰਦੇ ਸੀਗੇ, ਤਾਂ ਲੀਡਰ ਆਫ ਆਪੋਜੀਸ਼ਨ ਹੋਣ ਦੇ ਨਾਂ ਤੇ ਨਾ ਮੈਨੂੰ ਯਾਦ ਆਈ ਰਿਮੈਂਬਰ ਕਿ ਜਦੋਂ ਕਹਿੰਦੇ ਹੁੰਦੇ ਸੀ ਕਿ 3500 ਕਰੋੜ ਦਾ ਘਟਾਲਾ ਹੈਗਾ ਪ੍ਰਾਈਵੇਟ ਥਰਮਲਾਂ ਦੇ ਨਾਲ ਹੋਇਆ। 3500 ਕਰੋੜ ਹੁੰਦਾ ਕਾਂਗਰਸ ਸਰਕਾਰ ਵੇਲੇ ਜਾ ਕੇ ਉਹ 600 ਕਰੋੜ ਦਾ ਹੋ ਗਿਆ। ਮਤਲਬ ਹਾਲੇ ਤੱਕ ਉਹਨੂੰ ਰਿਵਾਈਜ਼ ਕਰਨ ਦੀਆਂ ਗੱਲਾਂ, ਉਸ ਕੰਟਰੈਕਟ ਨੂੰ ਰੱਦ ਕਰਨ ਦੀਆਂ ਗੱਲਾਂ ਬਹੁਤ ਕੋਹਾਂ ਦੂਰ ਰਹਿ ਗਈਆਂ। ਤੇ ਪੰਜਾਬ ਦੇ ਲੋਕ ਜਿੱਥੇ ਕਰਜ਼ੇ ਤੋਂ ਦੁਖੀ, ਪੰਜਾਬ ਦੇ ਲੋਕ ਜਿੱਥੇ ਸਾਡੇ ਕਿਸਾਨ ਲਗਾਤਾਰ ਬਾਰਡਰਾਂ ਤੇ ਬੈਠੇ ਨੇ, ਧਰਨੇ ਮੁਜ਼ਾਹਰੇ ਕਰ ਰਹੇ ਨੇ, ਬਿਜਲੀ ਦੇ ਬਿੱਲਾਂ ਤੋਂ ਪੰਜਾਬ ਦਾ ਬੱਚਾ ਚਾਹੇ ਉਹ ਕਿਸੇ ਵੀ ਵਰਗ ਨੂੰ ਬਿਲੋਂਗ ਕਰਦਾ ਹੋਵੇ, ਉਹ ਇੰਨਾ ਕੁ ਸਤਾਇਆ ਹੋਇਆ ਸੀ ਇਸ ਸਰਕਾਰ ਦਾ ਕਿ ਅਰਵਿੰਦ ਕੇਜਰੀਵਾਲ ਦੇਖ ਰਹੇ ਸੀ ਲਗਾਤਾਰ ਕਿ ਪੰਜਾਬ ਦੇ ਨਾਲ ਕਿਸ ਤਰੀਕੇ ਦੇ ਨਾਲ ਜਿਹੜੀ ਕੈਪਟਨ ਅਮਰਿੰਦਰ ਦੀ ਸਰਕਾਰ ਉਹ ਵਧੀਕੀਆਂ ਕਰ ਰਹੀ ਹੈ। ਤੇ ਇੱਕ ਵੱਡਾ ਫੈਸਲਾ, ਇਹਨੂੰ ਇਹ ਨਹੀਂ ਕਹਿ ਸਕਦੇ ਕਿ ਅਚਨਚੇਤ, ਤਾਂ ਇਹ ਤਾਂ ਪੰਜਾਬ ਦੇ ਲੋਕਾਂ ਦੀ ਮੰਗ ਆ। ਪੰਜਾਬ ਇਹ ਚਾਹੁੰਦਾ ਆ ਕਿ ਸਾਨੂੰ ਸਸਤੀ ਬਿਜਲੀ ਚਾਹੀਦੀ ਆ, ਸਾਨੂੰ ਉਹ ਸਰਕਾਰ ਚਾਹੀਦੀ ਹੈ ਜਿਹੜੀ ਸਾਨੂੰ ਬਿਜਲੀ ਦੇ ਬਿੱਲ ਸਾਡੇ ਘੱਟ ਕਰ ਸਕੇ। ਇੱਕ ਹੋਰ ਬੜੀ ਵੱਡੀ ਇੱਥੇ ਗੱਲ, ਜਿਹੜਾ ਸਵਾਲ ਜ਼ਿਹਨ ਦੇ ਵਿੱਚ ਆਉਂਦਾ ਕਿ ਕਾਂਗਰਸ ਸਰਕਾਰ ਜਦੋਂ ਲਾਸਟ ਟਾਈਮ ਸੱਤਾ ਦੇ ਵਿੱਚ ਆਉਂਦੀ ਆ, ਬੜੇ ਵੱਡੇ ਵਾਅਦੇ ਕੀਤੇ ਗਏ, ਸੌਹਾਂ ਵੀ ਖਾਧੀਆਂ ਗਈਆਂ, ਹੋਰ ਵੀ ਜਿਹੜੇ ਬਹੁਤ ਸਾਰੇ ਦਿਲ ਲੁਭਾਵੇਂ ਲੋਕਾਂ ਨੂੰ ਆਫਰ ਹੈ ਜਿਹੜੇ ਉਹਨਾਂ ਦੇ ਸਾਹਮਣੇ ਰੱਖੇ ਗਏ। ਸੋ ਕਿਤੇ ਨਾ ਕਿਤੇ ਉਹਨਾਂ ਸਾਰੇ ਆਫਰਸ ਦੇ ਵਿੱਚੋਂ ਬਹੁਤ ਘੱਟ ਲੋਕਾਂ ਨੂੰ ਜਿਹੜਾ ਫਾਇਦਾ ਪਹੁੰਚਿਆ ਇਸ ਪੂਰੀ ਸਰਕਾਰ ਵੇਲੇ। ਹੁਣ 4.5 ਸਾਲ ਬੀਤਣ ਦੇ ਬਾਅਦ ਸਰਕਾਰ ਦੁਬਾਰੇ ਫਿਰ ਉਸੇ ਤਰ੍ਹਾਂ ਦੇ ਆਫਰ ਜਿਹੜੇ ਲੋਕਾਂ ਨੂੰ ਦੇ ਰਹੀ ਆ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ ਆ? ਸੀ ਤੁਸੀਂ ਬਹੁਤ ਜਿਹੜਾ ਸਵਾਲ ਆ ਇਹ ਬਹੁਤ ਸੋਹਣਾ ਕੀਤਾ ਪੁੱਟ ਅਪ, ਤੇ ਬਣਦਾ ਵੀ ਆ, ਕਿਉਂਕਿ ਪੰਜਾਬ ਕਿਸ ਤਰੀਕੇ ਦੇ ਨਾਲ ਆਮ ਆਦਮੀ, ਕਿਉਂਕਿ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਦੁੱਧ ਤੇ ਸੜੇ ਹੋਏ ਆ। ਬਲੀਵ ਕਿਵੇਂ ਕਰੇ ਜੀ,
ਦੇਖੋ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਬਿਲੀਵ ਕਰਨਾ ਪਊਗਾ, ਕਿਉਂਕਿ ਆਮ ਆਦਮੀ ਪਾਰਟੀ ਜੇ ਅੱਜ ਦਿੱਲੀ ਦੇ ਵਿੱਚ ਐਗਜ਼ਿਸਟ ਕਰ ਰਹੀ ਆ, ਦਿੱਲੀ 'ਚ ਸਰਕਾਰ ਆ, ਤਾਂ ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਆ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦੇ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਦਲ ਸਾਹਿਬ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤਾ ਤਾਂ ਵੋਟ ਪਾ ਦਿਓ? ਹਮੇਸ਼ਾ ਮਤਲਬ ਇੱਥੇ ਜਿਹੜੇ ਪੰਜਾਬ ਦੇ ਜਿਨ੍ਹਾਂ ਨੇ ਹੁਣ ਤੱਕ ਇੱਥੇ ਰਾਜ ਭਾਗ ਨੂੰ ਸਾਂਭਿਆ, ਇੱਕੋ ਗੱਲ ਮੈਂ ਤਾਂ ਸੁਣਦੀ ਆਈ ਹਾਂ, ਕੰਨਾਂ 'ਚ ਪੈਂਦੀ ਆਈ ਆ ਕਿ 5 ਸਾਲ ਆਹ ਕੰਮ ਤਾਂ ਹੋਏ ਨਹੀਂ, ਆਉਂਦੀ ਵਾਰ ਨੂੰ ਕਰ ਦਿਆਂਗੇ 5 ਸਾਲਾਂ ਨੂੰ ਜੀ। ਸੋ ਆਮ ਆਦਮੀ ਪਾਰਟੀ ਦੀ ਤਾਂ ਉਹ ਲੀਡਰਸ਼ਿਪ ਹੈ, ਆਮ ਆਦਮੀ ਪਾਰਟੀ ਦੀ ਉਹ ਸਰਕਾਰ ਆ, ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹਨੇ ਦਿੱਲੀ 'ਚ ਜੋ ਕਿਹਾ ਉਹ ਕਰਕੇ ਦਿਖਾਇਆ। ਸੋ ਮਤਲਬ ਇੱਕ ਬਹੁਤ ਵੱਡਾ ਵੈਲਿਡ ਪੁਆਇੰਟ ਆ ਕਿ ਪੰਜਾਬ ਕਿਉਂ ਬਲੀਵ ਕਰੇ, ਪੰਜਾਬ ਕਿਵੇਂ ਯਕੀਨ ਕਰੂਗਾ। ਪਰ ਜਿਹੜੀ ਸਰਕਾਰ ਤੀਜੀ ਵਾਰੀ ਬਣ ਗਈ ਹੋਵੇ ਆਪਣੇ ਕੰਮਾਂ ਦੇ ਆਧਾਰ ਤੇ, ਆਪਣੇ ਕੰਮਾਂ ਦੇ ਬੇਸਿਸ ਤੇ, ਜਿਹਨੂੰ ਜਿਸ ਸਰਕਾਰ ਦੇ ਕੰਮਾਂ ਨੂੰ ਦੇਖਣ ਦੇ ਲਈ ਡੈਲੀਗੇਟਸ ਬਾਹਰੋਂ ਆਉਂਦੇ ਹੋਣ, ਕਾਫਲਿਆਂ ਦੇ ਕਾਫਲੇ ਤੁਰੇ ਆਉਂਦੇ ਹੋਣ ਕਿ ਅਸੀਂ ਜਾ ਕੇ ਦੇਖੀਏ ਕਿ ਅਰਵਿੰਦ ਕੇਜਰੀਵਾਲ ਦੇ ਸਕੂਲ ਕਿਹੋ ਜਿਹੇ ਨੇ, ਅਸੀਂ ਜਾ ਕੇ ਦੇਖੀਏ ਅਰਵਿੰਦ ਕੇਜਰੀਵਾਲ ਦੇ ਦਿੱਲੀ 'ਚ ਜਿਹੜੇ ਮੁਹੱਲਾ ਕਲੀਨਿਕ ਚੱਲਦੇ ਨੇ ਉਹ ਕਿਹੋ ਜਿਹੇ ਨੇ। ਸੋ ਜਦੋਂ ਬਾਹਰੋਂ ਡੈਲੀਗੇਟਸ ਵਰਲਡ ਵਾਈਡ ਰਿਕਾਰਡ ਬੋਲਣ ਲੱਗ ਜਾਂਦੇ ਨੇ ਨਾ, ਤਾਂ ਮੈਨੂੰ ਲੱਗਦਾ ਜਿਹੜੀਆਂ ਸ਼ੱਕ ਸ਼ੁਬਿਧਾ ਨੇ ਉਹ ਫਿਰ ਸਾਰੀਆਂ ਜਾ ਕੇ ਖਤਮ ਹੋ ਜਾਂਦੀਆਂ ਨੇ। ਤੇ ਮੋਰਓਵਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਨਹੀਂ ਹੈਗੀ ਹਾਲੇ ਤੱਕ। ਮਤਲਬ ਪਿਛਲੀ ਵਾਰੀ ਕੁਝ ਕਮੀਆਂ ਰਹੀਆਂ ਜਿਹਦੇ ਕਰਕੇ ਨਹੀਂ ਬਣ ਸਕੀ, ਤੇ ਪੰਜਾਬ ਇੱਕ ਅਲਟਰਨੇਟ ਲੱਭ ਰਿਹਾ, ਤੇ ਜੇ ਅਲਟਰਨੇਟ ਕਿਸੇ ਰੂਪ ਦੇ ਵਿੱਚ ਮਿਲ ਰਿਹਾ ਦੈਟ ਇਜ਼ ਓਨਲੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਇਹ ਕਿੱਥੇ ਕਮੀ ਰਹੀ ਹੈ? ਜੇ ਪਾਰਟੀ 'ਚ ਥੋੜ੍ਹੀਆਂ ਬਹੁਤੀਆਂ ਉਣਤਾਈਆਂ ਰਹੀਆਂ ਨੇ ਜਾਂ ਬਾਰ-ਬਾਰ ਪੁਆਇੰਟ ਆਉਂਦਾ, ਖੁਦ ਮੁਖਤਿਆਰੀ ਦਾ ਪੁਆਇੰਟ ਉੱਠਿਆ, ਵਾਟਐਵਰ, ਹੈ ਨਾ, ਤਾਂ ਉਹ ਸਾਰੀਆਂ ਚੀਜ਼ਾਂ ਇਹ ਨੇ ਕਿ ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ ਸੀ ਜਿਹਦੀ ਉਮਰ ਬਹੁਤ ਛੋਟੀ ਸੀ। ਬੜੀ ਛੋਟੀ ਉਮਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੇ ਮੇਨ ਆਪੋਜੀਸ਼ਨ ਦੇ ਵਿੱਚ ਬਿਠਾਇਆ, ਇੰਨਾ ਕੁ ਮਾਣ ਦਿੱਤਾ ਕਿ ਮੈਂ ਪੰਜਾਬ ਦੇ ਵਾਸੀਆਂ ਦਾ ਬਾਰ-ਬਾਰ ਜਿਹੜਾ ਦਿਲੋਂ ਧੰਨਵਾਦ ਕਰਦੀ ਹਾਂ, ਹੈ ਨਾ। ਪਰ ਉਹਦੇ ਬਾਵਜੂਦ ਕਿ ਕੁਝ ਕਮੀਆਂ ਰਹੀਆਂ ਜਿਹੜੀ ਬਾਰ-ਬਾਰ ਗੱਲ ਨਿਕਲ ਕੇ ਆਉਂਦੀ ਆ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ ਨੇ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦਾ ਰੀਜ਼ਨ ਬੀਇੰਗ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜ੍ਹੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ, ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ ਗਏ। ਇਹਦੇ ਵਿੱਚ ਇੱਕ ਸਵਾਲ, ਫਿਰ ਇਸੇ 'ਚੋਂ ਇੱਕ ਸਵਾਲ ਖੜਾ ਹੁੰਦਾ ਕਿ ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ, ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ, ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ, ਇੱਕ ਵੱਖਰਾ ਜਿਹੜਾ ਬਦਲਾਅ, ਰਾਜਨੀਤਿਕ ਜਿਹੜਾ ਸਿਸਟਮ ਆ ਉਹਦੇ ਵਿੱਚ ਬਦਲਾਅ ਆਊਗਾ। ਸੋ ਇਸ ਬਦਲਾਅ ਦੇ ਤਹਿਤ ਜਿਹੜੇ ਲੀਡਰ ਇਹਦੇ ਵਿੱਚ ਐਡ ਆਨ ਕੀਤੇ ਗਏ ਉਹ ਦੂਜੀਆਂ ਪਾਰਟੀਆਂ ਤੋਂ ਆਏ ਹੋਏ ਸੀ, ਚਾਹੇ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ, ਅਮਨ ਅਰੋੜਾ ਦੀ ਆਪਾਂ ਗੱਲ ਕਰ ਲਈਏ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਆ ਉਹਨਾਂ ਲੀਡਰਾਂ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਇਹਦੇ 'ਚ ਵੀ ਇੱਕ ਬਹੁਤ ਵੱਡਾ ਪੁਆਇੰਟ ਹੈ ਕਿ ਤੁਸੀਂ ਇਹ ਸਵਾਲ ਕੀਤਾ ਕਿ ਦੂਜੀਆਂ ਪਾਰਟੀਆਂ ਤੋਂ ਕਿਉਂ ਲੀਡਰ ਲਏ ਜਾ ਰਹੇ ਆ ਜਾਂ ਦੂਜੀਆਂ ਪਾਰਟੀਆਂ ਤੋਂ ਕਿਉਂ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਰਹੇ ਆ। ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਆ, ਤਾਂ
ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ ਜੀ। ਇਹ ਜ਼ਰੂਰੀ ਨਹੀਂ ਹੈ ਕਿ ਉਹ ਸਾਰੇ ਮਾੜੇ ਲੋਕ ਆ ਜਿਹੜੇ ਉਹਨਾਂ ਪਾਰਟੀਆਂ ਨਾਲ ਇਨਵੋਲਵਡ ਨੇ ਇਹ ਜਿਹੜੇ ਉਹਨਾਂ ਪਾਰਟੀਆਂ ਦੇ ਵਿੱਚ ਸ਼ਮੂਲੀਅਤ ਕਰਦੇ ਆ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਤਾਂ ਆਮ ਆਦਮੀ ਪਾਰਟੀ ਤਾਂ ਹਮੇਸ਼ਾ ਹੀ ਕਹਿੰਦੀ ਹੈ ਕਿ ਜਿਹੜੇ ਲੋਕ ਪੰਜਾਬ ਨੂੰ ਤਤਪਰ ਹੋ ਕੇ, ਪੰਜਾਬ ਨੂੰ ਸਮਰਪਿਤ ਹੋ ਕੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠੇ ਨੇ, ਜੇ ਉਹ ਆਉਣਾ ਚਾਹੁੰਦੇ ਆ ਤਾਂ ਮੋਸਟ ਵੈਲਕਮ ਆ। ਸੋ ਕਹਿੰਦਾ ਮਤਲਬ ਚੰਗੇ ਲੋਕ ਅੱਜ ਚਾਹੇ ਕੋਈ ਵੀ ਪਾਰਟੀ ਹੋਵੇ ਬੈਠੇ ਆ ਉਹਨਾਂ 'ਚ ਇਹ ਨਹੀਂ ਹੈਗਾ ਕਿ ਉਹ ਸਾਰੇ। ਉਹਨਾਂ ਨੂੰ ਪਰਖਣ ਦਾ ਪੈਮਾਨਾ ਕੀ ਹੋਊਗਾ? ਆਮ ਆਦਮੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਕਿਹੜਾ ਪੈਮਾਨਾ ਹੈ ਜਿਹੜਾ ਦੂਜੀਆਂ ਪਾਰਟੀਆਂ ਤੋਂ ਅਗਰ ਕੋਈ ਆਉਣਾ ਚਾਹੁੰਦਾ ਤਾਂ ਵੀ ਉਹਨਾਂ ਨੂੰ ਚੰਗੇ ਤੇ ਮਾੜੇ ਦੀ ਜਿਹੜੀ ਪਰਖ ਆ ਉਹਦੀ ਕੀਤੀ ਜਾ ਸਕੇ? ਕਿਹੜਾ ਪੈਮਾਨਿਆਂ ਤੇ ਉਹਨੂੰ ਪਰਖਿਆ ਜਾਊ? ਪੰਜਾਬ ਨੂੰ ਮੈਂ ਪਹਿਲਾਂ ਹੀ ਗੱਲ ਬੋਲ ਦਿੱਤੀ ਆ ਕਿ ਜੇ ਕੋਈ ਆਪਣੇ ਸੈਲਫ ਇੰਟਰਸਟ ਨੂੰ ਛੱਡ ਕੇ ਪੰਜਾਬ ਨੂੰ ਸਮਰਪਿਤ ਹੋ ਕੇ, ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੋ ਕੇ ਪੰਜਾਬ ਨੂੰ ਇੱਕ ਨਵਾਂ ਪੰਜਾਬ ਬਣਾਉਣ ਦੇ ਲਈ ਆਉਣਾ ਚਾਹੁੰਦਾ ਹੈ ਤਾਂ ਮੋਸਟ ਵੈਲਕਮ ਉਹਦੇ 'ਚ, ਹੈ ਨਾ। ਸੋ ਹੁਣ ਅਗਲੀ ਗੱਲ ਵੱਲ ਵਧਦੇ ਆਪਾਂ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ, ਕਿਸ ਤਰੀਕੇ ਨਾਲ ਜਿਹੜਾ ਇਹਦੀ ਚੋਣ ਕੀਤੀ ਜਾਊਗੀ? ਕੀ ਭਗਵੰਤ ਮਾਨ ਜੀ ਦੇ ਨਾਮ ਦੇ ਉੱਪਰ ਹੀ ਜਿਹੜੀ ਇਹ ਚੋਣ ਹੈ 2022 ਦੀ ਆ ਉਹ ਲੜੀ ਜਾਏ? ਦੇਖੋ, ਉਹ ਦਿਨ ਅਰਵਿੰਦ ਕੇਜਰੀਵਾਲ ਜੀ ਵਿਸ਼ੇਸ਼ ਤੌਰ ਤੇ ਪੰਜਾਬ ਬੇਸਿਕਲੀ ਅੰਮ੍ਰਿਤਸਰ ਦੀ ਧਰਤੀ ਤੇ ਆਏ ਸੀਗੇ, ਜਿਨ੍ਹਾਂ ਨੇ ਇਹ ਅਨਾਉਂਸਮੈਂਟ ਕੀਤੀ ਕਿ ਪੰਜਾਬ ਦਾ ਚਿਹਰਾ ਮਤਲਬ ਸਿੱਖ ਸਮਾਜ ਦੇ ਵਿੱਚ ਹੋਊਗਾ ਤੇ ਬੜੀ ਜਲਦੀ ਜਿਹੜਾ ਆਮ ਆਦਮੀ ਪਾਰਟੀ ਡਿਸਾਈਡ ਕਰਕੇ ਇਹਨੂੰ ਰੱਖੂਗੀ, ਹੈ ਨਾ। ਤੇ ਬਾਕੀ ਬੈਟਰ ਇਹ ਆ ਕਿ ਜਿਹੜਾ ਇਹ ਸਵਾਲ ਬਣਦਾ ਕਿ ਕੌਣ ਹੋਊਗਾ ਜਾਂ ਪਾਰਟੀ ਕਿੱਥੇ ਵਿਚਾਰ ਚਰਚਾ ਚੱਲ ਰਹੀ ਆ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਜ਼ਿਆਦਾ ਉੱਥੇ ਜਾ ਕੇ ਬੈਟਰ ਆ ਜਿੱਥੇ ਇਹ ਸਵਾਲ ਜਿਹੜਾ ਆ ਪੋਲੀਟੀਕਲ ਅਫੇਅਰ ਕਮੇਟੀ ਨੂੰ ਕੀਤਾ ਜਾਵੇ ਤਾਂ ਉਹ ਜ਼ਿਆਦਾ ਵਧੀਆ ਦਾ ਆਨਸਰ ਦੇ। ਨਹੀਂ, ਮੇਰੇ ਪੁੱਛਣ ਦਾ ਕਾਰਨ ਇਹ ਸੀ ਕਿ ਤੁਸੀਂ ਇਹ ਮੀਟਿੰਗਸ ਅਟੈਂਡ ਕਰਦੇ ਹੋ, ਤੁਸੀਂ ਮੀਟਿੰਗਸ ਦੇ ਵਿੱਚ ਜਾਂਦੇ ਰਹਿੰਦੇ ਹੋ, ਤੁਹਾਨੂੰ ਉਨੀ ਕਿ ਜੱਜਮੈਂਟ ਹੋਏਗੀ। ਮੈਂ ਤੁਹਾਨੂੰ ਦੱਸ ਦਿੱਤਾ ਕਿ ਬੜੀ ਜਲਦੀ ਆਮ ਆਦਮੀ ਪਾਰਟੀ ਜਿਹੜੀ ਐਤਕੀ ਇਲੈਕਸ਼ਨ ਕੰਟੈਸਟ ਕਰੂਗੀ ਤਾਂ ਫੇਸ ਦੇ ਕੇ ਹੀ ਇਲੈਕਸ਼ਨ ਕੰਟੈਸਟ ਕੀਤੀ ਜਾਊਗੀ। ਸੋ ਹੁਣ ਆਪਾਂ ਜੇ ਤੁਹਾਡੇ ਹਲਕੇ ਦੀ ਗੱਲ ਕਰ ਲਈਏ, ਜਿਹੜੇ ਵੀ ਐਮਐਲਏਸ ਜਿੱਤੇ ਨੇ ਉਹਨਾਂ ਨੂੰ ਸ਼ੋਰ ਹੈਗਾ ਕਿ ਉਹਨਾਂ ਨੂੰ ਉਹਨਾਂ ਦੇ ਹਲਕਿਆਂ ਦੇ ਵਿੱਚੋਂ ਦੁਬਾਰਾ ਫੇਰ ਜਿਹੜੀ ਚੋਣ ਲੜਨ ਵਾਸਤੇ ਜਾਂ ਕੈਂਡੀਡੇਟ ਐਲਾਨਿਆ ਜਾਊਗਾ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹੋਣਗੇ? ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਇਹਦੇ ਵਿੱਚ ਕੋਈ ਸ਼ੱਕ ਸ਼ੁਬੇ ਦਾ ਹੈਗੀ ਹੈ, ਠੀਕ ਹੈ ਨਾ। ਸੋ ਇਹ ਤਾਂ ਮਤਲਬ ਪਤਾ ਨਹੀਂ ਤੁਸੀਂ ਮੈਨੂੰ ਕਿਉਂ ਸਵਾਲ ਕਰ ਦਿੱਤਾ। ਨਹੀਂ, ਮੈਂ ਓਵਰਆਲ ਪੰਜਾਬ ਦੀ ਗੱਲ ਕਰ ਰਿਹਾ, ਮੈਂ ਪਾਰਟਿਕੂਲਰ ਤੁਹਾਡੇ ਹਲਕੇ ਦੀ ਗੱਲ ਨਹੀਂ ਕਰ ਰਿਹਾ, ਮੈਂ ਪੂਰੇ ਪੰਜਾਬ ਦੀ ਗੱਲ ਕਰ ਰਿਹਾ। ਦੇਖੋ, ਇਹਦੇ 'ਚ ਤਾਂ ਫਿਰ ਸਾਰੇ ਬੈਠ ਕੇ ਜਿਹੜੇ ਪਾਰਟੀ ਦੇ ਫੈਸਲੇ ਹੁੰਦੇ ਨੇ। ਵੈਸੇ ਜਿੰਨੇ ਕੁ ਸਾਡੇ ਐਮਐਲਏ ਸਾਥੀ ਰਹੇ ਨੇ ਸਾਰਿਆਂ ਨੇ ਬੜੇ ਪੋਜ਼ਿਟਿਵਲੀ ਤੇ ਬੜੇ ਕੰਸਟਰਕਟਿਵ ਤਰੀਕੇ ਦੇ ਨਾਲ ਪੰਜਾਬ ਦੇ ਹਰ ਮਸਲੇ ਨੂੰ ਵਿਧਾਨ ਸਭਾ ਦੇ ਵਿੱਚ ਪੁੱਟ ਅਪ ਕੀਤਾ ਆ। ਔਰ ਇਸ ਗੱਲ ਦਾ ਮਾਣ ਨਾਲ ਕਹਿ ਸਕਦੇ ਹਾਂ ਕਿ ਜਿੰਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਐਮਐਲਏ ਚੁਣ ਕੇ ਭੇਜੇ ਸੀਗੇ ਤਾਂ ਸਾਰੇ ਦੇ ਸਾਰੇ ਸਾਫ਼ ਛਵੀ ਵਾਲੇ ਨੇ। ਔਰ ਕਦੇ ਕਿਸੇ ਨੇ ਝੂਠੇ ਪਰਚਿਆਂ ਦੀ ਰਾਜਨੀਤੀ ਨਹੀਂ ਕੀਤੀ, ਕਦੇ ਕਿਸੇ ਨੇ ਕਿਸੇ ਤੇ ਕੋਈ ਲਾਈਕ ਕਰਪਸ਼ਨ ਦੀ ਕੋਈ ਰਾਜਨੀਤੀ ਨਹੀਂ ਕੀਤੀ। ਪੰਜਾਬ ਦੇ ਹਰ ਉਸ ਏਜੰਡੇ ਨੂੰ ਰਿਕਾਰਡ ਕਾਇਮ ਕਰਦੇ ਹੋਏ ਜਿੰਨੇ ਅੱਜ ਤੱਕ ਦੂਜੀਆਂ ਪਾਰਟੀਆਂ ਨੇ ਸਵਾਲ ਨਹੀਂ ਕੀਤੇ ਹੋਣੇ, ਸਭ ਤੋਂ ਵੱਧ ਸਵਾਲ ਜੇ ਕਿਸੇ ਨੇ ਵਿਧਾਨ ਸਭਾ 'ਚ ਚੱਕਿਆ ਤਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਉਂਦਾ ਹੈ। ਸੋ ਮਤਲਬ ਮੈਨੂੰ ਨਹੀਂ ਲੱਗਦਾ ਕਿ ਇਹ ਸਵਾਲ ਕਿਤੇ ਜਾ ਕੇ ਕਾਊਂਟ ਹੋਊਗਾ, ਕਿਉਂਕਿ ਹਰ ਐਮਐਲਏ ਨੇ ਆਪਣੀ ਬੈਸਟ ਐਫਰਟ ਕਰਕੇ ਆਪਣੇ ਹਲਕੇ ਦੀ ਹਰ ਉਸ ਮਸਲੇ ਨੂੰ ਵਿਧਾਨ ਸਭਾ 'ਚ ਰੱਖਿਆ। ਜਿਹੜੇ ਐਮਐਲਏਸ ਹੁਣ ਉਸ ਜਦੋਂ ਖਹਿਰਾ ਦੀ ਮੂਵਮੈਂਟ ਚੱਲਦੀ ਆ, ਖਹਿਰਾ ਸਾਹਿਬ ਨੇ ਇੱਕ ਖੁਦ ਮੁਖਤਿਆਰੀ ਦੀ ਗੱਲ ਕੀਤੀ ਸੀ, ਜਿਹੜੇ ਐਮਐਲਏਸ ਉਦੋਂ ਇੱਕ ਵਾਰ ਉਹਨਾਂ ਨਾਲ ਚਲੇ ਗਏ ਸੀ, ਹੁਣ ਦੁਬਾਰਾ ਫੇਰ ਉਹਨਾਂ ਨੇ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ ਦੁਬਾਰਾ। ਮੈਂ ਦੇਖੋ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਚਲੋ ਮਿਸਟੇਕਸ ਹੋ ਗਈਆਂ, ਕਈ ਸਾਥੀ ਚਲੇ ਗਏ ਪਰ ਵਾਪਸ ਵੀ ਆ ਗਏ ਉਹ ਨਾਲ ਦੀ ਨਾਲ ਜਦੋਂ ਉਹਨਾਂ ਨੂੰ ਪਤਾ ਲੱਗਿਆ। ਤੇ ਬਾਕੀ ਇਹ ਜਿਹੜਾ ਫੈਸਲੇ ਹੁੰਦੇ ਆ, ਇਹ ਜਿਹੜੀਆਂ ਸਾਡੀਆਂ ਮੀਟਿੰਗਸ ਹੋਣਗੀਆਂ, ਬੈਠਕਸ ਹੋਣਗੀਆਂ, ਕਿਉਂਕਿ ਹਜੇ ਟਾਈਮ ਬਹੁਤ 7 ਮਹੀਨਿਆਂ ਦਾ ਲੰਬਾ ਪਿਆ, ਤਾਂ ਸਾਰੇ ਸਰਵੇਜ਼ ਹੋਣਗੇ, ਸਰਵੇ ਕੰਟੈਸਟ ਕਰਦੇ ਹੋਏ ਇਸ ਸਾਰੀ ਗਤੀਵਿਧੀ ਨੂੰ ਅੱਗੇ ਵਧਾਇਆ ਜਾਊਗਾ। ਅਗਲੇ 2022 ਦੇ ਇਲੈਕਸ਼ਨ ਵਾਸਤੇ ਤੁਹਾਡੇ ਜਿਹੜੇ ਨਿਸ਼ਾਨੇ ਕੀ ਹੋਣਗੇ ਆਪਣੇ ਹਲਕੇ ਵਾਸਤੇ, ਇਸ ਜੋ ਤਲਵੰਡੀ ਸਾਬੋ ਦਾ ਜੋ ਪੂਰਾ ਏਰੀਆ ਇਹਦੇ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਮੋਟਿਵ ਹੈ ਤੁਸੀਂ ਲੈ ਕੇ ਚੱਲੋਗੇ? ਆਮ ਆਦਮੀ ਪਾਰਟੀ ਦੇਖੋ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਹੀ ਸਮਰਪਿਤ ਆ ਤੇ ਸਮਰਪਿਤ ਹੋ ਕੇ ਅੱਗੇ ਵਧੂਗੀ। ਤੇ ਜਿੱਥੋਂ ਤੱਕ ਏਜੰਡਿਆਂ ਦੀ ਗੱਲ ਆ ਤਾਂ ਸਭ ਤੋਂ ਜਿਹੜਾ ਅਹਿਮ ਮਸਲਾ ਉਹ ਬਿਜਲੀ ਦਾ ਹੈ ਕਿ ਜਿੱਥੇ ਲੋਕਾਂ ਤੋਂ ਬਿਜਲੀ ਦੇ ਬਿੱਲ ਨਹੀਂ ਭਰੇ ਜਾਂਦੇ। ਔਰ
ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਕਿ ਚਾਹੇ ਉਹ ਨੌਕਰੀਆਂ ਦੀ ਗੱਲ ਕੀਤੀ ਸੀਗੀ, ਚਾਹੇ ਇਹ ਵਾਅਦਾ ਕੀਤਾ ਸੀਗਾ ਕਿ ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਹੈ ਉਹਨਾਂ ਨੂੰ ਅਸੀਂ ਸਜ਼ਾਵਾਂ ਦੇਵਾਂਗੇ, ਉਹ ਆਪਣੇ ਵਾਅਦਿਆਂ ਤੋਂ ਭੁੱਲ ਗਏ ਨੇ, ਮੁਨਕਰ ਹੋ ਗਏ ਨੇ। ਪਰ ਮੈਂ ਇਹ ਕਹਿ ਸਕਦੀ ਹਾਂ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹ ਨਹੀਂ ਪੂਰੇ ਕੀਤੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦਿਆਂ, ਜਿਵੇਂ ਅਸੀਂ ਦਿੱਲੀ ਦੇ ਵਿੱਚ ਐਜੂਕੇਸ਼ਨ ਦੀ ਗੱਲ ਕੀਤੀ ਹੈ, ਦਿੱਲੀ ਦੇ ਵਿੱਚ ਅਸੀਂ ਹਸਪੀਟਲਸ ਦੀ ਗੱਲ ਕੀਤੀ ਹੈ, ਮੁਹੱਲਾ ਕਲੀਨਿਕ ਦੀ ਗੱਲ ਕੀਤੀ ਆ, ਤਾਂ ਜਿਹੜੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਇੱਥੇ ਸੌਹਾਂ ਖਾ ਕੇ ਕਹਿੰਦੇ ਸੀ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰ ਦਿਆਂਗੇ, 4 ਹਫ਼ਤਿਆਂ 'ਚ ਅਸੀਂ ਨਸ਼ਾ ਬੰਦ ਕਰ ਦਿਆਂਗੇ, ਅਸੀਂ ਮਾਫ ਕਰਨਾ ਮੈਂ ਇੱਕ ਸ਼ਬਦ ਬੋਲਣਾ ਭੁੱਲ ਗਈ ਸੀਗੀ ਕਿ ਜਿਹੜਾ ਅਕਾਲੀ ਦਲ ਵੇਲੇ ਜਿਹੜੇ ਮਾਫੀਆ ਚੱਲਦੇ ਸੀ, ਜਿਹੜੇ ਕੈਪਟਨ ਸਰਕਾਰ ਵੇਲੇ ਇਨ ਬਿਨ ਮਾਫੀਏ ਚੱਲਦੇ ਨੇ, ਉਹਨਾਂ ਮਾਫੀਆਂ ਨੂੰ ਪੰਜਾਬ 'ਚੋਂ ਪੂਰੀ ਤਰ੍ਹਾਂ ਦੇ ਨਾਲ ਖਤਮ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅੱਗੇ ਲੈ ਕੇ ਆਉਣਾ ਇਹ ਪਹਿਲਾ ਫਰਜ਼ ਰਹੂਗਾ ਕਿ ਬਿਲਕੁਲ ਟਰਾਂਸਪੇਰੈਂਸੀ ਤੇ ਇਮਾਨਦਾਰੀ ਦੇ ਨਾਲ। ਇੱਕ ਬੜੀ ਮਹੱਤਵਪੂਰਨ ਚੀਜ਼ ਹੈ ਕਿ ਪੰਜਾਬ ਦੇ ਵਿੱਚ ਜੇ ਆਪਾਂ ਮਸਲਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਮਸਲੇ ਹੈ ਜਿਹੜੇ ਰਾਜਨੀਤਿਕ ਪੱਖ ਤੋਂ ਹਾਲੇ ਤੱਕ ਵਿਚਾਰੇ ਨਹੀਂ ਜਾ ਰਹੇ ਹੈ। ਜਿਹਦੇ ਵਿੱਚ ਆਪਾਂ ਗੱਲ ਕਰੀਏ ਸਭ ਤੋਂ ਅਹਿਮ ਮਸਲਾ ਹੈ ਪੰਜਾਬ ਦੇ ਪਾਣੀਆਂ ਦਾ ਮਸਲਾ। ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਭਵਾਨੀਗੜ੍ਹ ਕੋਲੇ ਜਿਹੜਾ ਕੈਮੀਕਲ ਵਾਲਾ ਪਾਣੀ ਹੈ ਜਿਹੜਾ ਉਹ ਟਿਊਬਵੈੱਲ ਦੇ ਵਿੱਚੋਂ ਨਿਕਲਦਾ ਆ ਰਿਹਾ। ਪੰਜਾਬ ਦੀ ਧਰਤੀ ਲਗਾਤਾਰ ਬੰਜਰ ਹੋਣ ਦੇ ਕਿਨਾਰੇ ਆ, ਪਾਣੀ ਲਗਾਤਾਰ ਕੱਢਿਆ ਜਾ ਰਿਹਾ, ਕੈਮੀਕਲਸ ਦਰਿਆਵਾਂ ਦੇ ਵਿੱਚ ਸੁੱਟੇ ਜਾ ਰਹੇ ਨੇ, ਨਹਿਰਾਂ ਦਾ ਪਾਣੀ ਗੰਦਲਾ ਹੋ ਰਿਹਾ। ਸੋ ਇਹ ਜਿਹੜੀ ਰਾਜਨੀਤਿਕ ਤੌਰ ਤੇ ਇਹਨਾਂ ਵਿਸ਼ਿਆਂ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ, ਬੇਰੁਜ਼ਗਾਰੀ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ? ਮੈਂ ਇਸ ਗੱਲ ਦਾ ਮੈਂ ਜਵਾਬ ਜਿਹੜਾ ਦੇਣਾ ਚਾਹੁੰਦੀ ਹਾਂ ਕਿ ਮੈਨੂੰ ਪਹਿਲੀ ਗੱਲ ਤਾਂ ਪੂਰਾ ਪੰਜਾਬ ਇਸ ਗੱਲ ਨੂੰ ਜਾਣਦਾ ਕਿ ਜੇ ਪੰਜਾਬ ਦੇ ਪਾਣੀਆਂ ਦਾ ਸੌਦਾ ਕਿਸੇ ਨੇ ਕੀਤਾ ਤਾਂ ਕਿਸੇ ਤੇ ਅੱਖੋਂ ਪਰੋਖੇ ਨਹੀਂ ਹੈਗਾ। ਉਹਦੇ 'ਚ ਕਿਹਦਾ ਯੋਗਦਾਨ ਆ ਉਹਨੂੰ ਕੋਈ ਭੁੱਲ ਨਹੀਂ ਸਕਦਾ। ਕੈਪਟਨ ਅਮਰਿੰਦਰ ਤੋਂ ਲੈ ਕੇ ਬਾਦਲ ਪਰਿਵਾਰ ਤੋਂ ਲੈ ਕੇ ਪੰਜਾਬ ਅੱਜ ਇਸ ਰੁੱਖ ਤੇ ਪਹੁੰਚ ਗਿਆ ਕਿ ਸਾਡਾ ਕਿਸਾਨ, ਸਾਡਾ ਅੰਨਦਾਤਾ ਜਿਹੜਾ ਸਾਨੂੰ 2 ਵੇਲੇ ਰੋਟੀ ਦਿੰਦਾ ਉਹਨੂੰ ਵੀ ਮਜਬੂਰ ਕਰ ਦਿੱਤਾ ਬਾਰਡਰਾਂ ਤੇ ਬੈਠਣ ਦੇ ਲਈ। ਔਰ ਪੰਜਾਬ ਦਾ ਯੂਥ, ਪੰਜਾਬ ਦੀ ਜਵਾਨੀ ਇਹਨਾਂ ਲੋਕਾਂ ਨੇ ਨਸ਼ੇ ਦੇ ਵਿੱਚ ਬਰਬਾਦ ਕਰ ਦਿੱਤੀ। ਔਰ ਜਦੋਂ ਤੱਕ ਨੌਕਰੀਆਂ ਦੇਣ ਦੀ ਗੱਲ ਆਉਂਦੀ ਸੀਗੀ ਤਾਂ ਇਹ ਪੂਰੇ ਪੰਜਾਬ ਦੇ ਉਸ ਮੁੰਡੇ ਕੁੜੀਆਂ ਨੂੰ ਭੁੱਲ ਗਏ। ਔਰ ਜਿਹੜੇ ਅੱਜ ਲਗਾਤਾਰ ਮੋਤੀ ਮਹਿਲ ਦਾ ਘਰਾਓ ਕਰਦੇ ਹੋਏ ਸਿਰ 'ਚ ਡੰਡੇ ਖਾ ਰਿਹਾ ਉਹ ਯਾਦ ਨਹੀਂ ਕੈਪਟਨ ਅਮਰਿੰਦਰ ਨੂੰ। ਇਹ ਨੌਕਰੀਆਂ ਦੇ ਰਹੇ ਨੇ ਆਪਣੇ ਐਮਐਲਏ, ਆਪਣੇ ਐਮਪੀਆਂ ਦੇ ਮੁੰਡੇ ਕੁੜੀਆਂ ਨੂੰ। ਸੋ ਕਹਿਣ ਦਾ ਮਤਲਬ ਕਿ ਅੱਜ ਜੇ ਪੰਜਾਬ ਖੋਖਲਾ ਹੋ ਗਿਆ, ਪੰਜਾਬ 'ਚ ਅੱਜ ਜੇ ਰੱਜ ਕੇ ਮਾਫੀਏ ਚੱਲਦੇ ਨੇ, ਪੰਜਾਬ 'ਚ ਜੇ ਅੱਜ ਰੱਜ ਕੇ ਨਾਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਨੇ, ਪੰਜਾਬ ਅੱਜ ਜੇ ਆਪਣੇ ਲੀਹਾਂ ਤੋਂ ਕਿਸੇ ਨੇ ਲਾ ਕੇ ਰੱਖ ਦਿੱਤਾ ਤਾਂ ਇਹ ਕੋਈ ਹੋਰ ਨਹੀਂ, ਇਹ ਬਾਦਲ ਪਰਿਵਾਰ ਤੋਂ ਲੈ ਕੇ ਕੈਪਟਨ ਅਮਰਿੰਦਰ ਦੀ ਸਰਕਾਰ ਜਿਨ੍ਹਾਂ ਨੇ ਪੰਜਾਬ 'ਚ ਸੱਤਾ ਹੰਢਾਈ ਆ ਤੇ ਪੰਜਾਬ ਨੂੰ ਅੱਜ ਬਿਲਕੁਲ ਮਤਲਬ ਚਾਹੇ ਉਹ ਪਾਣੀ ਦੇ ਲੈਵਲ ਦੀ ਗੱਲ ਕਰੀਏ, ਚਾਹੇ ਅਸੀਂ ਜ਼ਮੀਨ ਦੀ ਗੱਲ ਕਰੀਏ, ਚਾਹੇ ਅਸੀਂ ਕਿਸਾਨ ਦੀ ਗੱਲ ਕਰੀਏ, ਚਾਹੇ ਅਸੀਂ ਮਜ਼ਦੂਰ ਦੀ ਗੱਲ ਕਰੀਏ, ਹਰ ਵਰਗ ਪੰਜਾਬ ਦਾ ਬੱਚਾ ਜਰੋ ਰਿਹਾ। ਤਾਂ ਕਿਹਦੀ ਵਜ੍ਹਾ ਨਾਲ ਆ? ਇਹਨਾਂ ਦੋਹਾਂ ਪਰਿਵਾਰਾਂ ਦੀ ਵਜ੍ਹਾ ਨਾਲ। ਇਹਨਾਂ ਨੂੰ ਕੋਈ ਪੰਜਾਬ 'ਚ ਮਾਫ ਨਹੀਂ ਕਰੂ। ਆਪਣੇ ਕੋਲੇ ਜਿਹੜੇ ਹੈਗੇ ਜਿਹੜੇ ਵੀ ਇਹਨਾਂ ਚੀਜ਼ਾਂ ਤੋਂ ਬਚਣ ਲਈ ਜਾਂ ਇਹਨਾਂ ਗੱਲਾਂ ਤੋਂ ਪੰਜਾਬ ਨੂੰ ਬਚਾਉਣ ਲਈ, ਕਿਉਂਕਿ ਮਸਲੇ ਵਿਚਾਰੇ ਜਾ ਰਹੇ ਹੈ, ਮਸਲਿਆਂ ਦੇ ਉੱਪਰ ਗੱਲਾਂ ਕੀਤੀਆਂ ਜਾ ਰਹੀਆਂ ਨੇ, ਰਾਜਨੀਤਿਕ ਤੌਰ ਤੇ ਭਾਸ਼ਣ ਦਿੱਤੇ ਜਾ ਰਹੇ ਨੇ, ਪਰ ਇਹਨਾਂ ਮਸਲਿਆਂ ਨੂੰ ਹੱਲ ਕਰਨ ਵਾਸਤੇ ਕਿਸੇ ਕਿਸਮ ਦਾ ਆਮ ਆਦਮੀ ਪਾਰਟੀ ਕੋਲ ਕੋਈ ਵਾਈਟ ਪੇਪਰ ਹੈ ਜਿਹੜਾ ਇਹਨਾਂ ਪਾਣੀਆਂ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ ਜਾਂ ਨੌਕਰੀਆਂ ਦੇਣ ਵਾਸਤੇ ਤਿਆਰ ਕੀਤਾ ਹੋਵੇ? ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣਦੀ ਆ ਤਾਂ ਮੈਂ ਇੱਕ ਗੱਲ ਠੋਕ ਕੇ ਦਾਅਵੇ ਨਾਲ ਕਹਿ ਸਕਦੀ ਕਿ ਅਰਵਿੰਦ ਕੇਜਰੀਵਾਲ ਉਹ ਲੀਡਰ ਆ ਬਈ ਜਿਹਨੇ, ਜਿੱਥੋਂ ਤੁਸੀਂ ਵਾਈਟ ਪੇਪਰ ਦੀ ਡਿਮਾਂਡ ਕਰ ਰਹੇ ਹੋ ਨਾ, ਜਿਹੜਾ ਕੋਈ ਪਲਾਨ ਆਊਟ ਅਸੀਂ ਪੰਜਾਬ 'ਚ ਦੇਵਾਂਗੇ ਉਹ ਬਿਨਾਂ ਪ੍ਰੈਕਟੀਕਲ ਐਗਜ਼ਿਸਟੈਂਸ ਤੋਂ ਨਹੀਂ ਦੇਵਾਂਗੇ। ਉਹ ਪ੍ਰੈਕਟੀਕਲ ਐਗਜ਼ਿਸਟ ਕਰਦਾ ਹੋਊਗਾ ਤੇ ਉਹ ਇੱਥੇ ਲਾਗੂ ਹੋਊਗਾ। ਮਤਲਬ ਦਿੱਲੀ 'ਚ ਜੇ ਦਿੱਲੀ ਵਰਗੀ ਸਟੇਟ ਦੇ ਵਿੱਚ ਜਿੱਥੇ ਪੀਣ ਨੂੰ ਪਾਣੀ ਹੈ ਨਹੀਂ ਸੀ, ਖਤਮ ਸੀ, ਲੋਕ ਧਿਆਏ ਮਰਦੇ ਸੀ, ਭੁੱਖੇ ਮਤਲਬ ਬਿਲਕੁਲ ਪਿਆਸੇ ਸੀਗੇ, ਉੱਥੇ ਅੱਜ ਪਾਣੀ ਕਰ ਦਿੱਤਾ। ਦਿੱਲੀ ਵਰਗੀ ਸਟੇਟ 'ਚ ਅੱਜ 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ 0 ਆਉਂਦਾ। ਕਰੋਨਾ ਦੇ ਦਿਨਾਂ ਦੇ ਵਿੱਚ ਮਾਫ ਕਰਨਾ ਇਹ ਸਾਡਾ ਰਾਸ਼ਨ ਵੀ ਖਾ ਗਏ, ਆਟਾ ਵੀ ਖਾ ਗਏ। ਇੱਥੇ ਜਿਹੜਾ ਦਿੰਦੇ ਸੀ ਗਰੀਬਾਂ ਨੂੰ, ਉਹਨਾਂ ਨੇ 5-5 ਹਜ਼ਾਰ ਜਿਹੜੇ ਆਟੋ ਚਲਾਉਂਦੇ ਸੀ ਡਰਾਈਵਰ ਸੀਗੇ ਉਹਨਾਂ ਦੀ ਵੀ ਖਾਤੇ ਦੇ ਵਿੱਚ ਪਾਏ। ਤੇ ਮਤਲਬ ਇਹ ਕਿਵੇਂ ਸੋਚ ਸਕਦੇ, ਸੋਚਿਆ ਵੀ ਨਹੀਂ ਜਾ ਸਕਦਾ ਕਿ ਅਰਵਿੰਦ ਕੇਜਰੀਵਾਲ ਜਿੱਥੇ ਸਾਡੇ ਨੈਸ਼ਨਲ ਕਨਵੀਨਰ ਨੇ, ਜਿੱਥੇ ਸਾਡੇ CM ਨੇ, ਮੁੱਖ ਮੰਤਰੀ ਨੇ ਦਿੱਲੀ ਦੇ, ਉੱਥੇ
ਇੰਨੀ ਕੁ ਮੈਨੇਜਮੈਂਟ, ਇੰਨੀ ਕੁ ਆਫਟਰ ਆਲ ਇੱਕ ਉਹ ਉਸ ਰੈਂਕ ਤੋਂ ਮਤਲਬ ਆਪਣਾ ਰਿਜ਼ਾਈਨ ਦੇ ਕੇ ਪੰਜਾਬ ਲੋਕਾਂ ਦੀ ਸੇਵਾ ਲਈ ਉਤਰ ਕੇ ਆਏ ਨੇ, ਤੇ ਉਹ ਕਿਵੇਂ ਸੋਚ ਸਕਦੇ ਆ ਵੀ ਬਿਨਾਂ ਕੋਈ ਵਾਈਟ ਪੇਪਰ ਦਿੱਤੇ, ਬਿਨਾਂ ਕੋਈ ਪਲਾਨ ਆਊਟ ਦਿੱਤੇ, ਬਿਨਾਂ ਕੋਈ ਪ੍ਰੈਕਟੀਕਲੀ ਜਿਹੜੀ ਚੀਜ਼ ਨਹੀਂ ਐਗਜ਼ਿਸਟ ਕਰੂਗੀ ਪੰਜਾਬ ਦੇ ਲੋਕਾਂ ਦੇ ਨਾਲ। ਮੈਨੂੰ ਲੱਗਦਾ ਉਹ ਲੋਕਾਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ ਇਹ ਚੀਜ਼ਾਂ, ਕਿਉਂਕਿ ਵੈਰੀ ਸੂਨ, ਹਾਲੇ 7 ਮਹੀਨੇ ਪਏ ਨੇ। ਸੋ ਜਿਵੇਂ ਜਿਵੇਂ ਉਹਨਾਂ ਦਾ ਇੱਥੇ ਰਾਊਂਡ ਆਉਂਦਾ ਹੈ, ਜਿਵੇਂ ਜਿਵੇਂ ਪੰਜਾਬ 'ਚ ਆਉਂਦੇ ਆ ਫੇਰੀ ਪਾਉਣ, ਤਾਂ ਵੈਰੀ ਸੂਨ ਸਾਰੀਆਂ ਜਿਹੜੀਆਂ ਕੀ ਪਲਾਨ ਆਊਟਸ ਨੇ ਉਹ ਵੈਰੀ ਸੂਨ ਦੇਣਗੇ। ਆਪਾਂ ਪਾਣੀਆਂ ਦੀ ਗੱਲ ਕਰ ਰਹੇ ਹਾਂ ਨਾ, ਪਾਣੀਆਂ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤਾਂ ਉਦੋਂ ਪੰਜਾਬ ਦੇ ਪਾਣੀਆਂ ਦੇ ਨਾਲ ਨਾਲ ਹਰਿਆਣੇ ਨੂੰ ਦੇਣ ਵਾਲੇ ਹਿੱਸੇ ਦੀ ਗੱਲ ਆਉਂਦੀ ਆ। ਹਰਿਆਣਾ ਤੋਂ ਬਾਅਦ ਦਿੱਲੀ ਵੀ ਜਿਹੜਾ ਆਪਣਾ ਹੱਕ ਇਹਨਾਂ ਪਾਣੀਆਂ ਦੇ ਉੱਪਰ ਮੰਗਦਾ ਪਿਆ, ਤਾਂ ਫਿਰ ਕੇਜਰੀਵਾਲ ਸਾਹਿਬ ਦੇ ਨਾਲ ਜਿਹੜਾ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਹੈ, ਜਿਹੜਾ ਪੰਜਾਬ ਦੀ ਇਕਾਈ ਆ, ਉਹਦਾ ਪਾਣੀਆਂ ਦੇ ਵਿਸ਼ੇ ਦੇ ਉੱਪਰ ਕਿਸ ਤਰ੍ਹਾਂ ਦਾ ਸਟੈਂਡ ਹੋਊਗਾ, ਕਿਸ ਤਰ੍ਹਾਂ ਦੀ ਉਹਨਾਂ ਦੀ ਉਹ ਜੋ ਪੰਜਾਬ ਦਾ ਹੱਕ ਹੋਊਗਾ ਉਹ ਪੰਜਾਬ ਨੂੰ ਦਿੱਤਾ ਜਾਊਗਾ। ਪਰ ਕਈ ਵਾਰ ਕੇਜਰੀਵਾਲ ਸਾਹਿਬ ਦਿੱਲੀ ਤੋਂ ਬਿਆਨ ਦੇ ਚੁੱਕੇ ਆ ਕਿ ਦਿੱਲੀ ਨੂੰ ਪਾਣੀ ਜਿਹੜਾ ਉਹਨਾਂ ਦਾ ਹੱਕ ਜਿਹੜਾ ਬਣਦਾ ਉਹ ਦੇਣਾ ਚਾਹੀਦਾ। ਬੜੀਆਂ ਚੀਜ਼ਾਂ ਜਿਹੜੀਆਂ ਮੈਨੂਪੂਲੇਟ ਹੋ ਕੇ ਆਉਂਦੀਆਂ ਨੇ, ਜਦੋਂ ਜਿਹੜੀਆਂ ਗੱਲਾਂ ਮਤਲਬ ਟਰੈਵਲ ਹੋ ਕੇ ਆਉਂਦੀਆਂ ਨੇ, ਉਹਨਾਂ ਦੇ ਬੜਾ ਕੁਝ ਐਡੀਸ਼ਨ ਹੋ ਜਾਂਦਾ ਹੈ। ਤੇ ਜੇ ਪੰਜਾਬ ਲਈ ਆ ਰਹੇ ਨੇ, ਪੰਜਾਬ ਨੂੰ ਜੋ ਕਹਿ ਕੇ ਜਾਣਗੇ ਅਰਵਿੰਦ ਕੇਜਰੀਵਾਲ ਉਹੀ ਕਹਿ ਕੇ ਜਾਣਗੇ ਜੋ ਪੰਜਾਬ ਲਈ ਉਹ ਕਰ ਸਕਦੇ ਹੋਣਗੇ। ਪਿੱਛੇ ਜੇ ਬਿਜਲੀ ਦੀ ਅਨਾਉਂਸਮੈਂਟ ਕੀਤੀ ਆ ਕੇ ਕਿ ਬਿਜਲੀ ਦੀ ਗਰੰਟੀ ਕੀਤੀ ਆ, ਉਹ ਇਹ ਵੀ ਕਹਿ ਸਕਦੇ ਸੀਗੇ ਕਿ ਸਾਡੀ ਸਰਕਾਰ ਬਣਦੇ ਆ ਅਸੀਂ ਮਤਲਬ ਨੈਕਸਟ ਹੀ ਅਸੀਂ ਬਿਜਲੀ 24 ਘੰਟੇ ਕਰ ਦਾਂਗੇ। ਇਹ ਕਹਿਣ ਦੀ ਕੀ ਲੋੜ ਸੀਗੀ ਬਈ ਸਾਨੂੰ 24 ਘੰਟੇ ਕਰਨ ਦੇ ਲਈ ਸਾਨੂੰ ਪੰਜਾਬ 'ਚ ਟਾਈਮ ਚਾਹੀਦਾ ਹੋਊਗਾ। ਸੋ ਕਹਿਣ ਦਾ ਮਤਲਬ ਆ ਕਿ ਉਨੀ ਗੱਲ ਹੀ ਕਰਨਗੇ ਉਹ ਜਿੰਨੀ ਕੁ ਉਹ ਲਾਗੂ ਕਰ ਸਕਦੇ ਹੋਏ, ਜਿਹੜੀ ਉਹ ਕਰ ਸਕਦੇ ਹੋਏ। ਔਰ ਮੈਂ ਬਿਲਕੁਲ ਸ਼ੋਰ ਹਾਂ ਅੱਜ ਤੱਕ ਇਹਨਾਂ ਤੋਂ ਹਸਪਤਾਲ ਨਹੀਂ ਬਣੇ, ਚਾਹੇ ਅਕਾਲੀ ਦਲ ਦੀ ਸਰਕਾਰ ਆ ਚਾਹੇ ਕਾਂਗਰਸ ਦੀ। ਅੱਜ ਤੱਕ ਇਹਨਾਂ ਤੋਂ ਸਕੂਲ ਨਹੀਂ ਬਣੇ, ਸਕੂਲ ਦੇ ਡਾਟੇ ਇਦਾਂ ਪੇਸ਼ ਕਰ ਦਿੱਤੇ, ਅੰਕੜਿਆਂ ਦੀ ਸਰਕਾਰ, ਅੰਕੜੇ ਮਤਲਬ ਐਜੂਕੇਸ਼ਨ ਮਿਨਿਸਟਰ ਇੱਕ ਅੰਕੜਿਆਂ ਦੇ ਮਿਨਿਸਟਰ ਬਣ ਕੇ ਰਹਿ ਗਏ। ਤੇ ਆਮ ਆਦਮੀ ਪਾਰਟੀ ਦਿੱਲੀ ਸਰਕਾਰ ਦੀ ਕੀ ਰੀਸੇ ਕਰ ਲੈਣਗੇ ਦੱਸੋ। ਸੋ ਆਮ ਆਦਮੀ ਪਾਰਟੀ ਕਹਿੰਦਾ ਮਤਲਬ ਹਰ ਚੀਜ਼ ਨੂੰ ਪ੍ਰੈਕਟੀਕਲ ਐਗਜ਼ਿਸਟੈਂਸ ਵਿੱਚ ਲਾਗੂ ਕਰਕੇ ਜਿਹੜੀ ਲੈ ਕੇ ਆਉਗੀ। ਆਪਾਂ ਬਿਜਲੀ ਦੀ ਗੱਲ ਕੀਤੀ ਹੈ, ਤੁਸੀਂ ਬਿਜਲੀ ਦੇ ਅੰਕੜਿਆਂ ਦੀ ਗੱਲ ਕੀਤੀ ਹੈ, ਬਿਜਲੀ ਦੇਣ ਦੀ। ਇਹਦੇ 'ਚ ਇੱਕ ਬੜਾ ਜਿਹੜਾ ਆਮ ਲੋਕਾਂ ਦੇ ਵਿੱਚ ਇੱਕ ਸਵਾਲ ਉੱਠ ਰਿਹਾ ਕਿ ਸਾਨੂੰ ਮੁਫਤ ਨਾ ਦਿੱਤਾ ਜਾਵੇ, ਸਾਨੂੰ ਚੀਜ਼ਾਂ ਮੁਫਤ ਨਾ ਦਿੱਤੀਆਂ ਜਾਣ, ਸਾਨੂੰ ਇਸ ਕਾਬਲ ਬਣਾਇਆ ਜਾਵੇ ਕਿ ਅਸੀਂ ਆਪਣੇ ਗੁਜ਼ਾਰੇ ਦੀ ਜਿਹੜੀ ਚੀਜ਼ ਸਾਨੂੰ ਲੋੜ ਆ ਉਸ ਚੀਜ਼ ਨੂੰ ਅਸੀਂ ਖਰੀਦ ਸਕੀਏ, ਅਸੀਂ ਇੰਨੇ ਕੈਪੇਬਲ ਹੋਈਏ। ਮੁਫਤ ਨਹੀਂ ਆ, ਇਹ ਲੋਕਾਂ ਦਾ ਹੀ ਪੈਸਾ, ਲੋਕਾਂ ਦਾ ਹੀ ਪੈਸਾ ਤੇ ਲੋਕਾਂ ਤੇ ਹੀ ਇਹਦੀ ਇਨਵੈਸਟਮੈਂਟ ਹੋਈ। ਮੈਂ ਨਾ ਪਿਛਲੇ ਦਿਨੀ ਜੋ ਸਾਬਕਾ ਚੇਅਰਮੈਨ ਨੇ PSPCL ਦੇ, ਉਹਨਾਂ ਦੀ ਇੰਟਰਵਿਊ ਕੀਤੀ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਕਿਸਾਨਾਂ ਨੂੰ ਬਿਜਲੀ ਮੁਫਤ ਦਿੱਤੀ ਜਾ ਰਹੀ ਆ ਉਹਦਾ ਪੈਸਾ ਪੰਜਾਬ ਸਰਕਾਰ 6000 ਕਰੋੜ ਰੁਪਈਆ ਜਿਹੜੀ ਪੇ ਕਰਦੀ ਆ PSPCL ਨੂੰ। ਮਤਲਬ ਉਹ ਕਿਸੇ ਹੋਰ ਟੈਕਸ 'ਚੋਂ ਪੈਸਾ ਲੈ ਕੇ ਪੰਜਾਬ ਸਰਕਾਰ ਉਸ ਪੈਸੇ ਨੂੰ ਇਕੱਤਰ ਕਰਕੇ ਬਕਾਇਦਾ PSPCL ਨੂੰ ਦਿੰਦੀ ਆ। ਮਤਲਬ ਇੱਧਰਲੇ ਹੱਥ ਨਾਲ ਆਪਾਂ ਮੁਫਤ ਚੀਜ਼ ਦੇ ਰਹੇ ਹਾਂ, ਸਬਸਿਡੀ ਦੇ ਰਹੇ ਹਾਂ, ਤੇ ਦੂਜੇ ਪਾਸੋਂ ਸਾਰੇ ਲੋਕਾਂ ਤੋਂ ਉਹ ਪੈਸਾ ਇਕੱਤਰ ਕੀਤਾ ਜਾ ਰਿਹਾ। ਮੈਂ ਤਾਂ ਤੁਹਾਨੂੰ ਉਹੀ ਤਾਂ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਕਿ ਜਿਹੜੀ ਅਕਾਲੀ ਦਲ ਦੀ ਸਰਕਾਰ ਹੁਣ ਤੱਕ ਪੰਜਾਬ 'ਚ ਰਹੇਗੀ, ਜਿਹੜੀ ਕਾਂਗਰਸ ਦੀ ਰਹੇਗੀ, ਪੰਜਾਬ ਖਤਮ ਹੀ ਇਹਨਾਂ ਦੇ ਪੈਰਾਂ ਤੋਂ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਦਿੱਲੀ ਦੇ ਵਿੱਚ ਜਿਹੜੀਆਂ ਐਗਜ਼ਾਮਪਲਸ ਸੈੱਟ ਕੀਤੀਆਂ ਹੋਈਆਂ ਨੇ ਉਹ ਆਪਣੇ ਆਪ ਦੇ ਵਿੱਚ ਰਿਕਾਰਡ ਉਹਨਾਂ ਨੇ ਕਾਇਮ ਕੀਤਾ ਤੇ ਉਹ ਬੋਲਦੀਆਂ ਨੇ। ਸੋ ਲੈਟਸ ਵੇਟ ਫॉर ਕਿ ਜਿਹੜਾ ਟਾਈਮ ਰਹੇਗਾ 7 ਮਹੀਨਿਆਂ ਦਾ ਸਾਰਾ ਕੁਝ ਸਾਹਮਣੇ ਆ ਜਾਣਾ। ਹਜੇ ਤਾਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਈ ਤੇ ਆਪਾਂ ਪਹਿਲਾਂ ਹੀ ਜਿਹੜੀਆਂ ਇਹ ਪਲੱਸ ਮਾਈਨਸ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਇਹ ਨਹੀਂ ਕਰ ਸਕਦੇ। ਪਰ ਮੈਂ ਇੱਕ ਗੱਲ ਦਾਅਵੇ ਨਾਲ ਫਿਰ ਮੈਂ ਦੁਬਾਰਾ ਰਿਪੀਟ ਕਰ ਦਿਆਂ ਕਿ ਅੱਜ ਤੱਕ ਇਹਨਾਂ ਤੋਂ ਸਕੂਲ ਇੱਥੇ ਨਹੀਂ ਬਣੇ, ਉੱਥੇ ਸਕੂਲ ਤੁਸੀਂ ਦਿੱਲੀ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਹਸਪੀਟਲ ਇੱਥੇ ਨਹੀਂ ਬਣੇ, ਤੁਸੀਂ ਦਿੱਲੀ ਦੇ ਵਿੱਚ ਹਸਪੀਟਲ ਚੈੱਕ ਕਰ ਸਕਦੇ ਹੋ। 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ ਦਿੱਲੀ ਦੇ ਵਿੱਚ ਜ਼ੀਰੋ ਆਉਂਦਾ ਹੈ। ਉੱਥੇ ਮੈਨੇਜਮੈਂਟ ਜਦੋਂ ਬੋਲਦੀ ਹੈ ਤਾਂ ਵਾਈ ਨਾਟ ਇਨ ਪੰਜਾਬ। ਮੈਨੂੰ ਲੱਗਦਾ ਕਿ ਇਹਨਾਂ ਸਵਾਲਾਂ ਦਾ ਕਾਰਨ ਇਹ ਹੋ ਜਾਂਦਾ ਹੈ ਕਿ ਪੰਜਾਬ ਦੇ ਲੋਕ ਇੱਕ ਵਾਰੀ ਧੋਖਾ ਖਾ ਚੁੱਕੇ ਆ। ਪੰਜਾਬ ਦੇ ਲੋਕਾਂ ਨੇ 5 ਸਾਲ ਉਸ ਚੀਜ਼ ਨੂੰ ਹੰਢਾਇਆ ਕਿ ਉਹਨਾਂ ਨੇ ਇੱਕ ਗਲਤ ਪਾਰਟੀ ਦੀ ਚੋਣ ਕੀਤੀ ਤਾਂ ਉਸ ਤੋਂ ਬਾਅਦ ਉਸ ਚੀਜ਼ ਨੂੰ ਭੁਗਤਿਆ ਵੀ 5 ਸਾਲ ਭੁਗਤੇ, ਕਿਉਂਕਿ ਸਾਡੇ ਕੋਲੇ ਰੀਕਾਲ ਦੀ ਆਪਸ਼ਨ ਨਹੀਂ ਹੈ, ਸਾਡੇ ਕੋਲੇ ਵਾਪਸ ਬੁਲਾਉਣ ਦੀ ਜਿਹੜੀ ਆਪਸ਼ਨ ਹੈ ਉਹ ਹਜੇ ਸੰਵਿਧਾਨਕ ਤੌਰ ਤੇ ਸਾਡੇ ਹੱਥ ਦੇ ਵਿੱਚ ਨਹੀਂ ਹੈ। ਆਖਰੀ ਸਵਾਲ ਤੁਹਾਨੂੰ ਕਰ ਰਿਹਾ, ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ? ਪੰਜਾਬ ਦੇ ਦੇਖੋ ਸਾਰੇ ਮੇਰੇ ਬਜ਼ੁਰਗ, ਮੇਰੇ ਵੀਰ, ਸਾਰੇ ਕਿਸਾਨ, ਮਤਲਬ ਹਰ ਉਸ ਵਰਗ ਦੇ ਲੋਕ ਨੇ ਤੇ ਮੈਂ
ਬਤੌਰ ਪੰਜਾਬ ਦੀ ਧੀ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਇਸ ਵਾਰੀ ਦਾ ਮੌਕਾ ਸਾਡੇ ਸਾਰੇ ਕੋਲ ਆ ਕਿ ਡਟ ਕੇ ਆਪਾਂ ਇਕੱਠੇ ਹੋ ਕੇ ਇਕਜੁੱਟ ਆਉਣ ਵਾਲਾ ਜਿਹੜਾ 22 ਦਾ ਸਮਾਂ ਸੰਭਾਲੀਏ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈਏ ਔਰ ਇਹਨਾਂ ਕਰਪਟ ਪਾਰਟੀਆਂ ਨੂੰ ਕਰਪਟ ਲੀਡਰਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕਰੀਏ। ਸੋ ਇਹ ਸਨ ਪ੍ਰੋਫੈਸਰ ਬਲਜਿੰਦਰ ਕੌਰ ਜੋ ਕਿ ਆਮ ਆਦਮੀ ਪਾਰਟੀ ਤੋਂ ਵਿਧਾਇਕ ਨੇ ਤਲਵੰਡੀ ਸਾਬੋ ਤੋਂ। ਇਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜੋ ਏਜੰਡੇ ਨੇ, ਜਿਨ੍ਹਾਂ ਏਜੰਡਿਆਂ ਦੇ ਉੱਪਰ 2022 ਦੀ ਚੋਣ ਲੜੀ ਜਾਣੀ ਹੈ, ਸਿਸਟਮ ਉਹੀ ਹੋਊਗਾ ਜਿਹੜਾ ਦਿੱਲੀ ਦੇ ਵਿੱਚ ਇਹਨਾਂ ਵੱਲੋਂ ਜੋ ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਜੋ ਇੱਕ ਸੈਟਅਪ ਦਿੱਲੀ ਦੇ ਵਿੱਚ ਦਿੱਤਾ ਗਿਆ, ਉਹੀ ਸੈਟਅਪ ਪੰਜਾਬ ਦੇ ਵਿੱਚ ਦੇਣ ਦੀ ਗੱਲ ਇਹਨਾਂ ਵੱਲੋਂ ਕਹੀ ਜਾ ਰਹੀ ਹੈ। ਪਰ ਕੀ ਹੁੰਦਾ ਹੈ, ਕਿਵੇਂ ਹੁੰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਵੋਟ ਦਾ ਅਧਿਕਾਰ ਲੋਕਾਂ ਦੇ ਹੱਥ ਹੈ। ਲੋਕਾਂ ਨੇ ਵੋਟ ਦੇਣੀ ਹੈ, ਕਿਸ ਪਾਰਟੀ ਨੂੰ ਦਿੰਦੇ ਹੈ, ਕਿਸ ਆਧਾਰ ਤੇ ਦਿੰਦੇ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਜੁੜੇ ਰਹੋ ਇੰਡੋਸ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ। ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਹੈ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦਾ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਦਲ ਸਾਹਿਬ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤੇ ਤਾਂ ਵੋਟ ਪਾ ਦਿਓ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਕਿੱਥੇ ਕਮੀ ਰਹੀ ਹੈ? ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦ ਰੀਜ਼ਨ ਵੀ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ, ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ। ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ, ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਉਹਨਾਂ ਲੀਡਰ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਿਆਸਤ ਇੱਕ ਵਾਰ ਪੂਰੀ ਤਰ੍ਹਾਂ ਨਾਲ ਸਰਗਰਮ ਆ। ਚਾਹੇ ਹਜੇ ਵਿਧਾਨ ਸਭਾ ਇਲੈਕਸ਼ਨ ਦਾ ਟਾਈਮ ਜਿਹੜਾ ਥੋੜਾ ਦੂਰ ਹੈ, ਪਰ ਇੱਕ ਵਾਰ ਜਿਹੜੀ ਸਿਆਸਤ ਦੇ ਵਿੱਚ ਪੂਰੀ ਗਰਮੀ ਆ ਚੁੱਕੀ ਹੈ, ਕਿਉਂਕਿ ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਦਿੱਲੀ ਤੋਂ ਚੱਲ ਕੇ ਪੰਜਾਬ ਦੇ ਵਿੱਚ ਆਉਂਦੇ ਆ ਤੇ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਸਿਆਸਤ ਦੇ ਮਾਹੌਲ ਨੂੰ ਪੂਰੀ ਤਰ੍ਹਾਂ ਨਾਲ ਗਰਮ ਕਰ ਦਿੱਤਾ। ਜਦੋਂ ਉਹ 300 ਯੂਨਿਟ ਦੀ ਗੱਲ ਕਰਦੇ ਆ ਕਿ ਹਰ ਇੱਕ ਵਰਗ ਨੂੰ ਪੰਜਾਬ ਦੇ ਵਿੱਚ 300 ਯੂਨਿਟ ਜਿਹੜੀ ਬਿਜਲੀ ਆ ਮੁਫਤ ਦਿੱਤੀ ਜਾਊਗੀ। ਸੋ ਅੱਜ ਇਸੇ ਵਿਸ਼ੇ ਤੇ ਗੱਲ ਕਰਾਂਗੇ, ਪੰਜਾਬ ਦੀ ਸਿਆਸਤ ਤੇ ਗੱਲ ਕਰਾਂਗੇ, ਆਮ ਆਦਮੀ ਪਾਰਟੀ ਵੱਲੋਂ ਕੀਤੀਆਂ ਜਾਣ ਵਾਲੀਆਂ ਚੋਣ ਗਤੀਵਿਧੀਆਂ ਤੇ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਬਲਜਿੰਦਰ ਕੌਰ ਜੀ, ਜੋ ਕਿ ਵਿਧਾਇਕ ਨੇ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਥੈਂਕ ਯੂ ਸਰ।
ਬਲਜਿੰਦਰ ਕੌਰ ਜੀ, ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਪੰਜਾਬ ਆਉਂਦੇ ਆ, ਇੱਕ ਮੈਂ ਸਮਝਦਾ ਕਿ ਅਚਨਚੇਤ ਇੱਕ ਪ੍ਰੋਗਰਾਮ ਬਣਦਾ ਤੇ ਉਸ ਪ੍ਰੋਗਰਾਮ ਦੌਰਾਨ ਚੰਡੀਗੜ੍ਹ ਆ ਕੇ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਐਲਾਨ ਕਰਕੇ ਵਾਪਸ ਜਾਣਾ, ਇਹ ਇੱਕ ਮਤਲਬ ਇਸ ਚੀਜ਼ ਨੂੰ ਪਹਿਲਾਂ ਪਲਾਨ ਆਊਟ ਕੀਤਾ ਗਿਆ ਸੀ ਜਾਂ ਇੱਕ ਜਲਦੀ ਦੇ ਵਿੱਚ ਲਿਆ ਗਿਆ ਫੈਸਲਾ? ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਕਾਂਗਰਸ ਨੇ ਇਸ ਚੀਜ਼ ਦਾ ਐਲਾਨ ਕਰਨਾ ਸੀ ਤੇ ਉਸ ਤੋਂ ਪਹਿਲਾਂ ਹੀ ਜਿਹੜਾ ਕੇਜਰੀਵਾਲ ਸਾਹਿਬ ਆ ਕੇ ਇਸ ਐਲਾਨ ਨੂੰ ਕਰਕੇ ਚਲੇ ਜਾਂਦੇ ਆ। ਨਹੀਂ, ਵੈਸੇ ਤਾਂ ਦੇਖੋ 4.5 ਸਾਲਾਂ ਤੋਂ ਪੰਜਾਬ ਦੇ ਲੋਕ ਕਾਂਗਰਸ ਨੂੰ ਦੇਖ ਰਹੇ ਸੀਗੇ ਕਿ ਕਾਂਗਰਸ ਸਰਕਾਰ ਨੇ ਬਹੁਤ ਵੱਡੇ ਵਾਅਦੇ ਕੀਤੇ ਸੀਗੇ ਜਦੋਂ ਸਰਕਾਰ ਬਣਾਉਣੀ ਸੀਗੀ, ਤੇ ਜਿੱਥੇ ਵਾਅਦਿਆਂ ਦੀ ਲਿਸਟ ਆਈ ਸੀਗੀ, ਵਾਅਦਿਆਂ ਦੀ ਲਿਸਟ ਦੇ ਵਿੱਚ ਕਰਜ਼ੇ ਮਾਫੀ ਦੀ ਗੱਲ ਹੋਈ, ਘਰ ਨੌਕਰੀ ਦੀ ਗੱਲ ਹੋਈ, ਤੇ ਜਾਂ ਫਿਰ ਜਿਹੜੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਆ ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਹੋਈ। ਤਾਂ ਉਹਦੇ 'ਚ ਇੱਕ ਵਾਅਦਾ ਇਹ ਵੀ ਕੀਤਾ ਸੀਗਾ ਕਿ ਕਾਂਗਰਸ ਦੀ ਸਰਕਾਰ ਬਣਦਿਆਂ ਅਸੀਂ ਮਤਲਬ ਜਿਹੜੇ ਅਕਾਲੀ ਦਲ ਵੇਲੇ ਪ੍ਰਾਈਵੇਟ ਥਰਮਲਾਂ ਦੇ ਨਾਲ ਸਮਝੌਤੇ ਹੋਏ ਨੇ ਸਾਰੇ ਦੇ ਸਾਰੇ ਰਿਵਾਈਜ਼ ਕਰਕੇ ਪੰਜਾਬ ਨੂੰ ਅਸੀਂ ਸਸਤੀ ਬਿਜਲੀ ਦੇਵਾਂਗੇ। ਤੇ ਉਹ ਵਾਅਦਾ ਜਿਹੜਾ ਇੱਕ ਪ੍ਰਾਇਓਰਿਟੀ ਬੇਸਿਸ ਤੇ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ, ਤੇ ਪੰਜਾਬ ਦੇ ਲੋਕਾਂ ਨੇ ਇੰਨਾ ਮਾਣ ਦਿੱਤਾ ਕੈਪਟਨ ਸਰਕਾਰ ਨੂੰ ਕਿ ਇਹਨਾਂ ਨੂੰ ਜਿਤਾ ਕੇ ਇਹਨਾਂ ਨੂੰ ਕੁਰਸੀ ਤੇ ਬਿਠਾ ਦਿੱਤਾ। ਪਰ ਅਫਸੋਸ ਇਸ ਗੱਲ ਦਾ ਕਿ 4.5 ਸਾਲ ਬੀਤ ਗਏ। ਕਹਿਣ ਦਾ ਮਤਲਬ ਸੁਨੀਲ ਜਾਖੜ ਜਿਹੜੇ ਉਸ ਵੇਲੇ ਲੀਡਰ ਆਫ ਆਪੋਜੀਸ਼ਨ ਹੋਇਆ ਕਰਦੇ ਸੀਗੇ, ਤਾਂ ਲੀਡਰ ਆਫ ਆਪੋਜੀਸ਼ਨ ਹੋਣ ਦੇ ਨਾਂ ਤੇ ਨਾ ਮੈਨੂੰ ਯਾਦ ਆਈ ਰਿਮੈਂਬਰ ਕਿ ਜਦੋਂ ਕਹਿੰਦੇ ਹੁੰਦੇ ਸੀ ਕਿ 3500 ਕਰੋੜ ਦਾ ਘਟਾਲਾ ਹੈਗਾ ਪ੍ਰਾਈਵੇਟ ਥਰਮਲਾਂ ਦੇ ਨਾਲ ਹੋਇਆ। 3500 ਕਰੋੜ ਹੁੰਦਾ ਕਾਂਗਰਸ ਸਰਕਾਰ ਵੇਲੇ ਜਾ ਕੇ ਉਹ 600 ਕਰੋੜ ਦਾ ਹੋ ਗਿਆ। ਮਤਲਬ ਹਾਲੇ ਤੱਕ ਉਹਨੂੰ ਰਿਵਾਈਜ਼ ਕਰਨ ਦੀਆਂ ਗੱਲਾਂ, ਉਸ ਕੰਟਰੈਕਟ ਨੂੰ ਰੱਦ ਕਰਨ ਦੀਆਂ ਗੱਲਾਂ ਬਹੁਤ ਕੋਹਾਂ ਦੂਰ ਰਹਿ ਗਈਆਂ। ਤੇ ਪੰਜਾਬ ਦੇ ਲੋਕ ਜਿੱਥੇ ਕਰਜ਼ੇ ਤੋਂ ਦੁਖੀ, ਪੰਜਾਬ ਦੇ ਲੋਕ ਜਿੱਥੇ ਸਾਡੇ ਕਿਸਾਨ ਲਗਾਤਾਰ ਬਾਰਡਰਾਂ ਤੇ ਬੈਠੇ ਨੇ, ਧਰਨੇ ਮੁਜ਼ਾਹਰੇ ਕਰ ਰਹੇ ਨੇ, ਬਿਜਲੀ ਦੇ ਬਿੱਲਾਂ ਤੋਂ ਪੰਜਾਬ ਦਾ ਬੱਚਾ ਚਾਹੇ ਉਹ ਕਿਸੇ ਵੀ ਵਰਗ ਨੂੰ ਬਿਲੋਂਗ ਕਰਦਾ ਹੋਵੇ, ਉਹ ਇੰਨਾ ਕੁ ਸਤਾਇਆ ਹੋਇਆ ਸੀ ਇਸ ਸਰਕਾਰ ਦਾ ਕਿ ਅਰਵਿੰਦ ਕੇਜਰੀਵਾਲ ਦੇਖ ਰਹੇ ਸੀ ਲਗਾਤਾਰ ਕਿ ਪੰਜਾਬ ਦੇ ਨਾਲ ਕਿਸ ਤਰੀਕੇ ਦੇ ਨਾਲ ਜਿਹੜੀ ਕੈਪਟਨ ਅਮਰਿੰਦਰ ਦੀ ਸਰਕਾਰ ਉਹ ਵਧੀਕੀਆਂ ਕਰ ਰਹੀ ਹੈ। ਤੇ ਇੱਕ ਵੱਡਾ ਫੈਸਲਾ, ਇਹਨੂੰ ਇਹ ਨਹੀਂ ਕਹਿ ਸਕਦੇ ਕਿ ਅਚਨਚੇਤ, ਤਾਂ ਇਹ ਤਾਂ ਪੰਜਾਬ ਦੇ ਲੋਕਾਂ ਦੀ ਮੰਗ ਆ। ਪੰਜਾਬ ਇਹ ਚਾਹੁੰਦਾ ਆ ਕਿ ਸਾਨੂੰ ਸਸਤੀ ਬਿਜਲੀ ਚਾਹੀਦੀ ਆ, ਸਾਨੂੰ ਉਹ ਸਰਕਾਰ ਚਾਹੀਦੀ ਹੈ ਜਿਹੜੀ ਸਾਨੂੰ ਬਿਜਲੀ ਦੇ ਬਿੱਲ ਸਾਡੇ ਘੱਟ ਕਰ ਸਕੇ। ਇੱਕ ਹੋਰ ਬੜੀ ਵੱਡੀ ਇੱਥੇ ਗੱਲ, ਜਿਹੜਾ ਸਵਾਲ ਜ਼ਿਹਨ ਦੇ ਵਿੱਚ ਆਉਂਦਾ ਕਿ ਕਾਂਗਰਸ ਸਰਕਾਰ ਜਦੋਂ ਲਾਸਟ ਟਾਈਮ ਸੱਤਾ ਦੇ ਵਿੱਚ ਆਉਂਦੀ ਆ, ਬੜੇ ਵੱਡੇ ਵਾਅਦੇ ਕੀਤੇ ਗਏ, ਸੌਹਾਂ ਵੀ ਖਾਧੀਆਂ ਗਈਆਂ, ਹੋਰ ਵੀ ਜਿਹੜੇ ਬਹੁਤ ਸਾਰੇ ਦਿਲ ਲੁਭਾਵੇਂ ਲੋਕਾਂ ਨੂੰ ਆਫਰ ਹੈ ਜਿਹੜੇ ਉਹਨਾਂ ਦੇ ਸਾਹਮਣੇ ਰੱਖੇ ਗਏ। ਸੋ ਕਿਤੇ ਨਾ ਕਿਤੇ ਉਹਨਾਂ ਸਾਰੇ ਆਫਰਸ ਦੇ ਵਿੱਚੋਂ ਬਹੁਤ ਘੱਟ ਲੋਕਾਂ ਨੂੰ ਜਿਹੜਾ ਫਾਇਦਾ ਪਹੁੰਚਿਆ ਇਸ ਪੂਰੀ ਸਰਕਾਰ ਵੇਲੇ। ਹੁਣ 4.5 ਸਾਲ ਬੀਤਣ ਦੇ ਬਾਅਦ ਸਰਕਾਰ ਦੁਬਾਰੇ ਫਿਰ ਉਸੇ ਤਰ੍ਹਾਂ ਦੇ ਆਫਰ ਜਿਹੜੇ ਲੋਕਾਂ ਨੂੰ ਦੇ ਰਹੀ ਆ। ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਆ ਜਿਹੜੇ ਕਿ ਪਹਿਲਾਂ ਹੀ ਕਾਂਗਰਸ ਤੋਂ ਧੋਖਾ ਖਾ ਚੁੱਕੇ ਆ? ਸੀ ਤੁਸੀਂ ਬਹੁਤ ਜਿਹੜਾ ਸਵਾਲ ਆ ਇਹ ਬਹੁਤ ਸੋਹਣਾ ਕੀਤਾ ਪੁੱਟ ਅਪ, ਤੇ ਬਣਦਾ ਵੀ ਆ, ਕਿਉਂਕਿ ਪੰਜਾਬ ਕਿਸ ਤਰੀਕੇ ਦੇ ਨਾਲ ਆਮ ਆਦਮੀ, ਕਿਉਂਕਿ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਦੁੱਧ ਤੇ ਸੜੇ ਹੋਏ ਆ। ਬਲੀਵ ਕਿਵੇਂ ਕਰੇ ਜੀ? ਦੇਖੋ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਬਲੀਵ ਕਰਨਾ ਪਊਗਾ ਕਿਉਂਕਿ ਆਮ ਆਦਮੀ ਪਾਰਟੀ ਜੇ ਅੱਜ ਦਿੱਲੀ ਦੇ ਵਿੱਚ ਐਗਜ਼ਿਸਟ ਕਰ ਰਹੀ ਆ, ਦਿੱਲੀ 'ਚ ਸਰਕਾਰ ਆ, ਤਾਂ ਉੱਥੇ ਦਿੱਲੀ 'ਚ ਸਰਕਾਰ ਤੀਜੀ ਵਾਰੀ ਬਣਦੀ ਆ ਤਾਂ ਇੱਕ ਗੱਲ ਕਹਿ ਕੇ ਬਣਦੀ ਆ, ਉਹ ਇਹ ਕਿ ਜੇ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਇੰਨੀ ਜ਼ੁਰਤ ਰੱਖਣੀ, ਇੰਨੀ ਹਿੰਮਤ ਰੱਖਣੀ, ਇੰਨਾ ਜਜ਼ਬਾ ਰੱਖਣਾ, ਇਹ ਇੱਕੋ ਲੀਡਰ ਦੇ ਹਿੱਸੇ ਆਏ ਅਰਵਿੰਦ ਕੇਜਰੀਵਾਲ ਦੇ। ਵਰਨਾ ਇੱਥੇ ਪੰਜਾਬ 'ਚ ਮੈਨੂੰ ਦੱਸੋ 10 ਸਾਲ ਬਾਦਲ ਸਾਹਿਬ ਸੱਤਾ ਹੰਢਾ ਗਏ ਤੇ ਕੈਪਟਨ ਅਮਰਿੰਦਰ ਨੂੰ 4.5 ਸਾਲ ਹੋ ਗਏ, ਕਦੇ ਇਹਨਾਂ ਨੇ ਕਿਹਾ ਕਿ ਜੇ ਅਸੀਂ ਕੰਮ ਕੀਤੇ ਤਾਂ ਵੋਟ ਪਾ ਦਿਓ? ਹਮੇਸ਼ਾ ਮਤਲਬ ਇੱਥੇ ਜਿਹੜੇ ਪੰਜਾਬ ਦੇ ਜਿਨ੍ਹਾਂ ਨੇ ਹੁਣ ਤੱਕ ਇੱਥੇ ਰਾਜ ਭਾਗ ਨੂੰ ਸਾਂਭਿਆ, ਇੱਕੋ ਗੱਲ ਮੈਂ ਤਾਂ ਸੁਣਦੀ ਆਈ ਹਾਂ, ਕੰਨਾਂ 'ਚ ਪੈਂਦੀ ਆਈ ਆ ਕਿ 5 ਸਾਲ ਆਹ ਕੰਮ ਤਾਂ ਹੋਏ ਨਹੀਂ, ਆਉਂਦੀ ਵਾਰ ਨੂੰ ਕਰ ਦਿਆਂਗੇ 5 ਸਾਲਾਂ ਨੂੰ ਜੀ। ਸੋ ਆਮ ਆਦਮੀ ਪਾਰਟੀ ਦੀ ਤਾਂ ਉਹ ਲੀਡਰਸ਼ਿਪ ਹੈ, ਆਮ ਆਦਮੀ ਪਾਰਟੀ ਦੀ ਉਹ ਸਰਕਾਰ ਆ, ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹਨੇ ਦਿੱਲੀ 'ਚ ਜੋ ਕਿਹਾ ਉਹ ਕਰਕੇ ਦਿਖਾਇਆ। ਸੋ ਮਤਲਬ ਇੱਕ ਬਹੁਤ ਵੱਡਾ ਵੈਲਿਡ ਪੁਆਇੰਟ ਆ ਕਿ ਪੰਜਾਬ ਕਿਉਂ ਬਲੀਵ ਕਰੇ, ਪੰਜਾਬ ਕਿਵੇਂ ਯਕੀਨ ਕਰੂਗਾ। ਪਰ ਜਿਹੜੀ ਸਰਕਾਰ ਤੀਜੀ ਵਾਰੀ ਬਣ ਗਈ ਹੋਵੇ
ਆਪਣੇ ਕੰਮਾਂ ਦੇ ਆਧਾਰ ਤੇ, ਆਪਣੇ ਕੰਮਾਂ ਦੇ ਬੇਸਿਸ ਤੇ, ਜਿਸ ਸਰਕਾਰ ਦੇ ਕੰਮਾਂ ਨੂੰ ਦੇਖਣ ਦੇ ਲਈ ਡੈਲੀਗੇਟਸ ਬਾਹਰੋਂ ਆਉਂਦੇ ਹੋਣ, ਕਾਫਲਿਆਂ ਦੇ ਕਾਫਲੇ ਤੁਰੇ ਆਉਂਦੇ ਹੋਣ ਕਿ ਅਸੀਂ ਜਾ ਕੇ ਦੇਖੀਏ ਕਿ ਅਰਵਿੰਦ ਕੇਜਰੀਵਾਲ ਦੇ ਸਕੂਲ ਕਿਹੋ ਜਿਹੇ ਨੇ, ਅਸੀਂ ਜਾ ਕੇ ਦੇਖੀਏ ਅਰਵਿੰਦ ਕੇਜਰੀਵਾਲ ਦੇ ਦਿੱਲੀ 'ਚ ਜਿਹੜੇ ਮੁਹੱਲਾ ਕਲੀਨਿਕ ਚੱਲਦੇ ਨੇ ਉਹ ਕਿਹੋ ਜਿਹੇ ਨੇ। ਸੋ ਜਦੋਂ ਬਾਹਰੋਂ ਡੈਲੀਗੇਟਸ ਵਰਲਡ ਵਾਈਡ ਰਿਕਾਰਡ ਬੋਲਣ ਲੱਗ ਜਾਂਦੇ ਨੇ ਨਾ, ਤਾਂ ਮੈਨੂੰ ਲੱਗਦਾ ਜਿਹੜੀਆਂ ਸ਼ੱਕ ਸ਼ੁਬਿਧਾ ਨੇ ਉਹ ਫਿਰ ਸਾਰੀਆਂ ਜਾ ਕੇ ਖਤਮ ਹੋ ਜਾਂਦੀਆਂ ਨੇ। ਤੇ ਮੋਰਓਵਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਨਹੀਂ ਹੈਗੀ ਹਾਲੇ ਤੱਕ। ਮਤਲਬ ਪਿਛਲੀ ਵਾਰੀ ਕੁਝ ਕਮੀਆਂ ਰਹੀਆਂ ਜਿਹਦੇ ਕਰਕੇ ਨਹੀਂ ਬਣ ਸਕੀ, ਤੇ ਪੰਜਾਬ ਇੱਕ ਅਲਟਰਨੇਟ ਲੱਭ ਰਿਹਾ, ਤੇ ਜੇ ਅਲਟਰਨੇਟ ਕਿਸੇ ਰੂਪ ਦੇ ਵਿੱਚ ਮਿਲ ਰਿਹਾ, ਦੈਟ ਇਜ਼ ਓਨਲੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰੀ ਜਿਹੜਾ ਪੰਜਾਬ ਦੇ ਵਿੱਚੋਂ ਬੜਾ ਵੱਡਾ ਮਾਣ ਸਤਿਕਾਰ ਮਿਲਿਆ, ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਇਹ ਕਮੀਆਂ ਜਿਹੜੀਆਂ ਕਿੱਥੇ ਰਹੀਆਂ ਕਿ ਜਿਤਾਏ ਹੋਏ ਐਮਐਲਏ ਆਪਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕੇ, ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ, ਵਿਚਾਰਾਂ ਦਾ ਕਿਤੇ ਮਤਭੇਦ ਹੋਇਆ, ਖੁਦ ਮੁਖਤਿਆਰੀ ਦੀ ਗੱਲ ਚੱਲੀ, ਇੱਕ ਧੜਾ ਵੱਖਰਾ ਹੋਇਆ, ਵੱਖਰਾ ਹੋ ਕੇ ਉਹਨੇ ਆਪਣੀ ਜਿਹੜੀ ਅਲੱਗ ਸੋਚ ਨਾਲ ਸਾਰਾ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਗਲਤੀ ਕਿੱਥੇ ਸਮਝਦੇ ਹੋ, ਇਹ ਕਿੱਥੇ ਕਮੀ ਰਹੀ ਹੈ? ਜੇ ਪਾਰਟੀ 'ਚ ਥੋੜ੍ਹੀਆਂ ਬਹੁਤੀਆਂ ਉਣਤਾਈਆਂ ਰਹੀਆਂ ਨੇ ਜਾਂ ਬਾਰ-ਬਾਰ ਪੁਆਇੰਟ ਆਉਂਦਾ, ਖੁਦ ਮੁਖਤਿਆਰੀ ਦਾ ਪੁਆਇੰਟ ਉੱਠਿਆ, ਵਾਟਐਵਰ, ਹੈ ਨਾ, ਤਾਂ ਉਹ ਸਾਰੀਆਂ ਚੀਜ਼ਾਂ ਇਹ ਨੇ ਕਿ ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ ਸੀ ਜਿਹਦੀ ਉਮਰ ਬਹੁਤ ਛੋਟੀ ਸੀ। ਬੜੀ ਛੋਟੀ ਉਮਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੇ ਮੇਨ ਆਪੋਜੀਸ਼ਨ ਦੇ ਵਿੱਚ ਬਿਠਾਇਆ, ਇੰਨਾ ਕੁ ਮਾਣ ਦਿੱਤਾ ਕਿ ਮੈਂ ਪੰਜਾਬ ਦੇ ਵਾਸੀਆਂ ਦਾ ਬਾਰ-ਬਾਰ ਜਿਹੜਾ ਦਿਲੋਂ ਧੰਨਵਾਦ ਕਰਦੀ ਹਾਂ, ਹੈ ਨਾ। ਪਰ ਉਹਦੇ ਬਾਵਜੂਦ ਕਿ ਕੁਝ ਕਮੀਆਂ ਰਹੀਆਂ ਜਿਹੜੀ ਬਾਰ-ਬਾਰ ਗੱਲ ਨਿਕਲ ਕੇ ਆਉਂਦੀ ਆ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਕਮੀਆਂ ਹਰ ਕਿਸੇ ਪਾਰਟੀ ਦੇ ਵਿੱਚ ਨੇ, ਪਰ ਉਹ ਉਜਾਗਰ ਨਹੀਂ ਹੁੰਦੀਆਂ ਇੰਨੀਆਂ। ਦ ਰੀਜ਼ਨ ਬੀਇੰਗ ਕਿ ਆਮ ਆਦਮੀ ਪਾਰਟੀ ਨੂੰ ਲੋਕ ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਦਿਲੋਂ ਆਪਣੀਆਂ ਭਾਵਨਾਵਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਸਿਰਜਿਆ ਆ। ਪੰਜਾਬ ਦੇ ਲੋਕਾਂ ਨੇ ਇੱਥੋਂ ਤੱਕ ਬਾਂਹ ਫੜ ਕੇ ਮੇਨ ਆਪੋਜੀਸ਼ਨ 'ਚ ਬੜੇ ਥੋੜ੍ਹੇ ਟਾਈਮ 'ਚ ਬਿਠਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਆ। ਤੇ ਬਾਕੀ ਜਿਹੜੇ ਲੋਕ ਖੁਦ ਮੁਖਤਿਆਰੀਆਂ ਦੀ ਗੱਲ ਕਰਦੇ ਸੀ, ਮੈਨੂੰ ਲੱਗਦਾ ਉਹ ਆਮ ਆਦਮੀ ਪਾਰਟੀ ਲਈ ਸ਼ਾਇਦ ਬਣੇ ਹੀ ਨਹੀਂ ਸੀ, ਤੇ ਉਹ ਤਾਂ ਆਪਣੇ ਸੈਲਫ ਸੈਂਟਰਡ ਪੀਪਲ ਸੀਗੇ ਜਿਹੜੇ ਆਏ ਤੇ ਜਿਹੜੇ ਆਪਣੇ ਮਤਲਬ ਲਈ ਚਲੇ ਗਏ। ਇਹਦੇ ਵਿੱਚ ਇੱਕ ਸਵਾਲ, ਫਿਰ ਇਸੇ 'ਚੋਂ ਇੱਕ ਸਵਾਲ ਖੜਾ ਹੁੰਦਾ ਕਿ ਆਮ ਆਦਮੀ ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਇੱਕ ਅੰਦੋਲਨ ਦੇ ਵਿੱਚੋਂ, ਅੰਨਾ ਹਜ਼ਾਰੇ ਦਾ ਅੰਦੋਲਨ ਹੈ, ਉਹਦੇ ਵਿੱਚੋਂ ਇਹ ਸਾਰੀ ਮੂਵਮੈਂਟ ਖੜੀ ਹੁੰਦੀ ਹੈ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਸਟੈਂਡ ਕਰਦੇ ਆ, ਇੱਕ ਪਾਰਟੀ ਬਣਾਉਂਦੇ ਆ, ਪੰਜਾਬ ਦੇ ਵਿੱਚ ਵੀ ਉਹਦਾ ਜਿਹੜਾ ਸਿਸਟਮ ਸ਼ੁਰੂ ਹੁੰਦਾ, ਤੇ ਇੱਕ ਰੈਵੋਲੂਸ਼ਨ, ਪੋਲੀਟੀਕਲ ਰੈਵੋਲੂਸ਼ਨ ਦੀ ਗੱਲ ਕੀਤੀ ਜਾਂਦੀ ਸੀ ਕਿ ਪੋਲੀਟੀਕਲ ਜਿਹੜਾ ਇੱਕ ਚੇਂਜ ਲੈ ਕੇ ਆਏਗੀ ਪਾਰਟੀ, ਇੱਕ ਵੱਖਰਾ ਜਿਹੜਾ ਬਦਲਾਅ, ਰਾਜਨੀਤਿਕ ਜਿਹੜਾ ਸਿਸਟਮ ਆ ਉਹਦੇ ਵਿੱਚ ਬਦਲਾਅ ਆਊਗਾ। ਸੋ ਇਸ ਬਦਲਾਅ ਦੇ ਤਹਿਤ ਜਿਹੜੇ ਲੀਡਰ ਇਹਦੇ ਵਿੱਚ ਐਡ ਆਨ ਕੀਤੇ ਗਏ ਉਹ ਦੂਜੀਆਂ ਪਾਰਟੀਆਂ ਤੋਂ ਆਏ ਹੋਏ ਸੀ, ਚਾਹੇ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ, ਅਮਨ ਅਰੋੜਾ ਦੀ ਆਪਾਂ ਗੱਲ ਕਰ ਲਈਏ। ਸੋ ਇਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਬਦਲਾਅ ਦੀ ਗੱਲ ਸੀ ਦੂਜੀਆਂ ਪਾਰਟੀਆਂ 'ਚੋਂ ਇਹਨਾਂ ਲੋਕਾਂ ਨੂੰ ਲੈਣਾ, ਜਾਂ ਜਿਹੜੇ ਹੋਰ ਲੀਡਰ ਵੀ ਹੁਣ ਵੀ ਲਏ ਜਾ ਰਹੇ ਆ ਉਹਨਾਂ ਲੀਡਰਾਂ ਨੂੰ ਲੈਣਾ, ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ? ਇਹਦੇ 'ਚ ਵੀ ਇੱਕ ਬਹੁਤ ਵੱਡਾ ਪੁਆਇੰਟ ਹੈ ਕਿ ਤੁਸੀਂ ਇਹ ਸਵਾਲ ਕੀਤਾ ਕਿ ਦੂਜੀਆਂ ਪਾਰਟੀਆਂ ਤੋਂ ਕਿਉਂ ਲੀਡਰ ਲਏ ਜਾ ਰਹੇ ਆ ਜਾਂ ਦੂਜੀਆਂ ਪਾਰਟੀਆਂ ਤੋਂ ਕਿਉਂ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਰਹੇ ਆ। ਜੀ, ਮੈਂ ਇੱਕ ਗੱਲ ਸਮਝਦੀ ਹਾਂ ਜੀ ਕਿ ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਆ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਸਾਰੇ ਹੀ ਕਰਪਟ ਨੇ। ਜੀ, ਇਹ ਜ਼ਰੂਰੀ ਨਹੀਂ ਹੈ ਕਿ ਉਹ ਸਾਰੇ ਮਾੜੇ ਲੋਕ ਆ ਜਿਹੜੇ ਉਹਨਾਂ ਪਾਰਟੀਆਂ ਨਾਲ ਇਨਵੋਲਵਡ ਨੇ ਜਾਂ ਜਿਹੜੇ ਉਹਨਾਂ ਪਾਰਟੀਆਂ ਦੇ ਵਿੱਚ ਸ਼ਮੂਲੀਅਤ ਕਰਦੇ ਆ। ਤਾਂ ਬਹੁਤ ਚੰਗੇ ਇਮਾਨਦਾਰ ਛਵੀ ਵਾਲੇ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਐਗਜ਼ਿਸਟ ਕਰ ਰਹੇ ਆ। ਠੀਕ ਹੈ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਉਹਨਾਂ ਨੂੰ ਪਾਰਟੀ ਨਹੀਂ ਮਿਲੀ, ਉਹਨਾਂ ਨੂੰ ਨਹੀਂ ਸਿਸਟਮ ਮਿਲਿਆ, ਤਾਂ ਉਹਨਾਂ ਪਾਰਟੀਆਂ ਦੇ ਨਾਲ ਲਗਾਤਾਰ ਘੋਲ ਮਥੋਲ ਹੁੰਦੇ ਮਤਲਬ ਇੱਥੋਂ ਤੱਕ ਪਹੁੰਚ ਗਏ ਨੇ। ਤਾਂ ਆਮ ਆਦਮੀ ਪਾਰਟੀ ਤਾਂ ਹਮੇਸ਼ਾ ਹੀ ਕਹਿੰਦੀ ਹੈ ਕਿ ਜਿਹੜੇ ਲੋਕ ਪੰਜਾਬ ਨੂੰ ਤਤਪਰ ਹੋ ਕੇ, ਪੰਜਾਬ ਨੂੰ ਸਮਰਪਿਤ ਹੋ ਕੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠੇ ਨੇ, ਜੇ ਉਹ ਆਉਣਾ ਚਾਹੁੰਦੇ ਆ ਤਾਂ ਮੋਸਟ ਵੈਲਕਮ ਆ। ਸੋ ਕਹਿੰਦਾ ਮਤਲਬ ਚੰਗੇ ਲੋਕ ਅੱਜ ਚਾਹੇ ਕੋਈ ਵੀ ਪਾਰਟੀ ਹੋਵੇ ਬੈਠੇ ਆ ਉਹਨਾਂ 'ਚ ਇਹ ਨਹੀਂ ਹੈਗਾ ਕਿ ਉਹ ਸਾਰੇ। ਉਹਨਾਂ ਨੂੰ ਪਰਖਣ ਦਾ ਪੈਮਾਨਾ ਕੀ ਹੋਊਗਾ? ਆਮ ਆਦਮੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਕਿਹੜਾ ਪੈਮਾਨਾ ਹੈ ਜਿਹੜਾ ਦੂਜੀਆਂ ਪਾਰਟੀਆਂ ਤੋਂ ਅਗਰ ਕੋਈ ਆਉਣਾ ਚਾਹੁੰਦਾ ਤਾਂ ਵੀ ਉਹਨਾਂ ਨੂੰ ਚੰਗੇ ਤੇ ਮਾੜੇ ਦੀ ਜਿਹੜੀ ਪਰਖ ਆ ਉਹਦੀ ਕੀਤੀ ਜਾ ਸਕੇ? ਕਿਹਨਾਂ ਪੈਮਾਨਿਆਂ ਤੇ ਉਹਨੂੰ ਪਰਖਿਆ ਜਾਊ? ਪੰਜਾਬ ਨੂੰ ਮੈਂ ਪਹਿਲਾਂ ਹੀ ਗੱਲ ਬੋਲ ਦਿੱਤੀ ਆ ਕਿ ਜੇ ਕੋਈ ਆਪਣੇ ਸੈਲਫ ਇੰਟਰਸਟ ਨੂੰ ਛੱਡ ਕੇ ਪੰਜਾਬ ਨੂੰ ਸਮਰਪਿਤ ਹੋ ਕੇ, ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੋ ਕੇ ਪੰਜਾਬ ਨੂੰ ਇੱਕ ਨਵਾਂ ਪੰਜਾਬ ਬਣਾਉਣ ਦੇ ਲਈ ਆਉਣਾ ਚਾਹੁੰਦਾ ਹੈ ਤਾਂ ਮੋਸਟ ਵੈਲਕਮ ਉਹਦੇ 'ਚ, ਹੈ ਨਾ।
ਸੋ ਹੁਣ ਅਗਲੀ ਗੱਲ ਵੱਲ ਵਧਦੇ ਆਪਾਂ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ, ਕਿਸ ਤਰੀਕੇ ਨਾਲ ਜਿਹੜਾ ਇਹਦੀ ਚੋਣ ਕੀਤੀ ਜਾਊਗੀ, ਕੀ ਭਗਵੰਤ ਮਾਨ ਜੀ ਦੇ ਨਾਮ ਦੇ ਉੱਪਰ ਹੀ ਜਿਹੜੀ ਇਹ ਚੋਣ ਹੈ 2022 ਦੀ ਆ ਉਹ ਲੜੀ ਜਾਏ? ਦੇਖੋ ਉਹ ਦਿਨ ਅਰਵਿੰਦ ਕੇਜਰੀਵਾਲ ਜੀ ਵਿਸ਼ੇਸ਼ ਤੌਰ ਤੇ ਪੰਜਾਬ ਬੇਸਿਕਲੀ ਅੰਮ੍ਰਿਤਸਰ ਦੀ ਧਰਤੀ ਤੇ ਆਏ ਸੀਗੇ, ਜਿਨ੍ਹਾਂ ਨੇ ਇਹ ਅਨਾਉਂਸਮੈਂਟ ਕੀਤੀ ਕਿ ਪੰਜਾਬ ਦਾ ਚਿਹਰਾ ਮਤਲਬ ਸਿੱਖ ਸਮਾਜ ਦੇ ਵਿੱਚ ਹੋਊਗਾ ਤੇ ਬੜੀ ਜਲਦੀ ਜਿਹੜਾ ਆਮ ਆਦਮੀ ਪਾਰਟੀ ਡਿਸਾਈਡ ਕਰਕੇ ਇਹਨੂੰ ਰੱਖੂਗੀ, ਹੈ ਨਾ। ਤੇ ਬਾਕੀ ਬੈਟਰ ਇਹ ਆ ਕਿ ਜਿਹੜਾ ਇਹ ਸਵਾਲ ਬਣਦਾ ਕਿ ਕੌਣ ਹੋਊਗਾ ਜਾਂ ਪਾਰਟੀ ਕਿੱਥੇ ਵਿਚਾਰ ਚਰਚਾ ਚੱਲ ਰਹੀ ਆ, ਤਾਂ ਮੈਂ ਇਹ ਸਮਝਦੀ ਹਾਂ ਕਿ ਇਹ ਜ਼ਿਆਦਾ ਉੱਥੇ ਜਾ ਕੇ ਬੈਟਰ ਆ ਜਿੱਥੇ ਇਹ ਸਵਾਲ ਜਿਹੜਾ ਆ ਪੋਲੀਟੀਕਲ ਅਫੇਅਰ ਕਮੇਟੀ ਨੂੰ ਕੀਤਾ ਜਾਵੇ, ਤਾਂ ਉਹ ਜ਼ਿਆਦਾ ਵਧੀਆ ਦਾ ਆਨਸਰ ਦੇ ਨਹੀਂ। ਮੇਰੇ ਪੁੱਛਣ ਦਾ ਕਾਰਨ ਇਹ ਸੀ ਕਿ ਤੁਸੀਂ ਮੀਟਿੰਗਸ ਅਟੈਂਡ ਕਰਦੇ ਹੋ, ਤੁਸੀਂ ਮੀਟਿੰਗਸ ਦੇ ਵਿੱਚ ਜਾਂਦੇ ਰਹਿੰਦੇ ਹੋ, ਤੁਹਾਨੂੰ ਉਨੀ ਕਿ ਜੱਜਮੈਂਟ ਹੋਏਗੀ। ਮੈਂ ਤੁਹਾਨੂੰ ਦੱਸ ਦਿੱਤਾ ਕਿ ਬੜੀ ਜਲਦੀ ਆਮ ਆਦਮੀ ਪਾਰਟੀ ਜਿਹੜੀ ਐਤਕੀ ਇਲੈਕਸ਼ਨ ਕੰਟੈਸਟ ਕਰੂਗੀ ਤਾਂ ਫੇਸ ਦੇਖ ਕੇ ਹੀ ਇਲੈਕਸ਼ਨ ਕੰਟੈਸਟ ਕੀਤੀ ਜਾਊਗੀ। ਸੋ ਹੁਣ ਆਪਾਂ ਜੇ ਤੁਹਾਡੇ ਹਲਕੇ ਦੀ ਗੱਲ ਕਰ ਲਈਏ, ਜਿਹੜੇ ਵੀ ਐਮਐਲਏਸ ਜਿੱਤੇ ਨੇ ਉਹਨਾਂ ਨੂੰ ਸ਼ੋਰ ਹੈਗਾ ਕਿ ਉਹਨਾਂ ਨੂੰ ਉਹਨਾਂ ਦੇ ਹਲਕਿਆਂ ਦੇ ਵਿੱਚੋਂ ਦੁਬਾਰਾ ਫੇਰ ਜਿਹੜੀ ਚੋਣ ਲੜਨ ਵਾਸਤੇ ਜਾਂ ਕੈਂਡੀਡੇਟ ਐਲਾਨਿਆ ਜਾਊਗਾ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹੋਣਗੇ? ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਇਹਦੇ ਵਿੱਚ ਕੋਈ ਸ਼ੱਕ ਸ਼ੁਬੇ ਦਾ ਹੈਗੀ ਹੈ, ਠੀਕ ਹੈ ਨਾ। ਸੋ ਇਹ ਤਾਂ ਮਤਲਬ ਪਤਾ ਨਹੀਂ ਤੁਸੀਂ ਮੈਨੂੰ ਕਿਉਂ ਸਵਾਲ ਕਰ ਦਿੱਤਾ। ਨਹੀਂ, ਮੈਂ ਓਵਰਆਲ ਪੰਜਾਬ ਦੀ ਗੱਲ ਕਰ ਰਿਹਾ, ਮੈਂ ਪਾਰਟਿਕੂਲਰ ਤੁਹਾਡੇ ਹਲਕੇ ਦੀ ਗੱਲ ਨਹੀਂ ਕਰ ਰਿਹਾ, ਮੈਂ ਪੂਰੇ ਪੰਜਾਬ ਦੀ ਗੱਲ ਕਰ ਰਿਹਾ। ਦੇਖੋ ਇਹਦੇ ਵਿੱਚ ਤਾਂ ਫਿਰ ਸਾਰੇ ਬੈਠ ਕੇ ਜਿਹੜੇ ਪਾਰਟੀ ਦੇ ਫੈਸਲੇ ਹੁੰਦੇ ਨੇ, ਵੈਸੇ ਜਿੰਨੇ ਕੁ ਸਾਡੇ ਐਮਐਲਏ ਸਾਥੀ ਰਹੇ ਨੇ ਸਾਰਿਆਂ ਨੇ ਬੜੇ ਪੋਜ਼ਿਟਿਵਲੀ ਤੇ ਬੜੇ ਕੰਸਟਰਕਟਿਵ ਤਰੀਕੇ ਦੇ ਨਾਲ ਪੰਜਾਬ ਦੇ ਹਰ ਮਸਲੇ ਨੂੰ ਵਿਧਾਨ ਸਭਾ ਦੇ ਵਿੱਚ ਪੁੱਟ ਅਪ ਕੀਤਾ ਆ, ਔਰ ਇਸ ਗੱਲ ਦਾ ਮਾਣ ਨਾਲ ਕਹਿ ਸਕਦੇ ਹਾਂ ਕਿ ਜਿੰਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਐਮਐਲਏ ਚੁਣ ਕੇ ਭੇਜੇ ਸੀਗੇ ਤਾਂ ਸਾਰੇ ਦੇ ਸਾਰੇ ਸਾਫ਼ ਛਵੀ ਵਾਲੇ ਨੇ, ਔਰ ਕਦੇ ਕਿਸੇ ਨੇ ਝੂਠੇ ਪਰਚਿਆਂ ਦੀ ਰਾਜਨੀਤੀ ਨਹੀਂ ਕੀਤੀ, ਕਦੇ ਕਿਸੇ ਨੇ ਕਿਸੇ ਤੇ ਕੋਈ ਲਾਈਕ ਕਰਪਸ਼ਨ ਦੀ ਕੋਈ ਰਾਜਨੀਤੀ ਨਹੀਂ ਕੀਤੀ। ਪੰਜਾਬ ਦੇ ਹਰ ਉਸ ਏਜੰਡੇ ਨੂੰ ਰਿਕਾਰਡ ਕਾਇਮ ਕਰਦੇ ਹੋਏ ਜਿੰਨੇ ਅੱਜ ਤੱਕ ਦੂਜੀਆਂ ਪਾਰਟੀਆਂ ਨੇ ਸਵਾਲ ਨਹੀਂ ਕੀਤੇ ਹੋਣੇ, ਸਭ ਤੋਂ ਵੱਧ ਸਵਾਲ ਜੇ ਕਿਸੇ ਨੇ ਵਿਧਾਨ ਸਭਾ 'ਚ ਚੱਕਿਆ ਤਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਉਂਦਾ ਹੈ। ਸੋ ਮਤਲਬ ਮੈਨੂੰ ਨਹੀਂ ਲੱਗਦਾ ਕਿ ਇਹ ਸਵਾਲ ਕਿਤੇ ਜਾ ਕੇ ਕਾਊਂਟ ਹੋਊਗਾ, ਕਿਉਂਕਿ ਹਰ ਐਮਐਲਏ ਨੇ ਆਪਣੀ ਬੈਸਟ ਐਫਰਟ ਕਰਕੇ ਆਪਣੇ ਹਲਕੇ ਦੀ ਹਰ ਉਸ ਮਸਲੇ ਨੂੰ ਵਿਧਾਨ ਸਭਾ 'ਚ ਰੱਖਿਆ। ਜਿਹੜੇ ਐਮਐਲਏਸ ਹੁਣ ਉਸ ਜਦੋਂ ਖਹਿਰਾ ਦੀ ਮੂਵਮੈਂਟ ਚੱਲਦੀ ਆ, ਖਹਿਰਾ ਸਾਹਿਬ ਨੇ ਇੱਕ ਖੁਦ ਮੁਖਤਿਆਰੀ ਦੀ ਗੱਲ ਕੀਤੀ ਸੀ, ਜਿਹੜੇ ਐਮਐਲਏਸ ਉਦੋਂ ਇੱਕ ਵਾਰ ਉਹਨਾਂ ਨਾਲ ਚਲੇ ਗਏ ਸੀ ਹੁਣ ਦੁਬਾਰਾ ਫੇਰ ਉਹਨਾਂ ਨੇ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ ਦੁਬਾਰਾ। ਮੈਂ ਦੇਖੋ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਚਲੋ ਮਿਸਟੇਕਸ ਹੋ ਗਈਆਂ, ਕਈ ਸਾਥੀ ਚਲੇ ਗਏ ਪਰ ਵਾਪਸ ਵੀ ਆ ਗਏ ਉਹ ਨਾਲ ਦੀ ਨਾਲ ਜਦੋਂ ਉਹਨਾਂ ਨੂੰ ਪਤਾ ਲੱਗਿਆ। ਤੇ ਬਾਕੀ ਇਹ ਜਿਹੜਾ ਫੈਸਲੇ ਹੁੰਦੇ ਆ, ਇਹ ਜਿਹੜੀਆਂ ਸਾਡੀਆਂ ਮੀਟਿੰਗਸ ਹੋਣਗੀਆਂ, ਬੈਠਕਸ ਹੋਣਗੀਆਂ, ਕਿਉਂਕਿ ਹਜੇ ਟਾਈਮ ਬਹੁਤ 7 ਮਹੀਨਿਆਂ ਦਾ ਲੰਬਾ ਪਿਆ, ਤਾਂ ਸਾਰੇ ਸਰਵੇਜ਼ ਹੋਣਗੇ, ਸਰਵੇ ਕੰਟੈਸਟ ਕਰਦੇ ਹੋਏ ਇਸ ਸਾਰੀ ਗਤੀਵਿਧੀ ਨੂੰ ਅੱਗੇ ਵਧਾਇਆ ਜਾਊਗਾ। ਅਗਲੇ 2022 ਦੇ ਇਲੈਕਸ਼ਨ ਵਾਸਤੇ ਤੁਹਾਡੇ ਜਿਹੜੇ ਨਿਸ਼ਾਨੇ ਕੀ ਹੋਣਗੇ ਆਪਣੇ ਹਲਕੇ ਵਾਸਤੇ, ਇਸ ਤਾਂ ਜੋ ਤਲਵੰਡੀ ਸਾਬੋ ਦਾ ਜੋ ਪੂਰਾ ਏਰੀਆ ਇਹਦੇ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਮੋਟਿਵ ਹੈ ਤੁਸੀਂ ਲੈ ਕੇ ਚੱਲੋਗੇ? ਆਮ ਆਦਮੀ ਪਾਰਟੀ ਦੇਖੋ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਹੀ ਸਮਰਪਿਤ ਆ ਤੇ ਸਮਰਪਿਤ ਹੋ ਕੇ ਅੱਗੇ ਵਧੂਗੀ। ਤੇ ਜਿੱਥੋਂ ਤੱਕ ਏਜੰਡਿਆਂ ਦੀ ਗੱਲ ਆ ਤਾਂ ਸਭ ਤੋਂ ਜਿਹੜਾ ਅਹਿਮ ਮਸਲਾ ਉਹ ਬਿਜਲੀ ਦਾ ਹੈ ਕਿ ਜਿੱਥੇ ਲੋਕਾਂ ਤੋਂ ਬਿਜਲੀ ਦੇ ਬਿੱਲ ਨਹੀਂ ਭਰੇ ਜਾਂਦੇ, ਔਰ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਕਿ ਚਾਹੇ ਉਹ ਨੌਕਰੀਆਂ ਦੀ ਗੱਲ ਕੀਤੀ ਸੀਗੀ, ਚਾਹੇ ਇਹ ਵਾਅਦਾ ਕੀਤਾ ਸੀਗਾ ਕਿ ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਹੈ ਉਹਨਾਂ ਨੂੰ ਅਸੀਂ ਸਜ਼ਾਵਾਂ ਦੇਵਾਂਗੇ, ਉਹ ਆਪਣੇ ਵਾਅਦਿਆਂ ਤੋਂ ਭੁੱਲ ਗਏ ਨੇ, ਮੁਨਕਰ ਹੋ ਗਏ ਨੇ। ਪਰ ਮੈਂ ਇਹ ਕਹਿ ਸਕਦੀ ਹਾਂ ਜਿਹੜੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹ ਨਹੀਂ ਪੂਰੇ ਕੀਤੇ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦਿਆਂ ਜਿਵੇਂ ਅਸੀਂ ਦਿੱਲੀ ਦੇ ਵਿੱਚ ਐਜੂਕੇਸ਼ਨ ਦੀ ਗੱਲ ਕੀਤੀ ਹੈ, ਦਿੱਲੀ ਦੇ ਵਿੱਚ ਅਸੀਂ ਹਸਪੀਟਲਸ ਦੀ ਗੱਲ ਕੀਤੀ ਹੈ, ਮੁਹੱਲਾ ਕਲੀਨਿਕ ਦੀ ਗੱਲ ਕੀਤੀ ਆ, ਤਾਂ ਜਿਹੜੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਇੱਥੇ ਸੌਹਾਂ ਖਾ ਕੇ ਕਹਿੰਦੇ ਸੀ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰ ਦਿਆਂਗੇ, 4 ਹਫ਼ਤਿਆਂ 'ਚ ਅਸੀਂ ਨਸ਼ਾ ਬੰਦ ਕਰ ਦਿਆਂਗੇ, ਅਸੀਂ ਮਾਫ ਕਰਨਾ ਮੈਂ ਇੱਕ ਸ਼ਬਦ ਬੋਲਣਾ ਭੁੱਲ ਗਈ ਸੀਗੀ ਕਿ ਜਿਹੜਾ ਅਕਾਲੀ ਦਲ ਵੇਲੇ ਜਿਹੜੇ ਮਾਫੀਆ ਚੱਲਦੇ ਸੀ, ਜਿਹੜੇ ਕੈਪਟਨ ਸਰਕਾਰ ਵੇਲੇ ਬਿਨ ਮਾਫੀਏ ਚੱਲਦੇ ਨੇ, ਉਹਨਾਂ ਮਾਫੀਆਂ ਨੂੰ ਪੰਜਾਬ 'ਚੋਂ ਪੂਰੀ ਤਰ੍ਹਾਂ ਦੇ ਨਾਲ ਖਤਮ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅੱਗੇ ਲੈ ਕੇ ਆਉਣਾ ਇਹ ਪਹਿਲਾ ਫਰਜ਼ ਰਹੂਗਾ ਕਿ ਬਿਲਕੁਲ ਟਰਾਂਸਪੇਰੈਂਸੀ ਤੇ ਇਮਾਨਦਾਰੀ ਦੇ ਨਾਲ। ਇੱਕ ਬੜੀ ਮਹੱਤਵਪੂਰਨ ਚੀਜ਼ ਹੈ ਕਿ ਪੰਜਾਬ ਦੇ ਵਿੱਚ ਜੇ ਆਪਾਂ ਮਸਲਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਮਸਲੇ ਹੈ ਜਿਹੜੇ ਰਾਜਨੀਤਿਕ ਪੱਖ ਤੋਂ ਹਾਲੇ ਤੱਕ ਵਿਚਾਰੇ ਨਹੀਂ ਜਾ ਰਹੇ ਹੈ,
ਜਿਹਦੇ ਵਿੱਚ ਆਪਾਂ ਗੱਲ ਕਰੀਏ ਸਭ ਤੋਂ ਅਹਿਮ ਮਸਲਾ ਹੈ ਪੰਜਾਬ ਦੇ ਪਾਣੀਆਂ ਦਾ ਮਸਲਾ। ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਭਵਾਨੀਗੜ੍ਹ ਕੋਲੇ ਜਿਹੜਾ ਕੈਮੀਕਲ ਵਾਲਾ ਪਾਣੀ ਹੈ ਜਿਹੜਾ ਉਹ ਟਿਊਬਵੈੱਲ ਦੇ ਵਿੱਚੋਂ ਨਿਕਲਦਾ ਆ ਰਿਹਾ। ਪੰਜਾਬ ਦੀ ਧਰਤੀ ਲਗਾਤਾਰ ਬੰਜਰ ਹੋਣ ਦੇ ਕਿਨਾਰੇ ਆ, ਪਾਣੀ ਲਗਾਤਾਰ ਕੱਢਿਆ ਜਾ ਰਿਹਾ, ਕੈਮੀਕਲਸ ਦਰਿਆਵਾਂ ਦੇ ਵਿੱਚ ਸੁੱਟੇ ਜਾ ਰਹੇ ਨੇ, ਨਹਿਰਾਂ ਦਾ ਪਾਣੀ ਗੰਦਲਾ ਹੋ ਰਿਹਾ। ਸੋ ਇਹ ਜਿਹੜੀ ਰਾਜਨੀਤਿਕ ਤੌਰ ਤੇ ਇਹਨਾਂ ਵਿਸ਼ਿਆਂ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ, ਬੇਰੁਜ਼ਗਾਰੀ ਦੇ ਉੱਪਰ ਗੱਲਬਾਤ ਕਿਉਂ ਨਹੀਂ ਕੀਤੀ ਜਾਂਦੀ? ਮੈਂ ਇਸ ਗੱਲ ਦਾ ਮੈਂ ਜਵਾਬ ਜਿਹੜਾ ਦੇਣਾ ਚਾਹੁੰਦੀ ਹਾਂ ਕਿ ਮੈਨੂੰ ਪਹਿਲੀ ਗੱਲ ਤਾਂ ਪੂਰਾ ਪੰਜਾਬ ਇਸ ਗੱਲ ਨੂੰ ਜਾਣਦਾ ਕਿ ਜੇ ਪੰਜਾਬ ਦੇ ਪਾਣੀਆਂ ਦਾ ਸੌਦਾ ਕਿਸੇ ਨੇ ਕੀਤਾ ਤਾਂ ਕਿਸੇ ਤੇ ਅੱਖੋਂ ਪਰੋਖੇ ਨਹੀਂ ਹੈਗਾ। ਉਹਦੇ ਚ ਕਿਹਦਾ ਯੋਗਦਾਨ ਆ ਉਹਨੂੰ ਕੋਈ ਭੁੱਲ ਨਹੀਂ ਸਕਦਾ। ਕੈਪਟਨ ਅਮਰਿੰਦਰ ਤੋਂ ਲੈ ਕੇ ਬਾਦਲ ਪਰਿਵਾਰ ਤੋਂ ਲੈ ਕੇ ਪੰਜਾਬ ਅੱਜ ਇਸ ਰੁੱਖ ਤੇ ਪਹੁੰਚ ਗਿਆ ਕਿ ਸਾਡਾ ਕਿਸਾਨ, ਸਾਡਾ ਅੰਨਦਾਤਾ ਜਿਹੜਾ ਸਾਨੂੰ 2 ਵੇਲੇ ਰੋਟੀ ਦਿੰਦਾ, ਉਹਨੂੰ ਵੀ ਮਜਬੂਰ ਕਰ ਦਿੱਤਾ ਬਾਰਡਰਾਂ ਤੇ ਬੈਠਣ ਦੇ ਲਈ। ਔਰ ਪੰਜਾਬ ਦਾ ਯੂਥ, ਪੰਜਾਬ ਦੀ ਜਵਾਨੀ ਇਹਨਾਂ ਲੋਕਾਂ ਨੇ ਨਸ਼ੇ ਦੇ ਵਿੱਚ ਬਰਬਾਦ ਕਰ ਦਿੱਤੀ। ਔਰ ਜਦੋਂ ਤੱਕ ਨੌਕਰੀਆਂ ਦੇਣ ਦੀ ਗੱਲ ਆਉਂਦੀ ਸੀਗੀ ਤਾਂ ਇਹ ਪੂਰੇ ਪੰਜਾਬ ਦੇ ਉਸ ਮੁੰਡੇ ਕੁੜੀਆਂ ਨੂੰ ਭੁੱਲ ਗਏ। ਔਰ ਜਿਹੜੇ ਅੱਜ ਲਗਾਤਾਰ ਮੋਤੀ ਮਹਿਲ ਦਾ ਘਰਾਓ ਕਰਦੇ ਹੋਏ ਸਿਰ 'ਚ ਡੰਡੇ ਖਾ ਰਿਹਾ, ਉਹ ਯਾਦ ਨਹੀਂ ਕੈਪਟਨ ਅਮਰਿੰਦਰ ਨੂੰ। ਇਹ ਨੌਕਰੀਆਂ ਦੇ ਰਹੇ ਨੇ ਆਪਣੇ ਐਮਐਲਏ, ਆਪਣੇ ਐਮਪੀਆਂ ਦੇ ਮੁੰਡੇ ਕੁੜੀਆਂ ਨੂੰ। ਸੋ ਕਹਿਣ ਦਾ ਮਤਲਬ ਕਿ ਅੱਜ ਜੇ ਪੰਜਾਬ ਖੋਖਲਾ ਹੋ ਗਿਆ, ਪੰਜਾਬ 'ਚ ਅੱਜ ਜੇ ਰੱਜ ਕੇ ਮਾਫੀਏ ਚੱਲਦੇ ਨੇ, ਪੰਜਾਬ 'ਚ ਜੇ ਅੱਜ ਰੱਜ ਕੇ ਨਾਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਨੇ, ਪੰਜਾਬ ਅੱਜ ਜੇ ਆਪਣੇ ਲੀਹਾਂ ਤੋਂ ਕਿਸੇ ਨੇ ਲਾ ਕੇ ਰੱਖ ਦਿੱਤਾ ਤਾਂ ਇਹ ਕੋਈ ਹੋਰ ਨਹੀਂ, ਇਹ ਬਾਦਲ ਪਰਿਵਾਰ ਤੋਂ ਲੈ ਕੇ ਕੈਪਟਨ ਅਮਰਿੰਦਰ ਦੀ ਸਰਕਾਰ ਜਿਨ੍ਹਾਂ ਨੇ ਪੰਜਾਬ 'ਚ ਸੱਤਾ ਹੰਢਾਈ ਆ। ਤੇ ਪੰਜਾਬ ਨੂੰ ਅੱਜ ਬਿਲਕੁਲ ਮਤਲਬ ਚਾਹੇ ਉਹ ਪਾਣੀ ਦੇ ਲੈਵਲ ਦੀ ਗੱਲ ਕਰੀਏ, ਚਾਹੇ ਅਸੀਂ ਜ਼ਮੀਨ ਦੀ ਗੱਲ ਕਰੀਏ, ਚਾਹੇ ਅਸੀਂ ਕਿਸਾਨ ਦੀ ਗੱਲ ਕਰੀਏ, ਚਾਹੇ ਅਸੀਂ ਮਜ਼ਦੂਰ ਦੀ ਗੱਲ ਕਰੀਏ, ਹਰ ਵਰਗ ਪੰਜਾਬ ਦਾ ਬੱਚਾ ਜਰੋ ਰਿਹਾ। ਤੇ ਕਿਹਦੀ ਵਜ੍ਹਾ ਨਾਲ ਆ? ਇਹਨਾਂ ਦੋਹਾਂ ਪਰਿਵਾਰਾਂ ਦੀ ਵਜ੍ਹਾ ਨਾਲ। ਇਹਨਾਂ ਨੂੰ ਕੋਈ ਪੰਜਾਬ 'ਚ ਮਾਫ ਨਹੀਂ ਕਰੂਗਾ। ਆਪਣੇ ਕੋਲੇ ਜਿਹੜੇ ਇਹਨਾਂ ਚੀਜ਼ਾਂ ਤੋਂ ਬਚਣ ਲਈ ਜਾਂ ਇਹਨਾਂ ਗੱਲਾਂ ਤੋਂ ਪੰਜਾਬ ਨੂੰ ਬਚਾਉਣ ਲਈ, ਕਿਉਂਕਿ ਮਸਲੇ ਵਿਚਾਰੇ ਜਾ ਰਹੇ ਹੈ, ਮਸਲਿਆਂ ਦੇ ਉੱਪਰ ਗੱਲਾਂ ਕੀਤੀਆਂ ਜਾ ਰਹੀਆਂ ਨੇ, ਰਾਜਨੀਤਿਕ ਤੌਰ ਤੇ ਭਾਸ਼ਣ ਦਿੱਤੇ ਜਾ ਰਹੇ ਨੇ, ਪਰ ਇਹਨਾਂ ਮਸਲਿਆਂ ਨੂੰ ਹੱਲ ਕਰਨ ਵਾਸਤੇ ਕਿਸੇ ਕਿਸਮ ਦਾ ਆਮ ਆਦਮੀ ਪਾਰਟੀ ਕੋਲ ਕੋਈ ਵਾਈਟ ਪੇਪਰ ਹੈ ਜਿਹੜਾ ਇਹਨਾਂ ਪਾਣੀਆਂ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਤਿਆਰ ਕੀਤਾ ਹੋਵੇ, ਜਾਂ ਨੌਕਰੀਆਂ ਦੇਣ ਵਾਸਤੇ ਤਿਆਰ ਕੀਤਾ ਹੋਵੇ? ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣਦੀ ਆ ਤਾਂ ਮੈਂ ਇੱਕ ਗੱਲ ਠੋਕ ਕੇ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਅਰਵਿੰਦ ਕੇਜਰੀਵਾਲ ਉਹ ਲੀਡਰ ਆ ਬਈ ਜਿਹਨੇ, ਜਿੱਥੋਂ ਤੁਸੀਂ ਵਾਈਟ ਪੇਪਰ ਦੀ ਡਿਮਾਂਡ ਕਰ ਰਹੇ ਹੋ ਨਾ, ਜਿਹੜਾ ਕੋਈ ਪਲਾਨ ਆਊਟ ਅਸੀਂ ਪੰਜਾਬ 'ਚ ਦੇਵਾਂਗੇ ਉਹ ਬਿਨਾਂ ਪ੍ਰੈਕਟੀਕਲ ਐਗਜ਼ਿਸਟੈਂਸ ਤੋਂ ਨਹੀਂ ਦੇਵਾਂਗੇ। ਉਹ ਪ੍ਰੈਕਟੀਕਲ ਐਗਜ਼ਿਸਟ ਕਰਦਾ ਹੋਊਗਾ ਤੇ ਉਹ ਇੱਥੇ ਲਾਗੂ ਹੋਊਗਾ। ਮਤਲਬ ਦਿੱਲੀ 'ਚ ਜੇ ਦਿੱਲੀ ਵਰਗੀ ਸਟੇਟ ਦੇ ਵਿੱਚ ਜਿੱਥੇ ਪੀਣ ਨੂੰ ਪਾਣੀ ਹੈ ਨਹੀਂ ਸੀ, ਖਤਮ ਸੀ, ਲੋਕ ਧਿਆਏ ਮਰਦੇ ਸੀ, ਭੁੱਖੇ ਮਤਲਬ ਬਿਲਕੁਲ ਪਿਆਸੇ ਸੀਗੇ, ਉੱਥੇ ਅੱਜ ਪਾਣੀ ਕਰ ਦਿੱਤਾ। ਦਿੱਲੀ ਵਰਗੀ ਸਟੇਟ 'ਚ ਅੱਜ 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ 0 ਆਉਂਦਾ। ਕਰੋਨਾ ਦੇ ਦਿਨਾਂ ਦੇ ਵਿੱਚ ਮਾਫ ਕਰਨਾ, ਇਹ ਸਾਡਾ ਰਾਸ਼ਨ ਵੀ ਖਾ ਗਏ, ਆਟਾ ਵੀ ਖਾ ਗਏ। ਇੱਥੇ ਜਿਹੜਾ ਦਿੰਦੇ ਸੀ ਗਰੀਬਾਂ ਨੂੰ, ਉਹਨਾਂ ਨੇ 5-5 ਹਜ਼ਾਰ ਜਿਹੜੇ ਆਟੋ ਚਲਾਉਂਦੇ ਸੀ ਡਰਾਈਵਰ ਸੀਗੇ ਉਹਨਾਂ ਦੀ ਵੀ ਖਾਤੇ ਦੇ ਵਿੱਚ ਪਾਏ। ਤੇ ਮਤਲਬ ਇਹ ਕਿਵੇਂ ਸੋਚ ਸਕਦੇ, ਸੋਚਿਆ ਵੀ ਨਹੀਂ ਜਾ ਸਕਦਾ ਕਿ ਅਰਵਿੰਦ ਕੇਜਰੀਵਾਲ ਜਿੱਥੇ ਸਾਡੇ ਨੈਸ਼ਨਲ ਕਨਵੀਨਰ ਨੇ, ਜਿੱਥੇ ਸਾਡੇ CM ਨੇ, ਮੁੱਖ ਮੰਤਰੀ ਨੇ ਦਿੱਲੀ ਦੇ, ਉੱਥੇ ਇੰਨੀ ਕੁ ਮੈਨੇਜਮੈਂਟ, ਇੰਨੀ ਕੁ ਆਫਟਰ ਆਲ ਇੱਕ ਉਹ ਉਸ ਰੈਂਕ ਤੋਂ ਮਤਲਬ ਆਪਣਾ ਰਿਜ਼ਾਈਨ ਦੇ ਕੇ ਪੰਜਾਬ ਲੋਕਾਂ ਦੀ ਸੇਵਾ ਲਈ ਉਤਰ ਕੇ ਆਏ ਨੇ। ਤੇ ਉਹ ਕਿਵੇਂ ਸੋਚ ਸਕਦੇ ਆ ਵੀ ਬਿਨਾਂ ਕੋਈ ਵਾਈਟ ਪੇਪਰ ਦਿੱਤੇ, ਬਿਨਾਂ ਕੋਈ ਪਲਾਨ ਆਊਟ ਦਿੱਤੇ, ਬਿਨਾਂ ਕੋਈ ਪ੍ਰੈਕਟੀਕਲੀ ਜਿਹੜੀ ਚੀਜ਼ ਨਹੀਂ ਐਗਜ਼ਿਸਟ ਕਰੂਗੀ ਪੰਜਾਬ ਦੇ ਲੋਕਾਂ ਦੇ ਨਾਲ? ਮੈਨੂੰ ਲੱਗਦਾ ਉਹ ਲੋਕਾਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ ਇਹ ਚੀਜ਼ਾਂ, ਕਿਉਂਕਿ ਵੈਰੀ ਸੂਨ, ਹਾਲੇ 7 ਮਹੀਨੇ ਪਏ ਨੇ। ਸੋ ਜਿਵੇਂ ਉਹਨਾਂ ਦਾ ਇੱਥੇ ਰਾਊਂਡ ਆਉਂਦਾ ਹੈ, ਜਿਵੇਂ ਪੰਜਾਬ 'ਚ ਆਉਂਦੇ ਆ ਫੇਰੀ ਪਾਉਣ, ਤਾਂ ਵੈਰੀ ਸੂਨ ਸਾਰੀਆਂ ਜਿਹੜੀਆਂ ਕੀ ਪਲਾਨ ਆਊਟਸ ਨੇ ਉਹ ਵੈਰੀ ਸੂਨ ਦੇਣਗੇ। ਆਪਾਂ ਪਾਣੀਆਂ ਦੀ ਗੱਲ ਕਰ ਰਹੇ ਹਾਂ ਨਾ, ਪਾਣੀਆਂ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤਾਂ ਉਦੋਂ ਪੰਜਾਬ ਦੇ ਪਾਣੀਆਂ ਦੇ ਨਾਲ ਹਰਿਆਣੇ ਨੂੰ ਦੇਣ ਵਾਲੇ ਹਿੱਸੇ ਦੀ ਗੱਲ ਆਉਂਦੀ ਆ। ਹਰਿਆਣਾ ਤੋਂ ਬਾਅਦ ਦਿੱਲੀ ਵੀ ਜਿਹੜਾ ਆਪਣਾ ਹੱਕ ਇਹਨਾਂ ਪਾਣੀਆਂ ਦੇ ਉੱਪਰ ਮੰਗਦਾ ਪਿਆ। ਤਾਂ ਫਿਰ ਕੇਜਰੀਵਾਲ ਸਾਹਿਬ ਦੇ ਨਾਲ ਜਿਹੜਾ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਹੈ, ਜਿਹੜਾ ਪੰਜਾਬ ਦੀ ਇਕਾਈ ਆ, ਉਹਦਾ ਪਾਣੀਆਂ ਦੇ ਵਿਸ਼ੇ ਦੇ ਉੱਪਰ ਕਿਸ ਤਰ੍ਹਾਂ ਦਾ ਸਟੈਂਡ ਹੋਊਗਾ, ਕਿਸ ਤਰ੍ਹਾਂ ਦੀ ਉਹਨਾਂ ਦੀ ਉਹ ਜੋ ਪੰਜਾਬ ਦਾ ਹੱਕ ਹੋਊਗਾ ਉਹ ਪੰਜਾਬ ਨੂੰ ਦਿੱਤਾ ਜਾਊਗਾ। ਪਰ ਕਈ ਵਾਰ ਕੇਜਰੀਵਾਲ ਸਾਹਿਬ ਦਿੱਲੀ ਤੋਂ ਬਿਆਨ ਦੇ ਚੁੱਕੇ ਆ ਕਿ ਦਿੱਲੀ ਨੂੰ ਪਾਣੀ ਜਿਹੜਾ ਉਹਨਾਂ ਦਾ ਹੱਕ ਆ ਜਿਹੜਾ ਬਣਦਾ ਉਹ ਦੇਣਾ ਚਾਹੀਦਾ। ਬੜੀਆਂ ਚੀਜ਼ਾਂ ਜਿਹੜੀਆਂ ਮੈਨੂਪੂਲੇਟ ਹੋ ਕੇ ਆਉਂਦੀਆਂ ਨੇ, ਜਦੋਂ ਜਿਹੜੀਆਂ ਗੱਲਾਂ ਮਤਲਬ ਟਰੈਵਲ ਹੋ ਕੇ ਆਉਂਦੀਆਂ ਨੇ ਉਹਨਾਂ ਦੇ ਬੜਾ ਕੁਝ ਐਡੀਸ਼ਨ ਹੋ ਜਾਂਦਾ ਹੈ। ਤੇ ਜੇ ਪੰਜਾਬ ਲਈ ਆ ਰਹੇ ਨੇ, ਪੰਜਾਬ ਨੂੰ ਜੋ ਕਹਿ ਕੇ ਜਾਣਗੇ
ਅਰਵਿੰਦ ਕੇਜਰੀਵਾਲ ਉਹੀ ਕਹਿ ਕੇ ਜਾਣਗੇ ਜੋ ਪੰਜਾਬ ਲਈ ਉਹ ਕਰ ਸਕਦੇ ਹੋਣਗੇ। ਪਿੱਛੇ ਜੇ ਬਿਜਲੀ ਦੀ ਅਨਾਉਂਸਮੈਂਟ ਕੀਤੀ ਆ ਕੇ ਕਿ ਬਿਜਲੀ ਦੀ ਗਰੰਟੀ ਕੀਤੀ ਆ, ਉਹ ਇਹ ਵੀ ਕਹਿ ਸਕਦੇ ਸੀਗੇ ਕਿ ਸਾਡੀ ਸਰਕਾਰ ਬਣਦੇ ਆ ਅਸੀਂ ਮਤਲਬ ਨੈਕਸਟ ਹੀ ਅਸੀਂ ਬਿਜਲੀ 24 ਘੰਟੇ ਕਰ ਦਾਂਗੇ। ਇਹ ਕਹਿਣ ਦੀ ਕੀ ਲੋੜ ਸੀਗੀ ਬਈ ਸਾਨੂੰ 24 ਘੰਟੇ ਕਰਨ ਦੇ ਲਈ ਸਾਨੂੰ ਪੰਜਾਬ 'ਚ ਟਾਈਮ ਚਾਹੀਦਾ ਹੋਊਗਾ। ਸੋ ਕਹਿਣ ਦਾ ਮਤਲਬ ਆ ਕਿ ਉਨੀ ਗੱਲ ਹੀ ਕਰਨਗੇ ਉਹ ਜਿੰਨੀ ਕੁ ਉਹ ਲਾਗੂ ਕਰ ਸਕਦੇ ਹੋਏ, ਜਿਹੜੀ ਉਹ ਕਰ ਸਕਦੇ ਹੋਏ। ਔਰ ਮੈਂ ਬਿਲਕੁਲ ਸ਼ੋਰ ਹਾਂ ਅੱਜ ਤੱਕ ਇਹਨਾਂ ਤੋਂ ਹਸਪਤਾਲ ਨਹੀਂ ਬਣੇ, ਚਾਹੇ ਅਕਾਲੀ ਦਲ ਦੀ ਸਰਕਾਰ ਆ ਚਾਹੇ ਕਾਂਗਰਸ ਦੀ। ਅੱਜ ਤੱਕ ਇਹਨਾਂ ਤੋਂ ਸਕੂਲ ਨਹੀਂ ਬਣੇ। ਸਕੂਲ ਦੇ ਡਾਟੇ ਇਦਾਂ ਪੇਸ਼ ਕਰ ਦਿੱਤੇ, ਅੰਕੜਿਆਂ ਦੀ ਸਰਕਾਰ, ਅੰਕੜੇ ਮਤਲਬ ਐਜੂਕੇਸ਼ਨ ਮਿਨਿਸਟਰ ਇੱਕ ਅੰਕੜਿਆਂ ਦੇ ਮਿਨਿਸਟਰ ਬਣ ਕੇ ਰਹਿ ਗਏ। ਤੇ ਆਮ ਆਦਮੀ ਪਾਰਟੀ ਦਿੱਲੀ ਸਰਕਾਰ ਦੀ ਕੀ ਰੀਸੇ ਕਰ ਲੈਣਗੇ ਦੱਸੋ। ਸੋ ਆਮ ਆਦਮੀ ਪਾਰਟੀ ਕਹਿਣ ਦਾ ਮਤਲਬ ਹਰ ਚੀਜ਼ ਨੂੰ ਪ੍ਰੈਕਟੀਕਲ ਐਗਜ਼ਿਸਟੈਂਸ ਵਿੱਚ ਲਾਗੂ ਕਰਕੇ ਜਿਹੜੀ ਲੈ ਕੇ ਆਉਗੀ। ਆਪਾਂ ਬਿਜਲੀ ਦੀ ਗੱਲ ਕੀਤੀ ਹੈ, ਤੁਸੀਂ ਬਿਜਲੀ ਦੇ ਅੰਕੜਿਆਂ ਦੀ ਗੱਲ ਕੀਤੀ ਹੈ, ਬਿਜਲੀ ਦੇਣ ਦੀ। ਇਹਦੇ 'ਚ ਇੱਕ ਬੜਾ ਜਿਹੜਾ ਆਮ ਲੋਕਾਂ ਦੇ ਵਿੱਚ ਇੱਕ ਸਵਾਲ ਉੱਠ ਰਿਹਾ ਕਿ ਸਾਨੂੰ ਮੁਫਤ ਨਾ ਦਿੱਤਾ ਜਾਵੇ, ਸਾਨੂੰ ਚੀਜ਼ਾਂ ਮੁਫਤ ਨਾ ਦਿੱਤੀਆਂ ਜਾਣ, ਸਾਨੂੰ ਇਸ ਕਾਬਲ ਬਣਾਇਆ ਜਾਵੇ ਕਿ ਅਸੀਂ ਆਪਣੇ ਗੁਜ਼ਾਰੇ ਦੀ ਜਿਹੜੀ ਚੀਜ਼ ਸਾਨੂੰ ਲੋੜ ਆ ਉਸ ਚੀਜ਼ ਨੂੰ ਅਸੀਂ ਖਰੀਦ ਸਕੀਏ, ਅਸੀਂ ਇੰਨੇ ਕੈਪੇਬਲ ਹੋਈਏ। ਮੁਫਤ ਨਹੀਂ ਆ, ਇਹ ਲੋਕਾਂ ਦਾ ਹੀ ਪੈਸਾ, ਲੋਕਾਂ ਦਾ ਹੀ ਪੈਸਾ ਤੇ ਲੋਕਾਂ ਤੇ ਹੀ ਇਹਦੀ ਇਨਵੈਸਟਮੈਂਟ ਹੋਈ। ਮੈਂ ਨਾ ਪਿਛਲੇ ਦਿਨੀ ਜੋ ਸਾਬਕਾ ਚੇਅਰਮੈਨ ਨੇ PSPCL ਦੇ, ਉਹਨਾਂ ਦੀ ਇੰਟਰਵਿਊ ਕੀਤੀ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਕਿਸਾਨਾਂ ਨੂੰ ਬਿਜਲੀ ਮੁਫਤ ਦਿੱਤੀ ਜਾ ਰਹੀ ਆ ਉਹਦਾ ਪੈਸਾ ਪੰਜਾਬ ਸਰਕਾਰ 6000 ਕਰੋੜ ਰੁਪਈਆ ਜਿਹੜੀ ਪੇ ਕਰਦੀ ਆ PSPCL ਨੂੰ। ਮਤਲਬ ਉਹ ਕਿਸੇ ਹੋਰ ਟੈਕਸ 'ਚੋਂ ਪੈਸਾ ਲੈ ਕੇ ਪੰਜਾਬ ਸਰਕਾਰ ਉਸ ਪੈਸੇ ਨੂੰ ਇਕੱਤਰ ਕਰਕੇ ਬਕਾਇਦਾ PSPCL ਨੂੰ ਦਿੰਦੀ ਆ। ਮਤਲਬ ਇੱਧਰਲੇ ਹੱਥ ਨਾਲ ਆਪਾਂ ਮੁਫਤ ਚੀਜ਼ ਦੇ ਰਹੇ ਹਾਂ, ਸਬਸਿਡੀ ਦੇ ਰਹੇ ਹਾਂ, ਤੇ ਦੂਜੇ ਪਾਸੋਂ ਸਾਰੇ ਲੋਕਾਂ ਤੋਂ ਉਹ ਪੈਸਾ ਇਕੱਤਰ ਕੀਤਾ ਜਾ ਰਿਹਾ। ਮੈਂ ਤਾਂ ਤੁਹਾਨੂੰ ਉਹੀ ਤਾਂ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਕਿ ਜਿਹੜੀ ਅਕਾਲੀ ਦਲ ਦੀ ਸਰਕਾਰ ਹੁਣ ਤੱਕ ਪੰਜਾਬ 'ਚ ਰਹੇਗੀ, ਜਿਹੜੀ ਕਾਂਗਰਸ ਦੀ ਰਹੇਗੀ, ਪੰਜਾਬ ਖਤਮ ਹੀ ਇਹਨਾਂ ਦੇ ਪੈਰਾਂ ਤੋਂ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਦਿੱਲੀ ਦੇ ਵਿੱਚ ਜਿਹੜੀਆਂ ਐਗਜ਼ਾਮਪਲਸ ਸੈੱਟ ਕੀਤੀਆਂ ਹੋਈਆਂ ਨੇ ਉਹ ਆਪਣੇ ਆਪ ਦੇ ਵਿੱਚ ਰਿਕਾਰਡ ਉਹਨਾਂ ਨੇ ਕਾਇਮ ਕੀਤਾ ਤੇ ਉਹ ਬੋਲਦੀਆਂ ਨੇ। ਸੋ ਲੈਟਸ ਵੇਟ ਫॉर ਕਿ ਜਿਹੜਾ ਟਾਈਮ ਰਹਿ ਗਿਆ 7 ਮਹੀਨਿਆਂ ਦਾ ਸਾਰਾ ਕੁਝ ਸਾਹਮਣੇ ਆ ਜਾਣਾ। ਹਜੇ ਤਾਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਈ ਤੇ ਆਪਾਂ ਪਹਿਲਾਂ ਹੀ ਜਿਹੜੀਆਂ ਇਹ ਪਲੱਸ ਮਾਈਨਸ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਇਹ ਨਹੀਂ ਕਰ ਸਕਦੇ। ਪਰ ਮੈਂ ਇੱਕ ਗੱਲ ਦਾਅਵੇ ਨਾਲ ਫਿਰ ਮੈਂ ਦੁਬਾਰਾ ਰਿਪੀਟ ਕਰ ਦਿਆਂ ਕਿ ਅੱਜ ਤੱਕ ਇਹਨਾਂ ਤੋਂ ਸਕੂਲ ਇੱਥੇ ਨਹੀਂ ਬਣੇ, ਉੱਥੇ ਸਕੂਲ ਤੁਸੀਂ ਦਿੱਲੀ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਹਸਪੀਟਲ ਇੱਥੇ ਨਹੀਂ ਬਣੇ, ਤੁਸੀਂ ਦਿੱਲੀ ਦੇ ਵਿੱਚ ਹਸਪੀਟਲ ਚੈੱਕ ਕਰ ਸਕਦੇ ਹੋ। 32 ਲੱਖ ਘਰਾਂ ਨੂੰ ਬਿਜਲੀ ਦਾ ਬਿੱਲ ਦਿੱਲੀ ਦੇ ਵਿੱਚ ਜ਼ੀਰੋ ਆਉਂਦਾ ਹੈ। ਉੱਥੇ ਮੈਨੇਜਮੈਂਟ ਜਦੋਂ ਬੋਲਦੀ ਹੈ ਤਾਂ ਵਾਈ ਨਾਟ ਇਨ ਪੰਜਾਬ। ਮੈਨੂੰ ਲੱਗਦਾ ਕਿ ਇਹਨਾਂ ਸਵਾਲਾਂ ਦਾ ਕਾਰਨ ਇਹ ਹੋ ਜਾਂਦਾ ਹੈ ਕਿ ਪੰਜਾਬ ਦੇ ਲੋਕ ਇੱਕ ਵਾਰੀ ਧੋਖਾ ਖਾ ਚੁੱਕੇ ਆ। ਪੰਜਾਬ ਦੇ ਲੋਕਾਂ ਨੇ 5 ਸਾਲ ਉਸ ਚੀਜ਼ ਨੂੰ ਹੰਢਾਇਆ ਕਿ ਉਹਨਾਂ ਨੇ ਇੱਕ ਗਲਤ ਪਾਰਟੀ ਦੀ ਚੋਣ ਕੀਤੀ ਤਾਂ ਉਸ ਤੋਂ ਬਾਅਦ ਉਸ ਚੀਜ਼ ਨੂੰ ਭੁਗਤਿਆ ਵੀ 5 ਸਾਲ ਭੁਗਤੇ, ਕਿਉਂਕਿ ਸਾਡੇ ਕੋਲੇ ਰੀਕਾਲ ਦੀ ਆਪਸ਼ਨ ਨਹੀਂ ਹੈ, ਸਾਡੇ ਕੋਲੇ ਵਾਪਸ ਬੁਲਾਉਣ ਦੀ ਜਿਹੜੀ ਆਪਸ਼ਨ ਹੈ ਉਹ ਹਜੇ ਸੰਵਿਧਾਨਕ ਤੌਰ ਤੇ ਸਾਡੇ ਹੱਥ ਦੇ ਵਿੱਚ ਨਹੀਂ ਹੈ। ਆਖਰੀ ਸਵਾਲ ਤੁਹਾਨੂੰ ਕਰ ਰਿਹਾ, ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ? ਪੰਜਾਬ ਦੇ ਦੇਖੋ ਸਾਰੇ ਮੇਰੇ ਬਜ਼ੁਰਗ, ਮੇਰੇ ਵੀਰ, ਸਾਰੇ ਕਿਸਾਨ, ਮਤਲਬ ਹਰ ਉਸ ਵਰਗ ਦੇ ਲੋਕ ਨੇ ਤੇ ਮੈਂ ਬਤੌਰ ਪੰਜਾਬ ਦੀ ਧੀ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਇਸ ਵਾਰੀ ਦਾ ਮੌਕਾ ਸਾਡੇ ਸਾਰੇ ਕੋਲ ਆ ਕਿ ਡਟ ਕੇ ਆਪਾਂ ਇਕੱਠੇ ਹੋ ਕੇ ਇਕਜੁੱਟ ਆਉਣ ਵਾਲਾ ਜਿਹੜਾ 22 ਦਾ ਸਮਾਂ ਸੰਭਾਲੀਏ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈਏ ਔਰ ਇਹਨਾਂ ਕਰਪਟ ਪਾਰਟੀਆਂ ਨੂੰ, ਕਰਪਟ ਲੀਡਰਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕਰੀਏ। ਸੋ ਇਹ ਸਨ ਪ੍ਰੋਫੈਸਰ ਬਲਜਿੰਦਰ ਕੌਰ ਜੋ ਕਿ ਆਮ ਆਦਮੀ ਪਾਰਟੀ ਤੋਂ ਵਿਧਾਇਕ ਨੇ ਤਲਵੰਡੀ ਸਾਬੋ ਤੋਂ। ਇਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜੋ ਏਜੰਡੇ ਨੇ, ਜਿਨ੍ਹਾਂ ਏਜੰਡਿਆਂ ਦੇ ਉੱਪਰ 2022 ਦੀ ਚੋਣ ਲੜੀ ਜਾਣੀ ਹੈ, ਸਿਸਟਮ ਉਹੀ ਹੋਊਗਾ ਜਿਹੜਾ ਦਿੱਲੀ ਦੇ ਵਿੱਚ ਇਹਨਾਂ ਵੱਲੋਂ ਜੋ